देखण नूं मिलणगे, जिन्हां दे विच जलालपुर दा पाला सुल्तान है, नाल कहंदे काजू वर्गे ते नाल सारे गिंदे होणी। किंग कबड्डी दा मंगी भी आवेगा दूजे सैमीफाइनल दे विच। सारे बहुत ही वड्डे स्टार कबड्डी दी दुनिया दे 35वें दा दे लई पुजे होए ने। अकैडमी वर्सेस शहीद बाबा दीप हो ठीक है। हाई फाई हो गया उन्हें इतना ला के। पांच मिनट का टाइम ओवर हो गया। शहीद बाबा दीप सिंह जी कबड्डी क्लब बुलबुलगा वर्सेस बुलबुलगा मेलबर्न कबड्डी अकेडमी। टीम है कि विच आ जाए। साढ़े 11 बज गए ने ते टीम हजे कोई भी ग्राउंड दे विच नहीं आई। कबड्डी दे विच ਲੱਖਾਂ ਕਰੋੜਾਂ ਰੁਪਈਏ ਆ ਗਏ ਨੇ, ਪਰ ਕਬੱਡੀ ਦੇ ਵਿੱਚ ਡਿਸਪਲਿਨ ਕਦੋਂ ਆਵੇਗਾ? ਇਹ ਬੰਦੇ ਇਸ ਸਵਾਲ ਦਾ ਜਵਾਬ ਮੈਨੂੰ ਲੱਗਦਾ ਕਿਸੇ ਬੰਦੇ ਕੋਲ ਹੈ ਨਹੀਂ, ਪਰ ਇਹ ਬਹੁਤ ਮਾੜੀ ਗੱਲ ਹੈ। ਟੀਮਾਂ ਨੂੰ ਬੇਨਤੀ ਹੈ ਕਿ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਣ। ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਬੁਲਬੁਲਗਾ ਵਰਸਸ ਮੈਲਬਨ ਕਬੱਡੀ ਅਕੈਡਮੀ ਅੱਜ ਦੇ 35ਵੀਆਂ ਸਿੱਖ ਖੇਡਾਂ ਦੇ ਫਾਈਨਲ ਦਿਨ ਦਾ ਇਸ ਪਹਿਲਾ ਸੈਮੀ ਫਾਈਨਲ ਦਾ ਮੈਚ ਖੇਡਿਆ ਜਾਵੇਗਾ। ठीक है आ वीरे जी एक खराश जी आती है ना आवाज, ये कुछ कर देदा मैलोडी जी होवे आवाज च स्वाद जिहा होवे। हाँ आ थोड़ी जी खराश जी है। हैलो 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 कित्थों तक रेंज है? हेलो हेलो ये हुण भी नहीं हटी। हाँ हेलो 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 इथों तक ठीक आउंदी है रेंज। हाँ मेरे जेडे इधर वीर बैठे आवाज आउंदी है तुहानू? इत्थे आवाज आउंदी है तुहानू सही साफ? नहीं इत्थे ही कट्टी जानी है। हेलो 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 ठीक है। ਮੈਲਬੌਰਨ ਕਬੱਡੀ ਅਕੈਡਮੀ ਦੀ ਟੀਮ ਜਿਹੜੀ ਗਰਾਊਂਡ ਦੇ ਵਿੱਚ ਪਹੁੰਚ ਚੁੱਕੀ ਹੈ ਪਹਿਲੇ ਸੈਮੀਫਾਈਨਲ ਮੈਚ ਦੇ ਲਈ। ਮੇਰੀ ਬੇਨਤੀ ਹੈ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਗੁਲਗਾ ਦੀ ਟੀਮ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਵੇ। ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਗੁਲਗਾ। ਵੀਰੇ ਇਹਨੂੰ ਇੱਧਰ ਨੂੰ ਕਰ ਦਿਓ, ਇਹਨਾਂ ਦੇ ਜ਼ਿਆਦਾ ਕੰਨਾਂ 'ਚ ਨਾ ਵੱਜੇ ਆਵਾਜ਼, ਕਿਉਂਕਿ ਇਹਨਾਂ ਨੇ ਸਾਰਾ ਦਿਨ ਬਹਿਣਾ, ਵੀਰਾਂ ਨੇ ਪੁਆਇੰਟ ਲਿਖਣੇ ਆ, ਉਹਨੂੰ ਉੱਧਰ ਹੀ ਕਰ ਦਿਓ। ਹਾਂ ਠੀਕ ਆ। ਹੈਲੋ ਹੈਲੋ संधू भाई वो परां कमाया वो जड़ा परला
ਯਾਰ ਤੁਹਾਡੇ ਅਗਲੇ ਸਾਲ ਸਿੱਖ ਖੇਡਾਂ ਸਾਊਂਡ ਵਧੀਆ ਕਰ ਲਿਓ, ਫੇਰ ਬੁਲਾਰੇ ਬੋਲਣਗੇ, ਨਹੀਂ ਬੁਲਾਰੇ ਨਹੀਂ ਆਉਣੇ। ਠੀਕ ਹੈ ਵੀਰ ਬਣ ਕੇ, ਕੋਈ ਨਹੀਂ। ਮੇਰੀ ਬੇਨਤੀ ਹੈ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਗੁਲਗਾ ਦੀ ਟੀਮ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਏ। ਹੁਣ ਠੀਕ ਹੈ ਵੀਰੇ ਸਾਊਂਡ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ। ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਗੁਲਗਾ ਦੀ ਟੀਮ ਵੀ ਗਰਾਊਂਡ ਦੇ ਵਿੱਚ ਆ ਰਹੀ ਹੈ। ਮੈਲਬੌਰਨ ਕਬੱਡੀ ਅਕੈਡਮੀ ਦੀ ਟੀਮ ਮੇਰੇ ਵੀਰੋ ਬੜੀ ਪੁਰਾਣੀ ਟੀਮ ਹੈ। ਕੁਲਦੀਪ ਸਿੰਘ ਬਾਸੀ ਦਾ ਵੱਡਾ ਨਾਮ ਹੈ ਭਲਵਾਨੀ ਦੀ ਦੁਨੀਆ ਦੇ ਵਿੱਚ, ਓਲੰਪਿਕ ਤੱਕ ਮੇਰੇ ਵੀਰੋ ਖਿਡਾਰੀਆਂ ਨੂੰ ਤਿਆਰ ਕਰਕੇ ਭੇਜਿਆ ਹੈ। ਸੁਖਦੀਪ ਸਿੰਘ ਜੌਲ ਹੁਣੀ, ਮਨਦੀਪ ਸਿੰਘ ਜੌਲ ਦੇ ਫਾਦਰ ਸਾਹਿਬ ਮਨਦੀਪ ਨੇ ਪਹਿਲਾਂ ਆਪਣੇ ਸਮੇਂ ਦੇ ਵਿੱਚ ਬਹੁਤ ਤਗੜੀ ਕਬੱਡੀ ਖੇਡੀ ਹੈ। ਪ੍ਰੀਤਮ ਸਿੰਘ ਜੀ ਬਹੁਤ ਹੀ ਸਤਿਕਾਰਯੋਗ ਨੇ, ਲਵਜੀਤ ਸਿੰਘ ਸੰਘਾ, ਦਲਵੀਰ ਸਿੰਘ ਗਿੱਲ, ਹਰਦੇਵ ਸਿੰਘ ਗਿੱਲ, ਤੀਰਥ ਪੱਡੇ ਹੁਣਾਂ ਦੀ ਟੀਮ ਹੈ। ਹਰਦੀਪ ਬਾਸੀ ਹੁਣਾਂ ਦੀ ਟੀਮ, ਹਰਪ੍ਰੀਤ ਚੀਮੇ ਹੁਣੀ, ਮਨਜੀਤ ਢੇਸੀ ਹੁਣੀ ਟੀਮ ਲੈ ਕੇ ਪਹੁੰਚੇ ਹੈ। ਸਾਰੇ ਵੀਰਾਂ ਦਾ ਧੰਨਵਾਦ ਹੈ। ਹਾਂਜੀ ਇੰਦਰਪਾਲ ਜੀ। ਸ਼ਹੀਦ ਬਾਬਾ ਹੈਲੋ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਗੁਲਗਾ ਤੇ ਮੈਲਬੌਰਨ ਕਬੱਡੀ ਅਕੈਡਮੀ ਦਾ ਪਹਿਲਾ ਸੈਮੀਫਾਈਨਲ ਮੈਚ ਮੇਰੇ ਵੀਰੋ। ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਗਰਾਊਂਡ ਦੇ ਵਿੱਚ ਨੇ ਜਿਨ੍ਹਾਂ ਦੀ, ਹਾਂਜੀ ਬਾਈ ਜੀ, ਮੈਲਬੌਰਨ ਕਬੱਡੀ ਅਕੈਡਮੀ ਦੇ ਲਈ ਦੁਨੀਆ ਦੇ ਮਹਾਨ ਕਬੱਡੀ ਪਲੇਅਰ ਜਿਨ੍ਹਾਂ ਦੀ ਚਰਚਾ ਮੇਰੇ ਵੀਰੋ ਪੰਜਾਬ ਤੋਂ ਲੈ ਕੇ ਬਾਹਰਲੇ ਮੁਲਕਾਂ ਦੇ ਤੱਕ ਰਹੀ ਹੈ। ਮੈਚ ਹਾਲੇ ਸ਼ੁਰੂ ਹੋਣ ਦੇ ਵਿੱਚ ਸਮਾਂ ਹੈ, ਆਪਾਂ ਕੱਲੇ ਕੱਲੇ ਪਲੇਅਰ ਦਾ ਪਹਿਲਾਂ ਹੀ ਡਿਟੇਲ ਦੇ ਨਾਲ ਦੱਸ ਦਈਏ, ਫਿਰ ਤੇ ਚਲੋ ਚੱਲਦੇ ਮੈਚ ਦੇ ਵਿੱਚ ਦੱਸੀ ਜਾਣਾ। ਇੱਕ ਪਲੇਅਰ ਆਇਆ ਗਰਾਊਂਡ ਦੇ ਵਿੱਚ ਜਦੋਂ ਆਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਰਹੀ ਤੇ ਉਸ ਮੰਦਰ ਗਾਲਬ ਜੀ ਆ ਗਏ ਆ, ਇੰਦਰਪਾਲ ਜੀ ਵੀ ਆ ਗਏ। ਮੱਖਣ ਜੀ ਨੂੰ ਬੇਨਤੀ ਹੈ ਵੀ ਉਹ ਵੀ ਗਰਾਊਂਡ ਦੇ ਵਿੱਚ ਆ ਜਾਣ। ਤੇ ਮੇਰੇ ਵੀਰੋ ਠੀਕ ਆ ਜੀ, ਉਹਨਾਂ ਦੇ ਉਹ ਨਹੀਂ ਪਾਈ ਵੀ ਤਾਂ ਸਾਨੂੰ ਨਜ਼ਰ ਨਹੀਂ ਆਏ। ਆਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਤੇ ਮੇਰੇ ਵੀਰੋ ਸੰਗਰੂਰ ਦੀ ਟੀਮ ਦੇ ਵੱਲੋਂ ਬੱਲੇ ਬੱਲੇ ਕਰਵਾਉਣ ਵਾਲਾ ਰਣੀਕੇ ਪਿੰਡ ਦਾ ਕਾਜੂ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਇੱਕ ਵਾਰ ਫਤਿਹ ਜ਼ਰੂਰ ਬੁਲਾਵੇ। ਰਣੀਕੇ ਪਿੰਡ ਹੈ ਮੇਰੇ ਵੀਰੋ ਕਾਜੂ ਦਾ, ਇਹਨੂੰ ਕਬੱਡੀ ਦਾ ਦੂਜਾ ਮੰਗੀ ਆਖਿਆ ਜਾਂਦਾ ਵੀ ਇਹਦੇ ਦਾ ਪੇਚ ਬਿਲਕੁਲ ਉਸੇ ਤਰ੍ਹਾਂ ਨੇ। ਇੱਕ ਪਲੇਅਰ ਹੋਰ ਆਇਆ, ਮਾਝੇ ਦੀ ਧਰਤੀ ਹੈ, ਲੋਪੋਕੇ ਪਿੰਡ ਪੰਜਾਬ ਦੇ ਵਿੱਚ ਉਦਾਂ ਦੋ ਲੋਪੋਕੇ ਹੈ ਪਰ ਇਹਦਾ ਮਾਝੇ ਦੇ ਵਿੱਚ ਲੋਪੋਕੇ ਪੈਂਦਾ। ਅੰਮ੍ਰਿਤਸਰ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਹੈ। ਲੈ ਵੀ ਨਿਰਮਲਾ ਤੂੰ ਵੀ ਨੌਜਵਾਨਾਂ ਫਤਿਹ ਬੁਲਾ, ਉਧਰ ਦਰਸ਼ਕ ਬੈਠੇ ਆ। ਇਹ ਹੈ ਨਿਰਮਲ ਲੋਪੋਕੇ ਪਿੰਡ ਦਾ। ਸਠਿਆਲੇ ਦਾ ਕੱਪ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ ਮੇਰੇ ਵੀਰੋ, ਜਿੱਥੇ ਹਰ ਸਾਲ ਫੋੜ ਦਿੱਤੇ ਜਾਂਦੇ ਆ ਸਾਡੇ ਵੀਰ ਬੱਲ ਹੋਣਾ ਵੱਲੋਂ। ਤੇ ਉਸ ਸਠਿਆਲੇ ਦੇ ਕੱਪ ਦਾ ਫੋੜ ਦਾ ਜੇਤੂ ਇੱਕ ਸਾਲ ਦਾ ਮਾਝੇ ਦੇ ਬੂਲੇ ਨੰਗਲ ਦਾ ਭੂਰੀ ਵੀ ਦਰਸ਼ਕਾਂ ਦੀ ਕਚਹਿਰੀ ਵਿੱਚ ਫਤਿਹ ਬੁਲਾਵੇਗਾ। ਆਏ ਮੇਰੇ ਵੀਰੋ ਭੂਰੀ ਬੂਲੇ ਨੰਗਲ ਦੀ ਧਰਤੀ ਦਾ ਸੈਦੋਕੇ ਪਿੰਡ ਦਾ ਇੱਕ ਵਾਰ ਫਤਿਹ ਜ਼ਰੂਰ ਬੁਲਾਵੇਗਾ। ਮੱਖਣ ਹੋਣਾ ਦਾ ਪਿੰਡੂ ਹੈ ਮੇਰੇ ਵੀਰੋ। ਬਲਜੀਤ ਹੋਣਾ ਨੇ ਬਹੁਤ ਤਕੜੀ ਕਬੱਡੀ ਖੇਡੀ ਹੈ। ਪਹਿਲੇ ਸਾਲ ਪੰਜਾਬ ਤੋਂ ਵਿਸ਼ੇਸ਼ ਤੌਰ ਤੇ ਕਬੱਡੀ ਖੇਡਣ ਆਇਆ ਦੁਆਬੇ ਦੇ ਜਲੰਧਰ ਜ਼ਿਲ੍ਹੇ ਦਾ ਮੇਰੇ ਵੀਰੋ ਸ਼ਾਹਪੁਰ ਦਾ ਰਾਜੂ ਵੀ ਗਰਾਊਂਡ ਦੇ ਵਿੱਚ ਵਾਰਮ ਅਪ ਹੋ ਰਿਹਾ ਹੈ। ਇਹ ਵੀ ਰਾਜੂ ਕਰ ਫਤਿਹ ਦਰਸ਼ਕਾਂ ਦੇ ਨਾਲ ਸਾਂਝੀ। ਇਹ ਸ਼ਾਹਪੁਰੀਆ ਰਾਜੂ ਹੈ ਮੇਰੇ ਵੀਰੋ ਦੁਆਬੇ ਦਾ। ਇੱਕ ਪਹੁੰਚਿਆ ਪਲੇਅਰ ਪੁਆਧ ਦੇ ਇਲਾਕੇ ਤੋਂ, ਮੋਹਾਲੀ ਦੇ ਕੋਲੇ ਪਿੰਡ ਹੈ, ਮੌਲੀ ਬੈਦਵਾਨ ਦੇ ਛੋਟੇ ਅਰਗਿਆਂ ਦੇ ਕੋਲ ਪਿੰਡ। ਫੌਜੀ ਸ਼ੀਹੋਂ ਮਾਜਰੇ ਦੀ ਧਰਤੀ ਦਾ। ਲੈ ਵੀ ਫੌਜੀ ਬੁਲਾ ਫਤਿਹ ਨੌਜਵਾਨਾਂ। ਇੱਕ ਰੌਂਤੇ ਦੇ ਫੌਜੀ ਨੇ ਬਹੁਤ ਤਕੜੀ ਕਬੱਡੀ ਖੇਡੀ ਹੈ। ਇੱਕ ਕੁਰੜ ਦਾ ਫੌਜੀ ਦੁਨੀਆ ਦੇ ਵਿੱਚ ਮਸ਼ਹੂਰ ਹੋਇਆ ਤੇ ਇੱਕ ਤੀਜਾ ਫੌਜੀ ਸਾਨੂੰ ਆ ਮਿਲਿਆ ਕਬੱਡੀ ਦੀ ਦੁਨੀਆ ਦੇ ਵਿੱਚ। ਅਰਜੀਤ ਪੰਡਤ ਮੇਰੇ ਵੀਰੋ ਕਿਸੇ ਜਾਣ ਪਹਿਚਾਨ ਦਾ ਮੁਹਤਾਜ ਨਹੀਂ ਹੈ। ਪਹਿਲਾਂ ਨਿਊਜ਼ੀਲੈਂਡ 'ਚ ਤਕੜੀ ਕਬੱਡੀ ਖੇਡੀ, ਫਿਰ ਆਸਟ੍ਰੇਲੀਆ ਵਿੱਚ ਬੱਲੇ ਬੱਲੇ ਕਰਵਾਈ ਤੇ ਲੰਮੇ ਸਮੇਂ ਤੋਂ ਜੁੜਿਆ ਹੋਇਆ। ਲੈ ਵੀ ਰਜੀਵ ਪੰਡਤ ਤੂੰ ਵੀ ਬੁਲਾ ਨੌਜਵਾਨਾਂ ਫਤਿਹ ਦਰਸ਼ਕਾਂ ਦੇ ਨਾਲ ਕਰ ਸਾਂਝੀ। ਇਹ ਰਜੀਵ ਪੰਡਤ ਹੈ। ਲੈ ਵੀ ਪੰਡਤਾ ਤੇਰਾ ਧੰਨਵਾਦ ਇਸ ਲਈ ਹੈ, ਅਕਸਰ ਕਹਿ ਦਿੰਦੇ ਆ ਕਬੱਡੀ ਵਾਲਿਆਂ ਦੇ ਵਿੱਚ ਗੱਲ ਚੱਲਦੀ ਹੈ ਵੀ ਕਬੱਡੀ ਵਾਲੇ ਆਪਣੇ ਮੁੰਡੇ ਖੇਡਣ ਨਹੀਂ ਲਾਉਂਦੇ, ਪਰ ਤੂੰ ਆਪਦੇ ਤਿੰਨੇ ਮੁੰਡੇ ਕਬੱਡੀ ਖੇਡਣ ਲਾਏ ਆ। ਤੇਰਾ ਇਸ ਗੱਲੋਂ ਧੰਨਵਾਦ ਹੈ ਤੇ ਬਾਬਾ ਮਿਹਰ ਕਰੇ ਉਹ ਆਉਣ ਵਾਲੇ ਸਮੇਂ ਦੇ ਸੁਪਰ ਡੁਪਰ ਸਟਾਰ ਹੋਣ।
ਤੇ ਇਹ ਹੋਣਾ ਵੀ ਆ ਪੰਡਤ ਜੇ ਇਸੇ ਤਰ੍ਹਾਂ ਹੀ ਚੱਲਦੇ ਰਹੇ। ਤੇ ਨਾਲ ਮੇਰਾ ਵੀਰ ਇੱਕ ਸ਼ੌਂਕ ਹੈ ਮੇਰੇ ਵੀਰੋ, ਤੋਚੀ ਫਤਿਹਪੁਰੀ ਵਾਲਾ ਵੀ ਤੋਚੀ ਤੂੰ ਕਬੱਡੀ ਦਾ ਇਹ ਆਸ਼ਕ ਹੈ ਮੇਰੇ ਵੀਰੋ। ਇਸ ਨੌਜਵਾਨ ਨੇ ਵੀ ਮੱਥਾ ਟੇਕਿਆ। ਨਰਿੰਜਨਪੁਰੀਆ ਸੁੱਖਾ ਮਾਝੇ ਵਾਲਾ ਉਹ ਵੀ ਮੱਥਾ ਟੇਕ ਰਿਹਾ ਗਰਾਊਂਡ ਦੇ ਵਿੱਚ। ਜੇ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਗੁਲਗਾ ਦੀ ਟੀਮ 5 ਮਿੰਟਾਂ ਦੇ ਵਿੱਚ ਨਾ ਹੀ ਤੇ ਰੇਡ ਪਹਿਲੀ ਇੱਧਰ ਚਲੀ ਜਾਣੀ ਹੈ। ਇੱਕ ਪਲੇਅਰ ਗਰਾਊਂਡ ਦੇ ਵਿੱਚ ਹੋਰ ਹੈ ਦਰਸ਼ਕ ਵੀਰੋ, ਜਦੋਂ ਪੰਜਾਬ ਦੇ ਵਿੱਚ ਕੱਪ ਹੁੰਦੇ ਤੇ ਲੋਕ ਕਮੈਂਟੇਟਰ ਅਕਸਰ ਬੋਲਿਆ ਕਰਦੇ ਸਨ ਕਿ ਅਮਰੂ ਬਗੀਚਾ ਜਾਫੀ ਕਹਿਰੇ ਜੇ ਸ਼ਰੀਰਾਂ ਦੇ ਕਰਦੇ ਨੇ ਧਾਵੀ ਉੱਤੇ ਵਾਰ ਵਾਂਗ ਤਿੱਖੇ ਤੀਰਾਂ ਦੇ। ਮੋਗੇ ਜ਼ਿਲ੍ਹੇ ਦੇ ਇੰਦਗੜ੍ਹ ਦਾ ਬਗੀਚਾ ਗਰਾਊਂਡ 'ਚ ਇੱਕ ਵਾਰ ਤਾੜੀ ਮੁੰਡੇ ਦੇ ਨਾਂ ਤੇ ਜ਼ੋਰਦਾਰ ਮਾਰ ਦਿਓ। ਫਤਿਹ ਬਲਾ ਵੀ ਬਗੀਚਾ, ਇਹ ਬਗੀਚਾ ਹੈ ਮੇਰੇ ਵੀਰੋ ਇੰਦਗੜ੍ਹ ਦੀ ਧਰਤੀ ਦਾ। ਇੰਦਗੜ੍ਹ ਦੇ ਬਗੀਚੇ ਨੇ ਦੁਨੀਆ ਨੂੰ ਦੱਸਿਆ ਬਈ ਕਹਿਰੇ ਜੇ ਸਰੀਰ ਨਾਲ ਕਬੱਡੀ ਕਿੱਦਾਂ ਖੇਡੀ ਜਾਂਦੀ ਹੈ। ਬਗੀਚਾ ਅੱਜ ਕੱਲ੍ਹ ਤੇ ਕਬੱਡੀ ਦੇ ਵਿੱਚ ਜ਼ਿਆਦਾ ਕਹਿਰੇ ਜੇ ਸਰੀਰ ਦੇ ਖਿਡਾਰੀ ਰਹਿ ਗਏ ਆ। ਇੱਕ ਸਮਾਂ ਸੀ ਜਦੋਂ ਫਿੱਡੂ ਹੁਣੀ ਖੇਡਦੇ ਸਨ, ਸੁੱਖੇ ਜੌਲ ਹੁਣੀ ਬੈਠੇ ਆ, ਕੋਈ ਸਮਾਂ ਸੀ ਦੇਵ ਅੱਟੇ ਹੋਣਾ ਦਾ, ਕੋਈ ਸਮਾਂ ਸੀ ਬਲਦੇਵ ਨਿੱਜਰ ਹੋਣਾ ਦਾ, ਲੱਗਦੇ ਸੀ ਭਾਰੇ ਭਾਰੇ ਪਲੇਅਰ। ਪਰ ਅੱਜ ਦੇ ਸਮੇਂ ਦੀ ਕਿਉਂਕਿ ਕਬੱਡੀ ਟੈਕਨੀਕਲ ਜ਼ਿਆਦਾ ਹੋ ਗਈ ਹੈ, ਉਦੋਂ ਅਮਰੂ ਕਹਿਰੇ ਸਰੀਰ ਦਾ ਹੁੰਦਾ ਸੀ ਜਾਂ ਬਗੀਚਾ ਜਾਂ ਫੁੱਲਾਂ ਵਾਲੀਆ ਸ਼ਿੰਦਰੀ ਰੋਜੀ, ਇਹ ਕੁਝ ਕੁ ਖਿਡਾਰੀ ਸਨ ਜਿਹੜੇ ਜਦੋਂ ਕਹਿਰੇ ਜੇ ਸਰੀਰ ਦੇ ਗਰਾਊਂਡ 'ਚ ਆਉਂਦੇ ਸੀ ਤੇ ਲੋਕ ਵੀ ਗੱਲਾਂ ਕਰਦੇ ਸਨ ਵੀ ਮੁੰਡਾ ਐਨ ਕਹਿਰੇ ਜੇ ਸਰੀਰ ਦਾ ਪਰ ਅੱਤ ਕਰ ਗਿਆ। ਲਓ ਗੁਰਲਾਲ 16 ਵਾਲਾ ਨਹੀਂ ਮੇਰੇ ਵੀਰੋ, ਇਹ ਗੁਰਲਾਲ ਸਿੰਧਣਾ ਵਾਲਾ ਜਿਹੜਾ ਗਰਾਊਂਡ ਦੇ ਵਿੱਚ ਆ ਗਿਆ। ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਦੀ ਸਮੁੱਚੀ ਟੀਮ ਗਰਾਊਂਡ ਦੇ ਵਿੱਚ ਪਹੁੰਚ ਚੁੱਕੀ ਹੈ। ਕਬੱਡੀ ਕੱਪ ਮਲੂਰੇ ਦੇ ਵਿੱਚ ਪਹਿਲਾ ਕਬੱਡੀ ਕੱਪ ਹੋ ਰਿਹਾ 13 ਮਈ ਹੈ ਮੇਰੇ ਵੀਰੋ। ਮਲੂਰਾ ਸਪੋਰਟਸ ਸੈਂਟਰ ਦੇ ਵਿੱਚ ਹੋ ਰਿਹਾ 684 ਡੀਕਨ ਐਵਨਿਊ ਮਲੂਰਾ। ਇੱਥੇ ਵੀ ਸਾਰੇ ਵੀਰਾਂ ਨੇ ਪੁੱਜਣਾ ਹੈ। ਕਬੱਡੀ ਦਾ ਗੁਲਾਬ ਖਿੜਿਆ, ਤੀਰਥ ਆ ਗਿਆ ਹੇਰਾ ਪਿੰਡ ਦਾ ਹਲਕੇ ਹਲਕੇ ਕਦਮਾਂ ਦੇ ਨਾਲ ਤੇ ਪਿੱਛੇ ਪਿੱਛੇ ਮੇਰੇ ਵੀਰੋ ਸੰਦੀਪ ਸੁਲਤਾਨ ਆ ਗਿਆ ਸ਼ਮਸ਼ਪੁਰ ਪਿੰਡ ਦਾ, ਪਟਿਆਲੇ ਜ਼ਿਲ੍ਹੇ ਵਾਲਾ। ਤਾੜੀ ਜ਼ੋਰਦਾਰ ਮਾਰ ਦਿਓ ਇੱਕ ਵਾਰ ਇਸ ਮੁੰਡੇ ਦੇ ਲਈ। ਕਬੱਡੀ ਦੇ ਵਿੱਚ ਬ੍ਰਾਂਡਡ ਪਲੇਅਰ ਨੇ, ਜਿੱਦਾਂ ਕ੍ਰਿਕਟ ਦੇ ਵਿੱਚ ਮੇਰੇ ਵੀਰੋ ਵਿਰਾਟ ਕੋਹਲੀ ਵਰਗਿਆਂ ਨੂੰ ਦੁਨੀਆ ਦੇਖਣ ਨੂੰ ਤਰਸਦੀ ਹੈ ਨਾ, ਭਾਵੇਂ ਉਹ ਡੇਵਿਡ ਵਾਰਨਰ ਵਰਗਿਆਂ ਦੀ ਗੱਲ ਹੈ, ਉਦਾਂ ਇਹ ਕਬੱਡੀ ਦੇ ਉਹ ਗਿਣਵੇਂ ਚੁਣਵੇਂ ਪਲੇਅਰ ਨੇ ਜਿਨ੍ਹਾਂ ਨੂੰ ਲੋਕ ਦੇਖਣਾ ਲੋਚਦੇ ਆ, ਦੇਖਣਾ ਮੰਗਦੇ ਆ। ਜਦੋਂ ਸੰਦੀਪ ਸੁਲਤਾਨ ਗਰਾਊਂਡ 'ਚ ਆ ਜਾਂਦਾ ਹੈ, ਪਾਲਾ ਆ ਜਾਂਦਾ, ਮੰਗੀ ਆ ਜਾਂਦਾ, ਜੱਗਾ ਆ ਜਾਂਦਾ, ਗੁਰਲਾਲ ਵਰਗੇ ਆਉਂਦੇ ਆ, ਬਗੀਚੇ ਵਰਗੇ, ਤੇ ਪਤਾ ਲੱਗਦਾ ਵੀ ਦੁਨੀਆ ਦੇ ਮਹਾਨ ਪਲੇਅਰ ਜਿਹੜੇ ਗਰਾਊਂਡ ਦੇ ਵਿੱਚ ਆਏ ਆ। ਸੰਦੀਪ ਸੁਲਤਾਨ ਪਹਿਲਾ ਕਬੱਡੀ ਕੱਪ ਜਦੋਂ ਡੇਲੋਂ ਦੀ ਧਰਤੀ ਤੋਂ ਮੋਟਰਸਾਈਕਲ ਜਿੱਤਿਆ, ਕਹਿੰਦਾ ਮੈਂ ਰੋਜੀ ਬੱਸ ਤੇ ਗਿਆ ਸੀ ਪਰ ਉਮੀਦ ਨਹੀਂ ਸੀ ਉੱਥੋਂ ਮੋਟਰਸਾਈਕਲ ਜਿੱਤ ਕੇ ਆਇਆ। ਲਓ ਮਾਰੋ ਤਾੜੀ, ਦੁਨੀਆ ਦਾ ਮਹਾਨ ਜਾਫੀ ਜਲਾਲਪੁਰ ਦੀ ਧਰਤੀ ਦਾ ਪਾਲਾ ਗਰਾਊਂਡ ਦੇ ਵੱਲ ਵੱਧ ਰਿਹਾ ਤੇ ਮੱਥਾ ਟੇਕ ਦਿੱਤਾ ਮੇਰੇ ਵੀਰੋ। ਇਹ ਜਲਾਲਪੁਰੀਆ ਪਾਲਾ ਹੈ। 2008 ਦੇ ਵਿੱਚ ਰੋਜੀ ਕਪੂਰਥਲੇ ਕਬੱਡੀ ਕੱਪ ਹੋਇਆ, ਬਿਹਾਰੀਪੁਰ ਦੇ ਕਿੰਦੇ ਨੂੰ ਫੜਿਆ ਤੇ ਦੁਨੀਆ ਦੇ ਵਿੱਚ ਗੱਲਾਂ ਹੋਈਆਂ। ਉਦੋਂ ਜਿਹੜਾ ਕਿੰਦੇ ਵਰਗਿਆਂ ਨੂੰ ਫੜ ਜਾਂਦਾ ਸੀ, ਦੁੱਲੇ ਵਰਗਿਆਂ ਨੂੰ, ਤੇ ਉਹਦੀਆਂ ਗੱਲਾਂ ਹੁੰਦੀਆਂ ਸਨ ਵੀ ਫਲਾਣੇ ਨੇ ਕਿੰਦਾ ਫੜ ਲਿਆ, ਅੱਜ ਫਲਾਣੇ ਨੇ ਮੇਰੇ ਵੀਰੋ ਗਾਲਬ ਦਾ ਮੰਦਰ ਜਾਂ ਫਿਰ ਦੁਨੀਆ ਦੇ ਮਹਾਨ ਹਰਜੀਤ ਨੂੰ ਜੱਫਾ ਲਾ ਦਿੱਤਾ ਹੈ। ਤੇ ਉਸ ਤੋਂ ਬਾਅਦ ਪਹਿਲੀ ਵਾਰ ਪਾਲਿਆ ਨਿਊਜ਼ੀਲੈਂਡ ਲਾਇਆ ਸੀ ਮੇਰਾ ਖਿਆਲ ਹੈ, ਫਿਰ ਉਸ ਤੋਂ ਬਾਅਦ ਚੱਲ ਸੋ ਚੱਲ ਹੈ ਮੇਰੇ ਵੀਰੋ। ਇਹ ਨਿਊਜ਼ੀਲੈਂਡ ਵਾਲਿਆਂ ਦੀ ਸਿਫਤ ਹੈ, ਨਵੇਂ ਮੁੰਡਿਆਂ ਨੂੰ ਸੱਦਦੇ ਆ, ਪਹਿਲੇ ਸਾਲ ਸੱਦਦੇ ਆ ਤੇ ਉਸ ਤੋਂ ਬਾਅਦ ਲਗਾਤਾਰ ਦੁਨੀਆ ਦੇ ਉਹ ਮਹਾਨ ਹੀ ਬਣੇ ਆ। ਪਾਲਾ ਗਰਾਊਂਡ ਦੇ ਵਿੱਚ ਹੈ। ਇੱਕ ਹੋਰ ਗੱਲ, ਕਬੱਡੀ ਦੇ ਵਿੱਚ ਸਭ ਤੋਂ ਵੱਧ ਪਹਿਲਾ ਮਹਿੰਗਾ ਖਿਡਾਰੀ ਮੈਂ ਆਖਾਂਗਾ, ਜਦੋਂ ਇੰਗਲੈਂਡ ਦੇ ਵਿੱਚ ਮੈਚ ਹੋਏ ਤੇ ਸੁੱਖੀ ਬੈਂਸ ਨੇ 5 ਜੱਫਿਆਂ ਦਾ 10,000 ਪਾਉਂਡ ਲਾਇਆ ਤੇ ਉਹਨਾਂ 5 ਜੱਫਿਆਂ ਨੂੰ ਲਾ ਕੇ 10,000 ਪਾਉਂਡ ਦੇ 5 ਜੱਫੇ ਲਾਉਣ ਵਾਲਾ ਇਹ ਦੁਨੀਆ ਦਾ ਪਹਿਲਾ ਪਲੇਅਰ ਆ। ਤਾੜੀ ਜ਼ੋਰਦਾਰ ਮਾਰੋ ਪਾਲੇ ਦੇ ਨਾਂ ਤੇ। ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ 5 ਵਾਰ ਦਾ, ਫੋੜਾਂ ਦਾ ਜੇਤੂ, ਟਰੈਕਟਰਾਂ ਦਾ ਜੇਤੂ ਸੰਦੀਪ ਸੁਲਤਾਨ ਗਰਾਊਂਡ 'ਚ ਹੈ। ਜਿਹੜਾ ਲੰਮੀ ਰੇਸ ਦਾ ਘੋੜਾ ਪ੍ਰੀਤਮ ਭਲਵਾਨ ਦਾ ਪੁੱਤ ਹੈ। ਸ਼ਮਸ਼ਪੁਰ ਪਿੰਡ ਪੰਜਾਬ 14 ਤੇ 9 ਹੈ ਦਰਸ਼ਕ ਵੀਰੋ, ਪਰ ਇਹਦਾ ਸ਼ਮਸ਼ਪੁਰ ਪਟਿਆਲੇ ਦੇ ਭਾਦਸੋਂ ਦੇ ਕੋਲੇ ਆ। ਕੱਲੇ ਪਟਿਆਲੇ 'ਚ ਹੀ 3 ਸ਼ਮਸ਼ਪੁਰ ਹੈ, ਪਰ ਇਹਦਾ ਭਾਦਸੋਂ ਦੇ ਕੋਲੇ ਹੈ। ਲੈ ਵੀ ਰੋਜੀ ਕਰ ਸਿਫਤ ਕੱਲੇ ਕੱਲੇ ਮੁੰਡੇ ਦੀ। ਟਿੱਬਿਆਂ ਵਾਲਾ ਅਮਨ ਵੀ ਗਰਾਊਂਡ ਦੇ ਵਿੱਚ ਹੈ। ਲੈ ਵੀ ਅਮਨ ਕਰ ਫਤਿਹ ਨੌਜਵਾਨਾਂ ਸਾਂਝੀ। ਜੱਦੀ ਪਿੰਡ ਜੀ ਦਾ ਸੈਦਪੁਰਾ, ਪਰ ਕਬੱਡੀ ਦੀ ਦੁਨੀਆ ਦੇ ਵਿੱਚ ਟਿੱਬਿਆਂ ਵਾਲੇ ਅਮਨ ਦੇ ਨਾਲ ਮਸ਼ਹੂਰੀ ਮਿਲੀ ਹੈ। ਲੈ ਵੀ ਰੋਜੀ ਕਰ ਕੱਲੇ ਕੱਲੇ ਮੁੰਡੇ ਦੀ ਸਿਫਤ, ਪ੍ਰਮੋਟਰਾਂ ਦੀ ਸਿਫਤ। ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਬੁਲਬੁਲਗਾ, ਗੁਰਦਿਆਲ ਸਿੰਘ ਜੀ ਰਾਏ ਹੋਣੀ ਤੇ ਨਾਲ ਕਹਿੰਦੇ ਸਤਵਿੰਦਰ ਸਿੰਘ ਜੀ ਬਬਲੀ ਰਾਏ ਹੋਣਾ ਦੀ ਵੱਡੀ ਖੇਡ ਕਲੱਬ ਹੈ। ਨਾਲ ਸਾਬੀ ਘੁੰਮਣ, ਸਾਡੇ ਵੀਰ ਹਰਿੰਦਰ ਸਿੰਘ ਜੀ ਸੋਹੀ, ਸੁਲੱਖਣ ਸਿੰਘ ਜੀ ਛੇਤਰਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਕਹਿੰਦੇ ਆਸਟ੍ਰੇਲੀਆ ਦੇ ਵਿੱਚ
ਦੁਨੀਆ ਦੀ ਕਬੱਡੀ ਦੇ ਸੁਪਰ ਡੁਪਰ ਸਟਾਰ ਲਿਆ ਕੇ ਖੜੇ ਕੀਤੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਦੂਜੇ ਪਾਸੇ ਜਿੱਦਾਂ ਗੱਗੀ ਨੇ ਦੱਸਿਆ ਕਿ ਮੈਲਬਨ ਕਬੱਡੀ ਅਕੈਡਮੀ ਇਹ ਉਹ ਸੰਸਥਾ ਹੈ ਜਿਹੜੀ ਲੰਬੇ ਸਮੇਂ ਤੋਂ ਕਬੱਡੀ ਨੂੰ ਪ੍ਰਮੋਟ ਕਰਦੀ ਆ ਰਹੀ ਹੈ। ਆਸਟ੍ਰੇਲੀਅਨ ਸਿੱਖ ਗੇਮਸ ਦੇ 2008 ਦੇ ਰਨਰ ਅਪ ਨੇ ਤੇ ਫਿਰ 2009 ਦੇ ਵਿੱਚ ਬੁਲਬੁਲਗੇ ਦੀਆਂ ਸਿੱਖ ਖੇਡਾਂ ਇਹਨਾਂ ਦੇ ਨਾਮ ਰਹੀਆਂ ਨੇ। ਉਸ ਤੋਂ ਬਾਅਦ ਸਿਲਸਿਲਾ ਲਗਾਤਾਰ ਜਾਰੀ ਹੈ। ਕੁਲਦੀਪ ਸਿੰਘ ਜੀ ਬਾਸੀ ਹੋਣੀ ਕਹਿੰਦੇ ਚਾਹੇ ਕਬੱਡੀ ਦੀ ਗੱਲ ਹੈ ਚਾਹੇ ਕੁਸ਼ਤੀਆਂ ਦੀ ਗੱਲ ਹੈ, ਲੈ ਵੀ ਗੱਗੀ ਕਬੱਡੀ ਤਾਂ ਆਪਣੀ ਪੰਜਾਬੀਆਂ ਦੀ ਮਾਂ ਖੇਡ ਹੈ। ਇਸ ਦੇ ਵਿੱਚ ਜੇ ਪ੍ਰਧਾਨਗੀਆਂ ਚੇਅਰਮੈਨੀਆਂ ਮਿਲਣੀਆਂ ਤੇ ਉਹ ਆਪਣੇ ਬੰਦਿਆਂ ਨੂੰ ਹੀ ਮਿਲਦੀਆਂ, ਪਰ ਕੁਲਦੀਪ ਸਿੰਘ ਜੀ ਬਾਸੀ ਹੋਣਾ ਨੇ ਕੁਸ਼ਤੀ ਦੇ ਵਿੱਚ ਵੀ ਨਾਮਣਾ ਖੱਡਿਆ। ਉਹ ਵੀ ਆਸਟ੍ਰੇਲੀਆ ਵਰਗੇ ਦੇਸ਼ ਦੇ ਵਿੱਚ ਆ ਕੇ ਕੁਸ਼ਤੀ ਫੈਡਰੇਸ਼ਨ ਜੋ ਕਹਿੰਦੇ ਵੀ ਆਸਟ੍ਰੇਲੀਆ ਦੀ ਹੈ ਉਹਦੇ ਪ੍ਰਧਾਨ ਵੀ ਰਹੇ ਨੇ। ਸੋ ਉਹ ਵੀ ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਸੋ ਦੁਨੀਆ ਦੀ ਕਬੱਡੀ ਦੇ ਮਹਿੰਗੇ ਮਹਿੰਗੇ ਸੁਪਰ ਡੁਪਰ ਸਟਾਰ ਅੱਜ 35ਵੀਆਂ ਸਿੱਖ ਖੇਡਾਂ ਦੇ ਵਿੱਚ ਖੇਡਣ ਦੇ ਲਈ ਪੁੱਜੇ ਹੋਏ ਨੇ। ਸੋ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਧਰ ਸੁੱਖਾ ਨਰਿੰਜਨਪੁਰੀਆ ਵੀ ਆਇਆ ਸਿੱਖ ਸਰਦਾਰ ਨੌਜਵਾਨ, ਤੇ ਉਧਰ ਕਹਿੰਦੇ ਜਲਾਲਪੁਰ ਦਾ ਪਾਲਾ, ਕਹਿੰਦੇ ਪਾਲੇ ਨੂੰ ਮਾਣ ਹੈ ਕਿ ਜਦੋਂ 2008 ਦੇ ਵਿੱਚ ਪਹਿਲਾ ਖੇਡਿਆ ਤੇ ਭੰਡਾਲ ਵਾਲੇ ਸੁਪਰਸਟਾਰ ਖਿਡਾਰੀ ਆਪਣੇ ਸਮੇਂ ਦੇ ਸੁਖਦੇਵ ਸਿੰਘ ਜੀ ਦੇਬੇ ਭੰਡਾਲ ਉਹਨਾਂ ਨੂੰ ਬਹੁਤ ਪਿਆਰ ਤੇ ਸਤਿਕਾਰ ਦਿੰਦਾ ਹੈ, ਜਿਨ੍ਹਾਂ ਨੇ ਕਬੱਡੀ ਦੇ ਖੇਤਰ ਦੇ ਵਿੱਚ ਪਾਲੇ ਦੀ ਸ਼ਮੂਲੀਅਤ ਇਕਾਈ। ਉਸ ਤੋਂ ਬਾਅਦ ਕਹਿੰਦੇ ਸਿਲਸਿਲਾ ਲਗਾਤਾਰ ਜਾਰੀ ਹੈ। ਸੁਲਤਾਨ ਵੀ ਆਇਆ, ਜੋਤੀ ਰਾਏ ਹੋਣਾ ਦੀ ਟੀਮ ਹੈ, ਅਮਰੀ ਹੋਣਾ ਦੀ ਟੀਮ ਹੈ ਤੇ ਨਾਲ ਕਹਿੰਦੇ ਜਿੰਦਰੀ ਹੋਣੀ, ਸਾਰੇ ਹੀ ਵੀਰ ਸਾਡੇ ਬਹੁਤ ਸਤਿਕਾਰਯੋਗ ਨੇ। ਮੈਲਬਨ ਕਬੱਡੀ ਅਕੈਡਮੀ ਵਰਸਸ ਬੁਲਬੁਲਗਾ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਬੁਲਬੁਲਗਾ। ਬੁਲਬੁਲਗੇ ਦੀ ਟੀਮ ਦੇ ਬਾਕੀ ਖਿਡਾਰੀਆਂ ਨੂੰ ਬੇਨਤੀ ਕਰਦੇ ਆ ਕਿ ਉਹ ਵੀ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਣ। ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਬੁਲਬੁਲਗੇ ਦੀ ਟੀਮ ਦੇ ਜਿਹੜੇ ਰਹਿੰਦੇ ਪਲੇਅਰ ਹੈ ਉਹ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਣ ਤਾਂ ਜੋ ਆਪਾਂ ਪਹਿਲਾ ਸੈਮੀਫਾਈਨਲ ਦਾ ਮੈਚ ਕੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਦਾ ਮੈਲਬਨ ਕਬੱਡੀ ਅਕੈਡਮੀ ਦੇ ਨਾਲ ਫਸ ਗਿਆ ਮੈਚ। ਟੀਮਾਂ ਦੋਨੋਂ ਚੰਡੀਆਂ, ਬਾਹਰ ਬੈਠੇ ਲੋਕੀ ਯਾਰੋ ਗੱਲਾਂ ਕਰਦੇ ਕਿ ਫਸ ਗਈਆਂ ਕੁੰਡੀਆਂ, ਕੌਣ ਫੜੂ ਗੁੱਟ ਤੇ ਕੌਣ ਚੁੱਕੂਗਾ ਗਿੱਟੇ ਝੁੱਕ ਝੁੱਕ ਕੇ, ਜਿਹਦਿਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਉਹੀ ਜਾਓ ਮੈਦਾਨ ਜਿੱਤ ਕੇ। ਅੱਜ ਕਹਿੰਦੇ ਇਹ ਕੱਪ ਗੱਗੀ ਮੈਲਬਨ ਵੱਲ ਨੂੰ ਜਾਊਗਾ ਜਾਂ ਫਿਰ ਕਹਿੰਦੇ ਕਾਫਸ ਹਾਰਬਰ ਵੱਲ ਨੂੰ ਜਾਊਗਾ, ਇਹ ਤੇ ਕਹਿੰਦੇ ਸਮੇਂ ਦੀ ਗੱਲ ਹੈ। ਜਦੋਂ ਫਾਈਨਲ ਮੈਚ ਖੇਡਿਆ ਜਾਵੇਗਾ ਤਾਂ ਉਹ ਉਦੋਂ ਗੱਲਾਂ ਪੈਣਗੀਆਂ ਵੀ ਕੱਪ ਕਿਹੜੇ ਸ਼ਹਿਰ ਕਿਹੜੀ ਸਟੇਟ ਦਾ ਸ਼ਿੰਗਾਰ ਬਣੇਗਾ। ਮੇਰੀ ਬੇਨਤੀ ਹੈ ਜੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਗੁਲਗਾ, ਬਬਲੀ ਜੀ ਟੀਮ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਲੈ ਕੇ ਆ ਜਾਓ ਜੀ। ਗੁਰਦਿਆਲ ਸਿੰਘ ਜੀ ਰਾਏ ਜੋਤੀ, ਸਮਾਂ ਬਹੁਤ ਹੋ ਗਿਆ ਵੀਰੇ, ਸਮਾਂ ਬਹੁਤ ਹੋ ਗਿਆ। ਗੁਰਦਿਆਲ ਸਿੰਘ ਜੀ ਸਾਰੇ ਪਲੇਅਰ ਆ ਗਏ, ਮਿੰਟ ਇੱਕ ਹੀ ਹੈ ਜੀ ਤੁਹਾਡੇ ਕੋਲੇ, ਨਹੀਂ ਰੇਡ ਦੂਜੇ ਪਾਸੇ ਚਲੀ ਜਾਣੀ ਹੈ, ਫਿਰ ਤੁਹਾਨੂੰ ਪਤਾ ਹੀ ਹੈ ਸੈਮੀਫਾਈਨਲ ਹੈ। ਠੀਕ ਹੈ ਜੀ, 1 ਮਿੰਟ ਤੁਹਾਡੇ ਕੋਲੇ। ਆ ਗਏ ਪਲੇਅਰ ਆ ਗਏ। ਪਿੰਨੀ ਆ ਗਿਆ ਪਤਾਰੇ ਪਿੰਡ ਦਾ, ਭੁੰਡੀ ਆ ਗਿਆ ਮਲਪੁਰ ਅੜਕਾਂ ਵਾਲਾ ਮੇਰੇ ਵੀਰੋ। ਹਾਂਜੀ ਬਾਸੀ ਸਾਹਿਬ, ਮੇਰੀ ਬੇਨਤੀ ਹੈ ਜੀ ਦੋਨਾਂ ਟੀਮਾਂ ਨੂੰ, ਮੈਲਬਨ ਕਬੱਡੀ ਅਕੈਡਮੀ ਕੁਲਦੀਪ ਸਿੰਘ ਜੀ ਬਾਸੀ ਸਾਹਿਬ, ਇੱਕ ਬੰਦਾ ਹੀ ਤੁਹਾਡਾ ਜੀ ਚਾਹੀਦਾ, ਜਿਹੜਾ ਮਰਜੀ ਸੱਜਣ ਸਾਨੂੰ ਇੱਕ ਵਾਰ ਦਿਖਾ ਦਿਓ ਵੀ ਉਹ ਖੜੂਗਾ। ਤੇ ਰਾਏ ਸਾਹਿਬ ਇੱਕ ਸੱਜਣ ਤੁਹਾਡਾ ਜੀ, 2 ਜੇ ਟੀਮਾਂ ਦਾ ਕੋਈ ਦੂਸਰਾ ਸੱਜਣ ਗਰਾਊਂਡ ਦੇ ਵਿੱਚ ਆ ਗਿਆ ਤੇ ਮੇਰਾ ਖਿਆਲ ਆ ਵੀ ਆਪਾਂ ਰੈਫਰੀ ਨੂੰ ਅਥਾਰਟੀ ਦੇ ਦਈਏ ਵੀ ਉਹ ਪੁਆਇੰਟ ਦੂਜੇ ਪਾਸੇ ਦੇ ਸਕਦਾ। ਇਹ ਧਿਆਨ ਰੱਖਿਓ, ਕਈ ਵਾਰ ਜੋਸ਼ 'ਚ ਪਤਾ ਨਹੀਂ ਲੱਗਦਾ। ਗਾਲਬ ਸਾਹਿਬ, ਅੱਛਾ ਕਮੇਟੀ ਨੂੰ ਕਹਿੰਦੇ ਹਾਂ, ਫਿਰ ਬਾਅਦ 'ਚ ਰੈਫਰੀਆਂ ਤੇ ਗੱਲ ਪੈ ਜਾਣਗੇ। ਠੀਕ ਆ, ਕੋਈ ਗੱਲ ਨਹੀਂ, ਕਮੇਟੀ ਧਿਆਨ ਰੱਖੂਗੀ ਵੀ ਕੋਈ ਦੂਜਾ। ਵੈਸੇ ਸਾਰੇ ਸਤਿਕਾਰਯੋਗ ਨੇ, ਸਾਰੇ ਮੰਨਦੇ ਨੇ ਸਾਡੀ, ਪਰ ਕਈ ਵਾਰ ਹੋ ਜਾਂਦਾ ਹੈ। ਕਿਰਪਾ ਕਰਕੇ ਲਾਈਨਮੈਨ ਆ ਗਏ। ਲੰਬੜਾ ਇੱਧਰ ਤੂੰ ਲਾਈਨਮੈਨ ਆ ਵੀਰੇ, ਠੀਕ ਹੈ। ਇੱਧਰ ਕੌਣ ਆ ਵੀਰ ਜੀ? ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਮੈਚ ਮੇਰੇ ਵੀਰੋ ਸਿਰੇ ਦਾ, ਆ ਮੈਚ ਦੁਨੀਆ ਦੇ ਦੁੱਖ ਤੋੜਨ ਵਾਲਾ ਮੈਚ ਹੈ ਕਿ ਹੋਣਗੀਆਂ ਟੱਕਰਾਂ ਕਬੱਡੀ ਦੇ ਮੈਦਾਨ ਵਿੱਚ। ਖਾਧੀਆਂ ਖੁਰਾਕਾਂ ਦਾ ਪਤਾ ਅੱਜ ਲੱਗੂਗਾ। ਪਾਟੇ ਉੱਤੇ ਮਾਰ ਥਾਪੀ, ਖੜੀ ਕਰੇ ਉਂਗਲੀ ਜਦੋਂ ਕੋਈ ਧਾਵੀ ਜ਼ੋਰ ਨਾਲ ਭੱਜੂਗਾ, ਜਦੋਂ ਕੋਈ ਜਾਫੀ ਜੱਫਾ ਲਾ ਕੇ ਪਾਊ ਯਾਰੋ ਭੰਗੜਾ, ਵਾਕਈ ਮੈਦਾਨ ਵਿੱਚ ਬਾਹਲਾ ਸੋਹਣਾ ਲੱਗੂਗਾ, ਵਾਕਈ ਮੈਦਾਨ ਵਿੱਚ ਬਾਹਲਾ ਸੋਹਣਾ ਲੱਗੂਗਾ। ਹੁਣ ਕੌਣ ਮੇਰੇ ਵੀਰੋ ਭੰਗੜੇ ਪਾਉਂਦਾ, ਕੌਣ ਪਾਲੇ ਤੋਂ ਅੰਕ ਲੈ ਕੇ ਭੱਜਦਾ, ਇਹ ਸਮਾਂ ਦੱਸੇਗਾ। ਇੱਧਰ ਵੀ ਫੌਜੀ ਸ਼ੀਹੋਂ ਮਾਜਰੇ ਵਾਲਾ ਵਾਰਮਅਪ ਹੋ ਰਿਹਾ। ਪਾਲਾ ਐਨ ਲੱਕ ਤੇ ਹੱਥ ਧਰ ਕੇ ਰਿਲੈਕਸ ਹੈ ਵੀ ਮੈਚ ਤੇ ਭਾਵੇਂ ਤਕੜਾ ਹੈ ਪਰ ਆਉਣ ਦਿਓ, ਜਿਹੜਾ ਆਉਂਦਾ ਪਾਲਾ ਦੁਨੀਆ ਦਾ ਮਹਾਨ ਹੈ ਮੇਰੇ ਵੀਰੋ। ਗੁਰਲਾਲ ਤੇ ਪਾਲੇ ਦਾ ਬੜਾ ਪਿਆਰ ਹੈ, ਜੋਤੀ ਰਾਏ ਤੇ ਪਾਲੇ ਦਾ ਬੜਾ ਪਿਆਰ ਹੈ।
ਪਾਲੇ ਦਾ ਪਿਆਰ ਸਮੁੱਚੀ ਰਾਏ ਫੈਮਿਲੀ ਦੇ ਨਾਲ ਬੜਾ ਮੇਰੇ ਵੀਰੋ। ਉਧਰ ਦੂਜੇ ਪਾਸੇ ਟੀਮ ਕੁਲਦੀਪ ਸਿੰਘ ਜੀ ਬਾਸੀ ਹੁਣਾਂ ਦੀ, ਸੁਖਦੀਪ ਸਿੰਘ ਦਿਓਲ ਹੁਣਾਂ ਦੀ, ਗੁਰਦੀਪ ਸਿੰਘ ਜੌਲ ਹੁਣੀ, ਪ੍ਰੀਤਮ ਸਿੰਘ ਜੀ ਬਹੁਤ ਹੀ ਸਤਿਕਾਰਯੋਗ ਨੇ, ਲਵਜੀਤ ਸੰਘੇ ਹੁਣੀ, ਦਲਵੀਰ ਗਿੱਲ ਹੁਣੀ, ਹਰਦੇਵ ਗਿੱਲ ਹੁਣੀ, ਤੀਰਥ ਪੱਡੇ ਹੁਣੀ, ਸਾਡੇ ਵੀਰ ਹਰਦੀਪ ਬਾਸੀ ਹੁਣੀ। ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਦਰਮਿਆਨ ਪਹਿਲੇ ਸੈਮੀ ਦੀ ਪਹਿਲੀ ਕਬੱਡੀ ਬੂਲੇ ਨੰਗਲ ਦੇ ਭੂਰੀ ਨੇ ਪਾ ਦਿੱਤੀ ਹੈ ਤੇ 4 ਜਾਫੀ ਤਿਆਰ ਨੇ। ਟਿੱਬਿਆਂ ਵਾਲਾ ਅਮਨ ਇੱਕ ਪਾਸੇ ਹੈ ਮੇਰੇ ਵੀਰੋ। 2 ਨੰਬਰ ਤੇ ਭੁੰਡੀ ਮਲਪੁਰ ਅੜਕਾਂ ਵਾਲਾ, 2 ਨੰਬਰ ਤੇ ਦੁਨੀਆ ਦਾ ਮਹਾਨ ਜਲਾਲਪੁਰੀਆ ਪਾਲਾ ਤੇ ਪਹਿਲੀ ਕਬੱਡੀ ਤੇ ਪੱਟ ਭਰ ਕੇ ਵਾਹਿਗੁਰੂ ਸੀਚੇਵਾਲ ਦਾ ਕਮਾਲ ਦਾ ਜੱਫਾ ਲਾ ਗਿਆ, 1.5 ਅੰਕ ਜੋੜ ਕੇ। ਲੈ ਵੀ ਰੋਜੀ ਸੰਦੀਪ ਸੁਲਤਾਨ ਦੀ ਰੇਡ ਕਿ ਬਾਪ ਤਕੜਾ ਖੇਡਿਆ, ਪੁੱਤ ਦੀ ਚੜਤ ਵੀ ਪਾਉਂਦਾ ਏ ਰੇਡ ਨਾਲੇ ਪੂਰੀ ਏ ਮੜਕ ਵੀ। ਦੁਨੀਆ ਤੇ ਛਾਇਆ ਪੁੱਤ ਪ੍ਰੀਤਮ ਭਲਵਾਨ ਦਾ, ਬੱਚੇ ਦੀ ਜ਼ੁਬਾਨ ਉੱਤੇ ਨਾਮ ਹੈ ਸੁਲਤਾਨ ਦਾ। ਇਹ ਸੁਲਤਾਨ ਹੈ ਪਰ ਸੰਦੀਪ ਸੁਲਤਾਨ ਉਧਰਲੇ ਪਾਸੇ ਕਬੱਡੀ ਪਾ ਰਿਹਾ ਤੇ ਨੌਜਵਾਨ ਨੇ ਕਹਿੰਦੇ ਟਰਾਈ ਤੇ ਬੜੀ ਸੋਹਣੀ ਕੀਤੀ ਹੈ। ਫੌਜੀ ਹੈ ਸ਼ੀਹੋ ਮਾਜਰੇ ਪਿੰਡ ਦਾ, ਪਰ ਉਧਰਲੇ ਪਾਸੇ ਗੁਰਦਿਆਲ ਸਿੰਘ ਜੀ ਰਾਏ ਹੁਣਾਂ ਦੀ ਟੀਮ ਲਈ ਤਕੜੇ ਪੁਆਇੰਟ ਦਾ ਵਾਅਦਾ ਕਰਦਿਆ ਆਇਆ। ਕਹਿੰਦੇ ਮਾਝੇ ਦਾ ਮਝੈਲ ਜੱਟ ਨਿਰਮਲ ਲੋਪੋਕੇ ਵਾਲਾ ਅੰਬਰਸਰੀਆ ਮੁੰਡਾ ਕਬੱਡੀ ਪਾਉਣ ਦੇ ਲਈ ਖੇਡ ਗਰਾਊਂਡ ਦੇ ਵਿੱਚ ਵਧਿਆ ਹੋਇਆ। 4 ਜਾਫੀ ਨੇ ਤੇ ਚਾਰਾਂ ਦੇ ਵੀ ਇੱਕੋ ਹੀ ਗੱਲ ਹੈ ਕਿ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਆ। ਆ ਖਿਡਾਰੀ ਆ ਕਹਿੰਦੇ ਰਾਏ ਹੋਣਾ ਦਾ ਚਹੇਤਾ ਹੈ, ਜਲਾਲਪੁਰ ਦਾ ਪਾਲਾ ਸਰਦਾਰ ਸੋਹਣ ਸਿੰਘ ਦਾ ਪੁੱਤਰ ਆ, ਪਰ ਉਧਰਲੇ ਪਾਸੇ ਨਿਰਮਲ ਲੋਪੋਕੇ ਵਾਲਾ ਇੱਕ ਤਕੜਾ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਚੁੱਕਿਆ ਹੈ। 35ਵੀਆਂ ਸਿੱਖ ਖੇਡਾਂ ਚੱਲ ਰਹੀਆਂ ਨੇ। ਪਿੰਨੀ ਪਤਾਰੇ ਵਾਲਾ ਕਹਿੰਦੇ ਝੋਕੇ ਕਬੱਡੀ ਪਾ ਰਿਹਾ ਹੈ। ਸ਼ਾਹਪੁਰੀਆ ਰਾਜੂ ਕੁਲਦੀਪ ਬਾਸੀ ਹੋਣਾ ਦੀ, ਹਰਦੇਵ ਗਿੱਲ ਹੋਣਾ ਦੀ ਟੀਮ ਦੇ ਵੱਲੋਂ ਹੁਣ ਜੱਫਾ ਲਾਊ ਜਾਂ ਕਹਿੰਦੇ ਪਿੰਨੀ ਤੇ ਗੱਗੀ ਹੱਥਾਂ ਦੇ ਵਿੱਚੋਂ ਨਿਕਲ ਗਿਆ। ਪਿੰਨੀ ਤੇ ਹੱਥਾਂ ਦੇ ਵਿੱਚੋਂ ਨਿਕਲ ਗਿਆ। ਪਿੰਨੀ ਹੱਥਾਂ ਦੇ ਵਿੱਚੋਂ ਨਿਕਲ ਗਿਆ ਮੇਰੇ ਵੀਰੋ। ਅੱਜ ਹੱਥਾਂ ਚੋਂ ਨਿਕਲਨੇ, ਅੱਜ ਫੜੇ ਫੜਾਏ ਨਿਕਲਨੇ ਆ। ਨਰਿੰਜਨਪੁਰਾ ਸੁੱਖਾ ਮੇਰੇ ਵੀਰੋ, ਨਰਿੰਜਨਪੁਰੀਆ ਸੁੱਖਾ ਤੇ ਦੂਜੇ ਪਾਸੇ ਟਿੱਬਿਆਂ ਵਾਲਾ ਅਮਨ ਹੈ ਜੋਤੀ। ਐਦਾਂ ਨਹੀਂ ਮੈਚ ਜਿੱਤਿਆ ਜਾਣਾ ਨੌਜਵਾਨਾਂ। ਉਧਰ ਕੁਲਦੀਪ ਸਿੰਘ ਬਾਸੀ ਆਵਾਂ ਪੱਬਾਂ ਤੇ ਖੜਾ, ਟੀਮ ਦਾ ਜ਼ੋਰ ਲੱਗਿਆ ਜਿੰਨਾ ਕੁਲਦੀਪ ਦਾ ਲੱਗਿਆ। ਲਓ ਪਈ ਹੋਈ ਪੱਧਰੀ ਵਾਲੇ ਕੀਪੇ ਦੀ ਰੇਡ, 4 ਜਾਫੀ ਤਿਆਰ ਨੇ। ਇੰਦਗੜ੍ਹ ਦਾ ਬਗੀਚਾ ਇੱਕ ਪਾਸੇ ਹੈ ਮੇਰੇ ਵੀਰੋ। 2 ਨੰਬਰ ਤੇ ਫੌਜੀ, 2 ਨੰਬਰ ਤੇ ਰਾਜੂ ਹੈ, 2 ਨੰਬਰ ਤੇ ਫੌਜੀ ਸ਼ੀਹੋ ਮਾਜਰੇ ਵਾਲਾ ਕਰਦਾ ਹੋਇਆ ਟਰਾਈ ਕਰਕੇ, ਟਰਾਈ ਲਾ ਕੇ ਜੱਫਾ। ਪਰ ਪੁਆਇੰਟ ਰਾਣਾ ਜੀ ਆਖਰੇ ਵੀ ਪੁਆਇੰਟ ਧਾਵੀ ਦਾ, ਪੁਆਇੰਟ ਧਾਵੀ ਦਾ। ਸਠਿਆਲੇ ਦੇ ਕਬੱਡੀ ਕੱਪ ਦਾ ਫੋੜ ਦਾ ਜੇਤੂ ਆ ਗਿਆ। ਬੂਲੇ ਨੰਗਲ ਪਿੰਡ ਹੈ, ਮਾਝੇ ਦੀ ਗੱਲ ਚੱਲਦੀ ਹੈ ਕਿ ਮਾਝੀ ਜੱਫੇ ਲਾਉਂਦੇ, ਮਲਵਈ ਕਬੱਡੀਆਂ ਪਾਉਂਦੇ, ਚਾਰੇ ਪਾਸੇ ਖੇਡਣ ਲੋਕੋ ਮੁੰਡੇ ਦਬਾਬੀਆਂ ਦੇ। ਆਹ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਲਓ 4 ਜਾਫੀਆਂ ਚੋਂ ਪਾਲਾ ਤੇ ਭੂਰੀ ਹਲਕੀ ਜੀ ਟਰਾਈ ਹੈ ਪਰ ਪੁਆਇੰਟ ਜਿਹੜਾ ਧਾਵੀ ਦਾ। ਲਓ ਸੰਦੀਪ ਸੁਲਤਾਨ ਸ਼ਮਸ਼ਪੁਰਾ ਪਿੰਡ ਹੈ। ਬਾਪ ਨੇ ਬਹੁਤ ਤਕੜੀ ਕਬੱਡੀ ਖੇਡੀ ਹੈ ਤੇ ਬਾਪ ਤੋਂ ਬਾਅਦ ਪੁੱਤ ਨੇ ਤਾਂ ਉਹ ਤੋਂ ਵੀ ਤਕੜੀ ਕਬੱਡੀ ਖੇਡੀ ਹੈ। 2 ਵੀਰ ਨੇ। ਆ ਨੌਜਵਾਨ ਕੁਝ ਵੀ ਕਰ ਸਕਦਾ ਮੇਰੇ ਵੀਰੋ। ਇਹ ਰਣੀਕੇ ਪਿੰਡ ਦਾ ਕਾਜੂ ਹੈ ਜਿਹੜਾ ਅੜੇ ਮੈਚਾਂ 'ਚ 2-2 3-3 ਜੱਫੇ ਲਾਉਣ ਦਾ ਅੜੇ ਮੈਚਾਂ 'ਚ ਦਮ ਰੱਖਦਾ ਹੈ। ਨਿਰਮਲ ਲੋਪੋਕੇ ਪਿੰਡ ਦਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। 4 ਨੇ ਪਾਲਾ ਇੱਕ ਪਾਸੇ ਹੈ। 2 ਨੰਬਰ ਤੇ ਵਾਹਿਗੁਰੂ ਸੀਚੇਵਾਲ ਪਿੰਡ ਦਾ, 2 ਨੰਬਰ ਤੇ ਭੁੰਡੀ ਮਲਪੁਰ ਅੜਕਾਂ ਵਾਲਾ ਤੇ ਉਰਲੀ ਕੰਨੀ ਤੇ ਟਿੱਬਿਆਂ ਵਾਲਾ ਅਮਨ। ਭੁੰਡੀ ਮਲਪੁਰ ਅੜਕਾਂ ਵਾਲਾ ਪੱਟ ਭਰ ਗਿਆ, ਖੁੱਚ ਨੂੰ ਹੱਥ ਪਿਆ, ਵੱਜ ਗਈ ਕੈਂਚੀ। ਮੰਦਰ ਗਾਲਵ ਪਿੰਡ ਦਾ ਮਸ਼ਹੂਰ ਕਬੱਡੀ ਖਿਡਾਰੀ ਇਸ਼ਾਰਾ ਕਰਦਾ ਪੁਆਇੰਟ ਜਾਫੀ ਦਾ। ਲੈ ਵੀ ਪਿੰਨੀ ਪਤਾਰੇ ਦੀ ਰੇਡ ਹੈ ਰੋਜੀ। ਲਓ ਪਿੰਨੀ ਪਤਾਰੇ ਵਾਲਾ ਕਬੱਡੀ ਪਾ ਰਿਹਾ ਰਣਜੀਤ ਸਿੰਘ ਜੀ ਖੈੜਾ ਸਾਹਿਬ ਤੇ ਚਰਨਾਮਤ ਸਿੰਘ ਉਹਨਾਂ ਦਾ ਬਹੁਤ ਧੰਨਵਾਦ ਹੈ ਜਿਹੜੇ ਕਮੈਂਟਰੀ ਦਾ ਲੰਬੇ ਸਮੇਂ ਤੋਂ ਜੁੜੇ ਹੋਏ ਨੇ। ਲਓ ਕਹਿੰਦੇ ਸੈਮੀਫਾਈਨਲ ਦਾ ਮੈਚ ਹੈ, ਬੜਾ ਤਕੜਾ ਕਬੱਡੀ ਦਾ ਮੈਚ ਖੇਡਿਆ ਜਾ ਰਿਹਾ। ਉਧਰ ਕਹਿੰਦੇ ਫੌਜੀ ਤੇ ਪਿੰਨੀ, ਪਰ ਪਿੰਨੀ ਕਹਿੰਦੇ ਆਪਣੀ ਟੀਮ ਦੇ ਲਈ ਇੱਕ ਤਕੜੇ ਪੁਆਇੰਟ ਦਾ ਵਾਅਦਾ ਕਰ ਗਿਆ। ਸਿੰਘ ਸਭਾ ਸਪੋਰਟਸ ਕਲੱਬ ਵਰਸਸ ਮੀਰੀ ਪੀਰੀ ਕਬੱਡੀ ਕਲੱਬ ਨੂੰ ਬੇਨਤੀ ਕਰਦੇ ਆ ਕਿ ਇਸ ਮੈਚ ਦੇ ਹਾਫ ਦੇ ਵਿੱਚ ਦੋਨੋਂ ਟੀਮਾਂ ਖੇਡ ਗਰਾਊਂਡ ਦੇ ਵਿੱਚ ਪੁੱਜਣ। ਦਰਸ਼ਕ ਕਹਿੰਦੇ ਟਿਕੇ ਹੋਏ ਆ, ਟਿਕੇ ਕਿਉਂ ਹੋਏ ਆ? ਕਿਉਂਕਿ ਕਬੱਡੀ ਦਾ ਕਹਿੰਦੇ ਸੈਮੀਫਾਈਨਲ ਚੱਲ ਰਿਹਾ ਤੇ ਗਿੱਟਿਆਂ ਨੂੰ ਆ ਗਿਆ ਕੌਣ ਆ ਮੁੰਡਾ? ਕਹਿੰਦੇ ਇਹ ਟਿੱਬਿਆਂ ਵਾਲਾ ਅਮਨ ਹੈ। ਉਧਰ ਵੇਖੋ ਗੱਗੀ ਮਾਨ ਦਾ ਯਾਰ ਇੱਕ ਪਾਸੇ ਟਿੱਬਿਆਂ ਵਾਲਾ, ਉਹ ਦੂਜੇ ਪਾਸੇ ਕਹਿੰਦੇ ਸੁੱਖਾ ਨਰਿੰਜਨਪੁਰੀਆ। ਵਾਹ ਓਏ ਸੁੱਖਿਆ, ਵਾਹ ਓਏ ਸੁੱਖਿਆ, ਸਵਾਦ ਕਰ ਦਿੱਤਾ ਨੌਜਵਾਨਾਂ। ਦਰਸ਼ਕ ਵੀਰੋ ਜੇਕਰ ਪਹਿਲੇ ਸੈਮੀਫਾਈਨਲ ਮੈਚ ਦਾ ਨਜ਼ਾਰਾ ਆ ਰਿਹਾ ਤੇ ਤਾੜੀ ਬਾਰੇ ਕੀ ਖਿਆਲ ਆ? ਸੱਚੇ ਦਿਲੋਂ ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦਿਓ। ਪਹਿਲਾ ਸੈਮੀਫਾਈਨਲ ਦਾ ਮੈਚ ਆ। ਲਓ ਕੀਪਾ ਪੱਧਰੀ ਵਾਲਾ ਉਧਰਲੇ ਪਾਸੇ ਖੁੱਚ ਭਰੀ ਗਈ ਹੈ। ਜੇਕਰ ਕੈਂਚੀ ਲੱਗ ਗਈ ਤੇ ਫਿਰ ਕਹਿੰਦੇ ਸਵਾਦ ਵੱਖਰਾ ਆਉਣਾ। ਕਬੱਡੀ ਨਜ਼ਾਰਾ ਖੇਡ ਕਬੱਡੀ ਦਾ, ਉਹ ਨਜ਼ਾਰਾ ਖੇਡ ਕਬੱਡੀ ਦਾ ਵਿੱਚ 35ਵੀਆਂ ਖੇਡਾਂ ਦੇ ਆਉਂਦਾ ਦੁਨੀਆ ਕਹਿੰਦੇ ਸਵਾਦ ਲੈਂਦੀ ਆ ਜਦੋਂ ਉਧਰਲੇ ਪਾਸੇ ਕਾਜੂ ਜੱਫਾ ਲਾਉਂਦਾ।
ਜਿਹੜਾ ਨੂੰ ਜੱਫੇ ਦਾ ਨਜ਼ਾਰਾ ਆਇਆ ਤਾੜੀ ਮਾਰੋ ਵੱਡੀ ਸਾਰੀ। ਸਵਾਦ ਹੈ ਮੇਰੇ ਵੀਰੋ। ਬਾਈ ਜੀ ਜਿਹੜੇ ਇੱਧਰ ਖੜੇ ਆ ਕਿਰਪਾ ਕਰਕੇ ਬੈਠ ਜਾਓ ਜੀ, ਪਿੱਛੇ ਦੀਂਦਾ ਨਹੀਂ। ਬਾਈ ਜੀ ਉੱਧਰ ਜਿਹੜੇ ਖੜੇ ਆ ਸਾਰੇ ਬੈਠ ਜਾਓ, ਜਿਹੜੇ ਪਿੱਛੇ ਬੈਠੇ ਆ ਸਾਡੇ ਵੀਰ ਭੈਣਾ ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ। ਲੋ ਭੂਰੀ ਦੀ ਪਈ ਹੋਈ ਰੇਡ ਪਾਲਾ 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 ਜਲਾਲਪੁਰੀ ਹੈ। ਜਦੋਂ ਬੋਲਦੇ ਆ ਤੇ ਮੂੰਹ ਚੋਂ ਭਰ ਕੇ ਆਵਾਜ਼ ਆਉਂਦੀ ਹੈ। ਲਓ ਸੰਦੀਪ ਸੁਲਤਾਨ ਸੱਜੇ ਪਾਸੇ ਨਿਗਾਹ ਮਾਰੀ ਹੈ ਵੀ ਨਵਾਂ ਜਾਫੀ ਸੈੱਟ 'ਚ ਆ ਗਿਆ, ਪਰ ਇਹ ਤੋਂ ਬਚੀ ਸੁਲਤਾਨ ਸਿਆ। ਇਹ ਬੜਾ ਚੀੜਾ 2 ਨੰਬਰ ਤੇ ਰਾਜੂ ਸ਼ਾਹਪੁਰੀ ਹੈ, 2 ਨੰਬਰ ਤੇ ਬਗੀਚਾ ਇੰਦਗੜ੍ਹ ਦੀ ਧਰਤੀ ਦਾ ਲਓ ਟੱਕਰ ਸ਼ਾਹਪੁਰੀਆ ਰਾਜੂ। ਸ਼ਾਹਪੁਰ ਦੀ ਟੀਮ ਬੜੀ ਚਰਚਾ ਦੇ ਵਿੱਚ ਰਹੀ ਹੈ ਪੰਜਾਬ ਦੇ ਕੱਪਾਂ ਤੇ। ਰੁਪਿੰਦਰ ਜਲਾਲ ਪਹੁੰਚ ਗਿਆ, ਹਰਪ੍ਰੀਤ ਸੰਧੂ ਪਹੁੰਚ ਗਿਆ, ਸਵਰਨਾ ਪਹੁੰਚ ਗਿਆ, ਨਾਲ ਅਮਰੀਕ ਖੋਸੇ ਕੋਟਲੇ ਵਾਲਾ ਪਹੁੰਚ ਗਿਆ, ਬਸੰਤ ਬਾਜਾ ਖਾਨਾ ਪਹੁੰਚ ਗਿਆ, ਰਣਜੀਤ ਸਿੰਘ ਜੀ ਖੇੜਾ ਵੀ ਆ ਗਏ ਹੈ, ਚਰਨਾਮਤ ਸਿੰਘ ਜੀ ਵੀ ਆ ਗਏ ਹੈ, ਤੇ ਧੁੱਪ ਵੀ ਤਾਂ ਚੜੀ ਹੋਈ ਹੈ ਤੇ ਹਵਾ ਵੀ ਆ ਗਈ ਹੈ ਮੇਰੇ ਵੀਰੋ, ਤੇ ਉਧਰ ਸਵਾਦ ਵੀ ਆ ਗਿਆ। ਜਲਾਲਪੁਰੀਏ ਪਾਲੇ ਨੇ ਕੋਸ਼ਿਸ਼ ਕੀਤੀ ਹੈ। ਪੁਆਇੰਟ ਗਾਲਬ ਸਾਹਿਬ ਰੇਡਰ ਦਾ ਜੀ, ਪੁਆਇੰਟ ਰੇਡਰ ਦਾ ਸੌਰੀ ਧਿਆਨ ਇੱਧਰ ਸੀ ਸਾਡਾ ਪਤਾਰੇ ਪਿੰਡ ਦਾ ਪਿੰਨੀ ਕਿ ਆਪਣੇ ਸਰੀਰ ਨਾਲੋਂ ਵੱਧ ਕਰੀ ਜਾਂਦਾ ਏ। ਪਾ ਰੇਡਾਂ ਸਿੱਖ ਖੇਡਾਂ ਤੇ ਪਿੰਨੀ ਹੱਦ ਕਰੀ ਜਾਂਦਾ ਏ, ਹੱਦ ਕਰ ਰਿਹਾ ਮੇਰੇ ਵੀਰੋ। ਆਹ ਟੱਕਰ ਇੱਕ ਪਾਸੇ ਭਾਰੀ ਜੁੱਸਾ ਹੈ, ਦੂਜੇ ਪਾਸੇ ਹਲਕਾ ਸਰੀਰ ਹੈ, ਦੋਨਾਂ ਦੀ ਚੜ੍ਹਦੀ ਬਰੇਸ ਮੇਰੇ ਪੰਜਾਬੀ ਵੀਰੋ। ਕਿਹੋ ਜਿਹਾ ਕਮਾਲ ਸਵਾਦ, ਤਾੜੀ ਨੂੰ ਕਹਿਣਾ ਪੈਂਦਾ ਹੀ ਨਹੀਂ, ਤਾੜੀ ਆਪੇ ਹੀ ਵੱਜ ਜਾਂਦੀ ਹੈ ਮੇਰੇ ਵੀਰੋ। ਨਰਿੰਜਨਪੁਰੀਆ ਸੁੱਖਾ ਵੱਧ ਕੇ ਕਬੱਡੀ ਪਾ ਰਿਹਾ, ਪੈਂਦੀਆਂ ਕਬੱਡੀਆਂ ਨੇ ਚੜ ਕੇ ਵੇਖਦਾ ਜਹਾਨ ਸਾਰਾ ਖੜ ਕੇ ਅੱਜ ਸਾਨਾਂ ਦੇ ਪਿੜਾਂ ਦੇ ਵਿੱਚ ਭੇੜ ਹੋਣੇ ਆ। ਵਾਹਿਗੁਰੂ ਸੀਚੇਵਾਲ ਪਿੰਡ ਦਾ ਕਰਦਾ ਹੋਇਆ ਟਰਾਈ, ਲੱਗਿਆ ਹੋਇਆ ਜ਼ੋਰ, ਇੱਕ ਪਾਸੇ ਸੁੱਖਾ ਦੂਜੇ ਪਾਸੇ ਵਾਹਿਗੁਰੂ ਸੀਚੇਵਾਲੀਆ। ਆਓ ਜਾਂਦਾ ਹਵਾਵਾਂ ਚੀਰਦਾ ਸੁੱਖਾ, ਰੋਜੀ ਸੰਦੀਪ ਸੁਲਤਾਨ ਆ ਗਿਆ। ਲਓ ਨਾ ਥੱਕਦਾ ਨਾ ਅੱਕਦਾ, ਕਹਿੰਦੇ ਬੇਰ ਕੇ ਕਬੱਡੀਆਂ ਪਾਉਂਦਾ। ਪ੍ਰੀਤਮ ਭਲਵਾਨ ਦਾ ਪੁੱਤਰ ਰਾਏ ਹੋਣਾ ਦਾ ਚਹੇਤਾ ਕਬੱਡੀ ਖਾਰੀ ਸੰਦੀਪ ਸੁਲਤਾਨ ਕਹਿੰਦੇ ਚੇਚੇ ਤੌਰ ਤੇ ਪੁੱਜਿਆ ਹੈ ਤੇ ਬਗੀਚਾ ਤੇ ਕਹਿੰਦੇ ਆਪਣੀ ਕਬੱਡੀ ਦਾ ਆਪ ਤਜਰਬਾ ਰੱਖਦਾ ਲੰਬੇ ਸਮੇਂ ਤੋਂ। ਪਰ ਉਧਰਲੇ ਪਾਸੇ ਨੌਜਵਾਨ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਭੂਰੀ ਬੂਲੇ ਨੰਗਲ ਵਾਲਾ ਵੱਧ ਚੁੱਕਿਆ ਹੈ। ਲੈ ਵੀ ਜਲਾਲਪੁਰੀਆ ਪਾਲਿਆ ਤੇਰੇ ਪਿੰਡ ਦਾ ਸੱਤਾ ਜਲਾਲਪੁਰ ਵਾਲਾ ਵੀ ਨਿਊਜ਼ੀਲੈਂਡ ਤੋਂ ਪੁੱਜਿਆ ਹੋਇਆ। ਜਿੰਨੇ ਜੱਫੇ ਲਾਵੇਗਾ ਉਹਨੇ 50 ਦਿੱਤੇ ਜਾਣਗੇ। ਟਿੱਬਿਆਂ ਵਾਲਾ ਅਮਨ ਟਰਾਈ ਤੇ ਬੜੀ ਸੋਹਣੀ ਕਰਦਾ ਹੈ, ਪਰ ਨੌਜਵਾਨ ਆਪਣੀ ਟੀਮ ਦੇ ਲਈ ਇੱਕ ਤਕੜੇ ਪੁਆਇੰਟ ਦਾ ਵਾਅਦਾ ਕਰ ਗਿਆ। ਪਿੰਨੀ ਪਤਾਰੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ। ਮੈਲਬਨ ਕਬੱਡੀ ਅਕੈਡਮੀ ਦੇ ਜਾਫੀ ਜਿੰਨੇ ਵੀ ਜੱਫੇ ਲਾਉਣਗੇ ਸਮੁੱਚੀ ਮੈਨੇਜਮੈਂਟ ਦੇ ਵੱਲੋਂ ਕਹਿੰਦੇ 50 ਡਾਲਰ ਦਿੱਤੇ ਜਾਣੇ ਨੇ। ਲਓ ਰਾਜੂ ਉਧਰਲੇ ਪਾਸੇ ਕਾਜੂ ਕੜੀਕੇ ਵਾਲਾ ਬੜੀ ਤਕੜੀ ਕੋਸ਼ਿਸ਼ ਕਰਦਾ। ਨਿਰਮਲ ਆ ਗਿਆ ਮੁੰਡਾ ਤੇ ਕਹਿੰਦੇ ਮਾਝੇ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਗਰਾਊਂਡ ਦੇ ਵਿੱਚ ਵਧਿਆ ਹੋਇਆ। ਕਹਿੰਦੇ ਪੰਜਾਬ ਦੇ ਕੱਪਾਂ ਦੀ ਗੱਲ ਹੈ, ਫਿਰ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਕੁਲਦੀਪ ਸਿੰਘ ਜੀ ਬਾਸੀ ਉਹਨਾਂ ਦੀ ਟੀਮ ਦੇ ਲਈ ਖੇਡਣ ਦੇ ਲਈ ਪੁੱਜਿਆ ਹੋਇਆ। ਮਾਣ ਕਰਦੇ ਨੇ ਕਹਿੰਦੇ ਨਿਰਮਲ ਦੀ ਖੇਡ ਦੇ ਉੱਪਰ। ਪਰ ਜਲਾਲਪੁਰੀਆ ਪਾਲਾ ਕਹਿੰਦੇ ਮਲਿਆਂ ਦਾ ਝਾਫਾ ਏ, ਉਹ ਪੁੱਠੇ ਸਿੱਧੇ ਦਾ ਮਾਰ ਚਾਰ ਦਾ ਕਟਾਪਾ ਏ, ਪਰ ਉਧਰ ਕਹਿੰਦੇ ਨਿਰਮਲ ਫਿਰ ਹੱਥਾਂ ਦੇ ਵਿੱਚੋਂ ਨਿਕਲ ਗਿਆ। ਨਿਰਮਲ ਹੱਥਾਂ ਚੋਂ ਨਿਕਲ ਗਿਆ ਮੇਰੇ ਵੀਰੋ। ਗੁਰਦਿਆਲ ਸਿੰਘ ਰਾਏ ਹੁਣਾਂ ਦੀ ਟੀਮ ਹੈ, ਮੈਕਸਵੈਲ ਗਰੁੱਪ ਦਾ ਬਹੁਤ ਵੱਡਾ ਯੋਗਦਾਨ ਹੈ। ਨਵਦੀਪ ਨਾਗਰੇ ਹੁਣਾਂ ਦਾ, ਪਵਨਦੀਪ ਢਿੱਲੋਂ ਹੁਣਾਂ ਦਾ, ਅਮਰਜੀਤ ਬੈਂਸ ਹੁਣੀ, ਸੁਲੱਖਣ ਛੇਤਰੇ ਹੁਣੀ ਹਰ ਸਾਲ ਵੱਡੀ ਟੀਮ ਬਣਾਉਂਦੇ ਆ। ਸਾਬੀ ਹੁਣੀ ਤੇ ਮੀਕਾ ਰਾਏ, ਬਬਲੀ ਰਾਏ, ਗੁਰਿੰਦਰ ਭੰਗਲ ਹੁਣੀ, ਮਲਕੀਤ ਹੁਸਨਾ ਤੇ ਨਾਲ ਮੇਰੇ ਵੀਰੋ ਜਿੰਦਰਪਾਲ ਰਾਏ। ਟੱਕਰ ਸਿਰੇ ਦੀ ਫੌਜੀ ਆਏ ਮੇਰੇ ਵੀਰੋ, ਮੌਲੀ ਦੇ ਛੋਟੇ ਦੇ ਇਲਾਕੇ ਦਾ ਖਿਡਾਰੀ ਫੌਜੀ ਸ਼ੀਹੋ ਮਾਜਰੇ ਵਾਲਾ, ਪੰਮੇ ਸੁਹਾਣੇ ਦੇ ਇਲਾਕੇ ਦਾ ਖਿਡਾਰੀ, ਗੁਰਦੀਪ ਜੀਰਕਪੁਰੀਏ ਦੇ ਇਲਾਕੇ ਦਾ ਖਿਡਾਰੀ। ਪਈ ਹੋਈ ਕਬੱਡੀ ਨਰਿੰਜਨਪੁਰੀਆ ਸੁੱਖਾ ਮਾਝੇ ਵਾਲਾ ਮੇਰੇ ਵੀਰੋ, ਇਹ ਦਾਰੇ ਦੁਲਚੀਪੁਰੀਏ ਦੇ ਇਲਾਕੇ ਦਾ ਖਿਡਾਰੀ ਹੈ, ਇਹ ਧਰਮੂ ਚੱਕੀਏ ਦਾਰੇ ਦੇ ਇਲਾਕੇ ਦਾ ਖਿਡਾਰੀ ਹੈ। ਪਰ ਨਰਿੰਜਨਪੁਰੀਆ ਸੁੱਖਾ ਇੱਕ ਲੱਖਾਂ ਜੰਗ ਜੋੜ ਚੁੱਕਿਆ ਹੈ। ਅਗਲੀ ਕਬੱਡੀ ਫੇਰ ਪਤਾਰੇ ਪਿੰਡ ਦੇ ਪਿੰਨੀ ਦੀ ਵੱਧ ਕੇ ਪੈ ਰਹੀ ਹੈ। ਚਾਰ ਨੇ ਚਾਰੋਂ ਤਿਆਰ ਨੇ ਜਾਫੀ ਮੇਰੇ ਵੀਰੋ, ਸਟਾਰ ਨੇ ਕਿਹੋ ਜਿਹਾ ਕਰਦੇ ਵਾਰ ਨੇ। ਲੈ ਵੀ ਬਗੀਚਿਆ ਕਹਿੰਦੇ ਰਾਜ ਨੂੰ ਵੀ ਆਹ ਲਾ ਦੇ ਜੱਫਾ। ਹੁਣ ਗੱਲ ਕਿਹੋ ਜੀ ਬਣਦੀ ਆ ਸਮਾਂ ਦੱਸੂ। ਜੇ ਪਿੰਨੀ ਭੱਜ ਗਿਆ ਤਾੜੀ ਤਾਂ ਵੀ ਵੱਜੂ, ਜੇ ਰੋਕਿਆ ਗਿਆ ਤਾੜੀ ਤਾਂ ਵੀ ਵੱਜੂ। ਹੁਣ ਕੰਮ ਅੜ ਗਿਆ। ਟੱਕਰ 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 ਆ ਵਿੱਚ 골ਡ ਕੋਸਟ ਤੇ ਚੱਲ ਗਿਆ ਚੱਕਰ। ਟੱਕਰ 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 ਟੱਕਰ। ਲੈ ਵੀ ਰਿੱਕੀ ਚੱਲ ਗਿਆ ਚੱਕਰ। 100 ਡਾਲਰ ਪਿੰਨੀ ਪਤਾਰੇ ਲਈ ਰਿੱਕੀ ਰਟੌਲ ਦੇ ਵੱਲੋਂ ਆ ਗਿਆ। ਭੂਰੀ ਦੀ ਕਬੱਡੀ ਹੈ, ਬੂਲੇ ਨੰਗਲ ਵਾਲੇ ਭੂਰੀ ਦੀ ਭੁੰਡੀ। ਲੈ ਵੀ ਨੌਜਵਾਨਾਂ ਆ ਜਾ, ਖੁੱਚਾਂ ਨੂੰ ਕਰਦੇ ਟਰਾਈ ਨੌਜਵਾਨਾਂ। ਲਓ ਭੁੰਡੀ ਨੇ ਕੋਸ਼ਿਸ਼ ਕੀਤੀ ਹੈ। ਦੂਜੇ ਪਾਸੇ ਕੁਲਦੀਪ ਸਿੰਘ ਬਾਸੀ ਦਾ ਜਿੰਨਾ ਜ਼ੋਰ ਲੱਗਿਆ ਓਨਾ ਹੀ ਜ਼ੋਰ ਗੁਰਦਿਆਲ ਰਾਏ ਦਾ ਲੱਗਿਆ ਹੋਇਆ। ਇੱਕ 100 ਡਾਲਰ ਆ ਗਿਆ ਭੁੰਡੀ ਦੇ ਲਈ। ਰਾਏ ਸਾਹਿਬ ਪਿੰਨੀ ਪਤਾਰੇ ਲਈ 100 ਡਾਲਰ ਆ ਗਿਆ। ਸੰਦੀਪ ਸੁਲਤਾਨ ਦੀ ਰੇਡ ਆ, ਰੁੰਮੀ ਵਾਲਾ ਮਾਨਾ ਕੈਨੇਡਾ 'ਚ ਬੈਠਾ ਤੱਕ ਰਿਹਾ। ਲੈ ਵੀ ਰੋਜੀ ਕਰਦੇ ਗੱਲ ਸੰਦੀਪ ਸੁਲਤਾਨ।
ਸੰਦੀਪ ਸੁਲਤਾਨ ਕਬੱਡੀ ਪਾ ਰਿਹਾ ਉਧਰਲੇ ਪਾਸੇ ਖੇਡ ਗਰਾਊਂਡ ਦੇ ਵਿੱਚ ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਧੁੱਪ ਹੈ ਤੇ ਦੁਨੀਆ ਕਹਿੰਦੇ ਉਧਰ ਸਵਾਦ ਲੈ ਰਹੀ ਆ। ਮੱਖਣ ਭੰਡਾਲ ਆਪਣੇ ਅੰਦਾਜ਼ ਦੇ ਵਿੱਚ ਫੈਸਲੇ ਕਰਦਾ ਹੈ। ਪੁਆਇੰਟ ਕਹਿੰਦੇ ਬੁਲਬੁਲਗੇ ਦੀ ਟੀਮ ਦਾ, ਪੁਆਇੰਟ ਤੇ ਕਹਿੰਦੇ ਰਾਏ ਭਰਾਵਾਂ ਦੀ ਟੀਮ ਦਾ ਆਇਆ। ਕੁਲਦੀਪ ਬਾਸੀ ਉਹਨਾਂ ਦੀ ਟੀਮ ਦੇ ਵੱਲੋਂ ਹਰਜਿੰਦਰ ਅਟਵਾਲ, ਲਵਜੀਤ ਸੰਘੇ ਉਹਨਾਂ ਦੀ ਟੀਮ ਦਾ ਖਿਡਾਰੀ ਲੋਪੋ ਕੇ ਪਿੰਡ ਦਾ ਮੁੰਡਾ ਕਹਿੰਦੇ ਵੱਧ ਕੇ ਕਬੱਡੀ ਪਾ ਰਿਹਾ, ਝੁਕਿਆ ਹੋਇਆ। 4 ਜਾਫੀ ਕਹਿੰਦੇ ਅਮਨ ਟਿੱਬਿਆਂ ਵਾਲਾ ਨਾਲ ਕੂਣੀ ਕਹਿੰਦੇ ਭੁੰਡੀ ਦੀ ਫੜੀ ਹੋਈ ਆ, ਪਰ ਟਿੱਬਿਆਂ ਵਾਲਾ ਕਪੂਰਥਲੇ ਜ਼ਿਲ੍ਹੇ ਵਾਲਾ ਕਿ ਆਇਆ ਪ੍ਰੀਤਾ ਗਿਆ ਪ੍ਰੀਤਾ ਲਾਈ ਕਦੇ ਟੋਨਾ। ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ, ਇਹ ਗੱਲ ਹੈ ਕਹਿੰਦੇ ਆਪੋ ਆਪਣੇ ਜ਼ਿਲ੍ਹਿਆਂ ਦੀ। ਪਰ ਪਹਿਲਾ ਸੈਮੀਫਾਈਨਲ ਦਾ ਮੈਚ ਉਧਰਲੇ ਪਾਸੇ ਸੰਦੀਪ ਸੁਲਤਾਨ ਫੇਰ ਆ ਗਿਆ ਕਹਿੰਦੇ ਕਬੱਡੀ ਪਾਉਣ ਦੇ ਲਈ। ਨੰਗਲੰਬੀਆਂ ਵਾਲੇ ਦੇ ਨਾਲ ਜਾਰੀ ਸੀ। ਸੁਲਤਾਨ ਕਹਿੰਦਾ ਯਾਰੀ ਹੈ ਭਾਵੇਂ ਦੁਨੀਆ ਤੋਂ ਚਲਾ ਗਿਆ ਪਰ ਦਿਲਾਂ ਦੇ ਵਿੱਚ ਵਸਦਾ। ਫੋਟੋ ਵੀ ਖਣਵਾਈ ਹੈ ਉਧਰ ਕਹਿੰਦੇ ਫਿਰ ਕਾਜੂ ਤੇ ਨਾਲ ਸੁਲਤਾਨ, ਪਰ ਸੁਲਤਾਨ ਤੇ ਲਾ ਕੇ ਮਾਰਦਾ। ਨਰਿੰਜਨਪੁਰੀਆ ਸੁੱਖਾ ਆ ਗਿਆ ਕਿ ਪੱਟਾਂ ਦੇ ਨਾਲ ਪੱਟ ਨੇ ਖੈਂਦੇ ਡੌਲਿਆਂ ਨੂੰ ਯਾਰ ਹੱਥ ਨਾ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ ਲੋਕੀ ਉਂਗਲਾਂ ਕਰ ਪੁੱਛਦੇ ਆ ਜਦ ਗੱਜ ਓ ਵਾਹ ਓਏ ਪਾਲਾ ਪਾਲਾ ਹੋ ਗਈ ਹੈ। ਗੋਲਡ ਕੋਸਟ ਦੇ ਵਿੱਚ ਕਹਿੰਦੇ ਰਾਏ ਭਰਾਵਾਂ ਨੇ ਪਾਲਾ ਕਰਾਤੀ ਹੈ। ਜਲਾਲਪੁਰ ਦਾ ਪਾਲਾ ਲਾ ਕੇ ਤਕੜਾ ਜੱਫਾ ਇੱਕ ਵੱਡੇ ਅੰਕ ਦਾ ਵਾਅਦਾ ਕਰ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਕੌਣ ਆਵੇਗਾ ਇਹ ਤੇ ਕਹਿੰਦੇ ਸਮੇਂ ਦੀ ਗੱਲ ਹੈ। ਉਧਰ ਪਤਾਰੇ ਵਾਲਾ ਪਿੰਨੀ ਅਗਲੀ ਕਬੱਡੀ ਪਾਉਣ ਦੇ ਲਈ ਆ ਗਿਆ। ਪਤਾਰੇ ਵਾਲਾ ਪਿੰਨੀ ਅਗਲੀ ਰੇਡ ਪਾਉਣ ਲਈ ਤਿਆਰ ਹੈ। ਤਰਮਨ ਦਿਓਲ ਦੇ ਵੱਲੋਂ, ਦਿਓਲ ਭਰਾਵਾਂ ਵੱਲੋਂ ਪਾਲੇ ਤੇ 3 ਜੱਫਿਆਂ ਤੇ 200, ਸੰਦੀਪ ਸੁਲਤਾਨ ਦੀਆਂ 3 ਰੇਡਾਂ ਤੇ 201 ਪੈ ਗਈ ਹੈ। ਆਓ ਟੱਕਰ ਹੋ ਗਈ ਫੇਰ ਪਿੰਨੀ ਪਤਾਰੇ ਦਾ ਤੇ ਫੌਜੀ ਤੇ ਪਿੰਨੀ। ਹੁਣ ਚਰਚਾ ਹੋ ਕਿੰਨੀ, ਫੌਜੀ ਤੇ ਪਿੰਨੀ ਚਰਚਾ ਬਈ ਜਿਨ੍ਹਾਂ ਨੂੰ ਪਿੰਨੀ ਦੀ ਖੇਡ ਵਧੀਆ ਲੱਗੀ ਤਾੜੀ ਬਾਰੇ ਮੇਰੇ ਵੀਰੋ ਕਹਿਣਾ ਪੈਂਦਾ ਹੀ ਨਹੀਂ, ਪਰ ਆਪ ਹੀ ਵੱਜ ਜਾਂਦੀ ਹੈ। ਪਰ ਪਿੰਨੀ ਲਈ ਸਪੈਸ਼ਲ ਮਰਵਾਈ ਆਪਾਂ ਵੀ, ਪਿੰਨੀ ਨੇ ਸਿਰਾ ਕੀਤਾ। ਭੂਰੀ ਬੂਲੇ ਨੰਗਲ ਵਾਲਾ ਰੇਡ ਤੇ 4 ਜਾਫੀ ਤਿਆਰ ਨੇ ਮੇਰੇ ਵੀਰੋ। 4 ਦੇ ਵਿੱਚੋਂ ਵਾਹਿਗੁਰੂ ਸੀਚੇ ਵਾਲੀਆ ਖੁੱਚ ਫੜ ਗਿਆ, ਵੱਜਦਾ ਹੋਇਆ ਪੰਪ ਨਜ਼ਾਰਾ ਖੇਡ ਕਬੱਡੀ ਦਾ। ਆਓ ਕੱਢ ਕੇ ਖੁੱਚ ਲਾ ਕੇ ਜੱਫਾ ਪੁਆਇੰਟ ਦਾ ਵਾਧਾ ਰਾਏ ਭਰਾਵਾਂ ਦੀ ਟੀਮ ਲਈ ਕਰ ਦਿੱਤਾ। ਗੁਰਦਿਆਲ ਸਿੰਘ ਰਾਏ ਵੱਲੋਂ, ਜੋਤੀ ਰਾਏ ਵੱਲੋਂ $100 ਆ ਗਿਆ ਵਾਹਿਗੁਰੂ ਸੀਚੇ ਵਾਲੀਏ ਲਈ। ਜੋਤੀ ਵੀ ਕੁੜਤਾ ਪਜਾਮਾ ਪਾਈ ਫਿਰਦਾ ਕਿ ਸਾਨੂੰ ਕਾਲਜ ਨੇ ਸਾਫ਼ ਮਨਾ ਕਰਤਾ, ਉਹ ਤੁਹਾਨੂੰ ਕੁੜਤੇ ਪਜਾਮੇ ਪਾਉਣੇ ਬੈਨ ਨੇ। ਲੈ ਵੀ ਜੋਤੀ ਨੌਜਵਾਨਾਂ ਮੁਬਾਰਕਬਾਦ ਆ, ਟੀਮ ਸੈਮੀ 'ਚ ਪਹੁੰਚੀ ਹੈ। ਜ਼ੋਰ ਲੱਗਿਆ ਪਿਆ ਮੈਲਬੌਰਨ ਅਕੈਡਮੀ ਵਾਲਿਆਂ ਦਾ ਵੀ ਫਾਈਨਲ 'ਚ ਜਾਣਾ ਹੈ ਤੇ ਦੁੱਗਣਾ ਜ਼ੋਰ ਬਲਗੁਲਗੇ ਵਾਲਿਆਂ ਦਾ ਲੱਗਿਆ ਵਾ ਵੀ ਲਗਾਤਾਰ ਦੂਜੇ ਸਾਲ ਜਿੱਤਣੀਆਂ। ਸੰਦੀਪ ਸੁਲਤਾਨ ਦੀ ਰੇਡ ਬਾਪ ਬਹੁਤ ਤਕੜਾ ਖੇਡਿਆ। ਆਓ ਆਉਂਦਾ ਹਵਾਵਾਂ ਨੂੰ ਵੱਢਦਾ, ਉਹ ਆਉਂਦਾ ਹਵਾਵਾਂ ਨੂੰ ਚੀਰਦਾ। 2 ਵਾਰੀ ਪਿੱਛੇ ਦੇਖਿਆ ਵੀ ਕਿਤੇ ਆ ਤੇ ਨਹੀਂ ਰਿਹਾ। ਲੈ ਵੀ ਸੰਦੀਪ ਸੁਲਤਾਨ ਸਿਰਾਂ ਤੋਂ ਨੌਜਵਾਨਾਂ ਸਿਰਾਂ ਕਬੱਡੀ ਦਾ। ਲਓ ਅਗਲੀ ਕਬੱਡੀ ਨਿਰਮਲ ਲੋਪੋ ਕੇ ਪਿੰਡ ਦਾ 15-20 ਕਦਮ ਅੱਗੇ ਵਧਿਆ, ਵੱਧ ਕੇ 2 ਪੋਲੀਆਂ ਜੀਆਂ ਥਾਪੀਆਂ ਮਾਰੀਆਂ ਤੇ ਫਿਰ ਭੁੰਡੀ ਨੇ ਨਿਗਾਹ ਕਹਿੰਦੇ ਸਿੱਧੀ ਖੁੱਚਾਂ ਵੱਲ ਮਾਰੀ ਹੈ। 2 ਨੰਬਰ ਤੇ ਤੀਰਥ ਹੇਰਾ ਪਿੰਡ ਦਾ, 2 ਨੰਬਰ ਤੇ ਜਲਾਲਪੁਰੀਆ ਪਾਲਾ। ਲਓ ਮਾਰ ਕੇ ਧੱਫਾ ਜਲਾਲਪੁਰੀਆ ਪਾਲਾ ਖੁੱਚਾਂ ਨੂੰ ਆ ਗਿਆ। ਖੁੱਚਾਂ ਤੋਂ ਗਿੱਟੇ ਤੇ ਗਿੱਟੇ ਤੋਂ ਮੇਰੇ ਵੀਰੋ ਲਾ ਕੇ ਤਗੜਾ ਜੱਫਾ ਬੱਲੇ ਕਰਵਾ ਗਿਆ ਤੇ ਲੋਕਾਂ ਤੋਂ ਤਾੜੀਆਂ ਮਰਵਾ ਗਿਆ। ਰੋਜੀ ਅਗਲੀ ਰੇਡ ਤੇ ਦੇਖ ਸੰਦੀਪ ਸੁਲਤਾਨ ਫੇਰ ਆ ਗਿਆ। ਮੈਕਸਵੈਲ ਗਰੁੱਪ ਵੱਲੋਂ $500 ਆ ਗਿਆ ਪਾਲੇ ਜਲਾਲਪੁਰੀਏ ਦੇ ਲਈ। ਸੰਦੀਪ ਸੁਲਤਾਨ ਦੀ ਰੇਡ ਹੈ ਕਿ ਪੱਟਾਂ ਦੇ ਨਾਲ ਪੱਟ ਨੇ ਖੇਂਦੇ, ਡੌਲਿਆਂ ਨੂੰ ਯਾਰੋ ਹੱਥ ਪੈਂਦੇ। ਉਧਰ ਸੰਦੀਪ ਸੁਲਤਾਨ ਕਬੱਡੀ ਪਾ ਰਿਹਾ। $50 ਜਲਾਲਪੁਰੀਏ ਸੱਤੇ ਦੇ ਵੱਲੋਂ ਜਲਾਲਪੁਰ ਦੇ ਪਾਲੇ ਦੇ ਲਈ ਆਏ ਨੇ। ਲਓ 4 ਨੇ ਤਿਆਰ ਨੇ, ਕਿਹੋ ਜਿਹਾ ਕਰਦੇ ਵਾਰ ਨੇ, ਸਮੇਂ ਦੇ ਇੰਤਜ਼ਾਰ ਨੇ। ਨੌਜਵਾਨ ਕਹਿੰਦੇ ਕਾਜੂ ਉਧਰਲੇ ਪਾਸੇ ਗੁੱਟ ਫੜਿਆ ਗਿਆ, ਕੈਂਚੀ ਮਾਰੀ ਹੈ ਪਰ ਕੈਂਚੀਆਂ ਨੂੰ ਪਾੜਦਾ ਹੋਇਆ ਨੌਜਵਾਨ ਸੁਲਤਾਨ ਉਧਰ ਇੱਕ ਤਕੜੇ ਪੁਆਇੰਟ ਦਾ ਵਾਅਦਾ ਕਰ ਗਿਆ। ਨੌਜਵਾਨ ਕਹਿੰਦੇ ਸਿੱਖ ਸਰਦਾਰ ਸੁੱਖਾ ਨਰਿੰਜਨਪੁਰੀਆ ਕਬੱਡੀ ਪਾ ਰਿਹਾ। ਵੱਧ ਕੇ ਕਬੱਡੀਆਂ ਪੈ ਰਹੀਆਂ ਨੇ। 골ਡ ਕੋਸਟ ਦੇ ਵਿੱਚ ਸੈਮੀ ਫਾਈਨਲ ਦਾ ਮੈਚ ਖੇਡਿਆ ਜਾ ਰਿਹਾ। ਲਓ ਟਿੱਬਿਆਂ ਵਾਲੇ ਦਾ ਆਹ ਸਟਾਈਲ ਗੱਗੀ ਬੜਾ ਮਸ਼ਹੂਰ ਹੈ। ਜਦੋਂ ਪੈ ਜਾਂਦਾ ਨਾ ਫਿਰ 80-90% ਚਾਂਸ ਹੁੰਦੇ ਕਿ ਟਿੱਬਿਆਂ ਵਾਲਾ ਸਫਲ ਹੋਵੇਗਾ। ਜੋਤੀ ਰਾਏ ਉਹਨਾਂ ਦੀ ਟੀਮ ਦੇ ਵੱਲੋਂ ਉਹ ਤਗੜਾ ਜਫਾ ਲਾ ਗਿਆ। ਅਮਨ ਟਿੱਬਿਆਂ ਵਾਲਾ $100 ਰਾਏ ਬ੍ਰਦਰ ਦੇ ਵੱਲੋਂ ਕਹਿੰਦੇ ਅਮਨ ਟਿੱਬਿਆਂ ਵਾਲੇ ਦੇ ਲਈ ਆਏ ਨੇ। $100 ਦੇ ਵੱਡੇ ਮਾਨ ਸਨਮਾਨ ਤੇ ਰਿੱਕੀ ਰਿਟੌਲ ਹੋਣਾ ਦੇ ਵੱਲੋਂ $100 ਅਮਨ ਟਿੱਬੇ ਦੇ ਲਈ। ਲਓ ਪਤਾਰੇ ਵਾਲਾ ਪਿੰਨੀ ਕਹਿੰਦੇ ਜਲੰਧਰ ਜ਼ਿਲ੍ਹੇ ਵਾਲਾ ਕਿ ਨਵਾਂ ਸ਼ਹਿਰ ਫਗਵਾੜਾ ਬੰਗਾ ਧਰਤ ਨਕੋਦਰ ਦੀ ਕਰ ਪੰਜਾਬ ਨੂੰ ਚੇਤੇ ਜਿੱਦ ਮੇਰੀ ਅਜੇ ਵੀ ਉਧਰ ਦੀ। ਉਹ ਜਾਦਾ ਪੱਲੇ ਬੰਨ ਲਿਆਇਆ ਧੁਰ ਅੰਦਰ ਤੋਂ। ਅੱਜ ਸੱਜਣਾ ਦੀ ਆਈ ਹੈ ਸਾਨੂੰ ਕਾਲ ਜਲੰਧਰ ਤੋਂ।
ਅੱਜ ਬੜਿਆਂ ਨੂੰ ਕਾਲਾਂ ਆਉਣੀਆਂ ਵੀ ਕਿਹੋ ਜਿਹਾ ਮਾਹੌਲ ਆ 35ਵੀਆਂ ਖੇਡਾਂ ਤੇ। ਦੇਖ ਪਿੰਨੀ ਜਾਂਦਾ ਮੇਰੇ ਵੀਰੋ, ਜਿਹੜਾ ਟੈਟੂ ਜਲਾਲਪੁਰੀਏ ਪਾਲੇ ਦੇ, ਉਹੀ ਟੈਟੂ ਪਿੰਨੀ ਪਤਾਰੇ ਵਾਲੇ ਦੇ, ਉਹੀ ਟੈਟੂ ਮੱਲੇ ਵਾਲੇ ਗੱਗੀ ਦੇ ਆ ਮੇਰੇ ਵੀਰੋ, ਉਹੀ ਲੋਪੋਕਿਆਂ ਵਾਲੇ ਨਰਮਲ ਦੇ। ਦੋ ਕਬੱਡੀਆਂ ਜੀ, ਦੁਬਾਰਾ ਪਵਾ ਦਿਓ ਜੀ ਰੇਡ, ਕੋਈ ਨਾ ਐਦਾਂ ਕਨਫਿਊਜ਼ ਹੋ ਜਾਂਦਾ ਕੰਮ। 2-2 ਆ ਬਾਈ ਜਤਿੰਦਰ, ਠੀਕ ਹੈ। ਦੋ ਕਬੱਡੀਆਂ ਮੱਲੀ ਸਾਹਿਬ ਗਾਲਵ ਦਾ ਮੰਦਰ ਗਰਾਊਂਡ 'ਚ ਹੈ, ਤੇ ਨਾਲ ਕਹਿੰਦੇ ਮੀਰੀ ਪੀਰੀ ਦੀ ਟੀਮ ਤੇ ਸਿੰਘ ਸਭਾ ਦੀ ਜੋਤੀ ਉਧਰ ਤੈਨੂੰ ਬੁਲਾ ਰਹੇ ਆ ਵੀਰੇ। ਲਓ $50 ਲੈ ਵੀ ਜੋਤੀ ਪੁੱਛ ਕੇ ਕੀ ਕਹਿੰਦੇ। ਲਓ ਭੂਰੀ ਦੀ ਰੇਡ ਮੇਰੇ ਵੀਰੋ, ਭੂਰੀ ਦੀ ਰੇਡ ਜਲਾਲਪੁਰੀਏ ਪਾਲੇ ਦੇ ਤਿੰਨਾਂ ਜੱਫਿਆਂ ਤੇ ਤਰਮਨ ਗਿੱਲ ਦਿਓਲ ਭਰਾਵਾਂ ਵੱਲੋਂ ਲੱਗਿਆ ਹੋਇਆ। ਸੰਦੀਪ ਸੁਲਤਾਨ ਦੀਆਂ ਤਿੰਨਾਂ ਰੇਡਾਂ ਤੇ $200 ਪਹੁੰਚ ਗਿਆ। ਟਿੱਬਿਆਂ ਵਾਲੇ ਅਮਨ ਨੇ ਕੋਸ਼ਿਸ਼ ਕੀਤੀ ਹੈ, ਪਰ ਪੁਆਇੰਟ ਜਿਹੜਾ ਧਾਵੀ ਦਾ। ਅਗਲੇ ਹਾਫ ਦੇ ਜਿਹੜੇ ਬੁਲਾਰੇ ਨੇ ਰਣਜੀਤ ਸਿੰਘ ਜੀ ਖੇੜਾ ਸਾਹਿਬ, ਉਹ ਜ਼ਰੂਰ ਦੱਸ ਦਿਓ, ਆਪਾਂ ਉਹਨਾਂ ਨੂੰ ਵੀ ਸੱਦਾ ਦੇ ਦਈਏ। ਲਓ ਅਗਲੇ ਹਾਫ ਦੀ ਗੱਲ ਮੇਰੇ ਵੀਰੋ ਅਗਲੇ ਬੁਲਾਰੇ ਕਰਨਗੇ। ਸੰਦੀਪ ਸੁਲਤਾਨ ਛੋਟਾ ਗੱਲ ਕਰਦਾ ਸੀ ਵੀ ਮੁੰਡੇ ਦਾ ਸਰੀਰ ਐਨ ਗੱਠਿਆ ਪਿਆ, ਖੁੱਚਾਂ ਨੂੰ ਹੱਥ ਪਾਉਣਾ ਵੀ ਔਖਾ ਤੇ ਪੱਟਾਂ ਨੂੰ ਹੱਥ ਪਾਉਣਾ ਤੇ ਉਦੋਂ ਹੀ ਔਖਾ ਮੇਰੇ ਵੀਰੋ। ਪਈ ਹੋਈ ਕਬੱਡੀ ਰਣੀ ਕਿਆ ਵਾਲਿਆ, ਆਹ ਦੁਨੀਆ 'ਚ ਚਰਚਾ ਹੋ ਜਾਣੀ ਹੈ ਜੇ ਇਹਨੂੰ ਫੜ ਗਿਆ, ਜੇ ਇਹਨੂੰ ਫੜ ਗਿਆ। ਪਰ ਉਹ ਜਾਂਦਾ ਮੇਰੇ ਵੀਰੋ ਸੰਦੀਪ ਸੁਲਤਾਨ। $100 ਦੀਆਂ 3 ਕਬੱਡੀਆਂ ਸੰਦੀਪ ਸੁਲਤਾਨ ਦੀਆਂ ਅਗਲੇ ਹਾਫ 'ਚ। ਮੈਕਸਵੈਲ ਗਰੁੱਪ ਦੇ ਵੱਲੋਂ ਨਿਰਮਲ ਲੋਪੋਕਿਆਂ ਵਾਲਾ ਆ ਗਿਆ, ਅਮਰਜੀਤ ਸਿੰਘ ਬੈਂਸ ਹੋਣੀ, ਸਾਬੀ ਘਮਾਣ ਹੋਣੀ, ਮੀਕਾ ਰਾਏ, ਬਬਲੀ, ਗੁਰਿੰਦਰ ਭੰਗਲ, ਮਲਕੀਤ ਹੁਸਨਾ ਤੇ ਸਾਰੇ ਵੀਰਾਂ ਦਾ ਧੰਨਵਾਦ ਹੈ। ਉਧਰ ਕੁਲਦੀਪ ਸਿੰਘ ਬਾਸੀ ਹੋਣੀ, ਲਵਜੀਤ ਸੰਘੇ ਹੋਣੀ, ਹਰਦੇਵ ਗਿੱਲ ਹੋਣੀ। ਪਹਿਲੇ ਹਾਫ ਦੀ ਖੇਡ ਐਨ ਸਿਰੇ ਦੀ ਹੈ ਮੇਰੇ ਵੀਰੋ, ਸਵਾਦ ਆ ਰਿਹਾ ਕਬੱਡੀ ਦਾ ਕਿ ਪੈਂਦੀਆਂ ਕਬੱਡੀਆਂ ਨੇ ਚੜ ਕੇ। ਅਗਲੀਆਂ ਟੀਮਾਂ ਜੀ ਮੈਲਬੌਰਨ ਦੀ ਸਿੰਘ ਸਭਾ ਕਲੱਬ ਤੇ ਮੀਰੀ ਪੀਰੀ ਦੀ ਟੀਮ ਨੂੰ ਮੇਰੀ ਬੇਨਤੀ ਹੈ ਵੀ ਅਗਲੇ ਸੈਮੀ ਲਈ ਗਰਾਊਂਡ ਦੇ ਵਿੱਚ ਆ ਜਾਣ। ਲਓ ਪਈ ਹੋਈ ਕਬੱਡੀ ਪਤਾਰੇ ਵਾਲੇ ਪਿੰਨੀ ਦੀ ਲੈ ਵੀ ਲਾਲੀ ਦੇਖ ਸਾਹਮਣੇ ਬਗੀਚਾ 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 ਇੰਦਗੜੀਆ ਬਗੀਚਾ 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 ਤੇ ਪਿੰਨੀ, ਤਾੜੀਆਂ ਤਾੜੀਆਂ ਪੁਆਇੰਟ ਤੇ ਬਗੀਚਾ ਤੇ ਪਿੰਨੀ। ਨਜ਼ਾਰਾ ਖੇਡ ਕਬੱਡੀ ਦਾ ਮੁਕਾਬਲਾ ਮੁਕਾਬਲਾ ਮੁਕਾਬਲਾ। ਆਓ ਕਿੱਥੋਂ ਨਿਕਲਿਆ, ਆ ਤੇ ਰੋਜੀ ਸ਼ੇਰ ਦੇ ਮੂੰਹ ਚੋਂ ਸ਼ਿਕਾਰ ਕੱਢ ਕੇ ਲਿਜਾਣ ਵਾਲੀ ਗੱਲ ਹੋ ਗਈ ਹੈ। ਆ ਤੇ ਸ਼ੇਰ ਦੇ ਮੂੰਹ ਚੋਂ, ਹਾਂਜੀ ਠੀਕ ਹੈ ਜੀ। $100 ਰਿੱਕੀ ਰਟੌਲ ਦੇ ਵੱਲੋਂ ਪਿੰਨੀ ਪਤਾਰੇ ਲਈ ਆ ਗਿਆ। $100 ਗੁਰਦਿਆਲ ਸਿੰਘ ਜੀ ਰਾਏ ਵੱਲੋਂ ਪਿੰਨੀ ਪਤਾਰੇ ਲਈ ਆ ਗਿਆ। $500 ਮੈਕਸਵੈਲ ਗਰੁੱਪ ਵੱਲੋਂ ਸੁਲਤਾਨ ਦੀਆਂ ਤਿੰਨਾਂ ਰੇਡਾਂ ਤੇ ਹੈ। ਤੇ ਅਗਲੀ ਗੱਲ ਰਣਜੀਤ ਸਿੰਘ ਜੀ ਖੇੜਾ ਸਾਹਿਬ, ਵੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਰੋਜੀ ਦੇ ਗੱਗੀ ਬਾਰੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਨੌਜਵਾਨਾਂ ਨੇ ਆਲਾ ਦਰਜੇ ਦੇ ਸ਼ਬਦ ਬੋਲਦੇ ਨੇ। ਔਰ ਜਿਹੜਾ ਅਗਲਾ ਮੈਚ ਦਾ ਹਾਫ ਹੈ ਉਹ ਸਾਡਾ ਬਸੰਤ ਵੀਰ ਬਾਜੇਖਾਨੇ ਵਾਲਾ ਔਰ ਅਮਰੀਕ ਸਿੰਘ ਜੀ ਦੋਨੋਂ ਜਣੇ ਬੋਲਣਗੇ। ਔਰ ਇਸ ਦਾ ਜਿਹੜਾ ਅਗਲਾ ਮੈਚ ਹੋਣ ਜਾ ਰਿਹਾ ਹੈ ਮੀਰੀ ਪੀਰੀ ਸਪੋਰਟਸ ਕਲੱਬ ਵਰਸਸ ਸਿੰਘ ਸਭਾ ਸਪੋਰਟਸ ਕਲੱਬ ਦੀਆਂ ਟੀਮਾਂ ਨੂੰ ਗੁਜ਼ਾਰਿਸ਼ ਹੈ ਕਿ ਗਰਾਊਂਡ ਵਿੱਚ ਆ ਜਾਣ। ਜਦੋਂ ਇਹ ਦੋਨੋਂ ਸੈਮੀਫਾਈਨਲ ਖਤਮ ਹੁੰਦੇ ਨੇ, ਇਸੇ ਗਰਾਊਂਡ ਵਿੱਚ 3 ਹੋਰ ਐਕਟੀਵਿਟੀਜ਼ ਹੋਣੀਆਂ ਨੇ, ਜਿਨ੍ਹਾਂ ਵਿੱਚ ਸੌਕਰ ਦਾ ਫਾਈਨਲ ਮੈਚ ਹੋਣਾ ਹੈ ਤੇ ਨਾਲ ਦੀ ਨਾਲ ਮਿਊਜ਼ੀਕਲ ਚੇਅਰ ਰੇਸ ਲੇਡੀਜ਼ ਦੀ ਹੋਣੀ ਹੈ ਤੇ ਇੱਕ ਆਪਾਂ ਸ਼ੋਅ ਮੈਚ ਹੈ ਜੋ ਕਬੱਡੀ ਦਾ ਛੋਟੇ ਬੱਚਿਆਂ ਦਾ ਕੋਸ਼ਿਸ਼ ਕਰ ਰਹੇ ਆ ਪ੍ਰਬੰਧਕ, ਉਹ ਵੀ ਹੋਣਾ ਹੈ। ਸੋ ਦਰਸ਼ਕਾਂ ਨੂੰ ਗੁਜ਼ਾਰਿਸ਼ ਹੈ ਕਿ ਫਾਈਨਲ ਮੈਚ ਤੋਂ ਪਹਿਲਾਂ ਇਹ ਜਿਹੜੀਆਂ ਗਤੀਵਿਧੀਆਂ ਨੇ ਇਸੇ ਗਰਾਊਂਡ ਵਿੱਚ ਹੋਣੀਆਂ ਨੇ। ਇਸ ਤੋਂ ਇਲਾਵਾ 4700 ਬਾਕੀ ਜਿਹੜਾ ਪਲੇਅਰ ਹੈ 4 ਚਫੇਰੇ ਤੁਹਾਡੇ ਖੇਡ ਰਿਹਾ, ਉਹਨਾਂ ਦੇ ਵਿੱਚੋਂ ਖੁਸ਼ੀ ਦੀ ਗੱਲ ਹੈ ਦੇਸ਼ਾਂ ਤੋਂ ਵਿਦੇਸ਼ਾਂ ਤੋਂ ਆਏ ਹੋਏ ਸਾਡੇ ਦਰਸ਼ਕ ਵੀਰੋ, ਪ੍ਰਬੰਧਕ ਵੀਰੋ, ਦੇਖਣ ਆਏ ਲੋਗੋ, 1600 ਬੱਚਾ ਇਹਨਾਂ ਸਿੱਖ ਖੇਡਾਂ ਵਿੱਚ ਭਾਗ ਲੈ ਰਿਹਾ ਹੈ। 1600 ਬੱਚੇ ਵਿੱਚੋਂ ਇਸ ਵਾਰ 63% ਜਿਹੜੀ ਸਾਡੀ ਇਨਕਰੀਜ਼ ਹੋਈ ਹੈ ਪਿਛਲੀਆਂ ਸਿੱਖ ਖੇਡਾਂ ਨਾਲੋਂ, ਕਿਉਂਕਿ ਜਿਹੜੀਆਂ ਪਿਛਲੀਆਂ ਸਿੱਖ ਖੇਡਾਂ ਸਨ ਉਸ ਨਾਲੋਂ ਇਸ ਵਾਰ ਟੀਮਾਂ ਦੀ ਗਿਣਤੀ ਬਹੁਤ ਜ਼ਿਆਦਾ ਵਧੀ ਹੈ। 310 ਟੀਮਾਂ ਕੁੱਲ ਸਾਡੇ ਪਾਸ ਆਈਆਂ ਨੇ ਇਸ ਸਿੱਖ ਖੇਡਾਂ ਵਿੱਚ ਖੇਡਣ ਵਾਸਤੇ, ਜਿਨ੍ਹਾਂ ਦੇ ਵਿੱਚੋਂ ਕਿ 27% ਇਨਕਰੀਜ਼ ਜਿਹੜੀ ਹੈ ਉਹ ਕੱਲੀ ਬੱਚਿਆਂ ਦੀ ਹੋਈ ਹੈ। ਕਈ ਵਾਰ ਲੋਕ ਕਹਿ ਦਿੰਦੇ ਨੇ ਸਿੱਖ ਖੇਡਾਂ ਵਿੱਚ ਬੱਚਿਆਂ ਦੀ ਸ਼ਮੂਲੀਅਤ ਕਿਉਂ ਘੱਟ ਹੈ, ਪਰ ਘੱਟ ਨਹੀਂ ਹੈ, ਬਹੁਤ ਵੱਧ ਰਹੀ ਹੈ। ਜਿਸ ਤੁਸੀਂ ਵੱਡੇ ਜਾ ਕੇ ਦੇਖਦੇ ਹੋ ਪੈਮਾਨੇ ਤੇ। ਔਰ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਵਿੱਚ ਆਹ ਜਿਹੜੀ ਸਾਈਡ ਹੈ ਕਬੱਡੀ ਵਾਲੀ, ਇਧਰਲੇ ਪਾਸੇ ਵੀ ਇਸੇ ਤਰ੍ਹਾਂ ਬੱਚਿਆਂ ਦੀ ਸ਼ਮੂਲੀਅਤ ਵਧੇ। ਆਓ ਆਨੰਦ ਮਾਣੋ ਮੈਚ ਦਾ। ਬਾਜੇਖਾਨੇ ਵਾਲਾ ਜਿਹੜਾ ਛੋਟਾ ਵੀਰ ਔਰ ਨਾਲ ਅਮਰੀਕ। ਚੱਲਦੇ ਹੋਏ ਮੈਚ ਦੇ ਜਿਹੜੇ ਹਾਫ ਸਮੇਂ ਦੇ ਪੁਆਇੰਟ ਨੇ, ਮੈਲਬੌਰਨ ਕਬੱਡੀ ਅਕੈਡਮੀ ਦੇ ਪੁਆਇੰਟ ਨੇ 15 ਤੇ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਗੁਲਗਾ ਦੇ 25.5 ਹੈ ਨਾ ਜੀ, 25.5 ਪੁਆਇੰਟ ਆ। ਦਰਸ਼ਕ ਵੀਰੋ ਦੋਨਾਂ ਟੀਮਾਂ ਦੇ ਨਾਂ ਤੇ ਇੱਕ ਵਾਰ ਤਾੜੀ ਜ਼ੋਰਦਾਰ ਮਾਰ ਦਿਓ। ਬਹੁਤ ਬਹੁਤ ਧੰਨਵਾਦ।
ਪੰਥ ਲਈ ਕਿਵੇਂ ਮਰ ਮਿੱਟੀ ਦਾ ਇਹ ਹੱਸ ਕੇ ਗੁਰੂ ਗੋਬਿੰਦ ਸਿੰਘ ਦੇ ਬਰਖ ਫੁਰਦਾਰਾਂ ਤੋਂ ਪੁੱਛ ਕਿਵੇਂ ਜ਼ਿੰਦਗੀ ਲਈ ਦੀ ਸਿਰ ਦੇ ਕੇ ਅੰਮ੍ਰਿਤ ਦੇ ਪੰਜੇ ਤਲਬਗਾਰਾਂ ਤੋਂ ਪੁੱਛ ਇਸ ਅੰਮ੍ਰਿਤ ਵਿੱਚ ਕਿੰਨੀਆਂ ਖੂਬੀਆਂ ਨੇ ਕਿਸੇ ਲਿਸ਼ਕਦਿਆਂ ਖੰਡੇ ਦੀਆਂ ਧਾਰਾਂ ਤੋਂ ਪੁੱਛ 70 ਯਾਰ ਦਾ ਲੱਗਦਾ ਏ ਕਿਵੇਂ ਚੰਗਾ ਮਾਛੀ ਵਾੜੇ ਦੇ ਤਿੱਖੇ ਕੰਡਿਆਰਾਂ ਤੋਂ ਪੁੱਛ ਕਿਵੇਂ ਅਣਖ ਦੀ ਜ਼ਿੰਦਗੀ ਜੀਵੀ ਦੀ ਏ ਇਹ ਬਾਜਾਂ ਵਾਲੀਆਂ ਸੱਚੀਆਂ ਸਰਕਾਰਾਂ ਤੋਂ ਪੁੱਛ ਬਾਜਾਂ ਵਾਲੀ ਸੱਚੀ ਸਰਕਾਰ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਸਾਰੀ ਸੰਗਤ ਗੱਜ ਕੇ ਬੋਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। 35ਵੀਆਂ ਸਿੱਖ ਖੇਡਾਂ ਅੱਜ ਤੀਸਰੇ ਦਿਨ ਦੇ ਵਿੱਚ ਪ੍ਰਵੇਸ਼ ਕਰ ਗਈਆਂ। ਪਹਿਲਾ ਸੈਮੀਫਾਈਨਲ ਮੈਚ ਇਹ ਦੋ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਕਬੱਡੀ ਅਕੈਡਮੀ ਮੈਲਬੌਰਨ ਇੱਕ ਪਾਸੇ ਟੀਮ ਹੈ ਤੇ ਦੂਸਰੇ ਪਾਸੇ ਟੀਮ ਜੋ ਹੈ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਬੂਲਗੜ੍ਹ। ਸ਼ਹੀਦ ਬਾਬਾ ਦੀਪ ਸਿੰਘ ਨੇ ਇਤਿਹਾਸ ਜੋ ਪੜ੍ਹਦੇ ਹੈ ਤੇ 80 ਸਾਲ ਦੀ ਉਮਰ ਵਿੱਚ ਮੇਰੇ ਵੀਰੋ 18 ਸ਼ੇਰ ਦਾ ਠੰਡਾ ਖੜਕਾਇਆ। ਉਹ ਮਹਾਨ ਸ਼ਹੀਦਾਂ ਦੇ ਨਾਮ ਦੇ ਉੱਪਰ ਖੇਡ ਕਲੱਬ ਬਣੀ ਹੈ। ਕੈਨਬਰੇ ਤੋਂ ਸੰਗਤ ਆਈ ਹੈ। ਕੈਨਬਰੇ ਦੇ ਵਿੱਚ ਗੁਰੂ ਘਰ ਬਣ ਰਿਹਾ ਹੈ ਔਰ ਸਾਡੇ ਵੀਰ ਸਤਨਾਮ ਹੋਣੀ ਹਰੀ ਢਿੱਲੋਂ ਹੋਣੀ ਜਿੰਨੇ ਵੀ ਵੀਰ ਆਏ ਹੈ ਇਹ ਦਰਸ਼ਕਾਂ ਦੀ ਕਚਹਿਰੀ 'ਚ ਗੇੜਾ ਲਾਉਣਗੇ ਤੇ ਗੁਰੂ ਘਰ ਦੀ ਇਮਾਰਤ ਦੇ ਵਾਸਤੇ ਤੁਸੀਂ ਜੋ ਡੋਨੇਸ਼ਨ ਜੋ ਦਸਵੰਧ ਦੇਣਾ ਦੇ ਸਕਦੇ ਹੋ। ਆਓ ਸਾਹਮਣੇ ਦੂਸਰੀ ਹਾਫ ਦੀ ਕਬੱਡੀ ਦੇ ਨਾਲ ਜੁੜਦਿਆਂ ਨੂੰ ਸੁਲਤਾਨ ਕਹਿੰਦੇ ਆ, ਉਹਨੂੰ ਰਜੀਵ ਪੰਡਤ ਕਹਿੰਦੇ ਆ। ਆ ਮੁੰਡਾ ਜ਼ਿਲ੍ਹੇ ਪਟਿਆਲੇ ਦਾ ਸੁਲਤਾਨ ਇੱਕ ਤਗੜਾ ਨੰਬਰ ਜੋੜਨ ਵਿੱਚ ਕਾਮਯਾਬ ਹੋ ਚੁੱਕਿਆ ਹੈ। ਭੂਰੀ ਦਾ ਬੂਲਾ ਨੰਗਲ ਪਿੰਡ ਹੈ। ਟੰਗਿਆ ਕਛਾਤਾਂ ਮੋਟਿਆ ਪੱਟਾਂ ਦੇ ਦਰਸ਼ਨ ਕਰਵਾ ਦਿੱਤੇ ਹੈ। ਆਓ ਭੁੰਡੀ ਮਾਲਪੁਰ ਅੜਕਾਂ ਦੀ ਧਰਤੀ ਨਵਾਂ ਸ਼ਹਿਰ ਮੇਰੇ ਵੀਰੋ ਸ਼ਹੀਦ ਭਗਤ ਸਿੰਘ ਦੇ ਨਾਮ ਦੇ ਉੱਪਰ ਉਹ ਜ਼ਿਲ੍ਹਾ ਬਣ ਗਿਆ ਹੈ। ਸਾਥੋਂ ਪਹਿਲਾਂ ਗੱਗੀ ਮਾਨ ਤੇ ਰੋਜੀ ਖਹਿਰੇ ਨੇ ਬੜੇ ਸੋਹਣੇ ਬੋਲ ਬੋਲੇ ਹੈ। ਮੇਰਾ ਸਾਥ ਦੇਣ ਲਈ ਅਮਰੀਕਾ ਆ ਗਿਆ ਹੈ। ਰੁਪਿੰਦਰ ਜਲਾਲ ਸਾਡੀ ਜ਼ਿੰਦਗੀ ਦਾ ਮਿੱਤਰ ਹੈ, ਉਹ ਵੀ ਪੁੱਜ ਚੁੱਕਿਆ ਨਾਲ ਸੰਧੂ ਭਰਾ। ਮੈਕਸਮਲ ਗਰੁੱਪ ਵੱਲੋਂ $500 ਤੀਜੀ ਰੇਡ ਸਫਲ। $500 ਜੋ ਹੈ ਇਹਨਾਂ ਵੀਰਾਂ ਵੱਲੋਂ ਸੁਲਤਾਨ ਦੇ ਲਈ ਪੁੱਜਦਾ ਕੀਤਾ ਜਾ ਰਿਹਾ ਹੈ। ਇਧਰ ਨਿਰਮਲ ਲੋਪੋ ਕੇ ਵਾਲਾ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ ਤੇ ਬੋਲ ਮਰੀਕ ਦੇ। ਵਾਹਿਗੁਰੂ ਜੀ ਲਓ ਸਾਹਮਣੇ ਦੇਖਾਂਗੇ ਇਸ ਵੇਲੇ ਨਿਰਮਲ ਲੋਪੋ ਕੇ ਪਿੰਡ ਵਾਲਾ ਨੌਜਵਾਨ ਕਬੱਡੀ ਪਾ ਕੇ ਵਾਪਸ ਆਵੇਗਾ ਜਾਂ ਨਹੀਂ ਇਹ ਤੇ ਸਮਾਂ ਦੱਸੇਗਾ। ਪਰ ਕਹਿੰਦੇ ਸੀਚੇਵਾਲ ਦੀ ਧਰਤੀ ਆ ਵਾਹਿਗੁਰੂ ਅੱਜ ਦੇ ਟਾਈਮ ਦਾ ਕਹਿੰਦੇ ਚੋਟੀ ਦਾ ਜਾਫੀ ਮੇਰੇ ਮਿੱਤਰੋ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਬੁਲਬੁਲਗਾ ਇੱਕ ਬਹੁਤ ਵੱਡੀ ਖੇਡ ਕਲੱਬ ਹੈ। ਰਾਏ ਭਰਾਵਾਂ ਨੇ ਕਹਿੰਦੇ ਦੁਨੀਆ ਨੂੰ ਅੱਜ ਪਾਲੇ ਦੇ ਦਰਸ਼ਨ ਕਰਵਾਏ ਆ। ਸੁਲਤਾਨ ਵਰਗੇ ਮੇਰੇ ਮਿੱਤਰੋ ਵੱਡੇ ਵੱਲ ਤੇ ਦੂਜੇ ਪਾਸੇ ਕਹਿੰਦੇ MKA ਦਾ ਨਾਂ ਜਿਹੜਾ ਬਹੁਤ ਵੱਡਾ ਉਧਰ ਅਮਰਜੀਤ ਸਿੰਘ ਜੀ ਬੈਂਸ ਸਾਹਿਬ ਪਿੰਡੀ ਪਤਾਰੇ ਦੇ ਲਈ ਜਿਹੜੇ $100 ਦੇ ਵੱਡੇ ਮਾਨ ਤੇ ਸਨਮਾਨ ਹੋਣਗੇ। ਉਧਰ ਧਰਮਨ ਸਾਡਾ ਵੱਡਾ ਵੀਰ ਕਹਿੰਦਾ ਹੈ ਵੀ ਪੰਜਾਬ ਦੇ ਜਿਹੜੇ ਵੀ ਮੇਲੇ ਤੇ ਸੁਲਤਾਨ ਤੇ ਪਾਲਾ ਕਹਿਣਗੇ ਇਹਨਾਂ ਦੋਵੇਂ ਭਰਾਵਾਂ ਨੂੰ ਕਹਿੰਦੇ ਦੁੱਗ ਦਿੱਤਾ ਜਾਵੇਗਾ। ਆਓ ਦੁੱਗ ਦਿੱਤੇ ਜਾਣਗੇ ਮੇਰੇ ਮਿੱਤਰੋ ਜਿਹੜੇ ਮੇਲਿਆਂ ਤੇ ਪਾਲਾ ਤੇ ਸੁਲਤਾਨ ਇੰਡੀਆ ਕਹਿਣਗੇ ਇੰਡੀਆ ਜਾਣਗੇ ਇੰਡੀਆ ਖੇਡਣਗੇ ਤੇ ਕਹਿੰਦੇ ਦੁੱਗ ਦਿੱਤਾ ਜਾਵੇਗਾ। ਇਹ ਧਰਮਨੋੜੀ ਸਾਡੇ ਵੀਰ ਨੇ ਧੰਨਵਾਦ ਆ ਭਰਾਵਾਂ ਦਾ। ਆਓ ਦੇਖੋ ਮੇਰੇ ਮਿੱਤਰੋ ਕਹਿੰਦਾ ਕੀ ਆਉਂਦਾ ਕਹਿੰਦਾ ਪਲਟਾ ਕੇ ਸੁੱਟਣੇ ਆਉਂਦੇ ਆ। ਉਹ ਕਹਿੰਦਾ ਪਲਟਾ ਕੇ ਸੁੱਟਣੇ ਆਉਂਦੇ ਆ। ਰੇਡ ਪੈ ਗਈ ਬਸੰਤ ਸੁਲਤਾਨ ਆ ਗਿਆ। ਲਓ ਸਾਹਮਣੇ ਸੁਲਤਾਨ ਕਬੱਡੀ ਪਾ ਰਿਹਾ ਹੈ। ਸਾਨੂੰ ਅੱਡੀਆਂ ਚੁੱਕ ਜਗ ਦੇਖਦਾ ਸਾਡੇ ਡੌਲਿਆਂ ਦੇ ਵਿੱਚ ਜਾਨ। ਆਓ ਹੱਥ ਜਿਹੜੇ ਕੰਮ ਨੂੰ ਪਾਲਿਆ ਉਹਦੇ ਬਣ ਜਾਈਏ ਸੁਲਤਾਨ। ਇਹ ਪ੍ਰੀਤਮ ਭਲਵਾਨ ਦਾ ਪੁੱਤਰ ਆ ਮੇਰੇ ਵੀਰੋ ਸ਼ਮਸ਼ਪੁਰੀ ਹੈ। ਇੱਕ ਤਗੜਾ ਨੰਬਰ ਜੋੜਨ ਵਿੱਚ ਕਾਮਯਾਬ ਹੋ ਚੁੱਕਿਆ ਹੈ। ਆਓ ਸਾਹਮਣੇ ਕਬੱਡੀ ਕਹਿੰਦੇ ਭੂਰੀ ਬੂਲੇ ਨੰਗਲ ਵਾਲਾ ਪਾਉਣ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। $100 ਸਰਦਾਰ ਮਲਕੀਤ ਸਿੰਘ ਜੀ ਪਾਲੇ ਜਲਾਲਪੁਰੀਏ ਲਈ ਪੁੱਜਦਾ ਕਰ ਰਿਹਾ ਹੈ। ਮਲਕੀਤ ਸਿੰਘ ਜੀ ਹੁਸਨਾ ਪਾਲੇ ਜਲਾਲਪੁਰੀਏ ਲਈ ਇੱਕ $100 ਮੇਰੇ ਵੀਰੋ ਪੁੱਜਦਾ ਕਰ ਰਿਹਾ ਹੈ। ਪਿੰਨੀ ਪਤਾਰੇ ਵਾਲਾ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ ਕਿ ਮੁੰਡਾ ਕੌਡੀ ਵਾਲੀ ਬਾਡੀ ਬਣਾਉਣ ਨੂੰ ਫਿਰੇ ਵਿੱਚ 골ਡ ਕੋਸਟ ਦੇ ਰੇਡਾ ਪਾਉਣ ਨੂੰ ਫਿਰੇ। ਆਹ ਮੁੰਡਾ ਕੌਡੀ ਵਾਲੀ ਬਾਡੀ ਬਣਾਉਣ ਨੂੰ ਫਿਰੇ। ਇਹ ਪਿੰਨੀ ਪਤਾਰੇ ਵਾਲਾ ਮੇਰੇ ਵੀਰੋ ਜ਼ਿਲ੍ਹੇ ਜਲੰਧਰ ਵਾਲਾ ਇੱਕ ਤਗੜਾ ਨੰਬਰ ਜੋੜਨ ਵਿੱਚ ਕਾਮਯਾਬ ਹੋ ਚੁੱਕਿਆ ਹੈ। ਆਓ ਸਾਹਮਣੇ ਮੱਝ ਦਾ ਮਜਾਲ ਕਿ ਅੰਮ੍ਰਿਤਸਰ ਵੱਲ ਜਾਂਦੇ ਰਹੀਓ ਜਾਣਾ ਗੁਰਦੁਆਰੇ ਜੀ ਹਰ ਮੰਦਰ ਦੇ ਦਰਸ਼ਨ ਕਰਕੇ
ਟੁੱਟ ਜਾਂਦੇ ਦੁੱਖ ਸਾਰੇ ਜੀ। ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨ ਮੁਬਾਰਕ ਨਗਰੀ ਹੈ। ਆਓ ਸਾਹਮਣੇ ਮਾਝੇ ਵਾਲਾ ਇਹ ਕਹਿੰਦੇ ਪੂਰੀ ਇੱਕ ਤਗੜਾ ਨੰਬਰ ਜੋੜਦਾ ਹੋਇਆ ਹੈ। ਅੰਮ੍ਰਿਤਸਰ ਸਿਵਤੀ ਦਾ ਘਰ ਮੇਰੇ ਵੀਰੋ। ਆਓ ਅਗਲੀ ਕਬੱਡੀ ਕੀਪੇ ਦੀ ਤੇ ਬੋਲ ਮਰੀਕ ਦੇ। ਆਓ ਕੀਪਾ ਕਹਿੰਦੇ ਪੱਧਰੀ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਇਹ ਫਿਰ ਚਾਰ ਨੇ ਤੇ ਚਾਰੇ ਤਿਆਰ ਨੇ। ਲਾਲੀ ਵੀਰ ਤੁਹਾਨੂੰ ਸਾਰਿਆਂ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ, ਕਿਉਂਕਿ ਸਿੰਘ ਸੰਗਤਾਂ ਲੋਕਾਂ ਦਾ ਚਾਅ ਜਿਹੜਾ ਹੈ ਉਹ ਅੱਜ ਚੱਕਿਆ ਨਹੀਂ ਜਾਂਦਾ ਵੀ ਕਹਿੰਦੇ 골ਡ ਕੋਸਟ ਦੇ ਵਿੱਚ ਚੋਟੀ ਵੀ ਇਹ ਟੀਮਾਂ ਜਿਹੜੀਆਂ ਖੇਡਦੀਆਂ ਮੇਰੇ ਮਿੱਤਰੋ। ਨਾਲ ਹੀ ਸਾਡੀ ਬੇਨਤੀ ਅਗਲੀਆਂ ਟੀਮਾਂ ਗਰਾਊਂਡ ਦੇ ਵਿੱਚ ਪੁੱਜ ਜਾਣ। ਆਓ ਕਹਿੰਦੇ ਪੱਧਰੀ ਵਾਲੇ ਨੇ ਕਮਾਲ ਕਰਤੀ ਮੇਰੇ ਮਿੱਤਰੋ। 8 ਦੇ ਇੰਜਣ ਦੀ ਪੁਲੀ ਤੇ ਪਟਾ ਚੜ ਗਿਆ, ਹੁਣ ਤੇ ਥਾੜੀ ਹੋਣੀ ਹੈ। ਇੱਕ ਪਟਾ ਕਹਿੰਦੇ ਪੰਜਾਬ ਪੁਲਿਸ ਕੋਲੇ ਇੰਡੀਆ ਵੀ ਹੈ, ਜਿਹੜਾ ਕਹਿੰਦੇ ਬੰਦ ਤੋਂ ਬਾਅਦ 20-25 ਵਾਰੀ ਵੱਜ ਜਾਂਦਾ। ਆਓ ਸਾਹਮਣੇ ਰੇਡਾਂ ਉਧਰ ਸੁਲਤਾਨ ਚਾਸਵਾਲ ਅੰਕਲ ਜੀ ਆਏ ਹੋਏ ਨੇ, ਧੰਨਵਾਦ ਹੈ, ਸਤਿਕਾਰ ਦੇ ਯੋਗ ਨੇ ਚਾਸਵਾਲ ਤੋਂ। $50 ਸੁਲਤਾਨ ਦੇ ਲਈ ਪੁੱਜਦੇ ਕਰਦੇ ਮਰੀ ਸੁਲਤਾਨ ਦੇ ਪੈਸੇ। ਆਓ ਸਾਹਮਣੇ ਰਜੀਵ ਪੰਡਤ ਤੇ ਕੁਲਦੀਪ ਬਾਸੀ ਉਹਨਾਂ ਨੇ ਰਲ ਕੇ ਟੀਮ ਬਣਾਈ ਹੈ। ਆਓ ਸਾਹਮਣੇ ਇੱਕ ਪਾਸੇ ਪਤਾਰੇ ਵਾਲਾ ਪਿੰਨੀ ਰਜੀਵ ਪੰਡਤ ਮੇਰੇ ਵੀਰੋ ਗੁੱਟ ਫੜਦਾ ਹੈ, ਪਰ ਨੰਬਰ ਧਾਵੀ ਦਾ ਹੈ। ਆਓ ਸਾਹਮਣੇ ਕਾਲਮ ਬਾਤਾਂ ਪਾਉਂਦੀ ਰਹਿੰਦੀ। ਆਓ ਪਿੰਡਰਾਂ ਵਾਲੇ ਬੱਬਰ ਸ਼ੇਰ ਦੀਆਂ ਬਾਜੇ ਖਾਨੇ ਵਾਲਿਆਂ ਘਰ ਘਰ ਗੱਲਾਂ ਹੁੰਦੀਆਂ ਉਸ ਮਰਦ ਦਲੇਰ ਦੀਆਂ। ਦਲੇਰਾਂ ਦੇ ਮੇਰੇ ਵੀਰੋ ਘਰ ਘਰ ਦੇ ਵਿੱਚ ਇਤਿਹਾਸ ਸੁਣਾਏ ਜਾਂਦੇ ਆ। ਆਓ ਸਾਹਮਣੇ ਅੱਜ ਵੀ ਇਤਿਹਾਸ ਸਿਰਜਿਆ ਜਾਣਾ ਹੈ ਸਿੱਖ ਖੇਡਾਂ ਦਾ। ਭੁੰਡੀ ਮਲਪੁਰ ਅੜਕਾ ਵਾਲਾ ਟਰਾਈ ਕਰਦਾ ਹੈ, ਪਰ ਨੰਬਰ ਜੋ ਹੈ ਇਹ ਨਿਰਮਲਾ ਲੋਪੋ ਕੇ ਪਿੰਡ ਵਾਲਾ ਸੁਲਤਾਨ ਆ ਗਿਆ ਮੇਰੇ ਵੀਰੋ। ਇਹ ਸੰਦੀਪ ਸਾਥੋਂ ਸਦਾ ਲਈ ਵਿਛੜਿਆ ਹੈ। ਆਓ ਕਹਿੰਦਾ ਮੇਰੇ ਤੋਂ ਪਹਿਲਾਂ ਮੇਰੇ ਵੀਰ ਦਾ ਨਾਮ ਸੰਦੀਪ ਸੁਲਤਾਨ ਦੇ ਤੌਰ ਤੇ ਆਹ ਮੁੰਡਾ ਜਾਣਿਆ ਜਾਂਦਾ ਹੈ। ਆਓ ਚੌਂ ਜਾਫੀਆਂ ਵਿੱਚੋਂ ਵੇਖੋ ਟੱਕਰ ਸਿਰੇ ਦੀ ਹੈ। ਇਹ ਫੌਜੀ ਹੈ ਸ਼ਿਓ ਮਾਜਰੇ ਵਾਲਾ ਕਿ ਸੋਹਣਿਆ ਚਮਕੌਰ ਗੜੀ ਵਿੱਚ ਰੰਗ ਰੱਤੇ ਵਰਗੇ ਸੀ, ਤੀਰਾਂ ਦੀ ਬਾਰਿਸ਼ ਅੱਗੇ ਹਿੱਕ ਡਾ ਕੇ ਖੜ ਗਏ ਸੀ। ਇਹ ਮੇਰੇ ਵੀਰੋ ਉਹ ਧਰਤੀ ਆ, ਪਵਿੱਤਰ ਧਰਤੀ ਚਮਕੌਰ ਗੜੀ ਦਾ ਇਲਾਕਾ। ਆਓ ਸਾਹਮਣੇ ਵੇਖੋ ਕਬੱਡੀ ਬੂਲੇ ਨੰਗਲ ਵਾਲਾ ਪੂਰੀ ਇੱਕ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਨ ਵਿੱਚ ਕਾਮਯਾਬ ਹੋ ਚੁੱਕਿਆ ਹੈ। ਆਓ ਸਾਹਮਣੇ ਕਿ ਗੱਲਾਂ ਚ ਗੱਲ ਦਾ ਸਵਾਦ ਆ ਜੇ, ਗੱਲ ਬਣੇ ਜਦੋਂ ਦੋ ਜਵਾਨ ਭਿੜਦੇ। ਆਹ ਗੁੰਦਮੇ ਜੁੱਸਿਆਂ ਚ ਲਸ਼ਕ ਜੀ ਹੋਏ ਪੈਦਾ, ਟਾਕਰੇ ਹੁੰਦੇ ਜਦੋਂ ਵਿਚਕਾਰ ਭਿੜਦੇ। ਜੋ ਗੱਡ ਦੇਵੇ ਝੰਡਾ ਫੱਟੇ ਤੇ ਗੱਡੇ ਕਿੱਲ ਵਾਂਗੂ ਕਬੱਡੀ ਜਗਤ ਵਿੱਚ ਚਰਚੇ ਤਾਂ ਛੱਡਦੇ ਕੁਲਵਿੰਦਰ ਸਿੰਘਾ। ਇੰਜ ਨੋਟਾਂ ਦੀ ਹੋਵੇ ਵਰਖਾ ਜਿਵੇਂ ਪੱਕੀਆਂ ਬੇਰੀਆਂ ਤੋਂ ਬੇਰ ਕਰਦੇ। ਸੁੱਖਾ ਨਰਿੰਜਨਪੁਰੀ ਹੈ ਕਬੱਡੀ ਪਾ ਰਿਹਾ ਲੈ ਵੀ ਮਰੀਕ ਕਰਦੇ ਸਿਵਤ ਯਾਰਾ। ਆਓ ਸੁੱਖੇ ਵੀ ਕਹਿੰਦੇ ਇਸ ਵੇਲੇ ਕਬੱਡੀ ਭੈਰੀ ਖੇਡ ਦੇ ਮੈਦਾਨ ਦੇ ਵਿੱਚ ਸੁਲਤਾਨ ਦੀਆਂ 3 ਰੇਡਾਂ ਦੇ ਉੱਪਰ ਤਰਮਨ ਦਿਓਲ ਸਾਡਾ ਵੱਡਾ ਵੀਰ ਕਹਿੰਦਾ ਆਪਾਂ $200 ਦੇਵਾਂਗੇ ਸੁਲਤਾਨ ਦੀਆਂ 3 ਰੇਡਾਂ ਦੇ ਉੱਪਰ। ਜਲਾਲਪੁਰੀਏ ਪਾਲੇ ਦੇ ਲਈ ਗੋਪੀ ਹਕੀਮਪੁਰ, ਮਾਨਾ ਆਕਲੈਂਡ, ਬਬਲੂ ਐਂਡ ਗੋਪਾ ਬੈਂਸ ਉਹਨਾਂ ਵੱਲੋਂ 500 ਦਿੱਤਾ ਜਾਵੇਗਾ। ਆਓ ਸਾਹਮਣੇ ਰੇਡ ਉਧਰ ਬਬਲੀ ਰਾਏ ਜੀ ਕਹਿੰਦੇ ਪਿੰਨੀ ਦੇ ਲਈ $100 ਹੋਵੇਗਾ। ਬਬਲੀ ਰਾਏ ਜੀ ਕਹਿੰਦੇ ਆ ਵੀ ਪਿੰਨੀ ਦੇ ਲਈ ਵੱਡੇ ਪਿਆਰ ਜਿਹੜੇ $100 ਦੇ ਦਿੱਤੇ ਜਾਣਗੇ। ਆਓ ਸਾਹਮਣੇ ਕਹਿੰਦੇ ਇਸ ਵੇਲੇ ਆ ਭੂਰੀ ਆ ਮੇਰੇ ਮਿੱਤਰੋ ਬੂਲੇ ਨੰਗਲ ਵਾਲਾ। ਉਧਰ ਕਹਿੰਦੇ 15 ਅਪ੍ਰੈਲ ਦੇ ਲਈ ਰਿੱਕੀ ਕਹਿੰਦਾ ਦੁਨੀਆ ਨੂੰ ਅੱਗ ਨਿਕਲਦੀ ਦਿਖਾਉਣੀ ਆ। ਉਹ 15 ਅਪ੍ਰੈਲ ਕਹਿੰਦੇ ਕਿੰਗਾਂ ਦਾ ਮੇਲਾ ਹੋਵੇਗਾ ਤੇ ਕਹਿੰਦੇ ਕਬੱਡੀ ਦੇ ਵੱਡੇ ਮਾਲ ਨੂੰ ਜਿਹੜੀ ਗੱਡੀ ਦਾ ਕਰੇਜ ਹੈ ਉਹ ਰੇਂਜ ਰੋਵਰ ਦਿੱਤੀ ਜਾਣੀ ਹੈ। ਬਿਲੋ ਧੰਨਵਾਦ ਆ ਸਾਡੇ ਭਰਾਵਾਂ ਦਾ। ਉਹ 15 ਅਪ੍ਰੈਲ ਕਹਿੰਦੇ ਕਿੰਗਾਂ ਦਾ ਮੇਲਾ ਮੈਲਬਨ ਦੇ ਵਿੱਚ ਹੋਵੇਗਾ ਤੇ ਲਾਰਡ ਜੌਲ ਨੂੰ ਵੱਡੀ ਗੱਡੀ ਦਿੱਤੀ ਜਾਵੇਗੀ। ਆਓ ਕਹਿੰਦੇ ਪੱਧਰੀ ਵਾਲਾ ਕੀਪਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਪਾਸੇ ਕਹਿੰਦੇ ਫੌਜੀ ਆ ਮੇਰੇ ਮਿੱਤਰੋ, ਨਾਲ ਕਹਿੰਦੇ ਰਾਜੂ ਆ ਉਹ ਬਗੀਚੇ ਵਰਗੀ ਅੱਜ ਦੇ ਟਾਈਮ ਦੇ ਇਹ ਚੋਟੀ ਦੇ ਪਲੇਅਰ ਮੇਰੇ ਮਿੱਤਰੋ। ਉਧਰ ਪੰਡਤੋੜੀ ਵੀਰ ਨੇ ਕੁਲਦੀਪ ਬਾਸੀ ਜੀ ਆਏ ਹੋਏ ਨੇ। ਇੱਕ ਵੱਡੀ ਖੇਡ ਕਲੱਬ ਤੇ ਰਾਏ ਭਰਾਵਾਂ ਦੀ ਜਿੰਨੀ ਸਿਫਤ ਕਰ ਲਈਏ ਉਹਦੀ ਥੋੜੀ ਆਏ। ਵੀ ਇੰਦਰਪਾਲ ਧੰਨਵਾਦ ਆ ਭਰਾਵਾਂ ਦਾ। ਉਹ ਰੇਡ ਪੈ ਗਈ ਨਿਰਮਲ ਦੀ ਤੇ ਬੋਲਵੀਰ ਦੇ। ਲਓ ਲੋਪੋ ਕੇ ਪਿੰਡ ਵਾਲਾ ਨਿਰਮਲ ਸਿੰਘ ਕਬੱਡੀ ਪਾ ਰਿਹਾ ਹੈ। 4 ਜਾਫੀ ਤਿਆਰ ਹੈ। ਇੱਕ ਪਾਸੇ ਜਲਾਲਪੁਰੀਆ ਪਾਲਾ ਇਹ ਮੇਰੇ ਵੀਰੋ ਰਿਕਾਰਡ ਬੋਲਦੇ ਆ ਵੀ ਇੱਕ ਟੂਰਨਾਮੈਂਟ 27 ਜਫੇ ਕੈਨੇਡਾ ਦੇ ਮੇਰੇ ਵੀਰੋ ਸੀਜ਼ਨ ਦੇ ਵਿੱਚ ਇੱਕ ਟੂਰਨਾਮੈਂਟ ਤੇ ਜਲਾਲਪੁਰੀਏ ਪਾਲੇ ਨੇ ਲਾਏ ਆ। ਆਓ ਮੈਦਾਨ ਦੇ ਵਿੱਚ 2 ਬੱਬਰ ਸ਼ੇਰ ਭਿੜ ਗਿਆ ਕਿ ਛਾਤੀਆਂ ਦਾ ਜ਼ੋਰ ਹੀ
ਤੂਫਾਨ ਠੱਲਦਾ ਸੌਖਾ ਨਹੀਂ ਵੀ ਜੱਗ ਉੱਤੇ ਨਾਮ ਚੱਲਦਾ। ਲੈ ਵੀ ਰਿੱਕੀ ਸੌਖੇ ਨਾਮ ਨਹੀਂ ਚੱਲਦੇ, ਇਹ ਮਿਹਨਤਾਂ ਕਰਨੀਆਂ ਪੈਂਦੀਆਂ, ਮਸ਼ੱਕਤਾਂ ਕਰਨੀਆਂ ਪੈਂਦੀਆਂ, ਫੇਰ ਕਹਿੰਦੇ ਨਾਮ ਬੋਲਦੇ ਆ। ਪ੍ਰਗਟ ਕਹਿੰਦਾ ਦਿਓਲ ਨਾਲ ਤਰਮਨ ਗਿੱਲ, ਇਹ ਸਾਡੇ ਵੀਰ ਕਹਿੰਦੇ ਅਮਰੀਕ ਨੂੰ ਇੰਡੀਆ ਦੇ ਵਿੱਚ ਬੁਲਟ ਦੇ ਕੇ ਮਾਨ ਸਨਮਾਨ ਦੇਵਾਂਗੇ। ਸੋ ਵੀਰਾਂ ਵੱਲੋਂ ਬਹੁਤ ਸਨਮਾਨ। ਪਰ ਬਗੀਚਾ ਇੰਦਗੜੀਆ ਤੇ ਪਿੰਨੀ ਪਤਾਰੇ ਵਾਲੇ ਦੀ ਟੱਕਰ ਸਿਰੇ ਦੀ ਹੈ ਮੇਰੇ ਵੀਰੋ। ਆਓ ਵੇਖੋ 21 ਦੇ 31 ਜਦੋਂ ਆਉਣ ਮੋੜਨੇ ਫੇਰ ਬੰਦਾ ਸਿੱਖਦਾ ਰਿਕਾਰਡ ਤੋੜਨੇ। ਹਰਮੇਸ਼ ਬਾਜੀ ਰਿਕਾਰਡ ਬਣਦੇ ਆ, ਰਿਕਾਰਡ ਟੁੱਟਦੇ ਆ। ਸੁੱਖਾ ਨਰਿੰਜਨਪੁਰੀਆ ਸਿੰਘ ਸਰਦਾਰ ਕਬੱਡੀ ਪਾਉਣ ਲਈ ਵਧਿਆ ਭੁੰਡੀ ਮਾਲਪੁਰ ਅੜਕਾ ਵਾਲਾ ਟਰਾਈ ਕਰਦਾ ਹੋਇਆ। $100 ਪਾਲੇ ਦੇ ਜਫੇ ਲਈ ਬਬਲੀ ਰਾਏ ਵੱਲੋਂ $100 ਦਿੱਤਾ ਜਾ ਰਿਹਾ ਪਾਲੇ ਲਈ। ਆਓ ਸਾਹਮਣੇ ਸੁੱਖੇ ਨੇ ਨੰਬਰ ਜੋੜਿਆ ਕਿ ਸ਼ੀਣੀਆਂ ਦਾ ਦੁੱਧ ਸ਼ੇਰਾਂ ਨੇ ਚੁੰਗ ਕੇ ਕੱਦੂ ਵਾਂਗੂ ਰੱਖਤੇ, ਸਿਰ ਡੁੰਗ ਕੇ ਨੇਜਿਆਂ ਤੇ ਟੰਗ ਕੇ ਲਿਆਏ ਖਾਲਸੇ ਰੱਖਦੇ ਸਿੱਖੀ ਦੀ ਸ਼ਾਨ। ਆਏ ਖਾਲਸੇ ਰੱਖਦੇ ਸਿੱਖੀ ਦੀ ਸ਼ਾਨ, ਆਏ ਖਾਲਸੇ। ਨੰਬਰ ਪਾਲੇ ਦਾ ਜਫਾ $100 ਦਾ ਹੋਵੇਗਾ ਪ੍ਰਗਟ ਦਿਓਲ ਵੱਲੋਂ। ਪਰ ਸਾਹਮਣੇ ਨੰਬਰ ਕੀਪੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਲਈ ਪੂਰੀ ਬੂਲੇ ਨੰਗਲ ਵਾਲਾ ਵਿੱਚ ਮੈਦਾਨ ਦੇ ਵਧਿਆ ਹੋਇਆ ਹੈ। ਉਧਰ ਆਪਣਾ ਟਿੱਬੇ ਵਾਲਾ ਲੋਹੀਆਂ ਦਾ ਇਲਾਕਾ ਹੈ। ਬਾਬੇ ਨਾਨਕ ਦੇ ਚਰਨ ਮੁਬਾਰਕ ਧਰਤੀ ਹੈ, ਜਿਸ ਧਰਤੀ ਦੇ ਉੱਪਰ 13 ਕਰਕੇ ਤੋਲਿਆ। ਪਰ ਸਾਹਮਣੇ ਵਾਹਿਗੁਰੂ, ਇਹ ਵੀ ਸੀਚੇ ਵਾਲੀ ਹੈ ਮੇਰੇ ਵੀਰੋ, ਇਹ ਵੀ ਬਾਬੇ ਨਾਨਕ ਦੀ ਧਰਤੀ ਦਾ ਹੈ ਕਿ ਆਮੀ ਬਾਬਾ ਨਾਨਕਾ, ਆਮੀ ਬਾਬਾ ਨਾਨਕਾ, ਇਹੋ ਜੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ। ਇਹ 35ਵੀਂ ਸਿੱਖ ਖੇਡਾਂ ਹੈ ਔਰ ਆਉਣ ਵਾਲਾ ਸਮੇਂ ਦੇ ਵਿੱਚ ਵੀ ਇਸ ਤੋਂ ਵੱਡੇ ਚੋਟੀ ਦੇ ਮਾਲ ਆਉਣ। ਆਓ ਅਗਲੀ ਕਬੱਡੀ ਪਈ ਹੋਈ ਹੈ, ਲੈ ਅਮਰੀਕ ਕਰ ਦੇ ਗੱਲ। ਆਓ ਸਾਹਮਣੇ ਕਹਿੰਦੇ ਪੱਧਰੀ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਵਾਹਿਗੁਰੂ ਦੇ ਜਫੇ ਦੇ ਉੱਪਰ $200 ਥੰਬੀ ਟਰਾਂਸਪੋਰਟ ਵੱਲੋਂ ਦਿੱਤਾ ਜਾਵੇਗਾ, ਧੰਨਵਾਦ ਹੈ। ਉਧਰ ਜਤਿੰਦਰ ਤੂਰ ਕਹਿੰਦੇ ਅਮਰੀਕਾ ਤੋਂ ਆਇਆ ਹੋਇਆ ਹੈ। ਇਹ ਸਿੱਖ ਖੇਡਾਂ ਦੁਨੀਆ ਦੇ ਵਿੱਚ ਮੇਰੇ ਮਿੱਤਰੋ ਇਹ ਵੱਡੀਆਂ ਗੱਲਾਂ ਨੇ। ਉਧਰ ਤਰਮਨ ਦਿਓਲ ਸੁਲਤਾਨ ਦੀ ਤੇ ਰੇਡਾਂ ਦੇ $200 ਦਿੱਤਾ ਜਾਵੇਗਾ। ਤਰਮਨ ਸਾਡਾ ਵੀਰ ਹੈ। ਆਓ ਸਾਹਮਣੇ ਰੇਡਾਂ ਪੈਂਦੀਆਂ ਮੇਰੇ ਮਿੱਤਰੋ, ਆਓ ਦੁਨੀਆ ਵੇਂਦੀ ਹੈ, ਆਓ ਤੀਰਥ ਦੇ ਚਰਚੇ। ਇਹ ਕਹਿੰਦੇ ਪੁਰਾਣੇ ਪਲੇਅਰ ਹੈ ਮੇਰੇ ਮਿੱਤਰੋ, ਅੱਜ ਵੀ ਸਿੱਕਾ ਚੱਲਦਾ ਹੈ। ਉਧਰ 22 ਤਰੀਕ ਦੇ ਲਈ ਵੱਡੇ ਸੱਬੇ ਰੂਬੀ ਹੋਣੀ ਕਹਿੰਦੇ ਦੇ ਰਹੇ ਆ ਵੀ ਬਲਕਾਰਨ ਖਿਲੇ ਦੀਆਂ ਗੱਲਾਂ ਚੱਲਣਗੀਆਂ ਕਿ ਜਿੱਦਣ ਜੱਟ ਬਾਹਰ ਆ ਗਿਆ 302 ਲੱਗੂਗੀ। ਰੂਬੀ ਸੰਗਰੂਰ ਆਇਆ ਹੋਇਆ ਵੱਡਾ ਵੀਰ 22 ਤਰੀਕ ਦੇ ਲਈ। ਜਿਹੜੇ ਟਾਈਮ ਨਹੀਂ ਦਿੰਦੇ ਸੀ ਉਹ ਟਾਈਮ ਭਾਲਦੇ ਮਿੱਤਰਾਂ ਤੋਂ, ਉਹ ਜਿਹੜੇ ਟਾਈਮ ਨਹੀਂ ਦਿੰਦੇ ਸੀ ਉਹ ਟਾਈਮ ਭਾਲਦੇ ਮਿੱਤਰਾਂ ਤੋਂ ਜਦੋਂ ਆ ਗਿਆ ਤੇ ਦੁਨੀਆ ਨੇ ਗੱਲਾਂ ਕਰ ਰਹੀ ਹੈ ਮੇਰੇ ਮਿੱਤਰੋ। ਉਧਰ ਕਮਲਜੀਤ ਜੀ ਸਾਡੇ ਰਾਏ ਸਾਹਿਬ ਕਹਿੰਦੇ ਵੀ ਆਪਣੇ ਫੁੱਫੜ ਜੀ ਆ ਟੀਮ ਦੇ ਵੱਡੇ ਸਪਾਂਸਰ ਨੇ। ਜੇ ਮੂੰਹ ਦੇ ਵਿੱਚ ਪੰਜੀਰੀ ਪਾ ਕੇ ਇੱਥੇ ਫੁੱਫੜ ਆਖੀਏ ਤੇ ਪੰਜੀਰੀ ਮੈਲਬਨ ਚੱਲ ਜਾਣੀ ਹੈ। ਆਓ ਸਾਹਮਣੇ ਕੌਡੀ ਪੈਂਦੀ ਹੈ ਮੇਰੇ ਮਿੱਤਰੋ। ਆਓ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਵਾਵੇਗਾ। ਤਰਮਨ ਕਹਿੰਦਾ ਪਾਲੇ ਉਹਨਾਂ ਨੂੰ, ਸੁਲਤਾਨ ਉਹਨਾਂ ਨੂੰ ਦੁੱਗ ਦਿੱਤੇ ਜਾਣੇ। ਉਧਰ ਕਹਿੰਦੇ ਸੁਲਤਾਨ ਦੇ ਨੰਬਰਾਂ ਦੇ ਉੱਪਰ ਵੱਡੇ ਪਿਆਰ ਪਿੰਦਾ ਖਹਿਰਾ, ਅਰਸ਼ ਖੱਖ, ਲਵ ਖੱਖ, ਦੀਪ ਭਲਵਾਨ ਤੇ ਨਾਲ ਪਾਲ ਭੰਗੂ ਤੇ ਕਮਲ ਖਿਲਰੀਆ ਤੇ ਨਾਲ ਕਹਿੰਦੇ ਬੜੂੰਦੀ ਪਿੰਡਾ ਪੰਨੂ ਦਾ ਤੇ ਜੋਤੀ ਖਿਲਰੀਆ, ਉਹਨਾਂ ਵੱਲੋਂ ਕਹਿੰਦੇ ਵੱਡੇ ਪਿਆਰ ਸੁਲਤਾਨ ਦੇ ਨੰਬਰਾਂ ਦੇ ਉੱਪਰ ਦਿੱਤੇ ਜਾਣਗੇ। ਔਰ ਰੇਡ ਪੈ ਗਈ ਬੋਲ ਬਸੰਤ ਬਾਈ ਦੇ। ਲਓ ਸਾਹਮਣੇ ਟੱਕਰ ਇੱਕ ਪਾਸੇ ਆ ਕਹਿੰਦੇ ਇਤਿਹਾਸਕ ਧਰਤੀ ਦਾ ਮੇਰੇ ਵੀਰੋ। ਆਓ ਸਾਹਮਣੇ ਸ਼ੀਓ ਮਾਜਰੇ ਵਾਲਾ ਫੌਜੀ ਹੈ, ਆਹ ਦੂਸਰੇ ਪਾਸੇ ਕੀਪਾ ਹੈ। ਕਦੇ ਵਧਣੀ ਵਾਲਾ ਕੀਪਾ ਮਸ਼ਹੂਰ ਰਿਹਾ ਹੈ, ਕਦੇ ਮੇਰੇ ਵੀਰੋ ਕੀਪੇ ਸੱਦੋ ਵਾਲੀ ਦੇ ਚਰਚੇ ਰਹੇ ਹੈ, ਕਦੇ ਕਹਿੰਦੇ ਕੀਪਾ ਮੇਰੇ ਵੀਰੋ ਇੱਕ ਸੈਦੋ ਵਾਲੀਆ ਬੜਾ ਮਸ਼ਹੂਰ ਹੋਇਆ। ਆਓ ਹਾਥੀ ਜਿਹਨੇ ਜ਼ੋਰ ਵਾਲਾ ਰੇਡਰ ਕਮਾਲ ਦਾ ਹੱਥ ਲਾ ਕੇ ਭੱਜ ਜਾਂਦਾ ਹੈ, ਕੀਪਾ ਸੱਦੋਵਾਲ ਦਾ ਹੈ। ਪਰ ਆ ਨਿਰਮਲ ਲੋਪੋਕੇ ਵਾਲਾ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਵਾਹਿਗੁਰੂ ਦੇ 3 ਜਫੇ ਥਾਂਦੀ ਟਰਾਂਸਪੋਰਟ ਵੱਲੋਂ $200 ਦੇ ਹੋਣੇ ਆ। ਆਓ ਅਮਨ ਇੱਕ ਪਾਸੇ ਵਾਹਿਗੁਰੂ, ਆਓ ਟੱਕਰ ਸਿਰੇ ਦੀ ਹੈ। ਆਓ ਸਾਹਮਣੇ ਵਾਹਿਗੁਰੂ, ਵਾਹਿਗੁਰੂ ਮੇਰੇ ਵੀਰੋ ਜੋ ਨਾਂ ਲੈਂਦੇ ਆ ਉਸ ਪ੍ਰਮਾਤਮਾ, ਉਸ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਬੁੱਲਾਂ ਤੇ ਆ ਜਾਂਦਾ ਹੈ। ਰਾਏ ਬ੍ਰਦਰ ਵੱਲੋਂ $200 ਜੋਤੀ ਬਾਈ ਕਹਿੰਦਾ ਹੈ ਬਈ ਵਾਹਿਗੁਰੂ ਦੇ ਲਈ ਪੁੱਜਦਾ ਕੀਤਾ। ਆਓ ਸਾਹਮਣੇ ਪਿੰਨੀ ਪਤਾਰੇ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ ਕਿ ਕਬੱਡੀ ਦੇ ਖਿਡਾਰੀਆਂ 'ਚ ਵੱਖਰਾ ਹੀ ਰੋਬ ਹੁੰਦਾ ਹੈ। ਪੱਬਾਂ ਭਾਰ ਤੁਰਦੇ ਤੇ ਪੱਟਾਂ ਵਿੱਚ ਜ਼ੋਰ ਹੁੰਦਾ ਹੈ। ਲੈ ਵੀ ਜੋਤੀ ਹੁਣ ਪੱਟਾਂ ਦੇ ਜ਼ੋਰ ਦਾ
ਆਹ ਡੌਲਿਆਂ ਦੇ ਜ਼ੋਰ ਦਾ ਹੁਣ ਪਤਾ ਲੱਗਣਾ ਹੈ, ਪਰ ਨੰਬਰ ਧਾਵੀ ਦਾ ਹੈ। ਆਹ ਸਿੰਘ ਸਰਦਾਰ ਕਿ ਨਾ ਕੋਈ ਉਹਨਾਂ ਵਰਗਾ ਹੋਇਆ ਹੈ, ਨਾ ਕੋਈ ਉਹਨਾਂ ਵਰਗਾ ਹੋਣਾ। ਜੁੱਗਾ ਜੁੱਗਾ ਤੇ ਗੱਲਾਂ ਹੁੰਦੀਆਂ ਰਹਿਣਗੀਆਂ ਉਸ ਦਰਵੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀ ਧਰ ਦਸ਼ਮੇਸ਼ ਦੀਆਂ। ਲੈ ਵੀ ਲਾਲੀ ਬਾਈ, ਗੁਰੂ ਕਲਗੀ ਵਾਲੇ ਪਾਤਸ਼ਾਹ ਦੀ ਰੀਸ ਨਾ ਹੋਈ ਨਾ ਹੋਣੀ। ਆਓ ਵਾਹਿਗੁਰੂ ਸੀਚੇ ਵਾਲੀਆ ਕੋਸ਼ਿਸ਼ ਕਰ ਰਿਹਾ ਹੈ, ਪਰ ਨੰਬਰ ਸੁੱਖੇ ਨੇ ਜੋੜ ਦਿੱਤਾ ਹੈ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਸਰਬੰਸ ਵਾਰਿਆ ਹੈ। ਅੱਜ ਵੇਖੋ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਵੀ ਮੇਰੇ ਵੀਰੋ ਰੌਣਕਾਂ ਲੱਗੀਆਂ, ਮੇਲੇ ਲੱਗੇ ਐ। ਆਓ ਕੀਪਾ ਕਬੱਡੀ ਪਾਉਣ ਲਈ ਵਾਧਾ ਆਇਆ। ਆਓ ਕੀਪੇ ਵੀ ਕਹਿੰਦੇ ਕਬੱਡੀ ਪੈ ਰਹੀ ਹੈ, ਅਗਲੀਆਂ ਟੀਮਾਂ ਪੁੱਜ ਜਾਣ ਜਲਦੀ ਤੋਂ ਜਲਦੀ, ਅਗਲੀਆਂ ਟੀਮਾਂ ਪੁੱਜ ਜਾਣ। ਟੀਮਾਂ ਨੂੰ ਸਾਡੀ ਬੇਨਤੀ ਹੈ ਵੀ ਟੀਮਾਂ ਜਲਦੀ ਤੋਂ ਜਲਦੀ ਖੇਡ ਦੇ ਮੈਦਾਨ ਦੇ ਵਿੱਚ ਪੁੱਜ ਜਾਣ। ਅਗਲੇ ਮੈਚ ਦੇ ਵਿੱਚ ਹੀ ਪੜਾਕੇ ਪੈਣੇ ਆ ਮੇਰੇ ਮਿੱਤਰੋ। ਉਧਰ ਸਿੰਘ ਸਭਾ ਵਾਲੇ ਕਹਿੰਦੇ ਸ਼ੌਕਰ ਦੀ ਟੀਮ ਵੀ ਫਾਈਨਲ ਦੇ ਵਿੱਚ ਪੁੱਜ ਗਈ ਹੈ, ਗੱਲਾਂ ਲੱਗਣਗੀਆਂ ਟਿਕਾਣੇ। ਮੁਬਾਰਕਾਂ ਨੇ ਮੇਰੇ ਮਿੱਤਰੋ ਇਹਨਾਂ ਸਾਰੇ ਭਰਾਵਾਂ ਨੂੰ। ਆਓ ਕਹਿੰਦੇ ਇਸ ਵੇਲੇ ਰੇਡ ਪਾਉਣ ਦੇ ਲਈ ਕੌਣ, ਇਹ ਕਹਿੰਦੇ ਭੂਰੀ ਬੂਲੇ ਮੰਗਲ ਪਿੰਡ ਹੈ, ਰਈਆ ਬਿਆਸ ਮਸ਼ਹੂਰ ਨੇ ਉਸ ਇਲਾਕੇ ਦਾ ਮੁੰਡਾ, ਤੇ ਕਹਿੰਦੇ ਟਿੱਬਾ ਪਿੰਡ ਹੈ ਅਮਨ ਦਾ। ਆਓ ਰੈਫਰੀ ਵੀ ਕਹਿੰਦੇ ਚੋਟੀ ਦੇ ਆ ਮੱਖਣ ਜੀ, ਤੇ ਕਹਿੰਦੇ ਮੰਦਰ ਗਾਲਬ ਜੀ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਸੱਦੇ ਹੋਏ ਨੇ। ਉਧਰ ਮਦਨ ਜੀ, ਇੰਦਰਪਾਲ ਜੀ ਕਹਿੰਦੇ ਇੰਡੀਆ ਤੋਂ ਸੱਦੇ ਹੋਏ ਨੇ। ਦਿਲੋਂ ਧੰਨਵਾਦ ਆ ਭਰਾਵਾਂ ਦਾ। ਉਧਰ ਕਹਿੰਦੇ ਲੰਬੜ, ਇਹ ਚੋਟੀ ਦੇ ਰੈਫਰੀ ਆ ਮੇਰੇ ਮਿੱਤਰੋ। ਸਾਰੇ ਵੀਰਾਂ ਦੇ ਲਈ ਸਾਡੀਆਂ ਸਦਾ ਦੁਆਵਾਂ ਨੇ। ਉਧਰ ਚੂੜ ਸਿੰਘ ਜੀ ਪਾਗਲੀ ਸਾਹਿਬ, ਬਹੁਤ ਵੱਡਾ ਧੰਨਵਾਦ। ਮਨਦੀਪ ਹੋਣੀ ਸਾਡੇ ਵੀਰ ਨੇ। ਤੇ ਇੱਧਰ ਕਹਿੰਦੇ ਆਓ ਬਗੀਚਾ ਇੰਦਗੜ ਵਾਲਾ ਮੇਰੇ ਮਿੱਤਰੋ, ਆਓ ਟਰਾਈ ਕਰਦਾ ਨੰਬਰ ਇਸ ਵੇਲੇ ਰੇਡਰ ਦੇ ਉਸ ਸੱਤਾ ਜਲਾਲਪੁਰੀਆ ਕਹਿੰਦਾ ਵੀ ਪਾਲੇ ਦੇ ਜੱਫਿਆਂ ਦੇ ਉੱਪਰ ਉਹ ਵੱਡੇ ਮਾਣ ਤੇ ਸਨਮਾਨ ਦਿੱਤੇ ਜਾਣਗੇ। ਆਓ ਸੁੱਖਾ ਆ ਗਿਆ ਰੇਡ ਤੇ। ਲੈ ਵੀ ਤਰਮਨ ਧੰਨਵਾਦ ਆ ਵੱਡੇ ਵੀਰ ਦਾ। ਲਓ ਸਾਹਮਣੇ ਸੁੱਖਾ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇਹ ਪਹਿਲਾ ਵਿਸਲ ਵੱਜ ਗਈ ਹੈ। ਮੈਨੂੰ ਲੱਗਦਾ ਵੀ ਆਹ ਰੇਡ ਤੋਂ ਬਾਅਦ ਇੱਕ ਰੇਡ ਹੋਰ ਪੈ ਜਾਣੀ ਹੈ। ਆਓ ਸਾਹਮਣੇ ਵੇਖੋ, ਇਹ ਤੀਰਥ ਹੇਰਾ ਮਾਲਾ ਮੇਰੇ ਵੀਰੋ। ਹੇਰ ਪਿੰਡ ਕਹਿੰਦੇ ਨਕੋਦਰ ਦੇ ਲਾਗੇ ਹੈ। ਇਹ ਦੀਪੇ ਹੇਰਾ ਦਾ ਪਿੰਡੂ ਹੈ ਮੇਰੇ ਵੀਰੋ, ਜਿਹੜੇ ਕੁਰਬਾਨੀਆਂ ਕਰ ਗਏ ਹੈ ਉਹਨਾਂ ਸ਼ਹੀਦਾਂ ਦੇ ਨਾਮ ਬੋਲਦੇ ਹੈ। ਜਿਸ ਪਿੰਡ ਦੇ ਸੀਰੇ ਜਸਵੀਰ ਦਾ ਪ੍ਰਸਿੱਧ ਸਿੰਗਰ ਦਾ ਨਾਮ ਚੱਲਦਾ ਹੈ, ਉਹ ਹੇਰਾ ਹੈ ਮੇਰੇ ਵੀਰੋ, ਜਿੱਥੇ ਬੱਬਰਾਂ ਦੀ ਲਹਿਰ ਚੱਲੀ ਹੈ। ਪਰ ਸਾਹਮਣੇ ਵੇਖੋ ਕਬੱਡੀ ਪਾਉਣ ਦੇ ਲਈ ਪਿੰਨੀ ਪਤਾਰੇ ਵਾਲਾ ਹੈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ ਕਿ ਗਿੱਧਾ ਭੰਗੜਾ ਗਾਉਣਾ ਏ ਜਿੰਦ ਜਾਨ ਪੰਜਾਬੀਆਂ ਦੀ, ਸਿਰ ਦੀ ਪੱਗ ਤੇ ਚੁੰਨੀ ਲੋਕੋ ਸ਼ਾਨ ਪੰਜਾਬੀਆਂ ਦੀ। ਸਰਦਾਰ ਚੂੜ ਸਿੰਘ ਜੀ ਪਾਂਗਲੀ ਸਾਹਿਬ ਪੁੱਜੇ ਹੋਏ ਹੈ। ਅਗਲਾ ਮੈਚ ਸਿੰਘ ਸਭਾ ਦਾ ਔਰ ਮੀਰੀ ਪੀਰੀ ਕਲੱਬ ਦੋਨੋਂ ਟੀਮਾਂ ਦੇ ਦਰਮਿਆਨ। ਆਜ਼ਾਦ ਸ਼ੌਕਰ ਦੀ ਟੀਮ ਜੋ ਹੈ ਫਾਈਨਲ ਚ ਆ ਗਈ ਹੈ। ਸੋ ਮੁਬਾਰਕਬਾਦ ਆ ਸਰਦਾਰ ਚੂੜ ਸਿੰਘ ਜੀ ਪਾਂਗਲੀ ਸਾਹਿਬ। ਬਾਬਾ ਮਾਰਨਾ ਦਾਬਾ, ਕਿਆ ਬਾਤ ਹੈ ਬਾਬਾ ਸਾਹਿਬ ਜੀ, ਐਨਕਾਂ ਬੜੀਆਂ ਸੋਹਣੀਆਂ ਲਾਈਆਂ, ਕਿਆ ਬਾਤ ਹੈ, ਜੱਚਦੇ ਹੈ। ਔਰ ਮੈਚ ਸਮਾਪਤ, ਇਹਦਾ ਲੇਖਾ ਜੋਖਾ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹੈ। ਬਲਦੇਵ ਸਿੰਘ ਜੀ ਦੇਬੀ ਨਿੱਜਰ ਸਾਹਿਬ ਔਰ ਨਿੱਜਰ ਫੈਮਿਲੀ, ਇਹ ਨਿੱਜਰਾ ਮੇਰੇ ਵੀਰੋ ਪਿੰਡ ਵੀ ਹੈ, ਬੜਾ ਮਸ਼ਹੂਰ ਆ ਜ਼ਿਲ੍ਹੇ ਜਲੰਧਰ ਦਾ। ਔਰ ਸਕੋਰ ਆਪਾਂ ਸਾਂਝੇ ਕਰਦੇ ਆ ਵੀ ਕਿੰਨੇ ਕਿੰਨੇ ਨੰਬਰ ਨੇ। ਸਕੋਰ ਆਪਾਂ ਦੱਸਦੇ ਆ ਵੀ ਕਿੰਨੇ ਕਿੰਨੇ ਨੰਬਰ ਨੇ ਦੋਨੋਂ ਟੀਮਾਂ ਦੇ। ਕਿੰਨੇ ਕਿੰਨੇ ਨੰਬਰ ਜੀ? ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਵੂਲਗੇ ਦੇ ਨੰਬਰ ਨੇ 49 ਨੰਬਰ ਨੇ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਵੂਲਗਾ, ਤੇ ਦੂਸਰੇ ਪਾਸੇ ਮੈਲਬਰਨ ਕਬੱਡੀ ਅਕੈਡਮੀ ਦੇ ਨੰਬਰ ਨੇ 30 ਤੇ 49 ਦਾ ਫਰਕ ਹੈ। ਇੱਕ ਪਾਸੇ ਕੁਲਦੀਪ ਬਾਸੀ ਉਹਨਾਂ ਦੀ ਟੀਮ ਹੈ। ਜਿੱਤ ਹਾਰ ਤਾਂ ਗੇਮ 'ਚ ਬਣੀ ਹੋਈ ਏ, ਜਿੱਤ ਹਾਰ ਤਾਂ ਜੀ ਗੇਮ 'ਚ ਬਣੀ ਹੋਈ ਏ, ਪਰ ਜਿੱਤ ਦਾ ਹੁੰਦਾ ਸਰੂਰ। ਇੱਥੇ ਇਹਨਾਂ ਪਲੇਅਰਾਂ ਨੇ ਰਣਜੀਤ ਸਿੰਘ ਜੀ ਦਰਸ਼ਕਾਂ ਦੇ ਦਿਲ ਜਿੱਤ ਲਏ ਹੈ। ਇੱਕ ਟੀਮ ਨੇ ਹਰਨਾ ਹੀ ਸੀਗਾ। ਕੁਲਦੀਪ ਬਾਸੀ ਤੇ ਰਜੀਵ ਪੰਡਤ ਵੀਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੇ ਚੋਟੀ ਦੀ ਟੀਮ ਬਣਾਈ ਹੈ। ਇਹਨਾਂ ਪ੍ਰਮੋਟਰਾਂ ਨੇ ਆਪਣੀ ਜੇਬ ਚੋਂ ਪੈਸੇ ਲਾਏ ਹੈ ਔਰ ਬਲਬੂਲਗੇ ਦੀ ਟੀਮ ਜੋ ਹੈ ਉਹ ਫਾਈਨਲ 'ਚ ਪਹੁੰਚ ਗਈ ਹੈ। ਜਿੰਨੇ ਵੀ ਦਰਸ਼ਕ ਵੀਰ ਤੇ ਸਾਡੀਆਂ ਮਾਵਾਂ ਭੈਣਾਂ ਬੱਚੇ ਬਜ਼ੁਰਗ ਆਏ ਹੈ ਇਹ ਖੇਡਾਂ ਨੂੰ ਦੇਖਣ ਦੇ ਲਈ, ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਕੱਲਾ ਕੱਲਾ ਕਦਮ ਚੱਲਿਆ ਸਿਰ ਮੱਥੇ। ਜਿਹੜੇ ਵਾਧੂ ਨੇ ਉਹ ਗਰਾਊਂਡ 'ਚ ਬਾਹਰ ਆ ਜਾਣ। ਹੁਣ ਮਾਈਕ ਦੇ ਉੱਪਰ ਸਰਦਾਰ ਰਣਜੀਤ ਸਿੰਘ ਜੀ ਖੜਾ ਸਾਹਿਬ। ਨੌਜਵਾਨੋ ਮਿਹਰਬਾਨੀ ਹੈ ਤੁਹਾਡੀ
ਜਿਹੜਾ ਇਹ ਹੁਣ ਮੈਚ ਹੋਣ ਜਾ ਰਿਹਾ ਹੈ, ਮੀਰੀ ਪੀਰੀ ਸਪੋਰਟਸ ਕਲੱਬ ਮੈਲਬਨ ਵਰਸਸ ਸਿੰਘ ਸਭਾ ਸਪੋਰਟਸ ਕਲੱਬ ਮੈਲਬਨ ਦੀਆਂ ਟੀਮਾਂ ਦੇ ਦਰਮਿਆਨ ਹੋਣ ਜਾ ਰਿਹਾ ਹੈ। ਸਿੰਘ ਸਭਾ ਸਪੋਰਟਸ ਕਲੱਬ ਆਸਟ੍ਰੇਲੀਆ ਦਾ ਸਭ ਤੋਂ ਪੁਰਾਣੇ ਕਲੱਬਾਂ ਚੋਂ ਜਿਹੜੇ ਕਿ ਹੈ ਜਿਹੜੇ ਕਬੱਡੀ ਦੀ ਟੀਮ, ਔਰ ਮੀਰੀ ਪੀਰੀ ਸਪੋਰਟਸ ਕਲੱਬ ਦੀ ਆਲਾ ਦਰਜੇ ਦੀ ਟੀਮ ਹੈ। ਇਹ ਦੂਸਰਾ ਸੈਮੀਫਾਈਨਲ ਹੈ। ਪਹਿਲੇ ਸੈਮੀਫਾਈਨਲ ਦੇ ਰਿਜ਼ਲਟ ਤੁਸੀਂ ਵੇਖ ਲਏ ਨੇ। ਮੇਰੀ ਬੇਨਤੀ ਹੈ ਜਿਹੜੇ ਦਰਸ਼ਕ ਅੰਦਰ ਆ ਰਹੇ ਆ ਬਾਈ ਜੀ, ਤੁਹਾਡੇ ਪਿੱਛੇ ਵੀ ਸੰਗਤ ਬੈਠੀ ਹੈ, ਕਿਰਪਾ ਕਰਕੇ ਕੋਈ ਖੜੋ ਨਾ ਯਾਰ। ਜਿਹੜੇ ਅੰਦਰ ਆ ਰਹੇ ਆ ਉਹ ਕਿਰਪਾ ਕਰਕੇ ਬੈਠ ਜਾਓ। ਤੁਸੀਂ ਅੰਦਰ ਆ ਗਏ ਠੀਕ ਹੈ, ਘੇਰਾ ਬਹੁਤ ਵੱਡਾ, ਇੱਧਰ ਆ ਕੇ ਖਿੰਡ ਕੇ ਬੈਠ ਜਾਓ। ਬਾਈ ਜੀ, ਅੰਕਲ ਜੀ, ਇੱਧਰ ਆ ਕੇ ਬੈਠ ਜਾਓ ਜੀ, ਫਿਰ ਪਿੱਛੋਂ ਰੌਲਾ ਪੈਂਦਾ। ਕਿਰਪਾ ਕਰਕੇ ਫਿਰ ਇਹ ਸਾਰਿਆਂ ਦਾ ਸਾਂਝਾ ਹੀ ਮੇਲਾ ਆਪਣਾ, ਸਾਰੇ ਇੱਕ ਦੂਜੇ ਦਾ ਸਾਥ ਦਿਓ। ਹਾਂ ਹਾਂਜੀ ਬਾਈ ਜੀ, ਅੰਕਲ ਜੀ, ਪਿੰਨੀ ਪਤਾਰੇ ਵਾਲੇ ਲਈ ਬਲਦੇਵ ਸਿੰਘ ਜੀ ਨਿੱਜਰ $100। ਇੱਧਰ ਵੀਰੇ ਕੈਮਰਿਆਂ ਕੋਲੇ ਨਾ ਖੜੋ, ਇੱਧਰ ਵੀ ਕੈਮਰੇ ਲੱਗੇ ਹੋਏ ਆ ਜੀ, ਤੇ ਇੱਧਰ ਮੇਰਾ ਵੀਰ ਕੋਈ ਨਾ ਖੜਿਓ ਜੀ। ਆਹ ਸਾਹਮਣੇ ਜਿਹੜੇ ਦਰਸ਼ਕ ਬੈਠੇ ਆ, ਮਾਤਾਵਾਂ ਭੈਣਾਂ ਸਾਡੀਆਂ ਪਿੱਛੇ ਬੈਠੀਆਂ, ਆਹ ਸਾਹਮਣੇ ਪਿੱਛੇ ਵਾਲੇ ਖਾਸ ਕਰਕੇ ਇੱਧਰ ਬੈਠ ਜਾਓ। ਬਹੁਤ ਥਾਂ ਰਣਜੀਤ ਸਿੰਘ ਮਾਈਕ ਤੇ। ਥੈਂਕ ਯੂ ਗੱਗੀ ਜੀ। ਇਹ ਦੇ ਦਿਓ ਪਿੰਨੀ ਨੂੰ ਜੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਟਰਾਂਸਪੋਰਟ ਜਿਹੜੀ ਹੈ, ਰਾਜਵੀਰ ਸਿੰਘ ਜੀ ਖੰਗੂੜਾ ਔਰ ਹਰਪ੍ਰੀਤ ਸਿੰਘ ਜੀ ਖੰਗੂੜਾ, ਆ ਜਾਓ ਵੀਰ ਜੀ 1 ਮਿੰਟ। ਦੋਨੋਂ ਵੀਰ ਅਸੀਂ ਤੁਹਾਡੇ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਵੱਡੀ ਤਾਦਾਦ ਦੇ ਵਿੱਚ ਸੇਵਾ ਕਰਕੇ ਇਹਨਾਂ ਖੇਡਾਂ ਨੂੰ ਕਾਮਯਾਬ ਹੋਣ ਲਈ ਆਪਣਾ ਯੋਗਦਾਨ ਪਾਇਆ ਹੈ। ਅਕਾਲ ਪੁਰਖ ਤੁਹਾਡੇ ਕਾਰੋਬਾਰਾਂ 'ਚ ਵਾਧੇ ਬਖਸ਼ੇ, ਇਸੇ ਤਰ੍ਹਾਂ ਤੁਸੀਂ ਫੇਰ ਆਉਂਦੀਆਂ ਸੇ ਖੇਡਾਂ ਦੇ ਵਿੱਚ ਆਪਣਾ ਯੋਗਦਾਨ ਪਾਓ। ਹਾਂਜੀ ਬਾਸੀ ਸਾਹਿਬ, ਕਿੰਨੀ ਤਰੀਕ? 23 ਤਰੀਕ ਨੂੰ ਆਨੇ ਮੈਂ ਮਲਡੂਰਾ ਤੁਹਾਨੂੰ ਪਤਾ ਵਿਕਟੋਰੀਆ ਨਿਊ ਸਾਊਥ ਵੇਲਜ਼ ਔਰ ਸਾਊਥ ਆਸਟ੍ਰੇਲੀਆ ਦਾ ਜਿੱਥੇ ਬਾਰਡਰ ਪੈਂਦਾ ਦਾ, ਉਹਦੇ ਲਾਗੇ ਮਲਡੂਰੇ ਵਿਖੇ ਜਿਹੜਾ ਟੂਰਨਾਮੈਂਟ ਹੋਣ ਜਾ ਰਿਹਾ ਹੈ, ਉਹ ਮਲਡੂਰੇ ਦੇ ਟੂਰਨਾਮੈਂਟ ਦਾ ਡੇਟ ਹੈ ਜਿਹੜੀ ਵੀਰ ਜੀ 1 ਮਿੰਟ, ਜਿਹੜੀ ਮਲਡੂਰੇ ਦਾ ਟੂਰਨਾਮੈਂਟ ਹੈ ਉਹਦੀ ਤਰੀਕ ਦੱਸਿਓ। ਹੈਲੋ ਮਾਫ ਕਰ, ਹੈਲੋ ਮਲਡੂਰੇ ਦਾ ਟੂਰਨਾਮੈਂਟ ਜਿਹੜਾ ਹੋਣ ਜਾ ਰਿਹਾ ਉਹਦੀ ਰਿਲੀਜ਼ ਹੈ, ਜਿਹੜਾ ਪੋਸਟਰ ਰਿਲੀਜ਼ ਕਰ ਰਹੇ ਨੇ ਪ੍ਰਬੰਧਕ, ਔਰ ਪਹਿਲਾ ਟੂਰਨਾਮੈਂਟ ਹੋਣ ਜਾ ਰਿਹਾ ਮਲਡੂਰੇ ਦਾ, ਉਹਦੇ ਵਿੱਚ 13 ਮਈ ਨੂੰ ਹੈ, 13 ਮਈ। ਮਲਡੂਰਾ ਸਾਰਿਆਂ ਨੂੰ ਪਤਾ ਹੈ ਕਿ ਜਿੱਥੇ ਸਾਡਾ ਵੱਡਾ ਭਾਈਚਾਰਾ ਹੈ, ਉਹ ਵੱਡਾ ਭਾਈਚਾਰਾ ਮਤਲਬ ਵੀ ਸਿਡਨੀ ਦੇ ਮੈਲਬਨ ਦੇ ਮੁਕਾਬਲੇ ਦਾ ਬਹੁਤ ਛੋਟਾ ਭਾਈਚਾਰਾ ਹੈ, ਪਰ ਸਾਡਾ ਖੇਤੀਬਾੜੀ ਵਾਲੇ ਕਾਰੋਬਾਰਾਂ ਵਾਲੇ ਵੀਰ ਭੈਣ ਜਿਹੜੇ ਪਰਿਵਾਰ ਨੇ, ਉਹਨਾਂ ਨੇ ਉਦਮ ਕੀਤਾ ਹੈ। ਔਰ ਇਹ ਜੇ ਪਹਿਲਾ ਟੂਰਨਾਮੈਂਟ ਵਿਖੇ ਮਲਡੂਰੇ ਵਿਖੇ ਹੋਣ ਜਾ ਰਿਹਾ, ਖੁੱਲਾ ਸੱਦਾ ਸਾਰੀ ਸੰਗਤ ਨੂੰ ਹੈ, ਜ਼ਰੂਰ ਆਇਓ, ਹੁਮ ਹਮਾ ਕੇ ਪਹੁੰਚਿਓ, ਤਾਂ ਕਿ ਆਪਾਂ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦਾ ਟੂਰਨਾਮੈਂਟ ਜਿਹੜਾ ਉਹ ਵੀ ਕਾਮਯਾਬ ਕਰੀਏ। ਉਹਦੇ ਵਿੱਚ ਇਸ ਤੋਂ ਇਲਾਵਾ ਐਥਲੈਟਿਕਸ, ਕਬੱਡੀ ਤੋਂ ਇਲਾਵਾ ਔਰ ਬੱਚਿਆਂ ਦੀਆਂ ਹੋਰ ਸਾਰੀਆਂ ਖੇਡਾਂ, ਮਿਊਜ਼ੀਕਲ ਚੇਅਰ ਰੇਸ ਔਰ ਸੌਕਰ ਤੋਂ ਇਲਾਵਾ ਹੋਰ ਸਾਰੀਆਂ ਗੇਮਾਂ ਜਿਹੜੀਆਂ ਨੇ ਉਹ ਹੋਣ ਜਾ ਰਹੀਆਂ ਨੇ। ਸੋ ਬੇਨਤੀ ਹੈ ਉੱਥੇ ਵੀ ਜ਼ਰੂਰ ਪੜਿਓ। ਇਹ ਜਿਹੜਾ ਮੈਚ ਸ਼ੁਰੂ ਹੋਣ ਜਾ ਰਿਹਾ ਹੈ ਦੂਸਰਾ ਸੈਮੀਫਾਈਨਲ, ਇਸ ਦੇ ਬਿਲਕੁਲ ਖਤਮ ਹੋਣ ਤੋਂ ਬਾਅਦ ਜਿਵੇਂ ਤੁਹਾਨੂੰ ਦੱਸਿਆ ਇਸੇ ਗਰਾਊਂਡਾਂ ਦੇ ਲਾਗੇ ਜੁੜੇ ਰਹਿਣਾ ਹੈ। ਹੋਰ ਸਾਡੀਆਂ ਗਤੀਵਿਧੀਆਂ ਨੇ, ਸੋ ਮੈਂ ਗੁਜ਼ਾਰਿਸ਼ ਕਰਾਂਗਾ ਸਾਰੇ ਸਾਡੇ ਵੀਰ ਨੇ ਜਿਹੜੇ ਪ੍ਰਬੰਧਕ ਵੀਰਾਂ ਤੋਂ ਇਲਾਵਾ, ਜਿਹੜੇ ਖਿਡਾਰੀਆਂ ਤੋਂ ਇਲਾਵਾ, ਔਰ ਬਾਕੀ ਸਾਰੇ ਵੀਰ ਬਾਹਰ ਆ ਜਾਣ, ਜਿਨ੍ਹਾਂ ਨੇ ਫੋਟੋ ਖਿਚਵਾਉਣੀ ਹੈ ਟੀਮ ਦੀ ਖਿਚਵਾ ਲਓ। ਔਰ ਸੰਧੂ ਬ੍ਰਦਰਸ ਜਿਹੜੇ ਸਾਡੇ ਵਿਸ਼ੇਸ਼ ਤੌਰ ਤੇ ਇੰਡੀਆ ਤੋਂ ਆਏ ਨੇ, ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਇਸ ਮੈਚ ਦੇ ਪਹਿਲੇ ਹਾਫ ਦੀ ਜਿਹੜੀ ਕਮੈਂਟਰੀ ਹੈ ਸੰਧੂ ਬ੍ਰਦਰਸ ਜਿਓ ਆਇਆਂ ਨੂੰ ਜੀ। ਬਹੁਤ ਬਹੁਤ ਧੰਨਵਾਦ ਖੇੜਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨ ਧਿਆਨ ਕਿਸ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਕਿ ਫਰਸੋਂ ਅਰਸ ਪਹੁੰਚਾ ਦੇ ਤੂੰ ਤਾਂ ਮਿਹਰ ਕਰੇ ਜੇ ਸਾਈਆਂ, ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਰੰਗਲਾ ਪੰਜਾਬ, ਰੰਗਲੇ ਪੰਜਾਬ ਦੀ ਧਰਤੀ, 10 ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਮੇਰੇ ਵੀਰੋ। ਉਸ ਧਰਤੀ ਦੇ ਰੰਗਲੇ ਪੰਜਾਬੀ ਜਿਹੜੇ ਜਿਹੜੇ ਕੰਟਰੀਆਂ ਜਾ ਕੇ ਬਸ ਗਿਆ ਮੇਰੇ ਵੀਰੋ, ਉੱਥੇ ਉਸੇ ਕੰਟਰੀ ਜਾ ਕੇ ਉਹਨਾਂ ਨੇ ਆਪਣਾ ਪੰਜਾਬ ਬਣਾ ਲਿਆ। ਅੱਜ ਕਹਿੰਦੇ ਆਸਟ੍ਰੇਲੀਆ ਦੇ ਬ੍ਰਿਸਬੇਨ ਦਾ ਕਹਿੰਦੇ ਗੋਲਡ ਕੋਸਟ ਬਹੁਤ ਸੁੰਦਰ ਸ਼ਹਿਰ ਮੇਰੇ ਵੀਰੋ, ਜਿੱਥੇ ਬੜੇ ਮਾਣ ਦੇ ਨਾਲ ਸਾਡਾ ਪੰਜਾਬੀ ਭਾਈਚਾਰਾ 35ਵੀਂ ਸਿੱਖ ਖੇਡਾਂ ਬੜੇ ਪ੍ਰਾਊਡ ਦੇ ਨਾਲ ਕਰਵਾਉਣ ਜਾ ਰਿਹਾ ਹੈ। ਬਹੁਤ ਵੱਡੀ ਮੁਬਾਰਕਬਾਦ ਹੈ। 2 ਦਿਨ ਜਿਹੜੇ ਸਮਾਪਤ ਹੋ ਚੁੱਕੇ ਹੈ।
ਔਰ 35ਵੀਆਂ ਸਿੱਖ ਖੇਡਾਂ ਲਾਸਟ ਦਿਨ ਦੇ ਵਿੱਚ ਪਹੁੰਚ ਚੁੱਕੀਆਂ ਨੇ ਔਰ ਜਿੰਨੀ ਵੀ ਸੰਗਤ ਆਈ ਹੈ ਸਾਰੀ ਸੰਗਤ ਨੂੰ ਜੀਆਂ ਨੂੰ ਆਖਿਆ ਜਾਂਦਾ ਹੈ ਔਰ ਨਾਲ ਸਾਡੀ ਜਿੰਨੀ ਵੀ 35ਵੀਆਂ ਸਿੱਖ ਖੇਡਾਂ ਦੀ ਪ੍ਰਬੰਧਕੀ ਕਮੇਟੀ ਹੈ ਹੈਪੀ ਧਾਮੀ, ਅਮਨਿੰਦਰ ਸਿੰਘ ਜੀ ਲਾਲੀ, ਜਤਿੰਦਰ ਸਿੰਘ ਜੀ ਨਿੱਜਰ ਹੋਰਾਂ ਦਾ ਔਰ ਸ਼੍ਰੀ ਗੁਰੂ ਗੋਬਿੰਦ ਸਿੰਘ ਟਰਾਂਸਪੋਰਟ ਕੰਪਨੀ ਦੇ ਸਾਰੇ ਨਿੱਜਰ ਭਰਾਵਾਂ ਦਾ, ਬਿਰਕ ਭਰਾਵਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਜਿਹੜੇ ਮੇਨ ਸਪਾਂਸਰ ਹੈ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਐਡਾ ਵੱਡਾ ਇਵੈਂਟ ਹੋਣ ਜਾ ਰਿਹਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਟਰਾਂਸਪੋਰਟ ਕੰਪਨੀ ਦਾ ਔਰ ਪੈਨਬੈਕ ਦਾ ਦਿਲੋਂ ਧੰਨਵਾਦ। ਇਧਰ ਲਾਲੀ ਭਾਜੀ ਦਰਸ਼ਕਾਂ ਵਾਸਤੇ ਬਹੁਤ ਸੋਚਦੇ ਆ, ਮੈਂ ਵੀ ਜਾ ਕੇ ਆਇਆ, ਸਾਨੂੰ ਬੁਲਾਇਆ ਗਿਆ ਦਰਸ਼ਕਾਂ ਨੇ। ਜਿਹੜੇ ਗਰਾਊਂਡ ਦੇ ਦੂਸਰੇ ਬੰਨੇ ਭਰਾ ਬੈਠੇ ਆ ਉਹਨਾਂ ਨੂੰ ਬੇਨਤੀ ਹੈ, ਜਿਹੜੇ ਪਿੱਛੇ ਸਾਡੇ ਦਰਸ਼ਕ ਬੈਠੇ ਆ, ਰੱਬ ਰੂਪੀ ਸੰਗਤ ਬੈਠੀ ਹੈ, ਉਹਨਾਂ ਦੇ ਅੱਗੇ ਕੋਈ ਵੀ ਖੜਾ ਨਾ ਹੋਵੇ, ਬੈਠਣ ਦੀ ਕਿਰਪਾਲਤਾ ਕਰੋ। ਜਾਂ ਫਿਰ ਆਪਾਂ ਸੋਚੀਏ ਲਾਲੀ ਬਾਈ ਜੇ ਕਿਵੇਂ ਨਾ ਕਿਵੇਂ ਕਰਕੇ ਪਿਆਰ ਦੇ ਨਾਲ ਉਹ ਸੰਗਤ ਨੂੰ ਬੈਰੀਗੇਡ ਖੋਲ ਕੇ ਆਪਾਂ ਗਰਾਊਂਡ ਦੇ ਆਲੇ ਦੁਆਲੇ ਬਿਠਾ ਲਈਏ। ਆਹ ਮੈਚ ਲਈ ਬੜੀ ਮਿਹਰਬਾਨੀ ਹੋਊ। ਲੈ ਵੀ ਸੰਗਤ ਦੀ ਬੇਨਤੀ ਸਵੀਕਾਰ ਕੀਤੀ ਹੈ, ਕਹਿੰਦੇ ਫਾਈਨਲ ਮੈਚ ਸੰਗਤ ਨੂੰ ਆਪਾਂ ਗਰਾਊਂਡ ਦੇ ਨਾਲ ਜ਼ਰੂਰ ਟਰਾਈ ਕਰਾਂਗੇ। ਬੜੀ ਮਿਹਰਬਾਨੀ, ਆਪਾਂ ਨੇ ਕਮੇਟੀ ਨੂੰ ਬੇਨਤੀ ਕੀਤੀ ਹੈ। ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ। 14 ਪਲੇਅਰ ਤੇ ਟੀਮ ਦਾ ਇੱਕ ਮੈਨੇਜਰ ਟੀਮਾਂ ਦੇ ਨਾਲ ਰਹੇਗਾ। ਬਲਜਿੰਦਰ ਸਿੰਘ ਜੀ ਬਾਸੀ ਪ੍ਰਧਾਨ ਸਾਹਿਬ, ਇਹਨਾਂ ਵੱਲੋਂ ਬੇਨਤੀ ਹੈ ਕਿ ਆਉਣ ਵਾਲੀ ਜਿਹੜੀ 15 ਅਪ੍ਰੈਲ ਹੈ ਕਰੇਨ ਵਰਨ ਦੇ ਵਿੱਚ ਕਿੰਗ ਕਬੱਡੀ ਕੱਪ ਬੜੇ ਮਾਣ ਦੇ ਨਾਲ ਹੋ ਜਾ ਰਿਹਾ ਹੈ, ਉੱਥੇ ਵੀ ਸਾਰੇ ਪਿਆਰ ਨਾਲ ਪੁੱਜਿਓ। ਜੈਰੋ ਚਵੇਜ ਪੁੱਜੂਗਾ ਜੀ, ਹੋਰ ਵੀ ਦੁਨੀਆ ਦੇ ਸਟਾਰ ਖਿਡਾਰੀ ਪੁੱਜਣਗੇ। ਆਹ ਕਿਤੇ ਵੀ ਕਰੇਨ ਵਰਨ ਦੀ ਧਰਤੀ 15 ਤਰੀਕ ਨੂੰ ਰੌਣਕਾਂ ਲੱਗਣਗੀਆਂ। 22 ਅਪ੍ਰੈਲ ਦੇ ਵਿੱਚ ਵਿਸਾਖੀ ਮੇਲਾ, ਸਾਡਾ ਵੀ ਰੂਬੀ ਸੰਗਰੂਰ ਵਾਲਾ ਪਿਆਰ ਭਰੇ ਸੱਦੇ ਦਿੰਦਾ ਹੈ। ਸਰਬਜੀਤ ਚੀਮਾ ਤੇ ਬਲਕਾਰ ਅਣਖੀਲੇ ਦਾ ਖੁੱਲਾ ਖੜਾ ਹੋਵੇਗਾ ਔਰ ਨਾਲ ਹੀ ਮਿਲਡੂਰੇ ਦੀ ਧਰਤੀ ਤੇ 13 ਮਈ ਨੂੰ ਵੱਡੀਆਂ ਰੌਣਕਾਂ ਲੱਗਣਗੀਆਂ। ਰਮੇਸ਼ ਰੋਡਾ ਜੀ ਆਪਣੇ ਸਾਥੀਆਂ ਨਾਲ ਪੁੱਜਿਆ, ਉੱਥੇ ਵੀ ਸਾਰਿਆਂ ਨੂੰ ਪਿਆਰ ਭਰੇ ਸੱਦੇ ਲਾਓ। ਅੱਜ ਦੇ ਦਿਨ ਦਾ ਪਹਿਲਾ ਸੈਮੀਫਾਈਨਲ ਮੁਕਾਬਲਾ ਬਹੁਤ ਚੋਟੀ ਦਾ ਖੇਡਿਆ ਗਿਆ ਹੈ ਔਰ ਅੱਜ ਦੇ ਦਿਨ ਦਾ ਦੂਸਰਾ ਸੈਮੀਫਾਈਨਲ ਮੈਚ ਇੱਕ ਬੰਦੇ ਸਿੰਘ ਸਭਾ ਕਬੱਡੀ ਕਲੱਬ ਮੈਲਬੌਰਨ ਦੀ ਟੀਮ ਹੈ ਔਰ ਦੂਸਰੇ ਬੰਨੇ ਮੀਰੀਪੁਰੀ ਸਪੋਰਟਸ ਕਲੱਬ ਮੈਲਬੌਰਨ ਦੀ ਟੀਮ, ਦੋਨਾਂ ਦੇ ਦਰਮਿਆਨ ਔਰ ਵੱਡੀਆਂ ਟੀਮਾਂ ਵੱਡੇ ਸਟਾਰ ਇੱਕ ਚੋਟੀ ਦਾ ਸੈਮੀਫਾਈਨਲ ਮੈਚ ਖੇਡਿਆ ਜਾਊ। ਬਹੁਤ ਹੀ ਉੱਚ ਕੋਟੀ ਦਾ ਮੁਕਾਬਲਾ ਤੁਹਾਡੇ ਸਾਹਮਣੇ ਸ਼ੁਰੂ ਹੋਣ ਜਾ ਰਿਹਾ ਹੈ। ਇੱਕ ਪਾਸੇ ਸਿੰਘ ਸਭਾ ਦੀ ਟੀਮ ਮੈਲਬੌਰਨ ਦੀ ਹੈ ਤੇ ਦੂਜੇ ਪਾਸੇ ਮੀਰੀ ਦੇ ਬੱਬਰ ਸ਼ੇਰ ਨੇ। ਜੱਗਾ ਚਿੱਟੀ ਵਾਲਾ ਤੇ ਡੀਟੀਓ ਚੋਲਾ ਸਾਹਿਬ ਦੀ ਧਰਤੀ ਦਾ ਤੇ ਮੰਗੀ ਇੱਕ ਪਾਸੇ ਹੈ ਤੇ ਨਾਲ ਕਹਿੰਦੇ ਆਓ ਮਾਂ ਖੇਡ ਕਬੱਡੀ ਦੇ ਵੱਡੇ ਮੱਲ ਤੇ ਵੇਖਾਂਗੇ ਗੱਲ ਕਿੱਦਾਂ ਦੀ ਹੋਣੀ ਆ, ਸਮਾਂ ਦੱਸੂਗਾ। ਪਹਿਲੀ ਕਬੱਡੀ ਪਿੰਡ ਗੁਰਮਾ ਦੀ ਧਰਤੀ ਦਾ ਬਿੱਲਾ, ਗੁਰਮਾ ਵਾਲੇ ਭਾਊ ਦਾ ਪੁੱਤ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਸੰਧੂਆ ਪਹਿਲੀ ਰੇਡ ਤੇ ਪਹਿਲਾ ਗਿੰਦੇ ਨਾਲ ਮੁਕਾਬਲਾ, ਪਰੰਕੜਾ ਬਿੱਲਾ ਗੁਰਮਾ ਵਾਲਾ ਆਪਣੀ ਟੀਮ ਲਈ ਜੋੜਦਾ ਹੋਇਆ। ਮੀਰੀ ਪੀਰ ਦੀ ਟੀਮ ਜਿਹੜੀ ਮੇਰੇ ਖੱਬੇ ਪਾਸੇ ਸੱਜੇ ਪਾਸੇ ਤੇ ਦੂਜੇ ਪਾਸੇ ਟੀਮ ਜਿਹੜੀ ਸਿੰਘ ਸਭਾ ਕਬੱਡੀ ਕਲੱਬ ਦੀ ਸਵਰਨਿਆ ਸ਼ੇਰ ਕਹਾਣੀ। ਐਨ ਜਿਵੇਂ ਕਹਿੰਦੇ ਵੀ ਦੁੱਖ ਟੁੱਟਣ ਵਾਲੀ ਗੱਲ ਹੋਣੀ ਆ। ਦੂਸਰਾ ਸੈਮੀਫਾਈਨਲ ਆ ਮਾਝੇ ਦੀ ਧਰਤੀ ਦਾ ਮਜੈਲ ਜੱਟ ਮੇਰੇ ਮਿੱਤਰੋ, ਇਹਨੂੰ ਦੁਨੀਆ ਕਹਿੰਦੇ ਪਾਕਿਸਤਾਨ ਦਾ ਹੀਰਾ ਬੱਟ ਵੀ ਕਹਿੰਦੀ ਹੈ ਵੀ ਇਹ ਪੰਜਾਬ ਦਾ ਦੂਜਾ ਹੀਰਾ ਬੱਟ ਹੈ। ਪਰ ਦੂਸਰੇ ਬੰਨੇ ਕਬੱਡੀ ਦਾ ਬ੍ਰਾਂਡਡ ਬॉय ਚੂਰ ਸਿੰਘ ਚਾਰਲੀ ਦਾ ਚੇਤਾ ਪੁੱਤਰ ਮੇਰੇ ਵੀਰੋ ਚਿੱਟੀ ਵਾਲਾ ਜੱਗਾ ਆ ਮੁੰਡੇ ਦਾ ਰੈਸਲਿੰਗ ਦੀ ਦੁਨੀਆ ਵਿੱਚ ਬਹੁਤ ਵੱਡਾ ਨਾਂ, ਪੰਜਾਬ ਦਾ ਨਾਂ ਉੱਚਾ ਕੀਤਾ। ਇਹ ਹੈ ਆਸਟ੍ਰੇਲੀਆ ਦੀ ਧਰਤੀ ਦਾ ਪੱਕਾ ਵਸਨੀਕ ਮੇਰੇ ਮਿੱਤਰੋ, ਡਰੌਲੀ ਪਿੰਡ ਦਾ ਨੀਨਾ ਸਵੇ ਕਬੱਡੀ ਪਾਉਣ ਲਈ ਖੇਡ ਬਣਾਉਣ ਵਿੱਚ ਵਧਿਆ ਹੋਇਆ ਹੈ। ਸਾਹਮਣੇ ਚੋਟੀ ਦੇ ਚਾਰ ਜਾਫੀ ਮੰਗ ਸਿੰਘ ਮੰਗੀ, ਕਬੱਡੀ ਦਾ ਕਿੰਗ, ਕਬੱਡੀ ਦਾ ਉਸਤਾਦ। ਆਹ ਵੇਖੋ ਇਹ ਮੰਗੀ ਹੈ, ਇਹਨੇ ਕਬੱਡੀ ਆਪਣੇ ਰੰਗ ਵਿੱਚ ਰੰਗੀ ਹੈ ਮੇਰੇ ਮਿੱਤਰੋ। ਮੰਗੀ ਨੇ ਜੱਫਾ ਲਾ ਕੇ ਕਮਾਲ ਕਰ ਦਿੱਤੀ ਹੈ, ਟਿੱਬੇ ਵਾਲੇ ਬੰਟੀ ਦੀ ਰੇਡ ਪੈਂਦੀ ਹੋਈ ਹੈ। ਉਧਰ ਸਾਡੇ ਹਰੀ ਸਿੰਘ ਨਲੂਆ ਕਲੱਬ ਦੇ ਇੰਦਰ ਮਾਂਗਟ, ਅਰਸ਼ ਖੱਖ, ਪਿੰਡਾ ਖਹਿਰਾ, ਗਿੰਦੀ ਹੰਸਾ, ਉਹਨਾਂ ਵੱਲੋਂ $100 ਮੰਗੀ ਲਈ ਪੌਦਾ ਕੀਤਾ ਗਿਆ ਹੈ। ਬਹੁਤ ਬਹੁਤ ਧੰਨਵਾਦ ਹੈ। ਉਧਰ ਸੋਨੀ ਮੇਰੇ ਮਿੱਤਰੋ ਇਸ ਵੇਲੇ ਸੀਆਂ ਦੀ ਧਰਤੀ ਦਾ ਜਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਹੈ। ਆਪਣੇ ਸਮੇਂ ਦੇ ਮਹਾਨ ਖਿਡਾਰੀ ਭਿੰਦਰ ਸਿੰਘ ਦਾ ਪੁੱਤ ਬੱਲੇ ਬੱਲੇ ਕਰਵਾ ਗਿਆ ਹੈ ਤੇ ਹਰਖ ਵਾਲੀਆ ਮੇਸ਼ੀ ਹੁਸ਼ਿਆਰਪੁਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੈ ਮੇਰੇ ਮਿੱਤਰੋ। ਇਹ ਹੈ ਮੇਸ਼ੀ ਸੰਤ ਬਾਬਾ ਜਵਾਲਾ ਸਿੰਘ ਜੀ ਦੀ ਪਾਵਨ ਪਵਿੱਤਰ ਧਰਤੀ ਹੈ। ਜ਼ਿਲ੍ਹੇ ਹੁਸ਼ਿਆਰਪੁਰ ਦੀ ਧਰਤੀ, ਰਾਜੇ ਸੰਘੇ ਦੇ ਪਿੰਡ ਲਾਗੇ, ਇਹ ਤਲੂਲੀ ਦੇ ਲਾਗੇ ਹਰਖੋਵਾਲ ਪਿੰਡ ਹੈ ਮੇਸ਼ੀ ਦਾ ਮੇਰੇ ਮਿੱਤਰੋ। ਆਓ ਸਾਹਮਣੇ ਚੋਟੀ ਦਾ ਨੰਬਰ ਜੋੜਦਾ ਹੋਇਆ ਹੈ ਹਰਮੇਸ਼
ਰੋਡਾ ਜੀ ਮਲਡੂਰੇ ਵਾਲੇ ਉਹਨਾਂ ਵੱਲੋਂ ਮੀਰੀ ਪੀਰੀ ਸਪੋਰਟਸ ਕਲੱਬ ਦਾ ਜਿਹੜਾ ਵੀ ਜੱਫਾ ਲਾਵੇਗਾ ਉਹਦੇ ਲਈ 100 ਤਿੰਨ ਜੱਫਿਆਂ ਦਾ 300 ਭਾਵੇਂ ਇੱਕ ਜੱਫੇ ਦਾ $100 ਔਰ ਤਿੰਨ ਜੱਫਿਆਂ ਦਾ $300 ਰਮੇਸ਼ ਰੋਡਾ ਜੀ ਵੱਲੋਂ ਦਿੱਤਾ ਜਾਣਾ ਹੈ। ਕੱਲ ਕਿਤੇ ਥੋੜਾ ਜਿਹਾ ਮਾਹੌਲ ਠੰਡਾ ਜਾ ਰਿਹਾ, ਅੱਜ ਕਹਿੰਦੇ ਆਹ 2 ਮੈਚਾਂ ਨੇ ਔਰ ਫਾਈਨਲ ਇਹ ਸਿਰਾ ਲਾ ਦੇਣਾ ਮੇਰੇ ਮਿੱਤਰੋ। ਉਧਰ ਸਾਡੇ ਚੂੜ ਸਿੰਘ ਜੀ ਚਾਰਲੀ, ਮਨਦੀਪ ਸਿੰਘ ਧਾਮੀ, ਸਵਰਨਾ ਰਾਉਕੇ ਨਾਲ ਜਸ਼ਨ ਧਾਮੀ ਸਾਡਾ ਭਤੀਜਾ ਰਾਣਾ ਲੰਬੜ, ਉਹਨਾਂ ਵੱਲੋਂ ਜੱਗੇ ਚਿੱਟੀ ਦਾ ਹਰ ਇੱਕ ਜਫਾ $100 ਦਾ ਹੋਵੇਗਾ। ਧੰਨਵਾਦ ਹੈ ਇਹਨਾਂ ਪਿਆਰੀਆਂ ਸ਼ਖਸੀਅਤਾਂ ਦਾ। ਸਾਹਮਣੇ ਕਿਲੇ ਆ ਮੁੰਡਾ 2022 ਦੇ ਆਸਟ੍ਰੇਲੀਆ ਦੇ ਪੂਰੇ ਸੀਜ਼ਨ ਦਾ ਬੈਸਟ ਰੇਡਰ ਇਹ ਗੋਪੀ ਸ਼ੋਕਰ ਉਹਨਾਂ ਦਾ, ਇਹ ਸੋਢੀ ਗਿੱਲ ਉਹਨਾਂ ਦਾ ਚੇਤਾ ਮੇਰੇ ਮਿੱਤਰੋ। ਇਸ ਨੇ ਗੁਰਮਾ ਵਾਲਾ ਮੇਲਾ ਚੋਟੀ ਦਾ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਆ ਮੁੰਡਾ 2022 ਦੇ ਟ੍ਰਾਂਟੋ ਦੇ ਸੀਜ਼ਨ ਦਾ ਗੋਖੇ ਟਬਾਲੂਰੀ ਐਨ ਮਾਰ ਕਰਦੇ ਨੇ ਲਾਡੇ ਸੋਤਰੀ ਰੈਂਬੋ ਸਿੱਧੂਰੀ। ਆ ਹੈ ਬੰਟੀ ਟਿੱਬੇ ਵਾਲਾ ਮੇਰੇ ਮਿੱਤਰੋ ਸਮੇਂ ਟ੍ਰਾਂਟੋ ਦੇ 2022 ਦੇ ਸੀਜ਼ਨ ਦਾ ਔਰ ਪੰਜਾਬ ਦੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਪੂਰੇ ਸੀਜ਼ਨ ਦਾ ਬੈਸਟਮੈਨ ਦਾ ਖਿਤਾਬ ਹਾਸਲ ਕੀਤਾ ਟਿੱਬੇ ਵਾਲੇ ਬੰਟੀ ਨੇ ਮੇਰੇ ਮਿੱਤਰੋ। ਕੋਲੀਆਂ ਵਾਲ ਪਿੰਡ ਹੈ, ਬੰਟੀ ਦਾ ਪਰ ਟਿੱਬਾ ਮਸ਼ਹੂਰ ਕਰ ਦਿੱਤਾ ਹੈ, ਜਿਵੇਂ ਖੁਸ਼ੀ ਨੇ ਦੁੱਗਾ ਤੇ ਤੜਬਾ ਮਸ਼ਹੂਰ ਕੀਤਾ ਮੇਰੇ ਮਿੱਤਰੋ। ਇੱਕ ਬੇਨਤੀ ਆ ਸਾਡੇ ਲੰਬੜ ਬਾਈ ਜੀ ਔਰ ਸਾਡੀ ਕਮੇਟੀ ਵੱਲੋਂ, ਜਿਹੜਾ ਫੈਸਲਾ ਕਰ ਰਹੇ ਹੈ ਉਹ ਜਿਨ੍ਹਾਂ ਦਾ ਅਧਿਕਾਰ ਆ ਉਹੀ ਫੈਸਲਾ ਕਰਨਗੇ, ਬਾਕੀ ਕਿਸੇ ਨੇ ਗਰਾਊਂਡ ਦੇ ਵਿੱਚ ਰਸ਼ ਨਹੀਂ ਕਰਨਾ। ਇਹ ਬੇਨਤੀ ਹੈ, ਬੜੀ ਮਿਹਰਬਾਨੀ। ਪੂਰੇ ਆਸਟ੍ਰੇਲੀਆ ਤੋਂ ਕਬੱਡੀ ਦੀਆਂ ਮਾਣਮੱਤੀਆਂ ਸ਼ਖਸੀਅਤਾਂ ਪੁੱਜੀਆਂ ਹੋਈਆਂ ਔਰ ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ, ਬੜੀ ਮਿਹਰਬਾਨੀ, ਸ਼ੁਕਰੀਆ। ਜਦ ਮਗਰਲੇ ਬੰਦੇ ਆਉਂਦੇ ਤਾਂ ਆਗੇ ਉਹਨਾਂ ਦੇ ਵਿੱਚ ਪਾਈ ਜਾਂਦੇ, ਇਹ ਨਹੀਂ ਹੋਣਾ ਚਾਹੀਦਾ। ਉਧਰ ਸਾਡੇ ਜਤਿੰਦਰ ਸਿੰਘ ਜੀ ਮੇਜਰ ਸਾਹਿਬ ਲਾਲੀ ਬਾਈ ਹੋਰੀ ਕਹਿੰਦੇ ਵੀ ਜਿਹੜਾ ਰੈਫਰੀ ਦਾ ਫੈਸਲਾ ਹੈ ਉਹ ਰੈਫਰੀ ਹੀ ਡਿਸੀਜਨ ਦੇਣਗੇ। ਲਓ ਸਾਹਮਣੇ ਕਰੇ ਚੋਲਾ ਸਾਹਿਬ ਦੀ ਧਰਤੀ ਦਾ ਅਰਸ਼ ਮੇਰੇ ਮਿੱਤਰੋ, ਉਹ ਦੂਸਰੇ ਬੰਨੇ ਟਿੱਬੇ ਵਾਲਾ ਬੰਟੀ, ਦੋਨੋਂ ਕਬੱਡੀ ਦੇ ਮਹਾਰਥੀ ਪਿੜ ਗਏ ਆਸਟ੍ਰੇਲੀਆ ਦੀ ਧਰਤੀ ਤੇ ਹੋ ਗਈ ਕਮਾਲ। ਅੱਬਾ ਇਹ ਟਿੱਬੇ ਵਾਲਿਆ ਸਿਰਾ ਕਰ ਦਿੱਤਾ ਹੈ, ਇਹ ਬੰਟੀ ਆ ਸੰਧੂਆ ਬੱਲੇ ਬੱਲੇ ਕਰਵਾਉਂਦਾ ਹੋਇਆ। ਔਰ ਸਾਹਮਣੇ ਕਰੇ ਡਰੌਲੀ ਪਿੰਡ ਵਾਲਾ ਨੀਨਾ ਮੇਰੇ ਮਿੱਤਰੋ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵੱਧ ਚੁੱਕਾ ਹੈ। ਅੱਜ ਦੀਆਂ 35ਵੀਆਂ ਸਿੱਖ ਖੇਡਾਂ ਦਾ ਕਬੱਡੀ ਦਾ ਚੋਟੀ ਦਾ ਦੂਸਰਾ ਸੈਮੀਫਾਈਨਲ ਮੈਚ ਮੈਲਬੌਰਨ ਦੀਆਂ ਦੋਨੋਂ ਚੋਟੀ ਦੀਆਂ ਟੀਮਾਂ ਖੇਡਦੀਆਂ ਨੇ ਮੇਰੇ ਮਿੱਤਰੋ। ਆ ਡਰੌਲੀ ਪਿੰਡ ਦਾ ਨੀਨਾ ਇਸ ਵੇਲੇ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ ਹੈ। ਔਰ ਸਾਹਮਣੇ ਅਗਲੀ ਕਬੱਡੀ ਇਹ ਹੈ ਅੰਬਾ ਸੁਰ ਸਿੰਘ ਦੀ ਧਰਤੀ ਦਾ, ਬਾਬਾ ਬਿਧੀ ਚੰਦ ਦੀ ਧਰਤੀ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ, ਮਾਝੇ ਦੀ ਧਰਤੀ। ਔਰ ਸਾਹਮਣੇ ਅੰਬੇ ਦੀ ਪਈ ਹੋਈ ਕਬੱਡੀ ਮੇਰੇ ਮਿੱਤਰੋ। ਆ ਮੁੰਡੇ ਦੇ ਵੀ ਰਿਕਾਰਡ ਬੋਲਦੇ ਆ, ਚਿੱਟੀ ਵਾਲੇ ਜੱਗੇ ਦੇ ਵੀ ਰਿਕਾਰਡ ਬੋਲਦੇ ਆ, ਅਰਸ਼ ਦੇ ਰਿਕਾਰਡ ਬੋਲਦੇ ਆ। ਆ ਚਿੱਟੀ ਵਾਲਾ ਜੱਗਾ ਉਹ ਦੂਸਰੇ ਬੰਨੇ ਅੰਬਾ ਸੁਰ ਸਿੰਘ ਪਿੰਡ ਦਾ ਮੇਰੇ ਮਿੱਤਰੋ। ਔਰ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਔਰ ਅਗਲੀ ਰੇਡ ਪਾਉਣ ਦੇ ਲਈ ਮੇਸ਼ੀ ਹਰਖੋਵਾਲ ਪਿੰਡ ਦਾ ਵਾਧਾ ਹੋਇਆ ਹੈ। ਸਾਡੇ ਵੀਰ 21 ਰਟਾਲ ਵੱਲੋਂ ਮੰਗੀ ਦੇ 3 ਜਫੇ $300 ਦੇ ਹੋਣਗੇ ਤੇ ਨਾਲ ਸਾਡੇ ਬਿਕਲੈਂਡ ਵਾਲੇ ਹਰਮੀਤ ਗਿੱਲ ਉਹਨਾਂ ਵੱਲੋਂ ਮੰਗੀ ਦਾ ਇੱਕ ਜਫਾ ਜਿਹੜਾ $100 ਦਾ ਹੋਣਾ ਹੈ ਤੇ ਮੁਕਾਬਲਾ ਪੂਰਾ ਤਕੜਾ ਤੁਹਾਡੇ ਸਾਹਮਣੇ ਚੱਲਦਾ ਹੋਇਆ। ਤੇ ਹੁਣ ਵੇਖਾਂਗੇ ਸਾਹਮਣੇ ਕਬੱਡੀ ਕਿਹਨੇ ਪਾਉਣੀ ਹੈ ਤੇ ਜੱਫਾ ਕਿਹਨੇ ਲਾਉਣਾ। ਜੱਗਾ ਚਿੱਟੀ ਵਾਲਾ ਸਾਹਮਣੇ ਖੜਾ ਹੈ, ਉਹਦੇ ਹਰ ਇੱਕ ਜੱਫੇ ਦਾ $100। ਚਾਰਲੀ ਜੀ ਤੇ ਸੰਦੀਪ ਧਾਮੀ ਤੇ ਮਨਦੀਪ ਧਾਮੀ ਸਾਡਾ ਭਰਾ, ਸਵਰਨਾ ਰੌਕੇ, ਰਾਣਾ ਲੰਬੜ ਉਹਨਾਂ ਵੱਲੋਂ ਜੱਗੇ ਚਿੱਟੀ ਦਾ ਹਰ ਇੱਕ ਜੱਫਾ $100 ਦਾ ਹੋਣਾ। ਸਾਹਮਣੇ ਬਾਂਟੀ ਟਿੱਬੇ ਵਾਲਾ ਇੱਕ ਪਾਸੇ ਸਿੰਘਾਂ ਦਾ ਉਹਦਾ ਪਿੰਦਰ ਦਾ ਪੁੱਤ ਮੇਰੇ ਵੀਰੋ ਸੋਨੀ ਟਰਾਈ ਕਰਦਾ ਹੋਇਆ ਪਰ ਅੰਕ ਰੇਡਰ ਦਾ ਔਰ 21 ਟਾਲ ਪੁੱਜਿਆ ਹੋਇਆ ਭਰਾ ਸਾਡਾ। ਉਹਨਾਂ ਨੇ ਐਲਾਨ ਕਰ ਦਿੱਤਾ ਕਿ ਮੰਗੀ ਦੇ 3 ਜੱਫੇ $300 ਦੇ ਹੋਣਗੇ। ਇਹ ਗੁਰਮਾਂ ਦੀ ਧਰਤੀ ਦਾ ਬਿੱਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਇੱਕ ਪਾਸੇ ਵੀਰਾ ਸਰਹਾਲੀ ਵਾਲਾ ਪਰ ਅੰਕੜਾ ਰੇਡਰ ਦੇ ਕਬਜ਼ੇ ਦੇ ਵਿੱਚ ਆਓ ਸੰਧੂਆ ਆਓ ਚੱਲਿਆ ਬੱਬਰ ਸ਼ੇਰ ਕਬੱਡੀ ਦਾ ਅੰਬਾ ਸੁਰ ਸਿੰਘ ਦੀ। ਕਬੱਡੀ ਰੋਕੋ ਜੀ, ਕਬੱਡੀ ਰੋਕੋ। ਜਿਹੜੇ ਬਾਦੂ ਨੇ ਸੋ ਜਿਹੜੇ ਬਾਦੂ ਨੇ ਉਹਨਾਂ ਨੂੰ ਬੇਨਤੀ ਆ ਖਿਡਾਰੀਆਂ ਨੂੰ ਕਿ ਸਾਈਡ ਤੇ ਹੋ ਜਾਓ ਤੇ 2 ਬੰਦੇ ਤੇ ਇੱਕ ਉਧਰ
ਇੱਕ ਉਧਰ ਜਿਹੜਾ ਟੀਮ ਦੇ ਨਾਲ ਕੋਚ ਚਾਹੀਦਾ ਹੈ। ਹਾਂਜੀ ਇਧਰੋਂ ਰਿੱਕੀ ਬਾਈ ਜੀ ਹੈਗੇ ਨੇ ਇਧਰਲੀ ਟੀਮ ਵਾਸਤੇ ਤੇ ਦੂਜੀ ਟੀਮ ਵਾਸਤੇ ਵੀ ਇੱਕ ਚਾਹੀਦਾ ਸਿਰਫ। ਲਓ ਸਾਹਮਣੇ ਕਹਿੰਦੇ ਅੰਬੇ ਦੀ ਆ ਕਬੱਡੀ ਹਰੀ ਸਿੰਘ ਨਲੂਆ ਦੀ ਖੇਡ ਕਲੱਬ ਦੇ ਸਾਰੇ ਵੀਰਾਂ ਵੱਲੋਂ, ਦਿਆਲ ਲੋਜਿਸਟਿਕ ਵੱਲੋਂ, ਪਿੰਡਾ ਖੈਰਾ, ਗਿੰਦੀ ਹੰਸਰਾ, ਇੰਦਰ ਮਾਂਗਟੋਰਾ ਵੱਲੋਂ, ਅਰਸ਼ ਖਾਖੁਰਾ ਵੱਲੋਂ $100 ਦੀ ਮੇਰੇ ਮਿੱਤਰੋ। ਉਹ ਸਾਹਮਣੇ ਕਹਿੰਦੇ ਕੱਲ ਕਲਾਂ ਪਿੰਡ ਦਾ ਅੰਬੂ ਮੋਗੇ ਵਾਲਾ, ਉਹ ਦੇਖਾਂਗੇ ਸਵਰਨੇ ਦੇ ਜ਼ਿਲ੍ਹੇ ਦਾ ਬੱਲੇ ਬੱਲੇ ਕਰਵਾਉ ਕੇ ਨਹੀਂ ਜਾਂ ਮਾਝੇ ਵਾਲਾ। ਆਓ ਕਿੱਥੇ ਦਬਦਾ ਹੈ, ਕਹਿਣਾ ਪੈਣਾ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਨੇ, ਪਰ ਅੰਬਾ ਦਬਦਾ ਕਿੱਥੇ ਹੈ। ਟਰਾਲੀ ਪਿੰਡ ਦਾ ਨੀਨਾ ਮੇਰੇ ਮਿੱਤਰੋ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਵਿੱਚ ਵਧਿਆ ਹੋਇਆ ਹੈ। ਹਾਂਜੀ ਇਧਰ ਪ੍ਰਬੰਧਕੀ ਕਮੇਟੀ ਵੱਲੋਂ ਕੋਈ ਵੀ ਰੇਡਰ ਪਾਣੀ ਜਾਂ ਕੋਈ ਵੀ ਚਿਕਨਾਟ ਵਾਲੀ ਚੀਜ਼ ਲਾਉਂਦਾ ਫੜਿਆ ਗਿਆ ਉਹ ਬੈਨ ਹੋਵੇਗਾ। ਬੜੀ ਮਿਹਰਬਾਨੀ, ਧੰਨਵਾਦ। ਟਰਾਲੀ ਪਿੰਡ ਦਾ ਨੀਨਾ ਮੇਰੇ ਮਿੱਤਰੋ ਇਸ ਸਮੇਂ ਰੇਡ ਪਾਉਣ ਦੇ ਲਈ ਵਧਿਆ ਹੋਇਆ। ਆ ਮੰਗੀ ਹੈ, ਇਹ ਕਿੰਗ ਹੈ। ਆਓ ਇਹਨੂੰ ਦੁਨੀਆ ਉਸਤਾਦ ਕਹਿੰਦੀ ਆ, ਲੰਮੀ ਪਾਰੀ ਦਾ ਘੋੜਾ ਮੇਰੇ ਮਿੱਤਰੋ, ਬੱਲੇ ਬੱਲੇ ਕਰਵਾਉ ਕਿ ਨਹੀਂ, ਪਰ ਅੰਕ ਕਿੱਧਰ ਹੈ ਜੀ। ਰੈਫਰੀ ਸਾਹਿਬਾਨਾਂ ਦਾ ਡਿਸੀਜਨ, ਪੁਆਇੰਟ ਜਾਪੀਆਂ ਦੇ ਵਾਸਤੇ ਪੁਆਇੰਟ ਮੰਗੀ ਦਾ, ਪੁਆਇੰਟ ਮੰਗੀ ਦੇ ਹਿੱਸੇ ਜੁੜਦਾ ਹੋਇਆ ਔਰ ਅਗਲੀ ਰੇਡ ਪਾਉਣ ਦੇ ਲਈ ਪੁਆਇੰਟ ਹੋਲਡ ਲਿਆ ਗਿਆ ਜੀ। ਆਹ ਪੁਆਇੰਟ ਹੋਲਡ ਆ, ਜਿਹੜਾ ਪਹਿਲਾ ਹੋਲਡ ਪੁਆਇੰਟ ਸੀਗਾ ਉਹ ਪੁਆਇੰਟ ਰੇਡਰ ਨੂੰ ਦਿੱਤਾ ਗਿਆ ਹੈ। ਉਧਰ ਆਉਣ ਵਾਲੀ 23 ਅਪ੍ਰੈਲ ਯੰਗ ਕਬੱਡੀ ਕੱਪ ਦੀ ਹੋਵੇਗੀ ਮੈਲਬੌਰਨ ਦੀ ਧਰਤੀ ਦੇ। ਬਲਜਿੰਦਰ ਬਾਸੀ ਦੀ ਸਾਰੀ ਟੀਮ ਵੱਲੋਂ ਪਿਆਰ ਭਰੇ ਸੱਦੇ ਹੋਣਗੇ, ਉਹ ਵੀ ਧੰਨਵਾਦ। ਬੰਟੀ ਟਿੱਬੇ ਪਿੰਡ ਵਾਲਾ, ਬੰਟੀ ਆ ਟਿੱਬੇ ਦੀ ਧਰਤੀ ਦਾ ਮੇਰੇ ਮਿੱਤਰੋ, ਪੰਜਾਬ ਦੇ ਵੱਡੇ ਵੱਡੇ ਕਬੱਡੀ ਕੱਪਾਂ ਤੇ ਵੱਡਾ ਨਾਂ ਔਰ ਦੁਨੀਆ ਦੇ ਵੱਡੇ ਵੱਡੇ ਕੱਪਾਂ ਤੇ ਵੱਡਾ ਨਾਂ। ਟੋਰਾਂਟੋ ਦੇ 2022 ਦੇ ਸੀਜ਼ਨ ਦਾ ਵੈਸਟ ਰੇਡਰ ਔਰ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਪੂਰੇ ਸੀਜ਼ਨ ਦਾ ਵੈਸਟ ਰੇਡਰ ਬੰਟੀ ਟਿੱਬੇ ਵਾਲਾ ਆਪਣੀ ਟੀਮ ਵਾਸਤੇ ਜੋੜਦਾ ਹੋਇਆ। ਮੰਗੀ ਵਾਸਤੇ $100 ਹੋਰ ਹਰੀ ਸਿੰਘ ਨਲੂਆ ਖੇਡ ਕਲੱਬ ਦੇ ਵੱਲੋਂ ਪੌਦਾ ਕੀਤਾ ਗਿਆ, ਧੰਨਵਾਦ ਹੈ। ਆ ਗਿੰਦਾ ਬੱਗੇ ਪਿੰਡ ਵਾਲਾ ਮੰਗੀ ਦਾ ਭਤੀਜਾ ਕੋਸ਼ਿਸ਼ ਕਰਦਾ ਹੈ, ਪਰ ਹਰਖ ਵਾਲੀਆ ਮੇਸ਼ੀ ਮੇਰੇ ਵੀਰੋ ਆਪਣੀ ਟੀਮ ਦੇ ਲਈ ਚੋਟੀ ਦਾ ਨੰਬਰ ਜੋੜਦਾ ਹੋਇਆ। ਉਧਰ ਸਾਡੇ ਦਿਆਲ ਬ੍ਰਦਰਜ਼ ਸਾਡੇ ਭਰਾਵਾਂ ਵੱਲੋਂ ਬਹੁਤ ਸਾਰਾ ਮਾਣ ਇਹਨਾਂ ਬੋਲਾਂ ਲਈ ਪੌਦਾ ਕੀਤਾ ਗਿਆ। ਦਿਆਲ ਬ੍ਰਦਰਜ਼ ਦਾ ਬਹੁਤ ਬਹੁਤ ਥੈਂਕ ਯੂ, ਬੜੀ ਮਿਹਰਬਾਨੀ, ਧੰਨਵਾਦ ਹੈ। ਲਓ ਸਾਹਮਣੇ ਕਹਿੰਦੇ ਅੰਬਾ ਸੁਰ ਸਿੰਘ ਪਿੰਡ ਦਾ, ਅੰਬਾ ਸੁਰ ਸਿੰਘ ਪਿੰਡ ਦਾ, ਸੁਰ ਸਿੰਘ ਪਹਿਲਵਾਨਾਂ ਦਾ, ਯੋਧੇ ਵੀਰ ਜਵਾਨਾਂ ਦਾ ਪਿੰਡ ਮੇਰੇ ਮਿੱਤਰੋ, ਮਾਝੇ ਦੀ ਧਰਤੀ ਦਾ ਅੰਬਾ। ਅੱਜ ਕਹਿੰਦੇ ਆਸਟ੍ਰੇਲੀਆ ਦੇ ਗੋਲਡ ਕੋਸਟ ਤੇ ਆਓ ਪਰਫਾਰਮੈਂਸ ਸੈਂਟਰ ਵਿੱਚ ਸਿਰੇ ਦੀ ਪਰਫਾਰਮੈਂਸ ਔਰ ਦੂਸਰੇ ਬੰਨੇ ਬਿੱਲਾ ਗੁਰਮਾ ਵਾਲਾ, ਆਓ ਸਾਹਮਣੇ ਚੋਟੀ ਦਾ ਨੰਬਰ ਜੋੜਦਾ ਹੋਇਆ। ਉਧਰ ਰਿੱਕੀ ਰਟਾਲ ਵੱਲੋਂ ਮੰਗੀ ਦੇ 3 ਜਫੇ 300 ਦੇ ਹੋਣੇ ਐ। ਵਾਹ ਮੰਗੀ, ਦੁਨੀਆ ਪਿਆਰ ਕਰਦੀ ਹੈ। ਇਹ ਖੇਡ ਦਾ ਮੁੱਲ ਹੈ ਮੇਰੇ ਮਿੱਤਰੋ, ਇਹ ਮਿਹਨਤ ਦਾ ਮੁੱਲ ਹੈ, ਇਹ ਸਟਰਗਲਾਂ ਦਾ ਮੁੱਲ ਹੈ। ਔਰ ਸਾਹਮਣੇ ਪਈ ਹੋਈ ਮੇਰੇ ਮਿੱਤਰੋ ਸਮੇਂ ਬੰਟੀ ਟਿੱਬੇ ਵਾਲੀ ਦੀ ਖੇਡ ਕਬੱਡੀ ਸਾਹਮਣੇ ਦੇਖਾਂਗੇ। 4 ਜਾਫੀ ਚੋਲੇ ਸਾਹਿਬ ਦੀ ਧਰਤੀ ਦਾ ਅਰਸ਼ ਆਇਆ ਹੋਇਆ। ਆ ਚਿੱਟੀ ਵਾਲਾ ਜੱਗਾ, ਚੂਰ ਸਿੰਘ ਚਾਰਲੀ, ਰੌਕਿਆਂ ਦਾ ਸਵਰਨਾ, ਮਨਦੀਪ ਧਾਮੀ ਰਾਣੇ ਲੰਬੜ ਵੱਲੋਂ ਤੇ ਜਸ਼ਨ ਧਾਮੀ ਵੱਲੋਂ $200 ਦਾ ਆ ਜਫਾ ਮੇਰੇ ਵੀਰੋ ਜੱਗੇ ਚਿੱਟੀ ਨੇ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ। ਔਰ ਸਾਹਮਣੇ ਅਗਲੀ ਰੇਡ ਹਰਖੋਵਾਲ ਪਿੰਡ ਦੇ ਮੇਸ਼ੀ ਨੇ ਮੇਰੇ ਮਿੱਤਰੋ ਵੱਧ ਕੇ ਪਾ ਦਿੱਤੀ ਹੈ। ਆਸਟ੍ਰੇਲੀਆ ਦੀ ਧਰਤੀ ਤੇ ਆ ਮੁੰਡੇ ਨੇ ਕਬੱਡੀ ਨੂੰ ਚਾਉਣ ਵਾਲਿਆਂ ਦੇ ਦਿਲ ਜਿੱਤੇ ਹੋਇਆ, ਇਹਨੂੰ ਦੁਨੀਆ ਬੜਾ ਪਿਆਰ ਕਰਦੀ ਹੈ। ਇਹ ਹਰਖੋਵਾਲ ਪਿੰਡ ਦਾ ਮੇਸ਼ੀ ਮੇਰੇ ਮਿੱਤਰੋ, ਐਨ ਚੋਟੀ ਦਾ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਦਿਆਲ ਬ੍ਰਦਰਜ਼ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਵੱਲੋਂ ਅੱਜ ਖੋਸੇ ਕੋਲ ਅਮਰੀਕ ਦਾ $1000 ਦਾ ਵੱਡਾ ਸਨਮਾਨ ਹੋਵੇਗਾ। ਧੰਨਵਾਦ ਅਮਰੀਕ ਬਾਈ ਨੂੰ, ਵੱਡੀਆਂ ਮੁਬਾਰਕਾਂ। ਆ ਮੁੰਡਾ ਕਿਨੇ ਰਾਜਸਥਾਨ ਤੋਂ ਹੈ, ਇਹ ਮੁੰਡਾ ਕੋਟੇ ਵਾਲਾ ਜੱਗਾ ਮੇਰੇ ਵੀਰੋ, ਜਿੱਥੋਂ ਦਾ ਪੱਥਰ ਮਸ਼ਹੂਰ ਹੈ, ਜਿੱਥੋਂ ਦਾ ਸਟੋਨ ਮਸ਼ਹੂਰ ਹੈ। ਆ ਕੋਟੇ ਵਾਲਾ ਜੱਗਾ ਉਹ ਕਿਨੇ ਬਸਿਆ ਹੋਇਆ ਆਸਟ੍ਰੇਲੀਆ ਦੀ ਧਰਤੀ, ਪਰ ਸਾਹਮਣੇ ਕੌਣ, ਇਹ DTO ਹੈ। ਔਰ DTO ਦਾ ਨਾਕਾ ਗੋਪੀ ਸ਼ੋਕਰ ਨੇ ਥਾਪੀ ਦਿੱਤੀ ਆ ਚੋਪਰ ਨੂੰ, ਜਿਹੜੇ ਚੁੱਟੀ ਰਿਮਾਂਡ ਕਰਦੇ ਆ। ਪਰ ਆ ਗੁਰਮਾ ਵਾਲਾ ਬੇਲਾ ਹਰਮਿੰਦਰ ਸਿੰਘ ਭਾਊ ਨੇ ਲੰਮੀ ਪਾਰੀ ਖੇਡੀ ਸਾਡੀ ਖੇਡ ਕਬੱਡੀ ਦੀ। ਆ ਮੁੰਡਾ ਗੋਦ ਲਿਆ, ਇਹ ਬਿੱਲਾ ਗੁਰਮਾ ਵਾਲਾ ਮੇਰੇ ਮਿੱਤਰੋ ਆਪਣੀ ਟੀਮ ਦੇ ਲਈ ਚੋਟੀ ਦਾ ਨੰਬਰ ਜੋੜਦਾ ਹੋਇਆ ਹੈ। ਐਨ ਮੈਨੂੰ ਲੱਗਦਾ ਵੀ ਅੱਧੇ ਅੰਕ ਤੇ ਮੈਚ ਦੇ ਫੈਸਲੇ ਹੋਣੇ ਆ। ਆ ਮੈਚ ਨੂੰ ਦੁਨੀਆ ਉਡੀਕਦੀ ਸੀ ਕਿ ਕਦੋਂ ਖੇਡਿਆ ਜਾਵੇਗਾ, ਉਹ ਅੱਜ ਇਸ ਸਮੇਂ ਦੇਖਦੇ ਵੀ ਐਨ ਗੋਲਡ ਕੋਸਟ ਤੇ ਸ਼ਾਨਦਾਰ ਖੇਡ ਮੈਦਾਨ ਦੇ ਵਿੱਚ ਦੂਜਾ ਸੈਮੀਫਾਈਨਲ ਮੈਚ ਅੱਜ ਖੇਡਿਆ ਜਾ ਰਿਹਾ ਸਿੰਘ ਸਭਾ ਕਬੱਡੀ ਕਲੱਬ ਮੈਲਬੌਰਨ। ਔਰ ਦੂਜੇ ਬੰਨੇ ਮੀਰੀ ਪੀਰੀ ਉਹ ਕਮਾਲ ਹੁੰਦੀ ਹੋਈ, ਇਹ ਹੈ ਆਪਣੇ ਸਮੇਂ ਦੇ ਪ੍ਰਸਿੱਧ ਖਿਡਾਰੀ
ਸਰਦਾਰ ਭਿੰਦਰ ਸਿੰਘ ਦਾ ਪੁੱਤ, ਪਿਤਾ ਵੀ ਬੜਾ ਤਕੜਾ ਖੇਡਿਆ ਹੈ ਔਰ ਪੁੱਤ ਦੀ ਵੀ ਚੜ੍ਹਤ ਹੈ। ਲਓ ਸਾਹਮਣੇ ਅਗਲੀ ਰੇਡ, ਟਰਾਲੀ ਪਿੰਡ ਵਾਲਾ ਨੀਨਾ ਮੇਰੇ ਮਿੱਤਰੋ ਖੇਡ ਮੈਦਾਨ ਵਿੱਚ ਵੱਧ ਕੇ ਪਾਉਂਦਾ ਹੋਇਆ ਮੰਗੀ ਲਈ ਮੀਰੀ ਪੀਰੀ ਸਪੋਰਟਸ ਕਲੱਬ ਵੱਲੋਂ ਵੱਡੇ ਮਾਣ ਹੋਣਗੇ। ਰਿੱਕੀ ਟੌਲ ਦੇ ਵੱਲੋਂ ਵੀ 3 ਜੱਫਿਆਂ ਲਈ ਵੱਡੇ ਮਾਣ ਹੋਣਗੇ। ਵੱਡਾ ਧੰਨਵਾਦ। ਲਓ ਸਾਹਮਣੇ ਪਈ ਹੋਈ ਕਬੱਡੀ ਦੇ ਇੱਕ ਬੰਨੇ ਸਿੱਖ ਦੌਲਤ ਪਿੰਡਾ ਵਿੱਕੀ ਦਾ ਔਰ ਦੂਸਰੇ ਬੰਨੇ ਮੰਗੀ ਦਾ ਆਪਣਾ ਭਤੀਜਾ ਗਿੰਦਾ। ਆ ਸਰਹਾਲੀ ਵਾਲਾ ਵੀਰ ਹੈ, ਹਰੀ ਕੇ ਪੱਤਣ ਦੇ ਲਾਗੋਂ ਚੱਲ ਕੇ ਆਇਆ ਪਰ ਡਰੌਲੀ ਵਾਲਾ ਇਤਿਹਾਸਿਕ ਧਰਤੀ ਆ ਗੁਰੂਆਂ ਪੀਰਾਂ ਪੈਗੰਬਰਾਂ ਦੀ। ਡਰੌਲੀ ਭਾਈ ਮੇਰੇ ਮਿੱਤਰੋ ਨੀਨਾ ਇਸ ਸਮੇਂ ਚੋਟੀ ਦਾ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਹੈ ਔਰ ਅਗਲੀ ਰੇਡ ਪਾਉਣ ਦੇ ਲਈ ਅੰਬਾਸਰ ਸਿੰਘ ਪਿੰਡ ਦਾ ਸੰਧੂਆ। ਆਓ ਕਹਿੰਦੇ ਕਬੱਡੀ ਦਾ ਵੱਡਾ ਮੱਲ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਸੁਰ ਸਿੰਘ ਦੀ ਧਰਤੀ ਦਾ ਬੱਬਰ ਸ਼ੇਰ ਹੈ, ਥਾਪੀ ਮਾਰੀ ਆ ਪੱਟ ਦੇ ਖੜਕਾ ਹੋਇਆ। ਪਰਲੇ ਪਾਸੇ ਜੱਗਾ ਖੜਾ ਹੈ ਤੇ ਉਰਲੇ ਪਾਸੇ ਡੀ2 ਹੈ। ਅੰਬੂ ਕੱਲਾਂ ਵਾਲਾ ਤੇ ਸੋਨੀ ਸਿੰਘਾਂ ਦੌਦ ਵਾਲਾ 4 ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਡਬਲ ਟੱਚ ਦਾ ਇਸ਼ਾਰਾ। ਰਿੱਕੀ ਟੌਲ ਨੇ ਐਲਾਨ ਕਰ ਦਿੱਤਾ ਹੈ ਤੇ ਮੰਗੀ ਦੇ 3 ਜੱਫੇ $300 ਦੇ। ਬੇਕਲੈਂਡ ਵਾਲੇ ਹਰਮੀਤ ਗਿੱਲ ਨੇ ਮੰਗੀ ਦਾ ਇੱਕ ਜੱਫਾ $100 ਦਾ ਤੇ ਅੰਬੇ ਲਈ $100 ਹਰੀ ਸਿੰਘ ਨਲੂਆ ਕਬੱਡੀ ਕਲੱਬ ਦੇ ਵੱਲੋਂ ਮੇਸ਼ੀ ਹਰਕੋ ਵਾਲੀਆ। ਇੱਕ ਪਾਸੇ ਮੰਗੀ ਕੌਡੀ ਦਾ ਉਸਤਾਦ, ਹੋ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਹਰਖੋ ਵਾਲੀਆ, ਉਹ ਗੁਰਪ੍ਰੀਤ ਸ਼ੋਕਰ ਦੀ ਟੀਮ ਖੇਡਦੀ ਹੈ। ਬੱਲੇ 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 ਹਰਖੋ ਵਾਲੀਆ। ਮੇਸ਼ੀ ਅੰਕ ਆਪਣੀ ਟੀਮ ਲਈ ਜੋੜਦਾ ਹੋਇਆ। ਉਧਰੋਂ ਜੱਗੇ ਚਿੱਟੀ ਦਾ ਹਰ ਇੱਕ ਜੱਫਾ ਸਾਡੇ ਸਤਿਕਾਰਯੋਗ ਸਰਦਾਰ ਚੂੜ ਸਿੰਘ ਚਾਰਲੀ ਤੇ ਮਨਦੀਪ ਧਾਮੀ, ਸਵਾਨਾ ਰੌਂਕੇ, ਰਾਣਾ ਲੰਬੜ, ਉਹਨਾਂ ਵੱਲੋਂ ਮੇਰੇ ਵੀਰੋ $100 ਦਾ ਜੱਗੇ ਚਿੱਟੀਦਾਰ ਕੇ ਜੱਫਾ ਹੋਣਾ ਹੈ ਤੇ ਰਿੱਕੀ ਟੌਲ ਦਾ ਐਲਾਨ ਹੈ। ਮੰਗੀ ਦੇ 3 ਜੱਫੇ $300 ਦੇ ਹੋਣਗੇ ਮੇਰੇ ਵੀਰੋ ਤੇ ਨਾਲ ਉਹਨਾਂ ਦੇ ਸਾਡੇ ਬਿਕਲੈਂਡ ਵਾਲੇ ਭਰਾਵਾਂ ਵੱਲੋਂ $100 ਮੰਗੀ ਦੇ ਜੱਫੇ ਦਾ ਹੋਊਗਾ। ਤੇ ਹੁਣ ਵੇਖਾਂਗੇ ਕੌਡੀ ਪਾਉਣ ਦੇ ਲਈ ਸਰਪੰਚਾਂ ਦਾ ਪੁੱਤ ਹੈ, ਲੰਬੜਦਾਰਾਂ ਦਾ ਪੁੱਤ ਹੈ। ਆਓ ਕਹਿੰਦੇ ਬਾਂਟੀ ਟਿੱਬੇ ਵਾਲਾ ਸਰਦਾਰ ਜਸਵਿੰਦਰ ਸਿੰਘ ਸਰਪੰਚ ਦਾ ਮੁੰਡਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ 4 ਬੱਬਰ ਸ਼ੇਰ ਹੈ। ਇਹ ਆ ਡੀਟੀਓ, ਇਹ ਆ ਸੰਧੂਆਂ ਦਾ ਪੁੱਤ। ਪਰ ਅੰਕੜਾ ਬਾਂਟੀ ਆਪਣੀ ਟੀਮ ਲਈ ਜੋੜਦਾ ਹੋਇਆ ਸਵਰਨਿਆ ਬੇਲੇ ਦੀ ਕਬੱਡੀ ਦੇ ਛੇੜ ਕਹਾਣੀ। ਲਓ ਸਾਹਮਣੇ ਗੁਰਮਾ ਵਾਲਾ ਬਿੱਲਾ ਮੇਰੇ ਮਿੱਤਰੋ, ਇਹਦਾ ਜ਼ਿਲ੍ਹਾ ਬਰਨਾਲਾ ਹੈ। ਆਓ ਕਹਿੰਦੇ ਸਭ ਤੋਂ ਘੱਟ ਆਬਾਦੀ ਵਾਲਾ ਜ਼ਿਲ੍ਹਾ ਨਵਾਂ ਬਣਿਆ ਜ਼ਿਲ੍ਹਾ ਹੈ, ਸ਼ੇਰਪੁਰ ਥਾਣੇ ਦੇ ਲਾਗੇ। ਕਹਿੰਦੇ ਨਵ ਢਾਲੀਵਾਲ ਦੇ ਪਿੰਡਾਂ ਦਾ ਨੌਜਵਾਨ ਇਸ ਸਮੇਂ ਬਿੱਲਾ ਚੋਟੀ ਦਾ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਹੈ। ਉਧਰ ਧੰਨਵਾਦ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਟਰਾਂਸਪੋਰਟ ਕੰਪਨੀ ਦਾ ਜੋ ਮੇਨ ਸਪਾਂਸਰ ਨੇ 35ਵੀਆਂ ਸਿੱਖ ਖੇਡਾਂ ਦੇ ਰਾਜਵੀਰ ਸਿੰਘ ਜੀ ਖੰਗੂੜਾ, ਹਰਪ੍ਰੀਤ ਖੰਗੂੜਾ, ਜਤਿੰਦਰ ਵਿਰਕ ਔਰ ਸੁਖਦੇਵ ਵਿਰਕ ਦਾ ਧੰਨਵਾਦ। ਨਾਲ ਹੀ ਜਤਿੰਦਰ ਬਰਾੜ ਪੈਨ ਬੈਕ ਵਾਲਿਆਂ ਦਾ ਬਹੁਤ ਵੱਡਾ ਰੋਲ। ਔਰ ਸਾਹਮਣੇ ਅੰਬਾ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ, ਜੇ ਅੰਬਾ ਆ ਨੰਬਰ ਲੈ ਕੇ ਆਉਂਦਾ ਹੈ ਹਰੀ ਸਿੰਘ ਨਲੂਆ ਦੀ ਟੀਮ ਦੇ ਪਿੰਡੇ ਖੈਰੇਰਾ ਵੱਲੋਂ, ਦਿਆਲ ਲਜਿਸਟਿਕ ਵੱਲੋਂ, ਆ ਗਿੰਦੀ ਹੰਸਰੇਰਾ ਵੱਲੋਂ $100 ਹੋਵੇਗਾ। ਧੰਨਵਾਦ ਹੈ। ਔਰ ਅਗਲੀ ਰੇਡ ਟਰਾਲੀ ਪਿੰਡ ਵਾਲਾ ਨੀਨਾ ਪਾਉਣ ਦੇ ਲਈ ਖੇਡ ਮੈਦਾਨ ਵਿੱਚ ਵਾਧਾ ਹੋਇਆ ਮੇਰੇ ਵੀਰੋ। ਜਿਹੜਾ ਰੀਪਲੇ ਮੰਗਿਆ ਗਿਆ ਸੀ ਉਹਦਾ ਹੋਲਡ ਪੁਆਇੰਟ ਰੇਡਰ ਨੂੰ ਦਿੱਤਾ ਗਿਆ ਜੀ। ਥੈਂਕ ਯੂ ਵੈਰੀ ਮਚ। ਅੰਡਰ 19 ਦੀ ਜਿਹੜੀ ਟੀਮ ਆ ਉਹ ਰੈਡੀ ਹੋ ਜਾਵੇ ਅਗਲੇ ਮੈਚ ਲਈ। ਇੱਧਰ ਟੱਕਰ ਸਿਰੇ ਦੀ ਆ ਹੈ ਮੰਗ ਸਿੰਘ ਮੰਗੀ ਦਾ ਭਤੀਜਾ ਮੇਰੇ ਵੀਰੋ, ਕਹਿੰਦੇ ਆਪਣੇ ਚਾਚੇ ਤੋਂ ਦਾ ਪਿੱਛ ਸਿੱਖਿਆ ਆ ਮੁੰਡਾ। ਉਹ ਕਹਿੰਦੇ ਸ਼ਾਹਕੋਟ ਦੇ ਏਰੀਏ ਦਾ ਆ ਮੁੰਡਾ, ਨੰਗਲਾਂਬੀਆਂ ਦੇ ਏਰੀਏ ਦਾ ਇਹ ਗਿੰਦਾ ਮੇਰੇ ਮਿੱਤਰੋ ਬੱਗੇ ਪਿੰਡ ਵਾਲਾ। ਆਓ ਸਿਰਾ ਕਰਵਾ ਗਿਆ ਨੀਨੇ ਨੂੰ ਜੱਫਾ ਲਾ ਕੇ $100 ਰਿੱਕੀ ਟੌਲ ਵੱਲੋਂ ਗਿੰਦੇ ਦੇ ਆ ਜੱਫੇ ਪੌਦੇ ਕੀਤੇ ਜਾ ਰਹੇ ਆ। ਹਾਂ ਧੰਨਵਾਦ ਹੈ ਚਿੱਟੀ ਵਾਲਿਆ। ਆਓ ਕਹਿੰਦੇ ਸਵਰਨੇਰੀ ਧਾਂਬੀਰੀ ਔਰ ਰਾਣੇ ਲੰਬੜੂਰੀ ਔਰ ਸਾਡੇ ਬਲਜਿੰਦਰ ਬਾਸੀ ਜੀ ਕਹਿੰਦੇ ਵੀ $100 ਦਾ ਜੱਫਾ ਲਾਉਣਾ ਪੈਣਾ। ਚੂੜ ਸਿੰਘ ਜੀ ਚਾਰਲੀ ਵੱਲੋਂ ਵੱਡੇ ਮਾਰ ਹੋਣਗੇ। ਲਓ ਸਾਹਮਣੇ ਦੇਖਾਂਗੇ। ਆਓ ਸੋਨੀ ਸਿੰਘਾਂ ਦੌਦ ਪਿੰਡ ਦਾ, ਇਹ ਕਹਿੰਦੇ ਕਿਰਪਾਲ ਕੋਲ ਦੇ ਪਿੰਡ ਦਾ, ਇਹ ਨਾਥ ਦੇ ਪਿੰਡ ਦਾ। ਪਰ ਅੰਕ ਮੇਰੇ ਮਿੱਤਰੋ ਸਮੇਂ ਟਿੱਬੇ ਵਾਲਾ ਬੰਟੀ ਆਪਣੀ ਟੀਮ ਦੇ ਵਾਸਤੇ ਜੋੜਦਾ ਹੈ। ਔਰ ਸਾਹਮਣੇ ਅਗਲੀ ਕਬੱਡੀ ਬਿੱਲੇ ਗੁਰਮਾਵਾਲ ਦੀ ਖੇਡ ਮੈਦਾਨ ਵਿੱਚ ਪੈਂਦੀ ਹੈ। ਮੰਗੀ ਹਾਂ ਬੱਗੇ ਪਿੰਡ ਵਾਲਾ ਕੋਸ਼ਿਸ਼ ਕਰਦਾ ਤੇ ਪੁਆਇੰਟ ਸਮੇਂ ਬਿੱਲੇ ਦੇ ਹਿੱਸੇ ਹੈ। SGGS ਟਰਾਂਸਪੋਰਟ ਮੇਨ ਸਪਾਂਸਰਡ ਪੈਨ ਬੈਕ ਦਾ ਬਹੁਤ ਬਹੁਤ ਧੰਨਵਾਦ, ਬੜੀ ਮਿਹਰਬਾਨੀ। ਉਧਰ ਸਾਡੇ ਵੀਰ ਅਰਸ਼ ਚੋਲੇ ਦੇ 3 ਜੱਫੇ, ਮੌਟੀ ਬੈਨੀਪਾਲ ਤੇ ਸੁਖ ਤੇਜ ਸਾਡਾ ਵੀਰ ਮਾਣੇ ਵਾਲਾ, ਉਹਨਾਂ ਵੱਲੋਂ 300 ਦੇ 3 ਜੱਫੇ ਜਿਹੜੇ ਸਾਡੇ ਭਰਾਵਾਂ ਵੱਲੋਂ ਅਰਸ਼ ਚੋਲੇ ਸਾਹਿਬ ਦੇ ਹੋਣਗੇ। ਲਓ ਸਾਹਮਣੇ ਪਹਿਲਾ ਜੱਫਾ ਦੇਖਾਂਗੇ। ਨਵੀਂ ਮੌਟੀ
ਆ ਤੇਰਾ ਚਹੇਤਾ ਹੈ, ਇਹ ਚੋਲੇ ਵਾਲੇ ਸੁਖਮਨ ਦਾ ਵੀਰ ਹੈ, ਇਹ ਸੰਧੂਆਂ ਦਾ ਮੁੰਡਾ ਕਪੂਰ ਸਿੰਘ ਸੰਧੂ ਦਾ ਪੋਤਾ ਹੈ। ਪਰ ਅੰਕ ਸਵੇ ਅੰਬਾ ਮੇਰੇ ਵੀਰੋ, ਆਓ ਸੁਰ ਸਿੰਘ ਦੀ ਧਰਤੀ ਦਾ ਹਰੀ ਸਿੰਘ ਨਲੂਆ ਦੀ ਖੇਡ ਕਲੱਬ ਦੇ ਦਿਆਲੋਰਾਂ ਵੱਲੋਂ, ਗਿੰਦੀਰਾ ਵੱਲੋਂ, ਅਰਸ਼ੁਰਾ ਵੱਲੋਂ, ਪਿੰਦੇ ਖਹਿਰੇ ਵੱਲੋਂ $100 ਸਾਹਮਣੇ ਦੇਖਾਂਗੇ ਪਈ ਹੋਈ ਕਬੱਡੀ। ਆ ਹੈ ਹਰਖੋ ਬਾਹਰ ਪਿੰਡ ਦਾ ਮੇਸ਼ੀ ਮੇਰੇ ਮਿੱਤਰੋ। ਕਦੇ ਫੁੱਟਬਾਲ ਦੇ ਮੇਸ਼ੀ ਦੀਆਂ ਗੱਲਾਂ ਹੁੰਦੀਆਂ ਕਿਉਂਕਿ ਫੁੱਟੀ ਨੂੰ ਆਓ ਆਸਟ੍ਰੇਲੀਆ ਦੀ ਧਰਤੀ ਦੇ ਪੰਜਾਬੀ ਪਿਆਰ ਕਰਦੇ ਆ। ਮੇਸ਼ੀ ਦੀ ਗੱਲਾਂ ਫੁੱਟਬਾਲ ਦੇ ਵਿੱਚ ਹੁੰਦੀਆਂ। ਆ ਕਬੱਡੀ ਦਾ ਮੇਸ਼ੀ, ਉਧਰ ਚੂੜ ਸਿੰਘ ਜੀ ਚਾਰਲੀ, ਮਨਦੀਪ ਸਿੰਘ ਜੀ ਧਾਮੀ, ਸਵਰਨਾ ਰੋਕੇ, ਰਾਣਾ ਲੰਬੜੋ, ਉਹਨਾਂ ਵੱਲੋਂ ਚਿੱਟੀ ਵਾਲੇ ਜੱਗੇ ਦਾ ਹੁਣ ਜਿਹੜਾ ਜੱਫਾ ਲੱਗੂ ਉਹ 300 ਦਾ ਕਰ ਦਿੱਤਾ ਗਿਆ ਹੈ। $300 ਦਾ ਸਾਹਮਣੇ ਅੰਬੂ, ਉਹ ਕੱਲ ਕਲਾਂ ਵਾਲਾ ਅੰਬੂ, ਕੱਲ ਕਲਾਂ ਵਾਲਾ। ਆ ਮੁੰਡੇ ਨੇ ਵੀ ਬੜੀ ਸਟਰਗਲ ਕੀਤੀ ਹੈ। ਇਹਦੇ ਫਾਦਰ ਸਾਹਿਬ ਨੇ ਸੰਧੂਆ ਇਹਨੂੰ ਮੋਢਿਆਂ ਤੇ ਖੜ ਕੇ ਮਿਹਨਤ ਕਰਵਾਈ ਹੈ। ਚੱਲਦੇ ਮੈਚ ਦੀਆਂ 2-2 ਕਬੱਡੀਆਂ ਬਾਕੀ। ਬਿੱਲੇ ਦੀ ਪਈ ਹੋਈ ਕਬੱਡੀ, ਦੂਜੇ ਬੰਨੇ ਦੇਖੋ ਉਹ ਹੁੰਦੀ ਕਮਾਲ, ਇੱਕ ਬੰਨੇ ਸਰਹਾਰੀ ਵਾਲਾ ਵੀਰਾ, ਪਰ ਬਿੱਲਾ ਰੁਕਦਾ ਕਿੱਥੇ ਹੈ? ਉਹ ਬਿੱਲਾ ਰੁਕਦਾ ਕਿੱਥੇ ਆ? ਬਿੱਲਾ ਰੁਕਦਾ ਕਿੱਥੇ ਹੈ? ਉਧਰ ਗਿੰਦੇ ਬੱਗੇ ਪਿੰਡ ਵਾਲੇ 3 ਜਫੇ ਥਾਂਦੀ ਟਰਾਂਸਪੋਰਟ ਵੱਲੋਂ 200 ਦੇ ਹੋਣਗੇ। ਉਧਰ ਮਨਪ੍ਰੀਤ ਢਿੱਲੋਂ ਸਿਡਨੀ ਵਾਲਾ ਸਾਰਾ ਵੀਰ, ਮਨਪ੍ਰੀਤ ਢਿੱਲੋਂ ਦੀ ਧੰਨਵਾਦ ਹੈ। ਲੱਕੀ ਟਰੱਕ ਟ੍ਰੇਨਿੰਗ ਸਕੂਲ ਵਾਲੇ ਦਾ ਸ਼ੁਕਰੀਆ ਅਦਾ ਕਰਦੇ ਆ, ਬਹੁਤ ਸਨਮਾਨ ਭੇਜਿਆ। ਲਓ ਸਾਹਮਣੇ ਅੰਬਾ ਮੇਰੇ ਮਿੱਤਰੋ, ਇਸ ਸਮੇਂ ਸੁਰ ਸਿੰਘ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ। ਚਿੱਟੀ ਵਾਲਾ ਜੱਗਾ, ਬ੍ਰਾਂਡਡ ਬੋਏ, ਕਦੇ ਪ੍ਰੋਫੈਸਰ ਸਾਹਿਬ ਨੇ ਚੇਤਕਿਆ ਤੇ ਕਦੇ ਟ੍ਰਾਂਟੋ ਚ ਮੇਰੇ ਵੀਰੋ ਜਦੋਂ ਬੈਸਟ ਬਣਿਆ ਸੀਜ਼ਨ ਦਾ, ਬ੍ਰਾਂਡਡ ਬੋਏ ਦੇ ਨਾਂ ਦਿੱਤੇ ਗਏ ਚਿੱਟੀ ਵਾਲੇ ਜੱਗੇ ਨੂੰ। ਔਰ ਅੰਕ ਅੰਬੇ ਦੇ ਹਿੱਸੇ ਮੁਖਤਿਆਰ ਸਿੰਘ ਜੀ ਬਾਸੀ ਵੱਲੋਂ $50 ਅੰਬੇ ਦੇ ਪੌਦੇ ਕੀਤੇ ਜਾ ਰਿਹਾ, ਧੰਨਵਾਦ ਹੈ। ਹਾਉ ਸਾਹਮਣੇ ਕਿਤੇ ਆ ਮੇਸ਼ੀ ਹੈ, ਇਹਦੀਆਂ ਗੱਲਾਂ ਕੌਂਕੇ ਵਾਲਾ ਰੈਂਬੋ ਸਿੱਧੂ ਕਰਦਾ ਹੁੰਦਾ ਹੈ ਔਰ ਨਿੰਦਰ ਢਾਲੀਵਾਲ ਕਰਦਾ ਹੁੰਦਾ ਹੈ। ਇਹ ਮੇਸ਼ੀ ਪਰ ਦੂਜੇ ਬੰਨੇ ਵੀਰਾ ਸਰਹਾਲੀ ਪਿੰਡ ਦਾ ਮੇਰੇ ਮਿੱਤਰੋ, ਉਹ ਬੱਲੇ ਹੋ ਕਮਾਲ, ਆਓ ਸਿਰਾ, ਉਹ ਬੱਲੇ ਹੋ ਕਮਾਲ, ਆ ਸਰਹਾਲੀ ਦਾ ਵੀਰਾ ਹਰੀ ਕੇ ਪੱਤਰ, ਆਓ ਤਾੜੀਆਂ ਵੱਜ ਗਈਆਂ, ਦੁਨੀਆ ਦਾ ਚਿੱਤ ਖੁਸ਼ ਹੋ ਗਿਆ। ਨਵੀਂ ਜਿੰਨੀ ਵੀ ਸੰਗਤ ਪੁੱਜੀ ਆ, ਜੇ ਆ ਮੈਚ ਦਾ ਸਵਾਦ ਆ ਰਿਹਾ ਹੈ, ਇੱਕ ਤਾੜੀ ਜ਼ਰੂਰ ਮਾਰ ਦਿਓ ਦੋਨਾਂ ਟੀਮਾਂ ਦੇ ਲਈ। ਸਾਡੇ ਹਰੀ ਸਿੰਘ ਨਲੂਆ ਕਲੱਬ ਵੱਲੋਂ ਵੀਰੇ ਦੇ ਲਈ $100, ਮੁਖਤਿਆਰ ਸਿੰਘ ਬਾਸੀ ਜੀ ਵੱਲੋਂ ਵੀ ਵੀਰੇ ਲਈ $50, ਧੰਨਵਾਦ ਹੈ। ਲਓ ਸਾਹਮਣੇ ਕਬੱਡੀ ਮੇਰੇ ਮਿੱਤਰੋ, ਅੰਬਾ ਸੁਰ ਸਿੰਘ ਪਿੰਡ ਦਾ ਖੇਡ ਮੈਦਾਨ ਵਿੱਚ ਪਾਉਣ ਦੇ ਲਈ ਵਧਿਆ ਇੱਕ ਚੋਟੀ ਦਾ ਮੁਕਾਬਲਾ, ਸਿਰੇ ਦੀ ਟੱਕਰ, ਜਿਹੜੀ ਟੀਮ ਜਿੱਤੂ ਅੱਜ ਦਾ 35ਵਾਂ ਸਿੱਕੜੇ ਦਾ ਫਾਈਨਲ ਖੇਡੂ। ਹੁਣ ਦੇਖਾਂਗੇ ਕਮਾਲ ਹੁੰਦੀ ਹੋਈ। ਬਾਵੇ ਸੋਨੀ ਬਾਵੇ ਅੰਬਿਆ, ਇਹ ਅੰਬਾ ਸੁਰ ਸਿੰਘ ਦੀ ਧਰਤੀ ਦਾ ਵੱਡਾ ਮੱਲ ਮੇਰੇ ਮਿੱਤਰੋ ਉਸ ਵੇਲੇ ਚੋਟੀ ਦਾ ਨੰਬਰ ਜੋੜਦਾ ਹੋਇਆ। ਬੜੀ ਮਿਹਰਬਾਨੀ। ਇਧਰ ਗੁਰਪਿਆਰ ਸਰਪੰਚ ਧੂਰੇਵਾਲੇ ਦੇ ਭਤੀਜਾ ਜੀ, ਉਹ ਵੀ ਪੁੱਜਿਆ, ਬਲਵਿੰਦਰ ਸਿੰਘ ਜੀ ਫੌਜੀ ਸਾਹਿਬ ਧੂਰੇਵਾਲੇ, ਉਹਨਾਂ ਦਾ ਵੀ ਧੰਨਵਾਦ। ਜਿੰਨੀਆਂ ਵੀ ਸ਼ਖਸੀਅਤਾਂ ਆਈਆਂ, ਸਾਰੀਆਂ ਸ਼ਖਸੀਅਤਾਂ ਦਾ ਕਬੱਡੀ ਨੂੰ ਪਿਆਰ ਕਰਨ ਵਾਲਾ ਦਾ ਬਹੁਤ ਬਹੁਤ ਧੰਨਵਾਦ। ਚੱਲਦੇ ਇਸ ਮੈਚ ਦਾ ਅੱਧਾ ਸਮਾਂ ਹੋ ਚੁੱਕਿਆ ਹੈ। ਉਧਰ ਕਰਮਨ ਦਿਆਲ ਬ੍ਰਦਰਜ਼ ਵੱਲੋਂ ਖੋਸੇ ਕੋਟਲੇ ਵਾਲਾ ਜਦੋਂ ਅਮਰੀਕ ਪੰਜਾਬ ਜਾਊ, ਜਿਹੜੇ ਮੇਲੇ ਦੇ ਕਹਿੰਦਾ ਕਹੂਗਾ ਉਹਨੂੰ ਦੁੱਗ ਦਿੱਤਾ ਜਾਊ। ਧੰਨਵਾਦ ਹੈ ਦਿਆਲ ਬ੍ਰਦਰਜ਼ ਦਾ, ਕਬੱਡੀ ਨੂੰ ਚਾਉਣ ਵਾਲਿਆਂ ਦਾ। ਉਧਰ ਗੁਰਵਿੰਦਰ ਹੁਰੀ, ਸਾਡੇ PNB ਟਰਾਂਸਪੋਰਟ ਵਾਲੇ ਹਰਵਿੰਦਰ ਭੰਦੇਲ, ਉਹਨਾਂ ਦਾ ਵੱਡਾ ਧੰਨਵਾਦ ਹੈ। ਬਹੁਤ ਪਿਆਰੇ ਵੀਰ ਹੈ। ਭੋਟੀਪੁਰੀਆ ਮੰਨਾ ਵੀ ਆਇਆ ਹੋਇਆ, ਸਾਰਿਆਂ ਦਾ ਸਤਿਕਾਰ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਦੋਨੋਂ ਭਰਾ ਅਗਲੇ ਘੰਟੇ ਤੱਕ 에ਅਰਪੋਰਟ ਤੇ ਹੋਣਗੇ, ਵਾਪਸ ਜਾ ਰਹੇ ਨੇ ਇੰਡੀਆ ਨੂੰ। ਇੱਕ ਵਾਰੀ ਇਹਨਾਂ ਦੋਨਾਂ ਸੰਧੂ ਬ੍ਰਦਰਜ਼ ਦੇ ਨਾਂ ਤੇ ਵੀ ਤਾੜੀਆਂ, ਵੀ ਕਮੈਂਟੇਟਰ ਜਿਹੜੇ ਆਏ ਨੇ ਇਸੇ ਖੇਡਾਂ ਦੇ ਵਿੱਚ। ਔਰ ਸਾਡੇ ਜਿਹੜੀ ਟੀਮ ਹੈ ਪੂਰੀ ਦੀ ਪੂਰੀ, ਜਿਨ੍ਹਾਂ ਵਿੱਚ ਦਲਜੀਤ ਸਿੰਘ ਜੀ ਧਾਮੀ, ਇਹਨਾਂ ਖੇਡਾਂ ਜਿਹੜੀ ਬ੍ਰਿਸਬੇਨ ਦੀ ਟੀਮ ਹੈ ਕਮੇਟੀ ਹੈ, ਉਹਨਾਂ ਦੇ ਪ੍ਰਧਾਨ ਸਾਹਿਬ, ਉਹਨਾਂ ਦੇ ਸਕੱਤਰ ਸਾਹਿਬ ਜਗਦੀਪ ਸਿੰਘ ਜੀ ਭਿੰਡਰ, ਰੌਕੀ ਭੁੱਲਰ ਜੀ ਹੁਣੇ, ਜਤਿੰਦਰ ਨਿੱਜਰ, ਮਨਵਿੰਦਰ ਕੌਰ ਜੀ, ਜਸਦੇਵ ਸਿੰਘ ਜੀ ਬੱਲ ਔਰ ਰਣਦੀਪ ਸਿੰਘ ਜੀ ਜੌਲ, ਇਹ 7 ਇਹੋ ਜਿਹੀਆਂ ਸ਼ਖਸੀਅਤਾਂ ਜਾਂ ਪਰਿਵਾਰ ਨੇ ਜਿਹੜੇ ਪਿਛਲੇ ਸਾਲ ਤੋਂ ਲਗਾਤਾਰ ਇਹ ਤੁਹਾਡੇ ਸਾਡੇ ਸਾਰਿਆਂ ਵਾਸਤੇ ਹਾਂਜੀ, ਸ਼ਾਇਦ ਪਿੱਛੇ ਮੈਚ ਦੂਸਰੇ ਵੀ ਚੱਲ ਰਹੇ ਨੇ, ਵੀ ਹਾਫ ਟਾਈਮ ਸ਼ੁਰੂ ਹੋਣ ਲੱਗਿਆ, ਦੂਸਰਾ ਹਾਫ ਸ਼ੁਰੂ ਹੋਣ ਲੱਗਿਆ ਇਸ ਮੈਚ ਦਾ। ਅੰਕਾਂ ਦਾ ਹਾਂਜੀ, ਪੁਆਇੰਟ ਜਿਹੜੇ ਆਪਾਂ ਜ਼ਰੂਰ ਸੰਗਤ ਨਾਲ ਸਾਂਝੇ ਕਰਨ ਲੱਗਿਆ, ਜਿਹੜਾ ਆਹ ਮੈਚ ਖੇਡਿਆ ਜਾ ਰਿਹਾ ਹੈ,
ਮੀਰੀ ਪੀਰੀ ਸਪੋਰਟਸ ਕਲੱਬ ਦੇ 20 ਪੁਆਇੰਟ ਨੇ। ਮੀਰੀ ਪੀਰੀ ਸਪੋਰਟਸ ਕਲੱਬ ਦੇ 20 ਪੁਆਇੰਟ ਨੇ। ਸਿੰਘ ਸਭਾ ਕਬੱਡੀ ਕਲੱਬ ਦੇ 20 ਪੁਆਇੰਟ ਨੇ। ਮੀਰੀ ਪੀਰੀ ਦੇ 20, ਸਿੰਘ ਸਭਾ ਦੇ 20। ਅੱਧਾ ਕਿਹਦਾ ਵੱਧਦਾ ਹੈ? ਮੀਰੀ ਪੀਰੀ ਦਾ। ਤਾੜੀ ਮਾਰ ਲਓ ਜ਼ੋਰਦਾਰ ਆ ਮੈਚ ਦੇ ਲਈ। ਉਧਰ ਗੈਰੀ ਮਲਹੋਤਰਾ ਸਾਡਾ ਭਰਾ ਏਮਜ਼ ਇੰਸਟੀਚਿਊਟ ਤੋਂ ਪੁੱਜਿਆ, ਧੰਨਵਾਦ ਹੈ ਗੈਰੀ ਮਲਹੋਤਰਾ ਜੀ, ਏਮਜ਼ ਇੰਸਟੀਚਿਊਟ ਵਾਲੇ ਪੁੱਜਿਆ, ਬਹੁਤ ਬਹੁਤ ਧੰਨਵਾਦ। ਬ੍ਰਿਸਬੇਨ ਪੁੱਜਣ ਦੇ ਲਈ ਸਵਾਗਤ, ਬੜੀ ਮਿਹਰਬਾਨੀ। ਕੈਨਬਰਾ ਤੋਂ ਆਇਆ ਹੈ ਗੈਰੀ ਮਲਹੋਤਰਾ ਜੀ, ਆਇਆਂ ਨੂੰ ਥੈਂਕ ਯੂ ਜੀ, ਮਿਹਰਬਾਨੀ। ਰੈਫਰੀ ਸਾਹਿਬਾਨਾਂ ਨੂੰ ਗੁਜ਼ਾਰਿਸ਼ ਹੈ ਕਿ ਮੈਚ ਦੀ ਸ਼ੁਰੂਆਤ ਬਹੁਤ ਜਲਦੀ ਕਰਵਾਈ ਜਾਵੇ ਔਰ ਇਸ ਮੈਚ ਦੀ ਜਿਹੜੀ ਅਗਲੀ ਕਮੈਂਟਰੀ ਹੈ ਉਹ ਰੁਪਿੰਦਰ ਜਲਾਲ ਜੋ ਕਿ ਇੰਡੀਆ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਤਿਆਰ ਹੋ ਜਾਣ। ਰੁਪਿੰਦਰ ਜਲਾਲ ਜੀ ਉਹ ਪਹੁੰਚ ਚੁੱਕੇ ਨੇ ਸਾਡੇ ਦਰਮਿਆਨ। ਮੈਂ ਬਾਤ ਕਰ ਰਿਹਾ ਸਾਂ ਜਿਹੜੇ ਇਸ ਸਾਰੇ ਪ੍ਰਬੰਧਾਂ ਦੀ, ਜਿਹੜਾ ਸਾਡਾ ਉਦਮ ਉਪਰਾਲਾ ਸਾਰੇ ਵੀਰ ਭੈਣਾਂ ਰਲ ਕੇ ਕਰ ਰਹੇ ਨੇ, ਸਾਡਾ ਧੰਨਵਾਦ ਕਰਨਾ ਸਾਰਿਆਂ ਦਾ ਬਣਦਾ ਹੈ। ਔਰ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੀ, ਆਉਣ ਵਾਲੇ 6 ਸਾਲਾਂ ਬਾਅਦ ਫਿਰ ਇਸ ਸ਼ਹਿਰ ਵਿੱਚ ਇਸੇ ਤਰ੍ਹਾਂ ਪ੍ਰਬੰਧ ਆਪਣੇ ਸਾਰਿਆਂ ਲਈ ਕਰਨਗੇ ਔਰ ਆਪਾਂ ਆਵਾਂਗੇ। ਇਸ ਤੋਂ ਬਾਅਦ ਜਿਹੜਾ ਅਗਲਾ ਮੈਚ ਹੋਣ ਜਾ ਰਿਹਾ ਹੈ ਉਹ ਸ਼ੋਅ ਮੈਚ ਹੈ ਬੱਚਿਆਂ ਦਾ, ਕਬੱਡੀ ਦਾ ਸ਼ੋਅ ਮੈਚ ਹੈ। ਵੈਸਟਰਨ ਖਾਲਸਾ ਸਿਡਨੀ ਦੀ ਟੀਮ ਹੈ, ਇੱਕ ਮੈਲਬਰਨ ਦੀ ਟੀਮ ਸਾਡਾ ਰਜੀਵ ਪੰਡਤ ਵੀਰ ਹੈ, ਉਹਨਾਂ ਦੇ ਬੱਚੇ ਤਿਆਰ ਹੋ ਰਹੇ ਨੇ। ਨੌਜਵਾਨ ਦਰਸ਼ਕ, ਬੱਚੇ, ਭੈਣਾਂ, ਧੀਆਂ, ਮਾਪੇ ਸਾਰੇ ਤਿਆਰ ਹੋ ਜਾਓ ਤਾਂ ਕਿ ਆਪਣਾ ਅਗਲਾ ਮੈਚ ਹੈ ਜਿਹੜਾ ਉਹ ਛੋਟੇ ਬੱਚਿਆਂ ਦਾ ਸ਼ੋਅ ਮੈਚ ਹੋਣ ਜਾ ਰਿਹਾ ਕਬੱਡੀ ਦਾ, ਉਹਦੇ ਵਾਸਤੇ ਵੀ ਤਿਆਰ ਹੋ ਜਾਓ। ਰੁਪਿੰਦਰ ਜਲਾਲ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਖ ਖੇਮਾ ਦਾ ਅੱਜ ਲਾਸਟ ਦਿਨ ਹੈ। ਬ੍ਰਿਸਬੇਨ ਦੀ ਧਰਤੀ 골ਡ ਕੋਸਟ ਦੇ ਵਿੱਚ ਰੌਣਕਾਂ ਜਿਹੜੀਆਂ ਲੱਗੀਆਂ ਨੇ ਔਰ ਅਗਲੇ ਸਾਲ ਐਡੀਲੇਡ ਦੇ ਵਿੱਚ ਰੌਣਕਾਂ ਲੱਗਣਗੀਆਂ। ਆਹ ਮੈਚ ਦਾ ਕਹਿੰਦੇ ਸਕੋਰ 20 ਹੈ ਮੇਰੇ ਪੰਜਾਬੀ ਵੀਰੋ, ਅੱਧਾ ਨੰਬਰ ਵੱਧ ਹੈ। ਜਿਹੜੇ ਦਰਸ਼ਕਾਂ ਨੂੰ ਆਹ ਮੈਚ ਦਾ ਦਿਲੋਂ ਸਵਾਦ ਆ ਰਿਹਾ, ਇੱਕ ਵਾਰੀ ਦਿਲੋਂ ਤਾੜੀਆਂ ਜ਼ੋਰਦਾਰ ਮਾਰ ਦਿਓ ਇਹਨਾਂ ਪਲੇਅਰਾਂ ਦੇ ਲਈ। ਬੜਾ ਜ਼ੋਰ ਲੱਗ ਜਾਂਦਾ ਹੈ। ਸਾਰੇ ਪਰਿਵਾਰ ਬੈਠੇ ਆ, ਸਾਰੀਆਂ ਫੈਮਲੀਆਂ ਬੈਠੀਆਂ, ਸਾਰੇ ਭਰਾ ਬੈਠੇ ਆ। ਬਹੁਤ ਸੋਹਣਾ ਮੇਰੇ ਵੀਰੋ, ਜਿਹੜਾ ਕਹਿੰਦੇ ਹੁੰਦੇ ਆ ਵੀ ਮਾਹੌਲ ਬਣਿਆ ਹੋਇਆ ਹੈ। ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਖਿੜੀ ਹੋਈ ਧੁੱਪ ਹੈ ਔਰ ਬਹੁਤ ਸੋਹਣੇ ਮੈਚ ਜਿਹੜੇ ਖੇਡ ਮੈਦਾਨ ਦੇ ਵਿੱਚ ਖੇਡੇ ਜਾ ਰਹੇ ਹੈ। ਸਾਹਮਣੇ ਸਕਰੀਨ ਤੇ ਵੇਖੀਏ ਕਿ ਝੂਲ ਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ, ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੈ। 35ਵੇਂ ਸਾਲ ਦੀਆਂ ਸਿੱਖ ਗੇਮਾਂ ਮੇਰੇ ਵੀਰੋ, ਇਸ ਵੇਲੇ ਜਿਹਦਾ ਸੈਕੰਡ ਸੈਮੀਫਾਈਨਲ ਖੇਡਿਆ ਜਾ ਰਿਹਾ ਹੈ। ਉਧਰ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੁਲਗੁਲਗੇ ਦੀ ਟੀਮ ਫਾਈਨਲ ਦੇ ਵਿੱਚ ਪ੍ਰਵੇਸ਼ ਕਰ ਗਈ ਹੈ। ਮੁਬਾਰਕਬਾਦ ਹੈ ਸਾਰੇ ਹੀ ਵੀਰਾਂ ਨੂੰ, ਰਾਏ ਬ੍ਰਦਰ ਨੂੰ ਮੁਬਾਰਕਬਾਦ ਹੈ ਔਰ ਨਾਲ ਹਰਿੰਦਰ ਸਿੰਘ ਜੀ ਸੋਹੀ ਤੇ ਨਾਲ ਮੇਰੇ ਵੀਰੋ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਨੇ ਸਾਬੀ ਘੁੰਮਣ ਜੀ, ਉਹਨਾਂ ਦੇ ਜਿੰਨੇ ਵੀ ਸਾਥੀ ਹੈ, ਰੁਪਿੰਦਰ ਸਿੰਘ ਜੀ ਭੰਗਲ ਸਾਹਿਬ, ਗੁਰਿੰਦਰ ਭੰਗਲ ਹੋਣੀ, ਅਮਨੀ ਹੋਣੀ, ਜੋਤੀ ਹੋਣੀ ਤੇ ਜਿੰਦਰੀ ਹੋਣੀ, ਸਾਰੇ ਵੀਰਾਂ ਨੂੰ ਸਾਰਿਆਂ ਦਾ ਧੰਨਵਾਦ। ਆਓ ਖੇਡ ਕਬੱਡੀ ਦੀ ਗੱਲ ਕਰੀਏ ਔਰ ਬਹੁਤ ਹੀ ਟੌਪ ਦਾ ਮੈਚ ਖੇਡਿਆ ਜਾ ਰਿਹਾ ਹੈ। ਉਧਰ ਵੇਖੀਏ ਤੇ ਉਧਰ ਵੀ ਕਹਿੰਦੇ ਜ਼ੋਰ ਲੱਗਿਆ ਪਿਆ, ਇੱਧਰ ਵੀ ਮੇਰੇ ਪੰਜਾਬੀ ਵੀਰੋ ਜ਼ੋਰ ਲੱਗਿਆ ਪਿਆ। ਇੱਧਰ ਅਰਸ਼ ਤੇ ਜੱਗੇ ਚਿੱਟੀ ਦੇ 3 ਜੱਫੇ, ਕਹਿੰਦੇ ਗੋਪਾ ਬੈਂਸ, ਮਾਨਕ ਢੇਰੀ, ਹਾਂਜੀ ਥੋੜਾ ਕਲੀਅਰ ਹੋ ਰਿਹਾ ਹੈ, ਸੋ ਬਹੁਤ ਬਹੁਤ ਧੰਨਵਾਦ ਹੈ। ਹਾਂ, ਸਾਰਾ ਜੋ ਵੀ ਡਿਸਪਿਊਟ ਹੈ ਇਹਨੂੰ ਕਲੀਅਰ ਕਰ ਲਓ ਮੇਰੇ ਭਰਾ ਬਣ ਕੇ, ਕੋਈ ਗੱਲ ਨਹੀਂ, ਬੜੀ ਮਿਹਰਬਾਨੀ ਹੈ। ਸੈਣੀ ਕੈਬਸ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਸੰਧੂ ਭਰਾਵਾਂ ਲਈ ਮੁਬਾਰਕਬਾਦ ਹੈ। ਮਨਦੀਪ ਧਾਮੀ ਸਾਡਾ ਵੀਰ ਰੌਕਿਆਂ ਵਾਲਾ ਹੈ। ਹਰਮਿੰਦਰ ਪੰਧੇਰ PNV ਟਰਾਂਸਪੋਰਟ ਦਾ ਬਹੁਤ ਵੱਡਾ ਨਾਮ ਹੈ, ਪੰਧੇਰ ਸਾਡਾ ਵੀਰ ਹੈ। ਔਰ ਨਾਲ ਚਰਨਜੀਤ ਹੋਣੀ ਪਰਥ ਤੋਂ ਆਏ ਹੋਏ ਆ ਮੇਰੇ ਵੀਰੋ, ਜਦ ਪਰਥ ਪੁੱਜੀ ਦਾ ਤੇ ਵੱਡੇ ਮਾਣ ਕਰਦੇ ਆ। ਗੁਰਿੰਦਰ ਗਿੱਲ ਗਾਗੇ ਵਾਲੀਆ ਸਾਡਾ ਯਾਰ, ਭੋਡੀਪੁਰੇ ਵਾਲਾ ਮੰਨਾ ਬੁੱਟਰ, ਸੁਖੀ ਗਰੇਵਾਲ, ਇੰਦਾ ਖੋਸਾ ਤੇ ਸ਼ਰਨੇ ਬਰਾੜ ਵੱਲੋਂ ਅੱਜ ਸੰਧੂ ਭਰਾਵਾਂ ਦੇ ਲਈ ਮੇਰੇ ਵੀਰੋ ਵਿਸ਼ੇਸ਼ ਤੌਰ ਤੇ $3500 ਦਾ ਮਾਣ ਸਨਮਾਨ ਜਿਹੜਾ ਕੀਤਾ ਜਾਣਾ ਹੈ। ਵਿਸ਼ੇਸ਼ ਤੌਰ ਤੇ ਮੇਰੇ ਵੀਰੋ ਧੰਨਵਾਦ ਆ ਸਾਡੇ ਵੱਲੋਂ, ਸਾਰਿਆਂ ਵੱਲੋਂ। ਤੇ ਨਾਲ ਹੀ ਵਿਸ਼ੇਸ਼ ਤੌਰ ਤੇ ਜਿਹੜਾ ਮੇਨ ਸਪਾਂਸਰ ਨੇ SGGS ਟਰਾਂਸਪੋਰਟ ਦੇ ਰਾਜਵੀਰ ਖੰਗੂੜਾ ਜੀ, ਹਰਪ੍ਰੀਤ ਸਿੰਘ ਜੀ ਖੰਗੂੜਾ ਹੈ ਤੇ ਬਾਈ ਜਤਿੰਦਰ ਹੋਣਾ ਦਾ, ਸਾਰੇ ਵੀਰਾਂ ਦਾ ਧੰਨਵਾਦ ਆ। ਥੋੜਾ ਡਿਸਪਿਊਟ ਹੈ, ਖੇਡ ਕਬੱਡੀ ਹੈ।
ਹੈ ਜੀ ਸੰਧੂ ਬ੍ਰਦਰ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਹੋਣਾ ਹੈ। ਪੁਆਇੰਟ ਕਲੀਅਰ ਕਰਦੇ ਆ ਜੀ, ਪਹਿਲਾਂ ਵਾਲੇ ਨਾ ਮਿਲ ਲਿਓ ਕਿਤੇ ਉਹਦੇ ਕਹਿਣ ਕੋ, ਅਸੀਂ ਦੁਬਾਰੇ ਕਲੀਅਰ ਕਰਦੇ ਆ। ਠੀਕ ਹੈ ਜੀ, ਹੋ ਜਾਂਦਾ ਹੈ, ਕੋਈ ਗੱਲ ਨਹੀਂ। ਲਾਲੀ ਜੀ ਹੁਣ ਫਾਈਨਲ ਇਹ ਹੈ, ਅੱਛਾ ਮੰਗੀ ਦੇਤਾ ਸੀ, ਉਹ ਮੰਗੀ ਦੇਤਾ ਸੀ, ਫੇਰ ਠੀਕ ਹੈ। ਪਹਿਲਾਂ ਦਾ ਜੱਫਾ ਲੱਗਾ ਸੀਗਾ, ਪਹਿਲਾਂ ਮੇਰੀ ਪੀਰੀ ਨੂੰ ਦਿੱਤਾ ਡਬਲ ਟੱਚ ਸੀ, ਉਹਨੇ ਲਿਆ ਕਿ ਨਹੀਂ ਸੀ, ਉਹ ਮੇਰੀ ਪੀਰੀ ਦਾ ਪੁਆਇੰਟ ਸੀ ਪਹਿਲੇ ਵਾਲਾ, ਉਹ ਹੋਲਡ ਸਿੰਘ ਸਭਾ ਨੇ ਲਿਆ ਸੀਗਾ, ਉਹ ਹੋਲਡ ਸਿੰਘ ਸਭਾ ਨੇ ਲਿਆ, ਕੋਈ ਹੋਲਡ ਹੋਇਆ ਨਹੀਂ ਤੱਕ, ਉਹ ਸਿੰਘ ਸਭਾ ਦਾ ਹੋਲਡ ਮੇਰੀ ਪੀਰੀ ਨੂੰ ਚਲੇ ਗਿਆ ਜਿਹੜਾ ਜਿਹੜਾ ਦੂਜਾ ਜਿਹੜਾ ਮੰਗੀ ਦੇ ਦੋ ਦੂਜੇ ਦਾ ਨਹੀਂ ਮੈਨੂੰ ਪਤਾ ਕੀ ਹੋਇਆ, ਮੈਂ ਮੈਨੂੰ ਤਾਂ ਕੋਈ ਨਿੱਜਰ ਸਾਹਿਬ ਹੁਣ ਦੱਸੋ ਕੀ ਫਾਈਨਲ ਬੋਲਣਾ ਹੈ, ਫਾਈਨਲ ਸਕੋਰ ਆਪਾਂ ਕੀ ਬੋਲਣਾ ਹੈ ਹਾਫ ਟਾਈਮ ਦਾ, ਅੱਧਾ ਮਿੰਟ ਹੀ ਦਿਓ। ਆਓ ਜੀ ਖੇੜਾ ਸਾਹਿਬ, ਹਾਂ ਕੋਈ ਗੱਲ ਨਹੀਂ, ਤੁਸੀਂ ਫੈਸਲਾ ਕਰ ਲਓ। ਹਾਂਜੀ ਰਣਜੀਤ ਸਿੰਘ ਜੀ ਖੇੜਾ। ਦਰਸ਼ਕ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ ਪ੍ਰਬੰਧਕ ਔਰ ਟੀਮਾਂ ਦੇ ਮੈਨੇਜਰ ਸਾਹਿਬ ਇੱਕ ਅੰਕ ਦਾ ਵੇਰਵਾ ਜਿਹੜਾ ਹੈ ਉਹ ਆਪਸ ਵਿੱਚ ਹੀ ਨਜਿੱਠ ਰਹੇ ਨੇ, ਸੋ ਉਹ ਜਦ ਤੱਕ ਨਜਿੱਠ ਰਹੇ ਨੇ ਆਪਾਂ ਆਪਸ ਵਿੱਚ ਹੀ ਨਜਿੱਠ ਲੈਨੇ ਆ। ਹਾਂਜੀ ਬਈ ਤੁਸੀਂ ਦੇਖਦੇ ਹੋਣੇ ਆ, ਤੁਸੀਂ 4700 ਪਲੇਅਰ ਹੈ ਔਰ ਬਾਕੀ ਸਾਰੀਆਂ ਖੇਡਾਂ ਦੇਖੀਆਂ, ਬਹੁਤ ਘੱਟ ਰੌਲਾ ਰੱਪਾ, ਸੌਕਰ ਵਿੱਚ ਵੀ ਬਹੁਤ ਘੱਟ ਰੌਲਾ ਰੱਪਾ, ਹਾਕੀ, ਵਾਲੀਬਾਲ, ਨੈੱਟਬਾਲ, ਬਹੁਤ ਸਾਰੀਆਂ ਖੇਡਾਂ ਸਮੂਥਲੀ ਚੱਲ ਰਹੀਆਂ ਨੇ। ਪਰ ਕਬੱਡੀ ਵਿੱਚ ਤੁਸੀਂ ਦੇਖਦੇ ਹੋ ਵੀ ਕਈ ਵਾਰ ਇੱਕ ਇੱਕ ਅੰਕ ਦਾ ਜਿਹੜਾ ਫੈਸਲਾ ਹੈ ਉਹ ਰਿਜ਼ਰਵ ਰੱਖਿਆ ਹੋਇਆ ਵੀ ਜਿਹੜਾ ਹੁੰਦਾ ਹੈ, ਕਈ ਵਾਰੀ ਉਹਨਾਂ ਦੇ ਵੀ ਰੌਲੇ ਪੈ ਜਾਂਦੇ ਨੇ। ਸੋ ਇਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ, ਜ਼ਿਆਦਾ ਦੱਸਣ ਦੀ ਲੋੜ ਨਹੀਂ, ਪਰ ਡਿਸਪਲਿਨ ਦੀ ਲੋੜ ਜ਼ਰੂਰ ਹੈ, ਕਿਉਂਕਿ ਜੇ ਅਸੀਂ ਆਪਣੇ ਡਿਸਪਲਿਨ, ਰੈਫਰੀ ਦੇ ਫੈਸਲੇ, ਅੰਪਾਇਰਾਂ ਦੇ ਫੈਸਲੇ, ਪ੍ਰਬੰਧਕਾਂ ਦੇ ਫੈਸਲਿਆਂ ਨੂੰ ਨਹੀਂ ਮੰਨਦੇ ਤੇ ਕਈ ਵਾਰੀ ਔਖਾ ਹੋ ਜਾਂਦਾ ਹੈ ਮੁੜ ਕੇ ਗੇਮਾਂ ਨੂੰ ਅੱਗੇ ਤੋਰਨਾ। ਸੋ ਬੇਨਤੀ ਹੈ ਦੋਨਾਂ ਟੀਮਾਂ ਦੇ ਮੈਨੇਜਰ ਸਾਹਿਬਾਨਾਂ ਨੂੰ ਕਿ ਜਿਹੜਾ ਅੰਕ ਦਾ ਵੇਰਵਾ ਹੈ ਉਹ ਮੈਚ ਦੇ ਅਖੀਰ ਤੇ ਜ਼ਰੂਰ ਨਜਿੱਠ ਲਿਓ ਔਰ ਜਿਹੜਾ ਮੈਚ ਹੈ ਸ਼ੁਰੂ ਕਰਵਾਓ। ਜਿਹੜੇ ਦਰਸ਼ਕ ਵੀਰ ਭੈਣਾਂ ਤੇ ਬੱਚੇ ਆਏ ਬੈਠੇ ਨੇ, ਇਹ ਆਪਣੀ ਲੜਾਈ ਵੇਖਣ ਨਹੀਂ ਆਏ, ਇਹ ਕਬੱਡੀ ਵੇਖਣ ਆਏ ਨੇ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ ਵੀ ਆਪਾਂ ਵਾਪਸ ਪ੍ਰਬੰਧਕਾਂ ਨੂੰ ਲੈ ਕੇ ਆਈਏ ਤੁਹਾਡੇ ਵੱਲ ਦੇ ਬੰਨੇ। ਆਓ ਜੀ, ਅੰਕਾਂ ਦਾ ਵੇਰਵਾ ਜਿਹੜਾ ਹੈ ਉਹ ਇਸ ਪ੍ਰਕਾਰ ਹਾਫ ਟਾਈਮ ਦਾ ਜਿਹੜਾ ਰੁਪਿੰਦਰ ਜੀ, ਹਾਂਜੀ ਮੇਰੇ ਪੇਰੇ ਸਪੋਰਟਸ ਕਲੱਬ ਦੇ ਅੰਕ ਨੇ 19.5, ਸਿੰਘ ਸਭਾ ਦੇ ਸਪੋਰਟਸ ਕਾਨ 21 ਸਿੰਘ ਸਭਾ ਦੇ ਸਾਢੇ, ਹਾਂਜੀ ਹਾਂਜੀ ਰੈਫਰੀ ਸਾਹਿਬਾਨ ਲੰਬੀ ਵਿਸਲ ਦੇ ਨਾਲ ਇਸ਼ਾਰਾ ਕਰਕੇ ਮੈਚ ਸ਼ੁਰੂ ਕਰਵਾਓ ਜੀ। 19-21 ਦਾ ਫਰਕ ਹੈ ਜੀ, ਆ 19-21 ਦੀ ਬਾਤ ਹੋ ਗਈ ਹੈ ਜੀ। ਲਓ ਰੁਪਿੰਦਰ ਜੀ ਕਰਾਓ ਮੈਚ ਸ਼ੁਰੂ। ਇੱਕ ਰੈਫਰੀ ਭਰਾਵਾਂ ਨੂੰ ਬੇਨਤੀ ਹੈ, ਜਦੋਂ ਕੋਈ ਵੀ ਆਪਾਂ ਡਿਸੀਜਨ ਦਿੰਨੇ ਆ, ਮਾੜਾ ਇੱਧਰ ਜਿਹੜੇ ਟੇਬਲ ਤੇ ਸਾਡੇ ਵੀਰ ਬੈਠੇ ਆ ਇਹਨਾਂ ਨੂੰ ਕਲੀਅਰ ਕਰ ਦਿਆ ਕਰੋ ਵੀ ਆਹ ਭਾਈ ਨੰਬਰ ਇਹਨਾਂ ਦਾ ਹੈ, ਚਾਹੇ ਰੇਡਰ ਦਾ ਤੇ ਚਾਹੇ ਜਾਫੀ ਦਾ। ਹਾਂਜੀ ਸੋ ਮੈਂ ਇੱਕ ਬੇਨਤੀ ਕਰਦਾ ਵੀ ਜਿਹੜੇ ਮੇਰੇ ਵੀਰ ਜਿਨ੍ਹਾਂ ਭਰਾਵਾਂ ਦੀ ਜ਼ਿੰਮੇਵਾਰੀ ਆ ਉਹੀ ਗਰਾਊਂਡ ਦੇ ਵਿੱਚ ਰਹਿਣ ਤੇ ਬਾਕੀ ਥੋੜਾ ਥੋੜਾ ਆਪਾਂ ਮੇਰੇ ਵੀਰ ਬਾਹਰਲੀ ਸਾਈਡ ਨੂੰ ਆ ਜਾਈਏ ਤੇ ਬੜੀ ਵਧੀਆ ਗੱਲ ਹੋਊਗੀ। ਗਰਾਊਂਡ ਨੂੰ ਥੋੜਾ ਕਲੀਅਰ ਕਰ ਦਈਏ। ਅਰਸ਼ ਚੋਲਾ ਸਾਹਿਬ ਤੇ ਜੱਗੇ ਚਿੱਟੀ ਦੇ 3 ਜੱਫੇ $500 ਦੇ ਹੋਣਗੇ। ਗੋਪਾ ਬੈਂਸ ਮਾਨ ਘਟੇਰੀ, ਮਾਨਾ ਆਊਕਲੈਂਡ ਤੇ ਨਾਲ ਬਬਲੂ ਕੁਰੂਕਸ਼ੇਤਰ, ਜੈਦ ਢਾਲੀਵਾਲ, ਗੋਲਡੀ ਸੋਤੇ ਉਹਨਾਂ ਵੱਲੋਂ, ਮੇਰੇ ਵੀਰੋ ਫਿਰੋਜ਼ਪੁਰੀਏ ਸੱਤੇ ਉਹਨਾਂ ਵੱਲੋਂ ਇਹ ਮਾਨ ਸਨਮਾਨ ਕੀਤੇ ਜਾਣਗੇ। ਆਹ ਕਹਿੰਦੇ ਲਹਿੰਦੇ ਪੰਜਾਬ ਦਾ, ਸੌਰੀ ਮੇਰੇ ਵੀਰੋ ਚੜ੍ਹਦੇ ਪੰਜਾਬ ਦਾ ਹੀਰਾ ਬੱਟ ਹੈ। ਲਹਿੰਦੇ ਪੰਜਾਬ ਦੇ ਹੀਰੇ ਬੱਟ ਦੀਆਂ ਗੱਲਾਂ ਹੁੰਦੀਆਂ। ਆਓ ਚਿੱਟੀ ਵਾਲਾ ਜੱਗਾ ਕਰਦਾ ਕੋਸ਼ਿਸ਼, ਲਾਊ ਜੱਫਾ ਹੁਣ ਕਰਾਊ ਧੰਨ ਧੰਨ ਮੇਰੇ ਮਿੱਤਰੋ। ਅੱਜ ਬੱਲੇ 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 ਬੱਲੇ, ਬਾਹੋ ਚਿੱਟੀ ਵਾਲਿਆ, ਬਾਹੋ ਚਿੱਟੀ ਵਾਲਿਆ। ਆਓ ਸਾਹਮਣੇ ਵੇਖਦਾ ਵੀ ਲਾ ਤਕੜਾ ਜੱਫਾ ਹੈ। $100 ਗੁਰਪ੍ਰੀਤ ਸ਼ੋਕਰ ਗੋਪੀ ਕਹਿੰਦਾ ਵੀ ਇਸ ਨੌਜਵਾਨ ਜਾਫੀ ਦੇ ਲਈ ਹੈ। ਆਓ ਸਾਹਮਣੇ ਗੁਰਮਾ ਵਾਲਾ ਬਿੱਲਾ ਮੇਰੇ ਮਿੱਤਰੋ ਅਗਲੀ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਬਈ। ਜਿਨ੍ਹਾਂ ਨੂੰ ਮੈਚ ਵਧੀਆ ਲੱਗ ਰਿਹਾ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਰੋਬਿਨ ਵੱਲੋਂ $100 ਜੱਗੇ ਚਿੱਟੀ ਦੇ ਲਈ ਆਇਆ ਹੈ। ਇਹ ਮਾਇਆ ਦੇ ਗੱਫੇ ਮੇਰੇ ਤੋਂ ਆ ਕੇ ਫੜ ਕੇ ਲੈ ਜਾਓ ਜੀ, ਬੜੀ ਮਿਹਰਬਾਨੀ ਹੋਊਗੀ। ਆਹ ਕਹਿੰਦੇ ਮੇਰੇ ਪੰਜਾਬੀ ਵੀਰੋ ਸਰਪੰਚਾਂ ਦਾ ਮੁੰਡਾ ਹੈ ਇਹ ਨੌਜਵਾਨ ਬੰਟੀ ਟਿੱਬੇ ਵਾਲਾ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸੋਨੀ ਸਿੰਘਾਂ ਦਾ ਉਹਦਾ ਜੱਫਾ $100 ਦਾ ਹੋਣਾ ਗੈਰੀ ਮਲਹੋਤਰੇ ਵੱਲੋਂ, ਪਰ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਧਰ ਹਰਫ ਚੀਮਾ ਵੀ ਆ ਗਿਆ ਮੇਰੇ ਪੰਜਾਬੀ ਵੀਰੋ, ਪ੍ਰਸਿੱਧ ਲੋਕ ਗਾਇਕ ਤੇ ਵੱਡਾ ਰੋਲ ਰਿਹਾ ਕਿਸਾਨ ਅੰਦੋਲਨ ਦੇ ਵਿੱਚ, ਸਾਡਾ ਭਰਾ ਹੈ, ਸਾਨੂੰ ਮਾਣ ਹੈ। ਲੈ ਵੀ ਹਰਫ ਜੀ ਆਇਆਂ ਨੂੰ ਨੌਜਵਾਨ ਹੈ। ਐ ਨਜ਼ਾਰਾ ਵੱਖਰਾ ਹੋਇਆ ਪਿਆ ਖੇਡ ਮੈਦਾਨ ਅੰਦਰ ਚੱਲਦੇ ਹੋਏ ਮੁਕਾਬਲੇ ਦਾ। ਕੁੰਡੀਆਂ ਦੇ ਸਿੰਘ ਫਸਣ ਨਾਲੋਂ ਵੱਡੀ ਗੱਲ ਹੋਈ ਪਈ ਹੈ। ਆਹ ਦੁਨੀਆ ਦੂਰ ਦਰਾਡੇ ਤੋਂ ਪੁੱਜੀ ਹੋਈ ਹੈ, ਐਨ ਸਿਰੇ ਦਾ ਮੁਕਾਬਲਾ ਤੇ ਨੌਜਵਾਨ ਮੇਸ਼ੀ ਕਬੱਡੀ ਪਾ ਕੇ, ਪਰ ਡਬਲ ਟੱਚ ਦਾ ਇਸ਼ਾਰਾ ਹੈ। ਮੱਲੀ ਸਾਹਿਬ ਨੇ ਫੈਸਲਾ ਕਰ ਦਿੱਤਾ ਹੈ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਇਸ ਵੇਲੇ ਮੇਰੇ ਵੀਰੋ ਧਾਵੀ ਦਾ ਹੈ। ਮੀਰੀ ਪੀਰੀ ਤੇ ਸਿੰਘ ਸਭਾ ਉਹ ਕਲੱਬ ਹੈ ਮੇਰੇ ਵੀਰੋ, ਕਹਿੰਦੇ ਸਭ ਤੋਂ ਪੁਰਾਣੀ ਕਲੱਬ ਹੈ। ਔਰ ਅੱਜ ਬੜੀਆਂ ਕਲੱਬਾਂ ਜਿਹੜੀਆਂ ਆਸਟ੍ਰੇਲੀਆ ਦੇ ਵਿੱਚ ਹੋਣ ਦੇ ਵਿੱਚ ਆਈਆਂ, ਪਰ ਇਹਨਾਂ ਨੇ ਰਾਹ ਬਣਾਏ ਨੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਨੌਜਵਾਨ ਅੰਬਾ ਸੁਰ ਸਿੰਘ ਵਾਲੇ ਪਿੰਡ ਦਾ ਨੌਜਵਾਨ ਗੱਭਰੂ ਕਬੱਡੀ ਪਾ ਰਿਹਾ ਹੈ। ਚਾਰ ਆਓ ਸਾਹਮਣੇ ਜੱਗਾ $500 ਦਾ, ਦੂਜਾ ਨਹੀਂ ਲੱਗਿਆ, ਪਰ ਪੁਆਇੰਟ ਜਿਹੜਾ ਅੰਬਾ ਆਪਣੀ ਟੀਮ ਦੇ ਲਈ ਜੋੜ ਗਿਆ। ਪੁਆਇੰਟ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਗੱਭਰੂ ਟੀਵੀ ਆਸਟ੍ਰੇਲੀਆ ਵਿਜੇ ਗਰੇਵਾਲ ਹੋਣਾ ਦਾ, ਮਿੱਕੀ ਗਰੇਵਾਲ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਜੀਵੀ ਡਿਵੈਲਪਰਸ ਦਾ ਮੇਰੇ ਵੀਰੋ ਵਿਸ਼ੇਸ਼ ਤੌਰ ਤੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ, ਸਮੇਂ ਤੇ ਜਿਨ੍ਹਾਂ ਵੀਰਾਂ ਦੇ ਵੱਡੇ ਸਹਿਯੋਗ ਰਹੇ ਹੈ। ਔਰ GGS ਟਰਾਂਸਪੋਰਟ ਦਾ ਧੰਨਵਾਦ ਹੈ, ਹਰਪ੍ਰੀਤ ਖੰਗੂੜੇ ਹੋਣਾ ਦਾ, ਸਾਡੇ ਵੀਰ ਜਤਿੰਦਰ ਹੋਣਾ ਦਾ, ਮੇਰੇ ਵੀਰੋ ਰਾਜਵੀਰ ਹੋਣਾ ਦਾ, ਸਾਰੇ ਵੀਰਾਂ ਦਾ ਧੰਨਵਾਦ। ਲਓ ਸਾਹਮਣੇ ਅਗਲੀ ਕਬੱਡੀ ਬੰਟੀ ਦੀ, ਸਾਂਵਲਾ ਰੰਗ ਪਰ ਸਿੰਘਾਂ ਦੌਦ ਵਾਲਾ ਸੋਨੀ, ਬਚ ਕੇ ਮੋੜ ਤੋਂ ਹੋ ਗਈ ਸੀ ਗੱਲ ਮੇਰੇ ਮਿੱਤਰੋ, ਪਰ ਪੁਆਇੰਟ ਜਿਹੜਾ ਇਸ ਵੇਲੇ ਧਾਵੀ ਦਾ। ਔਰ ਅਗਲੀ ਕਬੱਡੀ ਹਰਖੋ ਵਾਲੀ ਹਮੇਸ਼ੀ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ ਹੈ। ਡਰੋਨ ਚੱਲ ਰਿਹਾ ਹੈ ਔਰ ਉੱਪਰ ਤੋਂ ਦ੍ਰਿਸ਼ ਦਿਖਾਇਆ ਜਾ ਰਿਹਾ ਹੈ। ਆਹ ਦੁਨੀਆ ਆਨੰਦ ਮਾਣਦੀ ਹੈ, ਜਿਵੇਂ ਕਹਿੰਦੇ ਹੁੰਦੇ ਆ ਵੀ ਦੁਨੀਆ ਪਹੁੰਚੀ ਜਾਂਦੀ ਹੈ ਦੂਰੋਂ ਨੇੜੇ ਹਮਾ ਕੇ। ਤੇ ਗੱਲ ਹੋਈ ਵੀ 4700 ਪਲੇਅਰ ਔਰ ਜਿਨ੍ਹਾਂ ਨੇ ਮੇਰੇ ਵੀਰੋ ਭਾਗ ਲਿਆ ਵੱਖੋ ਵੱਖਰੀਆਂ ਗੇਮਾਂ ਦੇ ਵਿੱਚ, ਤੇ ਬਹੁਤ ਵੱਡੇ ਮਾਣ ਵਾਲੀ ਗੱਲ ਹੈ। 4700 ਪਲੇਅਰ ਮੇਰੇ ਵੀਰੋ ਕੱਲਾ ਖੇਡਣ ਆਇਆ ਹੈ। ਵੇਖਣ ਕਿੰਨੇ ਆਏ ਹੋਣਗੇ, ਲਾਈਵ ਕਿੰਨੇ ਵੇਖਦੇ ਹੋਣਗੇ, ਇਹ ਤੇ ਮੇਰੇ ਵੀਰੋ ਸਮਾਂ ਦੱਸੂਗਾ। ਪਰ ਸਾਹਮਣੇ ਵੇਖਦਾ ਵੀ ਕਬੱਡੀ ਨੌਜਵਾਨ ਬੰਟੀ ਦੀ ਜੱਫਾ ਅਰਸ਼ ਦਾ ਲੱਗੂ ਕਿ ਨਹੀਂ, ਆਓ ਭਰੂ ਬਗਲਾ ਕਿ ਨਹੀਂ, ਅਰਸ਼ ਸੁਖਮਨ ਦਾ ਵੀਰ, ਪਰ ਦੂਜੇ ਪਾਸੇ ਬੰਟੀ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਪੁਆਇੰਟ ਦਾ ਵਾਅਦਾ ਕਰਦਾ ਹੋਇਆ ਨੌਜਵਾਨ ਬੰਟੀ। ਆਓ ਬਿੱਲੇ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਫਿਰ ਪੈ ਚੁੱਕੀ ਹੈ। ਬੱਗੇ ਪਿੰਡ ਵਾਲਾ ਮੰਗੀ ਆਓ ਕਰਦਾ ਕੋਸ਼ਿਸ਼, ਲਾਓ ਮੇਰੇ ਪੰਜਾਬੀ ਵੀਰੋ ਜੱਫਾ ਕੇ ਨਹੀਂ, ਉਖੜਦੇ ਪੈਰ। ਇੱਕ ਪਾਸੇ ਤਜਰਬਾ ਵੱਡਾ ਹੈ ਔਰ ਦੂਜੇ ਪਾਸੇ ਚੜ੍ਹਦੀ ਜੀ ਵਰੇਸ ਹੈ, ਪਰ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਇਸ ਵੇਲੇ ਮੇਰੇ ਵੀਰੋ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ। ਬਹੁਤ ਸੋਹਣਾ ਮਾਹੌਲ ਹੈ ਔਰ ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ। ਥੋੜੀ ਨੋਕ ਝੋਕ ਹੋ ਜਾਂਦੀ ਹੈ, ਕਬੱਡੀ ਹੈ, ਪੰਜਾਬੀ ਹੈ, ਔਰ ਜਿੱਥੇ ਇਹ ਦੋ ਚੀਜ਼ਾਂ ਹੋਣ ਥੋੜੀ ਨੋਕ ਝੋਕ ਅਕਸਰ ਹੋ ਜਾਂਦੀ ਹੈ। ਪਰ ਅੱਜ ਕਬੱਡੀ ਨੂੰ ਸਿਸਟਮ ਦੀ ਬਹੁਤ ਵੱਡੇ ਪੱਧਰ ਤੇ ਲੋੜ ਹੈ। ਅੱਜ ਕਬੱਡੀ ਦੇ ਵਿੱਚ ਪਿਆਰ ਦੀ ਬਹੁਤ ਵੱਡੇ ਪੱਧਰ ਤੇ ਲੋੜ ਹੈ, ਸਤਿਕਾਰ ਦੀ ਲੋੜ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਚਿੱਟੀ ਵਾਲਾ ਹੈ, ਪਰ ਦੂਜੇ ਪਾਸੇ ਅੰਬਾ ਸੁਰ ਸਿੰਘ ਪਿੰਡ ਪਹਿਲਵਾਨਾਂ ਦਾ, ਸੂਰਵੀਰ ਜਵਾਨਾਂ ਦਾ, ਰਿਸ਼ੀਆਂ ਮੁਨੀਆਂ ਅਵਤਾਰਾਂ ਦਾ। ਇਹ ਰਿਸ਼ੀਆਂ ਮੁਨੀਆਂ ਦੀ ਧਰਤੀ ਹੈ ਮੇਰੇ ਵੀਰੋ ਸੁਰ ਸਿੰਘ। ਚੂੜ ਸਿੰਘ ਜੀ ਪਾਂਗਲੀ ਵੱਲੋਂ $100 ਬਿੱਲੇ ਦੇ ਲਈ ਮਾਨ ਸਨਮਾਨ ਕਰਨਗੇ, ਵਿਸ਼ੇਸ਼ ਤੌਰ ਤੇ ਧੰਨਵਾਦ ਆ ਜੀ। ਔਰ ਸੈਣੀ ਕੈਬ ਵਾਲੇ ਸਾਡੇ ਵੀਰ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ, ਵੱਡੀ ਸਪੋਰਟ ਹੈ ਔਰ ਇਹਨਾਂ ਬੋਲਾਂ ਦਾ ਮਾਣ ਕਰਦੇ ਆ ਸੈਣੀ ਕੈਬ ਵਾਲੇ ਵੀਰ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸਤਿਕਾਰ ਆ ਸਾਰੇ ਵੀਰਾਂ ਦਾ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਬੰਟੀ ਫੇਰ ਪਾਉਣ ਦੇ ਲਈ ਨੌਜਵਾਨ ਵਾਧਾ ਹੋਇਆ। ਇਹ ਹੈ ਟਿੱਬੇ ਵਾਲਾ ਬੰਟੀ, ਇਹ ਹੈ ਕੋਲੀਆਂਵਾਲ ਦਾ ਬੰਟੀ। ਖੇਡ ਮੈਦਾਨ ਦੇ ਵਿੱਚ ਅੰਬੂ ਕੱਲਾਂ ਵਾਲਾ 7/7/1991 ਦੀ ਡੇਟ ਆਫ ਬਰਥ ਹੈ ਇਸ ਨੌਜਵਾਨ ਦੀ, ਔਰ ਇਹਦੇ ਬਾਪ ਕਰਮੇ ਕੱਲਾਂ ਵਾਲੇ ਨੇ ਤਕੜੀ ਕਬੱਡੀ ਖੇਡੀ ਹੈ। ਔਰ ਦੂਜੇ ਪਾਸੇ ਭਿੰਦਰ ਭਲਵਾਨ ਨੇ ਤਕੜੀ ਕਬੱਡੀ ਖੇਡੀ, ਔਰ ਕਹਿੰਦੇ ਇਹ ਨਾਥ ਦਾ ਭਤੀਜਾ ਹੈ, ਅਮਰਤਨਾਥ ਦਾ ਵੀਰ ਹੈ। ਆਓ ਸਾਹਮਣੇ ਕੀਤੀ ਕੋਸ਼ਿਸ਼, ਪਰ ਦੂਜੇ ਪਾਸੇ ਵੇਖਦਾ ਵੀ ਬੰਟੀ ਨੌਜਵਾਨ ਕੈਨੇਡਾ ਕੱਪ ਦਾ ਬੈਸਟ ਰੇਡਰ ਰਿਹਾ ਮੇਰੇ ਵੀਰੋ। ਔਰ ਇਸ ਵੇਲੇ ਮੁਖਤਿਆਰ ਸਿੰਘ ਜੀ ਬਾਸੀ ਸਾਹਿਬ ਕਹਿੰਦੇ ਵੀ ਬੰਟੀ ਨੂੰ $50 ਦੇ ਦੇ ਜਲਾਲ ਵਾਲਿਆ, ਸਾਡੀ ਖੇਡ ਕਲੱਬ ਦੇ ਲਈ ਨੌਜਵਾਨ ਨੇ ਕਮਾਲ ਦਾ ਨੰਬਰ ਲਿਆ। ਪਰ ਵੇਖਦਾ ਗਿੰਦਾ, ਆਓ ਗਿੰਦਾ, ਆਓ ਗਿੰਦਾ, ਆਓ ਗਿੰਦਾ ਤੇ ਬਿੱਲਾ, ਬਿੱਲਾ ਤੇ ਗਿੰਦਾ, ਗਿੰਦਾ ਤੇ ਬਿੱਲਾ। ਤਾੜੀਆਂ ਹੁਣ, ਤਾੜੀਆਂ ਆਸਟ੍ਰੇਲੀਆ ਵਾਲਿਓ, ਤਾੜੀਆਂ ਜ਼ੋਰਦਾਰ ਮਾਰ ਦਿਓ, ਸਵਾਦ ਹੈ। ਮੀਰੀ ਪੀਰੀ ਕਬੱਡੀ ਕਲੱਬ ਤੇ ਸਿੰਘ ਸਭਾ ਦਾ ਮੈਚ। ਮੁਖਤਿਆਰ ਸਿੰਘ ਜੀ ਬਾਸੀ ਸਾਹਿਬ ਕਹਿੰਦੇ ਵੀ 50 ਹੋਰ ਦੇ ਦਿਓ। ਇਹ ਬੱਗੇ ਪਿੰਡ ਵਾਲਾ ਗਿੰਦਾ ਹੈ, ਆਹ ਉੱਚਾ ਲੰਮਾ ਕੱਦ ਹੈ ਔਰ $50 ਹੋਰ।
ਹੈਪੀ ਸੰਦਰ ਜੀ ਹੋਣਾ ਵੱਲੋਂ ਮੇਰੇ ਵੀਰੋ ਇਸ ਜਾਫੀ ਦੇ ਲਈ। ਵਿਕਲੈਂਡ ਵਾਲੇ ਕਹਿੰਦੇ ਵੀ $100 ਦੇ ਦਿਓ। ਇਹ ਇਸ ਨੌਜਵਾਨ ਜਾਫੀ ਦੇ ਲਈ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਆਪੋ ਆਪਣੀਆਂ ਟੀਮਾਂ ਦੀ ਸਪੋਰਟ ਕੀਤੀ ਜਾ ਰਹੀ ਹੈ ਔਰ ਖੇਡ ਮੈਦਾਨ ਦੇ ਵਿੱਚ ਨੌਜਵਾਨ ਇਸ ਵੇਲੇ ਕਬੱਡੀ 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 ਕਰਦਾ ਹੋਇਆ ਹੈ ਤੇ ਪੁਆਇੰਟ ਰੇਡਰ ਦਾ ਪੁਆਇੰਟ ਇਸ ਵੇਲੇ ਰੇਡਰ ਦਾ ਇਹ ਹੋਲਡ ਮੰਗਿਆ ਗਿਆ ਹੈ ਔਰ ਰੈਫਰੀਆਂ ਤੇ ਵੱਧ ਜਾਂਦੀ ਹੈ ਜ਼ਿੰਮੇਵਾਰੀ ਜਦੋਂ ਕੋਈ ਮੈਚ ਤਕੜਾ ਖੇਡਿਆ ਜਾਂਦਾ ਹੋਵੇ। ਆਓ ਅਮਨ ਰੰਧਾਵਾ ਵੀ ਆ ਗਿਆ ਨੌਜਵਾਨ ਸਾਡਾ ਵੀਰ। ਲੈ ਵੀ ਗੱਭਰੂਆ ਚੱਕ ਮਾਈਕ ਤੇ ਕਰਦੇ ਗੱਲ ਦੁੱਲੇ ਵਾਲੀ ਆ। ਐਨ ਕਹਿੰਦੇ ਦੂਜਾ ਸੈਮੀ ਤੇ ਚੋਟੀ ਦਾ, ਉਧਰ ਕਹਿੰਦੇ ਕਿੰਗ ਕਬੱਡੀ ਦਾ ਬੱਗੇ ਪਿੰਡ ਦਾ ਮੰਗੀ। ਐਨ ਕਮਾਲ ਹੁੰਦੀ ਹੋਈ ਦੁਨੀਆ ਖੁਸ਼ ਹੈ। ਸੇ ਖੇਡਾਂ ਦਾ ਆਖਰੀ ਪਲ ਚੱਲ ਰਿਹਾ। ਵਾਹ ਹਮੇਸ਼ੀਆਂ ਨੇ ਕਮਾਲ ਕਰ ਦਿੱਤੀ ਹੈ ਵੀ ਬੱਜੀਆਂ ਤਾੜੀਆਂ ਤੋਂ ਪਤਾ ਲੱਗ ਜਾਂਦਾ, ਲੋਕਾਂ ਦੇ ਮਨ ਨੂੰ ਲੱਗਿਆ ਦਾ ਕਿ ਦੁਨੀਆ ਪੂਜਦੀ ਯੋਧਿਆਂ ਨੂੰ ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ, ਕਿ ਯੋਧੇ ਰਣ ਵਿੱਚ ਜੂਝਦੇ ਬਾਹੁੰਦੇ ਤਲਵਾਰਾਂ, ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਦੇ ਹਾਰਾਂ। ਲਓ ਬਾਂਟੀ ਦੀ ਰੇਡ ਤੇ ਸਾਹਮਣੇ 4 ਤਿਆਰ ਬਰ ਤਿਆਰ ਹੈ। ਗਿੰਦੇ ਦੇ ਲਈ $100 ਬਿੱਟੂ ਸਪੋਰਟਸ ਕਲੱਬ ਦੇ ਵੱਲੋਂ ਚਿੱਟੀ ਵਾਲਾ ਜੱਗਾ ਹੈ। ਪਰ ਬਾਂਟੀ ਦਾ ਕਹਿੰਦੇ ਟਿੱਬਾ ਪਿੰਡਾ ਖੇਡ ਮੈਦਾਨ ਦੇ ਅੰਦਰ ਲੱਖਾ ਜੱਗ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਨੀਨਾ ਕਹਿੰਦੇ ਡੋਲੀ ਭਾਈ ਦੀ ਧਰਤੀ ਦਾ ਜ਼ਿਲ੍ਹੇ ਮੋਗੇ ਵਾਲਾ ਖੇਡ ਮੈਦਾਨ ਦੇ ਅੰਦਰ ਕਬੱਡੀ ਪਾ ਰਹੇ ਆ। ਸਾਹਮਣੇ 4 ਕਹਿੰਦੇ ਤਿਆਰ ਬਰ ਤਿਆਰ ਹੈ। ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਸਿਰਾ ਕਰਵਾਵੇਗਾ, ਕੌਣ ਬੱਲੇ ਬੱਲੇ ਕਰਵਾਵੇਗਾ, ਕੌਣ ਦੂਜੇ ਸੈਮੀ ਦੇ ਵਿੱਚ ਆਪਣੀ ਟੀਮ ਨੂੰ ਜਿਤਾ ਕੇ ਫਾਈਨਲ ਦੇ ਵਿੱਚ ਪ੍ਰਵੇਸ਼ ਕਰਵਾਵੇਗਾ। ਪਰ ਸਾਹਮਣੇ ਡੋਲੀ ਭਾਈ ਦਾ ਨੀਨਾ ਅੰਕ ਆਪਣੀ ਟੀਮ ਦੇ ਲਈ ਜੋੜ ਗਿਆ। ਅਗਲੀ ਕਬੱਡੀ ਖੇਡ ਮੈਦਾਨ ਦੇ ਅੰਦਰ ਤੇ ਬੋਲ ਬਾਈ ਰੁਪਿੰਦਰ ਦੇ। ਅੰਬਾ ਅਮਰਤਪਾਲ ਸਿੰਘ ਨਾਮ ਹੈ। ਕਬੱਡੀ ਦੇ ਵਿੱਚ ਅੰਬੇ ਦੇ ਕਰਕੇ ਪ੍ਰਸਿੱਧੀ ਮਿਲ ਗਈ ਹੈ। ਬੜੀ ਜਾਨ ਹੈ ਇਸ ਨੌਜਵਾਨ ਦੇ ਵਿੱਚ ਮੇਰੇ ਵੀਰੋ, ਬੜਾ ਵਧੀਆ ਖਿਡਾਰੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਉਮੀਦਾਂ ਨੇ। ਲੈ ਵੀ ਅਰਸ਼, ਲੈ ਵੀ ਜੱਗਿਆ $500 ਲਾਇਆ ਗੋਪੇ ਹੋਣਾ ਨੇ, ਬਬਲੂ ਹੋਣਾ ਨੇ। ਪਰ ਵੇਖਦਾ ਵੀ ਇਸ ਵੇਲੇ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਇਸ ਵੇਲੇ ਮੇਰੇ ਵੀਰੋ ਧਾਵੀ ਦਾ ਹੈ। ਗਿੰਦੇ ਦੇ ਲਈ $50 ਬਿੱਟੂ ਦਗਾਲ ਕਬੱਡੀ ਕਲੱਬ ਵਾਲੇ ਸਾਡੇ ਚੌਧਰੀ ਭਰਾ ਮਾਣ ਕਰਦੇ ਆ। ਬਹੁਤ ਬਹੁਤ ਧੰਨਵਾਦ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਮੇਰੇ ਵੀਰੋ ਇਸ ਵੇਲੇ ਡਰੋਲੀ ਵਾਲਾ ਨੀਨਾ, ਉਧਰ ਅਰਸ਼ ਖੱਖ ਪਿੰਦੇ ਖਹਿਰੇ ਹੋਣੀ ਔਰ ਨਾਲ ਸਾਡੇ ਵੀਰ ਮੇਰੇ ਵੀਰੋ ਕਹਿੰਦੇ ਛਾਪੇ ਪਿੰਡ ਵਾਲਾ ਦਿਓਲ ਵੀ ਹੈ। ਗਿੰਦੀ ਹੰਸਰ ਹੈ ਮੇਰੇ ਮਿੱਤਰੋ, ਕਮਾਲਪੁਰਾ ਦਾ ਖੇਡ ਮੇਲਾ ਬੜਾ ਮਸ਼ਹੂਰ ਹੈ। ਮੰਗਟ ਹੋਣੀ ਹੈ। ਆਓ ਸਾਹਮਣੇ ਵੇਖਦਾ ਵੀ ਇਸ ਵੇਲੇ ਗਿੰਦਾ ਮੁਖਤਿਆਰ ਸਿੰਘ ਜੀ ਦੇ ਦਈਏ ਮੁੰਡੇ ਨੂੰ $50 ਕਹਿੰਦੇ ਮੁਖਤਿਆਰ ਵਾਸੀ ਉਹਨਾਂ ਵੱਲੋਂ ਆ ਨੌਜਵਾਨ ਗੱਭਰੂ ਦੇ ਲਈ ਮੇਰੇ ਵੀਰੋ ਮਾਣ ਸਨਮਾਨ ਤੇ ਪੁਆਇੰਟ ਰਿੱਕੀ ਰਟੌਲ ਕਹਿੰਦਾ ਵੀ ਸਾਡੇ ਵੱਲੋਂ ਵੀ ਕਰ ਦਿਓ। $200 ਰਿੱਕੀ ਰਟੌਲ ਵੱਲੋਂ ਇਸ ਨੌਜਵਾਨ ਦੇ ਲਈ ਆ। ਵਿਸ਼ਾਲ ਹੋਣਾ ਵੱਲੋਂ ਇਹ ਮਾਣ ਹੈ ਮੇਰੇ ਵੀਰੋ। 500 ਸੈਣੀ ਕੈਬ ਵੱਲੋਂ ਕਿਹਦੇ ਲਈ ਜੀ? ਆ ਗਿੰਦੇ ਦੇ ਤੂੰ ਫੜ ਕੇ ਰੱਖ ਲੈ ਨੌਜਵਾਨ। ਆਓ ਜੀ। ਹਾਂ ਪਰਮੀਤ ਸਾਡਾ ਵੀਰ ਸਾਦਕਪੁਰੀਆ ਤੇ ਪੰਮਾ ਸਾਦਕਪੁਰੀਆ ਤੇ ਰਾਣੇ ਵੀਰ ਹੋਣੀ ਇਟਲੀ ਤੋਂ ਵੱਡੇ ਮਾਣ ਕਰਦੇ ਆ। ਬਹੁਤ ਬਹੁਤ ਧੰਨਵਾਦ ਕਰਦੇ ਆ। ਇੱਕ ਪਾਸੇ ਕਹਿੰਦੇ ਅਰਸ਼ ਸੁਖਮਨ ਦਾ ਵੀਰ, ਆਓ ਕਪੂਰ ਸਿੰਘ ਦਾ ਪੋਤਾ, ਕਰਮਨ ਸਿੰਘ ਕੀਟੋ ਦਾ ਪੁੱਤਰ ਸੁਖਮਨ ਨਾਂ ਰੱਖਿਆ ਬੇਟੇ ਦਾ। ਭਾਵ ਗੱਭਰੂਆ $100 ਗੁਰਪ੍ਰੀਤ ਸ਼ੋਕਰ ਵੱਲੋਂ ਗੋਪੀ ਵੱਲੋਂ ਅਰਸ਼ ਚੋਲਾ ਸਾਹਿਬ ਦੇ ਲਈ ਮੇਰੇ ਵੀਰੋ। ਡਿੰਪੀ ਸੰਧੂ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਹਰਮਿੰਦਰ ਪੰਧੇਰ PNB ਟਰਾਂਸਪੋਰਟ ਵੱਲੋਂ ਬੱਗੇ ਪਿੰਡ ਵਾਲੇ ਗਿੰਦੇ ਦੇ ਲਈ $100 ਦੇ ਮਾਨ ਸਨਮਾਨ ਆਇਆ ਮੇਰੇ ਵੀਰੋ। ਇਸ ਤੋਂ ਬਾਅਦ ਇੱਥੋਂ ਦੇ ਜੰਪਲ ਬੱਚਿਆਂ ਦਾ ਅੰਡਰ 19 ਵਾਲਿਆਂ ਦਾ ਜਿਹੜਾ ਮੈਚ ਹੈ ਡਿੰਪੀ ਸੰਧੂ ਸਾਡਾ ਵੀਰ ਕਹਿੰਦਾ ਹੈ ਵੈਸਟਰਨ ਖਾਲਸਾ ਤੇ ਮੈਲਬਨ ਯੂਨਾਈਟਿਡ, ਇਹ ਦੋਨੋਂ ਟੀਮਾਂ 15 ਮਿੰਟ ਦੇ ਵਿੱਚ ਗਰਾਊਂਡ ਦੇ ਵਿੱਚ ਆ ਜਾਣ। ਵੈਸਟਰਨ ਖਾਲਸਾ ਤੇ ਮੈਲਬਨ ਯੂਨਾਈਟਿਡ ਦਾ ਜਿਹੜਾ ਮੈਚ ਉਹ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ। ਇਧਰ ਲਾਲੀ ਜੀ ਹੈ, ਨਾਲ ਬਲਜਿੰਦਰ ਬਾਸੀ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਲੈ ਵੀ ਲਖਿਆ ਥਾਂਦੀ ਤੇਰਾ ਵੀ ਧੰਨਵਾਦ ਆ ਨੌਜਵਾਨਾ। ਆਓ ਸਾਹਮਣੇ ਵੇਖਦਾ ਵੀ ਅੰਬਾ ਥਾਂਦੀ ਟਰਾਂਸਪੋਰਟ ਵਾਲੇ ਕਹਿੰਦੇ ਵੀ ਗਿੰਦੇ ਦੇ 3 ਜੱਫੇ $200 ਦੇ ਹੋਣਗੇ ਮੇਰੇ ਵੀਰੋ। ਆ $100 ਬੰਟੀ ਦਾ ਹੈ, ਇਹ ਜਿਹਦੀ ਮਿਹਨਤ ਆ ਉਹਨੂੰ ਵੀ ਮਿਲਣੀ ਚਾਹੀਦੀ ਆ। ਮੇਰਾ ਭਰਾ ਬਣ ਕੇ ਸਾਂਭ ਕੇ ਰੱਖੀ। ਔਰ ਸਾਹਮਣੇ ਵੇਖਦਾ ਵੀ ਅਗਲੀ ਕਬੱਡੀ ਜਿਹੜਾ ਅੰਬੇ ਵਾਲਾ ਹੋਲਡ ਹੋਇਆ ਸੀਗਾ ਇੱਧਰ ਨੰਬਰ ਉਹ ਜਾਫੀਆਂ ਨੂੰ ਦਿੱਤਾ ਗਿਆ ਜੀ। ਪਲੀਜ਼ ਨੋਟ ਕਰ ਲਿਓ। ਇੱਧਰ ਵੀ ਮੈਂ ਨਿੱਜਰ ਸਾਹਿਬ ਉਹਨਾਂ ਨੂੰ ਬੇਨਤੀ ਕਰਦਾ, ਜ਼ਿੰਮੇਵਾਰੀ ਵੱਡੀ ਹੈ ਔਰ ਇਹ ਜਾਫੀਆਂ ਨੂੰ ਦਿੱਤਾ ਗਿਆ ਜੀ, ਮੀਰੀ ਪੀਰੀ ਨੂੰ ਦਿੱਤਾ ਗਿਆ ਜਿਹੜਾ ਅੰਬੇ ਵਾਲਾ 1 ਨੰਬਰ ਹੋਲਡ ਹੋਇਆ ਸੀਗਾ। ਅਰਸ਼ ਦਾ ਹਰ ਇੱਕ ਜੱਫਾ $100 ਦਾ ਗੈਰੀ ਮਲਹੋਤਰੇ ਵੱਲੋਂ ਮੇਰੇ ਵੀਰੋ ਮਾਨ ਸਨਮਾਨ ਕੀਤਾ ਜਾਣਾ ਹੈ। ਪਰ ਸਾਹਮਣੇ ਅਗਲੀ ਕਬੱਡੀ ਨੌਜਵਾਨ ਅੰਬਾ ਸੁਰ ਸਿੰਘ ਪਿੰਡ ਵਾਲਾ ਅੰਬਾ
ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਕਿ ਨਾਲ ਮੈਂ ਤੁਰਾਂ ਨਾਲ ਤੁਰੇ ਪਰਛਾਵਾਂ ਨਹੀਂ ਜਿੰਦੇ ਮੇਰੀਏ ਆਓ ਸਾਹਮਣੇ ਕਬੱਡੀ ਖੇਡ ਮੈਦਾਨ ਅੰਦਰ ਅੰਬੇ ਦੀ ਪੈ ਚੁੱਕੀ ਹੈ 4 ਨੇ ਇੱਕ ਪਾਸੇ ਜੱਗਾ ਜੇਲ ਆ ਗਿਆ 500 ਗੋਪੇ ਬੈਂਸ ਵੱਲੋਂ ਬਬਲੂ ਕੁਰੂਕਸ਼ੇਤਰ ਹੋਣਾ ਵੱਲੋਂ ਪਰ ਅੰਬਾ ਬੜੀ ਜਾਨ ਹੈ ਇਸ ਨੌਜਵਾਨ ਦੇ ਸਰੀਰ ਅੰਦਰ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ। ਲਓ ਸਾਹਮਣੇ ਅਗਲੀ ਕਬੱਡੀ ਵਾਹ ਬੱਲੇ ਆਓ ਮੰਗੀ ਤੇ ਦੂਜੇ ਪਾਸੇ ਨੀਨਾ ਟਰੋਲੀ ਵਾਲਾ ਰੈਸਲਿੰਗ ਕਰਦਾ ਰਿਹਾ ਪਰ ਬੱਗਿਆਂ ਵਾਲਾ ਮੇਹਰਦੀਨ ਦੇ ਇਲਾਕੇ ਦਾ ਖਿਡਾਰੀ ਲਾ ਤਕੜਾ ਜੱਫਾ। ਬਈ ਇੱਕ ਵਾਰੀ ਤਾੜੀਆਂ ਬਾਰੇ ਕੀ ਖਿਆਲ ਆ ਦਰਸ਼ਕ ਵੀਰੋ ਜੇ ਮੈਚ ਵਧੀਆ ਲੱਗ ਰਿਹਾ ਜ਼ੋਰਦਾਰ ਤਾੜੀਆਂ ਮਾਰ ਦਿਓ। ਖੇਡ ਪ੍ਰੇਮੀ ਕਰਕੇ ਹੀ ਇਹ ਖੇਡੀ ਜਾਏ ਕਬੱਡੀ ਹੱਲਾ ਸ਼ੇਰੀ ਸ਼ਾਬਾਸ਼ੇ ਬਣ ਜਾਂਦੀ ਏ ਗੱਲ ਵੱਡੀ ਹੱਲਾ ਸ਼ੇਰੀ ਸ਼ਾਬਾਸ਼ੇ ਬਣ ਜਾਂਦੀ ਏ ਗੱਲ ਵੱਡੀ। ਹੈਲੋ ਰਿੱਕੀ ਰਟੌਲ ਵੱਲੋਂ ਮੰਗੀ ਦੇ ਲਈ $100 ਦੇ ਮਾਨ ਸਨਮਾਨ ਆਇਆ ਜੀ ਬਹੁਤ ਬਹੁਤ ਮਿਹਰਬਾਨੀ। ਹੈਲੋ ਉਧਰ ਕਹਿੰਦੇ ਟਿੱਬੇ ਵਾਲਾ ਬੰਟੀ ਜੋੜ ਗਿਆ ਚੈੱਕ ਆ ਚੈੱਕ ਬਾਅਦ ਚੋਂ ਕਰ ਲਈ ਸਾਹਮਣੇ ਦੇਖੋ ਉਧਰ ਕਹਿੰਦੇ ਖੇਡ ਮੈਦਾਨ ਦੇ ਅੰਦਰ ਕਬੱਡੀ ਦਾ ਕਿੰਗ ਉਹ ਜਿਹੜੇ ਮੰਗੀ ਦੀ ਖੇਡ ਨੂੰ ਪਿਆਰ ਕਰਦੇ ਆ ਤਾੜੀਆਂ ਜ਼ੋਰਦਾਰ ਮਾਰ ਦਿਓ ਜਿਹੜੇ ਮੰਗੀ ਦੀ ਖੇਡ ਨੂੰ ਪਿਆਰ ਕਰਦੇ ਆ। ਉਧਰ ਥਾਂਦੀ ਟਰਾਂਸਪੋਰਟ ਗਰੁੱਪ ਵੱਲੋਂ $50 ਮੰਗੀ ਦੇ ਲਈ। ਲਓ ਸਾਹਮਣੇ ਅਗਲੀ ਕਬੱਡੀ ਕਹਿੰਦੇ ਖੇਡ ਮੈਦਾਨ ਦੇ ਅੰਦਰ ਮੁੰਡਾ ਕਹਿੰਦੇ ਪਾਉਣ ਦੇ ਲਈ ਵਾਧਾ ਹੋਇਆ ਮੁੰਡਾ ਮਾਝੇ ਦਾ ਕਹਿੰਦੇ ਆ ਛੋਟੇ ਸਮੇਂ ਦੇ ਵਿੱਚ ਹੀ ਥੋੜੇ ਸਮੇਂ ਦੇ ਵਿੱਚ ਹੀ ਮੁੰਡੇ ਨੇ ਬੁਲੰਦੀਆਂ ਤੇ ਆਪਣਾ ਨਾਮ ਕਰ ਦਿੱਤਾ। ਖੇਡ ਮੈਦਾਨ ਦੇ ਅੰਦਰ ਅੰਬਾ ਕਹਿੰਦੇ ਸੁਰ ਸਿੰਘ ਵਾਲੇ ਦਾ ਆਪਣੀ ਟੀਮ ਦੇ ਲਈ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਸਾਹਮਣੇ 4 ਚੋਲੇ ਵਾਲਾ ਗੱਲ ਬਰਾਬਰ ਕਰਨੀ ਪੈਣੀ ਹੈ ਡੀਟੀਓ ਕਬੱਡੀ ਦਾ ਕਰੂ ਚਲਾਣ ਜਾਂ ਨਹੀਂ ਪਰ ਸਾਹਮਣੇ ਦੇਖਾਂਗੇ ਅੰਬਾ ਖੇਡ ਮੈਦਾਨ ਦੇ ਅੰਦਰ ਆਪਣੀ ਟੀਮ ਦੇ ਲਈ ਅੰਕ ਜੋੜਦਾ ਹੋਇਆ। ਲਓ ਮੇਸੀ ਦਾ ਕਹਿੰਦੇ ਹਰਖੋਵਾਲ ਪਿੰਡ ਹੈ ਮੁੰਡਾ ਕਹਿੰਦੇ ਮੈਲਬੌਰਨ ਦੇ ਵਿੱਚ ਰਹਿੰਦਾ ਹੈ ਤੇ ਸਾਹਮਣੇ ਕਬੱਡੀ ਪਾਈ ਹੋਈ ਹੈ ਮੰਗੀ ਤੇ ਕਹਿੰਦੇ ਜ਼ਿੰਮੇਵਾਰੀ ਆ ਮੈਚ ਦੀ ਤੇ ਸਾਹਮਣੇ ਗਿੰਦਾ ਆਸਟ੍ਰੇਲੀਆ ਵਾਲਾ ਕਹਿੰਦੇ ਕਮਾਲ ਕਰਦਾ ਹੋਇਆ। ਲਓ ਸਾਹਮਣੇ ਗਿੰਦਾ ਤੇ ਮੇਸੀ ਤੇ ਗਿੰਦਾ ਤੇ ਅੰਕ ਦੇਖਾਂਗੇ ਵੀ ਮੇਸੀ ਆਪਣੀ ਟੀਮ ਦੇ ਲਈ ਖੇਡ ਮੈਦਾਨ ਦੇ ਅੰਦਰ ਜੋੜਦਾ ਹੋਇਆ। ਬਾਂਟੀ ਕਹਿੰਦੇ ਟਿੱਬੇ ਵਾਲਾ ਖੇਡ ਮੈਦਾਨ ਦੇ ਅੰਦਰ ਕਬੱਡੀ ਪਾਉਣ ਲਈ ਵਾਧਾ ਹੋਇਆ। ਕਬੱਡੀ ਕਹਿੰਦੇ ਬਾਂਟੀ ਦੀ ਪੈਣ ਲੱਗੀ ਹੈ ਦੂਜਾ ਸੈਮੀ ਚੱਲ ਰਿਹਾ ਹੈ ਜਿਹੜੀ ਜਿੱਤ ਗਈ ਕਹਿੰਦੇ ਫਾਈਨਲ ਦੇ ਵਿੱਚ ਹੈ ਤੇ ਸਿੱਖ ਖੇਡਾਂ ਦੇ ਇਤਿਹਾਸ ਦੇ ਵਿੱਚ ਨਾਮ ਲਿਖਿਆ ਜਾਣਾ 2 ਟੀਮਾਂ ਦਾ ਕਿ ਕਿਹੜੀਆਂ ਟੀਮਾਂ ਜਿਹੜੀਆਂ 35ਵੀਆਂ ਸਿੱਖ ਖੇਡਾਂ ਦਾ ਫਾਈਨਲ ਖੇਡਣਗੀਆਂ। ਲਓ ਸਾਹਮਣੇ ਡੀਟੀਓ ਕਬੱਡੀ ਦਾ ਕਹਿੰਦੇ ਅਰਸ਼ ਚੋਲੇ ਦੀ ਧਰਤੀ ਦਾ ਕਰਦਾ ਹੋਇਆ ਟਰਾਈ ਰੰਗ ਬੰਟੀ ਦਾ ਨੀਨਾ ਕਹਿੰਦੇ ਡਰੋਲੀ ਭਾਈ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਤੇ ਸਾਹਮਣੇ 4 ਤਿਆਰ ਨੇ ਗਿੰਦਿਆ ਲੋਕੀ ਤੇਰੇ ਜੱਫੇ ਦੇਖਣ ਦੀ ਮੰਗ ਕਰਦੇ ਆ। ਕਬੱਡੀ ਕਹਿੰਦੇ ਨੀਨੇ ਦੀ ਤੇ ਬੋਲ ਵੱਡੇ ਭਾਈ ਰੁਪਿੰਦਰ ਦੇ। ਕਬੱਡੀ ਖੇਡ ਮੈਦਾਨ ਅੰਦਰ ਨੀਨਾ ਡਰੋਲੀ ਵਾਲਾ ਨੀਨਾ ਇੱਕ ਛੋਟਾ ਨੀਨਾ ਖੇਡਦਾ ਹੁਣ ਪੰਜਾਬ ਦੇ ਵਿੱਚ ਆ ਵੱਡਾ ਨੀਨਾ ਕਹਿੰਦੇ ਮੇਰੇ ਵੀਰੋ ਪੱਕੇ ਤੌਰ ਤੇ ਮੈਲਬਨ ਦੇ ਵਿੱਚ ਰਹਿਣ ਲੱਗ ਪਿਆ। ਡਰੋਲੀ ਭਾਈ ਦੀ ਧਰਤੀ ਮੀਰੀ ਪੀਰੀ ਦੇ ਮਾਲਕ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਧਰਤੀ ਹੈ। ਆਓ ਸਾਹਮਣੇ ਗਿੰਦਾ ਪਰ ਮੱਲੀ ਸਾਹਿਬ ਤੀਲੀ ਲੌਂਗ ਦਾ ਮੁਕੱਦਮਾ ਤੇ ਭਾਰੀ ਹੈ ਥਾਣੇਦਾਰਾ ਫੈਸਲਾ ਸੋਚ ਕੇ ਕਰੀ। ਉਧਰ ਇੰਡੀਅਨ ਬ੍ਰਦਰਜ਼ ਰੈਸਟੋਰੈਂਟ ਕੈਟਰਿੰਗ ਕੰਪਨੀ ਵਾਲੇ ਉਹਨਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਪਨਵਿਕ ਗਰੁੱਪ ਦਾ ਵੱਡਾ ਰੋਲ ਹੈ ਔਰ SGGS ਟਰਾਂਸਪੋਰਟ ਵਾਲੇ ਮੇਰੇ ਵੀਰੋ ਉਹਨਾਂ ਦਾ ਵੀ ਵੱਡੀ ਸਪੋਰਟ ਹੈ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਸੋਹਣਾ ਮੁਕਾਬਲਾ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਡਿੰਪੀ ਵੀਰੋ ਨਹੀਂ ਕਹਿੰਦੇ ਵੀ ਅਗਲੇ ਮੁਕਾਬਲੇ ਦੀਆਂ ਟੀਮਾਂ ਜਿਹੜੀਆਂ ਅੰਡਰ 19 ਦੀਆਂ ਗਰਾਊਂਡ ਦੇ ਵਿੱਚ ਆ ਜਾਣ। ਗੁਰਦਿਆਲ ਸਿੰਘ ਜੀ ਰਾਏ ਸਾਹਿਬ ਤੁਹਾਡਾ ਬਹੁਤ ਧੰਨਵਾਦ ਹੈ। ਪਿਛਲੇ ਸਾਲ ਵੀ ਦਰਸ਼ਨ ਸੰਗਤ ਦੇ ਕਰਵਾਏ ਹੈ ਔਰ ਇਸ ਸਾਲ ਵੀ ਤੁਸੀਂ ਦਰਸ਼ਨ ਸਿੱਖ ਗੇਮਾਂ ਦੇ ਕਰਵਾਏ ਹੈ ਸਦਾ ਰਿਣੀ ਰਹਾਂਗੇ ਰਾਏ ਪਰਿਵਾਰ ਦੇ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਕਬੱਡੀ ਅੰਬੇ ਦੀ ਅੰਬਾ ਤੇ ਸੋਨੀ ਤੇ ਅੰਬਾ ਆ ਕੀ ਕਰਨ ਲੱਗ ਗਿਆ ਸੀ ਗੱਭਰੂਆ ਆ ਤੇ ਸਟਾਈਲ ਹੀ ਪਹਿਲੀ ਵਾਰੀ ਵੇਖਿਆ ਵੀ ਰੇਡਰ ਜਾਫੀ ਦੀਆਂ ਲੱਤਾਂ ਫੜ ਕੇ ਇਧਰ ਨੂੰ ਲਈ ਜਾਂਦਾ ਢੇਰੀਆਂ ਵਾਲੇ ਪਾਸੇ ਨੂੰ ਪਰ ਖੇਡ ਕਬੱਡੀ ਹੈ। ਆਓ ਵੇਖਦਾ ਵੀ ਮੇਰੇ ਵੀਰੋ ਗੱਲ ਵੱਡੀ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਉਧਰ ਸਾਡਾ ਵੀਰ ਕਹਿੰਦਾ ਵੀ ਟ੍ਰਾਂਟੋ ਤੋਂ ਸਾਡੇ ਵੀਰ ਜੁੜੇ ਹੋਏ ਆ ਧੰਨਵਾਦ ਹੈ। ਆਓ ਸਾਹਮਣੇ ਬਿੱਲਾ ਡੱਕਿਆ ਗਿਆ ਪਰ ਪਿਆਰ ਨਾਲ ਬਿੱਲਿਆ ਦੀ ਪੁਆਇੰਟ ਜਿਹੜਾ ਹੈ ਇਸ ਵੇਲੇ ਸਟਾਪਰ ਦਾ ਹੈ ਵੀਰਾ ਸਰਹਾਲੀ ਵਾਲਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ। ਮਨਦੀਪ ਧਾਮੀ ਸਵਰਨਾ ਰੌਕੇ ਹਰਮਿੰਦਰ ਪੰਧੇਰ
ਚਰਨਜੀਤ ਪਰਥ, ਗੁਰਵਿੰਦਰ ਗਿੱਲ, ਮੰਨਾ ਬੁੱਟਰ ਭੋਡੀ ਵਾਲਾ, ਸੁਖੀ ਗਾਗੇਵਾਲ, ਇੰਦਾ ਖੋਸਾ ਤੇ ਸ਼ਰਨੇ ਬਰਾੜ ਹੋਣਾ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਸਾਡੇ ਸੰਧੂ ਭਰਾਵਾਂ ਦਾ ਹੋਣਾ ਹੈ। ਔਰ ਇਧਰ ਕਬੱਡੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਪਾਉਣ ਦੇ ਲਈ ਮੇਰੇ ਵੀਰੇ ਸਰਹਾਲੀ ਦੇ ਲਈ $100 ਸਾਡੇ ਧਾਮੀ ਸਾਹਿਬ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਪਰ ਸਾਹਮਣੇ ਅੰਬੂ ਆਉ ਕਰ ਗਿਆ ਕਮਾਲ ਤੇ ਪੁਆਇੰਟ ਰੇਡਰ ਦਾ ਪੁਆਇੰਟ ਇਸ ਵੇਲੇ ਧਾਵੀ ਦਾ। ਔਰ ਅਗਲੀ ਕਬੱਡੀ ਹਾਂਜੀ ਸੈਣੀ ਕੈਬ ਦਾ ਮੰਗੀ ਦੇ ਜੱਫੇ ਦਾ 500 ਹੋਣਾ ਹੈ। ਸੈਣੀ ਕੈਬ ਦਾ ਮੇਰੇ ਵੀਰੋ ਧੰਨਵਾਦ ਹੈ। ਔਰ ਪੂਰੀ ਦੁਨੀਆ ਜੁੜੀ ਹੋਈ ਹੈ ਕਬੱਡੀ ਆਸਟ੍ਰੇਲੀਆ ਕਬੱਡੀ ਜੰਕਸ਼ਨ ਦੇ ਜਰੀਏ ਅੱਜ ਦੇ ਮੈਚ ਦਾ ਆਨੰਦ ਮਾਣਿਆ ਜਾ ਰਿਹਾ ਹੈ। ਦੁਨੀਆ ਸਵਾਦ ਲੈ ਰਹੀ ਹੈ। ਖੇਡ ਕਬੱਡੀ ਆ ਫੋਟੋਆਂ ਖਿੱਚੀਆਂ ਜਾ ਰਹੀਆਂ, ਦੋ ਕਬੱਡੀਆਂ ਅੰਦਰ ਪਾਲਕਿਆਂ ਦਾ ਵੀ ਬਾਕੀ ਹੈ ਇਸ ਮੈਚ ਦੀਆਂ। ਹੁਣ ਆਹ 2 ਕਬੱਡੀਆਂ ਦੇ ਵਿੱਚ ਕੀ ਫੈਸਲਾ ਹੁੰਦਾ ਹੈ ਇਹ ਗੱਲ ਸਮੇਂ ਦੀ ਹੋਣੀ ਹੈ। ਮੈਚ ਚੋਟੀ ਦਾ ਅੱਜ ਪਤਾ ਲੱਗ ਜੂਗਾ ਵੀ ਬਲਗੁਲਕੇ ਵਾਲਿਆਂ ਨਾਲ ਫਾਈਨਲ ਕੌਣ ਖੇਡੂਗਾ, ਗੱਲ ਸਮੇਂ ਦੀ ਹੋਣੀ ਹੈ। ਸਿੰਘ ਸਭਾ ਖੇਡਦੀ ਹੈ ਜਾਂ ਫਿਰ ਮੀਰੀ ਪੀਰੀ ਖੇਡਦੀ ਹੈ, ਇਹ ਤੇ ਗੱਲ ਸਮੇਂ ਦੀ ਹੋਣੀ ਹੈ ਮੇਰੇ ਵੀਰੋ। ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਗੁਲਗਾ ਦੀ ਟੀਮ ਜਿਹੜੀ ਕਹਿੰਦੇ ਫਾਈਨਲ ਦੇ ਵਿੱਚ ਪੁੱਜ ਗਈ ਹੈ। ਆ ਦੂਜਾ ਸੈਮੀਫਾਈਨਲ ਹੈ, ਜੇ ਜਿੱਤ ਗਈ ਕਿਹੜੀ ਤੇ ਗੱਲ ਸਮੇਂ ਦੀ। ਆਓ ਸਾਹਮਣੇ ਅੰਬਾ ਸੁਰ ਸਿੰਘ ਵਾਲੇ ਪਿੰਡ ਦਾ ਨੌਜਵਾਨ ਗੱਭਰੂ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ। ਹਾਂ ਆ ਗੋਰਾ ਮੇਰੇ ਕੋਲੇ ਆ ਕੇ ਕਹਿੰਦਾ ਅਸੀਂ ਤਾਂ ਬੈਠੇ ਆ ਪਰ ਸਾਨੂੰ ਕੱਖ ਨਹੀਂ ਦਿਖਦਾ। ਆ ਜਿਹੜੇ ਮੇਰੇ ਵੀਰ ਖੜੇ ਆ ਕਹਿੰਦਾ ਇਹਨਾਂ ਨੂੰ ਬੇਨਤੀ ਕਰਦੇ ਵੀ ਬੈਠ ਜਾਣ, ਕਿਉਂਕਿ ਜਿਹੜੇ ਪਿੱਛੇ ਸਾਡੇ ਭੈਣ ਭਰਾ ਵੀਰ ਪਰਿਵਾਰ ਬੈਠੇ ਆ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ, ਸਾਡੇ ਬਾਪੂ ਵੀ ਬੈਠੇ ਆ। ਸੋ ਪਲੀਜ਼ ਥੋੜਾ ਪਿਆਰ ਨਾਲ ਆਪਾਂ ਥੋੜਾ ਸਾਈਡ ਤੇ ਹੋ ਜਾਈਏ। ਮੈਕਸਵੈਲ ਗਰੁੱਪ ਵਾਲਿਆਂ ਦਾ ਧੰਨਵਾਦ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਨੀਨੇ ਦੀ ਕਬੱਡੀ ਮੰਗੀ ਦਾ ਜੱਫਾ ਆਓ ਲੱਗੂ ਕਿ ਨਹੀਂ, ਗੱਲ ਸਮੇਂ ਦੀ ਤੇ ਪੁਆਇੰਟ ਪਿਆਰ ਨਾਲ ਬਚ ਕੇ ਮੋੜ ਤੋਂ ਪੁਆਇੰਟ ਜਿਹੜਾ ਰੇਡਰ ਦਾ ਮੇਰਾ ਖਿਆਲ ਆ ਵੀ ਇੱਕ ਰੇਡ ਜਿਹੜੀ ਬਾਕੀ ਉਧਰ ਜੱਗੇ ਦੀ ਰੇਡ ਪੈਣੀ ਹੈ ਤੇ ਇਧਰੋਂ ਕਹਿੰਦੇ ਮੇਰੇ ਵੀਰੋ ਕੌਣ ਪਾਊਗਾ, ਗੱਲ ਸਮੇਂ ਦੀ ਹੋਣੀ ਹੈ। ਲੈ ਵੀ ਹਰਫ ਚੀਮਾ ਤੂੰ ਵੀ ਫਾਈਨਲ ਤੋਂ ਪਹਿਲਾਂ ਤਿਆਰ ਰਹੀ ਨੌਜਵਾਨ ਹੈ, ਤੇਰੇ ਵੀ ਆਪਾਂ ਯੌਰ ਵੇਖਾਂਗੇ ਇਸ ਮਾਈਕ ਤੋਂ। ਕੱਲ ਵੀ ਸੋਹਣਾ ਖਾੜਾ ਲਾਇਆ ਔਰ ਸਾਹਮਣੇ ਵੇਖਦਾ ਵੀ ਜੱਗਾ, ਇਹ ਕੋਟੇ ਵਾਲਾ ਜੱਗਾ, ਇਹ ਰਾਜਸਥਾਨ ਵਾਲਾ ਜੱਗਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ। ਲਾਸਟ ਰੇਡ ਆਪਾਂ ਜਕਾਰਾ ਲਾਵਾਂਗੇ, ਕੋਈ ਰਸਨਾ ਵਾਂਝੀ ਨਾ ਰਵੇ। ਬੋਲੇ ਸੋ ਨਿਹਾਲ, ਚੜ੍ਹਦੀ ਕਲਾ ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਨੂੰ ਸੁੱਖ ਸ਼ਾਂਤੀ ਬਖਸ਼ੇ। ਆਓ ਪਿੱਛੇ ਰੰਗਲੇ ਪੰਜਾਬ ਦੀ ਸੁੱਖ ਸ਼ਾਂਤੀ ਹੋਵੇ, ਨਸਲਾਂ ਦੀ ਫਸਲਾਂ ਦੀ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੰਗੀ ਤੇ ਦੂਜੇ ਪਾਸੇ ਸਾਹਮਣੇ ਜੇ ਰੰਗ ਵਾਲਾ ਹੁਸ਼ਿਆਰਪੁਰੀ ਹੈ ਤੇ ਮੈਚ ਸਮਾਪਤ ਹੋ ਚੁੱਕਿਆ ਹੈ। ਔਰ ਜਿਨ੍ਹਾਂ ਨੂੰ ਇਹ ਮੈਚ ਦਿਲੋਂ ਵਧੀਆ ਲੱਗਾ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਗੱਲ ਜਿੱਤ ਹਾਰ ਦੀ ਨਹੀਂ, ਗੱਲ ਇਹ ਹੁੰਦੀ ਹੈ, ਮਾਇਨੇ ਇਹ ਗੱਲ ਰੱਖਦੀ ਹੈ ਵੀ ਜਿਹੜਾ ਮੈਚ ਹੋਇਆ ਹੈ ਉਹਨੂੰ ਲੋਕਾਂ ਨੇ ਕਿੰਨੇ ਇੰਟਰਸਟ ਦੇ ਨਾਲ ਦੇਖਿਆ। ਔਰ ਖੇੜਾ ਸਾਹਿਬ ਤੁਹਾਡਾ ਧੰਨਵਾਦ ਹੈ, ਗੁਰਲਾਲ ਹੋਣੀ ਮਾਣੂਕਿਆ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ, ਬਹੁਤ ਬਹੁਤ ਧੰਨਵਾਦ ਹੈ। ਪ੍ਰਾਈਮ ਏਸ਼ੀਆ ਦੀ ਟੀਮ ਪੁੱਜੀ ਹੋਈ ਹੈ, ਬੜੀ ਮਿਹਰਬਾਨੀ। ਸੋ ਚੱਲਦੇ ਹੋਏ ਮੈਚ ਦਾ ਦੱਸਦੇ ਆ ਵੀ ਕਿਹੜੀ ਟੀਮ ਫਾਈਨਲ ਦੇ ਵਿੱਚ ਪੁੱਜ ਗਈ ਹੈ। ਬਸ ਵੇਟ ਕਰਿਓ, ਇੰਤਜ਼ਾਰ ਕਰਿਓ। ਵੈਸੇ ਕਹਿੰਦੇ ਵੀ ਇੰਤਜ਼ਾਰ ਕਰਨਾ ਬੜਾ ਔਖਾ ਹੁੰਦਾ ਹੈ ਪਰ ਇੱਥੇ ਕਰਨਾ ਪੈਂਦਾ। ਗੁਰਪ੍ਰੀਤ ਸਿੰਘ ਜੀ ਬਰਾੜ ਸਾਹਿਬ ਨੇ 7 ਸੀਜ਼ ਜਿਹੜਾ ਚੈਨਲ ਹੈ ਔਰ ਮੇਰੇ ਵੀਰੋ ਉਹ ਅੱਜ ਕਵਰ ਕਰ ਰਿਹਾ। ਅਸੀਂ ਵਿਸ਼ੇਸ਼ ਤੌਰ ਤੇ ਇਹਨਾਂ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਜਿੰਨਾ ਵੀ ਮੀਡੀਆ ਆਇਆ, ਸਾਡਾ ਸਾਰੇ ਵੀਰਾਂ ਦਾ ਧੰਨਵਾਦ ਆ। ਰਮਨਦੀਪ ਸੋਢੀ ਵੀ ਸਾਡਾ ਵੀਰ ਆਇਆ ਹੋਇਆ ਹੈ ਜਗਬਾਣੀ ਤੋਂ। ਦਰਸ਼ਕਾਂ ਨੂੰ ਗੁਜ਼ਾਰਿਸ਼ ਹੈ ਵੀ ਸਜੇ ਰਹੋ, ਇੱਕ ਸ਼ੋਅ ਮੈਚ ਹੋਣ ਜਾ ਰਿਹਾ ਕਬੱਡੀ ਦਾ ਸ਼ੋਅ ਮੈਚ ਹੋਣ ਜਾ ਰਿਹਾ ਇਸੇ ਗਰਾਊਂਡ ਵਿੱਚ, ਹੁਣੇ ਸਟਾਰਟ ਹੋਣ ਲੱਗਿਆ ਹੈ। ਤਿਆਰ ਹੋ, ਸ਼ੋਅ ਮੈਚ ਹੋਣ ਜਾ ਰਿਹਾ ਕਬੱਡੀ ਦਾ। ਅੰਕਾਂ ਦਾ ਵੇਰਵਾ ਇਸ ਪ੍ਰਕਾਰ ਹੈ ਜਿਹੜੇ ਹੁਣੇ ਮੈਚ ਹੋ ਕੇ ਹਟਿਆ। ਰੁਪਿੰਦਰ ਜਲਾਲ ਜੀ ਹਾਂਜੀ ਕੀ ਦੱਸਦੇ ਹੋ? ਇਹ ਤੇ ਸਾਡੇ ਨਿੱਜਰ ਸਾਹਿਬ ਦੀ ਵਹੀ ਜਿਵੇਂ ਕਹਿੰਦੇ ਹੁੰਦੇ ਆ ਦੱਸਦੀ ਹੈ ਵੀ ਸਾਡੇ 37 ਨੰਬਰ ਨੇ ਮੀਰੀ ਪੀਰੀ ਕਬੱਡੀ ਕਲੱਬ ਦੇ, 37 ਤੇ 43 ਨੰਬਰ ਨੇ ਸਿੰਘ ਸਭਾ ਕਬੱਡੀ ਕਲੱਬ ਦੇ। ਸਿੰਘ ਸਭਾ ਤੇ ਬਲਗੁਲਗੇ ਦਾ ਫਾਈਨਲ ਮੈਚ ਅੱਜ ਦੇ ਦਿਨ ਦਾ ਖੇਡਿਆ ਜਾਊਗਾ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਮੁਬਾਰਕਬਾਦ, ਧੰਨਵਾਦ ਜੀ, ਬਹੁਤ ਬਹੁਤ। ਔਰ ਹਾਂਜੀ $100 ਮੇਰੇ ਕੋਲੇ ਬੰਟੀ ਦਾ, 50 ਗਿੰਦੇ ਦਾ ਤੇ 50 ਮੰਗੀ ਦਾ। ਸਾਥੀਓ
ਇਹ ਮਾਇਆ ਦੇ ਗੱਫੇ ਜ਼ਰੂਰ ਲੈ ਲੈਣ, ਬੜੀ ਮਿਹਰਬਾਨੀ। ਥੈਂਕ ਯੂ ਨਹੀਂ ਜੱਗੇ ਦੇ ਨਹੀਂ ਆਏ ਨਹੀਂ ਪੈਸੇ। ਥੈਂਕ ਯੂ ਜੀ, ਥੈਂਕ ਯੂ, ਥੈਂਕ ਯੂ, ਥੈਂਕ ਯੂ ਜੀ। ਠੀਕ ਹੈ ਜੀ। ਹਾਂਜੀ ਜੂਨੀਅਰ ਟੀਮਾਂ ਦੋਨਾਂ ਨੂੰ ਗੁਜ਼ਾਰਿਸ਼ ਹੈ ਗਰਾਊਂਡ ਵਿੱਚ ਆ ਜਾਣ। ਰੈਫਰੀ ਸਾਹਿਬਾਨ ਪਹੁੰਚ ਚੁੱਕੀਆਂ ਨੇ। ਜੂਨੀਅਰ ਟੀਮਾਂ ਰਪਿੰਦ ਆਪਣੇ ਰਜੀਵ ਪੰਡਤ ਜੀ ਲੈ ਕੇ ਆ ਰਹੇ ਨੇ ਔਰ ਦਰਸ਼ਕ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ ਆਓ ਛੋਟੀਆਂ ਟੀਮਾਂ ਦਾ ਜਿਹੜਾ ਸ਼ੋਅ ਮੈਚ ਹੈ ਉਹ ਵੀ ਵੇਖੀਏ। ਆਓ ਵਿਜਵਾਨੋ, ਰੈਫਰੀ ਸਾਹਿਬਾਨਾਂ ਨੂੰ ਜਿਹੜੇ ਕਬੱਡੀ ਦਾ ਮੈਚ ਹੋ ਕੇ ਹਟਿਆ ਹੈ ਉਹਨਾਂ ਦੋਨਾਂ ਟੀਮਾਂ ਦੇ ਬਾਕੀ ਖਿਡਾਰੀਆਂ ਨੂੰ ਗੁਜ਼ਾਰਿਸ਼ ਹੈ ਕਿ ਉਹ ਗਰਾਊਂਡ ਦੇ ਬਾਹਰ ਆ ਜਾਣ। ਨਾਓ ਇਟ ਇਜ਼ ਦ ਟਾਈਮ ਫॉर ਅਸ ਟੂ ਕਾਲ ਦ ਅਸਿਸਟੈਂਟ from security. Security guys, the in charge of security, we need you for this point onwards near the kabaddi field as well, because we need some support from your end to make sure the final of the kabaddi is run smoothly. So it's very important to have you guys around. ਹਾਂਜੀ ਜਿਹੜੀ ਅਗਲੀ ਬਾਤ ਹੈ ਉਹ ਦੋਨਾਂ ਟੀਮਾਂ ਦੇ ਕੋਚ ਸਾਹਿਬ ਜਿਹੜੇ ਨੇ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਆਪਣੀ ਟੀਮਾਂ ਨੂੰ ਲੈ ਕੇ ਉਹ ਫੋਟੋ ਵਾਸਤੇ ਤਿਆਰ ਹੋ ਜਾਣ। ਮਹਿੰਗਾ ਸਿੰਘ ਜੀ ਖਾਕੋ ਤਿਆਰ ਹੋ। ਵੀਰ ਜੀ 1 ਮਿੰਟ ਵੇਟ ਤੇ ਕਰ ਲਓ ਨਾ, ਮੈਨੂੰ ਕਹਿਤਾ ਮੈਨੂੰ ਪਤਾ ਲੱਗ ਗਿਆ ਜੀ, ਵੇਟ ਕਰ। ਰੈਫਰੀ ਸਾਹਿਬਾਨਾਂ ਨੂੰ ਗੁਜ਼ਾਰਿਸ਼ ਹੈ ਕਿ ਉਹ ਮੈਚ ਨੂੰ ਸ਼ੁਰੂ ਕਰਾ ਦੇਣ। ਜੀ ਆਇਆਂ ਨੂੰ ਵੀਰ ਜੀ, ਤੁਹਾਨੂੰ ਵੀ ਮਿਲਬੰਦ ਤੋਂ ਸਾਰੇ ਵੀਰਾਂ ਨੂੰ। ਹਲੋ ਸਾਡੇ ਵੀਰ ਨਾ ਆਏ ਹੈ ਕੈਨਬਰਾ ਤੋਂ। ਹਾਂਜੀ ਆ ਗਏ ਜੀ, ਆ ਜਾਓ ਜੀ ਵੀਰ। ਸੰਧੂ ਭਰਾ ਗੈਰੀ ਵੀਰ ਦਾ ਧੰਨਵਾਦ ਹੈ, ਦਬੜੀ ਖਾਨੇ ਵਾਲਿਆਂ ਦਾ ਧੰਨਵਾਦ ਹੈ, ਕੈਨਬਰਾ ਤੋਂ ਇਹ ਵੀ ਪੁੱਜੇ ਹੈ। ਹਾਂਜੀ ਕੈਨਬਰਾ ਵਾਲੇ ਵੀਰਾਂ ਦੀ ਆਪਾਂ ਸਪੈਸ਼ਲੀ ਅਨਾਉਂਸਮੈਂਟ ਜਿਹੜੀ ਕਰ ਰਹੇ ਹਾਂ। ਸੋ ਗੁਰੂ ਘਰ ਬਣ ਰਿਹਾ ਕੈਨਬਰਾ ਦੇ ਵਿੱਚ ਮੇਰੇ ਵੀਰੋ, ਔਰ ਦੇਖੋ ਸਾਡੀ ਤੇ ਉਹ ਔਕਾਤ ਨਹੀਂ ਕਿ ਵੀ ਆਪਾਂ ਗੁਰੂ ਘਰ ਨੂੰ ਕੁਝ ਦੇ ਸਕੀਏ, ਪਰ ਸਾਨੂੰ ਸੱਚੇ ਪਾਤਸ਼ਾਹ ਨੇ ਮੇਰੇ ਵੀਰੋ ਇਹ ਇੰਨੇ ਕੁ ਜੋਗੇ ਕੀਤਾ ਵੀ ਅਸੀਂ ਜਿਹੜੇ ਦੁਨਿਆਵੀ ਲੋਕ ਹੈ ਉਹਦਾ ਘਰ ਬਣਾ ਸਕਦੇ ਹਾਂ। ਔਰ ਕੈਨਬਰਾ ਦੇ ਵਿੱਚ ਸਾਡੇ ਵੀਰ ਗੁਰੂ ਘਰ ਦੀ ਇਮਾਰਤ ਜਿਹੜੀ ਬਣਾ ਰਹੇ ਹੈ, ਔਰ ਇੱਕੋ ਹੀ ਗੁਰੂ ਘਰ ਹੈ, ਉਹਦੀ ਇਮਾਰਤ ਬਣਾਉਣ ਦੇ ਲਈ ਇਹਨਾਂ ਨੇ ਸੋਚਿਆ ਵੀ ਸਾਰਿਆਂ ਦਾ ਸਹਿਯੋਗ ਲਿਆ ਜਾਵੇ। ਸੋ ਇਹ ਵੀਰ ਆਏ ਹੋਏ ਹੈ ਔਰ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਕੈਨਬਰਾ ਗੁਰੂ ਘਰ ਦੀ ਜਿਹੜੀ ਇਮਾਰਤ ਬਣਨੀ ਹੈ ਔਰ ਉਹਦੇ ਲਈ ਆਪਾਂ ਵੱਧ ਚੜ ਕੇ ਆਪਣੀ ਜ਼ਿੰਦਗੀ ਦੀ ਕੀਤੀ ਹੋਈ ਕਮਾਈ ਦੇ ਵਿੱਚੋਂ ਮੇਰੇ ਵੀਰੋ ਯੋਗਦਾਨ ਪਾਈਏ। ਸੱਚੇ ਪਾਤਸ਼ਾਹ ਹੋਰ ਬਹੁਤ ਦੇਊਗਾ। ਸੋ ਸਾਰਿਆਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਵੱਧ ਚੜ ਕੇ ਸਪੋਰਟ ਕਰਿਓ ਜੀ। $11,000 ਗੈਰੀ ਮਲਹੋਤਰੇ ਵੱਲੋਂ। ਸਤਿ ਸ੍ਰੀ ਅਕਾਲ। ਗੈਰੀ ਮਲਹੋਤਰੇ ਵੱਲੋਂ $11,000 ਮੇਰੇ ਵੀਰੋ ਗੁਰੂ ਘਰ ਦੀ ਇਮਾਰਤ ਦੇ ਲਈ। ਲੈ ਵੀ ਵੀਰੇ ਆ ਸਾਡੇ ਵੀ ਤਿਲ ਫੁੱਲ ਪਾ ਲਈ। ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਭਰੇ ਹੱਥ ਰੱਖੇ। ਔਰ ਸੰਧੂ ਭਰਾਵਾਂ ਦਾ ਜਿਹੜਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਸਵਰਨਾ ਰੌਕਿਆਂ ਵਾਲਾ, ਮਨਦੀਪ ਧਾਮੀ ਦਾ ਕਹਿੰਦੇ ਸਹੌਲੀ ਪਿੰਡ ਹੈ। ਹਰਮਿੰਦਰ ਪੰਧੇਰ ਸਾਡਾ ਵੀਰ, PNB ਟਰਾਂਸਪੋਰਟ ਵਾਲਾ ਮਾਝੇ ਵਾਲਾ ਵੀਰ, ਤੇ ਚਰਨਜੀਤ ਹੋਣੀ ਕਿਹੜੇ ਪਾਸੇ ਖੜੇ ਆ, ਪਰਥ ਵਾਲਾ ਚਰਨਜੀਤ ਸਾਡਾ ਯਾਰ ਹੈ। ਗੁਰਿੰਦਰ ਗਿੱਲ ਗਾਗੇ ਵਾਲੀਆ ਸਾਡਾ ਭਰਾ ਵੀ ਹੈ ਤੇ ਸਾਡਾ ਰਿਸ਼ਤੇਦਾਰ ਵੀ ਹੈ। ਔਰ ਮੰਨਾ ਪੁੱਟਰਾ ਵਾਲਾ ਸਾਡੇ ਭੋਡੀਪੁਰੇ ਜਲਾਲ ਵਾਲਾ, ਇੰਦਾ ਖੋਸਾ, ਸੁੱਖੀ ਗਰੇਵਾਲ ਤੇ ਸ਼ਰਨੇ ਬਰਾੜ ਹੋਣਾ ਵੱਲੋਂ ਇਹ ਮਾਨ ਸਨਮਾਨ ਕੀਤੇ ਜਾ ਰਹੇ $3500 ਦੇ। ਤੇ ਨਾਲ ਸਾਡੇ ਬਾਟ ਸਾਹਿਬ ਆਉਣਗੇ, ਮਾਣੂਕੇ ਵਾਲਾ ਗੁਰਲਾਲ, ਜਿੰਨੇ ਵੀ ਕੈਲਗਰੀ ਤੋਂ ਆਏ ਆ ਸਾਡੇ ਭਰਾ, ਅਲਬਰਟਾ ਤੋਂ ਆਏ ਹੈ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਹੈ। ਆਓ ਆਪਾਂ ਸਾਰੇ ਰਲ ਮਿਲ ਕੇ ਸੰਧੂ ਬ੍ਰਦਰ ਦਾ ਮਾਨ ਸਨਮਾਨ ਕਰੀਏ। ਖੇਡ ਕਬੱਡੀ ਦੇ ਪ੍ਰਸਿੱਧ ਬੁਲਾਰੇ ਨੇ, ਚਾਹੇ ਸੰਧੂ ਬ੍ਰਦਰ ਦੀ ਗੱਲ ਹੈ, ਖੋਸਿਆਂ ਵਾਲਾ ਅਮਰੀਕ ਸੋਹਣੇ ਬੋਲ ਬੋਲਦਾ ਹੈ, ਤੇ ਨਾਲ ਅਮਨ ਰੰਧਾਵਾ ਸਾਡਾ ਵੀਰ ਹੈ, ਦੁੱਲੇ ਵਾਲਾ ਪਿੰਡ ਹੈ। ਔਰ ਨਾਲ ਕਹਿੰਦੇ ਇਸੇ ਹੀ ਗਰਾਊਂਡਾਂ ਦੇ ਵਿੱਚ ਉੱਠ ਕੇ ਪੂਰੇ ਵਰਲਡ ਲੈਵਲ ਤੇ ਸਾਡੇ ਵੀਰਾਂ ਨੇ ਪਹਿਚਾਣ ਬਣਾਈ ਹੈ। ਕਹਿੰਦੇ ਰੋਜ਼ੀ ਖਹਿਰਾ ਤੇ ਨਾਲ ਗੱਗੀ ਮਾਨ ਹੈ, ਤੇ ਸਾਡੇ ਜਥੇਦਾਰ ਦੇ ਤੇ ਕਿਆ ਹੀ ਕਹਿਣੇ ਆ ਬਸੰਤ ਸਿੰਘ ਬਾਜੇਖਾਨੇ ਦਾ ਬਹੁਤ ਬਹੁਤ ਧੰਨਵਾਦ, ਤੇ ਰਣਜੀਤ ਸਿੰਘ ਜੀ ਖੇੜਾ ਸਾਹਿਬ
ਬਹੁਤ ਕੁਝ ਸਿੱਖਣ ਨੂੰ ਮਿਲਦਾ ਇਹੋ ਜਿਹੀਆਂ ਸ਼ਖਸੀਅਤਾਂ ਤੋਂ ਜਦੋਂ ਆਈਦਾ ਆਸਟ੍ਰੇਲੀਆ, ਤੇ ਬੜਾ ਮਾਣ ਦਿੰਦੇ ਹੈ। ਖੇੜਾ ਸਾਹਿਬ ਤੁਹਾਡਾ ਮਿਲਣਾ ਹੀ ਬੜੀ એનર્ਜੀ ਦੇ ਜਾਂਦਾ ਹੈ। ਸੋ ਵਾਹਿਗੁਰੂ ਤੁਹਾਡੇ ਤੇ ਮਿਹਰ ਭਰੇ ਹੱਥ ਰੱਖੇ। ਅੱਧਾ ਹੀ ਮਿੰਟ ਖੜਾ ਸਾਹਿਬ ਇੱਕ ਮਾੜਾ ਜੀ ਲੈਣਾ। ਹੈਲੋ, ਆ ਜਿਹੜੇ ਭਰਾਵਾਂ ਨੇ ਸਨਮਾਨ ਦਿੱਤਾ ਹੈ, ਸਮੁੱਚੀ ਸਾਡੀ 35ਵੀਂ ਸਿੱਖ ਖੇਡਾਂ ਦੀ ਕਮੇਟੀ ਦਾ, ਰਣਜੀਤ ਖੇੜਾ ਜੀ ਦਾ, ਰੁਪਿੰਦਰ ਜਲਾਲ ਦਾ, ਸਾਰੇ ਸਮਰਨਰਾਂ ਦੀ ਟੀਮ ਦਾ ਧੰਨਵਾਦ। ਰੁਪਿੰਦਰ ਵੱਡੀ ਮੁਬਾਰਕਬਾਦ ਹੈ। ਆਉਣ ਵਾਲੀ 11 ਤੇ 12 ਜੂਨ ਜਿਹੜੀ ਪਰਥ ਦੇ ਵੱਡੇ ਸ਼ਹੀਦੀ ਜੋੜ ਮੇਲੇ ਦੇ ਖੇਡ ਮੇਲੇ ਦੀ ਆ, ਗ੍ਰਿਫਤ ਦੇ ਵੱਡੇ ਖੇਡ ਮੇਲੇ ਦੀ ਹੈ, ਸ਼ਹੀਦਾਂ ਦੀ ਯਾਦ ਚ ਰੌਣਕਾਂ ਲੱਗਣੀਆਂ। ਉੱਥੇ ਰੁਪਿੰਦਰ ਦਾ ਸਨਮਾਨ ਸਾਡੇ ਭਰਾ ਦਾ ਇਹਨਾਂ ਭਰਾਵਾਂ ਵੱਲੋਂ ਵੱਡੇ ਪੱਧਰ ਤੇ ਕੀਤਾ ਜਾਊ। ਮੁਬਾਰਕਬਾਦ ਹੈ। ਮਿਹਰਬਾਨੀ। ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ ਗਰਾਊਂਡ ਦੇ ਬਾਹਰ ਆ ਜਾਣ। ਬੱਚੇ ਤਿਆਰ ਨੇ ਵੀ, ਕਹਿੰਦੇ ਵੀ ਬੱਚਿਆਂ ਨੂੰ ਗਰਾਊਂਡਾਂ ਦੇ ਵਿੱਚ ਕਬੱਡੀ ਨਹੀਂ ਖਿਡਾਉਂਦੇ, ਬੱਚਿਆਂ ਨੂੰ ਮੌਕਾ ਨਹੀਂ ਦਿੰਦੇ। ਬਈ ਜੇ ਮੌਕਾ ਦਿੱਤਾ ਹੈ, ਹੁਣ ਸਾਡੇ ਜਿਹੜੇ ਦਰਸ਼ਕ ਵੀਰ ਨੇ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਉਹ ਗਰਾਊਂਡ ਦੇ ਬਾਹਰਲੇ ਬੰਨੇ ਆ ਜਾਓ। ਸਾਰੇ ਦਰਸ਼ਕ ਵੀਰ ਨੇ ਜਿਹੜੇ, ਮਹਿੰਗਾ ਸਿੰਘ ਜੀ ਤਿਆਰ ਹੋ, ਰਜੀਵ ਪੰਡਤ ਜੀ ਤਿਆਰ ਹੋ, ਮੱਖਣ ਭਾਜੀ ਤਿਆਰ ਹੋ, ਮੰਦਰ ਭਾਜੀ ਉਧਰ ਬੈਠੇ ਨੇ ਮੈਨੂੰ ਲੱਗਦਾ ਹੈ, ਲੰਬੜਦਾਰ ਜੀ ਰੈਡੀ ਹੋ, ਡੈਂਪੀ ਜੀ ਰੈਡੀ ਹੋ। ਬਈ ਆ ਦੇਖੋ ਹੁਣ ਇਹ ਜੇ ਜੂਨੀਅਰ ਖੇਡਣਗੇ ਨਾ ਤੇ ਤਾਂ ਹੀ ਸੀਨੀਅਰ ਕਬੱਡੀ ਤੁਹਾਨੂੰ ਵੇਖਣ ਨੂੰ ਮਿਲੇਗੀ। ਤੇ ਇਹ ਜਿਹੜਾ ਜੂਨੀਅਰ ਖਿਡਾਰੀ ਪਹਿਲਾ ਰੇਡ ਹੈ, ਇਹ ਵੈਸਟਰਨ ਖਾਲਸਾ ਸਿਡਨੀ ਵੱਲੋਂ ਜੱਗਾ ਨੌਜਵਾਨ ਗੱਭਰੂ। ਹਾਂਜੀ ਮੈਂ ਕਰਾਉਣਾ ਜੀ, ਇੱਕ ਮਿੰਟ ਵੀਰ ਜੀ ਕਰਾਉਣਾ, ਇੱਕ ਮਿੰਟ ਭਾਜੀ। ਆਹ ਗਰਾਊਂਡ ਦੇ ਵਿੱਚੋਂ ਬਾਹਰਲੇ ਬੰਨੇ ਹੋਏ ਮੁੰਡਿਓ, ਟਾਈਮ ਹੋ ਮੈਚ ਹੋਣ ਲੱਗਾ। ਸੰਧੂ ਸਾਹਿਬ ਆਹ ਮੁੰਡਿਆਂ ਨੂੰ ਬਾਹਰਲੇ ਬੰਨੇ ਕਰਿਓ, ਮੈਚ ਹੋਣ ਸ਼ੁਰੂ ਹੋਣ ਲੱਗਿਆ ਜੀ। ਥੈਂਕ ਯੂ ਜੀ, ਮਿਹਰਬਾਨੀ। ਮੈਂ ਹੋ ਜਾਣੇ ਜੀ ਖੜੇ, ਨਹੀਂ ਠੀਕ ਹੈ ਜੀ, ਮਿਹਰਬਾਨੀ ਜੀ। ਹਾਂ ਵੀ ਜੱਗਿਆ, ਰਜੀਵ ਪੰਡਤ ਜੀ ਤਿਆਰ ਹੋ, ਡੈਂਪੀ ਜੀ ਤਿਆਰ ਹੋ, ਆ ਜਾ ਪੁੱਤਰਾ ਇਧਰਲੇ ਬੰਨੇ। ਹਾਂ ਜੀ ਆ ਗਿਆ ਬੇਟੇ, ਚਲੋ ਜੀ। ਕਹਿੰਦੇ ਜੂਨੀਅਰ ਵਾਲਾ ਮੈਚ ਦੇਖੋ ਵੀ 4 ਜਾਫੀ ਛੋਟੇ ਛੋਟੇ ਔਰ ਵੱਡਾ ਸਾਰਾ ਇੱਕ ਵਿੱਚ ਲਿਆ ਹੋਇਆ ਹੈ। ਚਲੋ ਵੀ ਪੁੱਤਰੋ, ਜੱਗੇ ਦਾ ਹੱਥ ਲੱਗ ਗਿਆ। ਇਹ ਜੂਨੀਅਰ ਦਾ ਖਿਡਾਰੀ ਆ ਵੇਖੋ ਤਫੇ ਤੋਲਾ ਸ਼ੁਰੂ ਆ, ਕੈਂਚੀ ਵੱਜ ਗਈ ਹੈ, ਪਰ ਮੁੰਡੇ ਨੂੰ ਹਜੇ ਜਫਾ ਪ੍ਰੋਪਰ ਮੈਨੂੰ ਲੱਗਦਾ ਲੱਗ ਗਿਆ। ਮਾਰੋ ਵੀ ਤਾੜੀਆਂ ਨੌਜਵਾਨ ਵਾਸਤੇ। ਪੁੱਤ ਕਿਹਨੇ ਲਾਇਆ ਜਫਾ? ਨਹੀਂ ਉਹ ਪੁੱਤ ਜੱਗੇ ਨੂੰ ਤੇ ਜਫਾ ਲੱਗਿਆ। ਉਹ ਦੇਖੋ ਇੱਕ ਹੋਰ ਨਿੱਕੇ ਲਾਲ ਕੱਛੇ ਵਾਲਾ, ਕਾਮਰੇਟਾਂ ਦੇ ਝੰਡੇ ਵਰਗਾ ਕੱਛਾ ਮੁੰਡਾ ਝੁਕਿਆ ਥੱਲੇ। ਨਹੀਂ ਉਹ ਰੀਸਾ ਪੁੱਤਰਾ ਤੇਰੀਆਂ ਝਕਾਨੀਆਂ ਦੇ ਰਹੇ ਨੇ ਵੈਸਟਰਨ ਖਾਲਸਾ ਵਾਲੇ। ਹੱਥ ਲੱਗ ਚੁੱਕਿਆ ਲੰਬੜਦਾਰ ਜੀ, ਅੰਕ ਮਿਲ ਗਿਆ। ਵਾਹ ਬਈ ਵਾਹ। ਜਤਿੰਦਰ ਸਿੰਘ ਜੀ ਆਓ ਬਈ ਇੱਕ ਵਾਰ ਵੈਸਟਰਨ ਖਾਲਸਾ ਵੱਲੋਂ। ਹਾਂ ਵੀ ਡੈਂਪੀ ਸਿਆ ਗੋਬਿੰਦ, ਹਾਂ ਵੀ ਕਿੱਡਾ ਪਿਆਰਾ ਨਾਮ ਹੈ ਗੱਭਰੂ ਦਾ। ਹਾਂ ਵੀ ਗੋਬਿੰਦ ਸਿਆ, ਚੱਲ ਵੀ ਜਵਾਨਾ। ਸਿਮਰਨ ਸਿਆ ਤਿਆਰ ਹੋ ਜਾ ਅਗਲੇ ਰੇਡ ਵਾਸਤੇ। ਬੱਲੇ ਗੋਬਿੰਦ ਸਿੰਘ, ਲੈ ਵੀ ਕੈਂਚੀ ਚਲਾਵੀਂ ਛੱਡਤੀ ਹੈ ਮੁੰਡੇ ਨੇ। ਵਾਹ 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 ਵਾਹ, ਸ਼ਾਬਾਸ਼। ਆਲਾ ਦਰਜੇ ਦਾ ਇੱਕ ਹੋਰ ਅੰਕ ਹੈ। ਹਾਂਜੀ ਪੰਡਤ ਜੀ, ਹਾਂਜੀ 50 ਜੀ ਪੰਡਤ ਜੀ ਕਾਕੇ ਵਾਸਤੇ। ਇਹ ਮੁੰਡਾ ਕਾਕਾ ਕਿਹੜਾ ਗਿਆ ਰੇਡ ਤੇ? ਨੋ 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 ਨੋ, ਚੱਲ ਵੇ ਨੋ। ਉਹ ਬੱਲੇ ਨੋ ਉਹ ਇੱਥੇ ਰੱਖ। ਇਹ ਰਜੀਵ ਪੰਡਤ ਹੁਣਾਂ ਦਾ ਤੁਹਾਡਾ ਵੱਡਾ ਕਾਕਾ ਨਾ ਜੀ, ਵੱਡਾ ਕਾਕਾ। ਵੀ ਇੱਕ ਵਾਰੀ ਫੇਰ ਗਿਆ ਮੁੰਡਾ ਜੱਗਾ ਬਈ। ਚੱਲ ਬਈ ਜੱਗਿਆ, ਨਹੀਂ ਉਹ ਰੀਸਾ ਮੁੰਡਾ। 4 ਦਾਫੀ ਨੇ ਰਜੀਵ ਪੰਡਤ ਦੀ ਟੀਮ ਦੇ। ਟੀਮ ਮੈਲਬਨ ਤੋਂ ਆਈ ਹੈ, ਮੈਲਬਨ ਯੂਨਾਈਟਿਡ ਦੀ ਜੂਨੀਅਰ ਟੀਮ ਹੈ। ਚਾਲੋ ਨਹੀਂ ਉਹ ਰੀਸਾ ਤੇਰੀਆਂ। ਆਹ ਪੱਟੀਆਂ ਦਾ ਕਾਕਾ ਗਿਆ ਵੀ ਸਿੰਮੂ ਸਿਆ। ਡੈਡੀ ਘਰ ਬਣਾਈ ਜਾਂਦਾ, ਤੂੰ ਕਬੱਡੀ ਨੂੰ ਬਣਾ ਤਕੜਾ ਹੋ ਕੇ ਪੁੱਤ। ਚੱਲ ਵੀ ਜਵਾਨਾ, ਨਹੀਂ ਉਹ ਰੀਸਾ ਤੇਰੀਆਂ। ਸਿੰਮੂ ਝੁਕਿਆ, ਸਿੰਮੂ ਵੇਖਦਾ ਵੀ ਹੱਥ ਕਿਹਨੂੰ ਲਾਉਣਾ। ਇਹ ਸਿੰਮੂ ਨੇ ਲਾਤਾ ਵੀ ਹੱਥ। ਸਿਮਰਨ ਸਿਆ ਆ ਗਿਆ। ਰਿਜ ਲਾਈਨ ਡਰਾਈਵ ਹੈ ਸਿਡਨੀ ਦਾ, ਪਾਉਂਡ ਘੁੱਗ ਵਸਦਾ ਸਬਰਬ ਹੈ ਬਈ। ਇੱਥੋਂ ਦੇ ਰਹਿਣ ਵਾਲਾ ਕਾਕਾ। ਬਾਬਾ ਜੀ ਜੇ ਰੋਜ਼ ਸਵੇਰ ਸੈਰ ਨੂੰ ਜਾਂਦੇ ਨੇ, ਚਿੱਟਾ ਕੁੜਤਾ ਪਜਾਮਾ ਪਾ ਕੇ। ਆ ਵੀ ਪੁੱਤਰਾ ਗੋਬਿੰਦ ਝੁਕਿਆ। ਰਜੀਵ ਪੰਡਤ ਦੀ ਟੀਮ ਹੈ ਮੈਲਬਨ ਯੂਨਾਈਟਿਡ ਵਾਲੀ, ਸਾਰੇ ਇਕੱਠੇ ਕੀਤੇ ਹੋਏ ਨੇ। ਨਹੀਂ ਹੋਰ ਇਹ ਵੀ ਪੰਡਤ ਜੀ ਹੁਣਾਂ ਦਾ ਕਾਕਾ। ਇਹ ਦੂਜੇ ਨੰਬਰ ਵਾਲਾ ਨਾ ਪੰਡਤ ਜੀ, ਛੋਟਾ। ਇਹ ਸਾਰਿਆਂ ਤੋਂ ਤੀਜੇ ਨੰਬਰ ਵਾਲਾ ਜੀ। ਪੰਡਤਾਂ ਦਾ ਕਾਕਾ ਬਹਿ ਗਿਆ ਜੜੀ। ਉਹ ਬੱਲੇ, ਉਹ ਸ਼ਾਬਾ ਉਹ ਤੇਰੇ। ਇਹਨਾਂ ਦਾ ਡੈਡੀ ਨਿਊਜ਼ੀਲੈਂਡ ਤੋਂ ਆਇਆ ਸੀ ਕਬੱਡੀ ਖੇਡਣ, ਆਸਟ੍ਰੇਲੀਆ। ਹਾਂ ਬਈ ਬਈ ਲੱਖਾ ਸਾਡਾ ਦੱਸਦਾ ਥਾਂਦੀ
ਵੀ ਜਿਹੜਾ ਜਫਾ ਲਾਜੂ ਵੈਸਟਰਨ ਖਾਲਸਾ ਦਾ $50 ਉਹਦੇ ਆ, ਟਰੱਕ ਤੋਂ ਲਿਆ ਕੇ ਦੇਣੇ ਪੈਸੇ। ਲੱਖਾ ਸਿਆ ਨਹੀਂ ਹੋ ਰਹੀ ਸਤੇਰੀਆ ਇੱਕ ਵਾਰੀ ਫੇਰ ਗਿਆ ਵੀ ਨੌਜਵਾਨ ਗੱਭਰੂ ਨੋਨੂ ਸੋਹਣਾ ਅੰਕ ਲੈ ਕੇ ਆ, ਲੈ ਹਿੱਕ ਚ ਵੱਜਿਆ ਓ ਯੂਨਾਈਟਿਡ ਵਾਲਾ। ਆ ਆ ਆ ਸਿਮੂ ਇੱਕ ਵਾਰ ਫੇਰ ਚੱਲ ਵੀ ਸਿਮਰਨ ਸਿਆ ਪੱਟੀ ਸਾਹਿਬ ਕਰ ਲੋ ਪੈਸੇ ਤਿਆਰ ਬਈ। ਵੈਸਟਰਨ ਖਾਲਸਾ ਦੀ ਟੀਮ ਹੈ, ਚਲੋ ਜਵਾਨਾ। ਉਹ ਨਹੀਂ ਹੋ ਰੀਸਾਂ ਤੇਰੀਆਂ, ਹਟਿਆ ਪਿੱਛੇ ਝੁਕਿਆ ਪੁੱਤ, ਆ ਜਾ ਆ ਜਾ ਆ ਜਾ, ਆ ਗਿਆ ਬਈ ਆ ਗਿਆ, ਸ਼ਾਬਾਸ਼ ਬਈ। ਨਹੀਂ ਹੋ ਰੀਸਾਂ ਤੇਰੀ। ਮਹਿੰਗਾ ਸਿੰਘ ਜੀ ਤਿਆਰ ਹੋ, ਮੁੰਡਾ ਚੱਲਿਆ ਗੋਬਿੰਦ ਇੱਕ ਵਾਰ ਫੇਰ ਬਈ। ਮੈਲਬਰਨ ਯੂਨਾਈਟਿਡ ਵਾਲੇ ਇੱਕ ਦਾ ਮੁੰਡਾ ਚੰਗਾ ਮੋਟੇ ਸਰੀਰ ਦਾ ਜੂਨੀਅਰ ਵਾਲਾ ਲੱਗਦਾ ਕਿ ਜਿੱਦਾਂ ਦੋਜੀਆਂ ਦਾ ਕਾਕਾ ਹੁੰਦਾ। ਚਲੋ ਪੁੱਤਰਾ ਸ਼ਾਬਾ। ਰਜੀਵ ਜੀ ਬਈ ਮੁੰਡੇ ਚੰਡੇ ਹੋਏ ਬਾਹਲੇ ਨੇ, ਦੇਖੋ ਕੈਂਚੀ ਕਿੱਥੋਂ ਆਉਂਦੀ ਹੈ, ਜਿੱਦਾਂ ਚੇਂਜ ਵੇਲੇ ਵੋਟਾਂ ਆਉਂਦੀਆਂ ਹੁੰਦਾ ਨੇ ਪਤਾ ਹੀ ਨਹੀਂ ਲੱਗਦਾ ਕਿੱਥੋਂ ਨਿਕਲੀ ਆਉਂਦੀਆਂ, ਸਰਪੰਚ ਬਦਲਣਾ ਹੋਵੇ। ਆਹ ਨਹੀਂ ਹੋ ਰਹੀ ਸੰਗ ਬਰੂਆ ਤੇਰੀਆਂ। ਚੱਲ ਵੀ ਨੋਨੂ ਨੋਨੂ ਆਇਆ ਵੀ ਵੈਸਟਰਨ ਖਾਲਸਾ ਵਾਲਿਓ ਤਿਆਰ ਹੋ ਵੀ। ਚੌਂ ਮੁੰਡਿਆਂ ਨੇ ਦੇਖੋ ਕਿਵੇਂ ਦਾੜੀਆਂ ਸਜਾਈਆਂ ਹੋਈਆਂ ਨੇ। ਚੱਲ ਵੀ ਜਵਾਨਾ ਹੱਥ ਲੱਗ ਗਿਆ, ਲੰਬੜਦਾਰ ਜੀ ਨੇ ਦੱਸਤਾ ਵੀ ਹੱਥ ਲੱਗ ਗਿਆ। ਉਹ ਮੁੰਡਾ ਢਿੱਡ ਨੂੰ ਹੱਥ ਲਾ ਕੇ ਦੇਖਦਾ ਵੀ ਕਿੱਥੇ ਕੁ ਲੱਗਿਆ। ਪੁੱਤ ਬਸ ਕਬੱਡੀ 'ਚ ਇਹ ਹੀ ਨਹੀਂ ਪਤਾ ਲੱਗਦਾ ਹੁੰਦਾ ਵੀ ਜਦੋਂ ਲਾਉਣ ਲੱਗਦੇ ਕਿੱਥੇ ਕੁ ਲਾ ਜਾਂਦੇ ਆ। ਚੱਲ ਵੀ ਜਵਾਨਾ ਇਹ ਹੱਥ ਲਾਉਣ ਦੀ ਕੋਸ਼ਿਸ਼। ਔਰ ਇੱਕ ਵਾਰੀ ਰਜੀਵ ਉਹਨਾਂ ਦਾ ਛੋਟਾ ਕਾਕਾ ਫੇਰ ਆਇਆ ਵੀ। ਉਹ ਨੋਨੂ ਨਾਂ ਕੀ ਇਹਦਾ? ਆਸ਼ੂ। ਚੱਲ ਬਈ ਆਸ਼ੂ। ਆਸ਼ੂ ਪੁੱਤ ਇਹਦੇ ਗਿੱਟੇ ਨੂੰ ਤੇਲ ਲੱਗਿਆ ਵਾ ਪੁੱਤ, ਇਹ ਬਦਾਮ ਰੋਗਨ ਹੋ ਸਕਦਾ, ਇਹ ਬੜੇ ਖਰਾਬ ਹੈ ਨਿਆਣੇ ਸਿਡਨੀ ਵਾਲੇ। ਚੱਲ ਪੁੱਤ ਸ਼ਾਬਾਸ਼ ਬੱਲੇ ਰਜੀਵ ਜੀ। ਬਈ ਸਿੱਖ ਖੇਡਾਂ ਦੇ ਵਿੱਚ ਦੇਖੋ ਉਹ ਵਾਹ, ਉਹ ਨੋਨੂ ਨੂੰ ਜੱਫਾ ਲੱਗਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਵੈਸਟਰਨ ਖਾਲਸਾ ਵੱਲੋਂ ਜੱਫਾ ਲਾ ਲਿਆ। ਕਿਹੜਾ ਮੁੰਡਾ ਡਿੰਪੀ? ਹੈਰੀ। ਵਾਹ ਭੱਟੀ ਸਾਹਿਬ ਕਹਿੰਦੇ ਛੋਟਾ ਕਾਕਾ ਹੈਰੀ ਹੈ, ਵੱਡਾ ਇਧਰੋਂ ਖੇਲਦਾ ਛੋਟਾ ਉਧਰੋਂ ਹੈ। ਵਾਹ ਹੈਰੀ ਸਿਆ ਨਹੀਂ ਰੀਸਾਂ ਤੇਰੀਆਂ। ਬਈ ਰੇਡ ਕੱਢੋ ਸਿਡਨੀ ਵਾਲਿਓ, ਆ ਜਾ ਪੁੱਤ ਆ ਜਾ। ਆਹ ਬਈ ਚੰਗਾ ਮੁੰਡਾ ਤਕੜਾ ਪਲਿਆ ਹੋਇਆ ਲੱਗਦਾ ਪੁੱਤ। ਚੱਲ ਚੱਲ ਮੇਰਾ ਪੁੱਤ, ਪੁੱਤ ਤੇਰੀ ਗੱਲ ਕਰਦਾ, ਮੇਰੇ ਕਮੈਂਟਰੀ ਵਾਲਿਆਂ ਦੀ ਗੱਲ ਨਹੀਂ ਸੁਣੀ ਦੀ। ਤੂੰ ਕਬੱਡੀ ਖੇਡ, ਸਾਡਾ ਤਾਂ ਕੰਮ ਰੌਲਾ ਪਾਉਣਾ ਪੁੱਤ। ਓਏ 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 ਪਿੱਛੇ ਹਟ ਜਾਓ ਰੈਫਰੀ ਸਾਹਿਬ। ਕੈਨੇਡਾ ਲੈ ਘਰ ਭੁੱਲ ਗਈ, ਮੋੜ ਤੇ ਆ ਗਏ, ਇੱਥੇ ਆ ਕੇ ਬਾਹਰ। ਉਹ ਪੁੱਤ ਓਏ ਕਿਤੇ ਵਿਆਹ ਵੇਲੇ ਲਾਵਾਂ ਵੇਲੇ ਤਾਂ ਗਲਤ ਬੰਨੇ ਦੀ ਨਿਕਲ ਜੀ, ਹਿਸਾਬ ਨਾ ਪੁੱਤ ਆਈਦਾ ਹੁੰਦਾ ਮੁੜ ਕੇ। ਹਾਂਜੀ ਪੁੱਤ। ਬਾਪੂ ਵੱਲੋਂ $250 ਦੋਨੇ ਟੀਮਾਂ ਨੂੰ। ਜਤਿੰਦਰ ਸਿੰਘ ਨਿੱਜਰ ਹੋਣਾ ਦੱਸਿਆ ਵੀ ਬਲਦੇਵ ਸਿੰਘ ਨਿੱਜਰ ਉਹਨਾਂ ਦੇ ਡੈਡੀ ਜੀ $250 ਦੋਨਾਂ ਟੀਮਾਂ ਨੂੰ। ਵਾਹ ਉਹ ਵਾਹ, ਇਹ ਭਰਾ ਹੀ ਭੜ ਪੈ ਲੱਗਦੇ ਮੈਨੂੰ। ਉਹ ਸ਼ਾਬਾ ਪੁੱਤਰੋ। ਉਹ ਨਹੀਂ ਇਹ ਭਰਾ ਛੋਟੇ ਨੇ ਵੱਡੇ ਨੂੰ ਫੜਿਆ ਪੁੱਤ, ਛੱਡਣਾ ਨਹੀਂ, ਦੇਖੀ ਜਾਓ ਲੱਸੀ ਕਰਦੇ ਵੱਡੇ ਦੀ। ਇੱਕ ਉਧਰੋਂ ਖੇਲਦਾ ਇੱਕ ਉਧਰੋਂ ਖੇਲਦਾ। ਬਈ ਨਿੱਜਰ ਸਾਹਿਬ ਨੇ $250 ਦੋਨਾਂ ਟੀਮਾਂ ਨੂੰ। ਜੱਗੀ ਭਾਜੀ $100 ਜਿਹੜਾ ਰੇਡਰ ਹੈ, ਜਿਹੜਾ ਰੇਡਰ ਗਿਆ ਮੁੰਡਾ ਉਹਦੇ ਵਾਸਤੇ ਆ ਲਓ ਜੀ 100। ਡਿੰਪੀ ਉਹ ਪੈਸੇ ਫੜੋ, ਡਿੰਪੀ ਸਿਆ ਇੱਕ ਮਿੰਟ ਜੀ, ਡਿੰਪੀ ਆ ਪੈਸੇ ਫੜਿਓ। ਆਹ $100 ਮੁੰਡੇ ਰੇਡ ਵਾਲੇ ਦਾ, ਆਹ $250 ਬਲਦੇਵ ਨਿੱਜਰ ਜੀ ਵੱਲੋਂ ਦੋਨਾਂ ਟੀਮਾਂ ਨੂੰ। ਆ ਪੰਡਤ ਜੀ ਆਹ ਪੈਸੇ ਫੜਿਓ, ਪੰਡਤ ਜੀ ਇੱਕ ਮਿੰਟ ਪੈਸੇ ਫੜਿਓ। $250 ਵੇ ਬਲਦੇਵ ਨਿੱਜਰ ਭਾਜੀ ਅੰਕਾਂ ਦਾ ਵੇਰਵਾ ਲਿਖਦਾ ਹੈ, ਨਾਲ ਪੈਸਿਆਂ ਦੀ ਸੇਵਾ ਕਰ ਰਿਹਾ। ਸ਼ਾਬਾਸ਼। ਜੱਗੀ ਭਾਜੀ $100 ਦੇ ਗਏ ਨੇ ਸਿਡਨੀ ਵਾਲੇ। ਹਾਂ ਨਹੀਂ ਤੁਹਾਡੇ ਨੇ ਇਹ, ਉਹਨਾਂ ਦੇ ਦੇਤੇ ਉਹਨਾਂ ਨੂੰ, ਨਹੀਂ ਤੇ 250 ਦਾ ਉਧਰ ਚਲ ਗਿਆ। ਹਾਂ ਪੁੱਤ ਹੱਥ ਦੁਬਾਰਾ ਲਾ ਕੇ ਆ ਕਰ, ਏਦਾਂ ਲਾ ਨਾਲੇ ਸਾਰੇ ਪਿੰਡ ਨੂੰ ਪਤਾ ਲੱਗ ਜਾਏ। ਚੱਲ ਮੇਰਾ ਪੁੱਤ ਹਾਂ ਦਿਲ ਹੁਣ ਲੱਗ ਗਿਆ ਨਾ ਜੀ। ਆਹ ਦੇ ਲੋ ਲੈ, ਨਾਲੇ ਲੱਗ ਗਿਆ ਨਾਲੇ ਖਲਾਰਾ ਪਾ ਕੇ ਆਇਆ ਪੂਰਾ ਪੁੱਤ। ਛਾਵਾ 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 ਨੋਨੂ। ਆਏ ਹਾਏ ਹਾਏ ਰਜੀਵ, ਉਹ ਰਜੀਵ ਸਿਆ ਇਹ ਤਾਂ ਤੇਰੇ ਤੋਂ ਵੀ ਜ਼ਿਆਦਾ ਜ਼ਹਿਰੀ ਆ ਪੁੱਤ। ਬਈ ਕਮਾਲ ਹੈ ਮੁੰਡੇ। हैं नोनू दे $50 मामे की तरफ से हरियाणा से आए हैं $50 अपने भांजे के लिए। हम उनके मामे का धन्यवाद करते हैं। $50 मुन्नू वास्ते मामा जी लेके आए ने। वाह वाह जी वाह। हाँ जी रजीव पंडित जी टीम नूं $200 थांदी ट्रांसपोर्ट वालों। $200 थांदी ट्रांसपोर्ट। लखा वीर साडा आया सिडनी तो। मक्खण सिंह भी मैनूं लगदा भी आ रहे ने। हाँ जी की दसदे हो प्यारिओ। $100 दोनों टीमां वास्ते।
ਪ੍ਰੀਤਮ ਸਿੰਘ ਜੀ ਬੈਨੀਪਾਲ 100 ਡਾਲਰ ਮੋਟਰਾਂ ਵਾਲੇ ਦੋਨਾਂ ਟੀਮਾਂ ਵਾਸਤੇ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ, 1 ਪੁੱਤਰ ਤੇ 4 ਮੋਟਲ। ਆ ਲਓ ਜੀ ਪੰਡਤ ਜੀ 100 ਡਾਲਰ ਪ੍ਰੀਤਮ ਸਿੰਘ ਜੀ ਬੈਨੀਪਾਲ। ਵਾਹ, ਇੱਕ ਹੋਰ ਲੈ ਆਇਆ ਪੁਆਇੰਟ ਬਈ ਪੰਡਤ ਜੀ, ਪੈਸੇ ਫੜਿਓ ਮੋਟਲਾਂ ਵਾਲੇ ਆ। ਵਾਹਿਗੁਰੂ ਚੜ੍ਹਦੀ ਕਲਾ। ਪਰ ਪ੍ਰੀਤਮ ਸਿੰਘ ਜੀ ਬਈ ਜੇ ਜਾਂਦੇ ਹੋ ਨਾ ਸਾਊਥ ਆਸਟ੍ਰੇਲੀਆ ਨੂੰ ਸਿਡਨੀ ਤੋਂ, ਇਹਨਾਂ ਦੇ ਰਾਹ 'ਚ ਬੈਲਾਰਾਈਟ ਟਾਊਨ ਆਉਂਦਾ, ਉੱਥੇ ਮੋਟਲ ਨੇ, ਜ਼ਰੂਰ ਰੋਕ ਕੇ ਜਾਇਓ, ਫ੍ਰੀ 'ਚ ਅਕੋਮੋਡੇਸ਼ਨ ਦਿੰਦੇ ਨੇ। ਚੱਲ ਓਏ ਉਹ ਚੱਲ ਉਹ ਸ਼ਾਵਾ ਉਹ ਪੁੱਤਰਾ ਨਹੀਂ ਹੋ ਰਹੀ ਦੇ। ਅਮਨ ਵਾਸਤੇ 50 ਡਾਲਰ ਮਾਮਾ ਜੀ ਉਹਨਾਂ ਦੇ ਦੇ ਕੇ, ਅਮਨ ਵਾਸਤੇ 50 ਡਾਲਰ। ਰਜੀਵ ਪੰਡਤ ਦੇ ਬ੍ਰਦਰ ਇਨ ਲਾਅ 50 ਡਾਲਰ ਅਮਨ ਵਾਸਤੇ। ਸ਼ਾਬਾਸ਼ ਜੀ। ਹਾਂਜੀ, ਇੱਕ ਹਾਫ ਟਾਈਮ ਦੀ ਇੱਕ ਹੋਰ ਰੇਡ ਹੈ। ਹਾਂਜੀ ਦੇਖੋ ਪੈਸੇ ਵਰਦੇ, ਡਾਲਰ ਵਰਦੇ। ਚੱਲ ਵੀ ਜਵਾਨਾ। ਵਾਹ, ਇੱਕ ਵਾਰੀ ਮੁੰਡਾ ਫੇਰ ਭੱਟੀਆਂ ਦਾ ਕਾਕਾ ਸਿੰਮੂ ਅੰਕ ਲੈ ਕੇ ਆ ਗਿਆ। ਬਈ ਦੋਨੋਂ ਟੀਮਾਂ ਰਲ ਕੇ ਇਸ ਤਰ੍ਹਾਂ ਖੇਡ ਰਹੇ ਨੇ, ਇੱਕ ਭਰਾ ਉਧਰ ਪਾਇਆ ਇੱਕ ਉਧਰ, ਇਦਾਂ ਦੀ ਖੇਡ ਹੁੰਦੀ ਆ। ਉਹ ਸੀਨੀਅਰ ਵਾਲਿਓ ਉਹ ਤੁਸੀਂ ਵੀ ਸਿੱਖ ਲਓ ਜੂਨੀਅਰ ਵਾਲਿਆਂ ਤੋਂ ਕੁਝ, ਰਲ ਕੇ ਇਦਾਂ ਆ ਵੀ ਇੱਕ ਮੁੰਡਾ ਉਧਰ ਖੇਡ ਰਿਹਾ, ਇੱਕ ਭਰਾ ਇੱਧਰ ਖੇਡ ਰਿਹਾ। ਚੱਲ ਵੀ ਜਵਾਨਾ। ਗੋਬਿੰਦ ਹੈ, ਆਏ ਹਾਏ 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 ਪੁੱਤ ਫੜ ਲਾ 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 ਫੜ ਲਾ। ਓਏ ਕੋਈ ਗੱਲ ਨਹੀਂ ਕੋਈ ਗੱਲ ਨਹੀਂ। ਸ਼ਾਬਾਸ਼, ਸਤਿ ਸ੍ਰੀ ਅਕਾਲ ਪੁੱਤ। ਤੇਰਾ ਨਾਂ ਕੀ ਆ? ਗੁਰਜੋਤ ਹੈ ਵੀ ਮੁੰਡੇ ਦਾ ਨਾਮ। ਵਾਹ, ਬਹੁਤ ਵਧੀਆ ਕਬੱਡੀ, ਸੋਹਣੀ। ਨੋਨੂੰ ਇੱਕ ਵਾਰੀ ਫੇਰ। ਮਾਮਾ ਜੀ ਪੈਸੇ ਕੱਢ ਲਓ, ਮਾਮਾ ਜੀ ਪੈਸੇ ਕੱਢ ਲਓ, ਮਾਮਾ ਜੀ ਪੈਸੇ ਕੱਢ ਲਓ, ਮਾਮਾ ਜੀ ਪੈਸੇ ਕੱਢ ਲਓ। 50 ਡਾਲਰ ਉਹਦੇ ਮਾਮਾ ਜੀ ਨੋਨੂੰ ਵਾਸਤੇ। ਲਓ ਜੀ 50 ਡਾਲਰ ਜੀਵ ਜੀ। ਕਬੱਡੀ ਆਸਟ੍ਰੇਲੀਆ ਲਾਈਵ ਵਾਲੇ ਉਹ ਮੁੰਡਿਓ ਕਮਾਲ ਕਰੀ ਜਾਂਦੇ। ਉਹ ਕਬੱਡੀ ਆਸਟ੍ਰੇਲੀਆ ਲਾਈਵ ਇੱਕ ਦੁਨੀਆ ਨੂੰ ਕਬੱਡੀ ਦਿਖਾਉਂਦੇ ਨੇ। ਇੱਕ ਮੱਖਣ ਸਿੰਘ ਜੀ 100 ਡਾਲਰ ਦੋਨਾਂ ਟੀਮਾਂ ਨੂੰ ਭੇਜ ਰਹੇ ਨੇ। ਕਬੱਡੀ ਆਸਟ੍ਰੇਲੀਆ ਲਾਈਵ ਵਾਲੇ 100 ਡਾਲਰ ਦੋਨਾਂ ਟੀਮਾਂ ਨੂੰ। ਮੁੰਡਿਓ ਜਿਹਦੇ ਵਾਸਤੇ ਰਵੋ ਕਬੱਡੀ ਲਾਈਵ ਵਾਲਿਓ। ਹਾਫ ਟਾਈਮ ਹੋ ਚੁੱਕਿਆ, ਪਾਣੀ ਪੂਣੀ ਪੀ ਲਓ ਪੁੱਤ, ਜਾਤੀ ਬੱਤਾ ਬੁੱਤਾ ਪੀਓ। ਹੋਰ ਅਸੀਂ ਆ ਦੇਖ ਕੇ ਆਉਣੇ ਉਧਰਲੇ ਬੰਨੇ ਪੁਆਇੰਟਾਂ ਦਾ ਵੇਰਵਾ ਜਿਹੜਾ। ਸ਼ਾਬਾਸ਼ ਬਈ। ਮੈਨੂੰ ਲੱਗਦਾ ਹੈ ਬਈ ਪੈਸੇ ਤਾਂ ਬਾਕੀ ਟੀਮਾਂ ਦੇ ਵੀ ਬੋਲਦੇ ਆ, ਪਰ ਆ ਦੇਖ ਲਓ ਵੀ 1000 ਡਾਲਰ ਤੋਂ ਵਾਧੂ ਹੋ ਗਿਆ ਲੱਗਦਾ, 2-2000 ਹੀ ਹੋ ਗਿਆ ਲੱਗਦਾ ਦੋਨਾਂ ਟੀਮਾਂ ਦਾ। ਮਹਿੰਦਰਾ ਜਿਹੜੀ ਗੱਡੀ ਲੱਗੀ ਸਕਾਰਪੀਓ, ਇਹ ਕਹਿੰਦੇ ਵੀ ਅਸੀਂ ਇੱਥੇ ਲਾਂਚ ਕਰਨੀ ਹੈ ਆਸਟ੍ਰੇਲੀਆ ਦੇ ਵਿੱਚ ਮਹਿੰਦਰਾ ਨੇ ਇਹ ਨਵੀਂ ਸਕਾਰਪੀਓ। ਅੰਕਿਤ ਤਨੇਜਾ ਜੀ ਆਏ ਨੇ ਸਾਡੇ ਪਾਸ। ਅੰਕਿਤ ਤਨੇਜਾ ਜੀ ਧੰਨਵਾਦੀ ਆ ਤੁਹਾਡੇ, ਔਰ ਤੁਸੀਂ ਆਪਣੀ ਗੱਡੀ ਨੂੰ ਇੱਥੇ ਲੈ ਕੇ ਪਿਛਲੇ 2-3 ਦਿਨਾਂ ਤੋਂ ਲੈ ਕੇ ਆਏ। ਸਪਾਂਸਰਸ਼ਿਪ ਵੀ ਦਿੱਤੀ ਹੈ ਕਮੇਟੀ ਨੂੰ, ਜਿਹੜੀ ਅਸੀਂ ਧੰਨਵਾਦੀ ਹਾਂ। ਅੰਕਾਂ ਹਾਂਜੀ ਦਾ ਵੇਰਵਾ ਇਸ ਪ੍ਰਕਾਰ ਹੈ। ਮੈਲਬਨ ਯੂਨਾਈਟਿਡ ਦੇ ਅੰਕ ਹਾਫ ਟਾਈਮ ਨੇ, ਅੰਕ ਨੇ 17, ਤੇ ਜਿਹੜੇ ਸਿਡਨੀ ਦੇ ਵੈਸਟਰਨ ਖਾਲਸਾ ਦੇ ਅੰਕ ਨੇ 7। ਸੋ ਵੈਸਟਰਨ ਖਾਲਸਾ ਦੇ 7 ਨੇ ਔਰ 17 ਜਿਹੜੇ ਨੇ ਉਹ ਮੈਲਬਨ ਯੂਨਾਈਟਿਡ ਦੇ। ਹਾਂਜੀ ਦੂਸਰਾ ਹਾਫ ਦੀ ਸ਼ੁਰੂਆਤ। ਮੈਂ ਕਨਫਰਮ ਕਰਦਾ ਜੀ, ਥੈਂਕ ਯੂ ਜੀ। ਬਈ ਮੈਂ ਹੁਣੇ ਆ ਬਈ ਮੁੰਡਾ ਆਇਆ ਫੇਰ ਵੈਸਟਰਨ ਖਾਲਸਾ ਵੱਲੋਂ। ਕੀ ਨਾਂ ਦੱਸਦੇ ਡੈਂਪੀ ਮੁੰਡੇ ਦਾ? ਹਾਂਜੀ ਡੈਂਪੀ। ਬਈ ਡੈਂਪੀ ਸਿਆ ਰੇਡ ਇਹਨਾਂ ਦੀ ਆ। ਨੋਨੂੰ ਤੇਰੀ ਰੇਡ ਹੈ? ਚੱਲ ਬਈ ਨੋਨੂੰ ਸਿਆ ਆ ਜਾ। ਚੱਲ ਬਈ ਇੱਕ ਵਾਰੀ ਫੇਰ ਸਿੰਮੂ ਝੁਕਿਆ। ਸਿੰਮੂ ਨੇ ਲਾ ਕੇ ਪਿੱਛੇ ਮਾਰਿਆ ਔਰ ਸਿੰਮੂ ਵਾਹ ਉਹ ਵਾਹ, ਸ਼ਾਬਾਸ਼। ਕੀ ਨਾਂ ਇਹਦਾ ਰੇਡਰ ਦਾ? ਕੀ ਨਾਂ? ਉਹ ਬੱਲੇ ਹੋ ਗੱਭਰੂਆ, ਉਹ ਸ਼ਾਵਾ। ਕਸਮ ਕਾ ਜਾ ਰਹੀ ਹੈ, ਤਕਮ ਤੱਕਾ ਜਾ ਰਹੀ ਹੈ। ਆ ਗਿਆ ਰੇਡਰ ਵਾਸਤੇ ਲੱਖੇ ਥਾਂਦੀ ਵੱਲੋਂ 50 ਡਾਲਰ। ਲੈ ਪੁੱਤ 50 ਡਾਲਰ ਲੈ ਲਾ, ਉਹਦੇ ਕੋਲ 100 ਆ ਟੁੱਟਾਂ ਨਾਲੇ। ਉਹ ਕਹਿੰਦਾ ਵੀ ਅੰਕਲ ਵੱਲੋਂ 3-4 ਟੈਟੂ ਹੋਰ ਪਵਾ। ਨਹੀਂ ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚੱਲ ਪੁੱਤ ਸ਼ਾਬਾਸ਼, ਬਹੁਤ ਵਧੀਆ, ਬਿਊਟੀਫੁਲ। 50 ਡਾਲਰ ਵੀ ਆ ਮੁੰਡੇ ਵਾਸਤੇ ਪੁੱਤ, ਤੇਰੇ ਵਾਸਤੇ 50 ਡਾਲਰ ਤੇ ਟੈਟੂਆਂ ਤੋਂ ਖੁਸ਼ ਹੋ ਕੇ। ਬਿਊਟੀਫੁਲ। ਹਾਂਜੀ ਇੱਕ ਵਾਰੀ ਫਿਰ ਵੈਸਟਰਨ ਖਾਲਸਾ ਦੀ ਟੀਮ ਦਾ ਨੌਜਵਾਨ ਗੱਭਰੂ। ਚੱਲ ਬਈ ਚੱਲ ਵੀ ਗੱਭਰੂਆ ਇੱਕ ਵਾਰੀ ਫੇਰ। ਸ਼ਾਬਾਸ਼।
ਜੂਨੀਅਰ ਟੀਮ ਵੱਲੋਂ ਇੱਕ ਵਾਰ ਫੇਰ ਨੋਨੂ, ਚੱਲ ਵੀ ਨੋਨੂ, ਯੂਨਾਈਟਿਡ ਦਾ ਖਿਡਾਰੀ ਹੈ ਨੋਨੂ, ਨੋ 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 ਨੋ, ਤਾੜੀਆਂ, ਵਾਹ। ਮੁੰਡੇ ਦੇ ਮਾਮਾ ਜੀ ਆਏ ਨੇ ਨਾਲ ਬਈ, ਰਜੀਵ ਹੁਣਾਂ ਦੇ 3 बच्चे ने। मामा जी, आप जी का नाम क्या है जी? दीपू जी, आप कहाँ से है? हरियाणा से? हाँ जी, हिसार से आए हैं मामा जी। $50 लेके रजीव जी, $50 मनोनों के लिए लेके आए। वाह वाह वाह, शाबाश। ओ चल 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 पुत्र, चल चल, ले भी हुण कैंची जबरदस्त लगी। ठीक है, चल भी जवाना, ठीक है भैन जी, चलो भी जवानों, एक बारी फिर मेलबर्न यूनाइटेड दी टीम के जेडे खिडारी ने, देखो, ओ वाह, ओ वाह, ओ पुत्र, ओ पुत, ओए शाबाश पुत, क्या रखना जो डैप हुए उन्होंने उठा लेना भी होंगे मुड़ के पुत। होम टाउन पीजे वाले अमन जी, अमन और आशू वास्ते होम टाउन पीजे वास्ते $100। अमन और आशू प्लीज आप पैसे लै जाओ जी, अमन और आशू दे। अमन और आशू, एक मिनट जी, कित्थे है जी अपने डिम्पी जी, कित्थे हो, केड़ी टीम वालों ने मुंडे? रजीव जी, अमन और आशू वास्ते $100 लै लो। चलो भी जवाना, शाबाश भी जवाना। वैस्टर्न खालसा वालों $50 वैस्टर्न खालसा वास्ते $50। एक बार आए ने पूरी बैनी थांदी होना दी टीम वालों, सुखा, हरविंदर, अभी, जैज, सनी, प्रधान और मानक, ये धन्यवाद इन्हां वालों सारियां वालों कीता इस मैच कराउण दा। और नाले $50 दोनों टीमां वास्ते $50 भेज रहे ने। वाहिगुरू चढ़दी कला बख्शे। वैस्टर्न खालसा दा कहंदे जेड़ा भी खिडारी जफ्फा ला दू $50 थांदी ट्रांसपोर्ट वालों। चलो पुत्रा, पुत्र उठ उठ उठ, कोई गल नहीं, चल भी नोनू, नहीं रीसा तेरिया पुत्रा, शाबाश। एक बारी फिर चल वे गबरुआ। पंडित जी भाई मुंडे वाकई वधिया ने, देखो ए ओ वाह, ओ बल्ले, ओए उठ के, ओ नहीं हो रीसा, आ देखो की हो रहा, बाबे रामदेव वाले आसन हो गई। $100 आशू वास्ते ਉਹਦੇ मामा जी लेके आए ने, नाल बिस्कुटां दा पीपा। लो जी $50 $100 भी बेटे भाणजे वास्ते मामा जी लेके आए। वाहिगुरू चढ़दी कला बख्शे। चलो बई पुत्रो आओ, हाँ रेड कड्डो एक बारी होर, शाबाश। डिम्पी जी परे हो जो, रेडर आ गया, इन्हां सिंगां ते चक लैंदे हुंदे निक्के निक्के न्याणे कई वारी। बई बहुत सोहना, ओ बल्ले पुत्रा, ओ वाह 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 वाह, हट पिछे हट पिछे हट पिछे करदा, कोई गल नहीं पुत्त, अगली यारी सी, ये किहड़ा कौम दा मेला फे आया लै। होर आ जाओ पुत्रो, आ जाओ भी, रैफरी साहब उड़ीकदे आ बई, मुंडा बड़े शरीर वाला आया। चल बई मुंडा, बल्ले बल्ले बल्ले, है कि नहीं महिंद्रा जी परगा। चल बई पुत्रा, पुत्त ला दे हथ दो तिन्नां नूं, लत्त नहीं फड़ाई दी, लत्त पिंड रख आई दी ला के। चल भी पुत्रा, चल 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 चल, कोई नहीं, खिच्ची जा, बड़ा जोर है तू, कोई नहीं, तू खिच्ची चल, कुछ नहीं हुंदा, ला दे जोर जिहड़ा हैगा अज, लाई चल, कुछ नहीं हुंदा, इन्हें आ जाना तेरे मगरे ही, लाई चल तू, खिच्ची चल, कुछ नहीं हुंदा, दबी चल तू, कोई गल नहीं। चल बस कर दे हुण पुत्त, चलो बस करो, शाबाश भाई। हमर आ मुंडे दा नाम हमर दसदे आ, कोई गल नहीं। अर्श वास्ते $50 जी पंडित जी दे रहे हैं टीम वास्ते। थांदी साहब अर्श वास्ते, थांदी बैनी ट्रांसपोर्ट वाले, बैनी थांदी जी, चल भी लखा सौ बैनी सौ सारे भाई मान सत्कार कर रहे ने। भी पुत्रा तेरे जफे तो खुश हो गए, $50 आ गए, आ जा भी पुत्त। आय हाय हाय आय हाय हाय हाय, एक लत्त फड़ ली है, एक कैंची मार ली है, जिंद छोटी है, झमेले वड्डे पा ले ने, उधरों करची, आय हाय हाय। ओ पुत्त तू चंगा भलिया छड़ता, की गल तू रलिया आए ना, चंगा भला फड़िया देख ला छड़ता। एक बारी फिर निकले आईओ मुंडा पट्टियां दा। चलो पट्टी, शाबाश पुत्रा, झुकिया,
ਇਹਨਾਂ ਦੇ ਘਰਾਂ ਲਾਗੇ ਇੱਕ ਛੋਟਾ ਜਿਹਾ ਚੌਂਕ ਆ, ਉਹਨੂੰ ਚਿੜੀਆਂ ਵਾਲਾ ਚੌਂਕ ਆਂਦੇ ਆ। ਕੌਂਸਲ ਵਾਲਿਆਂ ਬਣਾਇਆ, ਬਹੁਤ ਸੋਹਣੀਆਂ ਚਿੜੀਆਂ ਆ ਕੇ ਬਹਿੰਦੀਆਂ ਉੱਥੇ। ਜੇ ਨਹੀਂ ਯਕੀਨ ਤਾਂ ਦੇਖ ਲਿਓ, ਰੈੱਡ ਲਾਈਨ ਦੇ ਉੱਤੇ ਆ, ਪਬਲਿਕ ਸਕੂਲ ਦੇ ਐ ਨਾਲ ਆ ਘਰ ਮੁੰਡੇ ਦਾ। ਚੱਲ ਵੀ ਪੁੱਤਰਾ ਆ ਜਾਓ ਪੁੱਤ, ਰੇਡ ਕਰਨ ਆ ਜਾਓ। ਗੋਬਿੰਦ ਸਿੰਘ ਜੀ ਮੁੰਡੇ ਡੀਕਦੇ ਨੇ। ਚੱਲ ਮੇਰਾ ਪੁੱਤ, ਕੋਈ ਗੱਲ ਨਹੀਂ ਪੁੱਤ, ਵਧੀਆ ਜੀ ਕਬੱਡੀ ਵਿਖਾ ਕੇ ਜਾ ਇਸ ਵਾਰੀ। ਆਏ ਹਾਏ ਹਾਏ, ਆ ਛੋਟਾ ਜਿਹਾ ਦੇਖੋ ਕਿੱਦਾਂ ਦੇਖਦਾ, ਆ ਲਾਲਾ ਦੇਖ ਕਿੱਦਾਂ ਦੇਖਦਾ। ਲਾਲਾ ਜੀ ਪੈ ਜਾਓ, ਮੈਂ ਕਿਹਾ ਲਾਲੇ ਨੂੰ ਆ ਤੇ ਪੈ ਗਏ ਉਧਰੋਂ ਹੋਰ ਲਾਲਾ ਜੀ। ਚਲੋ ਪੁੱਤਰਾ, ਓਏ ਸ਼ਾਬਾ, ਓਏ ਆ ਜਾ, ਬੱਲੇ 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 ਬੱਲੇ। ਲੈ ਵੇ, ਉਹਨੇ ਕੈਂਚੀ ਮਾਰ ਕੇ ਹੱਥ ਛੱਡ ਦੇ ਕਿਤੇ। ਭਾਜੀ ਸਤਿ ਸ੍ਰੀ ਅਕਾਲ। ਹਾਂਜੀ ਜੱਗੀ ਭਾਜੀ ਇੱਕ ਵਾਰੀ ਹੋਰ ਲੈ ਕੇ ਆ ਰਹੇ ਨੇ $100 ਦੋਨਾਂ ਟੀਮਾਂ ਵਿੱਚ। ਰਜੀਤ ਪੰਡਤ ਜੀ, ਜੱਗੀ ਭਾਜੀ $100 ਦੋਨਾਂ ਟੀਮਾਂ ਵਾਸਤੇ। ਇਹ ਜੱਗੀ ਉਹ ਹੈ, ਘੋੜੇ ਬਾਹੇ ਵਾਲਾ ਜੱਗੀ ਹੈ। ਇਹ ਜੱਗੀ ਉਹ ਹੈ, ਆਸ਼ੀਸ਼ ਵਾਸਤੇ $50 ਉਹਦੇ ਮਾਮਾ ਜੀ। ਜੱਗੀ ਸਾਡੇ ਸਿਡਨੀ ਵਾਲੇ ਭਾਜੀ ਕਬੱਡੀ ਦੇ 25-20 ਸਾਲ ਕਬੱਡੀ ਦੇ ਪਲੇਅਰ ਰਹੇ ਨੇ। ਤਰਲੋਕ ਸਿੰਘ ਜੀ 20 ਸਾਲ ਇਹਨਾਂ ਨੇ ਕਬੱਡੀ ਖੇਡੀ ਸਿਰੇ ਦੀ। ਲਓ ਜੀ ਡੈਂਪੀ ਸਿਆਂ $100 ਦੇ ਗਿਆ ਜੱਗੀ ਭਾਜੀ। ਆ ਲਓ ਜੀ ਪੱਟੀ ਸਾਹਿਬ। ਹਾਂਜੀ ਇੱਕ ਹੋਰ ਕਾਕਾ ਨਿਕਲਿਆ ਵੀ, ਕਾਲਾ ਕੱਛਾ। ਜਿੱਦਾਂ ਦਾ ਕੱਛਾ ਉੱਦਾਂ ਦਾ ਰੰਗ ਹੈ, ਐਕਸ਼ਨ ਵੀ ਉੱਦਾਂ ਦੇ ਆ। ਚੱਲ ਮੇਰਾ ਪੁੱਤ, ਚੱਲ ਮੇਰਾ ਪੁੱਤ, ਸ਼ਾਬਾਸ਼ ਸ਼ਾਬਾਸ਼। ਓਏ ਹੋਏ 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 ਹੋਏ, ਆ ਪਤਾ ਨਹੀਂ ਇੱਕ ਤਾਂ ਜੱਫਾ ਕਿੱਦਾਂ ਦਾ ਲਾਉਂਦੇ, ਪੁੱਠੇ ਜੇ ਹੋ ਕੇ ਲੱਤ ਫੜ ਲਈ ਤੇ ਨਾ ਨਿਆਣਿਆਂ ਨੂੰ ਪਤਾ ਲੱਗਦਾ ਗਾਹਾਂ ਕਰਨਾ ਕੀ ਹੁਣ। ਚੱਲ ਪੁੱਤ ਕੋਈ ਨਹੀਂ। ਹਾਂਜੀ ਵੈਸਟਰਨ ਖਾਲਸਾ ਵੱਲੋਂ ਦੋਨਾਂ ਟੀਮਾਂ ਨੂੰ $100 ਆ ਦੇਖੋ ਜੀ। ਰਜੀਤ ਪੰਡਤ ਜੀ ਆ ਦੇਖੋ, ਤੁਹਾਡੇ ਵਾਸਤੇ ਹੋਰ ਪੈਸੇ ਆ ਰਹੇ ਨੇ। ਵੈਸਟਰਨ ਖਾਲਸਾ ਦੀ ਟੀਮ ਹੈ ਨਾ ਦੂਜੇ ਪਾਸੇ, ਉਹਨਾਂ ਨੇ ਤੁਹਾਡੀ ਟੀਮ ਨੂੰ $100 ਭੇਜਿਆ। ਵਾਹ, ਆ ਲਓ ਜੀ $100, ਆ ਲਓ ਜੀ $100, $100 ਦੋਨਾਂ ਟੀਮਾਂ ਵਾਸਤੇ। ਇੱਕ ਵਾਰੀ ਫੇਰ ਗਿਆ ਵੀ ਮੁੰਡਾ ਨਿੱਕਾ ਜਿਹਾ, ਪੰਡਤ ਜੀ ਹੁਣਾਂ ਦਾ ਵੱਡਾ ਕਾਕਾ ਹੈ ਬਈ। ਜਦੋਂ ਇਹ ਜੰਮਿਆ ਨਾ, ਮੈਨੂੰ ਉਸ ਦਿਨ ਦਾ ਪਤਾ ਹੈ। ਰਜੀਵ ਪੰਡਤ ਕਬੱਡੀ ਖੇਡਦਾ ਸੀ, ਇਹਦਾ ਟੂਰਨਾਮੈਂਟ ਸੀ ਜਦੋਂ ਇਹਦਾ ਪਹਿਲਾ ਕਾਕਾ ਹੋਇਆ। ਮੈਨੂੰ ਯਾਦ ਹੈ, ਹਜੇ ਵਧਾਈਆਂ ਦਿੱਤੀਆਂ ਰਜੀਵ ਨੂੰ ਇਹਦੇ ਵਿਆਹ ਦੀਆਂ। ਹੁਣ ਦੇਖੋ ਵੀ ਸੁੱਖ ਨਾਲ ਮੁੰਡੇ ਵੀ ਬਰਾਬਰ ਦੇ ਵਿਆਹਣ ਵਾਲੇ ਹੋ ਗਏ। ਚਲੋ ਪੁੱਤਰਾ, ਨਹੀਂ ਉਹ ਰੀਸਾਂ ਤੇਰੀਆਂ। ਆ ਲੈ ਵੀ ਹੋ ਗਿਆ ਇਹ ਵੱਡਾ ਸਾਰਾ ਮੁੰਡਾ ਮੋਰੇ। ਚੱਲ ਚੱਲ ਏ, ਓਏ ਹੋਏ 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 ਹੋਏ, ਮੁੰਡਾ ਧੱਕਾ ਮਾਰਨ ਲੱਗਿਆ। ਥੋੜਾ ਜਿਹਾ ਬੈਲੈਂਸ ਇੱਧਰ ਉੱਧਰ ਹੋ ਕੇ ਮੁੰਡੇ ਨੇ ਪਰ ਆਪਣੇ ਆਪ ਨੂੰ ਸੇਫ ਲੈਂਡ ਕਰ ਲਿਆ। ਹਾਂਜੀ ਥਾਣੀ ਸਾਹਿਬ ਕਹਿੰਦਾ ਵੀ ਜਿਹੜਾ ਭੱਟੀਆਂ ਦੇ ਕਾਕੇ ਨੂੰ ਜੱਫਾ ਲਾਜੂ $100। ਠੀਕ ਆ ਜੀ। ਆ ਦੇਖੋ ਜੀ, ਇਹ ਕਹਿੰਦੇ ਆ ਵੀ ਸਾਨੂੰ ਹਜੇ ਵਾਰਮ ਅਪ ਹੋਏ ਆ, ਖੇਲਣ ਦਿਓ ਘੜੀਆਂ ਅੰਕਲ ਜੀ। ਪੁੱਤ ਕੋਈ ਗੱਲ ਨਹੀਂ, ਸਾਰਾ ਸਮਾਨ ਸੈਟਅਪ ਹੋਇਆ ਪਿਆ ਆ ਐਨ ਜਿੱਦਾਂ ਵਿਆਹ ਤੇ ਸਮਾਨ ਬਣਾਇਆ ਹੁੰਦਾ। ਪਿੰਡਾਂ 'ਚ ਅੱਗੇ ਇੱਦਾਂ ਹੁੰਦਾ ਵੀ ਇੱਕ ਦਾ ਰਿਸ਼ਤਾ ਹੋਣਾ, ਲੀੜੇ ਬਣਾਏ ਹੋਣੇ, ਦੂਏ ਦਾ ਉਹੀ ਵਿਆਹ ਕਰ ਦੇਣਾ ਨਾਲ, ਕਹਿਣਾ ਲੀੜੇ ਤੇ ਬੜੇ ਹੋ ਆ ਹੁਣ। ਪੁੱਤ ਕੋਈ ਗੱਲ ਨਹੀਂ, ਸਮਾਨ ਬਣਿਆ ਆ, ਮੈਚ ਲੱਗਿਆ ਆ, ਲਾਈਵ ਚੱਲਣ ਡਿਆ ਆ, ਗਰਾਊਂਡ ਖਾਲੀ ਆ, ਦਰਸ਼ਕ ਦੇਖਣ ਡਏ ਆ। ਪੁੱਤ ਖੇਡੀ ਜਾਓ, ਨਾਲੇ ਪੈਸੇ ਆਉਣ ਡਏ ਆ। ਥਾਂਦੀ ਸਾਹਿਬ ਵੱਲੋਂ ਹੈਰੀ ਵਾਸਤੇ $100। ਵਾਹ ਓਏ ਉਧਰ ਦੇਖੋ ਕੀ ਹੋਣ ਡਿਆ। ਨੰਬਰਦਾਰ ਜੀ ਦੇਖਿਓ, ਉਹ ਬੱਲੇ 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 ਬੱਲੇ, ਮੁੰਡੇ ਨੇ ਜੱਫਾ ਜੱਫੀ 'ਚ ਬਦਲ ਲਿਆ। ਉਧਰੋਂ ਜੱਫੀ ਆ, ਉਧਰੋਂ ਕੈਂਚੀ ਆ। ਇਦਾਂ ਹੀ ਪੁੱਤ ਤੇ ਮੁਹੱਬਤ ਨਾਲ ਰਹਿਣਾ ਸਾਰੀ ਉਮਰ। ਕਬੱਡੀ ਤੁਸੀਂ ਖੇਡੀ ਜਾਣੀ ਆ। ਵਾਹ, ਨਹੀਂ ਉਹ ਰੀਸਾਂ ਤੇਰੀਆਂ। ਆਹ ਮੁੰਡੇ ਨੂੰ $50 ਪਾ ਕੇ ਇੱਕ ਨਵਾਂ ਕੱਛਾ ਲੈ ਕੇ ਦਿਓ ਉੱਤੋਂ ਦੀ ਪਾਉਣ ਵਾਲਾ। ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ। ਉਹ ਵੀ ਜੇ ਕਿਸੇ ਕੋ ਵੱਡੇ ਮੁੰਡੇ ਕੋ ਕੱਛਾ ਹੈਗਾ ਤਾਂ ਉਹ ਦਿਓ ਸਾਨੂੰ ਇੱਕ ਹੋਰ। ਇਹਦੇ $50 ਚਾਚੇ ਵੱਲੋਂ ਕੱਛੇ ਵਾਸਤੇ। ਚੱਲ ਵੇ, ਉਹ ਨਹੀਂ ਉਹ ਰੀਸਾਂ ਤੇਰੀਆਂ। ਉਹ ਚਾਵਾ, ਆਏ ਹਾਏ ਹਾਏ ਹਾਏ, ਆ ਇੱਥੇ ਰੱਖ। ਵਾਹ $50 ਥਾਂਦੀ ਵੱਲੋਂ $50। ਨਹੀਂ ਉਹ ਰੀਸਾਂ ਤੇਰੀਆਂ, ਸ਼ਾਬਾਸ਼ ਪੁੱਤਰਾ। ਨਹੀਂ ਉਹ ਰੀਸਾਂ ਗੱਭਰੂਆ। ਇਹ ਰੇਡ ਜਿਹੜੀ ਆ ਲਾਸਟ ਹੈ ਜੀ, ਲਾਸਟ ਰੇਡ ਹੈ ਜੀ ਇਸ ਮੈਚ ਦੀ। ਉਹ ਬੱਲੇ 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 ਪੁੱਤ, ਘੁੱਟ ਕੇ ਘੁੱਟ ਫੜ ਲਾ। ਰੱਖ ਲਿਆ ਈ ਉਹ ਫਿਰ ਮੁੰਡੇ ਨੇ। $50 ਇੱਕ ਹੋਰ ਦੇਣੇ ਪੈਣੇ ਨੇ। ਰਜੀਤ ਪੰਡਤ ਜੀ ਥੈਂਕ ਯੂ ਤੁਹਾਡਾ। ਵੀ ਦੋਨੋਂ ਟੀਮਾਂ ਇੱਧਰ ਆ ਜਾਓ, ਇੱਧਰ ਆ ਜਾਓ, ਸਾਰੇ ਇਕੱਠੇ ਆ ਜਾਓ ਪੁੱਤ। ਮਹਿੰਗਾ ਸਿੰਘ ਜੀ ਤੁਸੀਂ ਵੀ ਆ ਜਾਓ, ਰੈਫਰੀ ਸਾਹਿਬਾਨ ਵੀ ਆ ਜਾਓ, ਲੰਬੜਦਾਰ ਜੀ ਫੋਟੋ ਖਰਾ, ਕੈਮਰੇ ਵਾਲੇ ਸਾਰੇ ਲੱਗੇ, ਲਾਈਵ ਵੀ ਚੱਲਣ ਡਿਆ, ਸਾਰੇ ਦਿਸਣ ਡਿਆ। ਆ ਜਾਓ, ਆਓ ਜਰੀ ਮੁੰਡੇ ਸਾਰੇ ਆਓ ਬਈ। ਰੈਫਰੀ ਸਾਹਿਬਾਨ ਆ ਜਾਓ, ਜਤਿੰਦਰ ਆ ਜਾਓ ਪੁੱਤ। ਸਰ ਵੈਸਟਰਨ ਖਾਲਸਾ ਦੀ ਟੀਮ ਨੂੰ $100 ਥਾਂਦੀ ਟਰਾਂਸਪੋਰਟ ਵੱਲੋਂ, ਥਾਂਦੀ ਟਰਾਂਸਪੋਰਟ ਵੱਲੋਂ ਵੈਸਟਰਨ ਖਾਲਸਾ ਦੀ ਟੀਮ ਨੂੰ ਇੱਕ ਹੋਰ $100 ਆ ਗਿਆ ਜੀ। $200 ਥਾਂਦੀ ਟਰਾਂਸਪੋਰਟ ਵੱਲੋਂ। ਡਿੰਪੀ ਜੀ
ਹੋਰ 100 ਆਇਆ ਜੀ ਇੱਕ ਲੱਖੇ ਭਾਜੀ ਵੱਲੋਂ। ਆ ਜਾਓ ਪੁੱਤ ਅੱਗੇ ਆ ਜਾਓ, ਅੱਗੇ ਅੱਗੇ ਆ ਜਾਓ ਮੇਰੇ ਪੁੱਤ ਸਾਰੇ। ਬਈ ਇੱਕ ਵਾਰੀ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਦੀ ਸਾਰੇ ਜਣੇ ਤਾੜੀਆਂ ਜ਼ਰੂਰ ਮਾਰੋ। ਨਿੱਕਿਆਂ ਨਿੱਕਿਆਂ ਮੁੰਡਿਆਂ ਦੀ ਕਬੱਡੀ ਕਿੰਨੀ ਸੋਹਣੀ ਆ, ਸ਼ਾਬਾਸ਼। ਥੋੜੇ ਅੱਗੇ ਆ ਜਾਓ ਬੇਟੇ, ਅੱਗੇ ਆ ਜਾਓ, ਹੋਰ ਅੱਗੇ ਆ ਜਾਓ। ਜਿਹੜੇ ਪਿੱਛੇ ਖੜੇ ਆ ਪੁੱਤ ਲਾਗੇ ਲਾਗੇ ਹੋ ਜਾਓ। ਇਹ ਕਬੱਡੀ 'ਚ ਹੀ ਪੁੱਤ ਡੰਗ ਮਾਰਦੇ ਹੁੰਦੇ ਆ, ਫੋਟੋ ਵੇਲੇ ਨਹੀਂ ਡੰਗ ਮਾਰਦੇ। ਸ਼ਾਬਾਸ਼। ਕਾਲਪੁਰਖ ਚੜ੍ਹਦੀ ਭਲਾ ਬਖਸ਼ੇ। ਔਰ ਕਬੱਡੀ ਲਾਈਵ ਆਸਟ੍ਰੇਲੀਆ, ਬਾਕੀ ਜਿੰਨਾ ਸਾਰਾ ਮੀਡੀਆ ਇਹਨਾਂ ਨੂੰ ਕਵਰ ਕਰ ਰਿਹਾ ਸੀ, ਧੰਨਵਾਦੀ ਹਾਂ ਰਜੀਵ ਪੰਡਤ ਜੀ ਤੁਹਾਡੇ ਖੜੇ ਪੈਰ ਤੇ ਧੰਨਵਾਦੀ ਜਿਹੜਾ ਤੁਸੀਂ ਆਏ ਹੋ। ਡਿੰਪੀ ਸੰਧੂ ਜੀ ਔਰ ਤੁਹਾਡੀ ਟੀਮ ਭੱਟੀ ਸਾਹਿਬ, ਸਾਰੇ ਥਾਂਦੀ ਟਰਾਂਸਪੋਰਟ ਵਾਲਿਓ ਧੰਨਵਾਦੀ ਹਾਂ। ਤੁਸੀਂ ਖੜੇ ਪੈਰ ਜਿੱਦਾਂ ਇੱਕਦਮ ਸਾਰਿਆਂ ਨੇ ਟੀਮਾਂ ਤਿਆਰ ਕਰਕੇ ਵਧੀਆ ਮੁੰਡਿਆਂ ਨੂੰ ਉਦਮ ਉਪਰਾਲਾ ਦਿੱਤਾ। ਸਾਡੇ ਰੈਫਰੀ ਸਾਹਿਬਾਨ ਦੇ ਧੰਨਵਾਦੀ ਹਾਂ, ਟਾਈਮ ਕੀਪਰਾਂ ਦੇ ਧੰਨਵਾਦੀ ਹਾਂ, ਸਾਰੇ ਵੀਰਾਂ ਭੈਣਾਂ ਦੇ ਧੰਨਵਾਦੀ ਹਾਂ। ਮਿਹਰਬਾਨੀਆਂ ਜੀ, ਥੈਂਕ ਯੂ। ਸੌਕਰ ਦਾ ਫਾਈਨਲ ਮੁਕਾਬਲਾ ਇਸ ਗਰਾਊਂਡ ਵਿੱਚ ਹੋਣ ਜਾ ਰਿਹਾ ਜੀ। ਸੌਕਰ ਦਾ ਜਿਹੜਾ ਫਾਈਨਲ ਮੁਕਾਬਲਾ ਉਹ ਕਬੱਡੀ ਦੇ ਫਾਈਨਲ ਤੋਂ ਪਹਿਲਾਂ ਹੋਣ ਜਾ ਰਿਹਾ। ਸੋ ਬੇਨਤੀਆਂ ਨੇ। ਅੰਕਾਂ ਦਾ ਵੇਰਵਾ ਇਸ ਪ੍ਰਕਾਰ ਹੈ, ਜਿਹੜੇ ਹੁਣੇ ਮੈਚ ਹੋ ਕੇ ਹਟੇ ਨੇ। 16 ਅੰਕ ਨੇ ਸਿਡਨੀ ਦੇ ਤੇ 34 ਅੰਕ ਨੇ ਮੈਲਬਨ ਦੇ। ਥੈਂਕ ਯੂ ਜੀ ਤੁਹਾਡਾ ਵੀ, ਸੋਹੀ ਸਾਹਿਬ, ਨਿੱਜਰ ਸਾਹਿਬ, ਤਲੋਕ ਸਿੰਘ ਜੀ, ਮੱਲੀ ਸਾਹਿਬ ਔਰ ਸਾਰੇ ਵੀਰਾਂ ਦਾ ਧੰਨਵਾਦੀ ਹਾਂ। ਤੁਸੀਂ ਆਏ ਹੋ। ਇਹ ਇੱਕ ਮਿੰਟ ਇੱਧਰਲੇ ਬੰਨੇ ਦੀ ਖਾਲਸਾ ਜੀ ਆਇਓ, ਤੁਸੀਂ ਵੀ ਆਇਓ। ਆਇਓ ਬਿੱਲੇ ਭਾਜੀ, ਜੱਗੀ ਭਾਜੀ। ਹਾਂਜੀ ਅੱਛਾ ਜੀ। ਸੋਹੀ ਸਾਹਿਬ ਨੂੰ, ਹਰਿੰਦਰ ਸਿੰਘ ਜੀ ਸੋਹੀ, $100 ਦੋਨਾਂ ਟੀਮਾਂ ਨੂੰ। ਰਜੀਵ ਪੰਡਤ ਜੀ ਆ ਮੁੰਡਾ ਭੇਜਿਓ ਕੋਈ, ਭੱਟੀ ਸਾਹਿਬ $100 ਕੌਫ ਸਾਹਿਬ ਬਲਗੁਲਗਾ ਵਾਲੇ ਸਾਡੇ ਸੋਹੀ ਸਾਹਿਬ, ਅਮਨ ਦੇ ਡੈਡੀ ਹੋਰੀ, ਹਰਮਨ ਦੇ ਡੈਡੀ ਹੋਰੀ ਭੇਜ ਰਹੇ ਨੇ। ਅਸੀਂ ਧੰਨਵਾਦੀ ਆ ਉਹਨਾਂ ਦੇ। ਰਜੀਵ ਜੀ ਇੱਕ $100 ਆਪਣਾ ਲੈ ਜਾਓ ਜੀ ਢਿੱਲੋਂ ਸਾਹਿਬ ਤੋਂ। ਥੈਂਕ ਯੂ ਜੀ। ਔਰ ਬਲਰਾਜ ਥਾਂਦੀ ਦਾ $100 ਜਿਹੜਾ ਅਗਲਾ ਟੂਰਨਾਮੈਂਟ ਹੋਣਾ ਉਹਦੇ ਵਾਸਤੇ ਤਿਆਰੀ ਵਾਸਤੇ, ਜਿਹੜੇ ਜਿਮ ਦੇ ਵਿੱਚ ਇਹਨਾਂ ਨੇ ਮੈਂਬਰਸ਼ਿਪ ਲੈਣੀ ਆ ਉਹਦੇ ਵਾਸਤੇ ਥਾਂਦੀ ਟਰਾਂਸਪੋਰਟ ਇੱਕ ਹੋਰ ਆ ਲੈ ਪੁੱਤ। ਮੈਂਬਰਸ਼ਿਪ ਕਹਿੰਦੇ ਫ੍ਰੀ ਲੈ ਕੇ ਦਿਆਂਗੇ ਸਾਲ ਦੀ ਨਾਲ ਹੋਰ। ਆ ਜਾਓ ਖਾਲਸਾ ਜੀ ਇੱਧਰਲੇ ਬੰਨੇ। ਸਰਦਾਰ ਤਜਿੰਦਰ ਸਿੰਘ ਜੀ, ਮੀਲਜ਼ ਔਨ ਦਾ ਵੀਲਜ਼। ਬਈ ਮੀਲਜ਼ ਔਨ ਦਾ ਵੀਲਜ਼ ਇੱਕ ਇਹੋ ਜਿਹੀ ਜਥੇਬੰਦੀ ਆ। ਡਾਰਵਿਨ ਆਪਣਾ ਭਾਈਚਾਰਾ ਥੋੜਾ ਹੈ ਪਰ ਜਿੰਨਾ ਹੈ ਸਿਰੇ ਦਾ। ਇਹ ਭਾਈ ਸਾਹਿਬ ਜੀ ਹੁਣੀ ਆ ਜਾਓ ਅੱਗੇ। ਡਾਰਵਿਨ ਵਿਖੇ ਆਪਣਾ ਛੋਟਾ ਜਿਹਾ ਕਾਰੋਬਾਰ ਕਰਦੇ ਨੇ। ਟੈਕਸੀ ਚਲਾਉਂਦੇ ਹੋ? ਹਾਂਜੀ। 에ਅਰ ਕੰਡੀਸ਼ਨ ਦਾ ਆਪਣਾ ਬਿਜ਼ਨਸ ਕਰਦੇ ਨੇ, ਮਕੈਨਿਕ ਨੇ। ਇਹਨਾਂ ਨੇ ਉੱਥੇ ਮੀਲਜ਼ ਔਨ ਦਾ ਵੀਲਜ਼ ਇੱਕ ਕੰਮ ਸ਼ੁਰੂ ਕੀਤਾ ਹੈ, ਉਹਨਾਂ ਲੋਕਾਂ ਨੂੰ ਖਾਣਾ ਖਵਾਉਣ ਦਾ ਜਿਹੜੇ ਸ਼ਾਮ ਨੂੰ ਖਾਣਾ ਨਹੀਂ ਅਫੋਰਡ ਕਰ ਸਕਦੇ, ਖਾ ਸਕਦੇ। ਔਰ ਇਹਨਾਂ ਦੀ ਉਹ ਜਿਹੜੀ ਪੋਪੂਲੈਰਿਟੀ ਹੈ ਉਹ ਇੰਨੀ ਜ਼ਿਆਦਾ ਹੋਈ, ਲੋਕਾਂ ਨੇ ਇੰਨਾ ਐਪਰੀਸ਼ੀਏਟ ਕੀਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਕਿੰਨਾ ਸਾਲ ਲਗਾਤਾਰ ਉਹ ਕਰਦੇ ਰਹੇ। ਆਸਟ੍ਰੇਲੀਆ ਦੀ ਗਵਰਨਮੈਂਟ ਨੇ ਇਹਨਾਂ ਨੂੰ ਰੈਕੋਗਨਾਈਜ਼ ਕੀਤਾ ਤੇ ਇਸ ਵਾਰ ਇਹ ਕਹਿੰਦੇ ਵੀ ਉਹਨਾਂ ਨੇ ਇੱਕ ਮੇਰੇ ਸਿਰ ਇੱਕ ਸੱਪ ਗਲ ਪਾਤਾ। ਉਹ ਕਿਹੜਾ? ਕਹਿੰਦੇ ਵੀ $1.25 ਲੱਖ ਉਹਨਾਂ ਨੇ ਮੈਨੂੰ ਮੇਰੇ ਅਕਾਊਂਟ 'ਚ ਪਾਤਾ। ਕਹਿੰਦੇ ਇਦਾਂ ਆ ਵੀ $1.25 ਲੱਖ ਅਸੀਂ ਦਿੰਨੇ ਆ, ਬਾਕੀ ਤੂੰ ਮਿਹਨਤ ਕਰ ਲੈ, $4 ਲੱਖ ਇਕੱਠਾ ਕਰ ਲੈ। ਇੱਕ ਵੱਡਾ ਪ੍ਰੋਜੈਕਟ ਆ, ਜਿਹੜੇ ਐਬਰੀਜਨੀਜ਼ ਨੇ ਉਸ ਏਰੀਏ ਦੇ ਸਾਡੇ ਵੀਰ ਭੈਣਾਂ ਸਾਡੇ ਵਰਗੇ ਹੀ, ਉਹਨਾਂ ਨੂੰ ਜਿਹੜਾ ਖਾਣਾ ਹੈ ਉਹਨੂੰ ਤੁਸੀਂ ਪ੍ਰੋਵਾਈਡ ਕਰਨਾ। ਇਹ ਸਿੱਖੀ ਸਰੂਪ ਵਾਲਾ ਨੌਜਵਾਨ ਇਕੱਲਾ ਹੀ ਆਪਣੀ ਵੈਨ ਦੇ ਵਿੱਚ ਇਹਨੇ ਬਣਾਇਆ ਜੁਗਾੜ। ਹੁਣ ਇਹ ਕਹਿੰਦੇ ਵੀ $1.25 ਲੱਖ ਦੇ ਕੇ ਮੈਨੂੰ ਔਖਾ ਕਰਤਾ ਕੰਮ ਮੇਰਾ, ਵੀ ਮੈਨੂੰ ਰੋਜ਼ ਹੁਣ ਜਾ ਕੇ ਬੇਨਤੀ ਕਰਨੀ ਪੈਂਦੀ ਵੀ ਭਾਈ ਮੇਰੀ ਮਦਦ ਕਰੋ, ਮੇਰਾ 4 ਲੱਖ ਪੂਰਾ ਕਰੋ, ਮੇਰਾ ਕੰਮ ਇਹ ਚੱਲਦਾ ਰਹੇ ਪ੍ਰੋਜੈਕਟ ਜਿਹੜਾ। ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਵੀ ਜਿੰਨਾ ਵੀ ਗਾਹੇ ਬਗਾਹੇ ਇਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਹੋਈਏ ਵੀ ਸਾਰੇ ਜਣੇ ਰਲ ਮਿਲ ਕੇ ਕਰੀਏ, ਤਾਂ ਕਿ ਇਹ ਸਾਡਾ ਸਰੂਪ ਵਾਲਾ ਨੌਜਵਾਨ ਹੈ ਜਿਹੜਾ ਇਹ ਇਸੇ ਤਰ੍ਹਾਂ ਸੇਵਾ ਕਰਦਾ ਰਹੇ। ਜਦੋਂ ਮੈਚ ਕਬੱਡੀ ਦਾ ਫਾਈਨਲ ਹੋਣਾ ਉਦੋਂ ਇਹਨਾਂ ਨੇ ਤੁਹਾਡੇ ਮੋਹਰਿਓਂ ਦੀ ਲੰਘਣਾ ਹੈ। ਤੁਸੀਂ ਆਪਣੇ ਡਾਲਰ ਤਿਆਰ ਰੱਖਣੇ ਨੇ ਤੇ ਸੇਵਾ ਕਰ ਦੇਣੀ ਹੈ। ਠੀਕ ਹੈ ਜੀ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਜੇ ਤੁਸੀਂ ਆਪਣੇ ਮੁਖਾਰਬਿੰਦ ਤੋਂ ਵੀ ਕਹਿਣਾ ਤਾਂ ਦੱਸ ਦਿਓ ਕੁਛ। ਠੀਕ ਹੈ ਜੀ, ਮਿਹਰਬਾਨੀ। ਇਹਨਾਂ ਦਾ ਸਟਾਲ ਵੀ ਲੱਗਿਆ ਹੋਇਆ ਉਧਰ ਜਿੱਥੇ ਰਸ ਪੀਂਦੇ ਹੋ ਨਾ ਜੀ, ਰਸ ਉਹਦੇ ਨਾਲ ਹੀ ਹੈ ਨਾ, ਜਿਹੜਾ ਰਸ ਦਾ ਵੇਲਣਾ ਲੱਗਿਆ ਉਹਦੇ ਨਾਲ ਇਹਨਾਂ ਦਾ ਸਟਾਲ ਵੀ ਲੱਗਿਆ ਹੋਇਆ। ਸੋ ਉੱਥੇ ਵੀ ਸੇਵਾ ਕਰਿਓ ਜ਼ਰੂਰ ਜਾ ਕੇ, ਮਿਹਰਬਾਨੀ ਹੋਵੇਗੀ ਜੀ। ਧੰਨਵਾਦੀ। ਹਾਂ ਬਈ ਮੋਟਰਸਾਈਕਲ ਵਾਲਿਓ ਆ ਜਾਓ ਤੁਸੀਂ ਵੀ। ਬਈ ਜਿਹਨੇ ਹੋਰ ਵੀ ਕੁਝ ਕਹਿਣਾ ਕਹਾਉਣਾ ਹੁਣ ਕਰਾ ਲਓ, ਫਿਰ ਕਬੱਡੀ 'ਚ ਔਖਾ ਹੋ ਜਾਂਦਾ ਹੁੰਦਾ ਆ। ਹਾਂ ਠੀਕ ਆ,
ਠੀਕ ਹੈ, ਦੇਖ ਲਓ ਵੀ ਮੈਂ ਫੇਰ ਨਾ ਕਿ ਉਹ ਪੁੱਤਰੋਂ ਵੀ ਮੁੜ ਕੇ ਕਿਹਾ ਨਹੀਂ ਸੀ। ਥੈਂਕ ਯੂ ਜੀ, ਮਿਹਰਬਾਨੀ ਤੁਹਾਡੀ ਸਾਰਿਆਂ ਦੀ।
ਮਹੀਨਿਆਂ ਦੀ ਵਰਤੋਂ ਕੀਤੀ ਹੈ, ਸ਼ਾਇਦ ਉਦੋਂ ਤੋਂ ਹੀ ਇਨਸਾਨ ਨੇ ਵਿਸਾਖ ਦੇ ਮਹੀਨੇ ਨੂੰ ਉਚੇਚਾ ਸਥਾਨ ਬਖਸ਼ਿਆ ਹੈ। ਜਦੋਂ ਅਸੀਂ ਵਿਸਾਖ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਪੰਜਾਬ ਦੇ ਪੱਧਰੇ ਅਤੇ ਮੈਦਾਨੀ ਇਲਾਕਿਆਂ ਵਿੱਚ ਸੁਨਹਿਰੀ ਰੰਗ ਦੀਆਂ ਕਣਕਾਂ ਲਹਿਰਾਉਂਦੀਆਂ ਨਜ਼ਰ ਆਉਂਦੀਆਂ ਨੇ, ਜਿਨ੍ਹਾਂ ਦੀ ਸਫਲਤਾ ਨੂੰ ਦੇਖ ਕੇ ਜੱਟ ਆਪਣੇ ਖੱਪਿਆਂ ਦੇ ਬੰਨੇ ਬੰਨੇ ਉਹਨਾਂ ਦੇ ਰੰਗਾਂ ਦੀ ਖੁਸ਼ੀ ਦੇ ਵਿੱਚ ਝੂਰਦਾ ਹੋਇਆ ਤੇ ਦੋਹਰੇ ਲਾਉਂਦਾ ਹੋਇਆ ਨਜ਼ਰ ਆਉਂਦਾ ਹੈ। ਜਦੋਂ ਅਸੀਂ ਵਿਸਾਖ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਪੰਜਾਬ ਦੀਆਂ ਮੁਟਿਆਰਾਂ ਗਿੱਧਿਆਂ ਤੇ ਬੋਲੀਆਂ ਨਾਲ ਧਰਤੀ ਅਤੇ ਅਸਮਾਨ ਨੂੰ ਹਿਲਾਉਂਦੀਆਂ ਤੇ ਕੰਬਾਉਂਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਜਦੋਂ ਅਸੀਂ ਵਿਸਾਖ ਦੇ ਮੇਲਿਆਂ ਦਾ ਜ਼ਿਕਰ ਕਰਦੇ ਹਾਂ ਤਾਂ ਸਾਨੂੰ ਪੰਜਾਬ ਦੇ ਮੁਸ਼ਫਕ ਗੱਭਰੂ ਭੰਗੜੇ ਤੇ ਢੋਲਾਂ ਦੇ ਗੀਤਾਂ ਦੇ ਨਾਲ ਧਰਤੀ ਦੇ ਅਸਮਾਨ ਨੂੰ ਇੱਕ ਕਰਦੇ ਹੋਏ ਨਜ਼ਰ ਆਉਂਦੇ ਨੇ। ਜਿਨ੍ਹਾਂ ਮੇਰੇ ਵੀਰਾਂ ਨੇ ਤੇ ਬਜ਼ੁਰਗਾਂ ਨੇ ਕੁਝ ਪਹਿਲਾ ਸਮਾਂ ਦੇਖਿਆ ਹੈ ਜਦ ਪੰਜਾਬ ਦੀ ਸੁਬਾਹ ਜੋ ਤਰੇੜਾਂ ਦੀਆਂ ਬੂੰਦਾਂ ਜਿਵੇਂ ਮੋਤੀ ਦੀਆਂ ਬੂੰਦਾਂ ਹੁੰਦੀਆਂ ਨੇ ਕਮਾਲ ਦੇ ਪੱਤਿਆਂ ਦੇ ਉੱਤੇ ਪਈਆਂ ਹੁੰਦੀਆਂ ਸਨ ਤੇ ਜਦੋਂ ਘੋੜਾਂ ਦੀਆਂ ਗਲਾਂ ਦੇ ਵਿੱਚ ਪਾਈਆਂ ਹੋਈਆਂ ਟੱਲੀਆਂ ਸਵੇਰ ਦੀ ਸੁਬਾਹ ਦਾ ਸੁਨੇਹਾ ਦਿਆ ਕਰਦੀਆਂ ਸਨ, ਜਦੋਂ ਪੰਜਾਬਣ ਮੁਟਿਆਰਾਂ ਪੀਂਘਾਂ ਚੜਾਇਆ ਕਰਦੀਆਂ ਸਨ, ਜਦ ਗੱਭਰੂ ਆਪਣੇ ਪੱਠੀਆਂ ਉੱਤੇ ਬੈਠੇ ਹੋਏ ਵਾਰਤਾ ਸੁਣਾਇਆ ਕਰਦੇ ਸਨ, ਜਦੋਂ ਪੰਜਾਬ ਦੇ ਅਜਿਹੇ ਹਾਲਾਤ ਨਹੀਂ ਹੁੰਦੇ ਸਨ। ਉਹ ਸਮਾਂ ਬੇਸ਼ੱਕ ਅੱਜ ਨਹੀਂ ਰਿਹਾ, ਪਰ ਸਾਡੀ ਪੰਜਾਬੀ ਐਸੋਸੀਏਸ਼ਨ ਦੀ ਇਹ ਲਗਨ ਰਹੀ ਹੈ ਕਿ ਉਹ ਜਿਹਾ ਮਾਹੌਲ ਤੁਹਾਡੇ ਸਾਹਮਣੇ ਜਿੰਨੀ ਵੀ ਸਫਲਤਾ ਨਾਲ ਹੋ ਸਕੇ ਪੇਸ਼ ਕੀਤਾ ਜਾ ਸਕੇ। ਪਰ ਜੋ ਕੁਝ ਵੀ ਤੁਸੀਂ ਦੇਖਿਆ ਹੈ ਉਹ ਪੰਜਾਬ ਦੇ ਦ੍ਰਿਸ਼ ਨੂੰ ਹੀ ਦਰਾਉਂਦਾ ਦੇਖਿਆ ਹੈ। ਭੰਗੜੇ ਤੇ ਗਿੱਧਿਆਂ ਦੀ ਸਫਲਤਾ ਤੋਂ ਬਾਅਦ ਸਾਡੇ ਬ੍ਰਿਸਬਨ ਦੇ ਅਕੇਲੇ ਔਰ ਬਹੁਤ ਹੀ ਉੱਚ ਚੋਟੀ ਦੇ ਗਰੁੱਪ ਦਾ ਤੁਸੀਂ ਹੁਣ ਤੋਂ ਹੀ ਬਹੁਤ ਥੋੜੇ ਚਿਰ ਨੂੰ ਉਹਨਾਂ ਦੇ ਗੀਤਾਂ ਰਾਹੀਂ ਉਹ ਤੁਹਾਨੂੰ ਨਿਹਾਲ ਕਰਨਗੇ, ਤੁਹਾਡਾ ਮਨੋਰੰਜਨ ਕਰਨਗੇ। ਇਸ ਪ੍ਰੋਗਰਾਮ ਦੀ ਸਫਲਤਾ ਦੀ ਚੋਟੀ ਤੇ ਪਹੁੰਚਾਉਣ ਦੇ ਪਿੱਛੇ ਬਹੁਤ ਸਾਰੇ ਸੱਜਣਾਂ ਦਾ ਹੱਥ ਹੈ। ਅਗਰ ਮੈਂ ਨਾਮ ਲੈਣ ਲੱਗਿਆ ਤੇ ਹੋ ਸਕਦਾ ਕਿ ਸਾਰੀ ਰਾਤ ਤੇ ਦਿਨ ਬੀਤ ਜਾਵੇ। ਸਾਡੀ ਅੱਜ ਰਾਤ ਦੇ ਸਪਾਂਸਰਸ ਇੰਡੀਅਨ ਟ੍ਰੇਡਿੰਗ ਪੋਸਟ, ਇੰਡੀਆ ਟ੍ਰੇਡਰ, ਆਲ ਇੰਡੀਆ ਫੂਡਸ, ਸਿੰਘ ਫੈਬਰਿਕੇਟਰਸ, ਅਜੀਤ ਸਿੰਘ ਫੁੱਲਰ, ਦੀ ਰੈਪ ਆਫ GIO ਆਸਟ੍ਰੇਲੀਆ, ਇਹਨਾਂ ਦੀ ਮਦਦ ਦੇ ਨਾਲ ਇਹ ਪ੍ਰੋਗਰਾਮ ਦਾ ਵਜੂਦ ਬਣਿਆ ਤੇ ਅੱਜ ਤੁਹਾਡੇ ਸਾਹਮਣੇ ਪੇਸ਼ ਹੋਇਆ। ਬਾਕੀ ਜਿਨ੍ਹਾਂ ਸੱਜਣਾਂ ਨੇ ਟੂਰਨਾਮੈਂਟ ਤੇ ਲੰਗਰ ਦੀ ਸੇਵਾ ਕੀਤੀ ਹੈ, ਪੰਜਾਬੀ ਐਸੋਸੀਏਸ਼ਨ ਦੇ ਤਰਫੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਸਾਡੇ ਕੈਮਰਾਮੈਨ ਤੇ ਸਾਊਂਡ ਟੈਕਨੀਸ਼ੀਅਨ ਫਿਰੋਜ਼ ਖਾਨ ਜੋ ਬਿਮਾਰ ਹੋ ਗਏ ਨੇ, ਅੱਜ ਹਸਪੀਟਲ ਹਨ, ਇੱਥੇ ਨਹੀਂ ਆ ਸਕੇ ਔਰ ਉਹਨਾਂ ਦੀ ਥਾਂ ਗ੍ਰੈਗ ਮਾਰਸ਼ ਅੱਜ ਉਹਨਾਂ ਦਾ ਕੰਮ ਕਰਵਾ ਰਹੇ ਹਨ। ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ। I promise you it's only one speech and I will self-destruct myself in about 5 minutes. Just a short background of the Gabby Cultural Station in Brisbane. It was only formed about 9 months ago and we have gone very fast since then. We were thrown into the baptism of fire by being asked to organize this 56th Sports Carnival. And we did our best and I hope the visitors and competitors enjoyed it. Of course there will be some deficiencies, hiccups and problems in a large organization and crowd like this, but I hope you will forgive our weaknesses and think back only good memories from Brisbane.
our veteran from Brisbane, who will, I'm sure, entertain you well tonight as well. I'm sure you don't see more of my face anymore. Especially to my Sikh Siddharth friends, let your hair down and enjoy. ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲਾਂ ਦੀ ਧੜਕਣ ਆਮ ਤੌਰ ਤੇ ਤੀਆਂ ਜਾਂ ਵਿਆਹ ਸ਼ਾਦੀਆਂ ਦੇ ਮੌਕੇ ਤੇ ਪਾਇਆ ਜਾਂਦਾ ਹੈ, ਲੇਕਿਨ ਹੁਣ ਮੌਜੂਦਾ ਟਾਈਮ ਦੇ ਵਿੱਚ ਕਾਲਜਿਸ ਔਰ ਸਕੂਲ ਦੇ ਵਿੱਚ ਵੀ ਇਸ ਦੀ ਜੋ ਹੈ ਟ੍ਰੇਨਿੰਗ ਦਿੱਤੀ ਜਾਂਦੀ ਹੈ ਔਰ ਸਾਡੀਆਂ ਬੱਚੀਆਂ ਨੇ ਜੋ ਕੀਤਾ ਹੈ ਉਸ ਨੂੰ ਸਾਰੇ ਦੁਨੀਆ ਦੇ ਵਿੱਚ ਮਸ਼ਹੂਰ ਕੀਤਾ ਹੈ। The first item is by Brisbane Group, the girls who have been representing the Cultural Society, Punjabi Cultural Society of Brisbane, and they really started to prepare only in September.
ਹੈਲੋ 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 ਅੱਜ ਦੇ ਦਿਨ ਦਾ ਫਾਈਨਲ ਕਬੱਡੀ ਦਾ ਮੈਚ ਠੀਕ 4 ਵਜੇ ਸ਼ੁਰੂ ਹੋਵੇਗਾ। ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਬੁਲਬੁਲਗਾ ਵਰਸਸ ਸਿੰਘ ਸਭਾ ਸਪੋਰਟਸ ਕਲੱਬ ਦੀਆਂ ਟੀਮਾਂ ਦੇ ਦਰਮਿਆਨ। ਉਸ ਤੋਂ ਪਹਿਲਾਂ ਮਿਊਜ਼ੀਕਲ ਚੇਅਰ ਰੇਸ ਵੀ ਹੋਵੇਗੀ ਤੇ ਹੋਰ ਐਕਟੀਵਿਟੀਆਂ ਵੀ ਹੋਣਗੀਆਂ, ਪਰ ਕਬੱਡੀ ਦਾ ਅੱਜ ਦਾ ਸੁਪਰ ਫਾਈਨਲ 4 ਵਜੇ ਸਿੰਘ ਸਭਾ ਸਪੋਰਟਸ ਕਲੱਬ ਵਰਸਸ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਬੁਲਬੁਲਗਾ। ਹੈਲੋ ਹੈਲੋ ਮੇਰੀ ਬੇਨਤੀ ਹੈ ਜੀ ਸਾਰੇ ਦਰਸ਼ਕਾਂ ਨੂੰ, ਜਿਹੜੇ ਮੇਰੇ ਵੀਰ ਇੱਧਰ ਗਰਾਊਂਡ 'ਚ ਆ ਰਹੇ ਆ, ਵੀਰੇ ਆ ਜਿਹੜੀ ਲਾਈਨ ਆ ਇੱਥੇ ਕੋਈ ਨਾ ਬੈਠਿਓ। ਹਾਂ ਹਾਂ ਕੋਈ ਨਾ, ਫਿਕਰ ਨਾ ਕਰੋ, ਤੁਹਾਨੂੰ ਸਾਰਿਆਂ ਨੂੰ ਨਜ਼ਰ ਆਊਗਾ ਵੀਰੇ, ਕੋਈ ਗੱਲ ਨਹੀਂ ਵੀਰੇ। ਪਰ ਹੁਣ ਉੱਧਰ ਕੋਈ ਗੱਲ ਨਹੀਂ ਖੜੇ। ਹਾਂਜੀ ਬਾਈ ਪਾਣੀ ਗਰਾਊਂਡ 'ਚ ਪਹੁੰਚਦਾ ਕਰ ਦਿਓ ਜੀ, ਪਾਣੀ ਮੇਰੀ ਬੇਨਤੀ ਹੈ, ਜਿਹੜੇ ਵੀਰ ਦੀ ਡਿਊਟੀ ਹੈ ਕਿਰਪਾ ਕਰਕੇ ਪਾਣੀ ਗਰਾਊਂਡ 'ਚ ਪਹੁੰਚਦਾ ਕਰ ਦਿਓ। ਇੱਥੇ ਵੀਰੇ ਜਿਹੜੇ ਆ ਸਾਹਮਣੇ ਆ ਨਾ, ਇੱਥੇ ਕੋਈ ਵੀ ਨਾ, ਨਹੀਂ ਜੇ ਬੈਠ ਜਾਣਗੇ ਤੁਹਾਨੂੰ ਫੇਰ ਤਾਂ ਦੀਂਦਾ ਬਾਈ, ਫੇਰ ਤਾਂ ਦੀਂਦਾ ਯਾਰ, ਐਂ ਨਾ ਕਰੋ ਵੀਰੇ। ਹੁਣ ਜੇ ਬੈਠਣਗੇ ਫੇਰ ਤਾਂ ਤੁਹਾਨੂੰ ਦਿਸਦਾ ਹੀ ਆ ਨਾ, ਹਨਾ? ਅੱਛਾ ਫੇਰ ਵੀ ਨਹੀਂ ਦਿਸਦਾ? ਅੱਛਾ ਨਹੀਂ, ਖੜੇ ਹੋਣ ਦੀ ਜ਼ਿੰਮੇਵਾਰੀ ਮੇਰੀ ਆ, ਖੜੇ ਨਹੀਂ ਕਿਸੇ ਨੂੰ ਹੋਣ ਦਿੰਦਾ, ਇਹ ਜ਼ਿੰਮੇਵਾਰੀ ਮੇਰੀ ਆ। ਪਤਾ ਕੀ ਆ ਬਾਈ, ਇੱਕ ਤਾਂ ਇਹਦੀ ਰੇਂਜ ਵੀ। ਹਾਂਜੀ ਬਾਈ ਜੀ ਹਾਂ ਉੱਥੋਂ ਆਏ ਆ, ਦੀਂਦਾ ਕੁਰਸੀਆਂ ਤੇ ਬੈਠੇ ਵਾਲਿਆਂ ਨੂੰ ਕੁਛ ਨਹੀਂ ਦੀਂਦਾ, ਇਹ ਕਹਿੰਦਾ ਬਾਈ। ਬਾਈ ਏਦਾਂ ਕਰੋ, ਆ ਥੋੜਾ ਜਿਹਾ ਹਾਫ ਵੀਰੇ ਇੱਧਰ ਨੂੰ ਆ ਜਾਓ ਥੋੜਾ ਜਿਹਾ ਬਾਈ। ਭਰਾ ਪਤਾ ਕੀ ਆ, ਫਾਈਨਲ ਆ, ਸਾਰਿਆਂ ਨੇ ਸਵਾਦ ਲੈਣਾ ਵੀਰੇ। ਆ ਜਿਹੜਾ ਸਾਹਮਣੇ ਆ ਨਾ, ਵੀਰ ਬਣ ਕੇ ਥੋੜਾ ਥੋੜਾ ਉੱਠ ਖੜੋ, ਵੀਰ ਬਣ ਕੇ, ਵੀਰ ਬਣ ਕੇ। ਆ ਇੱਧਰ ਕੋਈ ਨਹੀਂ, ਜਿਹੜੇ ਇੱਧਰ ਬੈਠ ਕੇ ਨਾ ਪਿੱਛੇ ਤੁਸੀਂ ਖੜ ਵੀ ਸਕਦੇ ਹੋ, ਇੱਥੇ ਮੂਹਰੇ ਬੈਠੇ ਹੋਣਗੇ ਤੇ ਪਿੱਛੇ ਖੜ ਜਿਓ ਉਹਨਾਂ ਦੇ। ਹਾਂ ਜਤਿੰਦਰ, ਤੇ ਜਿਹੜੇ ਆ ਜਿਹੜੇ ਅਫੀਸ਼ੀਅਲ ਨੇ, ਜਿਹੜੇ ਪੁਆਇੰਟ ਲਿਖਦੇ ਆ, ਇਹਨਾਂ ਦੇ ਕੋਲ ਕੋਈ ਨਾ ਮੇਰਾ ਵੀਰ ਹੋਵੇ। ਆ ਲਾਈਵ ਵਾਲਿਆਂ ਦੇ ਕੈਮਰੇ ਲੱਗੇ ਆ, ਇਹਨਾਂ ਕੋਲੇ ਕੋਈ ਨਾ ਹੋਵੇ। ਹਾਂਜੀ ਮੈਚ 4 ਵਜੇ ਆਪਾਂ ਕਲੀਅਰ ਕਰਾ ਲਈਏ ਗਰਾਊਂਡ, ਠੀਕ ਹੈ 4 ਵਜੇ, ਠੀਕ ਹੈ ਜੀ। ਪਰ ਬੇਨਤੀ ਇਹ ਤਾਂ ਕਰ ਰਹੇ ਆ ਬਾਈ ਜੀ, ਆ ਜਿਹੜੇ ਬੈਠੇ ਆ ਨਾ, ਤੁਸੀਂ 1 ਘੰਟਾ ਹੀ ਖੜਨਾ, ਕੋਈ ਨਹੀਂ। ਹੁਣ ਬਾਈ ਗੱਲ ਸੁਣੋ, 4 ਵਜੇ ਵੀਰੇ ਮੈਚ ਆ, ਜਦੋਂ ਮੈਚ ਸ਼ੁਰੂ ਹੋ ਗਿਆ ਇਹ ਜ਼ਿੰਮੇਵਾਰੀ ਆ ਵੀ ਇੱਧਰ ਨਹੀਂ ਕੋਈ ਖੜੂਗਾ, ਜੇ ਇੱਧਰ ਬੈਠਿਆਂ ਦੇ ਪਿੱਛੇ ਖੜਾ ਦਿਆਂਗੇ ਆਪਾਂ, ਠੀਕ ਆ? ਜਦੋਂ ਮੈਚ ਸ਼ੁਰੂ ਹੋ ਗਿਆ ਤੇ 4 ਵਜੇ ਠੀਕ ਮੈਚ ਆ ਫਾਈਨਲ, ਵੀਰ ਬਣ ਕੇ ਜਿਹੜੇ ਇੱਥੇ ਬੈਠਣਗੇ ਉਹਨਾਂ ਦੇ ਪਿੱਛੇ ਖੜ ਜਿਓ, ਉਧਰ ਨਾ ਵੀਰ ਬੈਠੋ। ਹਾਂਜੀ ਤੇ ਬਈ ਮੁੰਡੇ ਦੀ ਗੱਲ ਸੁਣੋ, ਜੇ ਕਮੈਂਟਰੀ ਸੁਣਨੀ ਫਿਰ ਗੱਲ ਵੀ ਸੁਣੋ ਉਹਦੀ। ਔਰ ਬੇਨਤੀ ਆ, ਜਿਹੜੇ ਆ ਨੌਜਵਾਨ ਪਿੱਛੇ ਖੜੇ ਆ, ਇਹਨਾਂ ਨੂੰ ਵੀ ਪਲੀਜ਼ ਬਹਿ ਜਾਓ। ਤੁਹਾਨੂੰ ਐਂਟਰ ਅੰਦਰ ਕਰ ਲਿਆ, ਮਹਿਮਾਨ ਸਮਝ ਕੇ ਜਾਣ ਕੇ ਕੀਤਾ, ਪਲੀਜ਼ ਬਹਿ ਜਾਓ ਸਾਰੇ ਜਣੇ। ਦੋਸਤ ਜਿਹੜੇ ਨੇ, ਉਹ ਜਿਹੜੇ ਪਿੱਛੇ ਵੀਰ ਭੈਣਾਂ ਨੇ, ਉਹ ਵੀ ਦੇਖਣ ਆਏ ਨੇ, ਉਹਨਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਆ ਵੀ ਬਹਿ ਜਾਓ ਪਲੀਜ਼। ਬਈ ਨੌਜਵਾਨ ਮੁੰਡੇ ਕੁੜੀਆਂ ਧੀਆਂ ਪੁੱਤਰ ਜਿਹੜੇ ਵੀ ਦੇਖਣ ਆਏ ਹੋ, ਮੈਚ ਇੱਕ ਗੱਲ ਦਾ ਖਿਆਲ ਰੱਖਿਓ ਵੀ 4 ਵਜੇ ਮੈਚ ਸ਼ੁਰੂ ਹੋਣਾ। ਉਸ ਤੋਂ ਪਹਿਲਾਂ ਜਿਹੜੇ ਕੰਮ ਛੋਟੇ ਛੋਟੇ ਆਪਾਂ ਸਾਰੇ ਨਾਲ ਕਰਨੇ ਨੇ, ਉਹਦੇ ਵਿੱਚ ਤੁਸੀਂ ਸਾਥ ਦੇਣਾ ਸਾਡਾ ਸਾਰਿਆਂ ਦਾ। ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ 4 ਵਜੇ ਏਡਾ ਵੱਡਾ ਇਕੱਠ ਇੱਥੇ ਹੋ ਜਾਵੇ, ਜਿਹੜਾ ਵੀ ਦਰਸ਼ਕ ਆਇਆ ਹੋਵੇ ਉਹਨੂੰ ਦਿਸਦਾ ਜ਼ਰੂਰ ਹੋਵੇ। ਇਹ ਜ਼ਿੰਮੇਵਾਰੀ ਤੁਹਾਡੀ ਹੈ ਵੀ ਉਹਨੂੰ ਦਿਸਣ ਕਿਵੇਂ ਲਾਉਣਾ ਹੈ।
ਸੋ ਆਓ ਸਹਿਯੋਗ ਦਿਓ ਸਾਡਾ, ਅਸੀਂ ਕੋਸ਼ਿਸ਼ ਕਰਨੀ ਹੈ, ਫਿਕਰ ਨਾ ਕਰਿਓ, ਅਸੀਂ ਸਾਰਿਆਂ ਨੂੰ ਅਕੋਮੋਡੇਟ ਕਰਨਾ ਹੈ, ਸਾਰਿਆਂ ਨੂੰ ਅਕੋਮੋਡੇਟ ਕਰਨਾ ਹੈ। ਮੈਂ ਗੁਜ਼ਾਰਿਸ਼ ਕਰਾਂਗਾ ਕਿ ਜਿਹੜੀ ਐਨਜ਼ੈਕ ਬਾਡੀ ਹੈ ਉਹਦੇ ਸਾਡੇ ਪ੍ਰੈਜ਼ੀਡੈਂਟ ਸਾਹਿਬ ਵੀ ਪਹੁੰਚੇ ਨੇ, ਜਿਹੜੀ ਇੱਥੋਂ ਦੀ ਬਾਡੀ ਹੈ ਉਹਦੇ ਵੀ ਪ੍ਰੈਜ਼ੀਡੈਂਟ ਸਾਹਿਬ ਪਹੁੰਚੇ ਨੇ। ਮੈਂ ਲੇਡੀਜ਼ ਨੂੰ ਬੇਨਤੀ ਕੀਤੀ ਸੀ ਵੀ ਭੈਣਾਂ ਨੂੰ, ਧੀਆਂ ਨੂੰ, ਵੀ ਤੁਹਾਨੂੰ ਵੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਇਹਦੇ ਵਿੱਚ ਮੌਕਾ ਜਿਹੜਾ ਦੇਣਾ। ਕੋ ਸਾਡਾ ਜਿਹੜਾ ਥੋੜਾ ਜਿਹਾ ਸਮਾਂ ਹੈ ਉਹਦੇ ਵਿੱਚੋਂ 4 ਵਜੇ ਤੋਂ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਲੇਡੀਜ਼ ਦੀ ਮਿਊਜ਼ੀਕਲ ਚੇਅਰ ਰੇਸ ਅਸੀਂ ਕਰਵਾਉਣ ਲੱਗੇ ਆ। ਸੋ ਸਾਰੇ ਦਰਸ਼ਕਾਂ ਨੂੰ ਗੁਜ਼ਾਰਿਸ਼ ਹੈ ਉਹਦਾ ਵੀ ਆਨੰਦ ਮਾਣਨਾ ਹੈ। ਤੇ ਆਪਾਂ ਮੈਚ ਹੈ ਜਿਹੜਾ ਉਹ ਟੀਮਾਂ ਤਿਆਰ ਹੋਣ ਵਾਸਤੇ ਤੁਰ ਪਈਆਂ ਨੇ ਔਰ ਉਹਨਾਂ ਪੂਰੇ 4 ਵਜੇ ਗਰਾਊਂਡ 'ਚ ਐਂਟਰ ਹੋ ਜਾਣਾ। ਸੋ ਪਲੀਜ਼ ਜਿੰਨਾ ਡਿਸਟਰਬੈਂਸ ਘੱਟ ਹੋਵੇ ਓਡੀ ਛੇਤੀ ਆਪਾਂ ਇਹ ਕੰਮ ਕਰਵਾਵਾਂਗੇ। ਸੋ ਲੇਡੀਜ਼ ਨੂੰ ਗੁਜ਼ਾਰਿਸ਼ ਹੈ, ਸਿਕਿਉਰਿਟੀ, we are requesting you now to let the ladies come through for the musical chair race. So we're going to just start the musical chair race. ਕੁੜੀਆਂ, ਧੀਆਂ, ਭੈਣਾਂ ਜਿਨ੍ਹਾਂ ਨੇ ਭਾਗ ਲੈਣਾ ਉਹ ਆਪੋ ਆਪਣੀ ਕੁਰਸੀ ਲੈ ਕੇ ਉੱਠ ਕੇ ਇੱਧਰ ਦੀ ਆ ਜਾਓ ਜੀ, ਇੱਧਰਲੇ ਬੰਨੇ ਦੀ ਮਿਊਜ਼ੀਕਲ ਚੇਅਰ ਹੈ। ਸੋ ਜਿਹੜੀ ਭੈਣ ਧੀ ਨੇ ਭਾਗ ਲੈਣਾ ਮਿਊਜ਼ੀਕਲ ਚੇਅਰ ਰੇਸ, ਹਰ ਇੱਕ ਨੂੰ ਘਿਓ ਤੇ ਬਦਾਮ ਹਰੇਕ ਪਾਰਟਿਸਪੈਂਟ ਨੂੰ ਮਿਲਣੇ ਆ ਜੀ, ਘਿਓ ਤੇ ਬਦਾਮ ਹਰੇਕ ਪਾਰਟਿਸਪੈਂਟ ਨੂੰ ਮਿਲਣੇ ਆ। ਸੋ ਬੇਨਤੀ ਹੈ ਕਿ ਜਿਹੜੀ ਮਿਊਜ਼ੀਕਲ ਚੇਅਰ ਰੇਸ ਵਾਸਤੇ ਭੈਣਾਂ ਤੇ ਧੀਆਂ ਨੇ ਭਾਗ ਲੈਣਾ, ਕੁਛ ਕੁਰਸੀਆਂ ਅਸੀਂ ਪ੍ਰਬੰਧ ਕਰ ਲੈਣੀਆਂ ਤੇ ਕੁਛ ਕੁਰਸੀਆਂ ਤੁਸੀਂ ਪ੍ਰਬੰਧ ਕਰ ਲੈਣਾ। ਆ ਬੜੀ ਵਧੀਆ ਜੌਬ ਲਈ ਹੋ ਸੇਵਾਦਾਰ ਜੀ ਤੁਸੀਂ। ਹਾਂਜੀ ਹਾਂਜੀ ਆ ਜਾਓ, ਲੇਡੀਜ਼ ਚੱਲ ਪਈਆਂ ਨੇ ਮਿਊਜ਼ੀਕਲ ਚੇਅਰ। ਹੋਰ ਕੁਰਸੀ ਲਿਆਓ, ਤੁਹਾਡੇ ਮਗਰ ਮਗਰ ਅੱਗੇ ਭੈਣਾਂ ਤੁਰੀਆਂ ਆਉਂਦੀਆਂ ਨੇ। ਸਾਨੂੰ ਘੱਟੋ ਘੱਟ 25 ਤੋਂ 30 40 ਵੀ ਹੋ ਜਾਣ ਕੋਈ ਗੱਲ ਨਹੀਂ, ਲੈ ਕੇ ਲੇਡੀਜ਼ ਜਲਦੀ ਪਹੁੰਚੋ ਤਾਂ ਕਿ ਆਪਾਂ ਇਹ ਨਾਲ ਸ਼ੁਰੂ ਕਰਵਾਈਏ। ਹਾਂਜੀ ਲਾਲੀ ਭਾਜੀ ਕੀ ਕਹਿਣਾ ਚਾਹੁੰਦੇ ਸੀ? ਬਈ ਬੇਨਤੀਆਂ ਕਰ ਰਹੇ, ਸੁਣ ਲਓ, ਸਾਰੀਆਂ ਪ੍ਰਬੰਧਕਾਂ ਦੀਆਂ ਬੇਨਤੀਆਂ ਸੁਣ ਲਓ। ਜਿਵੇਂ ਤੁਹਾਨੂੰ ਦੱਸਿਆ ਅਸੀਂ ਇਸ ਗਰਾਊਂਡ ਵਿੱਚ ਅੱਜ 20,000 ਬੰਦਾ ਅਕੋਮੋਡੇਟ ਕਰਨਾ, 20,000 ਦਰਸ਼ਕ, 20,000 ਤੁਸੀਂ ਲੋਕ ਅਕੋਮੋਡੇਟ ਕਰਨੇ ਹੋ। ਸਾਰਿਆਂ ਇਕੱਠੇ ਹੋ ਕੇ ਸਰ ਜਿਹੜੇ ਉਧਰ 20,000 ਆ ਉਹਨਾਂ ਨੂੰ ਕਹੇ ਆ ਵੀ ਇੱਧਰ ਆ ਜਾਓ, ਸਾਰੇ ਹੀ ਇੱਥੇ ਬਹਿ ਕੇ ਮੈਚ ਵੇਖਣਾ। ਸੋ ਬੇਨਤੀ ਹੈ ਕਿ ਆਪਾਂ ਜਿਹੜਾ ਅਗਲਾ ਪ੍ਰਬੰਧਕ ਵੀਰ ਨੇ, ਸ਼ੀ ਇਜ਼ ਆਲਰੇਡੀ ਹੇਅਰ, ਯੂ ਫॉर द म्यूजिकल चेयर रेस, yeah, I know that you was in Sydney as well. Thank you, thank you, I know that. Get your chair first please, get your chair first, you need to get your chair. ਕੁੜੀ ਕਹਿੰਦੀ ਕੁੜੀ ਦੀ ਕੁਰਸੀ ਦੀ ਲੋੜ ਹੈਗੀ ਆ। ਕੁੜੀਏ ਤੂੰ ਮਾਈਕ੍ਰੋਫੋਨ ਤੇ 10 ਆਵਾਜ਼ ਮਾਰ ਕੁੜੀਆਂ ਨੂੰ, ਉਹ ਤੇ ਆਵਾਜ਼ ਕੋਈ ਤੇਰੇ ਆਖੇ ਆ ਜਾਣਾ ਬਹੁਤੇ ਨਾ। ਚਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਈ एवरीवन, आई एम जस्ट हियर टू बी सिली एंड मेक यू लाफ। ਥੈਂਕ ਯੂ। ਲਓ ਜੀ ਆ ਜਿਹੜੀਆਂ ਕੁਰਸੀਆਂ ਮੁੰਡਿਓ ਪਹਿਲੋਂ ਇੱਧਰਲੇ ਬੰਨੋਂ ਲੈ ਆਓ, ਥੋੜ੍ਹ ਜਿਹੀਆਂ ਦਰਸ਼ਕਾਂ ਨੂੰ ਬਾਜ਼ਾਰ ਆ ਜਾਓ, ਲੇਡੀਜ਼ ਆ ਜਾਓ, ਕੁੜੀਓ ਆ ਜਾਓ, ਭੈਣੋ ਆ ਜਾਓ, ਧੀਓ ਆ ਜਾਓ। ਤੁਹਾਨੂੰ ਬੇਨਤੀ ਕੀਤੀ ਇੱਕ ਵਾਰੀ ਆ ਦਿਓ ਜੀ, ਇੱਥੋਂ 2 ਕੁਰਸੀਆਂ ਤੁਹਾਨੂੰ, ਹਾਂ 2 ਦਿਓ, ਇੱਕ ਹੋਰ ਦਿਓ। ਹਾਂਜੀ ਥੈਂਕ ਯੂ ਜੀ, ਆ ਲਓ ਜੀ। ਭਾਜੀ ਜਗਦੀਪ ਭਾਜੀ ਬੇਨਤੀ ਕਰੋਗੇ ਕੁੜੀਆਂ ਨੂੰ, ਲੇਡੀਜ਼ ਨੂੰ ਵੀ ਮਿਊਜ਼ੀਕਲ ਚੇਅਰ ਵਾਸਤੇ ਕੁਰਸੀਆਂ ਦੀ ਲੋੜ ਹੈ। ਰੌਕੀ ਭੁੱਲਰ ਜੀ ਕੁਰਸੀਆਂ ਲਿਆ ਕੇ ਦਿਓ 20-25। ਰੌਕੀ ਭੁੱਲਰ ਜੀ, ਜਗਦੀਪ ਭਿੰਦਰ ਜੀ ਬਹਿ ਜਾਓ, ਕੁੜੇ ਬਹਿ ਜਾ, ਤੂੰ ਬਹਿ ਜਾ। ਹੋਰ ਦੇਖ ਲੈ ਕੁੜੀ ਨੂੰ ਅੰਗਰੇਜ਼ੀ ਵਾਲੀ ਨੂੰ ਪੰਜਾਬੀ ਵੀ ਕਿੰਨੀ ਸਮਝ ਆਉਂਦੀ ਆ। ਥੈਂਕ ਯੂ, ਥੈਂਕ ਯੂ ਪੁੱਤ, ਥੈਂਕ ਯੂ। ਮੇਰਾ ਪੁੱਤ ਮਾਣ ਸਤਿਕਾਰ ਕਰਦਾ ਪਿੱਛੇ ਸਾਰੇ, ਥੈਂਕ ਯੂ ਕਹਿ ਦੇ, ਥੈਂਕ ਯੂ, ਥੈਂਕ ਯੂ। ਮੈਂ ਜੀ ਆ ਜਾਓ, ਇੱਧਰਲੇ ਬੰਨੇ ਦੇ ਆ ਜਾਓ ਜੀ। ਗੁਰੂ ਘਰ ਬਣ ਰਿਹਾ ਜੀ ਸਵਾਨ ਹਿੱਲ ਵਿਖੇ। ਰੁਪਿੰਦਰ ਜੀ ਬਾਹਰੋਂ ਕੁਰਸੀਆਂ 10 ਲੈ ਕੇ ਆਇਓ ਮੇਰੇ ਨਾਲ। ਜਤਿੰਦਰ ਜੀ ਬਾਜੀ ਠੀਕ ਹੈ ਜੀ, ਬਾਜੀ ਲੈ ਆਓ ਨਾਲ ਕੁੜੀਆਂ ਨੂੰ। ਬੇਨਤੀ ਹੈ ਸਵਾਨ ਹਿੱਲ ਗੁਰੂ ਘਰ ਹੈ ਜਿਹੜਾ, ਉੱਥੇ ਸੇਵਾ ਚੱਲ ਰਹੀ ਹੈ। ਉੱਥੋਂ ਸੇਵਾਦਾਰ ਜਿਹੜੇ ਆਏ ਹੋਏ ਨੇ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਉਹ ਗਰਾਊਂਡ ਦੇ ਵਿੱਚ ਦੀ ਚੱਕਰ ਲਾਉਣਗੇ। ਤੁਸੀਂ ਸਾਰਿਆਂ ਹੁਮ ਆ ਕੇ ਰਲ ਮਿਲ ਕੇ ਉਹਨਾਂ ਦੀ ਸੇਵਾ ਕਰਨੀ ਹੈ। ਜ਼ਰੂਰ, ਠੀਕ ਹੈ ਜੀ, ਠੀਕ ਹੈ, ਤੁਸੀਂ ਬੋਲ ਦਿਓ ਭਾਜੀ, ਘਰ ਤੋਂ ਲੰਗਰ ਵੀ ਛਕ ਕੇ ਜਾਂਦੇ ਨੇ। ਠੀਕ ਹੈ ਜੀ। ਹਾਂਜੀ ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਤੁਸੀਂ 4 ਵਜੇ ਬਾਸੀ ਸਾਹਿਬ ਆ ਜੀ, ਇੱਕ ਮਿੰਟ ਸਾਰਿਆਂ ਨੂੰ ਦਰਸ਼ਨ ਵੀ ਕਰਵਾ ਦਈਏ। ਬਈ ਤੁਸੀਂ ਦੇਖਦੇ ਹੋਣੇ ਆ ਵੀ ਜਿਹੜਾ ਟੂਰਨਾਮੈਂਟ ਹੋ ਰਿਹਾ ਹੈ, ਇਹ ਟੂਰਨਾਮੈਂਟ ਦੀਆਂ ਜਿਹੜੀਆਂ ਟੀਮਾਂ ਕਬੱਡੀ ਨੂੰ ਕੋਆਰਡੀਨੇਟ ਕਰਨਾ ਬਹੁਤ ਔਖਾ ਕੰਮ ਹੈ, ਬਹੁਤ ਔਖਾ ਕੰਮ ਹੈ। ਔਰ ਜਿਹੜਾ ਔਖਾ ਕੰਮ ਹੈ ਆ ਬਲਜਿੰਦਰ ਸਿੰਘ ਬਾਸੀ ਕਰ ਰਿਹਾ, ਇੱਕ ਵਾਰੀ ਤਾੜੀਆਂ ਮਾਰ ਦਿਓ ਇਹਨਾਂ ਦੇ ਨਾਂ ਤੇ। ਜਿਹੜੀ ਐਨਜ਼ੈਕ ਬਾਡੀ ਉਹਦੇ ਨੈਸ਼ਨਲ ਕੋਆਰਡੀਨੇਟਰ ਕਬੱਡੀ ਦੇ ਬਲਜਿੰਦਰ ਸਿੰਘ ਜੀ ਬਾਸੀ, ਮੈਲਬਨ ਵਾਲੇ ਨੈਸ਼ਨਲ ਕਬੱਡੀ ਫੈਡਰੇਸ਼ਨ ਜਿਹੜੀ ਉਹਦੇ ਪ੍ਰੈਜ਼ੀਡੈਂਟ। ਔਰ ਪ੍ਰਮਾਤਮਾ ਚੜ੍ਹਦੀ ਕਲਾ ਕਰੇ, ਮੈਲਬਨ ਤੋਂ ਪਿਛਲੇ ਤਕਰੀਬਨ 20 ਦਹਾਕਿਆਂ ਤੋਂ ਕਬੱਡੀ ਖੇਡਣ ਖਿਡਾਉਣ ਨਾਲ ਜੁੜੇ ਹੋਏ ਆ।
ਔਰ ਮੈਂ ਬੇਨਤੀ ਕਰਦਾ ਕੁੜੀਆਂ ਨੂੰ ਭੈਣਾਂ ਨੂੰ ਵੀ ਪਲੀਜ਼ ਦੇਸੀ ਘੀ ਨਿਊਜ਼ੀਲੈਂਡ ਵੱਲੋਂ ਕਹਿੰਦੇ ਵੀ 5 ਕਿਲੋ ਹਰੇਕ ਜੱਫੇ ਦਾ ਘਿਓ ਲੱਗਣਾ ਹੈ। ਦੇਸੀ ਘਿਓ ਨਿਊਜ਼ੀਲੈਂਡ ਵਾਲੇ ਸਾਡੇ ਪਾਸ ਡੱਬੇ ਲੈ ਕੇ ਆ ਗਏ ਨੇ। ਹਰੇਕ ਜੱਫਾ ਜਿਹੜਾ ਲੱਗਣਾ 5 ਕਿਲੋ ਘਿਓ ਇੱਕ ਜੱਫੇ ਦਾ ਹੈ। ਤੁਹਾਡਾ ਧੰਨਵਾਦ ਹੈ ਰਜਿੰਦਰ ਸਿੰਘ ਜੀ, ਤੁਸੀਂ ਆਏ ਹੋ ਢਿੱਲੋਂ ਸਾਹਿਬ, ਜਸ ਢਿੱਲੋਂ, ਰਜਿੰਦਰ ਢਿੱਲੋਂ ਜੀ, ਤੁਹਾਡੇ ਸ਼ੁਕਰਗੁਜ਼ਾਰ ਆ। ਔਰ ਕੁੜੀਆਂ ਆ ਗਈਆਂ ਨੇ ਕੁਛ ਕੁ, ਰਵਿੰਦਰ ਜੀ ਹੋਰ ਲੈ ਕੇ ਆਓ। ਹਾਂਜੀ ਹਾਂਜੀ ਆ ਲੰਬੜ ਕਹਿੰਦਾ ਜੀ ਮੁੰਡੇ ਦਾ ਡੈਡੀ ਗਵਾਚ ਗਿਆ ਹੈ, ਉਹ $200 ਦੇ ਕੇ ਲੰਬੜ ਕੋਲੋਂ ਮੁੰਡਾ ਲੈ ਜਾਵੇ, ਗਵਾਹੀ ਵੀ ਪਾ ਦੂਗਾ ਝੂਠੀ ਵਾਲੀ। ਲੰਬੜਦਾਰ ਜੀ ਇਹ ਮੁੰਡੇ ਦਾ ਨਾਂ ਪੁੱਛੋ, ਮੁੰਡੇ ਦੇ ਡੈਡੀ ਦਾ ਨਾਂ ਪੁੱਛੋ। ਤੇ ਮੈਂ ਕਰਦਾ ਜੀ, ਮੈਂ ਕਰਦਾ। ਮੁੰਡੇ ਦਾ ਨਾਂ ਧੀਰਾ ਆ, ਧੀਰਾ ਜੀ ਮੁੰਡੇ ਦਾ ਨਾਂ। ਡੈਡੀ ਦਾ ਨਾਂ ਕੀ ਆ? ਧੀਰੇ ਦਾ ਕਾਕਾ ਜੀ। ਥੈਂਕ ਯੂ ਜੀ, ਥੈਂਕ ਯੂ। ਗਰਲਸ ਮੈਂ ਕਰਦਾ ਭਾਜੀ ਇੱਕ ਮਿੰਟ, ਮੈਨੂੰ ਲੋੜ ਹੈ। ਗਰਲਸ ਜਸਟ ਪੁੱਟ ਦ ਸਰਕਲ ਅਰਾਊਂਡ। ਭਾਜੀ ਇੱਕ ਮਿੰਟ ਤੁਸੀਂ ਆਇਓ ਨਾਲ ਸਪੋਰਟ। ਰੌਕੀ ਜੀ ਆਇਓ ਇੱਕ ਮਿੰਟ। ਇਟਸ ਓਕੇ। ਚੇਅਰਾਂ ਜੀ ਆ ਜਾਓ। ਗਰਲਸ ਇਟ ਹੈਜ਼ ਟੂ ਬੀ ਓਵਰ 16। The participant has to be over 16. Girls over 16. If you want to participate in musical chair race quickly over 16, please. ਉਹ ਕੁੜੀਏ ਤੈਨੂੰ ਪਤਾ ਤੂੰ 15 ਸਾਲਾਂ ਦੀ ਆ, ਉਹ ਕਹਿੰਦੀ ਮੈਂ 15 ਸਾਲਾਂ ਦੀ, ਮੇਰਾ ਦੱਸੋ ਸਾਰਿਆਂ ਨੂੰ। ਪੁੱਤ ਮੈਨੂੰ ਪਤਾ ਤੂੰ 15 ਦੀ ਹੈ 3 ਵਾਰੀ। ਹਾਂਜੀ ਅਮਰ ਸਿੰਘ ਦਾ ਸਨਮਾਨ ਕਰਨਾ, ਟਰੋਫੀ ਜਦੋਂ ਲੱਭੂਗੀ ਹੀਰੋ ਬਣਿਆ ਜਿਹੜਾ। ਠੀਕ ਹੈ ਜੀ, ਮੈਂ ਹੁਣੇ ਕਰਦਾ 2-3 ਅਨਾਉਂਸਮੈਂਟ। ਚੇਅਰਾਂ ਲੈ ਕੇ ਆ ਰਿਹਾ ਸੁਲੱਖਣ ਸੋਤਾ ਜੀ। ਲੰਬੜਦਾਰ ਜੀ ਇੱਥੋਂ 5-7 ਚੇਅਰਾਂ ਫੜਿਓ ਜੀ ਪਲੀਜ਼, ਨਾਲ ਬੀਬੀਆਂ ਨੂੰ ਵੀ ਲੈ ਆਇਓ ਨਾਲ ਹੀ। ਮੈਂ ਕਰਦਾ, ਆਓ ਜੀ। ਹਾਂਜੀ ਸਾਡੇ ਭਾਈਚਾਰੇ 'ਚ ਇੱਕ ਬੜੇ ਮਾਣ ਦੀ ਗੱਲ ਹੋਈ। ਆਸਟ੍ਰੇਲੀਅਨ ਆਫ ਦੀ ਈਅਰ ਜਿਹੜਾ ਅਵਾਰਡ ਸੀਗਾ ਉਹ ਸਾਡੇ ਸਿਡਨੀ ਤੋਂ ਭਾਈ ਸਾਹਿਬ ਭਾਈ ਅਮਰ ਸਿੰਘ ਜੀ ਹੋਰਾਂ ਨੂੰ ਮਿਲਿਆ। ਉਹ ਆਏ ਹੋਏ ਨੇ, ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ ਭਾਈਚਾਰੇ ਵੱਲੋਂ, ਔਰ ਉਹਨਾਂ ਦਾ ਮਾਣ ਸਤਿਕਾਰ ਜਿਹੜਾ ਮੈਚ ਤੋਂ ਬਾਅਦ ਕੀਤਾ ਜਾਵੇਗਾ। ਸੋ ਭਾਈ ਅਮਰ ਸਿੰਘ ਜੀ ਜਿਹੜੇ ਕਿ ਆਏ ਹੋਏ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਉਹ ਲਾਗੇ ਰਹਿਣ, ਉਹਨਾਂ ਦਾ ਜਿਹੜਾ ਮਾਣ ਸਤਿਕਾਰ ਹੈ। ਔਰ ਇਹ ਪਹਿਲਾ ਮੈਨੂੰ ਲੱਗਦਾ ਅੰਮ੍ਰਿਤਧਾਰੀ ਸਿੰਘ, ਦਸਤਾਰਧਾਰੀ ਸਿੰਘ ਜਿਹੜੇ ਆਸਟ੍ਰੇਲੀਅਨ ਈਸਟ ਲੈਵਲ ਦਾ ਅਵਾਰਡ ਮਿਲਿਆ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਇਹ ਅਵਾਰਡ ਜਿਹੜੇ ਇਹਨਾਂ ਦੀ ਗਿਣਤੀ ਸ਼ੁਰੂ। ਆਸਟ੍ਰੇਲੀਅਨ ਸਿੱਖ ਅਵਾਰਡਸ, australiansikhawards.com.au, boys and girls, ladies and gentlemen, it is very important. ਆਪਾਂ ਕੰਮ ਬਹੁਤ ਕਰਦੇ ਆ, ਰੈਕੋਗਨਾਈਜ਼ ਬੜਾ ਘੱਟ ਹੁੰਨੇ ਆ। ਇਸ ਭਾਈਚਾਰੇ 'ਚ ਕਾਗਜ਼ ਤੋਂ ਇਲਾਵਾ ਹੋਰ ਕਿਸੇ ਚੀਜ਼ ਦੀ ਵੈਲਿਊ ਨਹੀਂ। ਜੇ ਤੁਸੀਂ ਆਪਣੀ ਕਾਗਜ਼ ਦੀ ਵੈਲਿਊ ਬਣਾਉਣੀ ਚਾਹੁੰਦੇ ਹੋ, ਜੇ ਤੁਸੀਂ ਆਸਟ੍ਰੇਲੀਅਨ ਆਫ ਦੀ ਈਅਰ ਅਵਾਰਡ ਜਿੱਤਣਾ ਚਾਹੁੰਦੇ ਹੋ, ਬੱਚਿਆਂ ਨੂੰ ਚਾਹੁੰਦੇ ਹੋ ਇੰਟਰਨੈਸ਼ਨਲ ਲੈਵਲ ਦੇ ਅਵਾਰਡ ਜਿੱਤਣ, ਤੇ ਉਹਨਾਂ ਨੂੰ ਪਹਿਲਾਂ ਲੋਕਲ ਅਵਾਰਡ ਜਿੱਤਣੇ ਪੈਣਗੇ। ਸਾਡੇ ਭਾਈਚਾਰੇ ਨੇ ਇੱਕ ਅਵਾਰਡ ਸ਼ੁਰੂ ਕੀਤਾ ਹੈ, ਆਸਟ੍ਰੇਲੀਅਨ ਸਿੱਖ ਅਵਾਰਡ। ਉਹਦੀਆਂ 8 ਕੈਟਾਗਰੀ ਨੇ। ਉਹਨਾਂ ਨੂੰ ਪਲੀਜ਼ ਓਵਰ 16 ਸ਼ਾਬਾਸ਼ ਬਈ, ਆ ਜਾਓ ਜੀ ਸ਼ੁਰੂ ਕਰੀਏ। ਡੀਜੇ ਕਿੱਥੇ ਹੈ? ਸਾਊਂਡ ਵਾਲਾ ਵੀਰ ਕਿੱਥੇ ਹੈ? ਭਾਜੀ ਸਾਊਂਡ ਵਾਲਾ ਕਿੱਧਰਲੇ ਬੰਦੇ ਮੁੰਡਾ ਬੈਠਾ ਹੈ? ਹਾਂਜੀ ਹਾਂਜੀ ਰੁਪਿੰਦਰ ਸਿਆ ਆ ਜਾਵੇ। ਆਪਣੇ ਮਿਊਜ਼ਿਕ ਜਿਹੜੀ ਹੈ ਸਾਊਂਡ ਤੋਂ ਕੱਢੀ ਆਪਣੇ ਤੋਂ। ਆਸਟ੍ਰੇਲੀਅਨ ਸਿੱਖ ਅਵਾਰਡ ਮੈਂ ਗੱਲ ਕਰ ਰਿਹਾ ਸਾਂ। australiansikhawards.com.au ਜਾਂ org. ਫੇਸਬੁੱਕ ਤੇ ਵੀ ਆਸਟ੍ਰੇਲੀਅਨ ਸਿੱਖ ਅਵਾਰਡ ਟਾਈਪ ਕਰੋ। ਬਈ ਕਿਉਂ ਜ਼ਰੂਰੀ ਨੇ ਉਹ ਇਸ ਕਰਕੇ ਜ਼ਰੂਰੀ ਨੇ, ਜੇ ਤੁਸੀਂ ਆਸਟ੍ਰੇਲੀਆ ਲੈਵਲ ਤੇ ਉਹ ਅਵਾਰਡ ਲੈ ਲਓ ਤੇ ਜਦੋਂ ਤੁਸੀਂ ਵੱਡੇ ਅਵਾਰਡ ਵਾਸਤੇ ਜਾਓਗੇ, ਪਹਿਲਾਂ ਤੁਹਾਡੇ ਹੱਥ ਵਿੱਚ ਬਹੁਤ ਕੁਝ ਹੋਵੇਗਾ। ਆਸਟ੍ਰੇਲੀਅਨ ਸਿੱਖ ਅਵਾਰਡ ਦਾ ਜਿਹੜਾ ਪੈਨਲ ਹੈ ਮੈਂਬਰ, ਉਹ ਪੈਨਲ ਮੈਂਬਰ ਉਹਨੂੰ ਅਵਾਰਡ ਦੇਣ ਵਾਸਤੇ ਜਿਹੜੇ ਵਿੱਚ ਆਪਣੀ ਪੰਜਾਬ ਦੀ ਆਪਣੀ ਪੰਜਾਬਣ ਕੁੜੀ, ਸਿੱਖ ਕੁੜੀ ਜਿਹੜੀ ਕਿ ਆਸਟ੍ਰੇਲੀਆ ਦੀ ਅੰਬੈਸਡਰ ਹੈ ਨਿਊਜ਼ੀਲੈਂਡ ਵਿਖੇ। ਨਿਊਜ਼ੀਲੈਂਡ 'ਚ ਜਿਹੜੀ ਆਸਟ੍ਰੇਲੀਆ ਦੀ ਅੰਬੈਸਡਰ ਹੈ ਕੁੜੀ, ਉਹ ਆਪਣੀ ਪੰਜਾਬਣ ਸਰਦਾਰਾਂ ਦੀ ਕੁੜੀ ਹੈ। ਇੱਦਾਂ ਦੇ 8 ਹੋਰ ਸ਼ਖਸੀਅਤਾਂ ਨੇ ਦੁਨੀਆ ਭਰ ਤੋਂ ਜਿਹੜੀਆਂ ਉਹ ਅਵਾਰਡ ਚੁਣਨ ਲਈ ਨਿਯੁਕਤ ਕੀਤੀਆਂ ਗਈਆਂ ਨੇ। ਸੋ ਤੁਸੀਂ ਆਪ ਹੀ ਹਿਸਾਬ ਕਿਤਾਬ ਲੱਗਦੇ ਹੋ ਉਹ ਅਵਾਰਡ ਦੀ ਵੈਲਿਊ ਕਿੰਨੀ ਹੋਵੇਗੀ। ਸੋ
ਉਹ ਜ਼ਰੂਰੀ ਨੇ। ਉਹਨਾਂ ਦੇ ਫਾਰਮ ਨੋਮੀਨੇਸ਼ਨਾਂ ਭਰੋ, ਕੋਈ ਵੀ ਨੋਮੀਨੇਸ਼ਨ ਭਰ ਸਕਦਾ ਹੈ। ਔਰ ਜੇ ਤੁਸੀਂ ਕੋਈ ਵੀ ਪ੍ਰਾਪਤੀ ਕਿਸੇ ਵਿਸ਼ੇ 'ਚ ਕੀਤੀ ਹੈ, ਖੇਡਾਂ 'ਚ ਕੀਤੀ ਹੈ, ਐਜੂਕੇਸ਼ਨ 'ਚ ਕੀਤੀ ਹੈ, ਐਗਰੀਕਲਚਰ 'ਚ ਕੀਤੀ ਹੈ, ਇੰਜੀਨੀਅਰਿੰਗ 'ਚ ਕੀਤੀ ਹੈ ਜਾਂ AI 'ਚ ਕੀਤੀ ਹੈ, ਔਰ ਪਲੀਜ਼ ਉਧਰ ਜ਼ਰੂਰ ਕਰੋ। ਰੁਪਿੰਦਰ, ਹਾਂਜੀ। ਥੈਂਕ ਯੂ ਜੀ। ਗਰਲਸ ਰੈਡੀ। 2 ਬੀਬੀਆਂ ਦੀ ਹੋਰ ਲੋੜ ਹੈ ਜੀ, 2 ਧੀਆਂ ਦੀ ਹੋਰ ਲੋੜ ਹੈ, 2 ਬੀਬੀਆਂ ਦੀ। ਇੱਕ ਭੈਣ ਆ ਗਈ, ਉਹ 2 ਆ ਗਈਆਂ, ਦੋਨੋਂ ਆ ਗਈਆਂ। ਥੈਂਕ ਯੂ ਜੀ, ਥੈਂਕ ਯੂ, ਥੈਂਕ ਯੂ, ਥੈਂਕ ਯੂ, ਥੈਂਕ ਯੂ। ਬਹਿ ਜਾਓ ਜੀ, ਬਹਿ ਜਾਓ। ਵੀਰ ਜੀ ਮੈਂ 1 ਮਿੰਟ, ਜੇ ਬਾਹਰ ਹੋਵੋਗੇ ਤਾਂ ਹੀ ਗੱਲ ਬਣਨੀ ਆ। ਚਰਨਾਮਤ ਭਾਜੀ ਇੱਕ ਵਾਰੀ ਸਾਰਿਆਂ ਨੂੰ ਬੇਨਤੀ ਕਰਿਓ। ਹਾਂਜੀ, ਕਿਰਪਾ ਕਰਕੇ ਵੀਰੋ ਥੋੜਾ ਥੋੜਾ ਲਾਈਨ ਤੋਂ ਉੱਤੇ ਹੋ ਜਾਓ। ਹਾਂਜੀ, 2 ਬੀਬੀਆਂ ਆ ਗਈਆਂ, ਕਹਿੰਦੇ 2 ਹੋਰ। ਹਾਂਜੀ, ਆ ਜਾਓ ਭੈਣ ਜੀ, ਕੁੜੀਓ ਆ ਜਾਓ। ਹਾਂਜੀ, ਇੱਥੇ ਦੇਖੋ ਜੀ ਕੁਰਸੀਆਂ ਜਿਹੜੀਆਂ ਖਾਲੀ ਪਈਆਂ। ਹਾਂਜੀ, ਰਾਣੂ ਸਾਹਿਬ ਹੋਰ 2 ਹੋਰ ਕਹਿੰਦੇ, 2 ਕੁਰਸੀਆਂ ਚਾਹੀਦੀਆਂ ਕਿ 2 ਬੀਬੀਆਂ? 2 ਭੈਣਾਂ ਬੀਬੀਆਂ। ਹਾਂਜੀ, ਆ ਜਾਓ ਗੁੱਡੀਓ, ਆ ਜਾਓ 2 ਜਾਣੀਆਂ। ਇੱਕ ਨੂੰ ਹੋਰ ਪਤਾ, ਆਵਾਜ਼ ਮਾਰ ਲਓ, ਆ ਜਾਓ। ਹਾਂਜੀ ਕੁੜੀਓ ਆ ਜਾਓ ਜੀ, ਬੈਠੋ। ਰੂਲ ਇਹ ਨੇ, ਆ ਜਾਓ। ਬਾਕੀ ਸਾਰੇ ਬਾਹਰ ਆ ਜਾਓ ਭਾਜੀ। ਹੁਣ ਮੁੰਡੇ ਬੰਦੇ, ਲੰਬੜਦਾਰ ਜੀ ਤੁਸੀਂ ਮਿਡਲ 'ਚ ਰਹਿਣਾ। ਚੇਅਰ ਚੱਕਣੀ ਇੱਕ ਚੇਅਰ ਚੱਕਣੀ ਹਰ ਵਾਰੀ, ਠੀਕ ਹੈ ਜੀ। ਤੁਸੀਂ ਬਾਜੀ ਰਹਿ ਕੇ ਰਹਿਣਾ। 2 ਜਣੇ ਬਸ ਅੰਦਰ ਚੱਲ ਜਾਓ, ਤੁਸੀਂ ਚੇਅਰਾਂ ਚੱਕਣੀਆਂ ਜੀ। ਪਲੀਜ਼ ਕੰਟੀਨਿਊ ਕਰਨ ਲੱਗੇ ਆ। ਭੈਣ ਜੀ ਆ ਜਾਓ, ਹੁਣ ਕੁਰਸੀਆਂ ਮੁੱਕ ਗਈਆਂ ਜੀ ਬੇਟੇ। ਹਾਂਜੀ, ਥੈਂਕ ਯੂ ਜੀ, ਥੈਂਕ ਯੂ। ਗਰਲਸ, ਸੁਲੱਖਣ ਸਿੰਘ ਜੀ ਪਲੀਜ਼। ਬਈ ਭਾਜੀ ਸਲਾਹਾਂ ਬਾਅਦ 'ਚ ਦੇ ਦਿਓ। ਇਹ ਮਿਊਜ਼ੀਕਲ ਚੇਅਰ ਇਸ ਬੀਬੀਆਂ ਦੀ ਹੈ ਭਾਜੀ। ਹਾਂਜੀ ਆ ਜਾਓ, ਆ ਕਮੈਂਟ ਪ੍ਰਬੰਧਕ ਇੱਥੇ ਆ ਜਾਓ ਜੀ। ਬਾਕੀ ਹੋਰ ਨਾ ਕੋਈ ਜੀ, ਅੰਦਰ ਆਇਓ। ਕੁੜੀਓ ਬਈ ਮੇਰੀ ਆਵਾਜ਼ ਸੁਣਦੀ ਹੋ ਸਾਰੀਆਂ? ਕੁੜੀ ਭੈਣ ਉਰੇ ਨੂੰ ਆ ਜਾ, ਲਾਗੇ ਆ ਜਾ। ਸਾਰੀਆਂ ਜਣੀਆਂ, ਸਾਰਿਆਂ ਨੂੰ ਜਦੋਂ ਮਿਊਜ਼ਿਕ ਸ਼ੁਰੂ ਹੁੰਦਾ ਹੈ, ਤੁਸੀਂ ਖੜੇ ਹੋ ਕੇ ਖੱਬੇ ਪਾਸੇ ਨੂੰ ਜਾਣਾ। ਕਿੱਧਰਲੇ ਪਾਸੇ ਜਾਣਾ ਜੀ? ਆਪਣਾ ਖੱਬਾ ਹੱਥ ਖੜਾ ਕਰਿਓ ਜੀ, ਖੱਬਾ, ਲੈਫਟ ਹੈਂਡ ਸਾਈਡ। ਭੈਣ ਜੀ ਲੈਫਟ ਹੈਂਡ ਸਾਈਡ, ਹਰੇ ਸੂਟ ਵਾਲੀ ਭੈਣ ਜੀ, ਲੈਫਟ ਹੈਂਡ ਸਾਈਡ ਆ ਹੁੰਦਾ, ਲੈਫਟ ਸਾਈਡ। ਜਦੋਂ ਮਿਊਜ਼ਿਕ ਸਟਾਰਟ ਹੁੰਦਾ ਲੈਫਟ ਸਾਈਡ ਨੂੰ ਜਾਣਾ। ਨੰਬਰ 1 ਪੁਸ਼ ਨਹੀਂ ਕਰਨਾ, ਸ਼ਵ ਨਹੀਂ ਕਰਨਾ। ਨੰਬਰ 2 ਜਦੋਂ ਮਿਊਜ਼ਿਕ ਸਟਾਪ ਹੁੰਦਾ ਪਿੱਛੇ ਨਹੀਂ ਆਉਣਾ। ਕਿੱਥੇ ਨਹੀਂ ਆਉਣਾ ਜੀ? ਪਿੱਛੇ ਨਹੀਂ ਆਉਣਾ। ਜਦੋਂ ਮਿਊਜ਼ਿਕ ਬੰਦ ਹੁੰਦਾ ਉੱਥੇ ਜਾ ਕੇ ਅਗਲੀ ਜਿਹੜੀ ਚੇਅਰ ਹੈ ਦੌੜ ਕੇ ਲੈ ਸਕਦੇ ਹੋ, ਤੇ ਉਹ ਤੁਸੀਂ ਜਾ ਸਕਦੇ ਹੋ। ਤੇ ਇਸ ਦੇ ਨਾਲ ਹਾਂਜੀ ਮਿਊਜ਼ਿਕ ਸਟਾਰਟ ਹੋਣ ਲੱਗਾ। ਰੁਪਿੰਦਰ ਸਿੰਘ ਜੀ ਐਡਲੇਟ ਤੋਂ ਵਿਸ਼ੇਸ਼ ਤੌਰ ਤੇ ਆਏ ਨੇ। ਹਾਂਜੀ ਰੁਪਿੰਦਰ ਸਿੰਘ ਜੀ ਤਿਆਰ ਹੋ? ਇਧਰ ਨੂੰ ਕਰੋ ਮੂੰਹ ਤਾਂ ਕਿ ਪਾਰਸ਼ੈਲਿਟੀ ਬਣੀ ਰਵੇ, ਪਤਾ ਨਾ ਲੱਗੇ। ਇਧਰ ਨੂੰ ਮੂੰਹ ਕਰੋ। ਰੈਡੀ ਹੋ ਗਾਣਾ? ਲਓ ਜੀ, ਲਾਓ, ਕਰੋ ਸ਼ੁਰੂ। ਗਰਲਸ ਰੈਡੀ? ਬੜੇ ਅੱਗੇ ਅੱਗੇ ਅੱਗੇ। ਉਹ ਖਲਾਰਾ ਪੈ ਗਿਆ ਉਧਰ। ਭੈਣ ਜੀ ਅੱਗੇ, ਭੈਣ ਜੀ ਅੱਗੇ, ਭੈਣ ਜੀ ਇੱਧਰ ਆਓ, ਅੱਗੇ ਅੱਗੇ ਆਓ, ਇੱਧਰ ਆਓ ਭੈਣ ਜੀ, ਅੱਗੇ ਆ ਜਾਓ ਭੈਣ ਜੀ, ਦੌੜ ਕੇ ਭੈਣ ਜੀ ਆ ਜਾਓ ਇੱਧਰ ਨੂੰ, ਇੱਧਰ ਮੇਰੇ ਵੱਲ, ਇੱਧਰ ਬਾਹਰ ਨੂੰ। ਥੈਂਕ ਯੂ ਭੈਣ ਜੀ, ਤੁਸੀਂ ਵੀ ਆ ਜਾਓ ਭੈਣ ਜੀ, ਆ ਜਾਓ। ਲੜਨਾ ਨਿਗਾ, ਇਹ ਘਰ ਵਾਲੇ ਨਹੀਂ ਤੁਹਾਡੇ ਭੈਣ ਜੀ। ਅੱਛਾ ਥੈਂਕ ਯੂ। ਫੋਨ ਲੈਣਾ ਜੀ? ਮਿਊਜ਼ਿਕ ਸਟਾਰਟ ਕਰਿਓ ਜੀ। ਇੱਕ ਕੋਈ ਤਾਂ ਹੀ ਘੱਟ ਰੱਖੀਆਂ ਜੀ ਤੁਹਾਨੂੰ ਇਦਾਂ ਕਰਨ ਵਾਸਤੇ ਜੀ।
को चेयर खाली दौड़ो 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 ए उरे आ पुत निके उरे आ बई इथों $10-20 खुले कड्डियो पुत आह एक मिनट उरे आ पुत मेरा ओ पुत अंकल को $10 खुले लैके जाओ भाजी हुणी बैठे जेडे पुत खुले पैसे चल मेरा पुत दिओ भी कड्डो कुड़ी नूं कुल्फी वाले पैसे दिओ और आ लखे थांदी एक मिनट लखे थांदी ने $50 कड्डे आ भी ताड़ियां मारो आ ले पुत मेरा शाबाश लखे होर पैसे खुले तैयार रखी पुत म्यूजिक प्लीज एक मिनट कुड़ियो म्यूजिक बजाउण दिओ सानू ਅੱਗੇ ਨੂੰ ਓਹ ਨਾ ਪੁੱਤ ਨਾ ਅੱਗੇ ਦੌੜ ਕੇ ਓਏ ਕੁਰਸੀ ਮਿਊਜ਼ੀਕਲ ਰੇਸ ਚੇਅਰ ਰੇਸ ਆ ਜੀ ਦੌੜ ਕੇ ਆਉਣਾ ਅਜੇ ਬਾਹਰ ਵੀ ਜਾਣਾ ਤਾਂ ਉੱਪਰ ਦੀ ਗੇੜਾ ਕੱਢ ਕੇ ਪ੍ਰਕਰਮਾ ਕਰਕੇ ਚਲੋ ਪੁੱਤ ਦੌੜ ਕੇ ਤੁਹਾਡੀ ਸਿਹਤ ਨੂੰ ਠੀਕ ਰੱਖਣ ਲਈ ਆ ਟਿਕਟੌਕ ਦੀਆਂ ਵੀਡੀਓ ਨਾਲ ਭਾਰ ਨਹੀਂ ਘਟਣੇ ਇਦਾਂ ਘਟਣੇ ਆ ਉੱਥੇ ਹਰੇਕ ਤੀਜੀ ਕੁੜੀ ਭਾਰ ਘਟਾਉਣ ਦੇ ਨੁਸਖੇ ਦੱਸੀ ਜਾਂਦੀ ਆ आजा मेरा पुत आजा ਅੱਗੇ ਨੂੰ ਜਾਣਾ ਅੱਗੇ ਨੂੰ ਪੁੱਤ ਅੱਗੇ ਨੂੰ ਦੌੜ ਕੇ ਆ ਲੈ ਦੇਖ ਲਓ ਮਿਲ ਗਈ ਨਾ ਕੁਰਸੀ ਚੱਲ ਭੈਣ ਜੀ ਦੌੜ ਕੇ ਆ ਕੁਰਸੀ ਰੇਸ ਕਰਾ ਕੇ ਸਾਡੇ ਘਰ ਲੜਾਈ ਹੁੰਦੀ ਰਹਿੰਦੀ ਮੀਨਾ ਭੈਣ ਜੀ ਕਿਹਾ ਹੋ ਜਾਂਦਾ ਘਰ ਵੀ ਆ ਜਾਓ ਜਾਣਾ ਅੱਗੇ ਨੂੰ ਆ ਤਿੰਨ ਚਾਰ ਜਾਣੇ ਅੰਦਰ ਜਿਹੜੇ ਖੜੇ ਆ ਇਹੀ ਦੇਖਦੇ ਆ ਵੀ ਫੌਲ ਕਿਹੜੀ ਬੀਬੀ ਕਰਦੀ ਆ ਚਲੋ ਪੁੱਤ ਚਲੋ ਆ ਜਾਓ ਲਓ ਜੀ ਅੱਗੇ ਵੀ ਹੈਗੀ ਕੁਰਸੀ ਹੁਣ ਹੈ ਨਹੀਂ ਭੈਣ ਜੀ ਆ ਜਾਓ ਇੱਕ ਮਿੰਟ ਆ ਜਾਓ ਭੈਣ ਜੀ ਤੁਹਾਡੀ ਜੁੱਤੀ ਕਿੱਥੇ ਆ ਇਹ ਲੈ ਜੁੱਤੀਆਂ ਮੈਂ ਕਹਾਂ ਵੀ ਲੈ ਜਾਓ ਇੱਥੇ ਨਾ ਭੁੱਲ ਜਿਓ ਥੈਂਕ ਯੂ ਅੱਗੇ ਸ਼ਾਬਾਸ਼ ਕੁੜੀਓ ਦੌੜੋ ਕੁੜੀਏ ਦੌੜ ਲੈ ਕੁੜੀ ਤੇ ਐ ਸਮਝਦੀ ਵੀ ਪਿੱਛੋਂ BW ਆਉਂਦਾ ਹੁੰਦਾ ਖਰੇ ਹੈ ਐਦਾਂ ਡਰੀ ਜਾਂਦੀ ਆ ਜਾ ਤੂੰ ਐਡੀ ਦੂਰੋਂ ਐਡਲੇਡ ਤੋਂ ਆ ਗਈ ਆ ਤੇ ਇੱਥੇ ਦੋ ਗੇੜੇ ਹੋਰ ਕੱਢ ਲੈਂਦੀ ਇਹ ਕੁੜੀ ਉਹ ਨਹੀਂ ਜਿਹੜੀ ਸੂਟ ਪਾਉਂਦੀ ਹੁੰਦੀ ਸੀ ਪਹਿਲੋਂ ਹਾਂਜੀ ਉਹ ਸਿਰਫ ਦਿਖਾਵੇ ਨੂੰ ਇੱਕ ਦਿਨ ਲਈ ਟੂਰਨਾਮੈਂਟ ਤੇ ਉਹ ਲਾ ਬੀਬੀਓ ਹੁਣ ਇੱਕ ਕੇ ਧਿਆਨ ਰੱਖਣਾ ਪਿੱਛੇ ਨੂੰ ਕਿਸੇ ਨੇ ਨਹੀਂ ਮੁੜਨਾ ਇਹਨਾਂ ਦੀਆਂ ਲੰਬੜ ਹੋਣਾ ਦੀਆਂ ਦੋ ਅੱਖਾਂ ਉਹ ਜਿਹੜਾ ਮਿਡਲ ਦੇ ਵਿੱਚ ਕੁਰਸੀਆਂ ਕੋ ਖੜਾ ਸਾਡਾ ਵੀਰ ਸਲੱਖਣ ਐਡਲੇਡ ਤੋਂ ਆਇਆ ਇਹ ਨਾ ਸਮਝੋ ਵੀ ਕੱਲਾ ਕੁੜਤਾ ਪਜਾਮਾ ਹੀ ਖੜਾ ਲਾਗਿਓ ਦੱਸਦਾ ਉਹ ਚਲੋ ਮਿਊਜ਼ਿਕ ਪਲੀਜ਼ ਇਹਦਾ ਰੰਗ ਧੁੱਪ ਨਾਲ ਪੱਕਾ ਨਹੀਂ ਹੋਇਆ ਜੰਮਿਆ ਹੀ ਇਦਾਂ ਦਾ ਹੀ
ਅੱਗੇ ਨੂੰ ਜਾਣਾ, ਅੱਗੇ ਨੂੰ। ਓਹੋ ਕੁੜੀਏ, ਤੂੰ ਤਾਂ ਬੈਠੀ ਉੱਠ ਕੇ ਤੁਰ ਪਈ। ਹੁਣ ਅੱਗੇ ਆ ਹੁੰਦੀ ਜਿੱਦਾਂ ਸੁਖਬੀਰ ਬਾਦਲ ਹੇਠੋਂ ਕੁਰਸੀ ਖਿਸਕੀ, ਇਦਾਂ ਇਹਦੇ ਹੱਥੋਂ ਗਈ। ਉਹ ਵੀ ਆਪਣੇ ਲੈਕਚਰਾਂ ਨਾਲ, ਗਾਣਿਆਂ ਨਾਲ। ਹੁਣ ਬਾਦਲ ਵੀ ਗਾਉਣ ਲੱਗ ਪਿਆ ਬਹੁਤ, ਕਹਿੰਦਾ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ। ਚਲੋ ਪੁੱਤਰ ਚਲੋ, ਚੱਲ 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 ਕੁੜੀ, ਐਨਕਾਂ ਦੇ ਹੱਥ ਰੱਖ ਲੈ, ਕੁਰਸੀ ਹੈਗੀ, ਐਨਕਾਂ ਨਾਲ ਸਿੱਟ ਲਈ। ਚਲੋ ਚਲੋ ਆ ਜਾ ਤੂੰ ਇਧਰੋਂ ਲੈ। ਉਹ ਬਾਜੇ ਖਾਨੇ ਵਾਲਾ ਬੈਠਾ ਸਾਡਾ ਕਮੈਂਟੇਟਰ ਵੀਰ, ਲੈ ਉਹ ਤੋਂ 10 ਰੁਪਏ। ਅੱਛਾ ਅੱਛਾ, ਕਹਿੰਦੇ ਬਦਾਮ ਲੈ ਬਿਨਾ ਨਹੀਂ ਹਿਲਣਾ। ਕੋਈ ਨਹੀਂ ਪੁੱਤ, ਬਦਾਮ ਵੀ ਮਿਲ ਜਾਣਗੇ। ਆਏ ਹੁਣੇ ਗਰੇਵਾਲ, ਕਿਤੇ ਟਰੱਕ ਖੜਾ ਹੋਣਾ ਸਾਈਡ ਤੇ। ਬਦਾਮ ਵੀ ਰੱਖੇ ਆ ਕੁੜੇ, ਤੇ ਨਾਲੇ ਕੁਈਨਜ਼ਲੈਂਡ ਵੱਲੋਂ ਅੰਬ ਵੀ ਰੱਖੇ ਲਿਆ ਕੇ ਪੁੱਤ। ਚਲੋ ਵੀ ਚਲੋ, ਆਹ ਕੁੜੀ ਦੇਖ ਲਓ ਕੱਲੀ ਭੰਗੜਾ ਪਾਉਂਦੀ ਆ। ਕੁੜੀਓ ਤੁਸੀਂ ਵੀ ਪੁੱਤ ਪਾ ਲਓ ਸਾਰੀਆਂ ਜਣੀਆਂ। ਚਲੋ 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 ਰਾਜੇ, ਅੱਗੇ ਹੈਗੀ ਜਗ੍ਹਾ। ਉਹ ਕੁੜੇ ਪਿੱਛੇ ਆ ਕੁੜੇ, ਆ ਜਾਓ, ਕੋਈ ਗੱਲ ਨਹੀਂ, ਆ ਜਾਓ ਆ ਜਾਓ ਆ ਜਾਓ ਕੁੜੇ, ਇੱਧਰ ਆਓ ਜੀ, ਇੱਧਰ ਆਓ। ਤੁਹਾਨੂੰ ਸਿੱਖ ਖੇਡਾਂ ਪੁੱਤ ਕਿੱਦਾਂ ਦੀਆਂ ਲੱਗੀਆਂ? ਹਾਂਜੀ ਬਹੁਤ ਵਧੀਆ। ਕਿਹੜੀ ਜਗ੍ਹਾ ਤੋਂ ਆਏ ਹੋ? ਸਿਡਨੀ। ਸਿਡਨੀ ਤੋਂ ਆਏ ਹੋ, ਤੇ ਅਗਲੀ ਵਾਰ 1926 ਵਾਲੀਆਂ ਸਿਡਨੀ ਹੋਣੀਆਂ, ਹੋ ਜਾਓ ਤਿਆਰ। ਥੈਂਕ ਯੂ। ਮਿਊਜ਼ਿਕ ਪਲੀਜ਼। ਅੱਗੇ ਆ ਦੇਵਾ ਵਧੀਆ, ਨੱਚਦਿਆਂ ਨੱਚਦਿਆਂ ਨੂੰ ਕੁਰਸੀ ਮਿਲ ਗਈ। ਉਹ ਅਦਾਸ ਹੋ ਕੇ ਨਹੀਂ ਮਿਲਦੀ, ਇਹ ਹੱਸਦਿਆਂ ਨੂੰ ਮਿਲਦੀ ਆ। ਬਹੁਤ ਆਉਣਾ ਤਾਂ ਧੋਤੋਂ ਦੀ ਸੀ। ਚੱਲ ਹੁਣ ਟਾਈਮ ਦੀ ਸ਼ਾਰਟੇਜ ਕਰਕੇ ਆ ਜਾਓ। ਮੈਨੂੰ ਲੱਗਦਾ ਤੁਸੀਂ ਵੀ ਕੋਈ ਹੋਰ ਗੇਮ ਵੀ ਨਾਲ ਖੇਡਦੇ ਹੋਣੇ, ਨੈਟਬਾਲ, ਸੌਕਰ। ਥੈਂਕ ਯੂ ਜੀ ਬਹੁਤ। ਟਮੂੰਬੇ ਤੋਂ ਆਏ ਤੁਸੀਂ, ਉੱਥੇ ਹੜ੍ਹ ਬਹੁਤੇ ਆਉਂਦੇ, ਥੋੜੇ ਖਿਆਲ ਨਾਲ ਰੱਖਿਓ, ਕਿਸ਼ਤੀ ਰੱਖ ਲਓ ਘਰੇ ਇੱਕ। ਦੇਖੋ ਬਈ ਟਮੂੰਬੇ ਹੜ੍ਹ ਆਉਂਦੇ, ਬਹੁਤ ਆਉਂਦੇ ਹੈ ਨਾ ਭਾਜੀ। ਹਾਂਜੀ ਕੋਈ ਗੱਲ ਨਹੀਂ। ਹਾਂ, ਇਸ ਤੋਂ ਅਗਲਾ ਜਿਹੜਾ ਸਾਡੀ ਬੇਨਤੀ ਇਹ ਹੈ, ਸਾਡੇ ਪਾਸ ਨਿਊਜ਼ੀਲੈਂਡ ਦੇਸੀ ਘੇ ਵਾਲੇ ਕਹਿੰਦੇ ਵੀ ਜੇ ਘਿਓ ਦੀ ਜ਼ਰੂਰਤ ਹੋਈ ਤਾਂ ਦੱਸ ਦਿਓ। ਅਜੇ ਕਿਲੋ ਦੇ ਪੈਕ ਹੈਗੇ, ਤੇ ਹੁਣੇ ਫੜਾ ਜਾਓ, ਭੈਣਾਂ ਨੂੰ ਅਸੀਂ ਦੇਣੇ ਆ ਜਾਣ ਤੋਂ ਪਹਿਲਾਂ। ਉਹ ਡਾਕਟਰ ਤਾਂ ਘੇ ਬੰਦ ਕਰਾਈ ਜਾਂਦੇ ਆ, ਤਿਲਕਣਾ ਆ ਘੇ ਤੋਂ। ਮਿਊਜ਼ਿਕ ਜੀ। ਬਈ ਅੱਗੇ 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 ਨਿਗਾਹ ਰੱਖਿਓ, ਰਾਣੂ ਸਾਹਿਬ ਨਿਗਾਹ। ਚਲੋ ਪੁੱਤਰੋ, ਕਿਤੇ ਛੱਡੇ ਹੀ ਨਾ ਜਾਇਓ। ਓ ਹੋ ਕਿਤੇ ਕੁਰਸੀ ਉਲਟਾ ਹੀ ਨਾ ਜਾਵੇ। ਅੱਜ ਪੁੱਤਰ ਪੁੱਤ ਕੁਰਸੀ ਨਹੀਂ ਮਿਲੀ, ਨਾ ਕੁਰਸੀ ਮਿਲਣ ਤੇ ਕਿਦਾਂ ਦਾ ਲੱਗਦਾ? ਫਾਈਨ। ਫਾਈਨ ਲੱਗਦਾ। ਉਹ ਤੁਹਾਨੂੰ ਕੁਰਸੀ ਮਿਲ ਗਈ, ਤੁਹਾਨੂੰ ਕਿਦਾਂ ਦਾ ਲੱਗਦਾ? ਗੁੱਡ। ਇਹਨਾਂ ਨੂੰ ਗੁੱਡ ਲੱਗਦਾ, ਫਾਈਨ ਲੱਗਦਾ, ਤੁਹਾਨੂੰ ਤਾਂ ਫਿਰ ਬਾਹਲਾ ਬੈਸਟ ਲੱਗਦਾ ਹੋਣਾ। ਥੈਂਕ ਯੂ। ਮਿਊਜ਼ਿਕ ਪਲੀਜ਼।
ਆ ਜਾਓ ਆ ਜਾਓ। ਆ ਦੇਖ ਲਓ ਆ ਬੀਬੀ ਕਿੱਦਾਂ ਨੱਚਦੀ ਆਉਂਦੀ, ਤੁਸੀਂ ਕਹਿੰਦੇ ਆ ਖਰੇ ਆਵੇ ਭਾਰ ਘਟਾ ਕੇ ਹੀ ਕਿੱਦਾਂ ਭੰਗੜਾ ਪੈਣਾ। ਵੈਰੀ ਗੁੱਡ। ਇੱਕ ਤਾਂ ਸਰਕਲ ਛੋਟਾ ਕਰ ਲਓ, ਸਰਕਲ ਛੋਟਾ ਕਰ ਲਓ। ਸੁਲੱਖਣ ਸਿਆਂ ਰਾਣੂ ਸਾਹਿਬ, ਹਾਂਜੀ ਸਰਕਲ ਛੋਟਾ ਕਰ ਮੈਂ ਥੱਕ ਗਈ ਸੀ। ਆ ਲਓ ਜੀ, ਆ ਸਰਕਲ। ਇਹ ਬੀਬੀ ਅੰਗਰੇਜ਼ੀ ਬੋਲਦੀ ਬੋਲਦੀ ਪੰਜਾਬੀ ਸਿੱਖ ਗਈ। ਸਾਡੀਆਂ 3 ਬੈਂਡ ਆਇਲਟ ਦੇ ਲੈ ਕੇ ਅੰਗਰੇਜ਼ੀ ਬੋਲੀ ਜਾਂਦੀਆਂ ਰਹਿੰਦੀਆਂ ਸੱਸ ਨਾਲ। ਥੈਂਕ ਯੂ, ਥੈਂਕ ਯੂ। ਦਾ ਗਾਣਾ ਸੁਣਿਆ ਹੋਣਾ ਵੀ ਚੱਲਦਾ ਇਹ ਧੱਕਾ ਤਾਂ ਕਰਦੇ। ਆ ਜਾ ਪੁੱਤ ਆ ਜਾ। ਚਲੋ ਚਲੋ ਚਲੋ, ਹਾਂਜੀ ਹਾਂਜੀ। ਉਹ ਮਾਈਕ ਬੰਦ ਹੋ ਗਿਆ ਬਈ, ਆਉਂਦੀ ਆ ਆਵਾਜ਼ ਬਹੁਤ ਘੱਟ ਆਉਂਦੀ। ਮੈਂ ਤਾਂ ਜਸਵਿੰਦਰ ਸਿੰਘ ਰਾਣੀਪੁਰ ਸਾਡੇ ਕੋਲ ਆਏ ਸੀ, ਇਹਨਾਂ ਨੂੰ ਲੱਗਾ ਸੀ ਮਾਈਕ ਦੇਣ। ਉਹ ਸਪੀਕਰ ਦੀ ਬੈਟਰੀ ਲਾ ਦਿਓ, ਨਹੀਂ ਸਾਡੀ ਮੁੱਕ ਜਾਣੀ ਆ।
ਨਹੀਂ ਪੁੱਤ ਪਿੱਛੇ ਨਹੀਂ ਪੁੱਤ, ਅੱਗੇ ਚੱਲ ਜਾਓ। ਹੁਣ ਤਾਂ ਮੈਂ ਦੇਖ ਲਿਆ, ਜਿਵੇਂ ਐਨਕਾਂ ਲਾਈਆਂ ਹੁੰਦੀਆਂ ਪਤਾ ਨਹੀਂ ਲੱਗਣਾ ਵੀ ਮੈਨੂੰ ਦੇਖਦਾ ਕਿ ਨਹੀਂ। ਆ ਜਾ ਪੁੱਤ, ਹੁਣ ਤਾਂ ਗਾਣੇ ਵੀ ਇਦਾਂ ਦੇ ਆਉਣ ਲੱਗ ਪਏ ਵੀ ਕਾਲੀ ਐਨਕ ਨਾ ਲਾਇਆ ਕਰੋ। ਜੀ ਅੱਗੇ ਸ਼ਾਬਾਸ਼ ਕੁੜੀਓ, ਹੌਲੀ ਨਾ ਬਾੜੀ ਤੌਰ ਪਿੱਛੋਂ ਤੁਰੀ ਆਉਂਦੀ ਆ। ਲੈ ਮੁੰਡਿਓ ਖਿੱਚੋ ਫੋਟੋਆਂ ਬੀਬੀ ਦੀਆਂ, ਭੈਣ ਦੀਆਂ ਇਹਨਾਂ ਨਾਲ। ਹਾਂਜੀ ਕੁੜੀਏ ਕਿੱਦਾਂ ਲੱਗਾ? ਬਹੁਤ ਵਧੀਆ ਪਾਰਟਿਸਿਪੇਟ ਕਰਕੇ। ਤੁਹਾਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਸਿੱਖ ਖੇਡਾਂ ਤੇ ਆਈਆਂ ਹੋਈਆਂ ਧੀਆਂ ਭੈਣਾਂ ਬੀਬੀਆਂ ਨੂੰ? ਪਾਰਟਿਸਿਪੇਟ ਕਰਨਾ ਚਾਹੀਦਾ। ਥੈਂਕ ਯੂ ਜੀ, ਮਿਹਰਬਾਨੀ ਤੁਹਾਡੀ। ਸਰਕਲ ਛੋਟਾ ਕਰ ਲਓ ਨੰਬਰਦਾਰ ਜੀ। ਭਾਜੀ ਸੁਲੱਖਣ ਸਿੰਘ ਜੀ ਥੋੜਾ ਜਿਹਾ ਹੈ, ਠੀਕ ਹੈ ਏਡਾ ਜੀ ਕੁੜੀਓ, ਚਲੋ ਜੀ। ਹਾਂਜੀ ਇਹਨਾਂ ਨੂੰ ਫਿਕਰ ਆ ਵੀ ਜੇ ਸਰਕਲ ਛੋਟਾ ਕਰ ਲਿਆ ਤਾਂ ਬੀਬੀਆਂ ਨੂੰ ਰੇਸ ਘਟ ਜਾਣੀ ਆ। ਹਾਂਜੀ ਹਾਂਜੀ, ਉਹ ਤੋਂ ਪਹਿਲਾਂ ਮਿਊਜ਼ਿਕ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਕੋਲ ਪਹੁੰਚੇ ਨੇ ਬਹੁਤ ਇੰਡੀਆ ਤੋਂ, ਬਾਹਰਲੇ ਮੁਲਕਾਂ ਤੋਂ, ਨਿਊਜ਼ੀਲੈਂਡ ਤੋਂ ਸਾਡੇ ਕੋਲ ਬੜੇ ਵੀਰ ਪਹੁੰਚੇ ਆ, ਕਮੈਂਟੇਟਰ, ਬੋਲਣ ਵਾਲੇ, ਗਾਉਣ ਵਾਲੇ, ਖੇਡਣ ਵਾਲੇ। ਉਹਨਾਂ ਚੋਂ ਇੱਕ ਨੇ ਸਾਡੇ ਜਸਵਿੰਦਰ ਸਿੰਘ ਜੀ ਰਾਣੀਪੁਰ, ਤੇ ਇਹ ਹਾਜ਼ਰੀ ਲਵਾਉਣਗੇ ਤੁਹਾਡੇ ਨਾਲ। ਮੈਂ ਟਾਈਮ ਥੋੜਾ ਆ, ਆਪਾਂ ਸਾਰਿਆਂ ਨੂੰ ਸਾਡੇ ਕੋਲ ਜੀ ਸੱਦ ਕੇ ਜਿਹੜੇ ਆਏ ਆ, ਹਰ ਕਦਮ ਸਾਡੇ ਮੱਥੇ ਤੇ, ਸਿਰ ਮੱਥੇ ਤੇ। ਇਹਨਾਂ ਨੂੰ ਹੁਣ ਮਾਈਕ ਦਿੰਦੇ ਆ ਤੇ ਇੱਕ ਦੋ ਹਾਂਜੀ ਮਿਊਜ਼ਿਕ ਤੋਂ ਬਾਅਦ ਵੀ ਮਿਊਜ਼ਿਕ ਜਿੰਨਾ ਕੁ ਵੀ ਟਰਾਈ ਕਰ ਰਹੇ ਨੰਬਰਦਾਰ ਜੀ, ਤੁਸੀਂ ਆਪਣੇ ਫੋਨ ਤੋਂ ਲਾ ਕੇ ਦੇਖਿਓ। ਮਾਈਕ੍ਰੋਫੋਨ ਤੋਂ ਸ਼ਾਇਦ ਪ੍ਰੋਬਲਮ ਆ ਰਹੀ ਹੈ, ਕੋਈ ਗੱਲ ਨਹੀਂ। ਬੇਬੀ ਅੱਗੇ ਚਲੋ, ਜਿੰਨਾ ਚਿਰ ਮੈਂ ਗੱਲ ਕਰਦਾ ਤੁਸੀਂ ਤੁਰਿਆ ਚਲੋ। ਜਦੋਂ ਮੈਂ ਇਹਨੂੰ ਮੂੰਹ ਕਰਦਾ ਆਪਾਂ ਗੱਲ ਖਤਮ ਹੀ ਕਰ ਦੇਣੀ ਆ। ਮਿਊਜ਼ੀਕਲ ਚੇਅਰ ਬਹੁਤ ਜਲਦ ਖਤਮ ਕਰ ਦੇਣ ਲੱਗੇ ਆ। ਇੱਕ ਮਿੰਟ ਭਾਜੀ, ਦੁਬਾਰਾ ਚਲਾਇਆ ਜੀ। ਕਿ ਭਾਜੀ ਕੁਰਸੀ ਚੱਕੀ ਨਹੀਂ ਤੁਸੀਂ? ਹਾਂਜੀ ਕੁਰਸੀ ਚੱਕੀ ਨਹੀਂ, ਚੱਕਿਓ ਜੀ ਚੱਕਿਓ, ਕੋਈ ਗੱਲ ਨਹੀਂ। ਬੋਨਸ ਆ, ਚਲੋ ਜੀ ਆਉਣ ਦਿਓ ਇੱਕ ਵਾਰੀ ਫੇਰ। ਬੜੇ ਸਿਦਕ ਦੇ ਨਾਲ ਆ ਰਹੇ ਹੋ, ਬੜੇ ਸਬਰ ਦੇ ਨਾਲ ਆ ਰਹੇ ਹੋ ਗਿਆ ਹੁਣ ਤੱਕ ਵਧੀਆ, ਹੁਣ ਤੱਕ ਰੁਕੇ ਰਹਿ ਗਿਆ ਇੰਨਾ ਟਾਈਮ, ਬਹੁਤ ਵਧੀਆ। ਥੈਂਕ ਯੂ ਭੈਣ ਜੀ, ਜੀ ਆਇਆਂ ਨੂੰ। ਲੰਬੜਦਾਰ ਜੀ ਪਲੀਜ਼ ਮਿਊਜ਼ਿਕ ਜਿਹੜਾ ਹੈ ਉਹਨੂੰ ਹੁਣ ਅਸੀਂ ਛੋਟਾ ਕਰ ਦੇਣਾ ਹੋਰ ਵੀ। ਸੋ ਰੈਡੀ ਹੋ? ਚਲੋ ਤਾੜੀਆਂ। ਮੈਂ ਨਹੀਂ ਮੋਤੀ ਪਰ 3 ਪਲੇਸ ਹੈਗਾ ਬਸ, ਚੜਾਇਆ ਮੇਰੇ। ਕੁੜੀਏ ਬੰਦੇ ਦੇ ਸਰੀਰ ਦਾ ਕੁਝ ਨਹੀਂ ਹੁੰਦਾ, ਅਕਲ ਮੋਟੀ ਚਾਹੀਦੀ ਆ। ਥੈਂਕ ਯੂ ਬਹੁਤ, ਜੀਂਦੀ ਬਾਦੀ ਰਹਿ, ਵਾਹਿਗੁਰੂ ਚੜ੍ਹਦੀਆਂ ਕਲਾਂ ਬਖਸ਼ੇ। ਆਪਣਾ ਘੇ ਲੈ ਕੇ ਜਾਈ ਪੁੱਤ, 5 ਕਿਲੋ ਘਿਓ ਆ ਤੇਰੇ ਵਾਸਤੇ। ਹਾਂਜੀ
ਹਾਂਜੀ ਕੁੜੀਓ ਇੱਕ ਮਿੰਟ ਜੀ, ਇੱਕ ਮਿੰਟ ਮੈਂ ਕਰਦੇ ਜੀ। ਆ ਮੂਧੀਆਂ ਕਰ ਦਿਓ ਕੁਰਸੀਆਂ, ਕੁੜੀਆਂ ਮੂਧੀਆਂ ਕਰ ਦਿਓ। ਕੁੜੀਓ ਆ ਦੋਨੋਂ ਜਣੀਆਂ ਇੱਕ ਮਿੰਟ ਖਿਆਲ ਕਰ। ਲੰਬੜਦਾਰ ਜੀ ਆ ਜਾਓ ਆ ਜਾਓ ਆ ਜਾਓ। ਆ ਮੂਧੀਆਂ ਉਹ ਵੀ ਕਰ ਦਿਓ ਦੂਜੇ ਬੰਦੇ ਨੂੰ। ਹਾਂਜੀ ਉਹ ਮੂਧੀਆਂ ਕਰ ਦਿਓ ਕੁਰਸੀਆਂ ਜੀ ਭਾਜੀ। ਹਾਂਜੀ ਭਾਜੀ ਉਹ ਮੂਧੀਆਂ ਕਰ ਦਿਓ, ਉਹ 2 ਕੁਰਸੀਆਂ ਜਿਹੜੀਆਂ ਉਹ ਵੀ। ਥੈਂਕ ਯੂ। ਕੁੜੀਓ ਮਿਊਜ਼ਿਕ ਚੱਲਣਾ, ਜਦੋਂ ਬੰਦ ਹੁੰਦਾ ਜਿਹੜੀ ਮਿਡਲ 'ਚ ਚੇਅਰ ਹੈ ਇੱਥੇ ਆ ਕੇ ਬਹਿਣਾ, ਠੀਕ ਹੈ ਜੀ। ਮਿਡਲ ਵਾਲੀ ਚੇਅਰ ਸੁਲੱਖਣ ਭਾਜੀ ਸਰੋਤਾ ਸਾਹਿਬ ਬਾਹਰ ਲੈ ਜਾਓ ਭਾਵੇਂ ਉਹਨੂੰ ਕੁਰਸੀ ਨੂੰ। ਜਿਹੜੇ ਆ ਮੂਧੀ ਕਰ ਦਿਓ ਕੁਰਸੀ ਇਹਨੂੰ ਵੀ। ਆ ਜਿਹੜੀ ਮਿਡਲ ਵਾਲੀ ਉਹਨੂੰ ਵੀ ਕਰ ਦਿਓ ਜੀ, ਉਹਨੂੰ ਮੂਧੀ ਕਰ ਦਿਓ। ਥੈਂਕ ਯੂ। ਨਹੀਂ ਜੀ ਠੀਕ ਹੈ ਠੀਕ ਹੈ ਠੀਕ ਹੈ। ਇਹਨੂੰ ਲਾਗੇ ਕਰ ਲਓ ਭਾਜੀ, ਲਾਗੇ ਕਰ ਲਓ ਥੋੜੀ ਜਿਹੀ। ਚੁੜ ਭਾਈ ਲਾਗੇ ਕਰ ਲਓ ਬਸ। ਥੈਂਕ ਯੂ ਜੀ। ਨਹੀਂ ਨਹੀਂ ਇਹਨੂੰ ਸੁੱਧੀ ਰਹਿਣ ਦਿਓ ਜੀ। ਹੁਣ ਸਾਰੇ ਜਣੇ ਬਾਹਰ ਆ ਜਾਓ ਜੀ ਪਲੀਜ਼। ਤਿੰਨੇ ਭਰਾ ਬਾਹਰ ਆ ਜਾਓ ਸਾਰੇ ਦੇ ਸਾਰੇ ਜੀ। ਹਾਂਜੀ ਆ ਗਿਆ ਜੀ। ਟੀਮਾਂ ਨੂੰ ਗੁਜ਼ਾਰਿਸ਼ ਹੈ ਗਰਾਊਂਡ ਵਿੱਚ ਆ ਜਾਣ। ਪੂਰੇ 11 ਮਿੰਟ ਤੱਕ ਮੈਚ ਸ਼ੁਰੂ ਹੋ ਜਾਣਾ 4 ਵਜੇ। ਦੋਨਾਂ ਟੀਮਾਂ ਨੂੰ ਗੁਜ਼ਾਰਿਸ਼ ਹੈ 4 ਵਜੇ ਮੈਚ ਸ਼ੁਰੂ ਹੋਣਾ। 11 ਮਿੰਟ ਤੱਕ ਦੋਨੋਂ ਟੀਮਾਂ ਗਰਾਊਂਡ 'ਚ ਆ ਜਾਣ। ਮਿਊਜ਼ਿਕ ਪਲੀਜ਼, ਮਿਊਜ਼ਿਕ ਪਲੀਜ਼। ਰੁਪਿੰਦਰ ਸਿੰਘ ਜੀ ਕੀ ਦੱਸ ਦਿਓ? ਵਾਹ। ਹਰਿਆ ਬੂਟ ਰਹਿਓ ਰੀ। ਜਿਨ੍ਹਾਂ ਨੇ ਨਾਵਲ ਨਹੀਂ ਪੜ੍ਹਿਆ ਪੜ੍ਹ ਲਿਓ ਅੱਜ ਗੂਗਲ ਕਰਕੇ। ਹਰਿਆ ਬੂਟ ਰਹਿਓ ਰੀ। ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਣਾ, ਟਾਈਮ ਹੈ ਨਹੀਂਗਾ। ਪੁੱਤ ਉਰੇ ਆਈ ਇੱਕ ਮਿੰਟ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਆ 5-5 ਕਿਲੋ ਘਿਓ ਲਿਆਓ ਤਿੰਨਾਂ ਕੁੜੀਆਂ ਲਿਆਓ। ਪਿਆ ਆਪਾਂ ਲੰਬੜਦਾਰ ਜੀ ਭੱਜ ਕੇ ਰਾਣੀਪੁਰ ਜੀ ਭੱਜ ਕੇ 5-5 ਕਿਲੋ ਘਿਓ ਲਿਆਓ। ਉਹ ਜਿਹੜੀਆਂ ਕੁੜੀਆਂ ਨੇ ਕਿਲੋ ਘਿਓ ਜਿੱਤਿਆ, ਜਿਹੜਾ ਸਟਾਲ ਲੱਗਿਆ ਦੇਸੀ ਘੀ ਦਾ, ਉੱਥੋਂ ਸਾਰੀਆਂ ਕੁੜੀਆਂ ਜਾ ਕੇ 1-1 ਕਿਲੋ ਘਿਓ ਆਪਣਾ ਲੈ ਲਓ ਪਲੀਜ਼। ਉਹ ਕਹਿੰਦੇ ਉਹਨਾਂ ਦੇ ਕਿਲੋ ਦੇ ਡੱਬੇ ਇੱਥੇ ਨਹੀਂ ਲੈ ਕੇ ਆ ਸਕੇ, ਸੋ ਕਿਲੋ ਘਿਓ ਸਟਾਲ ਤੋਂ ਸਾਰੀਆਂ ਕੁੜੀਆਂ ਪਾਰਟਿਸਿਪੈਂਟ ਲੈ ਲਓ ਤੇ 5-5 ਕਿਲੋ ਫਰਸਟ ਸੈਕੰਡ ਥਰਡ ਜਿਹੜੀਆਂ ਉਹਨਾਂ ਨੂੰ ਇੱਥੇ ਜੀ। ਥੈਂਕ ਯੂ। ਇੱਕ ਆ ਜਾਓ ਕੁੜੀਓ ਆ ਜਾਓ। ਥੈਂਕ ਯੂ। ਦਿਓ ਜੀ ਮਾਣ ਸਤਿਕਾਰ ਕੁੜੀਆਂ ਨੂੰ। ਆ ਜਾ ਕੁੜੀਏ ਤੂੰ ਵੀ ਆ ਜਾ ਪੁੱਤ। ਭੰਗੜਾ ਪਾਉਂਦੀ ਸੀ ਜਿਹੜੀ। ਰਾਜਾ ਕੁੜੀ ਆ ਜਾ ਆ ਜਾ ਆ ਜਾ ਆ ਜਾਓ ਆ ਜਾਓ ਤਿੰਨੇ ਜਣੀਆਂ। ਢਿੱਲੋਂ ਭਾਜੀ ਆ ਦਿਓ। ਰਾਜਵੰਸ਼ ਜੀ ਢਿੱਲੋਂ ਸਾਹਿਬ ਇੱਕ ਮਿੰਟ ਕਰਿਓ ਇੱਕ ਮਿੰਟ। ਚਨਾਵਤ ਭਾਈ ਤੁਸੀਂ ਵੀ ਆ ਜਾਓ। ਲੰਬੜਦਾਰ ਜੀ ਸਾਡੇ ਸੇਵਾਦਾਰ ਸੁਲੱਖਣ ਸੋਤਾ ਕਿੱਥੇ ਆ ਭਾਜੀ ਗੋਰੇ ਰੰਗ ਵਾਲਾ? ਆਇਓ ਇੱਕ ਮਿੰਟ ਆਇਓ ਇੱਕ ਮਿੰਟ। ਉਹ ਕੁੜੀਏ ਤੇਰਾ ਭੰਗੜਾ ਨਿਕਲਦਾ ਜਾਂਦਾ, ਬੱਸ ਕਰ ਹੁਣ। ਕੋਈ ਨਹੀਂ ਆ ਜਾ ਬਹਿ ਜਾ ਪੁੱਤ ਬਹਿ ਜਾ। ਸ਼ਾਬਾਸ਼ ਸੁਲੱਖਣ। ਦਿਓ ਜੀ ਨਾਮ। ਲੰਬੜਦਾਰ ਜੀ ਫੜਾਓ ਕੁੜੀਆਂ ਨੂੰ ਨਾਮ। ਹਾਂ ਜੀ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ। ਜਸਵਿੰਦਰ ਸਿੰਘ ਜੀ ਆਇਓ ਅਗਲੇ ਬੰਨੇ ਆ ਜਾਓ। ਰਾਣੀਪੁਰ ਜੀ ਇੱਕ ਮਿੰਟ। ਚੌਥੇ ਨੰਬਰ ਤੇ ਆਵਾਜ਼ ਮਾਰਦੇ। ਚੌਥੇ ਨੰਬਰ ਵਾਲੀ ਭੈਣ ਵੀ ਆ ਜਾਓ। ਜਸਵਿੰਦਰ ਸਿੰਘ ਰਾਣੀਪੁਰ ਜੀ ਅਗਲੀ ਅਨਾਉਂਸਮੈਂਟ ਕਰਿਓ ਜੀ। ਹਾਂਜੀ ਥੈਂਕ ਯੂ ਵੈਰੀ ਮੱਚ ਜੀ ਤੁਹਾਡਾ ਖੇੜਾ ਸਾਹਿਬ। ਸੋ ਇਹ 35ਵੀਆਂ ਸਿੱਖ ਖੇਡਾਂ ਜਿਹੜੀਆਂ ਹੋ ਰਹੀਆਂ ਇਹ ਇਸ ਵੇਲੇ ਬ੍ਰਿਸਬੇਨ ਦੀਆਂ ਸਿੱਖ ਖੇਡਾਂ ਗੋਲਡ ਕੋਸਟ ਦੇ ਇਹਨਾਂ ਮੈਦਾਨਾਂ ਵਿੱਚ ਹੋ ਰਹੀਆਂ। ਸਾਰੀ ਟੀਮ ਵਧਾਈ ਦੀ ਪਾਤਰ ਹੈ। ਸਾਰੀ ਟੀਮ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਇਹ ਸਿੱਖ ਗੇਮਾਂ ਦੇ ਵਿੱਚ ਤੁਸੀਂ ਕਬੱਡੀ ਦੇ ਮੈਚ ਦਾ ਆਨੰਦ ਵੇਖਣ ਜਾ ਰਹੇ ਹੋ ਤੇ ਇੱਕ ਵਾਰ ਜ਼ੋਰਦਾਰ ਤਾੜੀ ਸਾਰੀ ਟੀਮ ਵਾਸਤੇ ਬਈ। ਤੇ ਹੁਣ ਮੈਂ ਗੁਜ਼ਾਰਿਸ਼ ਕਰਾਂਗਾ ਜੀ। ਹਾਂਜੀ ਅੱਛਾ ਆ ਜਾਓ ਜੀ। ਬਹੁਤ ਵਧੀਆ ਗੱਲ ਹੈ ਜੀ। ਹਾਂਜੀ ਇਹਨੇ ਵਧੀਆ ਗਿਓ ਪਿਓਰ ਨਿਊਜ਼ੀਲੈਂਡ ਦੇਸੀ ਗਿਓ ਚੱਕਲਾ ਹੋਰ 5 ਕਿਲੋ। ਤਾੜੀ ਲਾ ਦਿਓ ਜੀ ਇੱਕ ਵਾਰ ਸਾਡੀਆਂ ਬੀਬੀਆਂ ਭੈਣਾਂ ਵਾਸਤੇ ਜਿਨ੍ਹਾਂ ਨੇ ਅੱਜ ਇਹ ਈਵੈਂਟ ਹੋਇਆ ਬਹੁਤ ਵਧੀਆ, ਜਿਹੜਾ ਮਿਊਜ਼ੀਕਲ ਚੇਅਰਸ ਕਰਦੇ ਨੇ। ਤੇ ਥੋੜੀ ਚਿਰ ਬਾਅਦ ਤੁਹਾਨੂੰ ਕਬੱਡੀ ਦਾ ਬਹੁਤ ਸ਼ਾਨਦਾਰ ਮੈਚ ਦਿਖਾਇਆ ਜਾਊਗਾ। ਸੋ ਸਾਰੀ ਕਮੇਟੀ ਸਾਡੇ ਸਤਿਕਾਰਯੋਗ ਸਾਡੇ ਉਹਨਾਂ ਨੂੰ ਛੱਡ ਦੇ। ਹਾਂਜੀ ਹਾਂਜੀ ਇਹ ਬਜ਼ੁਰਗਾਂ ਨੇ ਕੌਡੀ ਪਾਉਣੀ ਉਹ ਬੇਟੇ ਦੇ ਉੱਤੇ। ਓਕੇ ਮੈਂ ਨਾਨਾ ਇਹਦਾ ਮੇਰਾ ਦੋਤਾ ਵਾ। ਠੀਕ ਹੈ ਜੀ ਹੁਣੇ ਠੀਕ ਹੈ। ਪਰ ਉਹਨਾਂ ਨੂੰ ਲਾ ਦੇ ਨਾਲ ਹੀ ਮੁੜ ਕੇ ਉਹਨਾਂ ਤੋਂ ਬਾਅਦ ਇਹਨਾਂ ਨੂੰ ਪਹਿਲਾਂ ਕਰ ਦੇ। ਹਾਂਜੀ ਇਹ ਸਾਡੇ ਸਤਿਕਾਰਯੋਗ ਸਰਦਾਰ ਸਾਹਿਬ ਹਨ ਜੀ। ਆਪਣਾ ਨਾਮ ਕੀ? ਜਸਵੀਰ ਸਿੰਘ ਜੀ। ਇਸ ਬੱਚੇ ਦੇ ਨਾਲ ਇਹਨਾਂ ਨੇ ਕੌਡੀ ਪਾਉਣੀਆਂ ਬਹੁਤ ਹੀ ਰੌਚਕ ਇੰਟਰਸਟਿੰਗ ਤੁਹਾਡੇ ਸਾਹਮਣੇ ਹੋਣ ਜਾ ਰਿਹਾ।
ਸੋ ਪਲੀਜ਼ ਸ਼ੁਰੂ ਕਰੋ ਜੀ। ਇੱਕ ਵਾਰ ਜ਼ੋਰਦਾਰ ਤਾੜੀਆਂ ਇਹਨਾਂ ਵਾਸਤੇ ਪਲੀਜ਼। ਥੈਂਕ ਯੂ। ਬੱਚੇ ਦਾ ਹੌਸਲਾ ਵਧਾ ਦਿਓ ਜੀ। ਸਰਦਾਰ ਦਲਜੀਤ ਸਿੰਘ ਧਾਮੀ ਤੇ ਉਹਨਾਂ ਦੀ ਸਾਰੀ ਟੀਮ ਤੇ ਨਾਲ ਕਬੱਡੀ ਦੇ ਵਿੱਚ ਕੋਆਰਡੀਨੇਸ਼ਨ ਜਗਦੀਪ ਸਿੰਘ ਪਿੰਟਰਾ, ਮਨਿੰਦਰ ਸਿੰਘ ਲਾਲੀ ਗਿੱਲ ਤੇ ਰੌਕੀ ਪੁੱਲਰ, ਸਾਰੇ ਜਿਹੜੇ ਸਾਡੇ ਵੀਰ ਆ ਉਹ ਇੱਥੇ ਪਹੁੰਚੇ ਨੇ। ਹਾਂਜੀ, ਸਪਾਂਸਰਾਂ ਨੂੰ ਟੌਫੀਆਂ ਦੇਣੀਆਂ ਜੀ। ਇੱਧਰ ਤੁਸੀਂ ਦੇਖੋ ਸਰਦਾਰ ਜੀ ਬੱਚੇ ਦੇ ਨਾਲ ਕੌਡੀ ਪਾ ਰਿਹਾ ਬਈ, ਇਹ ਇੱਕ ਐਨਕਰੇਜਮੈਂਟ ਹੈ। ਇੱਕ ਹੋ ਸਕਦਾ ਹੈ ਬੱਚਾ ਬਹੁਤ ਵੱਡਾ ਹੋ ਕੇ ਬਹੁਤ ਵੱਡਾ ਖਿਡਾਰੀ ਬਣੇ। ਸੋ ਹੁਣ ਸਪਾਂਸਰਾਂ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ। ਸੋ ਮਾਈਕ ਓਵਰ ਟੂ ਰਣਜੀਤ ਖੇੜਾ। ਥੈਂਕ ਯੂ ਜੀ, ਮਿਹਰਬਾਨੀ। ਜਿਹੜੇ ਸਾਡੇ ਨਾਂ ਅਨਾਉਂਸ ਕਰਦੇ ਨੇ, ਜਦ ਤੱਕ ਸਾਡੇ ਕੋਲ 6 ਮਿੰਟ ਬਾਕੀ ਨੇ, 6 ਮਿੰਟਾਂ ਵਿੱਚ ਸਾਰਾ ਕੁਝ ਨਿਬੇੜਨਾ। ਸਭ ਤੋਂ ਪਹਿਲਾਂ ਸਪਾਂਸਰ ਵੀਰਾਂ ਨੂੰ ਗੁਜ਼ਾਰਿਸ਼ ਹੈ ਜੀ, 6 ਮਿੰਟਾਂ ਦੇ ਵਿੱਚ ਸਾਰੇ ਪ੍ਰਬੰਧਕ ਵੀਰ ਇੱਧਰਲੇ ਬੰਨੇ ਆ ਕੇ ਸਪਾਂਸਰ ਆ। ਢਿੱਲੋਂ ਸਾਹਿਬ ਆਇਓ, 1 ਮਿੰਟ। ਬੋਪਾਰਾ ਸਾਹਿਬ ਆਇਓ। ਹਾਂਜੀ, ਸਭ ਤੋਂ ਪਹਿਲਾਂ ਕਮੈਂਟੇਟਰ ਸਾਡੇ ਵੀਰ ਨੇ ਰੋਜੀ ਖਹਿਰਾ ਨੂੰ ਗੁਜ਼ਾਰਿਸ਼ ਹੈ ਕਿ ਉਹ ਆਪਣੀ ਟਰੋਫੀ ਲਈ ਸਭ ਤੋਂ ਪਹਿਲਾਂ ਆਉਣ। ਰੋਜੀ ਖਹਿਰਾ ਸੱਤਾ ਜਲਾਲਪੁਰ। ਸੱਤਾ ਲਓ ਜੀ, 1 ਮਿੰਟ ਟਰੋਫੀ ਦਿਓ ਵੀ ਨਾ ਅਗਲੇ ਬੰਨੇ ਫੋਟੋ ਦੇ ਨਾਲ। ਰਾਜਵੰਸ਼ੀ ਉਧਰਲੇ ਬੰਨੇ। ਸੱਤਾ ਜਲਾਲਪੁਰ ਵਾਲਾ ਕਮੈਂਟੇਟਰ ਨਿਊਜ਼ੀਲੈਂਡ ਤੋਂ ਆਏ ਨੇ, ਉਹਨਾਂ ਨੂੰ ਉਸ ਤੋਂ ਅੱਗੇ ਸੰਧੂ ਬ੍ਰਦਰਸ, ਉਹਨਾਂ ਦੀ ਟਰੋਫੀ ਲੈ ਲਓ। ਸੰਧੂ ਬ੍ਰਦਰਸ ਗੋਪਾਰਾ ਸਾਹਿਬ ਅਗਲੀ ਲਿਆਓ ਟਰੋਫੀ। ਸੰਧੂ ਬ੍ਰਦਰਸ ਉਹ ਚਲੇ ਗਏ ਨੇ, ਉਹਨਾਂ ਦੀ ਟਰੋਫੀ ਕੋਈ ਹੋਰ ਵੀ ਲੈ ਲਓ ਜਿਹੜੇ ਸੰਧੂ ਬ੍ਰਦਰਸ ਦੀ ਟਰੋਫੀ ਹੈ। ਥੈਂਕ ਯੂ ਜੀ। ਮਹਿੰਗਾ ਸਿੰਘ ਖੱਕ ਜਿਹੜੇ ਕਿ ਅੰਕਾਂ ਦਾ ਵੇਰਵਾ ਲਿਖ ਰਹੇ ਨੇ, ਨਿਊਜ਼ੀਲੈਂਡ ਸਾਡੇ ਸਿਡਨੀ ਵਾਲੇ। ਮਹਿੰਗਾ ਸਿੰਘ ਜੀ ਖੱਕ। ਚਲੋ ਭਾਜੀ, ਥੈਂਕ ਯੂ ਜੀ। ਮਹਿੰਗਾ ਸਿੰਘ ਜੀ ਖੱਕ। ਬੋਪਾਰਾ ਸਾਹਿਬ ਬਾਕੀ ਦੀਆਂ ਕਿੱਥੇ ਆ, ਲਿਆਓ। ਸੁਖਵਿੰਦਰ ਸਿੰਘ ਗਿੱਲ, ਸੁਖਵਿੰਦਰ ਸਿੰਘ ਜੀ ਗਿੱਲ। ਇੱਕ ਮਿੰਟ, ਸੁਖਵਿੰਦਰ ਸਿੰਘ ਜੀ ਗਿੱਲ ਦਾ ਮਾਨ ਸਤਿਕਾਰ ਹੋ ਰਿਹਾ ਜੀ। ਇਸ ਤੋਂ ਅਗਲਾ ਮਾਨ ਸਤਿਕਾਰ ਹੈ ਜਿਹੜਾ ਰੁਪਿੰਦਰ ਜਲਾਲਪੁਰ, ਕਬੱਡੀ ਕਮੈਂਟੇਟਰ ਰੁਪਿੰਦਰ ਜਲਾਲਪੁਰ। ਇਸ ਤੋਂ ਅਗਲੇ ਮੱਖਣ ਸਿੰਘ ਜੀ ਕੈਨੇਡਾ ਤੋਂ ਆਏ ਨੇ, ਜਿਹੜੇ ਵਿਸ਼ੇਸ਼ ਤੌਰ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਹਨਾਂ ਦਾ ਮਾਣ ਇੱਕ ਮਿੰਟ ਮੈਂ ਕਹਿੰਦਾ ਜੀ ਸਾਰਿਆਂ ਨੂੰ ਥੈਂਕ ਯੂ ਜੀ, ਮਿਹਰਬਾਨੀ। ਬੋਪਾਰਾ ਸਾਹਿਬ ਅੱਗੇ। ਚਰਨਾਮਤ ਸਿੰਘ ਜੀ ਮੇਰੀ ਆਵਾਜ਼ ਨੂੰ ਸੁਣਦੇ ਆ। ਚਰਨਾਮਤ ਸਿੰਘ ਜੀ। ਗੱਗੀ ਮਾਨ ਸਾਡੇ ਕਮੈਂਟੇਟਰ। ਰੁਪਿੰਦਰ ਬਰਾੜ ਮੇਰੀ ਆਵਾਜ਼ ਨੂੰ ਸੁਣਦੇ। ਹੁਣ ਪਨਵਿਕ ਵਾਲੇ ਪਲੀਜ਼ ਉਹ ਸਟੇਜ ਤੇ ਆਉਣ। ਪਨਵਿਕ ਵਾਲੇ ਰੁਪਿੰਦਰ ਬਰਾੜ ਜੀ। ਜਨਾਮਤ ਭਾਜੀ। ਹਰਜਿੰਦਰ ਸਿੰਘ ਬਸਿਆਲਾ ਨਿਊਜ਼ੀਲੈਂਡ ਤੋਂ। ਗੱਗੀ ਮਹਿੰਗਾ ਸਿੰਘ ਜੀ ਖੱਕ। ਮੈਂ ਆਵਾਜ਼ ਮਾਰਦਾ ਇੱਕ ਵਾਰ ਫੇਰ। ਪਰਮਿੰਦਰ ਸਿੰਘ ਪਾਪਾ ਟੋਏ ਨਹੀਂ ਆਏ ਜੀ। ਪਰਮਿੰਦਰ ਸਿੰਘ ਜੀ ਪਾਪਾ ਟੋਏ ਨਿਊਜ਼ੀਲੈਂਡ ਵਾਲੇ ਸੱਜਣਾ ਨੂੰ ਦਿਓ ਟਰੋਫੀ। ਸਪਾਂਸਰਸ ਜਿਹੜੇ ਨੇ ਸਾਡੇ ਵੀਰ, ਠੀਕ ਹੈ। ਸੰਧੂ ਬ੍ਰਦਰਸ, ਗਰਮਾ ਕਾਲਜ ਵਾਲੇ ਸਾਡੇ ਸਪਾਂਸਰ। ਹਾਂਜੀ, ਸਭ ਤੋਂ ਪਹਿਲਾਂ ਪਲੈਟੀਨਮ ਸਪਾਂਸਰ ਜਿਹੜੇ ਪਨਵਿਕ ਵਾਲੇ ਰੁਪਿੰਦਰ ਬਰਾੜ ਜੀ ਹੋਰੇ।
ਔਰ ਢਿੱਲੋਂ ਸਾਹਿਬ ਮੈਂ ਆਓ ਜੀ ਪਲੀਜ਼। ਸਭ ਤੋਂ ਪਹਿਲਾਂ ਵੱਡਾ ਮਾਣ ਸਤਿਕਾਰ, ਇੱਕ ਮਿੰਟ ਇਹਦੇ ਲਈ ਪ੍ਰਬੰਧਕ ਕਮੇਟੀ ਵਾਲੇ ਵੀਰ ਜੀ ਆਓ ਜੀ ਸਾਰੇ ਜਣੇ। 95 ਵੱਲੋਂ 95 ਦੀ ਪੂਰੀ ਟੀਮ ਹੈ ਜਿਹੜੀ, ਰੁਪਿੰਦਰ ਬਰਾੜ ਜੀ ਔਰ ਢਿੱਲੋਂ ਸਾਹਿਬ। ਪ੍ਰਬੰਧਕ ਕਮੇਟੀ ਨੂੰ ਗੁਜ਼ਾਰਿਸ਼ ਹੈ ਕਿ ਮਾਣ ਸਤਿਕਾਰ ਕੀਤਾ ਜਾਵੇ ਜਿਨ੍ਹਾਂ ਨੇ $50,000 ਤੋਂ ਕੰਮ ਸ਼ੁਰੂ ਕੀਤਾ ਸੀ। ਉਸ ਤੋਂ ਅੱਗੇ SGGS ਸਿੰਘ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਟਰਾਂਸਪੋਰਟ ਜਿਹੜੇ ਡਾਇਮੰਡ ਸਪਾਂਸਰ ਨੇ, ਉਹਨਾਂ ਦਾ ਗੁਜ਼ਾਰਿਸ਼ ਹੈ ਬਈ ਇਹਨਾਂ ਨੇ ਜਿਹੜੀਆਂ ਐਡੀਲੇਟ ਗੇਮਾਂ ਹੋਣੀਆਂ ਨੇ ਉਹਨਾਂ ਵਾਸਤੇ ਹੁਣੇ ਹੀ ਸਪਾਂਸਰਸ਼ਿਪ ਦੇ ਦਿੱਤੀ ਹੈ। ਐਡੀਲੇਟ ਗੇਮਾਂ ਵਾਲੀਆਂ ਵਾਸਤੇ ਹੁਣੇ ਹੀ ਸਪਾਂਸਰਸ਼ਿਪ ਦੇ ਦਿੱਤੀ ਹੈ। ਤਾੜੀਆਂ ਇੱਕ ਵਾਰੀ ਫੇਰ ਇਹਨਾਂ ਲੋਕਾਂ ਲਈ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਜੀ। SGGS ਵਾਲੇ ਕੰਗੂੜਾ ਬ੍ਰਦਰਸ ਨੂੰ ਗੁਜ਼ਾਰਿਸ਼ ਹੈ ਕਿ ਪਲੀਜ਼ ਉਹ ਆ ਜਾਣ। ਉਹਨਾਂ ਨੇ 3 ਦਿਨ ਸੇਵਾ ਕੀਤੀ। ਡਾਇਮੰਡ ਸਪਾਂਸਰ ਨੇ, ਪ੍ਰਬੰਧਕ ਵੀਰਾਂ ਨੂੰ ਗੁਜ਼ਾਰਿਸ਼ ਹੈ ਡਾਇਮੰਡ ਸਪਾਂਸਰ ਵਾਲੇ SGG ਵੱਲੋਂ ਬਾਂਸਲ ਇਮੀਗ੍ਰੇਸ਼ਨ ਪਲੀਜ਼, ਬਾਂਸਲ ਇਮੀਗ੍ਰੇਸ਼ਨ ਦੇ ਰਿਪਰੈਜ਼ੈਂਟੇਟਿਵ ਮਹਿੰਦਰਾ ਜਿਹੜੀ ਕੰਪਨੀ ਜਿਹਦੇ ਸਪਾਂਸਰ ਨੇ ਉਹਨਾਂ ਨੂੰ ਬੇਨਤੀ ਹੈ। ਥੈਂਕ ਯੂ ਜੀ, ਥੈਂਕ ਯੂ ਜੀ। ਜਿੱਦਾਂ ਮੈਂ ਆਵਾਜ਼ ਮਾਰਦਾ ਲਾਗੇ ਆਈ ਜਾਓ ਜੀ। ਰੇਨ ਐਂਡ ਹੋਰਨ ਹੋਮਲੈਂਡ ਵਿਕਟੋਰੀਆ, ਰੇਨ ਹੋਰਨ ਲੈਂਡ ਵਿਕਟੋਰੀਆ ਪਲੀਜ਼ ਲਾਗੇ ਆਈ ਜਾਓ। ਸੋ ਅੱਗੇ ਅਰਬਨ ਲੈਂਡ ਕੁਈਜ਼ਲੈਂਡ, ਗਲੋਬਲ ਇੰਸਟੀਚਿਊਟ ਆਫ ਐਜੂਕੇਸ਼ਨ, ਗਾਮਾ ਕਾਲਜ, ਬਿਗ ਵੀਲਸ ਡਰਾਈਵਿੰਗ ਸਕੂਲ, CAD ਅਕਾਊਂਟਿੰਗ, ਰੈੱਡ ਰॉकेट, ਗ੍ਰਿਫਿਨ ਕਾਲਜ, GB ਡਿਵੈਲਪਰ, ਗੱਭਰੂ TV, ਯੂਨਾਈਟਿਡ ਟਾਇਰ, ਅਲਟੀਮੇਟ ਟਾਇਰਸ, ਮਨੀਗ੍ਰਾਮ ਪਲੀਜ਼ ਲਾਈਨ ਅਪ ਹੋ ਜਾਓ ਸਾਰੇ ਵੀਰ। ਇਹ ਸਾਡੇ ਗੋਲਡ ਸਪਾਂਸਰ ਨੇ। ਥੈਂਕ ਯੂ ਜੀ। ਚਾਰ ਵਜੇ ਸੰਗਤਾਂ ਦਾ ਜਕਾਰਾ ਆ ਗਿਆ ਬਈ। ਸੰਗਤਾਂ ਦੇ ਜਕਾਰੇ ਨੂੰ ਸੁਣਨਾ ਬੜਾ ਜ਼ਰੂਰੀ ਹੈ। ਸੋ ਟੀਮਾਂ ਨੂੰ ਗੁਜ਼ਾਰਿਸ਼ ਹੈ ਕਿ ਗਰਾਊਂਡ ਵਿੱਚ ਆ ਜਾਣ। ਠੀਕ ਹੈ ਜੀ। ਹੈਲੋ ਹੈਲੋ ਭਾਜੀ ਪਲੀਜ਼ 1 ਮਿੰਟ ਮੈਚ ਦਾ ਆਨੰਦ ਮਾਣੋ। ਸਾਡੇ ਸਤਿਕਾਰਯੋਗ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਬ੍ਰੈਸਬੇਨ ਦੀ ਕਮਿਊਨਿਟੀ, 골ਡ ਕੋਸਟ ਦੀ ਕਮਿਊਨਿਟੀ ਆਪਾਂ ਸਾਰੇ ਬਹੁਤ ਵਧੀਆ ਆ ਔਰ ਹਮੇਸ਼ਾ ਤੁਸੀਂ ਪਿਆਰ ਤੇ ਸ਼ਾਂਤੀ ਦਾ ਸਬੂਤ ਦਿੱਤਾ। ਪਲੀਜ਼ ਇਸੇ ਤਰ੍ਹਾਂ ਹੀ ਤੁਸੀਂ ਜਿਹੜਾ ਇਹ ਪਿਆਰ ਸ਼ਾਂਤੀ ਬਣਾਈ ਰੱਖੋ। ਹੈਲੋ ਹਾਂਜੀ, ਸਾਡੇ ਸਤਿਕਾਰਯੋਗ ਸਾਡੇ ਢਾਡੀ ਸਾਹਿਬਾਨ, ਮੈਂ ਉਹਨਾਂ ਨੂੰ ਬੇਨਤੀ ਕਰਦਾ ਯੂਕੇ ਵਾਲੇ ਪਲੀਜ਼ ਗਰਾਊਂਡ ਦੇ ਵਿੱਚ ਆਉਣ। ਢਾਡੀ ਸਾਹਿਬਾਨ ਤੇ ਕਬੱਡੀ ਦੀਆਂ ਟੀਮਾਂ ਵੀ ਪਲੀਜ਼ ਪਹੁੰਚਣ ਉਸ ਤੋਂ ਬਾਅਦ ਚ ਨਾਲ ਦੀ ਨਾਲ ਹੀ। ਸੈਣੀ ਕੈਬ ਬਹੁਤ ਬਹੁਤ ਧੰਨਵਾਦ ਹੈ ਜੀ। ਕਿਸੇ ਨੂੰ ਕੈਬ ਦੀ ਲੋੜ ਹੋਵੇ ਲੈ ਸਕਦੇ ਹੋ। ਕਬੱਡੀ ਦਾ ਅਮਰ ਸਿੰਘ 1 ਮਿੰਟ ਯਾਰ, 1 ਮਿੰਟ। ਸਾਡੇ ਵਿੱਚ ਬਹੁਤ ਪਿਆਰ ਆਪਣੇ ਜਥਾ ਆਇਆ ਵਾ। ਕੀ ਨਾਮ ਦਾ ਭਾਜੀ? ਪਰਮਜੀਤ ਸਿੰਘ ਜੀ 2 ਮਿੰਟ ਦੇਣਗੇ। ਆ ਲਓ ਪਲੀਜ਼। ਮੇਰੀ ਯਾਦ ਦੀ ਪੱਟੀ ਤੇ ਲਿਖੇ ਹੋਏ ਨੇ ਤੇਰੇ ਚੋਜੀਆਂ ਭੁੱਲਦੇ ਨਾ। ਤੇਰੇ ਪ੍ਰੇਮ ਦੇ ਪਾਏ ਜੋ ਬੇੜ ਪੀਛੇ ਤੇ ਨੋਹਾਂ ਸਮੇਦਿਆਂ ਨਾਲ ਵੀ ਖੁੱਲਦੇ ਨਾ। ਸਾਰੇ ਜੱਗ ਬਜ਼ੁਰਗੀ ਦੇ ਕਾਰਨਾਮੇ ਤੇਰੇ ਇੱਕ ਵੀ ਕੌਤਕ ਦੇ ਤੁਲਦੇ ਨਾ। ਛਤਰ ਤਾਰੀਆਂ ਦੇ ਸਿਰਾਂ ਤੇ ਛਤਰ ਜਿਹੜੇ ਉਹ ਤੇਰੇ ਪੈਰ ਦੀ ਜੁੱਤੀ ਦੇ ਮੁੱਲ ਦੇ ਨਾ। ਉਹ ਤੇਰੇ ਪੈਰ ਦੀ ਜੁੱਤੀ ਦੇ ਮੁੱਲ ਦੇ ਨਾ। ਵਰਲਡ ਦੇ ਕੋਨੇ-ਕੋਨੇ ਤੋਂ ਆਏ ਮੇਰੇ ਪੰਜਾਬੀਓ, ਆਓ ਇੱਕ ਵਾਰੀ
ਜਿੰਨੀਆਂ ਸੰਗਤਾਂ ਆਈਆਂ ਗੱਜ ਕੇ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੇ ਪ੍ਰਬੰਧਕਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਾਏ ਨੇ। ਸਾਡੇ ਪੂਰਨ ਭਾਗ ਆ। ਲਓ ਸਮਾਂ ਬਹੁਤਾ ਨਹੀਂ ਲਵਾਂਗਾ। ਮੈਨੂੰ ਹੁਕਮ ਹੋਇਆ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਇੱਕ ਕਵਿਤਾ ਸੰਗਤਾਂ ਨਾਲ ਸਾਂਝੀ ਕਰੀਏ। ਇੱਕ ਵਾਰੀ ਸੰਤਾਂ ਦੇ ਨਾਂ ਤੋਂ ਜੰਕਾਰਾ ਲਾਈਏ। ਸਮੁੱਚੀਆਂ ਸੰਗਤਾਂ ਗੱਜ ਕੇ ਜੰਕਾਰੇ ਵਿੱਚ ਸਾਥ ਦਿਓ। ਬੋਲੇ ਸੋ ਨਿਹਾਲ। ਲਓ ਜੀ ਮੈਂ ਆਪ ਨਾਲ ਕਵਿਤਾ ਸਾਂਝੀ ਕਰਨ ਲੱਗਾ। ਨਾ ਸਾਨੂੰ ਡਰ ਤੀਰਾਂ ਦਾ ਨਾ ਤਲਵਾਰਾਂ ਤੋਂ, ਡਰ ਕੌਮ ਨੂੰ ਕੌਮ ਦੇ ਗਦਾਰਾਂ ਤੋਂ। ਆਓ ਸਾਡੇ ਇੱਕ ਕੌਮ ਦੇ ਗਦਾਰਾਂ ਨੇ ਇੰਦਰਾ ਰਾਣੀ ਨੂੰ ਚਿੱਠੀ ਲਿਖੀ ਵੀ ਸਾਨੂੰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਉਸ ਤੀਰ ਦਾ ਬੜਾ ਡਰ ਆ। ਉਹ ਟ੍ਰੈਂਡ ਜਿਹੜਾ ਅੱਜ ਸੰਸਾਰ ਤੇ ਨੌਜਵਾਨਾਂ ਵਿੱਚ ਛਾ ਰਿਹਾ, ਉਹ ਚਿੱਠੀ ਦੇ ਬੰਦ ਜਿਹੜੇ ਕਵਿਤਾ ਰਾਹੀਂ ਯੂਕੇ ਵਾਲਿਆਂ ਦਾ ਜੱਥਾ ਇਉਂ ਕਹਿ ਰਿਹਾ। चिट्ठी लिखिए गदारा दिल्ली वालनो, राज तेरे हथों जाना भी बिकालनो, जरा गौर नाल सुनी साडी गलनो, असी बंदे सरकार दे फ्रेंड राणीए, छाया तीर वाले बाबे दा ट्रेंड राणीए। गसले दे नाल अड़ाले सिया, ओदी शेरां वाली वक्री डरसिया, कईयां वास्ते मौत दा बरसिया, दे के जख्मां तो सिल दा करंड राणीए, छाया तीर वाले बाबे दा ट्रेंड राणीए। जेड़ा सिक्कां दी जवानी उत्ते छारिया, जेड़ा सिक्कां दी जवानी उत्ते छारिया, मुंडे हिंदुआं दे गल नाल लारिया, नौजवानां नूं हकाली भड़कारिया, ओदे भाषणां दी गल बात एंड राणीए, छाया तीर वाले बाबे दा ट्रेंड राणीए। चीन कोल जित लैनी सौखिया, ओदे मूरे एक डौनी बड़ी औखिया, गल ਸਿੰਘਾਂ ਦੀ ਅਨੋਖੀਆ, ਇਹ ਝਾੜ ਕੂਣੀ ਹੋਣ ਤੈਨੂੰ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੰਡ ਰਾਣੀਏ। ਹਰ ਮੰਦਰ ਚ ਬੰਕਰਾਂ ਬਣਾ ਲੀਆਂ, ਮੋਢੇ ਟੰਗੀਆਂ ਨੇ 147, ਹਿੱਕਾਂ ਪਾਲਣੇ ਨੂੰ ਰੱਖੀਆਂ ਦੜਾਲੀਆਂ, ਮੂਰੇ ਕੜੂ ਕਿਹੜਾ ਮਿੰਟ ਜਾ ਸਕਿੰਟ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੰਡ ਰਾਣੀਏ। ਸੈਂਟਰਾਂ ਤੋਂ ਰਾਜਾਂ ਨੂੰ ਦਵਾਉਣ ਲਈ, ਮਤਾ ਲਾਗੂ ਆਨੰਦਪੁਰ ਦਾ ਕਰਾਉਣ ਲਈ, ਰਾਗੀ ਢਾਡੀ ਤੇ ਕਵੀਸ਼ਰਾਂ ਦੇ ਗਾਉਣ ਲਈ, ਦੇਖ ਵਿਸ਼ਾ ਤੋਰਿਆ ਪਿੰਡ ਪਿੰਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੰਡ ਰਾਣੀਏ। ਅਸਾਂ ਰਲ ਕੇ ਸਲਾਹ ਨੇ ਜੋ ਕੀਤੀਆਂ, ਅਸਾਂ ਰਲ ਕੇ ਸਲਾਹ ਨੇ ਜੋ ਕੀਤੀਆਂ, ਲਿਖ ਭੇਜੀਆਂ ਨੇ ਤੈਨੂੰ ਹੱਡ ਬੀਤੀਆਂ, ਬੰਦ ਕਮਰੇ ਚ ਕਰਦੇ ਆ ਨੀਤੀਆਂ, ਚੋਰੀ ਕਰਦੇ ਨੇ ਮੀਟਿੰਗਾਂ ਅਟੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੰਡ ਰਾਣੀਏ। ਯਾਰ ਬੜ ਪਿੰਡ ਫੇਲਿਆ, ਜਾਪੇ ਖਾਲਸੇ ਦੀ ਬਣਿਆ ਰਖੇਲਿਆ, ਜੰਗੀ ਸੰਧੂ ਪਾ ਕੇ ਨੱਕ ਚ ਨਕੇਲਿਆ, ਤੋੜ ਪਿੰਡਾਂ ਵਾਲੇ ਦੀ ਛੇਤੀ ਹੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੰਡ ਰਾਣੀਏ। ਸਮੁੱਚੇ ਪ੍ਰਬੰਧਕਾਂ ਦਾ, ਸਮੁੱਚੇ ਪੰਜਾਬੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ, ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਸਾਨੂੰ ਮਾਣ ਬਖਸ਼ਿਆ। ਭੁੱਲਾਂ ਚੁੱਕਾਂ ਦੀ ਮੁਆਫੀ। ਸਾਰੀ ਸੰਗਤ ਗੱਜ ਕੇ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਨਾਂ ਟੀਮਾਂ ਨੂੰ ਗੁਜ਼ਾਰਿਸ਼ ਹੈ ਗਰਾਊਂਡ ਵਿੱਚ ਆ ਜਾਓ। ਸੰਗਤਾਂ ਨੇ ਸਿਡਨੀ ਜਾਣਾ, ਮੈਲਬਨ ਜਾਣਾ, ਗ੍ਰਿਫਥ ਜਾਣਾ, ਕਿਸੇ ਨੇ ਕੁਈਨਜ਼ਲੈਂਡ ਜਾਣਾ, ਕਿਸੇ ਨੇ ਨਿਊਜ਼ੀਲੈਂਡ ਜਾਣਾ। ਪ੍ਰਬੰਧਕਾਂ ਵੱਲੋਂ ਬੇਨਤੀ ਹੈ ਕਿ ਹੁਣ ਕੋਈ ਦੇਰੀ ਨਹੀਂ ਹੈ, ਕਬੱਡੀ ਦੇ ਖਿਡਾਰੀ ਦੋਨੋਂ ਟੀਮਾਂ ਗਰਾਊਂਡ ਵਿੱਚ ਆ ਜਾਣ। ਬੇਨਤੀ ਹੈ ਦਰਸ਼ਕਾਂ ਵੱਲੋਂ, ਸੰਗਤ ਰੂਪੀ ਬੇਨਤੀ ਹੈ ਦੋਨੋਂ ਟੀਮਾਂ ਤੇ। ਬਾਕੀ ਮੇਰੇ ਵੀਰ ਜਿਹੜੇ ਗਰਾਊਂਡ ਵਿੱਚ ਨੇ ਸਾਰੇ ਹੀ ਬਾਹਰ ਆ ਜਾਣ। ਸਾਰੇ ਦੇ ਬਾਰੇ ਅਮਰ ਸਿੰਘ ਜੀ ਖਾਲਸਾ ਨੂੰ ਗੁਜ਼ਾਰਿਸ਼ ਹੈ ਕਿ ਇੱਧਰ ਮਾਈਕ੍ਰੋਫੋਨ ਵਾਲ ਦੇ ਪਾਸੇ ਆਉਣ, ਆਸਟ੍ਰੇਲੀਅਨ ਆਫ ਦੀ ਈਅਰ ਅਵਾਰਡ ਦਾ ਨਾਮ ਪ੍ਰਾਪਤ ਕਰਨ ਵਾਸਤੇ। ਔਰ ਬਾਕੀ ਟੀਮਾਂ ਨੂੰ ਗੁਜ਼ਾਰਿਸ਼ ਹੈ, ਟੀਮਾਂ ਵਾਲਿਓ ਆ ਜਾਓ ਗਰਾਊਂਡ ਵਿੱਚ, ਆ ਜਾਓ। ਦਰਸ਼ਕਾਂ ਕੋਲੋਂ ਵੇਟ ਨਹੀਂ ਹੁੰਦੀ ਹੁਣ ਬਿਲਕੁਲ ਸਬਰ ਦਾ ਹੜ ਟੁੱਟ ਚੁੱਕਿਆ ਹੈ। ਸੋ ਬੇਨਤੀ ਹੈ ਕਿ ਆ ਜਾਣ। ਥੈਂਕ ਯੂ ਜੀ, ਮਿਹਰਬਾਨੀ।
ਜਲਦੀ ਤੋਂ ਜਲਦੀ ਗਰਾਊਂਡ ਵਿੱਚ ਆ ਜਾਣ ਟੀਮਾਂ ਦੋਨੋਂ ਹੀ ਗਰਾਊਂਡ ਵਿੱਚ। ਰੈਫਰੀ ਸਾਹਿਬਾਨ ਰੈਡੀ ਨੇ, ਕਮੈਂਟੇਟਰ ਰੈਡੀ ਨੇ, ਪ੍ਰਬੰਧਕ ਰੈਡੀ ਨੇ। ਹੁਣ ਬਿਲਕੁਲ ਕਿਸੇ ਚੀਜ਼ ਦੀ ਟੋਟ ਨਹੀਂ ਹੈ। ਬੱਬੀ ਭਾਜੀ ਲੈ ਕੇ ਆਓ ਇੱਕ ਵਾਰੀ। ਹੈਲੋ ਹੈਲੋ, ਮੇਰੀ ਬੇਨਤੀ ਹੈ ਜੀ ਟੀਮਾਂ ਨੂੰ, ਦੋਨੋਂ ਟੀਮਾਂ ਗਰਾਊਂਡ 'ਚ ਆ ਜਾਣ। ਵੀਰੇ ਇੱਥੇ ਇੱਕ ਰੈੱਡ ਲਾਈਨ ਆ, ਤੁਹਾਨੂੰ ਉਹ ਤੋਂ ਪਿੱਛੇ ਹੋਣਾ ਪੈਣਾ, ਕਿਉਂਕਿ ਆ ਵੀਰ ਬਣ ਕੇ ਹੈ ਵੀਰੇ ਸਾਰੇ ਬਾਹਰ ਕਰਦਾ। ਬਾਈ ਜੀ ਗਰਾਊਂਡ ਜਮਾ ਖਾਲੀ ਜੀ। ਹਾਂਜੀ ਗਰਾਊਂਡ ਬਿਲਕੁਲ ਕਲੀਅਰ ਕਰ ਦਿਓ ਜੀ। ਹੁਣ ਕੋਈ ਵੀ ਵਾਧੂ ਸੱਜਣ ਗਰਾਊਂਡ 'ਚ ਨਹੀਂ ਚਾਹੀਦਾ। ਬਾਈ ਜੀ ਬਾਹਰ ਜੀ, ਬਾਹਰ ਬਾਈ ਉਹਨਾਂ ਨੂੰ ਕਰ ਦੇਣਾ ਪਿੱਛੇ। ਇਹ ਓਕੇ ਨੋ ਪ੍ਰੋਬਲਮ। ਗੋਰਾ ਵੀ ਕਹਿੰਦਾ ਜੇ ਪਿੱਛੇ ਨਾ ਹਟੇ ਡਾਂਗ ਲੈ ਕੇ ਆ ਜਾਣਾ ਬਾਈ ਪਿੱਛੇ ਯਾਰ। ਬਾਈ ਜੀ ਹਾਂ ਵੀਰੇ ਆ ਗਿਆ। ਹਾਂਜੀ ਬਾਈ ਕਰ ਦਿੰਦਾ। ਬਾਈ ਜੀ ਆ ਮੁੰਡੇ ਲਾਈਵ ਵਾਲਿਆਂ ਦੇ ਕੈਮਰੇ ਲੱਗੇ ਆ, ਬਾਈ ਬਣ ਕੇ ਯਾਰ ਥੋੜਾ ਜਿਹਾ ਵੀਰ ਬਣ ਕੇ ਪਿੱਛੇ ਦੀਂਦਾ। ਬਾਈ ਜੀ ਬੈਠ ਸਕਦੇ ਹੋ, ਆ ਬੈਠ ਜਾਣ ਤੁਸੀਂ ਗੋਡਿਆਂ ਤੇ ਬਹਿ ਜਾਓ, ਕੋਈ ਨਹੀਂ ਜਾ ਕੇ ਧੋ ਲਾਂਗੇ ਕੱਪੜੇ। ਵੀਰ ਬਣ ਕੇ ਉਹ ਪਿੱਛੇ ਭੈਣਾਂ ਬੈਠੀਆਂ ਯਾਰ, ਹੋ ਸਕਦਾ ਤੇ ਕਰ ਲਓ, ਸਾਰੇ ਹੀ ਦੇਖਣ ਆਏ ਆ ਵੀਰ ਬਣ ਕੇ ਯਾਰ। ਕੋਈ ਨਹੀਂ ਵੀਰੇ ਇੱਕ ਮਿੰਟ ਕਰ ਲਈਏ। ਹਾਂਜੀ ਹਾਂ ਹਾਂ ਦੱਸੋ ਕਿਹਦੇ ਲਈ ਆ? ਸੈਣੀ ਕੈਬਸ ਵੱਲੋਂ ਕਿਹਦੇ ਲਈ ਆ ਵੀਰੇ? ਸਾਰਿਆਂ ਦਾ ਧੰਨਵਾਦ ਵੀਰਾਂ ਦਾ। ਠੀਕ ਹੈ ਵੀਰੇ ਕੋਈ ਗੱਲ ਨਹੀਂ, ਕਹਿ ਦਿੰਦਾ ਵੀਰੇ, ਕਹਿ ਦਿੰਦਾ। ਹਾਂ ਕਹਿ ਦਿੰਦਾ। ਹਾਂਜੀ ਬਾਈ ਮੇਰੀ ਬੇਨਤੀ ਹੈ ਜੀ, ਬਾਈ ਜੀ ਗਰਾਊਂਡ ਕਲੀਅਰ ਵੀਰ ਬਣ ਕੇ, ਇੱਕ ਬੰਦਾ ਗਰਾਊਂਡ ਕਲੀਅਰ ਜੀ। ਮੇਰੀ ਬੇਨਤੀ ਹੈ ਟੀਮਾਂ ਨੂੰ, ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਗੁਲਗਾ ਤੇ ਬੇਨਤੀ ਹੈ ਸਿੰਘ ਸਭਾ ਸਪੋਰਟਸ ਕਲੱਬ ਦੀ ਟੀਮ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਵੇ ਵਿਸ਼ੇਸ਼ ਤੌਰ। ਹਾਂਜੀ ਮੈਕ ਚਾਹੀਦਾ ਜੀ। ਹਾਂਜੀ ਥੈਂਕ ਯੂ ਗੱਗੇ, ਬਹੁਤਾ ਟਾਈਮ ਨਹੀਂ ਲੈਣਾ। ਅਸੀਂ ਇੱਕ ਹੋਰ ਤੁਹਾਡੇ ਨਾਲ ਖੁਸ਼ੀ ਦੀ ਗੱਲ ਸਾਂਝੀ ਕਰਦੇ ਹਾਂ। ਸਾਡੀ ਛੋਟੀ ਭੈਣ ਸਤਿੰਦਰ ਕੌਰ ਜਿਹੜੀ ਇੰਡੀਆ ਦੇ ਵਿੱਚੋਂ ਵੀ ਬਾਕਸਿੰਗ ਦੇ ਵਿੱਚ ਮੱਲਾ ਮਾਰ ਕੇ ਆਈ ਆ ਔਰ ਇੱਥੇ ਆਣ ਕੇ ਵੀ ਆਸਟ੍ਰੇਲੀਅਨ ਬਾਕਸਿੰਗ ਨਾਲ ਜੁੜੀ ਆ ਔਰ ਉਹ ਦੋ ਲਫ਼ਜ਼ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦੀ ਆ ਔਰ ਉਹ ਆਪਣੀਆਂ ਭੈਣਾਂ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦੀ ਆ ਵੀ ਉਹਨਾਂ ਦੇ ਨਾਲ ਜੁੜ ਕੇ ਤੁਸੀਂ ਵੀ ਬਾਕਸਿੰਗ ਦੇ ਵਿੱਚ ਹੋਰ ਗੇਮਾਂ ਦੇ ਵਿੱਚ ਵੀ ਹਿੱਸਾ ਲਓ। ਸਤਿੰਦਰ ਕੌਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਿੰਦਰ ਕੌਰ, ਬਾਕਸਿੰਗ ਕੋਚ ਫਰਮ ਆਸਟ੍ਰੇਲੀਆ। ਇੰਡੀਆ ਦੇ ਵਿੱਚ ਵੀ ਮੈਂ 2000 ਦੇ ਵਿੱਚ ਨੈਸ਼ਨਲ ਚੈਂਪੀਅਨ ਰਹੀ ਹਾਂ। ਮੈਰੀ ਕਾਮ ਦਾ ਤੁਸੀਂ ਸਾਰਿਆਂ ਨੇ ਨਾਮ ਸੁਣਿਆ ਹੋਣਾ। ਮੈਰੀ ਕਾਮ ਐਲ ਸਰੀਤਾ, ਮੈਂ ਉਸ ਟਾਈਮ ਦੇ ਬੈਚ ਦੀ ਹਾਂ। ਉਹ ਇੰਨੇ ਸਾਲ ਕੰਟੀਨਿਊਸ ਟ੍ਰੇਨਿੰਗ ਕਰਦੇ ਹੋਏ 올림픽 ਵਿੱਚ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਮੱਲਾ ਮਾਰ ਗਈਆਂ। ਉਸ ਤੋਂ ਬਾਅਦ ਮੈਂ ਆਸਟ੍ਰੇਲੀਆ ਮੂਵ ਹੋ ਗਈ। ਮੇਰੇ ਲਈ ਬਹੁਤ ਔਖਾ ਸੀਗਾ। ਇੰਨੇ ਸੰਘਰਸ਼ ਤੋਂ ਬਾਅਦ 18 ਸਾਲਾਂ ਦੇ ਬਾਅਦ ਮੈਂ ਬਾਕਸਿੰਗ ਸ਼ੁਰੂ ਕੀਤੀ। ਹੁਣ ਮੈਂ ਐਜ਼ ਅ ਬਾਕਸਿੰਗ ਕੋਚ ਦੁਬਾਰਾ ਵਾਪਸ ਆਈ ਹਾਂ। ਹੁਣ ਮੈਂ ਇੱਥੇ 2-3 ਸਾਲ ਟ੍ਰੇਨਿੰਗ ਦੇ ਵਿੱਚ ਲਾਏ ਨੇ। ਇੱਥੋਂ ਦੀ ਹੁਣ ਫੈਡਰੇਸ਼ਨ ਦੇ ਨਾਲ ਮੈਂ ਹਾਈ ਪਰਫਾਰਮੈਂਸ ਐਥਲੀਟਸ ਕੋਚਿਸ ਦੇ ਨਾਲ ਮੈਂ ਕੰਮ ਕਰ ਰਹੀ ਹਾਂ। ਹੁਣੇ ਰੀਸੈਂਟਲੀ ਲਾਸਟ ਮੰਥ ਮੈਂ ਆਪਣੀ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਐਜ਼ ਅ ਟੀਮ ਮੈਨੇਜਰ ਆਸਟ੍ਰੇਲੀਆ ਦੀ ਟੀਮ ਨੂੰ ਰਿਪਰੈਜ਼ੈਂਟ ਕੀਤਾ ਸੀ। ਹੁਣ ਮੈਨੂੰ ਇੱਥੋਂ ਦੀ ਫੈਡਰੇਸ਼ਨ ਦੇ ਰੂਟਸ ਕਿੱਦਾਂ ਸਟੇਟ ਲੈਵਲ ਤੋਂ ਨਿਕਲ ਕੇ ਨੈਸ਼ਨਲ ਲੈਵਲ ਤੱਕ ਜਾਣਾ, ਨੈਸ਼ਨਲ ਲੈਵਲ ਤੋਂ ਕਾਮਨਵੈਲਥ, ਵਰਲਡ ਚੈਂਪੀਅਨਸ਼ਿਪ, 올림픽ਸ ਤੱਕ ਕਿੱਦਾਂ ਜਾਣਾ, ਮੈਨੂੰ ਹੁਣ ਰੂਟਸ ਦਾ ਪਤਾ ਆ। ਤੇ ਮੈਂ ਆਪਣੀ ਕਮਿਊਨਿਟੀ ਨੂੰ ਚਾਹੁੰਦੀ ਹਾਂ ਵੀ ਅੱਗੇ ਵੱਧ ਚੜ੍ਹ ਕੇ ਬਾਕਸਿੰਗ 'ਚ ਹਿੱਸਾ ਲੈਣ। ਤੇ ਮੇਰੀ ਰਿਕੁਐਸਟ ਹੈ ਫੈਡਰੇਸ਼ਨ ਨੂੰ ਵੀ ਅਗਲੀ ਆਉਣ ਵਾਲੀਆਂ ਸਿੱਖ ਖੇਡਾਂ ਵਿੱਚ ਬਾਕਸਿੰਗ ਨੂੰ ਵੀ ਸ਼ਾਮਿਲ ਕੀਤਾ ਜਾਵੇ ਤਾਂ ਕਿ ਆਉਣ ਵਾਲੀਆਂ 2023 ਬ੍ਰਿਸਬੇਨ 올림픽 ਗੇਮਸ ਦੇ ਵਿੱਚ ਆਪਣੀ ਸਿੱਖ ਕਮਿਊਨਿਟੀ ਸਾਰੀਆਂ ਗੇਮਸ ਦੇ ਵਿੱਚ ਆਪਣੇ ਮੈਡਲ ਲੈ ਕੇ ਆਉਣ ਤੇ ਆਪਣੀ ਸਿੱਖ ਕਮਿਊਨਿਟੀ ਦਾ ਨਾਮ ਰੋਸ਼ਨ ਕਰਨ। ਥੈਂਕ ਯੂ ਸੋ ਮਚ ਸਾਰਿਆਂ ਨੂੰ। ਥੈਂਕ ਯੂ ਜੀ, ਮਿਹਰਬਾਨੀ। ਟੀਮਾਂ ਗਰਾਊਂਡ ਵਿੱਚ ਆ ਚੁੱਕੀਆਂ ਨੇ। ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ ਪਲੀਜ਼ ਗਰਾਊਂਡ ਤੋਂ ਬਾਹਰ ਆ ਜਾਓ। ਟੀਮਾਂ ਗਰਾਊਂਡ 'ਚ ਪਹੁੰਚ ਚੁੱਕੀਆਂ ਨੇ ਜੀ। ਰੱਜੀ ਗੱਗੀ ਲਓ ਕਰੋ ਬੇਨਤੀ। ਮੇਰੀ ਬੇਨਤੀ ਹੈ ਜੀ ਬਾਈ ਜੀ ਗਰਾਊਂਡ, ਹਾਂ ਮੇਰੀ ਬੇਨਤੀ ਹੈ ਜੀ ਗਰਾਊਂਡ ਜਮਾ ਖਾਲੀ। ਬਾਈ ਜੀ ਅਵਤਾਰ ਸਿੰਘ ਤਾਰਾ ਸਟੇਜ ਦੇ ਕੋਲੇ ਆ ਜਾਵੇ, ਮੇਰੀ ਬੇਨਤੀ ਹੈ। ਸੰਗੋਜ ਲਿਆ ਸਭ ਤੋਂ ਪਹਿਲਾਂ ਵਿਸ਼ੇਸ਼ ਤੌਰ ਤੇ ਸਨਮਾਨ ਮੰਦਰ ਗਲਬ ਜੀ ਆ ਜਾਓ ਜੀ। ਸੌਰੀ ਮੈਂ ਮਾਫੀ ਚਾਹੁੰਦਾ, ਕਈ ਚੀਜ਼ਾਂ ਰਹਿ ਜਾਣੀਆਂ। ਹਾਂਜੀ ਬਾਈ, ਬਾਈ ਜੀ ਟੀਮਾਂ ਵਾਸਤੇ ਪਾਣੀ ਗਰਾਊਂਡ 'ਚ ਪਹੁੰਚਦਾ ਕਰ ਦਿਓ। ਹਾਂਜੀ ਬਾਈ ਜੀ ਗਰਾਊਂਡ ਕਲੀਅਰ ਕਰੋ ਪਹਿਲਾਂ ਤਾਂ। ਹਾਂਜੀ ਬਸ ਸਾਹਿਬ ਬਾਈ ਜੀ ਆ ਵੀਰੇ ਤੁਹਾਡੇ ਪਿੱਛੇ ਰੈੱਡ ਲਾਈਨ ਆ ਯਾਰ, ਵੀਰ ਬਣ ਕੇ ਦੇਖੋ ਪਿੱਛੇ ਹੈਗੀ ਆ ਨਾ। ਜੇ ਤੁਹਾਡੇ ਤੇ ਡਿੱਗ ਪਿਆ ਜ਼ਿੰਮੇਵਾਰ ਖੁਦ ਹੋ। ਹੱਡੀ
ਹਾਂ ਤੂੰ ਬਹਿ ਗਿਆ ਵੀਰੇ, ਵੀਰੇ ਪਿੱਛੇ ਭਰਾ ਯਾਰ ਤੁਸੀਂ ਤੁਹਾਡੀ ਵੀਰੇ ਤੁਹਾਡੇ ਲਈ ਕਹਿੰਦੇ ਆ, ਝੋਟਿਆਂ ਵਰਗੇ ਡਿੱਗ ਪਏ 3-4 ਮਹੀਨੇ ਕੰਮ ਤੇ ਨਹੀਂ ਜਾਇਆ ਜਾਣਾ, ਸਾਰਿਆਂ ਨੂੰ ਪਿੱਛੇ ਕਰੋ। ਹਾਂ ਬਈ ਮੈਂ ਮੰਨਦਾ ਬਾਈ, ਇਹ ਕਹਿੰਦੇ 2:30 ਵਜੇ ਦੇ ਬੈਠੇ ਆ, ਤੁਸੀਂ ਮੂਹਰੇ ਨਹੀਂ ਬਹਿ ਸਕਦੇ, ਵੀਰ ਬਣ ਕੇ ਯਾਰ ਮਿਹਨਤੀ ਆ ਪਲੀਜ਼। ਹਾਂਜੀ ਬਾਈ ਕਰਦੇ ਆ ਬਾਬਾ ਜੀ 1 ਮਿੰਟ। ਹਾਂਜੀ ਮੇਰੀ ਬੇਨਤੀ ਹੈ ਬਾਈ ਜੀ, ਵੀਰ ਬਣ ਕੇ ਪਿੱਛੇ 1 ਮਿੰਟ ਕਰਾਉਣਾ ਜੀ ਸਾਰਿਆਂ ਨੂੰ, ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਣਾ 1 ਮਿੰਟ ਜੀ। ਇਸ ਤੋਂ ਬਾਅਦ ਆਪਣਾ 5 ਮਿੰਟ ਹੀ ਹੈ ਜੀ ਆਪਣੇ ਕੋਲੇ, ਗਰਾਊਂਡ ਕਲੀਅਰ ਕਰ ਦਿਓ, ਮੈਂ ਉਹਨੇ ਸਨਮਾਨ ਕਰਾ ਦੇਣਾ। ਹਾਂਜੀ ਆ ਗਿਆ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਸਭ ਤੋਂ ਪਹਿਲਾਂ ਗਰਾਊਂਡ ਖਾਲੀ ਕਰੋਗੇ ਤੇ ਅਗਲੀ ਮੂਵਮੈਂਟ ਹੋਣੀ ਆ। ਪਲੀਜ਼ ਜਿੰਨੀ ਛੇਤੀ ਤੁਸੀਂ ਗਰਾਊਂਡ ਖਾਲੀ ਕਰੋਗੇ ਅਸੀਂ ਓਨੀ ਛੇਤੀ ਮੈਚ ਸਟਾਰਟ ਕਰ ਸਕਦੇ ਹਾਂ। ਇੱਥੇ ਕੀ ਕਾਹਦੇ ਵਾਸਤੇ ਕੀ ਕਰਨਾ? ਗਾਲਬ ਮੰਦਰ ਗਾਲਬ ਦਾ ਸਨਮਾਨ ਕੀਤਾ ਜਾ ਰਿਹਾ ਮੇਰੇ ਵੀਰੋ। ਬੱਬੂ ਸੌਰੀ ਹੈ ਵੀਰੇ, ਟਾਈਮ ਬਹੁਤ ਘੱਟ ਹੈ। ਦੁਨੀਆ ਦਾ ਮਹਾਨ ਕਬੱਡੀ ਪਲੇਅਰ ਮੇਰੇ ਵੀਰੋ ਹਰਜੀਤ ਬਰਾੜ, ਬਾਜੇ ਖਾਨੇ ਦੇ ਨਾਲ ਖੇਡਣ ਵਾਲਾ ਪਲੇਅਰ ਜਿਹਨੂੰ ਦੇਖ ਕੇ ਸ਼ੇਰਪੁਰੀ ਕਰਨੇ ਹੁਣੀ ਖੇਡਣ ਲੱਗੇ ਆ। ਗਾਲਬ ਦੇ ਮੰਦਰ ਦਾ ਸਨਮਾਨ ਕੀਤਾ ਜਾ ਰਿਹਾ। ਜਿਨ੍ਹਾਂ ਨੇ ਮੰਦਰ ਦੀ ਖੇਡ ਦੇਖੀ ਹੈ ਇੱਕ ਵਾਰ ਤਾੜੀ ਜ਼ੋਰਦਾਰ ਮਾਰ ਦਿਓ। ਲੈ ਵੀ ਮੰਦਰਾ, ਤਾੜੀਆਂ ਵੱਜ ਗਈਆਂ ਮੇਰੇ ਵੀਰੋ ਗਾਲਬ ਦੇ ਸਾਰੇ ਵੀਰਾਂ ਦੇ ਵੱਲੋਂ, ਬੱਬੂ ਹੁਣਾਂ ਵੱਲੋਂ, ਭੀਰੇ ਸੋਨੀ ਹੁਣਾਂ ਵੱਲੋਂ, ਗੱਲੀ ਪੱਤੋ, ਕਿਰਨਾ ਸ਼ੇਰਪੁਰ, ਪ੍ਰਦੀਪ ਅਵਨੀਤ, ਲੰਮਾ ਜੱਟਪੁਰਾ, ਜਗਦੀਪ ਔਜਲਾ, ਗਗਨ ਗਾਲਬ, ਬਰਿੰਦਰ ਗਾਲਬ, ਮੰਨਾ ਗਾਲਬ, ਰਮਨ ਸੂਰਮਾ, ਕਮਲ ਗਾਲਬ, ਹੈਪੀ ਬਟਾਰੀ, ਸਾਰੇ ਵੀਰਾਂ ਦਾ ਧੰਨਵਾਦ ਹੈ ਜੀ। ਹੁਣ ਅਗਲਾ ਸਨਮਾਨ 1 ਮਿੰਟ ਬਾਈ ਜੀ ਕੀ ਹੋ ਗਿਆ? ਹੁਣ ਗਰਾਊਂਡ ਕਲੀਅਰ ਕਰ ਦਿਓ ਜੀ। ਅਗਲਾ ਸਨਮਾਨ ਜਲਾਲਪੁਰੀਏ ਪਾਲੇ ਦਾ $1100 ਦੇ ਵੱਲੋਂ SGGS ਟਰਾਂਸਪੋਰਟ ਵਾਲੇ ਵੀਰਾਂ ਦੇ ਵੱਲੋਂ ਕੀਤਾ ਜਾਣਾ ਮੇਰੇ ਵੀਰੋ। SGGS ਟਰਾਂਸਪੋਰਟ, ਰਾਜਵੀਰ ਖੰਗੂੜਾ, ਜਤਿੰਦਰ ਵਿਰਕ, ਹਰਪ੍ਰੀਤ, ਸਾਡੇ ਵੀਰਾਂ ਵੱਲੋਂ, ਸੰਨੀ ਬਾਈ ਹੁਣਾਂ ਵੱਲੋਂ। ਲੈ ਵੀ ਪਾਲਿਆ ਇਧਰਲੀ ਸਾਈਡ ਆ ਜਾ ਨੌਜਵਾਨਾ, $1100 ਨਾਲ ਹੀ ਸੁਲਤਾਨ ਆ ਜੇ। ਇਸ ਤੋਂ ਬਾਅਦ ਆਪਾਂ ਮੈਚ ਚਲਾ ਦੇਣਾ ਜੀ। ਟੈਸਟਿੰਗ ਹੈਲੋ ਟੈਸਟਿੰਗ ਟੈਸਟਿੰਗ ਠੀਕ ਹੈ ਜੀ, ਬਸ 2 ਮਿੰਟ ਦੇ ਦਿਓ ਦਰਸ਼ਕ ਵੀਰੋ, 2 ਮਿੰਟ ਮਾਫੀ ਚਾਹੁੰਦਾ, 2 ਮਿੰਟ ਬਸ। ਪਾਲੇ ਸੁਲਤਾਨ ਵੀਰੇ, ਸੁਲਤਾਨ ਆ ਗਿਆ ਬਾਈ। SGGS ਟਰਾਂਸਪੋਰਟ ਬਾਬਾ ਜੀ 1 ਮਿੰਟ ਦੇ ਦਿਓ ਜੀ, 1 ਮਿੰਟ ਬਾਬਾ ਜੀ ਪਲੀਜ਼। ਜਤਿੰਦਰ ਵਿਰਕ, ਰਾਜਵੀਰ ਖੰਗੂੜਾ, ਹਰਪ੍ਰੀਤ ਮੇਰੇ ਵੀਰਾਂ ਦੇ ਵੱਲੋਂ ਜਲਾਲਪੁਰੀਏ ਪਾਲੇ ਦਾ $1100 ਦੇ ਨਾਲ ਤੇ ਸੁਲਤਾਨ ਦਾ ਕੀਤਾ ਜਾ ਰਿਹਾ ਹੈ। ਇਹ SGGS ਟਰਾਂਸਪੋਰਟ ਵਾਲੇ ਵੀਰਾਂ ਦੇ ਨਾਂ ਤੇ ਤਾੜੀ ਜ਼ੋਰਦਾਰ ਮਾਰ ਦਿਓ। ਲੰਗਰ ਦੀ ਸਾਰੀ ਸੇਵਾ ਇਹਨਾਂ ਦੇ ਵੱਲੋਂ ਹੈ। $2000 ਸਿਡਨੀ ਵਾਲੇ ਬੈਣੀਪਾਲ ਵੀਰ ਦੇ ਵੱਲੋਂ ਬਲਗੁਲਗਾ ਦੀ ਟੀਮ ਲਈ ਆਇਆ, ਬਹੁਤ ਬਹੁਤ ਧੰਨਵਾਦ। ਹਾਂਜੀ ਪ੍ਰੀਤਮ ਸਿੰਘ ਜੀ ਬੈਣੀਪਾਲ, ਜਲਾਲਪੁਰੀਏ ਪਾਲੇ ਦਾ ਵਿਸ਼ੇਸ਼ ਤੌਰ ਤੇ ਸਨਮਾਨ ਹੋ ਰਿਹਾ। ਹਾਂਜੀ ਬਾਈ ਜੀ ਬੋਲ ਦਿੰਦੇ ਆ ਜੀ, ਠੀਕ ਹੈ। ਸਾਡੇ ਵੀਰ ਆਏ ਨੇ ਸਵੈਨ ਹਿੱਲ ਗੁਰਦੁਆਰਾ ਸਾਹਿਬ ਤੋਂ, ਬਾਹਰ ਵੀ ਇਹਨਾਂ ਦਾ ਜਿਹੜਾ ਸਟਾਲ ਲੱਗਿਆ ਹੋਇਆ ਹੈ ਗੁਰਦੁਆਰਾ ਸਾਹਿਬ, ਉੱਥੇ ਮੇਰੇ ਵੀਰੋ ਬਣ ਰਿਹਾ। ਕਿਰਪਾ ਕਰਕੇ ਹਾਂਜੀ, ਮੈਂ ਕਿਸੇ ਦਾ ਕੁਝ ਨਹੀਂ ਕਰਦਾ ਜੀ। ਹਾਂ ਠੀਕ ਹੈ ਠੀਕ ਹੈ ਠੀਕ ਹੈ ਓਕੇ। ਹਾਂਜੀ ਠੀਕ ਹੈ। ਹਾਂਜੀ 1 ਮਿੰਟ ਦਾ ਆਪਾਂ ਸੰਦੀਪ ਨੰਗਲੰਬੀਆਂ ਸਵਰਗਵਾਸੀ ਮਹਾਨ ਕਬੱਡੀ ਖਿਡਾਰੀ ਦੀ ਯਾਦ ਦੇ ਵਿੱਚ ਮੌਨ ਜ਼ਰੂਰ ਰੱਖਾਂਗੇ ਜਦੋਂ ਮੈਚ ਸ਼ੁਰੂ ਹੋਣਾ। 1 ਮਿੰਟ ਦੇ। ਹਾਂਜੀ ਬਾਈ ਜੀ, ਗੁਰਦੁਆਰਾ ਸਾਹਿਬ ਸਵਾਨ ਹਿੱਲ ਤੋਂ ਸਾਰੀ ਸੰਗਤ ਪਹੁੰਚੀ ਹੈ। ਉੱਥੇ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਦੇ ਲਈ ਫੰਡ ਇਕੱਠਾ ਕੀਤਾ ਜਾ ਰਿਹਾ ਹੈ। ਤੁਹਾਨੂੰ $10 ਨਾਲ, $20 ਨਾਲ, 50 ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ, ਪਰ ਇਹਨਾਂ ਵੀਰਾਂ ਨੂੰ ਜ਼ਰੂਰ, ਜਿੰਨਾ ਵੀ ਤੁਹਾਡਾ ਸ਼ਰਧਾ ਮੇਰੇ ਵੀਰੋ, ਜਿੰਨੀ ਵੀ ਤੁਹਾਡੀ ਸ਼ਰਧਾ ਹੈ, ਇਹ ਹਾਫ ਟਾਈਮ ਦੇ ਵਿੱਚ ਚੱਕਰ ਲਾਉਣਗੇ, ਉਦੋਂ ਆਪਾਂ ਇਹਨਾਂ ਵੀਰਾਂ ਨੂੰ ਜ਼ਰੂਰ ਦਾਨ ਬਖਸ਼ਣਾ, ਜਿੰਨੀ ਵੀ ਤੁਹਾਡੀ ਸ਼ਰਧਾ। ਹਾਂਜੀ ਬਾਈ ਜੀ ਹੁਣ ਸਾਰਾ ਕੁਝ ਬੰਦ ਬਾਈ, ਬੰਦ ਬਸ, ਕੱਲੀ ਕਬੱਡੀ ਬਸ। ਬਾਹਰ ਬਾਈ ਜੀ ਬਾਹਰ, ਉਧਰ ਬੈਠੇ ਬਾਈ, ਤੁਸੀਂ ਬਾਹਲਾ ਲਾਈਨ ਤੇ ਨਹੀਂ ਬੈਠੇ ਯਾਰ, ਚਲ ਬੈਠੇ ਰਹੋ ਜਿੱਦਾਂ ਹੈਗੇ ਆ ਹੁਣ। ਹਾਂ ਬਈ ਬਾਈ ਜੀ, ਮੈਚ ਕਿਹੜੇ ਕਿਹੜੇ ਕਹਿੰਦੇ ਆ ਵੀ ਆ ਮੈਚ ਦੇ ਵਿੱਚੋਂ ਸਿੰਘ ਸਭਾ ਜਿੱਤੂ, ਤਾੜੀ ਮਾਰੋ। ਹੁਣ ਜਿਹੜੇ ਕਹਿੰਦੇ ਆ ਵੀ ਬਲਗੁਲਗਾ ਦੂਜੀ ਵਾਰ ਬਾਜੀ ਮਾਰੂ, ਤਾੜੀ ਉਹ ਮਾਰੋ। ਤੀਜੀ ਵਾਰੀ
ਹੁਣ ਜਿਹੜੇ ਜਿਹੜੇ ਕਹਿੰਦੇ ਆ ਵੀ ਜਿੱਤੇ ਜਿਹੜੀ ਮਰਜ਼ੀ ਸਵਾਦ ਲੈਣਾ, ਇੱਕ ਵਾਰੀ ਵੱਡਾ ਸਾਰਾ ਹੱਲਾ ਗੁੱਲਾ। ਓਏ ਹੱਲਾ ਗੁੱਲਾ ਹੋਇਆ ਨਹੀਂ ਜਿੱਡਾ ਹੋਣਾ ਚਾਹੀਦਾ। ਨਹੀਂ ਹਾਲੇ ਵੀ ਨਹੀਂ ਹੋਇਆ। ਮੈਨੂੰ ਪਤਾ ਤੁਸੀਂ ਵੀ ਅੱਕੇ ਬੈਠੇ ਹੋ। ਹਾਂਜੀ ਬਾਈ, ਮੇਰੀ ਬੇਨਤੀ ਹੈ ਜਿਹੜੇ ਪੁਰਾਣੇ ਪਲੇਅਰ ਸਾਡੇ ਵੀਰ ਬਾਈ ਜੀ, ਹਾਂ ਬਾਈ ਮੈਚ ਹੋ ਲੈਣ ਦਿਓ ਵੀਰ ਬਣ ਕੇ। ਆ ਬਾਈ ਸਾਊਂਡ ਨੂੰ ਕੀ ਹੋ ਗਿਆ ਹੁਣ? ਹੈਲੋ ਬਾਈ ਤਾਰ ਹਲਾਤੀ ਯਾਰ, ਤਾਂ ਹੀ ਤਾਂ ਤੁਹਾਨੂੰ ਕਹਿੰਦਾ ਸੀ ਮੈਂ। ਆਹੀ ਤੇ ਚੱਲਦਾ ਨਹੀਂ, ਇਹਦੀ ਤਾਰ ਕੱਢਤੀ ਕਿਸੇ ਨੇ। ਹੈਲੋ ਹੈਲੋ, ਆ ਵੀ ਨਹੀਂ ਚੱਲਦਾ ਬਾਈ। ਬਾਈ ਇਹਦੀ ਸਾਊਂਡ ਵਾਲਾ ਵੀਰ ਤਾਰ ਵਗੈਰਾ ਚੈੱਕ ਕਰੇ। ਹਾਂ ਠੀਕ ਹੈ ਠੀਕ ਹੈ ਬਾਈ, ਵੀਰ ਬਣ ਕੇ ਯਾਰ ਬਾਕਸਿਆਂ ਦੇ ਕੋਲ ਖੜੇ ਹੋ, ਤੁਹਾਡੀ ਜ਼ਿੰਮੇਵਾਰੀ ਹੈ, ਕਿਸੇ ਨੂੰ ਨੇੜੇ ਨਾ ਆਉਣ ਦਿਓ। ਹੁਣ ਕਰਾਉਣੇ ਆ ਮੈਂ ਬਾਈ, ਬਾਈ ਕਰੋ, ਮਾਫੀ ਚਾਹਣਾ ਮੈਂ ਬਾਈ, ਮੈਚ ਕਰਵਾਓ ਹੁਣ। ਠੀਕ ਹੈ ਜੀ, ਠੀਕ ਹੈ, ਠੀਕ ਹੈ ਠੀਕ ਹੈ ਜੀ। ਮਲਕੀਤ ਸਿੰਘ ਜੀ ਹੁਸਨੇ ਵੱਲੋਂ $100 ਪਹਿਲੇ ਜਲਾਲਪੁਰੀ ਪਾਲੇ ਦੇ ਜਫੇ ਦਾ। ਰਾਜਵਿੰਦਰ ਸਿੰਘ ਜੀ ਬਰਾੜ, ਰੁਪਿੰਦਰ ਬਰਾੜ ਵੱਲੋਂ ਪਹਿਲੇ ਪੁਆਇੰਟ ਤੇ $500 ਮੇਰੇ ਵੀਰੋ। ਮੈਚ ਵਾਧੂ, ਸਾਰੇ ਵੀਰ ਬਾਹਰ ਜੀ। ਮੈਚ ਸ਼ੁਰੂ ਹੋਣ ਤੋਂ ਪਹਿਲਾਂ ਲੈ ਵੀਰੋ ਜੀ, ਬਹੁਤ ਤਕੜਾ ਮੈਚ ਖੇਡਿਆ ਜਾ ਰਿਹਾ। ਮੈਚ ਸ਼ੁਰੂ ਹੋਣ ਤੋਂ ਪਹਿਲਾਂ ਦਰਸ਼ਕਾਂ ਦਾ 1 ਮਿੰਟ ਲੈਣਾ। ਕਬੱਡੀ ਦੀ ਦੁਨੀਆ ਦਾ ਉਹ ਮਹਾਰਥੀ ਖਿਡਾਰੀ ਜਿਸ ਨੇ ਕਬੱਡੀ ਦੇ ਲਈ ਬਹੁਤ ਕੁਝ ਕੀਤਾ, ਸੰਦੀਪ ਨੰਗਲ ਅੰਬੀਆਂ ਵਾਲਾ, ਜੋ ਪਿਛਲੇ ਸਾਲ ਸਾਡੇ ਤੋਂ ਵਿਛੜ ਗਿਆ। ਦਰਸ਼ਕ ਵੀਰਾਂ ਦੇ ਚਰਨਾਂ ਦੇ ਵਿੱਚ ਹੱਥ ਬੰਨ ਕੇ ਬੇਨਤੀ ਹੈ, ਕਬੱਡੀ ਨੂੰ ਬਹੁਤ ਦੇਣ ਸੀ ਉਸ ਖਿਡਾਰੀ ਦੀ। ਆਪਾਂ ਕਬੱਡੀ ਦੇ ਮੈਚ ਤੋਂ ਪਹਿਲਾਂ 1 ਮਿੰਟ ਦਾ ਮੌਨ ਉਸ ਖਿਡਾਰੀ ਦੀ ਯਾਦ ਦੇ ਵਿੱਚ ਸ਼ਰਧਾਂਜਲੀ ਦੇ ਤੌਰ ਤੇ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੌਨ ਸ਼ੁਰੂ ਹੋਗਾ, ਸਾਰੇ ਜਣੇ ਸ਼ਾਂਤ ਹੋ ਜਾਓ। ਉਸ ਤੋਂ ਬਾਅਦ ਜਦੋਂ ਮੌਨ ਦੀ ਸਮਾਪਤੀ ਹੋਵੇਗੀ, ਵਾਹਿਗੁਰੂ ਜੀ ਕੇ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਆਪਾਂ ਜ਼ਰੂਰ ਬਣਾਵਾਂਗੇ। ਮੌਨ ਹੁਣ 1 ਮਿੰਟ ਦਾ ਸ਼ੁਰੂ ਹੋ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜਿਹੜੀ ਵੀ ਟੀਮ ਵੱਲੋਂ ਜਿਹੜਾ ਵੀ ਜਾਫੀ ਪਹਿਲਾ ਜਫਾ ਲਾਵੇਗਾ, $500 ਸਾਡੇ ਬਰਾੜ ਸਾਹਿਬ ਦੇ ਫਾਦਰ ਉਹਨਾਂ ਵੱਲੋਂ ਦਿੱਤੇ ਜਾਣਗੇ। ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਪਲੀਜ਼ ਇਦਾਂ ਨਾ ਕਰੋ। ਆਪਾਂ ਇਹਨਾਂ 35ਵੀਆਂ ਸਿੱਖ ਖੇਡਾਂ ਦਾ ਇਤਿਹਾਸ ਬਹੁਤ ਵੱਡਾ ਇਤਿਹਾਸ ਹੈ। ਇਦਾਂ ਨਾ ਕਰੋ, ਡਿਸਪਲਿਨ ਭੰਗ ਨਾ ਕਰੋ, ਕਿਉਂਕਿ ਹੁਣ ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਬਾਈ ਜੀ ਮੈਚ ਲਾਓ ਜੀ। 1 ਮਿੰਟ ਆ ਤੁਹਾਡੇ ਕੋਲੇ ਮੈਚ, 1 ਮਿੰਟ ਬਾਈ। ਆਪਾਂ ਯਾਰ ਜਿਹੜੇ ਠੀਕ ਹੈ, ਚਲੋ ਦੇਰੀ ਹੁੰਦੀ ਹੈ ਥੋੜਾ ਜਿਹਾ ਯਾਰ, ਠੀਕ ਹੈ ਮੈਂ ਮੰਨਦਾ, ਸਬਰ ਰੱਖੀ ਬੈਠੇ ਆ, ਕੋਈ ਨਹੀਂ। 1 ਮਿੰਟ ਦੇ ਦਿਓ ਵੀਰੇ। ਆ ਗਿਆ ਵੀਰੇ, 1 ਮਿੰਟ ਆ ਗਿਆ, ਮੈਂ ਆ ਗਿਆ 1 ਮਿੰਟ। ਬਾਈ ਜੀ ਇੰਦਰਪਾਲ ਬਾਈ ਮਾਰੋ ਬਿਸਲ। ਮੈਚ ਜਲਦੀ ਦੇ ਨਾਲ ਸ਼ੁਰੂ ਕਰਵਾ ਦਿਓ ਜੀ। ਸਾਰੇ ਇੱਕ ਬੰਦਾ ਦੋਨਾਂ ਟੀਮਾਂ ਦਾ ਗਰਾਊਂਡ 'ਚ ਚਾਹੀਦਾ। ਬੱਬੀ ਬੈਂਸਣਾ ਵੱਲੋਂ ਦੇਸੀ ਪੰਜਾਬੀ ਪੈਲਸ ਤੇ ਸਿੰਘ ਘਿਓ ਵੱਲੋਂ ਪਾਲੇ ਦੇ ਹਰੇਕ ਜੱਫੇ ਤੇ $100 ਹੈ ਮੇਰੇ ਵੀਰੋ। 200 ਹਾਂਜੀ ਹਾਂਜੀ ਬਾਈ ਜੀ, ਕੋਈ ਨਹੀਂ, ਪਿਆਰ ਨਾਲ ਯਾਰ, ਆਪਣਾ ਸਾਰੇ ਪੰਜਾਬੀ ਭਾਈਚਾਰਾ ਆਪਣਾ ਯਾਰ, ਕੋਈ ਨਾ। ਮੈਚ ਸਾਈਡਾਂ ਮੇਰੇ ਵੀਰੋ, ਸਾਈਡਾਂ ਮੇਰੇ ਵੀਰੋ ਚੇਂਜ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਮੁੱਚੀ ਸਿੱਖ ਕਮੇਟੀ ਦਾ ਹੈਪੀ ਧਾਮੀ ਜੀ ਪ੍ਰਧਾਨ ਨੇ, ਰਣਦੀਪ ਸਿੰਘ ਜੀ ਜੌਲ ਵਾਈਸ ਪ੍ਰੈਜ਼ੀਡੈਂਟ ਰੌਕੀ ਭੁੱਲਰ ਜੀ,
ਸੈਕਟਰੀ ਜਗਦੀਪ ਭਿੰਡਰ ਜੀ, ਜਗਦੇਵ ਬੱਲ ਜੀ, ਜਤਿੰਦਰ ਨਿੱਜਰ ਜੀ, ਮਨਰੂਪ ਜੌਲ ਹੋਣਾ ਦਾ, ਮਨਵਿੰਦਰ ਕੌਰ, ਅਮਨ ਨਿੱਜਰ ਹੋਣਾ ਦਾ, ਸਾਰੇ ਵੀਰਾਂ ਦਾ ਧੰਨਵਾਦ ਹੈ। ਪਣਵਿਕ ਅੱਜ ਦੀਆਂ ਇਹਨਾਂ ਸਿੱਖ ਖੇਡਾਂ ਦਾ ਮੇਨ ਸਪਾਂਸਰ ਬਾਈ ਜੀ। ਸੈੱਟ ਲਾਓ ਜੀ ਹੁਣ। ਉਹ ਜਲਾਲਪੁਰੀਏ ਨੂੰ ਕਿੰਨਾ ਕੁ ਪਿਆਰ ਕਰਦੇ ਹੋ? ਲੈ ਵੀ ਪਾਲਿਆ, ਟੇਕ ਮੱਥਾ ਦੁਨੀਆ ਨੂੰ, ਦੁਨੀਆ ਪਿਆਰ ਕਰਦੀ ਹੈ ਨੌਜਵਾਨਾਂ। ਇਹ ਕਰਮਾਂ ਵਾਲਿਆਂ ਨੂੰ ਮਿਲਦਾ, ਇਹ ਕਰਮਾਂ ਵਾਲਿਆਂ ਨੂੰ ਮਿਲਦਾ। ਜਿਹੜੇ ਬੱਗਿਆਂ ਵਾਲੇ ਕਿੰਗ ਨੂੰ ਪਿਆਰ ਕਰਦੇ ਆ, ਇੱਕ ਵਾਰ ਤਾੜੀ ਬੱਗਿਆਂ ਵਾਲੇ ਕਿੰਗ ਦੇ ਨਾਂ ਤੇ ਜ਼ੋਰਦਾਰ ਮਾਰ ਦਿਓ। ਕਬੂਲ ਪਿਆਰ ਕਿੰਗ, ਦੁਨੀਆ ਪਿਆਰ ਕਰਦੀ ਹੈ। ਜਿਹੜੇ ਸੰਦੀਪ ਸੁਲਤਾਨ ਨੂੰ ਪਿਆਰ ਕਰਦੇ ਆ, ਤਾੜੀ ਉਹਦੇ ਲਈ ਇੱਕ ਵਾਰ ਵੱਡੀ ਸਾਰੀ ਮੇਰੇ ਪੰਜਾਬੀ ਵੀਰੋ। ਦੁਨੀਆ ਪਿਆਰ ਕਰਦੀ ਹੈ ਸੰਦੀਪ ਸੁਲਤਾਨ ਨੂੰ, ਦੁਨੀਆ ਪਿਆਰ ਕਰਦੀ ਹੈ ਮੇਰੇ ਵੀਰੋ। ਜਿਹੜੇ ਮਾਝੇ ਵਾਲੇ ਅੰਬੇ ਨੂੰ ਪਿਆਰ ਕਰਦੇ ਆ, ਤਾੜੀ ਉਹ ਵੀ। ਮਾਝੇ ਦਾ ਦੌਰ ਚੱਲਦਾ ਹੈ। ਅੱਛਾ, ਮਾਝੇ ਤੋਂ ਕਿੰਨੇ ਕਾਏ ਆ, ਤਾੜੀ ਉਹ ਮਾਰੋ ਹੁਣ। ਦੁਆਬੇ ਤੋਂ ਕਿੰਨੇ ਕਾਏ ਆ, ਤਾੜੀ ਉਹ ਮਾਰੋ। ਜਿਹੜੇ ਪੁਆਧ ਤੋਂ ਆਏ ਆ, ਤਾੜੀ ਉਹ ਮਾਰੋ। ਹੁਣ ਜਿਹੜੇ ਮਾਲਵੇ ਵਾਲੇ ਆ, ਤਾੜੀ ਉਹ ਮਾਰੋ। ਹੁਣ ਜਿਹੜੇ ਕਹਿੰਦੇ ਆ ਵੀ ਅਸੀਂ ਪੰਜਾਬ ਤੋਂ, ਇੱਕ ਵਾਰ ਵੱਡੀ ਸਾਰੀ ਤਾੜੀ ਸਾਰੇ ਮਾਰੋ ਮੇਰੇ ਵੀਰੋ। ਪੰਜਾਬ ਬੈਠਾ ਰੋ ਜੀ। ਪਹਿਲੀ ਕਬੱਡੀ ਸੰਦੀਪ ਸੁਲਤਾਨ ਐਨ ਤਿਆਰ ਆ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਦਰਮਿਆਨ ਸੰਦੀਪ ਸੁਲਤਾਨ। ਲਓ ਸੰਦੀਪ ਸੁਲਤਾਨ ਪਹਿਲੀ ਕਬੱਡੀ ਪਾਉਣ ਦੇ ਲਈ, ਤੇ ਉਧਰ ਵੇਖੋ ਕੀ ਹੋ ਗਿਆ। ਉਹ ਬੱਗਿਆਂ ਵਾਲਾ ਤਾਂ ਪਹਿਲੀ ਕਬੱਡੀ ਤੇ ਪਹਿਲਾ ਜਫਾ। ਉਹ ਜਫਾ ਕਿੱਦਾਂ ਦਾ ਲੱਗਾ, ਇੱਕ ਵਾਰੀ ਫਿਰ ਤਾੜੀ ਮਾਰੋ ਕਿੰਗ ਦੇ ਲਈ ਵੱਡੀ ਸਾਰੀ। ਬੱਗੇ ਪਿੰਡ ਦਾ ਮੰਗੀ $1100 ਦਾ ਪਹਿਲਾ ਜਫਾ ਰੌਨੀ ਰੰਧਾਵੇ ਹੋਣੀ ਕਹਿੰਦੇ ਆ ਬੱਗਿਆਂ ਵਾਲੇ ਕਿੰਗ ਨੇ ਲਾ ਦਿੱਤਾ। ਲਓ ਨੌਜਵਾਨ ਕਹਿੰਦੇ ਬੰਟੀ ਟਿੱਬੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਜਲਾਲਪੁਰੀਆ ਪਾਲਾ ਤੇ ਬੰਟੀ, ਉਹ ਪਾਲਾ ਬੰਟੀ ਹੋ ਗਈ ਹੈ ਸਿੱਖ ਗੇਮਾਂ ਦੇ ਵਿੱਚ। ਨੌਜਵਾਨ ਕਹਿੰਦੇ ਉਧਰਲੇ ਪਾਸੇ ਕੌਣ ਹੈ, ਪਿੰਨੀ ਹੈ ਪਤਾਰੇ ਵਾਲਾ ਮੁੰਡਾ, ਜ਼ਿਲ੍ਹੇ ਜਲੰਧਰ ਵਾਲਾ, ਵੱਧ ਕੇ ਕਬੱਡੀ ਪਾ ਰਿਹਾ ਹੈ। ਕਿੰਗ ਹੈ ਨਾਲ, ਕਿੰਗ ਦਾ ਕਹਿੰਦੇ ਭਤੀਜਾ ਨਾਲ, ਕਹਿੰਦੇ ਨੌਜਵਾਨ ਸੋਨੀ ਸ਼ਿਹਾਦੋਦ ਪਿੰਡ ਦਾ ਤੇ ਸਿਕੰਦਰਪੁਰੀਆ ਜੱਸਾ। ਉਹ ਮੰਗੀ ਤੇ ਕਹਿੰਦੇ ਹਰਖ ਗਿਆ, ਉਹ ਕਿੰਗ ਤੇ ਕਹਿੰਦੇ ਅੱਜ ਹਰਖ ਗਿਆ। ਬੱਗਿਆਂ ਵਾਲਾ ਕਿੰਗ ਕਬੱਡੀ ਦਾ ਉਧਰਲੇ ਪਾਸੇ ਤਗੜਾ ਜਫਾ ਲਾ ਗਿਆ। ਲਓ ਅੰਬਾ ਸੁਰ ਸਿੰਘ ਦੀ ਧਰਤੀ ਦਾ ਮਾਝੇ ਵਿੱਚ ਉੱਠਿਆ ਤੂਫਾਨ, ਆਖਦੇ ਬਣ ਗਿਆ ਲੋਕਾਂ ਦੀ ਇਹ ਜਾਨ, ਆਖਦੇ ਆਓ ਗੱਜ ਚੌੜੀ ਛਾਤੀ ਉੱਚਾ ਲੰਬਾ, ਆਖਦੇ ਪੈਂਦਾ ਏ ਭਲੇਖਾ ਜੀ ਤੋਂ ਕਿੱਕਰ ਸਿੰਘ ਦਾ, ਲੋਕੀ ਉਸ ਚੋਬਰ ਨੂੰ ਅੰਬਾ ਆਖਦੇ। ਦੂਜੇ ਪਾਸੇ ਜਲੰਧਰ ਵਾਲਾ ਵਾਹਿਗੁਰੂ ਸੀਚੇ ਆਲ ਦਾ ਕਰਦਾ ਹੋਇਆ ਕਮਾਲ ਮੇਰੇ ਵੀਰੋ। ਰੌਨੀ ਰੰਧਾਵੇ ਵੱਲੋਂ $500 ਆ ਗਿਆ ਮੰਗੀ ਦੇ ਲਈ ਮੇਰੇ ਵੀਰੋ। ਉਧਰ ਸਾਡੇ ਵੀਰ ਨੇ ਹਰਮੀਤ ਹੋਣੀ, ਉਹਨਾਂ ਨੇ ਵੀ ਵੱਧ ਚੜ ਕੇ ਯੋਗਦਾਨ ਪਾਏ ਹੈ। ਹਰਮੀਤ ਗਿੱਲ ਹੋਣੀ ਬੈਠੋ ਨਜ਼ਾਰਾ ਲੈਣ ਦਿਓ ਲੋਕਾਂ ਨੂੰ ਕਬੱਡੀ ਦਾ। ਸੰਦੀਪ ਸੁਲਤਾਨ ਦੀ ਰੇਡ ਤੇ ਦੂਜੇ ਪਾਸੇ ਬੱਗੇ ਪਿੰਡ ਦਾ ਗਿੰਦਾ ਮੇਰੇ ਵੀਰੋ ਕਰਦਾ ਹੋਇਆ ਟਰਾਈ ਪਰ ਪੁਆਇੰਟ ਜਿਹੜਾ ਧਾਵੀ ਦਾ। ਕੋਟੇ ਵਾਲਾ ਜੱਗਾ ਅਗਲੀ ਰੇਡ ਪਾਉਣ ਲਈ ਤਿਆਰ ਹੈ। ਕੋਟੇ ਵਾਲਾ ਜੱਗਾ ਕਬੱਡੀ ਪਾ ਰਿਹਾ ਕਿ ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਉਹ ਵੱਡਾ ਹੋ ਕੇ ਕਬੱਡੀ ਖੇਡਦਾ ਜੱਗਾ ਹੈ ਕੋਟਿਆਂ ਵਾਲਾ। ਉਧਰ ਜਲਾਲਪੁਰੀਆ ਤਿਆਰ ਹੈ, ਵਾਹਿਗੁਰੂ ਤਿਆਰ ਹੈ, ਰਾਏ ਭਰਾਵਾਂ ਦੀ ਵੱਡੀ ਟੀਮ ਹੈ, ਵੱਡਾ ਮੈਚ ਆ, ਵੱਡਾ ਇਕੱਠ ਹੈ। ਉਹ ਜਲਾਲਪੁਰੀਆ, ਉਹ ਪਾਲੇ ਦਾ ਜੱਫਾ ਜਲਾਲਪੁਰੀਆ ਪਾਲਾ ਤਕੜਾ ਜਫਾ ਲਾ ਗਿਆ। ਸਾਡੇ ਵੀਰ ਬੱਬੀ ਬੈਂਸ ਹੋਣੀ ਤੇ ਸਿੰਘ ਘਿਓ ਤੇ ਪੰਜਾਬੀ ਪੈਲਸ ਉਹਨਾਂ ਵੱਲੋਂ ਜਲਾਲਪੁਰੀਏ ਪਾਲੇ ਦਾ ਹਰ ਇੱਕ ਜਫਾ $100 ਦਾ। ਲਓ ਸੁਲਤਾਨ ਆ ਗਿਆ ਕਹਿੰਦੇ ਪਟਿਆਲੇ ਵਾਲਾ, ਸੁਲਤਾਨ ਤੇ ਕਹਿੰਦੇ ਸ਼ਮਸ਼ਪੁਰੀਆ ਕਬੱਡੀ ਪਾ ਰਿਹਾ, ਗੋਪਾ ਬੈਂਸ ਬੈਠਾ ਉਧਰ। ਲਓ ਨੌਜਵਾਨ ਲਾ ਕੇ ਮਾਰਦਾ ਸੰਦੀਪ ਸੁਲਤਾਨ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਆ ਤੇ ਮੁੰਡਾ ਕਹਿੰਦੇ ਕੋਲੀਆਵਾਲ ਪਿੰਡ ਵਿੱਚ ਜਨਮਿਆ ਪਰ ਟਿੱਬੇ ਵੱਲੋਂ ਖੇਡਦਾ ਟਿੱਬਾ ਤੇ ਕੋਲੀਆਵਾਲ 2 ਪਿੰਡ ਮਸ਼ਹੂਰ ਕਰ ਗਿਆ। ਬੰਟੀ ਕਬੱਡੀ ਪਾਉਣ ਲਈ ਵੱਧ ਚੁੱਕਿਆ ਹੈ। ਟਿੱਬਿਆਂ ਵਾਲਾ ਬੰਟੀ ਮੇਰੇ ਵੀਰੋ ਰੇਡ ਤੇ ਹੈ, 4 ਨੇ। ਜਲਾਲਪੁਰੀਆ 2 ਨੰਬਰ ਤੇ ਹੈ। ਰਾਏ ਭਰਾਵਾਂ ਦੀ ਟੀਮ ਖੇਡ ਰਹੀ ਹੈ ਮੇਰੇ ਵੀਰੋ। 4 ਜਾਫੀ ਤਿਆਰ ਨੇ। ਵਾਹਿਗੁਰੂ ਸੀਚੇ ਵਾਲੀਆ ਪਰਲੇ ਪਾਸੇ ਲੱਗਿਆ ਹੋਇਆ 2 ਨੰਬਰ ਤੇ ਮਲਪੁਰ ਅੜਕਾਂ ਵਾਲਾ ਭੁੰਡੀ ਹੈ। ਆਏ ਵਾਹਿਗੁਰੂ ਸੀਚੇ ਵਾਲੀਆ ਸੰਤ ਬਾਬਾ ਬਲਵੀਰ ਸਿੰਘ ਜੀ ਦੀ ਧਰਤੀ ਹੈ ਮੇਰੇ ਵੀਰੋ। ਸੀਚੇਵਾਲ ਪਿੰਡ ਦੁਆਬੇ ਦਾ ਮਸ਼ਹੂਰ ਪਿੰਡ ਹੈ। ਪਿੰਨੀ ਪਤਾਰੇ ਪਿੰਡ ਦਾ ਜਲੰਧਰ ਵਾਲਾ ਕਬੱਡੀ ਪਾ ਰਿਹਾ ਕਿ ਕਾਹਦਾ ਹੋਇਆ ਪਰਦੇਸੀ ਚੰਨ ਵਰਗਿਆ ਹਾਣਦੇ ਆ ਧਾਵੀ ਦਾ ਪੁਆਇੰਟ ਧਾਵੀ ਦਾ ਸੁਰ ਸਿੰਘ ਦੀ ਧਰਤੀ ਦਾ ਅੰਬਾ ਮੇਰੇ ਵੀਰੋ ਰੇਡ ਪਾ ਰਿਹਾ। ਥੱਬੇ ਦੇ ਪੱਟ ਨੇ। ਰੁਪਿੰਦਰ ਜਲਾਲ ਕਹਿੰਦਾ ਹੁੰਦਾ ਵੀ ਇਹ
ਪੰਜਾਬ ਦਾ ਹੀਰਾ ਬੱਟ ਹੈ, ਇਹ ਵਾਕਈ ਪੰਜਾਬ ਦਾ ਹੀਰਾ ਬੱਟ ਹੈ। ਪਾਲਿਆ ਉਹ ਦੁਨੀਆ ਕੁਝ ਵੇਖਣਾ ਚਾਹੁੰਦੀ ਹੈ, ਪਰ ਦੂਜੇ ਪਾਸੇ ਟਿੱਬਿਆਂ ਵਾਲਾ ਅਮਨ ਹੈ ਕਰਦਾ ਹੋਇਆ ਟਰਾਈ ਪੁਆਇੰਟ ਜਿਹੜਾ ਧਾਵੀ ਦਾ। ਸੰਦੀਪ ਸੁਲਤਾਨ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਹੈ। ਮਨਜਿੰਦਰ ਤੇ ਬਾਜਵਾ ਉਹਨਾਂ ਦੇ ਵੱਲੋਂ $100 ਬੰਟੀ ਦੇ ਲਈ ਪੁੱਜਦੇ ਕੀਤੇ ਗਏ ਨੇ। ਲਓ ਸੰਦੀਪ $200। ਸੰਦੀਪ ਸੁਲਤਾਨ ਆ ਗਿਆ ਕਿ ਬਾਪ ਤਕੜਾ ਖੇਡਿਆ, ਉਹ ਪੁੱਤ ਦੀ ਚੜ੍ਹਤ ਵੀ ਪਾਉਂਦਾ ਰੇਡ ਨਾਲ ਪੂਰੀ ਇਹ ਮੜਕ ਬਈ। ਦੁਨੀਆ ਤੇ ਛਾਇਆ ਪੁੱਤ ਪ੍ਰੀਤੇ ਪਹਿਲਵਾਨ ਦਾ, ਉਹ ਬੱਚੇ ਦੇ ਜਵਾਨ ਉੱਤੇ ਨਾਮ ਹੈ ਸੁਲਤਾਨ ਦਾ। ਉਹ ਕੈਂਗ ਖੜਾ ਨਾਲ ਕਹਿੰਦੇ ਨੌਜਵਾਨ ਗਿੰਦਾ ਬੱਗੇ ਪਿੰਡ ਦਾ, ਪਰ ਸੰਦੀਪ ਸੁਲਤਾਨ ਬੁਲਬੁਲਗੇ ਦੀ ਟੀਮ ਕਹਿੰਦੇ 2019 ਦੀ ਮੈਲਬਰਨ ਦੀ ਸਿੱਖ ਗੇਮਾਂ ਦੀ ਜੇਤੂ ਹੈ। ਫਿਰ ਕਹਿੰਦੇ 2022 ਦੇ ਵਿੱਚ ਬੁਲਬੁਲਗੇ ਤੋਂ ਜਿੱਤਿਆ, ਤੇ ਹੁਣ ਕਹਿੰਦੇ 2023 ਦੇ ਵਿੱਚ ਸਿੰਘ ਸਭਾ ਜਿੱਤੇਗੀ ਪਿੰਦੇ ਖਹਿਰੇ ਹੋਣਾ ਦੀ ਟੀਮ, ਜਾਂ ਫਿਰ ਇਧਰਲੇ ਪਾਸੇ ਬੁਲਬੁਲਗੇ ਹੋਣਾ ਦੀ ਟੀਮ ਜਿੱਤੇਗੀ। ਇਹ ਤਾਂ ਗੱਲ ਸਮੇਂ ਦੀ ਆ। ਲੋ ਬੰਟੀ ਦੀ ਕਬੱਡੀ ਹੈ, ਵਾਹਿਗੁਰੂ ਸੀਚੇ ਵਾਲੀਆ ਤੇ ਨਾਲ ਕੂਣੀ ਫੜੀ ਹੋਈ ਹੈ ਜਲਾਲਪੁਰੀਏ ਪਾਲੇ ਦੀ। ਪਾਲਾ ਕਹਿੰਦੇ ਮਲਿਆਂ ਦਾ ਝਾਫਾ ਏ, ਜਦੋਂ ਜਫੇ ਲਾਉਂਦਾ ਤਾਂ ਗੱਲ ਵੱਖਰੀ ਕਰਦਾ, ਪਰ ਅਮਨ ਟਿੱਬਿਆਂ ਵਾਲਾ ਉਧਰਲੇ ਪਾਸੇ। ਵਾਹ ਓਏ ਨੌਜਵਾਨਾਂ, ਬੰਟੀ ਕਬੱਡੀ ਪਾ ਕੇ ਵਾਪਸ ਗਿਆ। ਬੰਟੀ ਪਾ ਕੇ ਰੇਡ ਮੇਰੇ ਵੀਰੋ ਵਾਪਸ ਗਿਆ। ਸੰਦੀਪ ਸੁਲਤਾਨ ਬਾਪ ਤਕੜਾ ਖੇਡਿਆ, ਪੁੱਤ ਦੀ ਹੈ ਚੜ੍ਹਤ ਬਈ ਪਾਉਂਦਾ ਹੈ ਰੇਡ ਨਾਲ ਪੂਰੀ ਹੈ ਮੜਕ ਬਈ, ਪਾਉਂਦਾ ਹੈ ਰੇਡ ਨਾਲ ਪੂਰੀ ਹੈ ਮੜਕ ਬਈ। ਵੀਰੇ ਸਾਊਂਡ ਦੀ ਤਾਰ ਧਿਆਨ ਰੱਖੋ ਯਾਰ। ਸੰਦੀਪ ਸੁਲਤਾਨ ਦੀ ਰੇਡ ਹੈ ਮੇਰੇ ਵੀਰੋ। ਲਵਪ੍ਰੀਤ ਹੋਣਾ ਵੱਲੋਂ ਵੱਡੇ ਮਾਣ ਪਾਲੇ ਲਈ ਹੈ, ਰਿੱਕੀ ਰਟੌਲ ਹੋਣਾ ਵੱਲੋਂ ਲਓ ਪਈ ਹੋਈ ਕਬੱਡੀ ਸਿੰਘ ਸਭਾ ਦੀ ਟੀਮ ਦੇ ਵਿਹੜੇ। ਸੰਦੀਪ ਸੁਲਤਾਨ ਤੇ ਬੱਗਿਆਂ ਵਾਲਾ ਗਿੰਦਾ ਕਰਦਾ ਹੋਇਆ ਟਰਾਈ, ਪਰ ਪੁਆਇੰਟ ਜਿਹੜਾ ਸੰਦੀਪ ਸੁਲਤਾਨ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। 3 ਜੱਫੇ 1000 ਦੇ ਆ, ਜਿਹੜਾ ਵੀ ਜਾਫੀ ਲਾ ਗਿਆ ਰਿੱਕੀ ਮੰਗੀ ਦੇ 3 ਜੱਫੇ 1000 ਦੇ ਆ। ਲਓ ਵੱਧ ਕੇ ਕਬੱਡੀ ਮੜਕ ਤੁਰਦਾ, ਤੈਨੂੰ ਨਸ਼ਾ ਜਵਾਨੀ ਦਾ ਨਸ਼ਾ ਮੇਰੇ ਵੀਰੋ ਚੜਿਆ ਹੋਇਆ। SGGS ਟਰਾਂਸਪੋਰਟ ਦਾ ਵੱਡਾ ਯੋਗਦਾਨ ਮੇਰੇ ਵੀਰੋ, ਲੰਗਰ ਦੀ ਸੇਵਾ, ਪਾਲੇ ਦਾ ਸਨਮਾਨ ਕੀਤਾ। ਦੂਜੇ ਪਾਸੇ ਭੁੰਡੀ ਮਲਪੁਰ ਅੜਕਾਂ ਵਾਲਾ ਕਰਦਾ ਹੋਇਆ ਟਰਾਈ, ਬਹੁਤ ਬਹੁਤ ਧੰਨਵਾਦ। ਲਓ ਅਗਲੀ ਕਬੱਡੀ ਪਿੰਨੀ ਪਤਾਰਾ। ਸਾਡੇ ਵੀਰ SGS ਟਰਾਂਸਪੋਰਟ ਵਾਲੇ ਰਾਜਵੀਰ ਖੰਗੂੜਾ, ਹਰਪ੍ਰੀਤ ਖੰਗੂੜਾ, ਜਿੰਦਰ ਵਿਰਕ ਤੇ ਸੁਖਦੇਵ ਉਹਨਾਂ ਦੇ ਵੱਲੋਂ ਲਓ ਮੰਗੀ ਤੇ ਪਿੰਨੀ, ਉਹ ਮੰਗੀ ਤੇ ਪਿੰਨੀ ਮੰਗੀ ਪੰਨੀ ਹੋ ਗਈ ਹੈ ਉਧਰਲੇ ਪਾਸੇ। ਰਾਜਵੀਰ ਖੰਗੂੜਾ ਜੀ, ਹਰਪ੍ਰੀਤ ਖੰਗੂੜਾ, ਜਤਿੰਦਰ ਵਿਰਕ ਤੇ ਸੁਖਦੇਵ ਸਿੰਘ ਜੀ ਵਿਰਕ, ਜਿਨ੍ਹਾਂ ਨੇ ਤਿੰਨੇ ਦਿਨ ਲੰਗਰਾਂ ਦੀ ਸੇਵਾ ਕੀਤੀ ਹੈ, ਬਹੁਤ ਬਹੁਤ ਧੰਨਵਾਦ ਹੈ। ਅਗਲੀ ਕਬੱਡੀ ਪਾਉਣ ਦੇ ਲਈ ਖੇਡ ਗਰਾਊਂਡ ਦੇ ਵਿੱਚ ਟਿੱਬਿਆਂ ਵਾਲਾ ਆ ਰਿਹਾ। ਲਓ ਨੌਜਵਾਨ ਕਹਿੰਦੇ ਬੰਟੀ ਹੈ, ਬੰਟੀ ਜਦ ਪੰਜਾਬ ਦੇ ਵਿੱਚ ਬੇ ਆਫ ਪਲਾਂਟੀ ਲਈ ਖੇਡਦਾ ਤਾਂ ਵੱਖਰੀ ਗੱਲ ਕਰਦਾ, ਪਰ ਉਧਰ ਟਿੱਬਿਆਂ ਵਾਲੇ ਦੇ ਨਾਲ ਕਹਿੰਦੇ ਟਿੱਬਿਆਂ ਵਾਲਾ ਖਹਿ ਗਿਆ। ਸਵਾਦ ਕਬੱਡੀ ਦਾ ਦੁਨੀਆ ਨੂੰ ਆ ਗਿਆ। ਲਓ ਅਗਲੀ ਕਬੱਡੀ ਪਾਉਣ ਦੇ ਲਈ ਉਹੀ ਹੈ, ਇਹ ਨਾ ਥੱਕਦਾ, ਇਹ ਨਾ ਅੱਕਦਾ, ਇਹ ਕਹਿੰਦੇ ਬੇਰ ਕੇ ਕਬੱਡੀਆਂ ਪਾਉਂਦਾ, ਇਹ ਕਹਿੰਦੇ ਬੇਰ ਕੇ ਕਬੱਡੀਆਂ ਪਾਉਂਦਾ। ਕੌਣ ਹੈ? ਪ੍ਰੀਤਮ ਪਹਿਲਵਾਨ ਦਾ ਪੁੱਤਰ ਮੁੰਡਾ, ਕਹਿੰਦੇ ਕਿ ਬਾਗਾਂ ਵਾਲੇ ਸ਼ਹਿਰ ਪਟਿਆਲੇ ਜਿਹਦਾ ਅੱਡਾ ਸੀ, ਉਹ ਮਰ ਜਾਣਾ ਮਾਨ ਵੀ ਖਿਡਾਰੀ ਬੜਾ ਵੱਡਾ ਸੀ, ਮਰ ਜਾਣਾ ਮਾਨ ਵੀ ਖਿਡਾਰੀ ਬੜਾ ਵੱਡਾ ਸੀ। ਲਓ ਮਰ ਜਾਣਾ ਮਾਨ ਵੀ ਖਿਡਾਰੀ ਬੜਾ ਵੱਡਾ ਸੀ। ਸੰਦੀਪ ਸੁਲਤਾਨ ਦੀ ਰੇਡ ਹੈ ਮੇਰੇ ਵੀਰੋ। 4 ਨੇ ਬੱਗਿਆਂ ਵਾਲਾ ਕਿੰਗ ਇੱਕ ਪਾਸੇ ਹੈ, 2 ਨੰਬਰ ਤੋਂ ਜਗਰਾਉਂ ਦੇ ਕੋਲ ਪਿੰਡਾ ਮੁੰਡੇ ਦਾ ਸ਼ੇਖ ਦੌਲਤ ਵਾਲਾ ਵਿੱਕੀ ਕੋਸ਼ਿਸ਼ ਕਰ ਰਿਹਾ ਹੈ। ਸਿੰਘ ਘਿਓ ਵੱਲੋਂ ਪੰਜਾਬੀ ਪੈਲਸ ਵੱਲੋਂ ਪਾਲੇ ਦਾ ਹਰੇਕ ਜੱਫਾ $100 ਦਾ ਮੇਰੇ ਵੀਰੋ। ਉਧਰ ਅਮਰੀਕ ਗਰਾਇਆ ਹੁਣੀ ਬੈਠੇ ਆ, ਬਿੱਲਾ ਸ਼ਮੀਪੁਰੀਆ ਬੈਠਾ, ਕੁਲਦੀਪ ਹੁਣੀ ਬੈਠੇ ਆ, ਬਿੱਲੂ ਬਿਰਕ ਜੀ, ਸਾਧੂ ਸੰਘਾ, ਬੌਬੀ ਬੈਂਸ ਹੁਣੀ, ਮਹਿੰਗਾ ਸਿੰਘ ਜੀ ਖੱਖ, ਬਲਦੇਵ ਸਿੰਘ ਨਿੱਜਰ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਬਹੁਤ ਤਗੜੀ ਕਬੱਡੀ ਖੇਡੀ ਹੈ। ਅੰਬਾਸੁਰ ਸਿੰਘ ਵਾਲਾ ਵੱਧ ਕੇ ਕਬੱਡੀ ਪਾ ਰਿਹਾ, ਲਗਾਤਾਰ ਕਬੱਡੀ ਪਾ ਰਿਹਾ। ਭੁੰਡੀ ਮਲਪੁਰ ਅੜਕਾਂ ਵਾਲਾ ਕੋਸ਼ਿਸ਼ ਤੇ ਕਰਦਾ ਹੈ, ਪਰ ਪੁਆਇੰਟ ਜਿਹੜਾ ਧਾਵੀ ਦਾ। ਪਣਵਿਕ ਗਰੁੱਪ ਦਾ ਮੇਰੇ ਵੀਰੋ ਬਹੁਤ ਵੱਡਾ ਯੋਗਦਾਨ ਅੱਜ ਦੇ ਇਹਨਾਂ ਖੇਡਾਂ ਲਈ, 35ਵੀਆਂ ਸਿੱਖ ਖੇਡਾਂ ਲਈ। ਸਰਬਜੋਤ ਸਿੰਘ ਢਿੱਲੋਂ ਕਹਿੰਦੇ ਪ੍ਰਧਾਨਗੀ ਹੈ ਸਿੱਖ ਖੇਡਾਂ ਦੀ ਤੇ ਵੱਡੇ ਪੱਧਰ ਤੇ ਸਹਿਯੋਗ ਨੇ। ਲਓ ਪਈ ਹੋਈ ਕਬੱਡੀ, ਲੈ ਵੀ ਦੇਖ ਰੁਪਿੰਦਰ ਬਰਾੜ ਸਿਆ, ਸੰਦੀਪ ਸੁਲਤਾਨ ਰੇਡ ਤੇ ਹੈ। ਜੇ ਟੱਕਰ ਗਿੰਦੇ ਨਾਲ ਹੋ ਗਈ ਸਵਾਦ ਫੇਰ ਵੀ ਵੱਖਰਾ, ਜੇ ਟੱਕਰ ਮੰਗੀ ਨਾਲ ਹੋ ਗਈ ਨਜ਼ਾਰਾ ਫੇਰ ਤਾਂ ਅੱਡੀ ਹੈ, ਜੇ ਭੀਰੇ ਨਾਲ ਹੋ ਗਈ, ਪਰ ਟੱਕਰ ਕਿਸੇ ਨਾਲ ਨਹੀਂ ਹੋਈ। ਟੈਕਨੀਕਲ ਅੰਕ ਜਿਹੜਾ ਉਹ ਧਾਵੀ ਦਾ, ਪੁਆਇੰਟ ਜਿਹੜਾ ਸੰਦੀਪ ਸੁਲਤਾਨ। ਟਿੱਬਿਆਂ ਵਾਲਾ ਬੰਟੀ ਅਗਲੀ ਰੇਡ ਪਾਉਣ ਦੇ ਲਈ ਤਿਆਰ ਹੈ ਮੇਰੇ ਵੀਰੋ। ਟਿੱਬੇ ਪਿੰਡ ਦਾ ਬੰਟੀ। ਸਾਡੇ ਵੀਰ ਅਰਸ਼ ਖਾਕ, ਲਵ ਖਾਕ, ਪਿੰਦਾ ਖਹਿਰਾ, ਗਿੰਦੀ ਹੰਸਰਾ ਤੇ ਨਾਲ
ਕਹਿੰਦੇ ਗੁਰਤੇਜ ਸਿੰਘ ਜੀ ਦਿਓਲ ਉਹਨਾਂ ਦੇ ਵੱਲੋਂ ਮੰਗੀ ਦਾ ਹਰ ਇੱਕ ਜਫਾ 100 ਡਾਲਰ ਦਾ। ਲਓ ਬੰਟੀ ਟਿੱਬੇ ਵਾਲਾ ਕਬੱਡੀ ਪਾ ਰਿਹਾ। ਜਲਾਲਪੁਰ ਦਾ ਪਾਲਾ ਕਹਿੰਦੇ ਰਾਏ ਭਰਾਵਾਂ ਦਾ ਚਹੇਤਾ ਕੈਨੇਡਾ ਤੋਂ ਆਇਆ। ਕਿਉਂ ਆਇਆ ਕਹਿੰਦੇ ਅਣਖ ਦਾ ਸਵਾਲ ਹੈ। ਉਧਰ ਜਲਾਲਪੁਰੀਆ ਪਾਲਾ ਤੇ ਬੰਟੀ ਪਾਲਾ, ਉਹ ਬੰਟੀ ਪਾਲਾ ਨਜ਼ਾਰਾ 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 ਖੇਡ ਕਬੱਡੀ ਦਾ, ਉਹ ਨਜ਼ਾਰਾ ਖੇਡ ਕਬੱਡੀ ਦਾ, ਨਜ਼ਾਰਾ ਖੇਡ ਕਬੱਡੀ ਦਾ। 골ਡ ਕੋਸਟ ਵਿੱਚ ਆਉਂਦਾ, ਦੁਨੀਆ ਨੱਚ ਉੱਠਦੀ ਜਦ ਬੰਟੀ ਨਾਲ ਪਾਲਾ ਟਕਰਾਉਂਦਾ, ਉਹ ਦੁਨੀਆ ਨੱਚ ਉੱਠਦੀ ਜਦ ਬੰਟੀ ਨਾਲ ਪਾਲਾ ਟਕਰਾਉਂਦਾ। ਲਓ ਪਿੰਨੀ ਆ ਗਿਆ ਪਤਾਰੇ ਪਿੰਡ ਵਾਲਾ ਨੌਜਵਾਨ ਗੱਭਰੂ ਅਗਲੀ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਹੈ। ਪਤਾਰੇ ਵਾਲਾ ਪਿੰਨੀ ਟੱਕਰ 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 ਮੰਗੀ ਪਿੰਨੀ ਮੰਗੀ। ਆਓ ਬੱਲੇ ਬੱਲੇ ਹੋਈ ਪਈ ਹੈ 골ਡ ਕੋਸਟ ਦੇ ਵਿੱਚ, ਬੱਲੇ ਬੱਲੇ ਆ। 200 ਡਾਲਰ ਆ ਗਏ ਮੇਰੇ ਵੀਰੋ ਪਤਾਰੇ ਵਾਲੇ ਪਿੰਨੀ ਲਈ। ਮੰਗੀ ਦੇ ਤਿੰਨਾਂ ਜਾਫਿਆਂ ਦਾ 1000 ਰਿੱਕੀ ਰਟੌਲ ਵੱਲੋਂ ਆ ਗਿਆ। ਉਧਰ ਵੱਡੇ ਪੱਧਰ ਤੇ ਮੇਰੇ ਵੀਰੋ ਪ੍ਰੀਤਮ ਸਿੰਘ ਜੀ ਬੈਣੀਪਾਲ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਣਾ। ਸੌਰੀ ਉਹਨਾਂ ਵੱਲੋਂ ਰੁਪਿੰਦਰ ਜਲਾਲ ਦਾ ਸਨਮਾਨ ਤੇ ਨਾਲ ਸੱਤੇ ਜਲਾਲਪੁਰੀਏ ਦਾ ਸਨਮਾਨ। ਅੰਬੇ ਦੀ ਰੇਡ 4 ਨੇ ਜਾਫੀ। ਆ ਫੜ ਗਿਆ ਪੱਟ, ਹੁਣ ਹੱਥ ਖੋਚਾਂ ਤੇ ਹੈ, ਵੱਜ ਗਈ ਕੈਂਚੀ। ਨਜ਼ਾਰਾ ਖੇਡ ਕਬੱਡੀ ਦਾ, ਸਵਾਦ ਅੰਬਾ ਤੇ ਵਾਹਿਗੁਰੂ। ਆਓ 골ਡ ਕੋਸਟ ਨੱਚ ਉੱਠਿਆ, ਆਓ 골ਡ ਕੋਸਟ ਦੇ ਵਿੱਚ ਭੰਗੜੇ ਪੈ ਰਹੇ ਆ। 500 ਡਾਲਰ ਰਾਏ ਫੈਮਿਲੀ ਦੇ ਵੱਲੋਂ ਵਿਸ਼ੇਸ਼ ਤੌਰ ਤੇ ਪਹੁੰਚਦਾ ਕੀਤਾ ਗਿਆ। ਵਾਹਿਗੁਰੂ ਸੀਚੇ ਵਾਲੀਏ ਲਈ 500 ਡਾਲਰ। ਉਧਰ SGGS ਟਰਾਂਸਪੋਰਟ ਵਾਲੇ ਵੀਰਾਂ ਵੱਲੋਂ ਵੱਡੇ ਯੋਗਦਾਨ ਹੈ। ਪ੍ਰੀਤਮ ਸਿੰਘ ਜੀ ਬੈਣੀਪਾਲ ਉਹਨਾਂ ਵੱਲੋਂ ਵੱਡੇ ਯੋਗਦਾਨ ਹੈ। ਬੌਬੀ ਹੁਣਾਂ ਵੱਲੋਂ ਸਾਰਿਆਂ ਦਾ ਧੰਨਵਾਦ ਹੈ ਬਾਈ ਜੀ। ਸਾਈਡ ਤੇ ਅਮਰਜੀਤ ਸਿੰਘ ਜੀ ਬੈਂਸ ਉਹਨਾਂ ਵੱਲੋਂ ਵੱਡੇ ਪੱਧਰ ਤੇ ਧੰਨਵਾਦ ਹੈ। ਪਿੰਨੀ ਪਤਾਰੇ ਦੇ ਲਈ 100 ਡਾਲਰ। ਸੰਦੀਪ ਸੁਲਤਾਨ ਤੇ ਵੀਰਾ ਸਰਹਾਲੀ ਵਾਲਾ ਬੱਬੀ ਬੈਂਸ ਵੱਲੋਂ 100 ਡਾਲਰ ਸਿੱਧਾ ਪਹੁੰਚਦਾ ਕਰ ਦਿਓ ਜੀ। ਹਾਂਜੀ 200 ਡਾਲਰ ਵਾਹਿਗੁਰੂ ਸੀਚੇਵਾਲ ਦੇ ਲਈ ਥਾਂਦੀ ਟਰਾਂਸਪੋਰਟ ਵਾਲਿਆਂ ਦੇ ਵੱਲੋਂ ਪੁੱਜਦੇ ਕੀਤੇ ਗਏ ਨੇ। ਉਧਰ ਕਹਿੰਦੇ ਦੁਨੀਆ ਦੀ ਕਬੱਡੀ ਦੇ ਵੱਡੇ ਸੁਪਰਸਟਾਰ ਪੁੱਜੇ ਨੇ। 15 ਤਰੀਕ ਨੂੰ ਕਹਿੰਦੇ ਪੰਜਾਬੀਆਂ ਦਾ ਚੇਤਾ ਜੈਰੋ ਵੀ ਆਵੇਗਾ। ਲਓ ਉਧਰ ਜਲਾਲਪੁਰੀਆ ਟੱਕਰ ਉਹੀ ਹੈ, ਉਹ ਟੱਕਰ ਉਹੀ ਹੈ। ਪਾਲਾ ਤੇ ਕਹਿੰਦੇ ਦੂਜੇ ਪਾਸੇ ਬੰਟੀ ਹੈ, ਉਹ ਪਾਲਾ ਤੇ ਬੰਟੀ ਹੈ, ਪਰ ਬੰਟੀ ਇੱਕ ਤਕੜਾ ਪੁਆਇੰਟ ਜੋੜ ਗਿਆ। ਨੌਜਵਾਨ ਕਹਿੰਦੇ ਸੰਦੀਪ ਸੁਲਤਾਨ ਕਬੱਡੀ ਪਾ ਰਿਹਾ ਜਦ ਅਮਰੀਕਾ ਦੇ ਵਿੱਚ ਖੇਡਦਾ ਬੇਰੀਆ ਕਬੱਡੀ ਕਲੱਬ ਦੇ ਲਈ, ਕਹਿੰਦੇ ਸੰਧੂ ਭਰਾਵਾਂ ਦੀ ਟੀਮ ਦੇ ਲਈ ਖੇਡਦਾ। ਜਦ ਪੰਜਾਬ ਦੇ ਵਿੱਚ ਖੇਡਦਾ ਸ਼ਾਹਕੋਟ ਦੇ ਲਈ ਖੇਡਦਾ। ਸ਼ਾਹਕੋਟ ਨੰਗਲ ਅੰਬੀਆਂ ਵਾਲੇ ਜੱਟ ਦੀ ਟੀਮ ਹੈ ਤੇ ਸੰਦੀਪ ਸੁਲਤਾਨ ਸਦਾ ਹੀ ਉਧਰੋਂ ਖੇਡੇਗਾ। ਪਰ ਅੱਜ ਤੇ ਬਲਬੁਲਗੇ ਵਾਲਿਆਂ ਦੇ ਵੱਲੋਂ ਕਬੱਡੀ ਉਹ ਕਬੱਡੀ ਹੋ ਗਈ ਗੱਗੀ ਵਿੱਚ 골ਡ ਕੋਸਟ ਦੇ। ਕਬੱਡੀ ਹੋ ਗਈ ਵਿੱਚ 골ਡ ਕੋਸਟ ਦੇ। ਲਓ ਅਗਲੀ ਕਬੱਡੀ ਪਾਉਣ ਦੇ ਲਈ ਅੰਬਾ ਕਹਿੰਦੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਫਿਰ ਵੱਧ ਚੁੱਕਿਆ ਹੈ। ਅੰਬੇ ਦੀ ਰੇਡ ਹੈ ਮੇਰੇ ਵੀਰੋ ਪਾਲਿਆ। ਉਹ 골ਡ ਕੋਸਟ ਕੁਝ ਵੇਖਣਾ ਚਾਹੁੰਦਾ, ਪਰ ਦੂਜੇ ਪਾਸੇ ਟਿੱਬਿਆਂ ਵਾਲਾ ਅਮਨ ਮੇਰੇ ਪੰਜਾਬੀ ਵੀਰੋ ਮੁਕਾਬਲਾ ਪੈ ਗਿਆ ਗਿੱਟਿਆਂ ਨੂੰ। ਨਜ਼ਾਰਾ ਖੇਡ ਕਬੱਡੀ ਦਾ ਸਵਾਦ। ਉਹ ਵਾਹ ਓਏ ਅੰਬਿਆ, ਅੰਬਾ ਮਾਝੇ ਵਾਲਾ ਮੁੰਡਾ ਮੇਰੇ ਵੀਰੋ। ਮਾਝੇ ਵਾਲਿਆਂ ਦਾ ਦੌਰ ਚੱਲਦਾ ਕਬੱਡੀ 'ਚ, ਮਾਝੇ ਵਾਲਿਆਂ ਦਾ ਦੌਰ ਚੱਲਦਾ। ਪਿੰਨੀ ਪਤਾਰੇ ਦੀ ਰੇਡ ਸਿੰਘ ਸਭਾ ਦੀ ਟੀਮ ਟੱਕਰ ਚੱਲ ਗਿਆ ਟੱਕਰ ਸਿਰੇ ਦੀ। ਬੱਗਿਆਂ ਵਾਲਾ ਕਿੰਗ ਲਾ ਗਿਆ ਜੱਫਾ। 1000 ਡਾਲਰ ਦੇ 3 ਲੈ ਵੀ ਰਿੱਕੀ ਲੱਗੇ ਆ ਲੈ ਜਾ ਮੇਰੇ ਕੋਲੋਂ। 2 ਹੋ ਗਏ ਜਾਂ 3 ਠੀਕ ਹੈ। ਉਸ ਤੋਂ ਬਾਅਦ ਲੱਗੇ। ਲਓ ਅਗਲੀ ਕਬੱਡੀ ਟਿੱਬੇ ਪਿੰਡ ਦਾ ਬੰਟੀ ਪਾਉਣ ਦੇ ਲਈ ਵਧਿਆ ਹੋਇਆ। 4 ਜਾਫੀ ਤਿਆਰ ਨੇ ਮੇਰੇ ਵੀਰੋ। ਉਧਰ ਲਾਲੀ ਹੁਣਾਂ ਵੱਲੋਂ ਵੀ ਵੱਡੇ ਮਾਣ ਸਨਮਾਨ ਨੇ। ਸਮੁੱਚੀ ਸਿੱਖ ਕਮੇਟੀ ਦਾ ਧੰਨਵਾਦ ਹੈ। ਹੁਣ ਪਾਲਾ ਬੰਟੀ ਪਾਲਾ ਬੰਟੀ ਪਾਲਾ। ਮੁਕਾਬਲਾ ਸਖਤ ਹੈ। ਹੋ ਗਈ ਲਾਲਾ ਹੋ ਗਈ ਲਾਲਾ ਖਾੜਾ ਗਿਆ ਹੱਲ ਜੀ। ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ ਜੀ। ਲੈ ਵੀ ਰੋਜੀ ਸੰਦੀਪ ਸੁਲਤਾਨ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਹੈ। ਵਾਹਿਗੁਰੂ ਸੀਚੇਵਾਲ ਦੇ ਲਈ 250 ਡਾਲਰ ਅਵਤਾਰ ਹੋਣਾ ਦੇ ਵੱਲੋਂ ਤੇ ਨਾਲ ਥਾਂਦੀ ਟਰਾਂਸਪੋਰਟ ਵਾਲਿਆਂ ਵੱਲੋਂ ਦਿੱਤੇ ਗਏ ਨੇ। ਲੈ ਵੀ ਜਤਿੰਦਰ ਨੇਜਰ ਹੁਣ ਟੈਨਸ਼ਨਾਂ ਲਾ ਦੇ, ਕਿਉਂਕਿ ਸਿੱਖ ਖੇਡਾਂ ਕਰਾਉਣੀਆਂ ਕਿਹੜਾ ਖਾਲਾ ਜੀ ਦਾ ਵਾੜਾ। ਇਹ ਪੰਜਾਬੀਆਂ ਦੀ ਓਲੰਪਿਕ ਹੈ। ਸਿੱਖ ਖੇਡਾਂ ਤੇ ਪੰਜਾਬੀਆਂ ਦੀ ਓਲੰਪਿਕ ਹੈ। ਪਰ ਲਓ ਸੰਦੀਪ ਸੁਲਤਾਨ ਉਧਰ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਬੱਬੀ ਬੈਂਸ ਹੋਣਾ ਦੇ ਵੱਲੋਂ ਤੇ ਨਾਲ ਕਹਿੰਦੇ ਪੰਜਾਬੀ ਪੈਲਸ ਵਾਲਿਆਂ ਦੇ ਵੱਲੋਂ ਹਰ ਇੱਕ ਜੱਫਾ ਜਲਾਲਪੁਰੀਏ ਪਾਲੇ ਦਾ 100 ਡਾਲਰ ਦਾ ਹੋਣਾ। ਲਓ ਅੰਬੇ ਦੀ ਅਗਲੀ ਕਬੱਡੀ ਤੇ ਅੰਬੇ ਦੀ ਹਰ ਇੱਕ ਕਬੱਡੀ ਵੀ 200 ਡਾਲਰ ਦੀ ਬੱਬੀ ਬੈਂਸ ਹੋਣਾ ਦੇ ਵੱਲੋਂ
ਦਿੱਤੀ ਜਾਣੀ ਆ। ਲਓ ਅੰਬਾ ਵੱਧ ਕੇ ਕਬੱਡੀ ਪਾ ਰਿਹਾ, ਜੇ ਟੱਕਰ ਪਾਲੇ ਨਾ ਹੋ ਗਈ ਨਾ ਤੇ ਦੁਨੀਆ ਨੇ ਕਹਿੰਦੇ ਆਪ ਮੁਹਾਰੇ ਤਾੜੀ ਮਾਰਨੀ ਹੈ। ਉਹ ਵਾਹ ਓਏ ਜਲਾਲਪੁਰ ਵਾਲਿਆ, ਉਧਰ ਕਹਿੰਦੇ ਅੰਬਾ ਤੇ ਜਲਾਲਪੁਰ ਵਾਲਾ, ਆ ਟੱਕਰ ਕਹਿੰਦੇ ਕਰੋੜਾਂ ਦੀ ਹੈ, ਆ ਟੱਕਰ ਤਾਂ ਲੱਖਾਂ ਦੀ ਹੈ। ਵਾਹ ਓਏ ਅੰਬਿਆ, ਉਹ ਵਾਹ ਓਏ ਅੰਬਿਆ, ਸਵਾਦ ਕਰ ਦਿੱਤਾ ਨੌਜਵਾਨਾਂ। ਬੰਟੀ ਦੇ ਲਈ $200 ਸਾਡੇ ਮਨਜਿੰਦਰ ਤੇ ਬਾਜਵੇ ਵੱਲੋਂ। ਅਗਲੀ ਗੱਲ ਗੱਗੀ ਬਾਈ ਜੀ, ਆ ਬੱਚਾ ਗੁੰਮ ਹੋਇਆ ਇੱਕ, ਉੱਥੋਂ ਮਿਲਿਆ ਵੀਰ ਬਣ ਕੇ ਆਪਣੇ ਆਪਣੇ। ਹੁਣ ਮੈਂ ਪਹਿਲਾਂ ਕਹਿੰਦਾ ਵੀ ਬਟੂਏ ਚੈੱਕ ਕਰ ਲਓ, ਹੁਣ ਬੱਚੇ ਚੈੱਕ ਕਰ ਲਓ। ਬੱਚਾ ਇੱਥੇ ਖੜਾ ਕਰ ਦਿਓ ਮਾੜਾ ਜਿਹਾ। ਬੱਚਾ ਗੁੰਮ ਹੈ ਵੀਰੇ, ਕਿਰਪਾ ਕਰਕੇ ਧਿਆਨ ਰੱਖੋ ਯਾਰ, ਇਹੀ ਤੇ ਕਮਾਈ ਹੈ, ਤਾਂ ਧਿਆਨ ਰੱਖੋ ਵੀਰ ਬਣ ਕੇ। ਲਓ ਬੰਟੀ ਟਿੱਬਿਆਂ ਵਾਲਾ ਰੇਡ ਤੇ ਹੈ ਮੇਰੇ ਵੀਰੋ, ਟਿੱਬਿਆਂ ਵਾਲਿਆ ਆਓ ਤੇਰੀ ਟੱਕਰ ਪਿੰਡੂ ਨਾਲ ਹੋ ਜੇ ਤੇ ਸਵਾਦ ਹੀ ਆ ਜਾਣਾ ਨੌਜਵਾਨਾਂ। ਪਰ ਦੂਜੇ ਪਾਸੇ ਵਾਹਿਗੁਰੂ ਸੀਚੇ ਵਾਲੀ ਹੈ, ਬੜਾ ਸੋਹਣਾ ਪੱਟ ਫੜਦਾ ਮੇਰੇ ਵੀਰੋ। ਲੈ ਵੀ ਰੁਪਿੰਦਰ ਬੜਾ ਸੋਹਣਾ ਪੱਟ ਫੜਦਾ, ਬਾਹਰ ਲੈ ਕਦੇ ਅੰਦਰ ਲੈ। $100 ਵਾਹਿਗੁਰੂ ਦੇ ਲਈ ਆ ਗਿਆ ਥਾਂਦੀ ਗਰੁੱਪ ਦੇ ਵੱਲੋਂ। ਪਤਾਰੇ ਵਾਲੇ ਪਿੰਨੀ ਦੀ ਰੇਡ ਆ, ਆਹ ਮੁੰਡੇ ਨੇ ਲੋਕਾਂ ਦੇ ਦਿਲ ਲੁੱਟੇ ਆ ਮੇਰੇ ਵੀਰੋ, ਆਹ ਮੁੰਡੇ ਨੇ ਕਮਾਲ ਕੀਤੀ ਹੈ। ਆਹ ਮੁੰਡੇ ਦੀਆਂ ਆਸਟ੍ਰੇਲੀਆ ਦੇ ਘਰ ਘਰ ਵਿੱਚ ਗੱਲਾਂ ਨੇ। ਮੈਂ ਤੁਹਾਨੂੰ ਕਹਿਤਾ ਮੰਗੀ, ਇਹ ਲੋਟ ਨਹੀਂ ਆਉਂਦਾ, ਇਹ ਨਹੀਂ ਲੋਟ ਆਉਂਦਾ, ਇਹ ਨਹੀਂ ਲੋਟ ਆਉਂਦਾ। ਪਰ ਬੱਗਿਆਂ ਵਾਲਾ ਕਿੰਗ ਹੈ ਮੇਰੇ ਵੀਰੋ। ਤੇ ਦੂਜੇ ਪਾਸੇ ਪਤਾਰੇ ਵਾਲਾ ਪਿੰਨੀ $100 ਥਾਂਦੀ ਗਰੁੱਪ ਵੱਲੋਂ ਆ ਗਿਆ। ਬਾਈ ਜੀ ਇੱਥੇ ਯਾਰ ਅਸੀਂ ਉੱਥੇ ਜਾਂਦੇ ਹਾਂ, ਠੀਕ ਹੈ, ਐਦਾਂ ਕਮੈਂਟਰੀ ਨਹੀਂ ਹੋਣੀ ਯਾਰ, ਆਹ ਤੇ ਗਲਤ ਹੈ। ਨਾਲੇ ਉਧਰ ਬਾਹਰ ਸਮੱਸਿਆ ਆਉਂਦੀ ਹੈ, ਇੱਥੇ ਬਹਿ ਕੇ ਤੁਸੀਂ ਤਾਂ ਨਹੀਂ ਤੰਗ ਕਰਦੇ, ਠੀਕ ਹੈ। ਲਓ ਅਗਲੀ ਕਬੱਡੀ ਮੈਦਾਨ ਦੇ ਵਿੱਚ, ਲਓ ਕੋਈ ਨਾ ਆਵੇ। ਦੂਜੇ ਪਾਸੇ ਅੰਬਾ ਸੁਰ ਸਿੰਘ ਦੀ ਧਰਤੀ ਦਾ ਮੇਰੇ ਵੀਰੋ, ਪਾ ਕੇ ਕਬੱਡੀ ਵਾਪਸ ਗਿਆ, ਪਰ ਪੁਆਇੰਟ ਜਿਹੜਾ ਧਾਵੀ ਦਾ। ਅਗਲੀ ਕਬੱਡੀ ਸੰਦੀਪ ਸੁਲਤਾਨ ਆਓ ਜਿਨ੍ਹਾਂ ਨੂੰ ਮੈਚ ਦਾ ਨਜ਼ਾਰਾ ਆ ਰਿਹਾ, ਇੱਕ ਵਾਰੀ ਵੱਡੀ ਸਾਰੀ ਤਾੜੀ ਦੋਨਾਂ ਟੀਮਾਂ ਦੇ ਨਾਂ। ਹੈਲੋ ਠੀਕ ਹੈ ਜੀ। ਨਿਊਜ਼ੀਲੈਂਡ ਘਿਓ ਦੇ ਵੱਲੋਂ ਹਰ ਇੱਕ ਸਟਾਪ ਤੇ 5-5 ਕਿਲੋ ਘਿਓ ਦਿੱਤਾ ਜਾਣਾ ਮੇਰੇ ਵੀਰੋ। ਅਗਲੀ ਕਬੱਡੀ ਮੈਦਾਨ ਦੇ ਵਿੱਚ ਟਿੱਬਿਆਂ ਵਾਲਾ ਬੰਟੀ ਹੈ, ਟਿੱਬਿਆਂ ਵਾਲਾ ਬੰਟੀ ਐਨ ਡੀ ਦੇ ਦਰਮਿਆਨ ਆ ਰਿਹਾ। ਹਰ ਸਟਾਪ ਤੇ ਨਿਊਜ਼ੀਲੈਂਡ ਘਿਓ ਵੱਲੋਂ 5-5 ਕਿਲੋ ਘਿਓ ਦਿੱਤਾ ਜਾਣਾ। ਅਵਤਾਰ ਸਿੰਘ ਬੱਲ ਦੀ ਯਾਦ ਦੇ ਵਿੱਚ 14 ਅਪ੍ਰੈਲ ਭਲੱਥਾਂ ਦੇ ਕੱਪ ਦੀ ਹੈ। ਪਾਲਿਆ ਆਓ ਦੁਨੀਆ ਪਾਲਾ ਕਰ ਰਹੀ ਹੈ ਪਿੱਛੇ, ਪਰ ਦੂਜੇ ਪਾਸੇ ਵਾਹਿਗੁਰੂ ਸੀਚੇ ਵਾਲੀ ਹੈ ਮੇਰੇ ਵੀਰੋ। $100 ਥਾਂਦੀ ਉਹਨਾਂ ਵੱਲੋਂ ਆ ਗਿਆ। ਲਓ ਪਈ ਹੋਈ ਕਬੱਡੀ ਟਿੱਬਿਆਂ ਵਾਲਾ ਬੰਟੀ ਲੱਖਾਂ ਜੰਗ ਜੋੜ ਚੁੱਕਿਆ। ਸੰਦੀਪ ਸੁਲਤਾਨ ਰੋਜੀ ਸਰਦਾਰ ਜੀ ਰੈਸਟੋਰੈਂਟ ਵਾਲੇ ਵੱਲੋਂ $200 ਜਲਾਲਪੁਰ ਦੇ ਪਾਲੇ ਦੇ ਲਈ ਪੁੱਜਦਾ ਕੀਤਾ ਗਿਆ। ਇੱਕ ਦੋ ਕਬੱਡੀਆਂ ਬਾਕੀ ਨੇ। ਸੰਦੀਪ ਸੁਲਤਾਨ ਆ ਗਿਆ ਨੌਜਵਾਨ, ਉਧਰਲੇ ਪਾਸੇ ਕਬੱਡੀ ਪਾ ਰਿਹਾ। ਥਾਂਦੀ ਹੋਣਾ ਦੇ ਵੱਲੋਂ $100 ਨੇ ਨੌਜਵਾਨ। ਥਾਂਦੀ ਜੀ ਕਿਹਦੇ ਲਈ? ਸੁਲਦੀਪ ਸੁਲਤਾਨ ਦੇ ਲਈ। ਲਾਓ ਗਿੱਟਾ ਚੱਕਿਆ ਜਾਊ ਜਾਂ ਨਹੀਂ, ਪਰ ਸੁਲਦੀਪ ਸੁਲਤਾਨ ਰਾਏ ਭਰਾਵਾਂ ਦੀ ਟੀਮ ਉਧਰਲੇ ਪਾਸੇ ਕਹਿੰਦੇ ਸਾਡੇ ਵੀਰ ਗੁਰਦਿਆਲ ਸਿੰਘ ਜੀ ਰਾਏ ਹੋਣੀ ਨਾਲ ਸਤਵਿੰਦਰ ਸਿੰਘ ਜੀ ਰਾਏ ਹੋਣੀ ਵੱਡੀ ਟੀਮ ਬਣਾਉਂਦੇ ਨੇ। ਤੇ ਇਧਰ ਸਿੰਘ ਸਭਾ ਸਪੋਰਟਸ ਕਲੱਬ ਦੀ ਸਮੁੱਚੀ ਮੈਨੇਜਮੈਂਟ ਹੈ, ਨਾਲ ਜਥੇਦਾਰ ਹਰੀ ਸਿੰਘ ਨਲੂਏ ਵਾਲੇ ਵੀਰ ਅਰਸ਼ ਖਾਖ ਹੋਣੀ, ਲਵ ਖਾਖ ਹੋਣੀ, ਪਿੰਦੇ ਖਹਿਰੇ ਹੋਣੀ, ਗਿੰਦੀ ਮਾਂਗੜ ਹੋਣੀ, ਤੇ ਨਾਲ ਸਾਡੇ ਕਹਿੰਦੇ ਗੁਰਤੇਜ ਦਿਓਲ ਹੋਣਾ ਦੇ ਯੋਗਦਾਨ ਨੇ। ਉਹ ਜਲਾਲਪੁਰੀਆ ਪਰ ਅੰਬਾ ਉਧਰ ਇੱਕ ਤਕੜੇ ਪੁਆਇੰਟ ਦਾ ਵਾਅਦਾ ਕਰ ਗਿਆ। ਪਿੰਨੀ ਪਤਾਰੇ ਵਾਲਾ ਫਿਰ ਆ ਗਿਆ। ਇਹ ਲੱਕੇ ਥਾਂਦੀ ਹੋਣਾ ਦਾ ਕਹਿੰਦੇ ਚਹੇਤਾ ਹੈ ਨੌਜਵਾਨ ਕਬੱਡੀ ਪਾਉਣ ਦੇ ਲਈ, ਉਹ ਦੁਨੀਆ ਦੇ ਵਿੱਚ ਗੱਲਾਂ ਕਰਵਾਉਣ ਦੇ ਲਈ, 골ਡ ਕੋਸਟ ਦਾ ਮੇਲਾ ਬਣਾਉਣ ਦੇ ਲਈ। ਕਬੱਡੀ ਸਿੱਖ ਗੇਮਾਂ ਦੀ ਲੋਕਲ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਢਿੱਲੋਂ ਸਾਹਿਬ ਕਹਿੰਦੇ ਨੇ, ਪਰ ਉਧਰ ਵੇਖੋ ਕੀ ਹੋ ਗਿਆ। ਉਧਰ ਕਹਿੰਦੇ ਪਿੰਨੀ ਤੇ ਨਾਲ ਕਹਿੰਦੇ ਫੌਜੀ ਲੱਗਦਾ ਨੌਜਵਾਨ ਸ਼ੀਆ ਦੌਦ ਵਾਲਾ। ਚੱਪਾ ਚਰਖਾ ਚੱਲਣ ਵਾਲੀ ਗੱਲ ਆ। ਹਾਇਓ ਮੇਰਿਆ ਰੱਬਾ ਇੱਥੋਂ ਨਿਕਲਣਾ ਤੇ ਕਹਿੰਦੇ ਖਾਲਾ ਜੀ ਦਾ ਵਾੜਾ ਨਹੀਂ। $500 ਰਾਏ ਭਰਾਵਾਂ ਦੇ ਵੱਲੋਂ ਕਹਿੰਦੇ ਪਿੰਨੀ ਪਤਾਰੇ ਵਾਲੇ ਲਈ ਦਿੱਤਾ ਗਿਆ। ਲਓ ਅਗਲੀ ਕਬੱਡੀ $200 ਆ ਗਿਆ ਰਾਏ ਭਰਾਵਾਂ ਵੱਲੋਂ, ਥਾਂਦੀ ਵੱਲੋਂ $200। ਲੈ ਵੀ ਥਾਂਦੀ ਪੈਸਿਆਂ ਦਾ ਹਿਸਾਬ ਆਪੇ ਰੱਖ ਲਿਓ। ਟਿੱਬਿਆਂ ਵਾਲੇ ਬਾਂਟੀ ਦੀ ਰੇਡ ਹੈ ਮੇਰੇ ਵੀਰੋ, ਐਨ ਸਿਰੇ ਦਾ ਮੈਚ ਚੱਲ ਰਿਹਾ। ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਭਾਂਬੜ ਮੱਚੇ ਚੰਗਿਆੜਿਆਂ ਦਾ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਪੁਆਇੰਟ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਗੁਲਗਾ। ਹਾਫ ਸਮਾਂ ਇਸ ਮੈਚ ਦਾ ਹੋ ਚੁੱਕਿਆ ਹੈ।
ਹਾਫ ਸਮਾਂ $200 ਰਾਏ ਪਰਿਵਾਰ ਵੱਲੋਂ। ਹਾਫ ਸਮੇਂ ਦੇ ਪੁਆਇੰਟ SGGS ਟਰਾਂਸਪੋਰਟ ਦਾ ਬਹੁਤ ਵੱਡਾ ਯੋਗਦਾਨ ਮੇਰੇ ਵੀਰੋ। $200 ਪਿੰਨੀ ਪਤਾਰੇ ਲਈ ਆ ਗਿਆ। ਪੁਆਇੰਟ ਕਿੰਨੇ ਆ ਜੀ? ਹਾਂਜੀ ਹਾਂਜੀ ਲਓ ਵੀ ਦਰਸ਼ਕ ਵੀਰੋ, ਪੁਆਇੰਟ ਬੜੇ ਇੰਟਰਸਟਿੰਗ ਆ। 20 ਪੁਆਇੰਟ ਨੇ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਗੁਲਗਾ ਦੇ ਤੇ 20 ਪੁਆਇੰਟ ਨੇ ਸਿੰਘ ਸਭਾ ਸਪੋਰਟਸ ਕਲੱਬ ਦੇ। ਯਾਰ ਤਾੜੀ ਨੂੰ ਜੇ ਹੁਣ ਵੀ ਕਹਿਣਾ ਪਿਆ ਫੇਰ ਗੱਲ ਕਾਹਦੀ ਆ? ਉਹ ਤਾੜੀ ਵੱਜੀ ਨਹੀਂ ਜਿੱਡੀ ਵੱਜਣੀ ਚਾਹੀਦੀ ਆ, ਹੁਣ ਵੱਜੀ ਹੈ। ਹੁਣ ਅੱਧਾ ਅੰਕ ਕਬੱਡੀ 'ਚ ਤੁਹਾਨੂੰ ਪਤਾ ਹੀ ਹੈ। 20 ਪੁਆਇੰਟ ਨੇ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਦੇ ਤੇ 20.5 ਪੁਆਇੰਟ ਨੇ ਸਿੰਘ ਸਭਾ ਦੀ ਟੀਮ ਦੇ। ਤਾੜੀਆਂ ਦੋਨਾਂ ਟੀਮਾਂ ਦੇ ਨਾਂ ਤੇ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਥੈਂਕ ਯੂ ਜੀ। ਸਭ ਤੋਂ ਪਹਿਲਾਂ ਧੰਨਵਾਦ ਇੱਕ ਵਾਰੀ ਕਰਨਾ ਬਣਦਾ ਹੈ ਜਿਹੜੇ ਸਿੱਖ ਖੇਡਾਂ ਦੇ ਵॉलंटियर ਨੇ, ਸੇਵਾਦਾਰ ਨੇ, ਇੱਕ ਵਾਰੀ ਉਹਨਾਂ ਦੇ ਨਾਂ ਤੇ ਜਕਾਰਾ ਛੱਡੋ। ਬੋਲੇ ਸੋ ਨਿਹਾਲ। ਇੱਕ ਜਕਾਰਾ ਜਿਹੜੀ ਇੱਥੋਂ ਦੀ ਕਮੇਟੀ ਹੈ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਸੱਦ ਕੇ ਪਰੌਣਚਾਰੀ ਵਿਖਾਈ, ਉਹਨਾਂ ਦੇ ਨਾਂ ਤੇ ਸ਼ਹੀਦੀ ਟੂਰਨਾਮੈਂਟ ਗ੍ਰਿਫਿਥ ਜੂਨ ਵਿਖੇ ਹੋਣ ਜਾ ਰਿਹਾ। ਸਾਰੀ ਸੰਗਤ ਨੂੰ ਕਮੇਟੀ ਵੱਲੋਂ ਖੁੱਲਾ ਸੱਦਾ ਹੈ। ਅਗਲੀਆਂ 36ਵੀਆਂ ਸਿੱਖ ਖੇਡਾਂ ਐਡੀਲੇਡ ਵਿਖੇ ਹੋਣ ਜਾ ਰਹੀਆਂ ਨੇ। ਪ੍ਰਬੰਧਕ ਕਮੇਟੀ ਵੱਲੋਂ ਖੁੱਲਾ ਸੱਦਾ ਹੈ। ਇਸ ਤੋਂ ਇਲਾਵਾ ਜਿਹੜੀਆਂ ਸਾਡੀ ਸੈਣੀ ਬ੍ਰਦਰਸ, ਸੈਂਟ ਕੈਬਸ, ਇੰਡੀਅਨ ਬ੍ਰਦਰਸ, ਅਸੀਂ ਧੰਨਵਾਦ। ਉਹ ਕਹਿੰਦੇ ਅੱਜ ਦੇ ਦਿਨ ਫ੍ਰੀ ਟੈਕਸੀ ਸਾਰੀ ਸੰਗਤ ਨੂੰ। ਮਿਹਰਬਾਨੀ ਵੀਰ ਜੀ ਤੁਹਾਡੀ। ਥੈਂਕ ਯੂ ਹੈਰੀ ਰਾਜਪੁਰਾ ਜੀ, ਥੈਂਕ ਯੂ। ਇਸ ਤੋਂ ਅਗਲੀ ਗੱਲ ਜਿਹੜੀ ਤੁਹਾਡੀ ਚਰਨਾਂ 'ਚ ਬੇਨਤੀ ਹੈ, ਐਨਜ਼ੈਕ ਆਸਟ੍ਰੇਲੀਅਨ ਨੈਸ਼ਨਲ ਸਿੱਖ ਸਪੋਰਟਸ ਐਂਡ ਕਲਚਰਲ ਕਾਉਂਸਲ ਜਿਹੜੀ ਗਵਰਨਿੰਗ ਬੋਡੀ ਹੈ, ਉਹਦੇ ਵੱਲੋਂ ਸਾਨੂੰ ਨਵੇਂ ਕਲੱਬਾਂ ਦੇ ਬਹੁਤ ਸਾਰੇ ਸੇਵਾਦਾਰਾਂ ਦੀ ਲੋੜ ਹੈ, ਵॉलंटियर्स ਦੀ ਲੋੜ ਹੈ। ਜਿਹੜਾ ਭੈਣ ਭਰਾ ਬੱਚਾ ਆਵੇ ਉਹਨਾਂ ਨੂੰ ਜੀਓ ਆਇਆ ਹੋਵੇਗੀ। ਸੋ ਇਸ ਤੋਂ ਬਾਅਦ ਵਾਲੀਆਂ ਗੇਮਾਂ ਦੇ ਵਿੱਚ ਜਿਹੜੀ ਕਮੇਟੀ ਹੈ ਉਹਨਾਂ ਦੀ ਜਿਹੜੀ ਐਕਸਪੈਂਸ਼ਨ ਹੈ ਉਹ ਸਟੇਟ ਲੈਵਲ ਤੇ ਹੋਣ ਜਾ ਰਹੀ ਹੈ। ਇਸ ਵਾਰੀ ਜਿਹੜਾ ਖੇਡਾਂ ਦੇ ਵਿੱਚ ਇਕੱਠ ਹੈ, ਖਾਸ ਕਰਕੇ ਖਿਡਾਰੀਆਂ ਦਾ, ਇਹ ਸੌਕਰ ਦੀਆਂ ਟੀਮਾਂ 60 ਸਨ, ਉਹਨਾਂ ਨੂੰ ਮੈਨੇਜ ਕਰਨਾ ਬੜਾ ਔਖਾ ਹੈ। ਸੋ ਬੇਨਤੀ ਹੈ ਆਪੋ ਆਪਣੀ ਸਟੇਟ ਵਿੱਚ ਐਨਜ਼ੈਕ ਦੀ ਬੋਡੀ ਵਿੱਚ ਸ਼ਾਮਲ ਹੋ ਕੇ ਤੁਸੀਂ ਸਾਰਿਆਂ ਦਾ ਸਾਥ ਦਿਓ। ਆਓ ਮੈਚ ਦਾ ਦੂਜਾ ਅੱਧ ਸ਼ੁਰੂ ਕਰੀਏ। ਰੁਪਿੰਦਰ ਜਲਾਲ ਗੱਲ ਕਰਨ ਜਾ ਰਿਹਾ। ਜਿਹੜੇ ਸਕੋਰ ਨੇ ਉਹ ਵੀ ਸਾਨੂੰ ਜ਼ਰੂਰ ਦੱਸ ਦਿੱਤੇ ਜਾਣ। ਸੋ ਮੈਂ ਬੇਨਤੀ ਕਰਦਾ ਹਾਂ ਸਾਰੇ ਵੀਰਾਂ ਨੂੰ, ਸਾਰੇ ਭਰਾਵਾਂ ਨੂੰ ਵੀ, ਦੇਖੋ ਕਿੱਡਾ ਵੱਡਾ ਇਵੈਂਟ ਹੈ। ਆਪਾਂ 3 ਦਿਨਾਂ ਤੋਂ ਲੈ ਕੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਸਾਰੇ ਆਨੰਦ ਮਾਣ ਰਹੇ ਹਾਂ ਖੇਡਾਂ ਦਾ। ਸੋ ਪਲੀਜ਼ ਆ 20-25 ਮਿੰਟ ਦੀ ਗੱਲ ਰਹਿ ਗਈ ਤੇ ਆਪਾਂ ਥੋੜਾ ਮੇਰੇ ਵੀਰ ਬਣ ਕੇ ਸਹਿਯੋਗ ਕਰੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਗੁਰੂ ਘਰ ਦੇ ਲਈ ਮਾਇਆ ਜਿਹੜੀ ਇਕੱਤਰ ਕੀਤੀ ਜਾ ਰਹੀ ਹੈ, ਕੈਨਬਰਾ ਗੁਰੂ ਘਰ ਦੇ ਲਈ, ਅੱਛਾ ਗੋਲਡ ਕੋਸਟ ਦੇ ਲਈ ਸਿੰਘ ਸਭਾ, ਕਿਉਂਕਿ ਪਹਿਲਾਂ ਕੈਨਬਰਾ ਦੀ ਵੀ ਆਈ ਸੀ ਨੇ। ਸਿੰਘ ਸਭਾ ਗੁਰੂ ਘਰ ਦੇ ਲਈ ਜਿਹੜੀ ਮਾਇਆ ਇਕੱਤਰ ਕੀਤੀ ਜਾ ਰਹੀ ਹੈ। ਸੋ ਪਲੀਜ਼ ਆਪਾਂ ਸਾਰੇ ਆਪਣਾ ਬਣਦਾ ਯੋਗਦਾਨ ਜਿਹੜਾ ਹੈ ਉਸ ਗੁਰੂ ਘਰ ਦੀ ਇਮਾਰਤ ਦੇ ਲਈ ਮੇਰੇ ਵੀਰੋ ਪਾਈਏ। ਬੜੀ ਮਿਹਰਬਾਨੀ। ਰਣਜੀਤ ਸਿੰਘ ਜੀ ਅੱਧਾ ਸੈਕਿੰਡ ਦਿਓ। ਇੱਕ ਐਲਾਨ ਜਿਹੜਾ ਹੈ ਇੱਕ ਸਨਮਾਨ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਣਾ ਹੈ, ਉਹ ਸਨਮਾਨ ਜਿਹੜਾ ਅੰਬੇ ਸੁਰ ਸਿੰਘ ਦਾ ਹੋਵੇਗਾ ਮੇਰੇ ਵੀਰੋ। ਕਰਨੈਲ ਹਰੀ ਸਿੰਘ ਨਲੂਆ ਕਬੱਡੀ ਕਲੱਬ ਮੈਲਬੌਰਨ ਦੇ ਸਾਰੇ ਸਪੋਰਟਰ ਕਹਿੰਦੇ ਵੀ ਅੰਬਾ ਜਿਹੜੇ ਵੀ ਟੂਰਨਾਮੈਂਟ ਤੇ ਆਖੇਗਾ ਅੰਬੇ ਦਾ ਰੇਂਜ ਰੋਵਰ ਗੱਡੀ ਦੇ ਨਾਲ ਮਾਨ ਸਨਮਾਨ ਹੋਵੇਗਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਲੈ ਵੀ ਅੰਬਿਆ ਲੱਖ ਲੱਖ ਵਾਰ ਮੁਬਾਰਕਬਾਦ ਹੈ ਨੌਜਵਾਨਾਂ ਤੇਰੇ ਲਈ। ਸਾਰੇ ਵੀਰਾਂ ਨੇ ਅਨਾਉਂਸਮੈਂਟ ਕਰਵਾ ਦਿੱਤੀ ਹੈ, ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਹਰਫ ਚੀਮਾ ਸਾਡਾ ਵੀਰ, ਕਿਸਾਨ ਅੰਦੋਲਨ ਦੇ ਵਿੱਚ ਬਹੁਤ ਵੱਡਾ ਯੋਗਦਾਨ।
1 ਮਿੰਟ ਦੇ ਲਈ ਸਾਡਾ ਭਰਾ ਹਰਫ ਚੀਮਾ ਤੁਹਾਡੇ ਰੂਬਰੂ ਹੋਵੇਗਾ। ਹਰਫ ਚੀਮਾ ਜੀ। ਹਾਂਜੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਕੌਡੀ ਦੇਖਦੇ ਆ, ਮੈਂ ਵੀ ਕੌਡੀ ਦੇਖਣ ਆਇਆ। ਲਵ ਯੂ ਆ ਸਾਰਿਆਂ ਨੂੰ, ਤੇ ਜਿਉਂਦੇ ਰਹੋ, ਆਬਾਦ ਰਹੋ। ਵਿਦੇਸ਼ਾਂ ਦੇ ਵਿੱਚ ਪੰਜਾਬੀਆਂ ਦੀ ਚੜ੍ਹਦੀ ਕਲਾ ਬਣੀ ਰਹੇ, ਤੁਹਾਡੇ ਨਾਲ ਹੀ ਸਾਡੀ ਚੜ੍ਹਦੀ ਕਲਾ। ਸੋ ਬਹੁਤ ਬਹੁਤ ਧੰਨਵਾਦ। 2 ਬੋਲ ਬੋਲ ਦੇਣਾ ਕਬੱਡੀ ਵਾਸਤੇ, ਜਿਹੜਾ ਗੀਤ ਆਇਆ ਸੀ ਕੌਡੀ ਤੇ, ਉਹੀ ਤੁਹਾਡੇ ਨਾਲ ਸਾਂਝਾ ਕਰ ਲੈਨੇ ਆ। ਗੱਭਰੂ ਦੀ ਲੁੱਕੀ ਆਏ ਅਲੱਗ ਦਿਸਦੀ, ਗੁੰਦਵੇਂ ਸਰੀਰ ਵਿੱਚੋਂ ਅੱਗ ਦਿਸਦੀ। ਗੱਭਰੂ ਦੀ ਲੁੱਕੀ ਆਏ ਅਲੱਗ ਦਿਸਦੀ, ਗੁੰਦਵੇਂ ਸਰੀਰ ਵਿੱਚੋਂ ਅੱਗ ਦਿਸਦੀ। ਕਿੱਡੀ ਗੱਲਬਾਤ ਇਹ ਦੱਸੇ ਦੁਨੀਆ, ਖੁਦ ਬਾਰੇ ਬੋਲ ਕੇ ਹਾਂ ਘੱਟ ਦੱਸਦੇ। ਉਹ ਕੁੜਤਾ ਪਜਾਮਾ ਦੱਸੇ ਜ਼ਿਲ੍ਹਾ ਮੁੰਡੇ ਦਾ, ਖੇਡਦਾ ਕਬੱਡੀ ਮੁੰਡਾ ਪੱਟ ਦੱਸਦੇ। ਕੁੜਤਾ ਪਜਾਮਾ ਦੱਸੇ ਜ਼ਿਲ੍ਹਾ ਮੁੰਡੇ ਦਾ, ਖੇਡਦਾ ਕਬੱਡੀ ਮੁੰਡਾ ਪੱਟ ਦੱਸਦੇ। ਆ ਸਾਹਮਣੇ ਅੰਬਾ ਖੇਡੀ ਜਾਂਦਾ, ਸੁਲਤਾਨ ਖੇਡੀ ਜਾਂਦਾ, ਪੱਟ ਦੇਖ ਲਓ ਇਹਨਾਂ ਦੇ। ਪੇਚਾ ਪੈ ਗਿਆ ਸੈਂਟਰ ਨਾਲ, ਫੇਰ ਲਾਵਾਂਗੇ। ਇੱਕ ਵਾਰੀ ਜਕਾਰਾ ਲਾ ਦਿਓ, ਬੋਲੇ ਸੋ ਨਿਹਾਲ। ਲਓ ਜੀ, ਮੈਚ ਸ਼ੁਰੂ ਹੋ ਗਿਆ ਦਰਸ਼ਕ ਵੀਰੋ। ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਆਓ ਫਾਈਨਲ ਮੈਚ ਹੈ। ਇੱਕ ਪਾਸੇ ਸਿੰਘ ਸਭਾ ਜੀ ਪਨਵਿਕ ਸਪਾਂਸਰ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਦਾ ਅਹਿਮ ਰੋਲ ਅੱਜ ਦੇ ਸਿੱਖ ਖੇਡਾਂ ਦੇ ਲਈ। ਆਓ ਸਾਹਮਣੇ ਕਬੱਡੀ ਦੇ ਨਾਲ ਫੇਰ ਤੋਂ ਜੁੜਦੇ ਆ ਸਮੁੱਚੇ ਸਾਡੇ ਜਿੰਨੇ ਵੀ ਸਿੱਖ ਗੇਮਾਂ ਨੂੰ ਆਰਗੇਨਾਈਜ਼ ਕਰ ਰਹੇ ਆ, ਚਾਹੇ ਲੋਕਲ ਕਮੇਟੀ ਹੈ, ਸਾਰੇ ਗੁਰੂ ਘਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਲਾਓ ਸਾਹਮਣੇ ਇੱਕ ਪਾਸੇ ਸਾਊਂਡ ਵਾਲਾ ਵੀਰ ਸਾਊਂਡ ਚਲਾ ਦਿਓ। ਇੱਕ ਪਾਸੇ ਸਿੰਘ ਸਭਾ ਹੈ ਤੇ ਦੂਸਰੇ ਪਾਸੇ ਬਾਬਾ ਦੀਪ ਸਿੰਘ ਕਬੱਡੀ ਕਲੱਬ ਵਲਵੂਲਗੇ ਦੀ ਟੀਮ ਹੈ। ਵਲਵੂਲਗੇ ਟੀਮ ਦਾ ਦਰਸ਼ਕ ਵੀਰੋ ਸਟੇਜ ਦੇ ਖੱਬੇ ਹੱਥ ਹੈ। ਆਓ ਸਾਹਮਣੇ ਸਿੰਘ ਸਭਾ ਦੀ ਟੀਮ ਵੱਲੋਂ ਆਓ ਬੰਟੀ ਟਿੱਬੇ ਦੀ ਧਰਤੀ ਦਾ ਤਗੜਾ ਨੰਬਰ ਜੋੜਦਾ ਹੋਇਆ ਸਿੰਘ ਸਭਾ ਦੇ ਪ੍ਰੋਫੈਸਰ ਨਿਰਮਲ ਸਿੰਘ ਜੀ ਸਾਥੋਂ ਸਦਾ ਲਈ ਵਿਛੜਿਆ। ਪਰ ਆ ਕਹਿੰਦੇ ਜ਼ਿਲ੍ਹੇ ਪਟਿਆਲੇ ਵਾਲਾ ਸੁਲਤਾਨ ਸ਼ਮਸ਼ਪੁਰੀ ਹੈ, ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ। 4 ਜਾਫੀਆਂ ਵਿੱਚੋਂ ਵੇਖਦਾ ਵੀ ਇੱਕ ਪਾਸੇ ਰੱਖਿਆ ਤਾਉਣ ਤੇ ਹੱਥ। ਵਾਹ ਓਏ ਸਰਹਾਲੀ ਵਾਲਿਆ ਵੀਰ ਹੈ, ਨਹੀਂ ਉਹ ਰੀਸਾ ਹੈ ਨੰਬਰ ਸੁਲਤਾਨ ਦਾ। ਤੇ ਅਗਲੀ ਕਬੱਡੀ ਦੇ ਨਾਲ ਫਿਰ ਤੋਂ ਜੁੜਦੇ ਅੰਬਾ। ਅੰਬੇ ਨੂੰ ਕਹਿੰਦੇ ਰੇਂਜ ਰੋਵਰ ਦੇਣੀ ਆ ਰੁਪਿੰਦਰ ਸਿੰਘ, ਚੱਕ ਮਾਗ ਤੇ ਕਰਦੇ ਸਿਫਤ ਜਰਾ। ਅੰਬਾ ਸੁਰ ਸਿੰਘ ਦਾ ਇਸ ਵੇਲੇ ਮੇਰੇ ਵੀਰੋ ਪੁਆਇੰਟ ਲੈ ਕੇ ਵਾਪਸ ਗਏ। ਜੇ ਆਹ ਨੰਬਰ ਲਊ ਤੇ ਗੁਰਤੇਜ ਦਿਓਲ ਵੱਲੋਂ ਕਹਿੰਦੇ $100 ਦਾ ਮਾਨ ਸਨਮਾਨ ਕੀਤਾ ਜਾਣਾ ਦਿਓਲ ਲੌਜਿਸਟਿਕ ਵੱਲੋਂ। ਆਓ ਸਾਹਮਣੇ ਇੱਕ ਪਾਸੇ ਵੇਖਦਾ ਵੀ ਨੌਜਵਾਨ ਆ ਕਹਿੰਦੇ ਵਾਹਿਗੁਰੂ ਆ ਸੀਚੇਵਾਲ ਪਿੰਡ ਹੈ, ਔਰ ਦੂਜੇ ਪਾਸੇ ਕਹਿੰਦੇ ਅੰਬੇ ਦਾ ਸੁਰ ਸਿੰਘ ਲੱਗੂ ਜ਼ੋਰ ਮੇਰੇ ਪੰਜਾਬੀ ਵੀਰੋ। ਪਰ ਪੁਆਇੰਟ ਜਿਹੜਾ ਹੈ ਸਿੰਘ ਸਭਾ ਕਬੱਡੀ ਕਲੱਬ ਦੇ ਹਿੱਸੇ ਜਾ ਜੁੜਿਆ ਹੈ, ਔਰ 골ਡ ਕੋਸਟ ਦੇ ਗੁਰੂ ਘਰ ਦੇ ਲਈ ਗੇੜਾ ਦਿੱਤਾ ਜਾ ਰਿਹਾ ਹੈ। ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਆਪਣਾ ਬਣਦਾ ਯੋਗਦਾਨ ਉਸ ਗੁਰੂ ਘਰ ਦੀ ਇਮਾਰਤ ਦੇ ਲਈ ਮੇਰੇ ਵੀਰੋ ਜ਼ਰੂਰ ਪਾਈਏ। ਆਓ ਸਾਹਮਣੇ ਪਤਾਰੇ ਵਾਲਾ ਪਿੰਨੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਪਿੰਨੀ ਪਤਾਰੇ ਵਾਲਾ ਪਰ ਇੱਕ ਪਾਸੇ ਵਾਹ ਗੱਭਰੂ ਹੈ, ਲੱਗਿਆ ਪਿਆ ਜ਼ੋਰ। ਆਓ ਸਾਹਮਣੇ ਲੱਗਿਆ ਪਿਆ ਜ਼ੋਰ। ਵਿੱਕੀ ਸ਼ੇਖ ਦੌਲਤ ਪਿੰਡ ਦਾ ਮਾਨ ਸਨਮਾਨ ਹੋਣਗੇ ਵੱਡੇ ਪੱਧਰ ਤੇ। ਆਓ ਗੱਲ ਵੱਖਰੀ ਹੋਣੀ ਮੇਰੇ ਮਿੱਤਰੋ, ਲੱਗੇ ਪਏ ਜ਼ੋਰ ਦੀ ਗੱਲ ਵੀ ਆਸਟ੍ਰੇਲੀਆ ਵਾਲਿਓ ਤਾੜੀਆਂ ਵਾਰੇ। ਵਾਹ ਪੁਆਇੰਟ ਸਟਾਪਰ ਦਾ ਪੁਆਇੰਟ ਅਮਰਜੀਤ ਸਿੰਘ ਜੀ ਬੈਂਸ ਵੱਲੋਂ ਤੇ ਰਾਏ ਬ੍ਰਦਰ ਵੱਲੋਂ $100 ਪਿੰਨੀ ਦੇ ਲਈ ਆਇਆ ਮੇਰੇ ਵੀਰੋ, ਤੇ $100 ਗੋਗੀ ਸ਼ੋਕਰ ਵੱਲੋਂ ਤੇ ਗੁਰਤੇਜ ਦਿਓਲ ਵੱਲੋਂ $100 ਮੇਰੇ ਵੀਰੋ ਇਸ ਵਿੱਕੀ ਸ਼ੇਖ ਦੌਲਤ ਵਾਲੇ ਦੇ ਲਈ ਆਇਆ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਔਰ 5 ਕਿਲੋ ਘਿਓ ਜਿਹੜਾ ਹੈ ਨਿਊਜ਼ੀਲੈਂਡ ਘਿਓ ਵੱਲੋਂ ਦਿੱਤਾ ਜਾਣਾ, ਧੰਨਵਾਦ। ਪਰ ਸਾਹਮਣੇ ਜਲਾਲਪੁਰੀਆ ਆਜ਼ਾਦ ਕਬੱਡੀ ਕਲੱਬ ਨਿਊਜ਼ੀਲੈਂਡ ਵਾਲੇ ਕਹਿੰਦੇ ਵੀ 3 ਜਫੇ $500 ਦੇ ਹੋਣਗੇ। ਜੈਜ ਸੱਤਾ ਤੇ ਐਸਪੀ ਹੁਣਾਂ ਵੱਲੋਂ ਮਾਨ ਸਨਮਾਨ। ਪਰ ਪੁਆਇੰਟ ਬੰਟੀ ਦਾ ਬੋਲ ਬਸੰਤ ਦੇ ਬਸੰਤ ਆਪਾਂ ਅਮਰੀਕ ਨੂੰ ਵੀ ਨਾਲ ਲੈਣਾ, ਸੋ ਬੜੀ ਮਿਹਰਬਾਨੀ। ਅਮਰੀਕ ਸਿੰਘ ਲਾਗੇ ਆ ਜਾਓ। ਲਓ ਸਾਹਮਣੇ ਸੁਲਤਾਨ ਕਬੱਡੀ ਪਾ ਰਿਹਾ ਹੈ। ਹੈਪੀ ਧਾਮੀਨਾ ਜਗਦੀਪ ਪਿੰਡਰ ਦਾ ਨਾਲ ਰੌਕੀ ਭੁੱਲਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਟਰਾਂਸਪੋਰਟ ਵਾਲੇ ਸੱਜਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਜਿਨ੍ਹਾਂ ਨੇ ਲੰਗਰ ਦੀ ਸੇਵਾ ਗਾਇ ਗੱਡਮੀ ਕੀਤੀ ਹੈ। ਇੱਕ ਪਾਸੇ ਅੰਬਾ ਸੁਰ ਸਿੰਘ ਦੀ ਧਰਤੀ ਦਾ ਮੇਰੇ ਵੀਰੋ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਬਲਬੂਲਗੇ ਦੀ ਗੱਲ ਹੈ। ਦਸ਼ਮੇਸ਼ ਪਿਤਾ ਨੇ ਆਪਣੇ ਹੱਥੀ ਦਮਦਮੀ ਟਕਸਾਲ ਬਣਾਈ। ਉਸ ਟਕਸਾਲ ਦੇ ਪਹਿਲੇ ਮੁਖੀ ਕਹਿੰਦੇ ਮੇਰੇ ਦਰਸ਼ਕ ਵੀਰੋ ਬਾਬਾ ਦੀਪ ਸਿੰਘ ਸਨ, ਤੇ 14ਵੇਂ ਮੁਖੀ ਸੰਤ ਗਿਆਨੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਸੀਗੇ।
ਕਿ 10 ਪਿਤਾ ਦਾ ਪੁੱਤ ਸੀ ਤੇ ਪਿੰਡ ਸੀ ਉਹਦਾ ਰੋਡੇ, ਗਲ 'ਚ ਗਾਤਰਾ, ਤੇੜ ਕਸ਼ਹਿਰਾ, ਪਾਉਂਦਾ ਸੀ ਪਿਸਟਲ ਮੋਢੇ, ਗਰਜ ਸ਼ੇਰ ਦੀ ਸੁਣ ਕੇ ਛੜਦਾ ਸੀ ਗਿੱਦੜਾਂ ਨੂੰ ਪਾਲਾ। ਮੈਂ ਸੱਜੇ ਹੱਥ ਨਾਲ ਤੁਰਨਾ, ਮੁੜ ਆਵੇ ਪਿੰਡਰਾਂ ਵਾਲਾ। ਲਾਓ ਸਾਹਮਣੇ ਸੁਲਤਾਨ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਆਓ ਸਾਹਮਣੇ ਨਹੀਂ ਹੋ ਰਹੀ ਸਰਪਿੰਦਰ ਇਧਰ ਆ ਜਾ। ਆਓ ਟੱਕਰ ਸਿਰੇ ਦੀ ਹੈ, ਨੰਬਰ ਸੁਲਤਾਨ ਦਾ ਹੈ। ਇੱਕ $100 ਸੁਲਤਾਨ ਦੇ ਲਈ ਸ਼੍ਰੀ ਗੁਰੂ ਗੋਬਿੰਦ ਸਿੰਘ ਟਰਾਂਸਪੋਰਟ ਦੇ ਰਾਜਵੀਰ ਖੰਗੂੜਾ ਤੇ ਹਰਪ੍ਰੀਤ ਸਿੰਘ ਤੇ ਜਤਿੰਦਰ ਵਿਰਕ, ਇਹਨਾਂ ਭਰਾਵਾਂ ਵੱਲੋਂ ਮਾਇਆ ਦੇ ਗੱਫੇ ਪੁੱਜੇ ਹੈ। ਅੰਬਾ ਸੁਰ ਸਿੰਘ ਦੀ ਧਰਤੀ ਦਾ ਆ ਖਿਡਾਰੀ ਨੂੰ ਅਰਸ਼ ਖੱਖ, ਆਓ ਪਿੰਦਾ ਖੈਰਾ ਲਵ ਖੱਖ, ਉਹਨਾਂ ਨੇ ਕਹਿੰਦੇ ਰੇਂਜ ਰੋਵਰ ਦੇਣੀ ਹੈ ਤੇ ਨੰਬਰ ਜੀ ਜ਼ਰੂਰ। ਮੈਂ ਕਹਿੰਦਾ ਜੀ ਆਪਾਂ ਧੁੱਕੀ ਫੇਰ ਦਾਂਗੇ। ਸੋ ਲੋਕਲ ਸਿੱਖ ਗੇਮਾਂ ਦੀ ਕਮੇਟੀ ਦਾ ਜਿੰਨੇ ਗੁਰੂ ਘਰ ਨੇ ਸਾਰਾ ਧੰਨਵਾਦ। ਲਾਈ ਮਰੀ ਕਾਰ ਸਿਫਤ ਮੁੰਡੇ ਦੀ। ਆਓ ਸਾਹਮਣੇ ਕਹਿੰਦੇ ਪਿੰਨੀ ਪਤਾਰੇ ਵਾਲਾ ਫਿਰ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇਧਰ ਚਾਰ ਨੇ ਚਾਰੇ ਤਿਆਰ ਨੇ, ਨਾਲ ਕਹਿੰਦੇ ਬੱਗਿਆਂ ਦਾ ਕਿੰਗ ਹੈ। ਆਓ ਚਾਰਾਂ ਦੇ ਵਿੱਚ ਕਹਿੰਦੇ ਗਿੰਦੇ ਨੇ ਟਰਾਈ ਕੀਤੀ ਹੈ। ਗੱਲ ਕਹਿੰਦੇ ਜ਼ਿਲ੍ਹੇ ਜਲੰਧਰ ਦੀ ਸਾਡੀ ਲੋਕਲ ਕਮੇਟੀ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਵੱਡੇ ਭਾਈ ਸਾਹਿਬ ਬੈਠੇ ਨੇ, ਦਿਲੋਂ ਦੁਆਵਾਂ ਨੇ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ, ਕਿਉਂਕਿ ਸਿੱਖ ਗੇਮਾਂ ਐਡਾ ਵੱਡਾ ਇਕੱਠ ਔਰ ਕਾਟ ਟੁੱਟ ਕੇ ਮੇਰੇ ਮਿੱਤਰੋ ਰੇਡ ਪੈਣ ਲੱਗੀ ਹੈ। ਰੁਪਿੰਦਰ ਵੱਡੇ ਭਰਾ ਕਹਿੰਦੇ ਵੀ ਪਿੰਨੀ ਦੇ ਲਈ ਵੱਡੇ ਪਿਆਰ, ਆ ਬੰਟੀ ਟਿੱਬੇ ਵਾਲਾ ਪੁੱਜ ਗਿਆ। ਬੰਟੀ ਟਿੱਬੇ ਵਾਲਾ ਆਓ ਸਾਹਮਣੇ ਲੱਗਿਆ ਪਿਆ ਜ਼ੋਰ ਹੈ, ਮੁਕਾਬਲਾ ਸਖਤ। ਬੰਟੀ ਤੇ ਭੁੰਡੀ ਮੱਲਪੁਰ ਐੜਕਾਂ ਵਾਲਾ ਮੇਰੇ ਮਿੱਤਰੋ। ਇਧਰ SGGS ਟਰਾਂਸਪੋਰਟ ਵਾਲੇ ਵੀਰ ਮਾਣ ਕਰਦੇ ਆ ਪਿੰਨੀ ਪਤਾਰੇ ਦੇ ਲਈ ਮੇਰੇ ਵੀਰੋ। ਸਾਡਾ ਨਿਰਮਲ ਢੇਰੀ ਕਪੂਰਿਆਂ ਵਾਲਾ $50 ਦੇ ਮਾਨ ਸਨਮਾਨ ਪੈਦੇ ਕਰਦਾ ਹੈ। ਸਰਦਾਰ ਪ੍ਰੀਤਮ ਸਿੰਘ ਜੀ ਬੈਨੀਪਾਲ ਰੌਣੀ ਪਿੰਡ ਵਾਲਿਆਂ ਦਾ ਧੰਨਵਾਦ ਹੈ। ਰਾਏ ਬ੍ਰਦਰ ਕਹਿੰਦੇ ਵੀ $2000 ਦੀ ਵੱਡੀ ਸਪੋਰਟ ਹੈ। ਹਰਿੰਦਰ ਸਿੰਘ ਜੀ ਸੋਹੀ ਸਾਹਿਬ ਸਾਬੀ ਘੁੰਮਣ ਹੋਣਾ ਦਾ ਧੰਨਵਾਦ। ਆਓ ਸੁਲਤਾਨ ਦੀ ਕਬੱਡੀ ਵੱਡੇ ਮਾਨ ਸਨਮਾਨ SGGS ਟਰਾਂਸਪੋਰਟ ਵਾਲੇ ਸਾਡੇ ਭਰਾ ਖੰਗੂੜਾ ਭਰਾ ਤੇ ਜਤਿੰਦਰ ਹੋਣਾ ਵੱਲੋਂ, ਰਾਜਵੀਰ ਹਰਪ੍ਰੀਤ ਹੋਣਾ ਵੱਲੋਂ ਇਹ ਮਾਨ ਸਨਮਾਨ ਆਏ ਹੈ। ਸਰਵਜੋਤ ਸਿੰਘ ਜੀ ਵੱਡੀਆਂ ਜ਼ਿੰਮੇਵਾਰੀਆਂ ਨੇ। ਅਗਲੇ ਸਾਲ 36ਵੀਆਂ ਕਹਿੰਦੇ ਸਿੱਖ ਗੇਮਾਂ ਐਡੀਲੇਡ ਦੇ ਵਿੱਚ ਹੋਣਗੀਆਂ, ਗੱਲਾਂ ਹੋਣਗੀਆਂ ਸਮੇਂ ਦੀਆਂ। ਪਰ ਆ ਅੰਬਾ ਆ ਸੁਰ ਸਿੰਘ ਪਿੰਡ ਦਾ ਜਲਾਲਪੁਰੀਆ ਨੌਜਵਾਨਾਂ, ਇੱਕ ਪਾਸੇ ਪਾਲਾ ਜਲਾਲਪੁਰੀਆ ਗੋਲਡ ਕੋਸਟ ਦੇ ਵਿੱਚ ਪੁੱਜਾ ਹੋਇਆ ਹੈ। ਚੌਧਰੀ ਗਰੁੱਪ ਵਾਲੇ ਕਹਿੰਦੇ ਤਿੰਨਾਂ ਦਾ 500 ਦੇਵਾਂਗੇ, ਆਜ਼ਾਦ ਵਾਲੇ ਕਹਿੰਦੇ ਤਿੰਨਾਂ ਦਾ 500 ਦੇਵਾਂਗੇ। ਪਰ ਸਾਹਮਣੇ ਪਿੰਨੀ ਦੇ ਲਈ $100 ਮੇਰੇ ਵੀਰੋ ਵਿੱਕੀ ਚੌਧਰੀ ਤੇ ਅਜੇ ਹੋਣਾ ਬਿੰਦੂ ਹੋਣਾ ਵੱਲੋਂ ਮਾਣੇ ਦੇ ਗੱਫੇ ਆਏ ਹੈ। ਬਹੁਤ ਬਹੁਤ ਧੰਨਵਾਦ। ਅੰਬੇ ਦੇ ਲਈ $100 ਗੁਰਤੇਜ ਦਿਓਲ ਲੌਜਿਸਟਿਕ ਵੱਲੋਂ ਜੀ। ਆਓ ਜੀ ਬਸੰਤ ਜੀ, ਤਰਮਨ ਦਿਓਲ ਹੋਣਾ ਵੱਲੋਂ ਵੱਡੇ ਮਾਨ ਸਨਮਾਨ ਆਏ ਆ ਜੀ, ਧੰਨਵਾਦ। ਲਓ ਤਰਮਨ ਦਿਓਲ ਤਿੰਨੇ ਬੁਲਾਰਾਂ ਲਈ ਕਾਫੀ ਮਾਣ ਭੇਜੇ ਹੈ। ਨਾਲ ਉਧਰ ਸਾਡੇ ਸ਼੍ਰੀ ਗੁਰੂ ਗੋਬਿੰਦ ਸਿੰਘ ਟਰਾਂਸਪੋਰਟ ਵਾਲੇ ਵੀ ਤਿੰਨਾਂ ਬੁਲਾਰਾਂ ਲਈ $100 ਭੇਜਦੇ ਆ। ਰਾਜਵੀਰ ਖੰਗੂੜਾ, ਹਰਪ੍ਰੀਤ ਤੇ ਜਤਿੰਦਰ ਹੋਣੀ। ਆਓ ਸਾਹਮਣੇ ਸੁਲਤਾਨ ਪਟਿਆਲੇ ਜ਼ਿਲ੍ਹੇ ਵਾਲਾ ਹੈ। ਇੱਕ ਕਬੱਡੀ ਦਾ ਵੀ ਸੁਲਤਾਨ ਹੈ, ਇੱਕ ਕਬੱਡੀ ਦੀ ਜਿੰਦਜਾਨ ਹੈ। ਲੋਕਲ ਕਮੇਟੀ ਦੇ ਸਿੱਖ ਗੇਮਾਂ ਦੇ ਹੈਪੀ ਧਾਮੀ ਦਾ, ਜਗਦੀਪ ਪਿੰਡਰ ਦਾ, ਰੌਕੀ ਭੁੱਲਰ ਦਾ, ਸਾਰਿਆਂ ਦਾ ਧੰਨਵਾਦ ਹੈ। ਅੰਬਾ ਸੁਰ ਸਿੰਘ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ ਕਿ ਨੇਜਿਆਂ ਉੱਤੇ ਬੱਚੇ ਟੰਗਾਏ, ਉੱਤੋਂ ਲੰਘਾਈਆਂ ਰੇਲਾਂ, ਸੁਰੰਗਾਂ ਪੱਟ ਕੇ ਲੰਘ ਜਾਂਦੇ ਆ, ਕਾਹਨੂੰ ਡੱਕਦੀਆਂ ਜੇਲਾਂ। ਆਓ ਗੁਰੂ ਦਾ ਖਾਲਸਾ ਹੈ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਓਂਕਾਰ ਗਰੇਵਾਲ ਵੀ ਓਂਕਾਰ ਸੇਖੋਂ ਪੁੱਜਿਆ ਹੋਇਆ, ਪਰ ਜਲਾਲਪੁਰੀਆ ਪਾਲਾ ਤੇ ਅੰਬਾ ਤੇ ਜਲਾਲਪੁਰੀਆ, ਪਰ ਨੰਬਰ ਅੰਬੇ ਨੇ ਜੋੜ ਦਿੱਤਾ ਹੈ। 13 ਮਈ ਦੀਆਂ ਡੇਟਾਂ ਮਲਡੂਰੇ ਦੇ ਕਬੱਡੀ ਟੂਰਨਾਮੈਂਟ ਦੀਆਂ ਹੋਣੀਆਂ, ਮਲਡੂਰੇ ਵਿੱਚ ਵੀ ਪੁੱਜਣਾ ਹੈ। ਆਓ ਸਾਹਮਣੇ ਕਬੱਡੀ ਪਿੰਨੀ ਪਤਾਰੇ ਵਾਲਾ ਪਾਉਣ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਉਧਰ ਬਾਬਾ ਬੁੱਢਾ ਸਾਹਿਬ ਸਪੋਰਟਸ ਕਲੱਬ ਮੇਰੇ ਵੀਰੋ ਪੈਕਿੰਗ ਵਾਲਿਆਂ ਨੇ ਵਾਲੀਬਾਲ ਸ਼ੂਟਿੰਗ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕਰ ਲਿਆ, ਪਰ ਸਾਹਮਣੇ ਨਹੀਂ ਹੋ ਰਹੀ ਸੈ। ਆਓ ਨਹੀਂ ਹੋ ਰਹੀ ਸੈ ਨੰਬਰ ਪਿੰਨੀ ਪਤਾਰੇ ਵਾਲੇ ਨੇ ਆਪਣੀ ਟੀਮ ਦੇ ਲਈ ਜੋਰ ਦਿੱਤਾ। ਲਾਈ ਅਮਰੀਕ ਸਿੰਘ ਅਗਲੀ ਕਬੱਡੀ ਦੇ ਨਾਲ ਪਾਸ ਸਾਂਝ। ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਉਧਰ ਮਨਦੀਪ ਧਾਮੀ, ਹਰਮਿੰਦਰ ਪੰਧੇਰ, PNB ਟਰਾਂਸਪੋਰਟ, ਸਵਰਨਾ ਰਾਉਕੇ, ਉਹ ਭਰਾਵਾਂ ਨੇ ਐਲਾਨ ਕੀਤਾ ਵੀ ਰੁਪਿੰਦਰ ਜਿਹੜੇ ਵੀ ਮੇਲੇ ਤੇ ਜਿਹੜੀ ਵੀ ਚੀਜ਼ ਆਖੇਗਾ ਉਸੇ ਨਾਲ ਹੀ ਕਹਿੰਦੇ ਸਨਮਾਨ ਹੋਵੇਗਾ। ਰੁਪਿੰਦਰ ਜਲਾਲ ਨੂੰ ਵੱਡੀ ਮੁਬਾਰਕਬਾਦ ਹੈ। ਇੱਧਰ ਕਹਿੰਦੇ ਮੇਨ ਸਪਾਂਸਰ ਨੇ ਸਾਡੇ ਭਰਾ ਸਿੱਖ ਗੇਮਾਂ ਦੇ, ਬਹੁਤ ਵੱਡਾ ਧੰਨਵਾਦ ਹੈ। ਲਓ ਬੰਟੀ ਟਿੱਬੇ ਵਾਲਾ। ਕੋਈ ਵੀ ਅੰਬੇ
ਨੂੰ ਜੱਫੇ ਲਾਊਗਾ $300 ਸਿੰਘ ਡੇਰੀ ਘਿਓ ਦੇ ਤੇ ਪੰਜਾਬੀ ਪੈਲਸ ਜੇ ਅੰਬੇ ਨੂੰ ਨਾ ਲੱਗੇ ਫਿਰ ਅੰਬੇ ਨੂੰ ਦੇਣੇ ਬਣੇ ਪੈਸੇ ਅੰਬੇ ਨੂੰ ਹਾਂ ਲਓ ਸਾਹਮਣੇ ਅਗਲੀ ਕਬੱਡੀ ਸੁਲਤਾਨ ਦੀ ਮੇਰੇ ਵੀਰੋ ਸੰਦੀਪ ਸੁਲਤਾਨ ਸ਼ਮਸ਼ਪੁਰੀਆ ਪਟਿਆਲੇ ਵਾਲਾ ਭਾਦਸੋਂ ਦੇ ਇਲਾਕੇ ਦਾ ਖਿਡਾਰੀ। ਆਓ ਸਾਹਮਣੇ 4 ਸਿੰਘ ਸਭਾ ਕਬੱਡੀ ਕਲੱਬ ਦੇ ਬੁਲਗੁਲ ਕੇ ਵੱਲੋਂ ਰੇਡ ਕਹਿੰਦੇ ਸੁਲਤਾਨ ਦੀ ਪੈ ਚੁੱਕੀ ਹੈ ਮੇਰੇ ਵੀਰੋ। ਆਓ ਸਾਹਮਣੇ 4 ਨੇ, 4ਾਂ ਦੇ ਵਿੱਚੋਂ ਕੌਣ ਕੋਸ਼ਿਸ਼ ਕਰਦਾ ਹੈ, ਗੱਲ ਸਮੇਂ ਦੀ ਤੇ ਸੁਲਤਾਨ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਦੋਨੋਂ ਟੀਮਾਂ ਦੇ ਲਈ $100 ਥਾਂਦੀ ਬ੍ਰਦਰ ਥਾਂਦੀ ਟਰਾਂਸਪੋਰਟ ਵਾਲੇ ਸਿਡਨੀ ਤੋਂ ਮਾਨ ਸਨਮਾਨ ਪੁੱਜਦਾ ਕਰਦੇ ਆ। ਧੰਨਵਾਦ ਹੈ SGGS ਟਰਾਂਸਪੋਰਟ ਦਾ, ਪਨਵਿਕ ਦਾ ਬਹੁਤ ਵੱਡਾ ਰੋਲ ਹੈ ਅੱਜ ਦੇ ਇਸ ਖੇਡ ਮੇਲੇ ਦੇ ਲਈ, ਆ ਸਿੱਖ ਗੇਮਾਂ ਦੇ ਲਈ ਮੇਰੇ ਮਿੱਤਰੋ। ਆ ਸੁਲਤਾਨ ਦੇ ਲਈ $500 ਬਿਕਰਮਜੀਤ ਸਿੰਘ ਜੀ ਬਾਜਵਾ ਸਾਹਿਬ ਮੇਰੇ ਵੀਰੋ ਮਾਣ ਕਰਨਗੇ। ਉਧਰ ਜੋਤੀ ਰਾਏ ਆ ਨਾਲ ਸਾਬੀ ਕੁਲਾਰ ਹੈ, ਗੋਪੇ ਬੈਂਸ ਨੂੰ ਮਾਣ ਹੈ ਮੇਰੇ ਮਿੱਤਰੋ, ਸੇਵੇ ਰਾਣੇ ਨੂੰ ਮਾਣ ਹੈ, ਰਾਏ ਬ੍ਰਦਰ ਨੂੰ ਮਾਣ ਹੈ, ਜਲਾਲਪੁਰੀਏ ਪਾਲੇ ਤੇ। ਪਰ ਸਾਹਮਣੇ ਵੇਖਣਾ ਵੀ ਅੰਬਾ ਪੁਆਇੰਟ ਲੈ ਕੇ ਵਾਪਸ ਗਿਆ। ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਸੁਲਤਾਨ ਦੀ। ਲਓ ਸੁਲਤਾਨ ਫੇਰ ਆ ਗਿਆ ਸਤਨਾਮ ਸਿੰਘ ਜੀ, ਉਧਰ ਬੋਲਾਂ ਦਾ ਮਾਣ $50 ਦੇ ਨਾਲ ਗੁਰਤੇਜ ਦਿਆਲ ਵੱਲੋਂ ਅੰਬੇ ਲਈ $100 ਪੁੱਜਦਾ ਹੋਇਆ ਗੁਰਤੇਜ ਦਿਆਲ ਵੱਲੋਂ। ਲਓ ਸੁਲਤਾਨ ਸ਼ਮਸ਼ਪੁਰੀਆ ਬਲਬੂਲ ਦੀ ਟੀਮ ਵੱਲੋਂ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ। ਸਿੰਘ ਸਭਾ ਦਾ ਕਹਿੰਦੇ ਪ੍ਰੋਫੈਸਰ ਨਿਰਮਲ ਸਿੰਘ ਦਾ ਬਹੁਤ ਵੱਡਾ ਨਾਮ ਹੈ। ਰੋਨੀ ਰੰਧਾਵੇ ਹੁਣੀ ਪੁੱਜੇ ਹੋਇਆ, ਟੈਰੀ ਕੁਨਰ ਹੁਣੀ, ਪਰ ਨੰਬਰ ਸੁਲਤਾਨ ਨੇ ਜੋੜਿਆ। ਆਓ ਸਾਹਮਣੇ ਕਿ ਜਿੱਥੇ ਪੈਣ ਕਬੱਡੀਆਂ ਉਹ ਕਰਮਾਂ ਵਾਲੀਆਂ ਥਾਵਾਂ ਨੇ, ਜਿੰਨਾ ਜੰਮੇ ਖਿਡਾਰੀ ਉਹ ਧਨ ਹੁੰਦੀਆਂ ਮਾਵਾਂ ਨੇ। $100 ਸੁਲਤਾਨ ਦੇ ਲਈ SGS ਟਰਾਂਸਪੋਰਟ ਵਾਲੇ ਸਾਡੇ ਮਿੱਤਰਾਂ ਵੱਲੋਂ ਇਹ ਸੁਲਤਾਨ ਦੇ ਲਈ $100 ਪੁੱਜਦਾ ਹੋਇਆ। ਆਓ ਸਾਹਮਣੇ ਕਬੱਡੀ ਅੰਬਾ ਪਾ ਰਿਹਾ ਦਰਮਨ ਦਿਆਲ ਵੱਲੋਂ ਔਰ $100 ਸੁਲਤਾਨ ਤੇ ਪਾਲੇ ਲਈ $100 ਪੁੱਜਿਆ ਤਰਮਨ ਦਿਆਲ ਦੇ ਵੱਲੋਂ। ਆਓ ਸਾਹਮਣੇ ਨੰਬਰ, ਇਹ ਨੰਬਰ ਦੱਸੋ ਜੀ ਕਿਹੜੇ ਪਾਸੇ ਅੰਬੇ ਦਾ ਨੰਬਰ, ਧਾਵੀ ਦਾ ਪਿੰਨੀ ਪਤਾਰੇ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਗੁਰਤੇਜ ਸਾਡੇ ਦਿਆਲ ਸਾਹਿਬ ਬੋਲਾਂ ਦਾ ਮਾਣ ਤਿੰਨੇ ਬੁਲਾਰਿਆਂ ਦਾ $100 ਨਾਲ ਕਰ ਗਏ ਹੈ। ਆਓ ਸਾਹਮਣੇ ਕਬੱਡੀ ਪਿੰਨੀ ਪਤਾਰੇ ਵਾਲੀ ਪਈ ਹੈ, ਮੰਗੀ ਬੱਗਿਆਂ ਵਾਲਾ, ਪਰ ਆ ਕਹਿੰਦੇ ਮਾਝੇ ਵਾਲਾ ਮਝਾਲ ਵੀਰਾ ਸਰਹਾਲੀ ਵਾਲਾ ਮੇਰੇ ਵੀਰੋ ਹੋ ਗਿਆ ਸਾਹਮਣੇ। ਨਹੀਂ ਉਹ ਰਿਸਾ ਹੈ ਟੱਕਰ ਸਿਰੇ ਦੀ। ਆਓ ਮੁੰਡਾ ਲਾਲਾ ਸੁੱਟਦਾ ਹੈ, ਪਤਾਰੇ ਵਾਲਾ ਪਿੰਨੀ ਇੱਕ ਤਗੜਾ ਨੰਬਰ ਜੋੜ ਗਿਆ। ਅਗਲੀ ਕਬੱਡੀ ਮੈਦਾਨ ਦੇ ਵਿੱਚ ਫੇਰ ਆ ਅਮਰੀਕ ਸਿਆਕਾਰ ਵੀ ਸਿਫਤ ਜਰਾ ਉਧਰ ਹਰ ਸਟਾਪ ਦੇ ਉੱਪਰ 5 ਕਿਲੋ ਘਿਓ ਜਿਹੜਾ ਹੈ, ਔਰ ਉਧਰ ਸਾਡੇ ਅੰਬੇ ਦੀਆਂ 3 ਰੇਟਾਂ ਦੇ ਉੱਪਰ $300 ਜਿਹੜਾ ਸਿੰਘ ਡੇਰੀ ਉਹਨਾਂ ਵੱਲੋਂ ਦਿੱਤਾ ਜਾਵੇਗਾ। ਅੰਬੇ ਦੀਆਂ 3 ਰੇਟਾਂ ਦੇ ਉੱਪਰ $300 ਦਿੱਤਾ ਜਾਵੇਗਾ। ਔਰ ਸਾਡੇ ਸਿੰਘ ਡੇਰੀ ਔਰ ਨਾਲ ਸਾਡੇ ਪੰਜਾਬੀ ਪੈਲਸ ਤੋਂ ਸਾਡੇ ਵੀਰ ਨੇ, ਅਸੀਂ ਉਹਨਾਂ ਦਾ ਬੱਬੀ ਹੋਣੀ ਬੱਲੀ ਹੋਣੀ ਵੀਰ ਨੇ, ਉਹਨਾਂ ਵੱਲੋਂ ਅੰਬੇ ਦੀਆਂ 3 ਰੇਟਾਂ ਤੇ $300 ਹੋਵੇਗਾ। ਸੁਲਤਾਨ ਵਾਸਤੇ $500 ਜਿਹੜਾ ਬੇਗਰਮ ਬਾਜਵਾ ਜੀ ਸਾਡੇ ਮਾਈਗ੍ਰੇਸ਼ਨ ਵਾਲੇ ਇਮੀਗ੍ਰੇਸ਼ਨ ਵਾਲੇ ਵੀਰ ਨੇ, ਉਹਨਾਂ ਨੇ ਪੁੱਜਦਾ ਕਰ ਦਿੱਤਾ ਹੈ। ਉਹਨਾਂ ਦੇ ਪੈਸੇ ਸਾਡੇ ਕੋਲੇ ਆ ਗਏ ਆ। ਸੁਲਤਾਨ ਦੇ ਪੈਸੇ ਸੁਲਤਾਨ ਸਾਥੋਂ ਆ ਕੇ ਲੈ ਜਾਵੇ, ਉਹ ਵੀਰਾਂ ਨੂੰ ਬੇਨਤੀ ਆ। ਆਓ ਸਾਹਮਣੇ ਰੇਡਾਂ ਜਿਹੜੀਆਂ ਖੇਡ ਦੇ ਮੈਦਾਨ ਦੇ ਵਿੱਚ ਪੈ ਰਹੀ ਹੈ, ਜੱਫੇ ਲੱਗ ਰਹੇ ਆ। ਇੰਦਰਪਾਲ ਪੈਸੇ ਲੈ ਜਾਓ, ਪਾਲੇ ਦੇ ਸੁਲਤਾਨ ਦੇ ਪੈਸੇ ਨੇ। ਆ ਜਾਓ ਇੱਧਰ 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 ਲੈ ਵੀ ਰੁਪਿੰਦਰ ਆ ਨੌਜਵਾਨ। ਲਓ ਬਹੁਤ ਸੋਹਣਾ ਮੈਚ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਵਿੱਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਆਪਣੇ ਜ਼ਰੂਰੀ ਰੁਝੇਵੇਂ ਛੱਡ ਕੇ ਗੇਮਾਂ ਤੇ ਪੁੱਜਦੇ ਹੋ, ਮਾਣ ਵਧਾਉਂਦੇ ਹੋ। ਔਰ ਇਸ ਤੋਂ ਬਾਅਦ ਮੈਚ ਮੇਰੇ ਵੀਰੋ ਲੋਕਲ ਵੀ ਖੇਡੇ ਜਾਣਗੇ। ਔਰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਸਾਰੀਆਂ ਫੈਡਰੇਸ਼ਨਾਂ ਨੂੰ ਬੇਨਤੀ ਕਰਦਾ ਵੀ ਠੀਕ ਆਪਾਂ ਕਬੱਡੀ ਕਰਾਉਣੀ ਹੈ, ਪਰ ਪਿਆਰ ਸਤਿਕਾਰ ਬੜਾ ਜ਼ਰੂਰੀ। ਆਓ ਸਾਹਮਣੇ ਸਾਹਮਣੇ ਆ ਥੋੜਾ ਸਾਊਂਡ ਸੈੱਟ ਕਰ ਦਿਓ। ਹੈਲੋ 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 ਆ ਸਾਊਂਡ ਸੈੱਟ ਕਰਿਓ ਜੀ, ਬੜੀ ਮਿਹਰਬਾਨੀ ਹੋਊਗੀ। ਅੰਬਾ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ SGGS ਟਰਾਂਸਪੋਰਟ ਦਾ ਬਹੁਤ ਬਹੁਤ ਧੰਨਵਾਦ ਆ, ਵੱਡਾ ਰੋਲ। ਔਰ ਅਗਲੀ ਕਬੱਡੀ ਸੁਲਤਾਨ ਦੀ। ਸੁਲਤਾਨ ਹੈਲੋ ਆ ਚਲਾ ਦਿਓ ਬਾਬਿਓ, ਆ ਕਰ ਦਿਓ ਸੈੱਟ ਜੀ ਮਾੜਾ ਜਿਹਾ। ਹੈਲੋ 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 ਲਓ ਸਾਹਮਣੇ ਸੁਲਤਾਨ ਦੀ ਰੇਡ ਤੇ 4 ਵਿੱਕੀ ਸ਼ੇਖ ਦੌਲਤ ਵਾਲਾ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਇਸ ਵੇਲੇ ਧਾਵੀ ਦੇ ਹਿੱਸੇ ਜੁੜਦਾ ਹੋਇਆ। ਰੁਪਿੰਦਰ ਸਿੰਘ ਜੀ ਬਰਾੜ ਸਾਹਿਬ ਹੈ
ਸਾਡੇ ਬਠਿੰਡੇ ਵਾਲੇ ਜਿਹੜੇ ਚੇਅਰਮੈਨ ਨੇ ਪਨਵਿਕ ਗਰੁੱਪ ਦੇ ਸਰਬਜੋਤ ਸਿੰਘ ਜੀ ਕਹਿੰਦੇ ਸਾਡੇ ਭਰਾ ਨੇ, ਸਾਨੂੰ ਮਾਣ ਹੈ ਕਿ ਸਾਨੂੰ ਫਕਰ ਦੋਸਤਾਂ ਤੇ ਸਾਡੀ ਹੋਣ ਯਾਰੀ ਦੇ ਚਰਚੇ ਰਾਜੇ ਖੇਲੇ ਸਹੁੰ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਆਓ ਜਲਾਲਪੁਰੀਆ ਤਿਆਰ ਹੈ, ਵਾਹਿਗੁਰੂ ਤਿਆਰ ਹੈ, ਆਓ ਟਿੱਬੇ ਵਾਲਾ ਤਿਆਰ ਵਰ ਤਿਆਰ, ਪਰ ਬੰਟੀ ਤੇ ਪਾਲਾ ਤੇ ਬੰਟੀ ਜੋ ਪੁਆਇੰਟ ਸਿੰਘ ਸਭਾ ਕਬੱਡੀ ਕਲੱਬ ਦਾ ਹੈ, ਪੁਆਇੰਟ ਰੇਡਰ ਦਾ ਹੈ, ਪੁਆਇੰਟ ਇਸ ਵੇਲੇ ਮੇਰੇ ਵੀਰੋ ਨੌਜਵਾਨ ਬੰਟੀ ਦਾ ਹੈ। ਆਪਣੀ ਟੀਮ ਦੇ ਲਈ ਨੌਜਵਾਨ ਨੇ ਪੁਆਇੰਟ ਦਾ ਵਾਅਦਾ ਕਰ ਦਿੱਤਾ ਹੈ। ਬਹੁਤ ਖੂਬਸੂਰਤ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ, ਬਹੁਤ ਹੀ ਚੋਟੀ ਦਾ ਮੁਕਾਬਲਾ ਹੈ ਇਸ ਵੇਲੇ। ਫਾਈਨਲ ਖੇਡ ਮੈਦਾਨ ਅੰਦਰ ਸਿੱਖ ਗੇਮਾਂ ਦਾ ਫਾਈਨਲ ਬੁਲਗੁਲਗਾ ਤੇ ਕਹਿੰਦੇ ਸਿੰਘ ਸਭਾ ਦਾ ਮੇਰੇ ਮਿੱਤਰੋ, ਵੱਡੇ ਬਜਟ ਦੀਆਂ ਟੀਮਾਂ ਨੇ। ਆਓ ਲੱਗਿਆ ਪਿਆ ਜ਼ੋਰ, ਜੇ ਮੰਗੀ ਜਫਾ ਲਾ ਦੂ, ਜਿੰਦੀ ਹੰਸਰਾ ਪਿੰਦਾ ਖਹਿਰਾ ਅਰਸ਼ ਖਾਕੋਣਾ ਵੱਲੋਂ ਤੇ ਨਾਲ ਮੰਗ ਟੋਣਾ ਵੱਲੋਂ ਗੁਰਤੇਜ ਦਿਓਲ ਹੋਣਾ ਵੱਲੋਂ ਇਹ ਮਾਨ ਸਨਮਾਨ ਹੋਣਗੇ। ਸੁੱਖੀ ਖੰਗੂੜਾ ਜੀ ਤੇ ਸ਼ੇਰੇ ਖੰਗੂੜੇ ਵੱਲੋਂ ਕਿਹਦੇ ਲਈ ਜੀ? ਪਿੰਦਰੀ ਦੇ ਲਈ, ਸੌਰੀ ਆ ਨੌਜਵਾਨ ਪਤਾਰੇ ਵਾਲੇ ਦੇ ਲਈ ਆਇਆ। ਮਾਂ ਦੇ ਗੱਫੇ $100 ਦੇ ਮੇਰੇ ਤੋਂ ਆ ਕੇ ਜਰੂਰ ਪ੍ਰਾਪਤ ਕਰ ਲਿਓ ਜੀ, ਬੜੀ ਮਿਹਰਬਾਨੀ। ਆਓ ਜੀ, ਆਓ ਰੀਪਲੇ ਆ ਜੀ ਇਸ ਪੁਆਇੰਟ ਦਾ, ਇਸ ਨੰਬਰ ਦਾ ਰੀਪਲੇ ਆ। ਸਿੱਖ ਗੇਮ ਹੈ। ਕਿੰਨੀ ਸੰਗਤ ਪਿੰਡਰਾਂ ਵਾਲੇ ਸੰਤਾਂ ਨੂੰ ਪਿਆਰ ਕਰਦੇ, ਕਿਹੜੀ ਤਾੜੀ ਮਾਰ ਕੇ ਦੱਸਿਓ ਜਰਾ ਵੀ ਪਿੰਡਰਾਂ ਵਾਲੇ ਸੰਤਾਂ ਨੂੰ ਪਿਆਰ ਕਰਦੇ ਆ। ਮੈਂ ਪੰਜਾਬ ਦੇ ਟੂਰਨਾਮੈਂਟ ਦੇ ਹਿੱਕ ਠੋਕ ਕੇ ਬੋਲਦਾ, ਪਰ ਮੈਨੂੰ ਬਾਹਲੇ ਵੀਰਾਂ ਨੇ ਕਿਹਾ ਵੀ ਸ਼ੇਰ ਸੁਣਾ ਦਿਓ, ਆਪਣੀ ਕਬੱਡੀ ਜ਼ਰੂਰੀ ਹੈ। ਅਗਲੇ ਟੂਰਨਾਮੈਂਟਾਂ ਦੇ ਨਵੇਂ ਲਿਖਿਆ ਨਵੇਂ ਸੁਣਾਊਂਗਾ। ਇੱਕ ਵਾਰੀ ਪਿੰਡਰਾਂ ਵਾਲੇ ਸੰਤਾਂ ਦੇ ਨਾਂ ਤੇ ਫੇਰ ਤਾੜੀ ਮਾਰ ਦਿਓ ਦਰਸ਼ਕ ਵੀਰ। ਆਹ ਸੰਗਤ ਪਿਆਰ ਕਰਦੀ ਹੈ। ਜਿਹੜੇ ਵਿਕੇ ਨਹੀਂ ਉਹਨਾਂ ਦੀਆਂ ਤਸਵੀਰਾਂ ਵਿਕਦੀਆਂ ਬਾਈ। 1 ਲੱਖ ਅਮਰੀਕਨ ਅਰਬ ਡਾਲਰ ਦੀ ਪੇਸ਼ਕਾਰੀ ਕਰੀ ਪਿੰਡਰਾਂ ਵਾਲੇ ਸੰਤਾਂ ਨੂੰ, ਕਹਿੰਦੇ ਸਿੱਧਾ ਮੁੱਖ ਮੰਤਰੀ ਬਣ ਜਾ ਪੰਜਾਬ ਦਾ, ਦਸ਼ਮੇਸ਼ ਪਾਰਟੀ ਬਣਾ ਲਾ। ਜੁੱਤੀ ਦੀ ਨੋਕ ਤੇ ਰੱਖਿਆ ਪਿੰਡਰਾਂ ਵਾਲੇ ਸੰਤਾਂ ਨੇ ਮੇਰੇ ਵੀਰੋ। ਉਹ ਵਿਕੇ ਨਹੀਂ, ਉਹਨਾਂ ਦੀਆਂ ਤਸਵੀਰਾਂ ਵਿਕਦੀਆਂ ਕਿ ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਆਓ ਸਿੱਖ ਗੇਮਾਂ ਦੇ ਵਿੱਚ ਇਹ 84 ਦਾ ਇਤਿਹਾਸ ਬੜਾ ਵੱਡਾ ਮੇਰੇ ਵੀਰੋ, ਔਰ ਮਨ 'ਚ ਮੇਰੇ ਵੀ ਬੜਾ ਭਰਿਆ ਸੀਗਾ ਕਿ ਮੈਂ ਪਿੰਡਰਾਂ ਵਾਲੇ ਸੰਤਾਂ ਦੇ ਬੋਲਾਂ ਤੋਂ ਖੁਸ਼ ਹੋ ਗਏ ਬਾਈ। $200 ਦੇ ਗਿਆ। ਜੇ ਤੇਰੀ ਵੀ ਜਾਨ ਆ ਤੇ ਮੇਰੀ ਵੀ ਜਾਨ ਹੈ। ਆਓ ਕਬੱਡੀ ਦੇ ਨਾਲ ਜੁੜੀਏ, ਆਓ ਜੁੜੀਏ ਕਬੱਡੀ ਦੇ ਨਾਲ। ਰੁਪਿੰਦਰ ਸਿੰਘ ਕੀ ਆਓ ਸਾਹਮਣੇ ਨਹੀਂ ਹੋ ਰਹੀ ਸਾ ਲੱਗਿਆ ਜ਼ੋਰ। ਨੰਬਰ ਸਟਾਪਰ ਨੇ ਆਪਣੀ ਟੀਮ ਦੇ ਹਿੱਸੇ ਥਾਂਦੀ ਟਰਾਂਸਪੋਰਟ ਵੱਲੋਂ ਵਾਹਿਗੁਰੂ ਦੇ 3 ਜਫੇ $200 ਦੇ ਹੋਣੇ ਆ। 3 ਜਫੇ ਅਮਰਜੀਤ ਬੈਂਸ ਵੱਲੋਂ $100 ਦਿੱਤਾ ਗਿਆ ਵਾਹਿਗੁਰੂ ਸੀਚੇ ਵਾਲੀਏ ਨੂੰ। ਰੁਪਿੰਦਰ 500 ਕਿਹਦੇ ਲਈ? ਰਾਏ ਬ੍ਰਦਰਜ਼ ਬਬਲੀ ਸਾਡਾ ਵੀਰ ਤੇ ਨਾਲ ਰਾਏ ਬ੍ਰਦਰਜ਼, ਔਰ ਇਹਨਾਂ ਵੱਲੋਂ $500 ਵਾਹਿਗੁਰੂ ਲਈ ਹੈ। ਸੁਲਤਾਨ ਸ਼ਮਸ਼ਪੁਰੀ ਹੈ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਅਰਬਨ ਪੇਂਡੂ ਪ੍ਰੋਡਕਸ਼ਨ ਵਾਲਿਆਂ ਦਾ ਵੀ ਧੰਨਵਾਦ। ਲਓ ਸਾਹਮਣੇ $100 ਪਾਲਰੀ ਭੇਜਦੇ ਆ, ਪਰ ਇਧਰ ਵੀਰਾ ਸਰਾਲੀ ਵਾਲਾ ਤੇ ਸੁਲਤਾਨ ਸ਼ਮਸ਼ਪੁਰੀ ਆ ਮੇਰੇ ਵੀਰੋ। ਇੱਕ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋਨ ਵਿੱਚ ਕਾਮਯਾਬ ਹੈ। ਬੰਟੀ ਟਿੱਬਿਆਂ ਵਾਲਾ ਆ ਖਿਡਾਰੀ ਦਾ ਇਲਾਕਾ ਮੇਰੇ ਵੀਰੋ ਨੇ ਸੁਲਤਾਨਪੁਰ ਲੋਧੀ ਦਾ ਇਲਾਕਾ ਹੈ, ਜਿਸ ਧਰਤੀ ਦੇ ਉੱਪਰ ਬਾਬੇ ਨਾਨਕ ਨੇ ਹੱਟ ਚਲਾਈ ਤੇ 13 ਕਰਕੇ ਤੋਲਿਆ। ਵਹੀ ਨਦੀ ਮੇਰੇ ਵੀਰੋ ਮੌਜੂਦ ਹੈ, ਗੁਰਦੁਆਰਾ ਬੇਰ ਸਾਹਿਬ ਦੀ ਧਰਤੀ। ਆਓ ਸਾਹਮਣੇ ਇਹ ਉਸੇ ਇਲਾਕੇ ਦਾ ਬੰਟੀ ਪਰ ਦੂਸਰੇ ਪਾਸੇ ਵਾਹਿਗੁਰੂ। ਆਓ ਟੱਕਰ ਸਿਰੇ ਦੀ। ਆਓ ਲੱਗਿਆ ਪਿਆ ਜ਼ੋਰ ਮੇਰੇ ਦਰਸ਼ਕ ਵੀਰੋ। ਨੰਬਰ ਬੰਟੀ ਦਾ ਹੈ, ਵਾਹਿਗੁਰੂ ਸੀਚੇ ਵਾਲੀ ਹੈ। ਨੰਬਰ ਬੰਟੀ ਨੇ ਜੋੜਿਆ। ਲੈ ਵੀ ਅਮਰੀਕ ਕਰਦੇ ਸਿਫਤ ਯਾਰਾ। ਆਓ ਸਾਹਮਣੇ ਕਹਿੰਦੇ ਸੁਲਤਾਨ ਕਬੱਡੀ ਪਾ ਰਿਹਾ ਹੈ। ਉਧਰ ਵੀਜ਼ਾ ਵਾਈਫਸ ਦਾ ਧੰਨਵਾਦ ਹੈ। ਵੀਜ਼ਾ ਵਾਈਫਸ ਉਹਨਾਂ ਵੱਲੋਂ ਵੀ ਵੱਡੇ ਪਿਆਰ ਨੇ, ਵੱਡੇ ਸਤਿਕਾਰ ਨੇ। ਵੀਜ਼ਾ ਵਾਈਫਸ ਦਾ ਬਹੁਤ ਧੰਨਵਾਦ ਹੈ। ਵੀਜ਼ਾ ਵਾਈਫਸ ਦਾ ਬਹੁਤ ਵੱਡਾ ਧੰਨਵਾਦ ਹੈ ਸਾਡੇ ਵੀਰ ਨੇ। ਉਧਰ ਸਾਡੇ ਪ੍ਰਬੰਧਕ ਆਪ ਤੇ ਭਰਾ ਥੱਲੇ ਬੈਠੇ ਆ ਸੇਵਾ ਹੁੰਦੀ ਹੈ। ਵੱਡੇ ਵੀਰ ਵਾਲੇ ਦੇਖੀਏ ਵੀ ਟਰਾਫੀਆਂ ਕਿਹਦੇ ਲਈ ਕਿੱਦਾਂ ਦੇ ਸਨਮਾਨ ਆਹੀ ਤੇ ਹੁੰਦਾ ਹੈ ਕਿ ਉੱਚੀ ਥਾਂ ਤੇ ਯਾਰ ਬਿਠਾਈਏ, ਨੀਵੀਂ ਥਾਂ ਤੇ ਬਈਏ। ਉਹ ਜੇ ਸੱਜਣਾ ਦੇ ਸੱਜਣ ਬਣੀਏ, ਸੱਜਣ ਬਣ ਕੇ ਰਹੀਏ। ਉਧਰ ਰਾਜਵੀਰ ਖੰਗੂੜਾ, ਹਰਪ੍ਰੀਤ ਖੰਗੂੜਾ, SGGF ਟਰਾਂਸਪੋਰਟ ਨਾਲ ਜਤਿੰਦਰ ਜੀ ਸਾਡੇ ਵੀਰ ਨੇ। ਅਸੀਂ ਦਿਲੋਂ ਧੰਨਵਾਦ ਕਰਦੇ ਭਾਈਆਂ ਦਾ। ਆਓ ਸਾਹਮਣੇ ਕਹਿੰਦੇ ਗੋਪੀ ਕੈਰੋ ਵਾਲਾ ਮੇਰੇ ਮਿੱਤਰੋ। ਆਓ ਚੋਟੀ ਦੇ ਮੁਕਾਬਲੇ। ਉਧਰ ਅਰਬਨ ਪੇਂਡੂ ਪ੍ਰੋਡਕਸ਼ਨ ਬੰਟੀ ਪੂਨੀਆ ਤੇ ਸੋਹੀ ਬਾਠ ਪਾਲੇ ਦੇ ਲਈ $100 ਸਾਡੇ ਵੀਰਾਂ ਨੇ। ਉਧਰ ਥਾਂਦੀ ਟਰਾਂਸਪੋਰਟ ਵੱਲੋਂ
ਆ ਮੁੰਡੇ ਦੀਆਂ ਰੇਡਾਂ ਵਿੱਚ 200 ਦਿੱਤਾ ਜਾਵੇਗਾ ਜੇ ਜੱਫਾ ਲੱਗ ਗਿਆ ਜਾਫੀ ਨੂੰ, ਤੇ ਨਹੀਂ ਫਿਰ ਕਹਿੰਦੇ ਜਿਹੜਾ ਰੇਡਰ ਦੇ ਲਈ ਹੋਵੇਗਾ। ਉਧਰ ਕਹਿੰਦੇ ਪਾਲੇ ਦੇ ਜੱਫੇ ਦੇ ਉੱਪਰ ਹਰਮਿੰਦਰ ਪੰਧੇਰ PNB ਟਰਾਂਸਪੋਰਟ ਵੱਲੋਂ ਪਾਲੇ ਦੇ ਜੱਫੇ ਦੇ ਉੱਪਰ ਵੱਡੇ ਪਿਆਰ ਦਿੱਤੇ ਜਾਣਗੇ। ਮੈਨੂੰ ਲੱਗਦਾ ਥਾਂਬੀ ਵਾਲਿਓ ਜੱਫਾ ਪੈ ਗਿਆ ਮੁੰਡੇ ਨੂੰ $200। ਕਹਿੰਦੇ ਜੱਫਾ ਨਹੀਂ ਪਿਆ, ਕਹਿੰਦੇ ਰੌਲਾ ਪਿਆ। ਮਿਹਰ ਕਰੇ ਪਰਮਾਤਮਾ, ਮੈਂ ਆਖਿਆ ਜੱਫਾ ਪਿਆ ਹੈ। ਉਧਰ ਕਹਿੰਦੇ ਲੋਕਲ ਕਮੇਟੀ ਹੈਪੀ ਧਾਮੀ ਜੀ ਵੀਰ ਨੇ, ਰੌਕੀ ਭੁੱਲਰ, ਜਗਦੀਪ ਭਿੰਡਰ ਹੋਣੀ ਸਾਡੇ, ਉਧਰ ਤਰਮਣ ਦਿਓਲ ਭਰਾਵਾਂ ਦਾ ਧੰਨਵਾਦ ਹੈ। ਵਲਟੋਏ ਵਾਲਾ ਵੀਰ ਹੈ, ਦਿਲੋਂ ਦੁਆਵਾਂ ਸਭ ਦੇ ਲਈ। ਓਏ 2-2 ਕਬੱਡੀਆਂ ਚੋਟੀ ਦੇ ਮੈਚ ਦੀਆਂ। ਬਲਗੁਲਗੇ ਦੀ ਟੀਮ ਦਾ ਕੋਈ ਜਾਫੀ ਜਫਾ ਲਾ ਦੇਵੇ, ਹੈਰੀ ਸੋਹੀ ਵੱਲੋਂ $1000 ਦਿੱਤਾ ਜਾਵੇਗਾ। ਉਧਰ ਹਰੀ ਸਿੰਘ ਡਲੂਆ ਕਲੱਬ ਵਾਲੇ ਕਹਿੰਦੇ ਵੀ ਅੰਬੇ ਨੂੰ ਰੇਂਜ ਰੋਵਰ ਗੱਡੀ ਦਿੱਤੀ ਜਾਵੇਗੀ। ਇਹ ਕਹਿੰਦੇ ਸਿੱਖ ਗੇਮਾਂ ਮੇਰੇ ਮਿੱਤਰੋ ਐਲਾਨ ਹੁੰਦੇ ਆ, ਉਹ ਦਿਲੋਂ ਦਵਾਵਾਂ ਭਰਾਵਾਂ ਦੇ ਲਈ ਸਿੱਖ ਖੇਡਾਂ ਕਰਾਊਡ ਇਕੱਠ, ਉਹ ਦੁਨੀਆ ਦੂਰ ਦਰਾਡੋਂ ਪੁੱਜੀ ਹੋਈ ਆ। ਰੇਡ ਕਹਿੰਦੇ ਬੰਟੀ ਦੀ ਤੇ ਬੋਲ ਸਾਡੇ ਰੁਪਿੰਦਰ ਦੇ। ਲਓ ਬੰਟੀ, ਉਹ ਬੰਟੀ ਨਹੀਂ ਉਹ ਰਿਸਾ। ਜਿਹੜਿਆਂ ਨੂੰ ਸਿੱਖ ਗੇਮਾਂ ਦਾ ਦਿਲੋਂ ਸਵਾਦ ਆਇਆ, ਇੱਕ ਵਾਰੀ ਦਿਲੋਂ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਸਾਰੇ ਪ੍ਰਬੰਧਕ, ਸਾਰੀ ਮੈਨੇਜਮੈਂਟ, ਸਾਰੇ ਸਪਾਂਸਰ ਵਧਾਈ ਦੇ ਹੱਕਦਾਰ ਨੇ। ਆਓ PNB ਟਰਾਂਸਪੋਰਟ ਵਾਲੇ ਪੰਧੇਰ ਹੋਣੀ, ਸਾਡੇ ਭਰਾ ਚਰਨਜੀਤ ਹੋਣੀ ਪਰਥ ਵਾਲੇ ਕਹਿੰਦੇ ਵੀ ਪਾਲੇ ਦੇ 2 ਜੱਫੇ $300 ਦੇ ਹੋਣਗੇ, ਪਰ ਸੁਲਤਾਨ ਸ਼ਮਸ਼ਪੁਰੀਆ, ਰਿੱਕੀ ਰਟੌਲ ਤੇ ਅਰਸ਼ ਖਾਕੋਣੀ ਪਿੰਦੇ ਹੋਣੀ ਕਹਿੰਦੇ ਮਾਣ ਕਰਾਂਗੇ ਨੌਜਵਾਨ ਗੱਭਰੂ ਦਾ। ਗਿੰਦੀ ਹੋਣੀ ਪਰ ਸਾਹਮਣੇ ਵੇਖਦਾ ਵੀ ਇਸ ਵੇਲੇ 4 ਨੇ, 4 ਦੇ ਵਿੱਚੋਂ ਕੌਣ ਕੋਸ਼ਿਸ਼ ਕਰਦਾ ਹੈ। ਗੱਲ ਸਮੇਂ ਦੀ, ਰਾਏ ਬ੍ਰਦਰ ਨੂੰ ਮਾਣ ਹੈ ਤਾਂਿਓ ਤੇ ਪੁੱਜਿਆ, ਸੋਹੀ ਸਾਹਿਬ ਉਹਨਾਂ ਨੂੰ ਮਾਣ ਹੈ, ਸਾਬੀ ਘੁੰਮਣ ਉਹਨਾਂ ਨੂੰ ਮਾਣ ਹੈ ਇਸ ਨੌਜਵਾਨ ਦੀ ਖੇਡ ਤੇ। ਲਓ ਸੁਲਤਾਨ ਆਪਣੀ ਟੀਮ ਦੇ ਲਈ ਨੰਬਰ ਦਾ ਵਾਅਦਾ ਕਰ ਗਿਆ। ਪ੍ਰੀਤਮ ਸਿੰਘ ਜੀ ਬੈਨੀਪਾਲ $2000 ਬੁਲਗੁਲਗੇ ਦੀ ਖੇਡ ਕਲੱਬ ਦੇ ਲਈ ਪੁੱਜਦਾ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਸੋ ਅੰਤਮ ਪਲ ਨੇ, ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ। ਥੋੜਾ ਸਮਾਂ ਬਾਕੀ ਹੈ, ਮੈਂ ਬੇਨਤੀ ਕਰਦਾ ਸਾਰੇ ਵੀਰਾਂ ਨੂੰ ਆਪਾਂ ਪਿਆਰ ਸਤਿਕਾਰ ਜਿਹੜਾ ਬਣਾ ਕੇ ਰੱਖੀਏ। ਆ ਜੇ ਪਾਲੇ ਦਾ ਇੱਕੋ ਹੀ ਜੱਫਾ $1100 ਦਾ ਹੋ ਮੇਰੇ ਪੰਜਾਬੀ ਵੀਰੋ। SGGS ਟਰਾਂਸਪੋਰਟ ਵਾਲੇ ਜਤਿੰਦਰ ਬਾਈ ਹੁਣੀ ਬੈਠੇ ਹੈ, ਹਰਪ੍ਰੀਤ ਹੁਣੀ ਹੈ, ਔਰ ਮੇਰੇ ਮਿੱਤਰੋ ਰਾਜਵੀਰ ਹੁਣੀ ਹੈ। ਜਲਾਲਪੁਰੀਆ 1100 ਦਾ ਜੱਫਾ ਲੱਗਣਾ। ਇਹਨੂੰ ਪਾਲਾ ਕਹਿੰਦੇ ਆ। ਸੇਵਾ ਰਾਣਾ ਮਾਣ ਕਰਦਾ, ਰਾਏ ਭਰਾ ਮਾਣ ਕਰਦੇ ਆ, ਮਾਣਕ ਢੇਰੀ ਵਾਲਾ ਗੋਪਾ ਪਿਆਰ ਕਰਦਾ ਇਸ ਨੌਜਵਾਨ ਨੂੰ। ਆਓ ਸਾਹਮਣੇ 1100 ਦਾ ਜੱਫਾ ਜਲਾਲਪੁਰੀਏ ਪਾਲੇ ਨੇ ਲਾ ਦਿੱਤਾ ਹੈ। ਹਾਂ ਬੋਲਿਓ ਜੀ। ਇੰਡੀਅਨ ਬ੍ਰਦਰ ਵੱਲੋਂ 1100 ਰੁਪਇਆ ਕਿਹਦੇ ਲਈ ਜੀ? ਆ ਪਾਲੇ ਦੇ ਲਈ ਆ 1100 ਪੁੱਜਦਾ ਕਰ ਦਿਓ ਵੀਰ ਜੀ ਪਲੀਜ਼ ਹੁਣੀ। ਹਾਂ ਸਾਡੇ ਸਿੰਘ ਘਿਓ ਵੱਲੋਂ $100 ਹਾਂਜੀ ਪਾਲੇ ਦੀ ਬਹੁਤ ਬਹੁਤ। ਆ $1200 ਮੇਰੇ ਕੋਲੇ ਪਾਲੇ ਦਾ ਹੈ, ਮੇਰੇ ਤੋਂ ਜ਼ਰੂਰ ਫੜ ਲਿਓ ਜੀ। ਆਓ ਜੀ ਲਓ ਲਾਸਟ ਹੀ ਰੇੜਾ ਸੁਲਤਾਨ ਆ ਗਿਆ। ਰਾਜੂ ਹਾਂਗਕਾਂਗ ਤੇ ਰਣਜੋਤ ਪਿੰਡਰ ਤੇ ਦਿਆਲ ਭਰਾਵਾਂ ਵੱਲੋਂ, ਬਲਟੋਏ ਵਾਲੇ ਸਾਡੇ ਭਰਾਵਾਂ ਵੱਲੋਂ ਅਮਰੀਕ ਦਾ ਘੋੜੇ ਦੁੱਧ ਦਾ ਸੁਲਤਾਨ ਦਾ ਤੇ ਪਾਲੇ ਦਾ ਬੁਲਟ ਮੋਟਰਸਾਈਕਲ ਦਾ ਸਨਮਾਨ ਹੋਵੇਗਾ। ਲਾਸਟ ਰੇਡ ਓਂਕਾਰ ਸੇਖੋ ਮੇਰੇ ਦਾ ਵੀਰ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਉਹ ਵੀ ਪੁੱਜ ਹੋਇਆ ਥਾਂਦੀ ਟਰਾਂਸਪੋਰਟ ਦਾ, ਥਾਂਦੀ ਭਰਾਵਾਂ ਧੰਨਵਾਦ। ਸੁਲਤਾਨ ਤੇ ਕਿੰਗ ਆ ਮੰਗੀ ਤੇ ਸੁਲਤਾਨ ਤੇ ਮੰਗੀ ਤੇ ਸੁਲਤਾਨ, ਨੰਬਰ ਸੁਲਤਾਨ ਦਾ। ਮੇਰੇ ਦਰਸ਼ਕ ਵੀਰੋ ਮੈਚ ਸਮਾਪਤ। ਜਿਨ੍ਹਾਂ ਨੂੰ ਨਜ਼ਾਰਾ ਆਇਆ ਤਾਲੀਆਂ ਮਾਰ ਦੋ ਜਾਂਦੇ। ਬੋਲਦਾ ਤੋਂ ਗਲਤੀ ਹੋਈ ਹੈ ਤਾਂ ਜ਼ਰੂਰ ਮਾਫ ਕਰਨਾ ਛੋਟੇ ਵੀਰ ਜਾਣ ਕੇ। ਜਿਉਂਦੇ ਰਹੇ ਫੇਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੁਪਿੰਦਰ ਜਲਾਲ ਮੇਰੀ ਆਵਾਜ਼ ਨੂੰ ਸੁਣਦਾ ਹੋਵੇ, ਰੁਪਿੰਦਰ ਜਲਾਲ। ਸਾਧ ਸੰਗਤ ਜੀਓ ਬਈ ਸ਼ਾਬਾਸ਼ ਬਈ, ਜਿਨ੍ਹਾਂ ਨੇ ਪੈਸੇ ਦੇਣੇ ਉੱਥੇ ਫੜਾ ਦਿਓ, ਹੁਣ ਫੜਾ ਦਿਓ ਪੈਸੇ। ਜਿਹਨੇ 1100 ਦੇਣਾ, 2100 ਦੇਣਾ, 3100 ਦੇਣਾ, 11000 ਦੇਣਾ, ਲੱਖ ਦੇਣਾ, ਗੱਡੀ ਦੇਣੀ, ਜਹਾਜ਼ ਦੇਣਾ, ਹੁਣ ਦੇ ਦਿਓ ਜਿਹਨੇ ਦੇਣਾ ਜੋ ਕੁਛ। ਬਈ ਕਰ ਲਓ ਚਾਅ ਆਪਣਾ ਪੂਰਾ, ਹੁਣ ਨਹੀਂ ਰੋਕਦੇ ਕਿਸੇ ਨੂੰ। ਜੇ ਇਹਨੇ ਜੋ ਦੇਣਾ ਦੇ ਦਿਓ ਬਈ। ਮੁੰਡੇ ਗਰਾਊਂਡ 'ਚ ਖੜੇ ਆ, ਜਾਓ ਨਾਲੇ ਫੋਟੋ ਖਿਚਾਓ ਨਾਲੇ ਸੇਵਾ ਕਰੋ। ਥੈਂਕ ਯੂ, ਮਿਹਰਬਾਨੀ ਸਾਰੇ ਵੀਰਾਂ ਦੀ। ਅਮਰੀਕ ਸਿੰਘ ਜੀ ਖੋਸਾ ਕੋਟਲਾ,
ਉਹ ਉਹਨਾਂ ਦੇ ਕੋਲ ਹੀ ਆ ਰਹੇ ਹੋ ਪਲੀਜ਼। ਉਹਨਾਂ ਦੇ ਕੋਲ ਅਮਰੀਕ ਸਿੰਘ ਖੋਸਾ ਕੋਟਲਾ ਤੁਹਾਡੇ ਪਾਸ ਆ ਰਹੇ ਨੇ। ਕੁਝ ਕੁ ਸਨਮਾਨ ਜਿਹੜੇ ਕਰਨੇ ਬਾਕੀ ਨੇ ਸਾਡੇ, ਮੈਂ ਗੁਜ਼ਾਰਿਸ਼ ਕਰਦਾ ਪ੍ਰਬੰਧਕ ਕਮੇਟੀ ਦੇ ਵੀਰਾਂ ਨੂੰ, ਅਮਰੀਕ ਵਾਸਤੇ ਜਿਹੜਾ ਸਪੈਸ਼ਲ ਨਾਮ ਹੈ ਉਹ ਆਇਆ ਹੈ। ਰੁਪਿੰਦਰ ਜਲਾਲ ਮੇਰੀ ਆਵਾਜ਼ ਨੂੰ ਸੁਣਦਾ ਹੋਵੇ ਉਹ ਵੀ ਮੇਰੇ ਪਾਸ ਆਉਣ। ਲੈ ਰੁਪਿੰਦਰ ਜਲਾਲ ਅਮਰੀਕ ਨੂੰ ਬਲਦੇਵ ਸਿੰਘ ਜੀ ਸਰਹਾਲੀ ਉਹਨਾਂ ਦਾ ਗਿਨੀਜ਼ ਬੁੱਕ ਆਫ ਵਰਲਡ ਰਿਕਾਰਡ ਬਣਿਆ ਦਸਤਾਰ ਦੇ ਵਿੱਚ। ਵਾਹਿਗੁਰੂ ਚੜ੍ਹਦੀਆਂ ਕਲਾ ਬਖਸ਼ੇ। ਬਹੁਤ ਸੋਹਣੀ ਦਸਤਾਰ ਸਨ। $1100 ਜਿਹੜਾ ਅਨਾਉਂਸ ਕਰਾਇਆ ਸੀ ਨਾ ਉਹ ਮੁੰਡੇ ਦਾ, ਉਹ ਕਹਿੰਦੇ ਨੇ ਵੀ ਉਹ ਉਹਨਾਂ ਨੇ ਪਹਿਲੋਂ ਜਿਹੜਾ ਵੰਡਿਆ ਹੋਇਆ ਉਹ ਦੁਬਾਰਾ ਅਨਾਉਂਸ ਕਰਾਇਆ ਜੀ। ਉਹਨਾਂ ਨੂੰ ਦੱਸ ਦਿਓ। ਹਾਂਜੀ ਵੀਰ ਜੀ, ਹਾਂਜੀ ਗੱਗੀ ਜੀ ਬਹੁਤ ਬਹੁਤ ਧੰਨਵਾਦ। ਰਾਜਦੀਪ ਲਾਲੀ ਵੱਲੋਂ ਸਾਡੇ ਵੀਰ ਵੱਲੋਂ ਪਾਲੇ ਦੇ ਜੱਫੇ ਤੇ $200 ਆਇਆ ਸੀ, ਉਹਨਾਂ ਵੱਲੋਂ ਪਹੁੰਚਦਾ ਕਰ ਦਿੱਤਾ ਗਿਆ। ਰਾਜਦੀਪ ਲਾਲੀ ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਆ ਵੀਰੇ। ਰਾਜਦੀਪ ਲਾਲੀ ਬਹੁਤ ਬਹੁਤ ਧੰਨਵਾਦ। ਧੰਨਵਾਦ ਵੀਰੇ, ਧੰਨਵਾਦ। ਹਾਂਜੀ ਖੇੜਾ ਸਾਹਿਬ ਲਓ ਮੈਕ। ਕਬੱਡੀ ਵਾਲਿਆਂ ਨੂੰ ਇੱਥੇ ਆ ਜਾਓ। ਦੇਸੀ ਘਿਓ ਨਿਊਜ਼ੀਲੈਂਡ 골ਡ ਲੀਫ ਜਿਹੜਾ ਹੈ ਇਹਦੇ ਉੱਤੇ ਜੇ ਤੁਸੀਂ ਸਕੈਨ ਕਰੋ ਤੇ ਪਿੱਛੇ ਸਾਰਾ ਡਾਟਾਬੇਸ ਗਾਈਆਂ ਦਾ ਜਿੱਥੋਂ ਘਿਓ ਆ ਰਿਹਾ ਉਹ ਵੀ ਆ ਜਾਂਦਾ ਹੈ। ਸੋ ਸਾਡੇ ਪਾਸ ਢਿੱਲੋਂ ਬ੍ਰਦਰਸ ਲੈ ਕੇ ਆਏ ਨੇ 골ਡ ਲੀਫ ਦੇਸੀ ਘਿਓ 5-5 ਕਿਲੋ ਹਰੇਕ ਜੱਫੇ ਦਾ ਜਿਹੜਾ ਲੈ ਕੇ ਆਏ ਨੇ। ਅਮਰੀਕ ਸਿੰਘ ਜੀ ਖੋਸਾ ਕੋਟਲਾ ਦਾ ਜਿਹੜਾ ਵਿਦੇਸ਼ ਸਨਮਾਨ ਕੀਤਾ ਜਾ ਰਿਹਾ ਵਿਸ਼ੇਸ਼ ਸਨਮਾਨ। ਅਮਰੀਕ ਸਿੰਘ ਜੀ ਪਲੀਜ਼ ਤੁਹਾਡੇ ਸਨਮਾਨ ਵਾਸਤੇ ਸਿੰਘ ਸ਼੍ਰੀ ਗੁਰੂ ਗ੍ਰੰਥ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਟਰਾਂਸਪੋਰਟ ਵਾਲੇ ਸੱਜਣ ਕੰਗੂੜਾ ਸਾਹਿਬ ਉਹਨਾਂ ਨੂੰ ਗੁਜ਼ਾਰਿਸ਼ ਹੈ। ਸਰਦਾਰ ਰਜਿੰਦਰ ਸਿੰਘ ਜੀ ਕੰਗੂੜਾ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਪਲੀਜ਼ ਉਹ ਅਮਰੀਕ ਦੇ ਮਾਣ ਸਨਮਾਨ ਵਾਸਤੇ ਆ ਜਾਣ। ਸਾਡੇ 골ਡਨ ਸਪਾਂਸਰ ਗਾਮਾ ਕਾਲਜ ਵਾਲੇ ਹਰਪ੍ਰੀਤ ਸਿੰਘ ਜੀ ਧੰਨਵਾਦ ਹੈ ਤੁਹਾਡਾ। ਵਾਹਿਗੁਰੂ ਚੜ੍ਹਦੀਆਂ ਕਲਾ ਬਖਸ਼ੇ। ਤੁਸੀਂ ਉਦਮ ਉਪਰਾਲਾ ਕੀਤਾ, ਤੁਸੀਂ ਸਪਾਂਸਰ ਬਣੇ ਹੋ, ਅਸੀਂ ਤੁਹਾਡੇ ਧੰਨਵਾਦੀ ਹਾਂ। ਅਸੀਂ ਹੋਰ ਵੀ ਸਾਰੇ ਸਪਾਂਸਰਸ ਦੇ ਧੰਨਵਾਦੀ ਹਾਂ ਵੀਰੋ। ਜਿਹੜੀ ਮੈਂ ਤੁਹਾਡੀ ਅਨਾਉਂਸਮੈਂਟ ਹੈ ਮੈਂ ਰੁਪਿੰਦਰ ਬਰਾੜ ਨੂੰ ਦੱਸ ਦਿੱਤੀ ਹੈ ਜੀ। ਹਾਂ ਥੈਂਕ ਯੂ, ਥੈਂਕ ਯੂ ਜੀ, ਥੈਂਕ ਯੂ ਵੀਰ ਜੀ। ਵੀਰ ਜੀ ਇੱਕ ਮਿੰਟ ਆਓ, ਤੁਸੀਂ ਮੈਨੂੰ ਆਵਾਜ਼ ਮਾਰਦੇ ਸੀ ਵੀ ਮਾਣ ਸਤਿਕਾਰ ਕਰਨਾ ਖਿਡਾਰੀ ਆਪਣੇ ਅਮਰੀਕ ਦਾ। ਕੌਣ ਨੇ ਸੱਜਣ ਨਾਲ ਲੈ ਕੇ ਆਓ ਜੀ। ਹੈਰੀ ਰਾਜਪੁਰੇ ਵਾਲੇ ਆ ਗਏ ਨੇ ਜੀ। ਹੈਰੀ ਜੀ ਵਲਟੋਏ ਵਾਲੇ ਦਿਓਲ ਬ੍ਰਦਰਸ ਜਿਹੜੇ ਮਾਣ ਸਤਿਕਾਰ ਅਮਰੀਕ ਖੋਸੇ ਕੋਟਲੇ ਵਾਲਾ ਉਹਨਾਂ ਦਾ ਕਰ ਰਹੇ ਨੇ। ਆਓ ਮੇਰੇ ਵੀਰੋ, ਧੰਨਵਾਦ ਹੈ ਉਹਨਾਂ ਸਾਰੇ ਸੱਜਣਾਂ ਦਾ ਜਿਹੜਾ ਉਦਮ ਉਪਰਾਲਾ ਕਰਦੇ ਨੇ। ਅਸੀਂ ਸ਼ੁਕਰਗੁਜ਼ਾਰ ਹਾਂ ਵੀਰੋ। ਇਹ ਅਕਾਲ ਪੁਰਖ ਨੇ ਸੋਹਣੀ ਆਵਾਜ਼ ਬਖਸ਼ੀ ਹੈ, ਸੋਹਣੀ ਸੋਝੀ ਬਖਸ਼ੀ ਹੈ ਔਰ ਤੁਸੀਂ ਮਾਣ ਕਰਦੇ ਹੋ, ਇਹ ਬੜੀ ਚੰਗੀ ਗੱਲ ਹੈ। ਔਰ ਇਹਨਾਂ ਦੀ ਜ਼ਿੰਮੇਵਾਰੀ ਇਹਨਾਂ ਮਾਣਾਂ ਦੇ ਨਾਲ ਵੱਧ ਜਾਂਦੀ ਹੈ। ਹੋਰ ਵੀ ਅਕਾਲ ਪੁਰਖ ਚੜ੍ਹਦੀ ਕਲਾ ਬਖਸ਼ੇ, ਇਹ ਜ਼ਿੰਮੇਵਾਰੀਆਂ ਵਧਾਉਂਦਾ ਰਹੇ, ਤੁਸੀਂ ਮਾਣ ਕਰਦੇ ਰਹੋ। ਮੈਂ ਅਗਲੀ ਜਿਹੜੀ ਗੁਜ਼ਾਰਿਸ਼ ਹੈ ਕਮੇਟੀ ਵਾਲੇ ਸੱਜਣਾਂ ਨੂੰ ਬੇਨਤੀਆਂ ਨੇ ਕਿ ਉਹ ਆਪਣੇ ਜਿਹੜੇ ਇਨਾਮ ਵੰਡ ਸਮਾਰੋਹ ਹੈ ਖਿਡਾਰੀਆਂ ਦਾ, ਉਹਦੇ ਵਾਸਤੇ 7 ਸੀਜ਼ ਟੀਵੀ ਆਸਟ੍ਰੇਲੀਆ ਵੱਲੋਂ ਲਾਈਵ ਕਵਰੇਜ ਜਿਹੜੇ ਇਸ ਪ੍ਰੋਗਰਾਮ ਦੀ ਦਿੱਤੀ ਜਾ ਰਹੀ ਹੈ। ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਤੁਸੀਂ ਆਏ ਹੋ, ਦੋਨੋਂ ਦਿਨ ਆਏ ਹੋ, ਅੱਜ ਜ਼ਿਆਦਾ ਆਏ ਹੋ, ਪਿਛਲੇ 2 ਦਿਨ ਘੱਟ ਆਏ ਹੋ, 3 ਦਿਨ ਆਏ ਹੋ, ਪਰ ਪਹਿਲੋਂ ਦੂਸਰੀਆਂ ਗਰਾਊਂਡਾਂ ਸ਼ਾਇਦ ਰਹੇ ਹੋ। ਧੰਨਵਾਦ ਹੈ ਤੁਹਾਡਾ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਹਾਂਜੀ ਸਾਡੇ ਪਾਸ ਜਸ ਢਿੱਲੋਂ ਜੀ ਆਏ ਨੇ ਔਰ ਦੇਖੋ ਮਾਣ ਦੇਖੋ ਕਿੰਨਾ ਹੁੰਦਾ ਭਾਈਚਾਰੇ ਨੂੰ। ਬਈ ਹਾਲੀਵੁੱਡ ਦੇ ਕਲਾਕਾਰਾਂ ਦਾ ਸ਼ੌਕ ਕਿੰਨਾ ਹੈ, ਬਾਲੀਵੁੱਡ ਦੇ ਕਲਾਕਾਰਾਂ ਦਾ ਸ਼ੌਕ ਕਿੰਨਾ ਹੈ। ਆਹ ਦੇਖੋ ਹਾਲੀਵੁੱਡ ਬਾਲੀਵੁੱਡ ਵਾਲੇ ਕਲਾਕਾਰ ਸਾਡੇ ਦਰਮਿਆਨ ਆਏ ਹੋਏ ਨੇ। ਜਸ ਢਿੱਲੋਂ ਜੀ ਜਿਨ੍ਹਾਂ ਨੇ ਕਿ ਆਪ ਖੁਦ ਕਈ ਫਿਲਮਾਂ ਜਿਹੜੀਆਂ ਨੇ ਉਹ ਬਣਾਈਆਂ ਨੇ ਔਰ ਇਹਨਾਂ ਦੇ ਪਰਿਵਾਰ ਦੇ ਵਿੱਚ ਕਿੰਨੇ ਸ਼ੌਂਕ ਦੀ ਗੱਲ ਹੈ। ਜਪਜੀ ਖਹਿਰਾ ਤੁਸੀਂ ਨਾਂ ਸੁਣਿਆ ਹੋਵੇਗਾ, ਸਾਡੀ ਪੰਜਾਬੀ ਆਰਟਿਸਟ, ਉਹ ਇਹਨਾਂ ਦੇ ਮਿਸਿਸ ਨੇ, ਜਪਜੀ ਖਹਿਰਾ ਦੇ ਹਸਬੈਂਡ ਨੇ। ਔਰ ਸਾਡੇ ਇੱਕ ਵਾਰੀ ਇਹਨਾਂ ਨੂੰ ਜਿਉ ਆਇਆ ਅਕਾਲ ਪੁਰਖ ਚੜ੍ਹਦੀ ਕਲਾ। ਔਰ ਉਹ ਬੇਟੀ ਸਾਡੀ ਜਿਹੜੀ ਉਹਦੀ ਸ਼ੂਟਿੰਗ ਚੱਲ ਰਹੀ ਹੈ ਬੀਕਾਨੇਰ ਰਾਜਸਥਾਨ ਵਿਖੇ, ਉਹ ਨਹੀਂ ਆ ਸਕੇ ਪਰ ਇਹ ਪਹੁੰਚੇ ਨੇ ਸਾਡੇ ਸੱਦੇ ਤੇ। ਵਾਹਿਗੁਰੂ ਚੜ੍ਹਦੀ ਕਲਾ। ਹਾਂਜੀ ਵੀਰ, ਹਾਂਜੀ ਇੰਦਰ ਬਾਬਾ ਜੀ ਨੂੰ, ਇੰਦਰਪਾਲ ਸਿੰਘ ਜੀ ਹੋਰਾਂ ਨੂੰ ਗੁਜ਼ਾਰਿਸ਼ ਹੈ ਕਿ ਉਹ ਸਟੇਜ ਦੇ ਬਿਲਕੁਲ ਪਿਛਲੇ ਪਾਸੇ ਆ ਜਾਣ। ਥੈਂਕ ਯੂ ਜੀ, ਮਿਹਰਬਾਨੀ। ਜਸ ਢਿੱਲੋਂ ਜੀ ਔਰ ਰਵਿੰਦਰ ਢਿੱਲੋਂ ਜੀ ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਹੈ ਜੀ। ਆ ਜਾਓ ਬਈ।
ਬਈ ਖਿਡਾਰੀਆਂ ਦਾ ਵੀ ਮਾਣ ਸਤਿਕਾਰ ਕਰਨਾ। ਆ ਦੇਖੋ ਖਿਡਾਰੀ ਤੁਹਾਡੇ ਲਾਗੇ, ਹੁਣ ਕਰੋ ਮਾਣ ਸਤਿਕਾਰ, ਹੋ ਜਾਓ ਪਿੱਛੇ ਸਾਰੇ, ਲੱਗ ਜਾਓ। ਮੈਂ ਕਹਿੰਦਾ ਜਿਹੜੇ ਡਾਲਰ ਹੈਗੇ ਆ ਕ੍ਰੈਡਿਟ ਕਾਰਡ ਤੋਂ ਵੀ ਘਸਾ ਕੇ ਦਿਓ, ਮਾਣ ਸਤਿਕਾਰ ਕਰੋ ਖਿਡਾਰੀ ਦਾ। ਹੁਣ ਮੇਰਾ ਪੁੱਤ ਆ ਦੇਖੋ ਆਇਆ ਪਿਆ, ਜਿਹਨਾਂ ਦੇ ਡਾਲਰ ਬਿਲਕੁਲ ਜੇ ਮਾਣ ਸਤਿਕਾਰ ਕਰਨਾ ਬਣਦਾ, ਹੁਣ ਬਣਦਾ, ਦਿਓ ਬਈ। ਇਹਨਾਂ ਨੇ ਜੁੱਸੇ ਤਕੜੇ ਤੁਹਾਡੇ ਵਾਸਤੇ ਬਣਾਏ ਨੇ, ਇਹਨਾਂ ਨੇ ਮਿਹਨਤ ਤੁਹਾਡੇ ਵਾਸਤੇ ਕੀਤੀ ਹੈ। ਹਾਂਜੀ ਪਾਵਲਾ ਸਾਹਿਬ। ਜਦ ਤੱਕ ਕਬੱਡੀ ਦਾ ਫੈਸਲਾ ਹੁੰਦਾ, ਹਾਂਜੀ, ਸਿੰਘ ਸਭਾ ਸੌਕਰ ਟੀਮ 3-2 ਨਾਲ ਜਿੱਤ ਗਈ। ਸਿੰਘ ਸਭਾ ਦੀ ਸੌਕਰ ਟੀਮ ਹੈ ਜਿਹੜੀ, ਉਹਨੇ ਸਿੱਖ ਖੇਡਾਂ 35ਵਾਂ ਸਿੱਖ ਖੇਡਾਂ ਦਾ ਮੁਕਾਬਲਾ 3-2 ਦੇ ਮੁਕਾਬਲੇ ਨਾਲ ਜਿੱਤ ਲਿਆ। ਉਹਨਾਂ ਆਜ਼ਾਦ ਕਲੱਬ ਕੋਲੋਂ ਲਗਾਤਾਰ ਦੂਸਰੀ ਵਾਰ ਪਿਛਲੇ ਸਾਲ ਵੀ ਉਹ ਜਿੱਤੇ ਸਨ, ਅਸੀਂ ਉਹਨਾਂ ਦੇ ਵੀ ਧੰਨਵਾਦੀ ਆ। 5 ਕਿਲੋਮੀਟਰ ਚ ਕਹਿੰਦੇ ਤੁਸੀਂ ਕੀ ਕੀਤਾ ਸਵੇਰੇ ਭਾਜੀ? ਮੈਂ 5 ਕਿਲੋਮੀਟਰ ਦੌੜੇ, ਮੈਂ ਆਪਣੇ ਏਜ ਗਰੁੱਪ ਵਿੱਚ ਦੂਜੇ ਨੰਬਰ ਤੇ ਆਇਆ। 43 ਦੜਾਕ ਜਿਹੜੇ ਉਹ ਦੌੜੇ ਸਵੇਰੇ, ਔਰ ਜਿਹਦੇ ਵਿੱਚੋਂ ਓਵਰਆਲ ਮੇਰਾ ਨੰਬਰ ਚੌਥਾ ਸੀ, ਬਟ ਮੇਰੇ ਆਪਣੇ ਏਜ ਗਰੁੱਪ ਚੋਂ ਦੂਜਾ ਸੀ। ਥੈਂਕ ਯੂ ਜੀ, ਥੈਂਕ ਯੂ ਜੀ, ਮਿਹਰਬਾਨੀ। ਔਰ ਅਕਾਲ ਪੁਰਖ ਚੜ੍ਹਦੀ ਕਲਾ ਬਖਸ਼ੇ ਜੀ। ਔਰ ਕਦੇ ਮਾਣ ਹੀ ਨਹੀਂ ਕੀਤਾ ਭਾਜੀ, ਉਹਦਾ ਭੱਜ 42-45 ਕਿਲੋਮੀਟਰ ਵੀ ਲਈਦਾ ਰੋਜ਼। ਥੈਂਕ ਯੂ। ਆਓ ਵੀ ਨੌਜਵਾਨੋ, ਬਈ ਪਿਛਲੇ ਬੰਨੇ ਖੜੇ ਨੇ ਖਿਡਾਰੀ ਜਿਨ੍ਹਾਂ ਨੇ ਮਾਣ ਕਰਨਾ, ਪਿੱਛੇ ਚਲੇ ਗਏ ਨੇ ਖਿਡਾਰੀ। ਆਓ ਸਾਰੇ ਜਣੇ ਕਰੋ ਬਈ ਮਾਣ ਸਤਿਕਾਰ ਉਹਨਾਂ ਦਾ। ਪਿਛਲੇ ਬੰਨੇ ਨੇ ਖਿਡਾਰੀ, ਸਟੇਜ ਦੇ ਪਿੱਛੇ ਨੇ, ਪਲੀਜ਼ ਸਟੇਜ ਦੇ ਪਿੱਛੇ ਆ ਜਾਓ, ਸਟੇਜ ਦੇ ਪਿੱਛੇ ਆ ਜਾਓ ਸਾਰੇ ਵੀਰੇ। ਹਾਂਜੀ ਵੀਰ ਜੀ, 1 ਮਿੰਟ, ਫੈਸਲਾ ਹੋ ਰਿਹਾ ਜੀ। ਥੈਂਕ ਯੂ ਜੀ। ਬਈ ਸੁਲਤਾਨ ਬਣਨਾ ਹੈ ਤੇ ਸੁਲਤਾਨ ਵਾਂਗ ਮਿਹਨਤ ਵੀ ਕਰਨੀ ਪੈਣੀ ਹੈ। ਆਓ ਪ੍ਰਬੰਧਕ ਕਮੇਟੀ ਵਾਲੇ ਵੀਰਾਂ ਨੂੰ ਸਾਡਿਆਂ ਨੂੰ ਗੁਜ਼ਾਰਿਸ਼ ਹੈ ਕਿ ਮੈਨੂੰ ਲਿਸਟ ਫੜਾ ਦੇਣ। ਉਹ ਆਪਾਂ ਨਾਮ ਨਾਲ ਦੀ ਨਾਲ ਹੀ ਲੰਬੜਦਾਰ ਜੀ, ਬੋਪਾ ਰਾਏ ਸਾਹਿਬ, ਪ੍ਰਧਾਨ ਜੀ ਲਿਆਓ, ਮੇਰਾ ਭਰਪਿੰਦਰ ਸਾਹਿਬ। ਇੰਡੋਜ਼ ਟੀਵੀ ਲਗਾਤਾਰ 3 ਦਿਨ ਤੋਂ ਜਿਹੜਾ ਤੁਸੀਂ ਇਸ ਲਾਈਵ ਆਰਗੇਨਾਈਜ਼ ਟੈਲੀਕਾਸਟ ਕਰ ਰਹੇ ਹੋ, ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਆ। ਔਰ ਇਹ ਸਾਰਾ ਜਿਹੜੀ ਟੀਮ ਹੈ, ਇਹਨਾਂ ਦਾ ਜਿਹੜਾ 3 ਦਿਨਾਂ ਦਾ ਉਦਮ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਕਾਲ ਪੁਰਖ ਚੜ੍ਹਦੀ ਕਲਾ ਇਸੇ ਤਰ੍ਹਾਂ ਬਲ ਬਖਸ਼ੇ ਇਹਨਾਂ ਨੂੰ ਸੇਵਾ ਕਰਨ ਦਾ। ਹੁਣ ਮੈਂ ਗੁਜ਼ਾਰਿਸ਼ ਕਰਾਂਗਾ ਕਿ ਪਿੰਡਰ ਸਾਹਿਬ ਆ ਜੋ ਲਿਆ, ਸਪਾਂਸਰਸ ਦੀ ਲਿਸਟ ਦਿਓ ਜੀ, ਜਿਹੜੇ ਪਹਿਲੇ ਦਿਨ ਵਾਲੀ ਮੈਨੂੰ ਭੇਜੀ ਸੀ, ਇੱਕ ਵਾਰੀ ਫਿਰ ਦਿਓ। ਪਨਵੈਕ ਜਿਹੜਾ ਗਰੁੱਪ ਹੈ, ਪ੍ਰਾਪਰਟੀ ਗਰੁੱਪ, ਅਸੀਂ ਉਹਨਾਂ ਦੇ ਧੰਨਵਾਦੀ ਆ, ਸਾਡੇ ਪਲਾਟੀਨਮ ਸਪਾਂਸਰਸ ਨੇ। ਔਰ ਉਹ ਬਰਾੜ ਸਾਹਿਬ ਸਾਡੀ ਆਵਾਜ਼ ਨੂੰ ਸੁਣਦੇ ਹੋਣ, ਹਾਂਜੀ ਢਿੱਲੋਂ ਸਾਹਿਬ ਸਾਡੀ ਆਵਾਜ਼ ਨੂੰ ਸੁਣਦੇ ਹੋਣ, ਪਨਵੈਕ ਗਰੁੱਪ ਵਾਲੇ, ਉਹ ਵੀ SGGS ਡਾਇਮੰਡ ਸਪਾਂਸਰ, ਉਹ ਵੀ ਸਾਡੇ ਦਰਮਿਆਨ ਹਾਜ਼ਰ ਨੇ। ਆਓ ਅਕਾਲ ਪੁਰਖ ਚੜ੍ਹਦੀ ਕਲਾ ਬਖਸ਼ੇ, ਉਹਨਾਂ ਦੀਆਂ ਟਰੋਫੀਆਂ ਆਪਣੇ ਰੌਕੀ ਜੀ ਲੈ ਕੇ ਆਓ। ਹਾਂਜੀ ਥੈਂਕ ਯੂ ਜੀ, ਮਿਹਰਬਾਨੀ। ਇਹਨਾਂ ਦੀਆਂ ਟਰੋਫੀ, ਢਿੱਲੋਂ ਸਾਹਿਬ ਆਇਓ 1 ਮਿੰਟ। ਪਨਵਿਕ ਆ ਗਏ ਜੀ, ਆ ਗਏ ਪਨਵਿਕ ਵਾਲੇ ਆਇਓ, ਭਾਜੀ ਹੋਰੀ ਆਇਓ 1 ਮਿੰਟ ਤੁਸੀਂ ਵੀ। ਥੈਂਕ ਯੂ ਬਰਾੜ ਸਾਹਿਬ। ਬਈ ਦਰਸ਼ਕ ਵੀਰੋ ਦੇਖੋ, ਜਦੋਂ ਮਹਾਰਾਜ ਨੇ ਕੋਈ ਕੰਮ ਕਰਵਾਉਣਾ ਹੋਵੇ ਕਿੱਦਾਂ ਕਰਵਾਉਂਦਾ ਹੈ। ਸਟੇਜ ਦੇ ਉੱਤੇ ਆਏ ਨੇ ਤੇ ਮੈਂ ਇਹਨਾਂ ਨੂੰ ਕਿਹਾ ਸੀ, ਭਾਜੀ ਕਿਉਂ ਨਹੀਂ ਸਾਡੇ ਨਾਲ ਤੁਸੀਂ 5 ਸਾਲ ਦਾ ਲਗਾਤਾਰ ਕਮਿਟਮੈਂਟ ਕਰਦੇ ਵੀ 5 ਸਿੱਖ ਗੇਮਾਂ ਤੇ 50-50 ਹਜ਼ਾਰ ਡਾਲਰ ਦਿਓ। ਸੁਣਦੇ ਹੋ ਸਾਰੇ? ਰਮਨਦੀਪ ਸੋਢੀ ਜੀ ਨੋਟ ਕਰ ਲਿਓ, ਜਗਬਾਣੀ ਚ ਲਾਉਣੀ ਹੈ ਖਬਰ। ਉਹ ਕਹਿੰਦੇ ਰਣਜੀਤ ਭਾਜੀ ਤੁਸੀਂ 5 ਸਾਲ ਦਾ ਗਿਆ ਨਾ, ਅਸੀਂ 15 ਸਾਲ ਦੇਾਂਗੇ 50-50 ਹਜ਼ਾਰ ਡਾਲਰ। ਮਾਰੋ ਤਾੜੀਆਂ ਹੁਣ। ਅਗਲੇ 15 ਸਾਲ ਸਿੱਖ ਗੇਮਾਂ ਦੀ ਸਪਾਂਸਰ ਕਹਿੰਦੇ ਅਸੀਂ 50-50 ਹਜ਼ਾਰ ਡਾਲਰ ਦੇਾਂਗੇ ਜੀ। ਪਨਵਿਕ ਵਾਲੇ ਵੀਰ ਰੁਪਿੰਦਰ ਬਰਾੜ ਔਰ ਢਿੱਲੋਂ ਸਾਹਿਬ ਤੁਹਾਡੇ ਸ਼ੁਕਰਗੁਜ਼ਾਰ ਆ, ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ। ਇਸੇ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਟਰਾਂਸਪੋਰਟ ਵਾਲਿਆਂ ਦੇ ਵੀ ਸ਼ੁਕਰਗੁਜ਼ਾਰ ਹਾਂ। ਹਾਂਜੀ, ਜਿੰਨਾ ਵੀ ਮੀਡੀਆ ਉਹਦੀਆਂ ਆਪਣੇ ਕੋਲ ਟਰਾਫੀਆਂ ਹੈਗੀਆਂ। ਜਿਹੜੇ ਮੀਡੀਆ ਵਾਲੇ ਸੱਜਣ ਮੈਂ ਚਿੱਠੀ ਪਾ ਕੇ ਸੱਦੇ, ਜਿਨ੍ਹਾਂ ਦੇ ਵਿੱਚ 50 ਦੇ ਕਰੀਬ ਨੇ, ਸਾਰੇ ਆਸਟ੍ਰੇਲੀਆ ਨਿਊਜ਼ੀਲੈਂਡ ਤੋਂ। ਅਸੀਂ ਤੁਹਾਡੀਆਂ ਟਰਾਫੀਆਂ ਜੇ ਇੱਥੇ ਆਏ ਹੋ, ਇੱਥੇ ਲੈ ਕੇ ਜਾਇਓ। ਜੇ ਨਹੀਂ ਆਏ ਤਾਂ ਅਸੀਂ ਤੁਹਾਡੇ ਪਹੁੰਚਦੀਆਂ ਕਰਾਂਗੇ ਨਿਊਜ਼ੀਲੈਂਡ, ਜਿੱਥੇ ਪਰਥ, ਜਿੱਥੇ ਵੀ ਸਾਰੇ ਵੀਰ ਜੀ PTC ਵਾਲਿਓ ਸਾਰੇ ਵੀਰਾਂ ਨੂੰ ਭੇਜਾਂਗੇ, ਜਿਨ੍ਹਾਂ ਨੂੰ ਅਸੀਂ ਸੱਦਾ ਆਪ ਖੁਦ ਭੇਜਿਆ ਸੀ। ਹਾਂਜੀ ਵੀਰ ਜੀ, ਅਗਲੀ ਬਾਤ ਵਾਸਤੇ ਲਿਸਟ ਦੇ ਦਿਓ ਜੀ। ਥੈਂਕ ਯੂ ਜੀ। ਹੈਪੀ ਭਾਜੀ, ਇੱਕ ਵਾਰੀ ਪਹਿਲੋਂ ਸੰਗਤ ਤੁਰੇ, ਇੱਕ ਵਾਰੀ ਤੁਸੀਂ ਆਪ ਪ੍ਰਧਾਨਗੀ ਤੌਰ ਤੇ ਧੰਨਵਾਦ ਕਰਿਓ।
ਤੁਸੀਂ ਕਰਿਓ ਜੀ, ਤੁਸੀਂ ਧੰਨਵਾਦ ਕਰੋ ਸੰਗਤ ਦਾ ਆਖਰੀ ਵਾਰ ਕਮੇਟੀ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ 1 ਸਾਲ ਤੋਂ ਮਿਹਨਤ ਕਰ ਰਹੇ ਆ ਟੂਰਨਾਮੈਂਟ ਆਰਗੇਨਾਈਜ਼ ਕਰਨ ਦੀ। ਪਿਛਲੇ ਮਾਰਚ ਦੇ ਵਿੱਚ ਅਸੀਂ ਜਿਹੜਾ ਗਰਾਊਂਡ ਆ ਇਹ ਬੁੱਕ ਕਰਤਾ ਸੀਗਾ ਤੇ ਉਦੋਂ ਦਾ ਹੀ ਇਹ ਸਾਰਾ ਕੁਝ ਜਿਹੜਾ ਚੱਲ ਰਿਹਾ ਪ੍ਰੋਗਰਾਮ। ਪਰ ਅਸੀਂ ਬੜੇ ਧੰਨਵਾਦੀ ਆ, ਤੁਸੀਂ ਬਹੁਤ ਸਾਥ ਦਿੱਤਾ ਸਾਡਾ 3 ਦਿਨ। ਤੇ ਹੁਣ ਜੀ ਅਗਲੀਆਂ ਗੇਮਾਂ ਜਿਹੜੀਆਂ ਐਡਲੇਡ ਦੇ ਵਿੱਚ ਆ ਤੇ ਇਸੇ ਤਰ੍ਹਾਂ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਉੱਥੇ ਵੀ ਹੁਮ-ਹੁਮਾ ਕੇ ਪਹੁੰਚਿਓ ਤੇ ਇਹਦੇ ਨਾਲੋਂ ਵੀ ਜ਼ਿਆਦਾ ਇਕੱਠ ਕਰਿਓ। ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੀਡੀਆ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਸਾਡੇ ਸਪਾਂਸਰ ਪਨਵੈਕ ਗਰੁੱਪ, SGGS ਵਾਲਿਆਂ ਵੀ ਸਾਡਾ ਬਹੁਤ ਸਾਥ ਦਿੱਤਾ। ਪਨਵੈਕ ਤਾਂ ਹਰ ਸਾਲ ਹੀ ਦਿੰਦਾ ਜੀ। ਹਾਂਜੀ, ਤੇ ਬੰਸਲ ਇਮੀਗ੍ਰੇਸ਼ਨ ਹਾਂਜੀ, ਬੰਸਲ ਇਮੀਗ੍ਰੇਸ਼ਨ ਇਹ ਵੀ ਸਾਡੇ 골ਡ ਸਪਾਂਸਰ ਨੇ। ਮਹਿੰਦਰਾ ਨੇ ਸਕੋਰਪੀਓ ਅੱਜ ਪਹਿਲੀ ਵਾਰੀ ਇੱਥੇ ਪਬਲਿਕਲੀ ਜਿਹੜੀ ਹੈ ਉੱਥੇ ਲੱਗੀ ਹੋਈ ਹੈ। ਇਹ ਜਲਦੀ ਆਸਟ੍ਰੇਲੀਆ 'ਚ ਲਾਂਚ ਹੋ ਜੂਗੀ। ਰੇਨ ਹੌਨ ਲੈਂਡ ਵਿਕਟੋਰੀਆ, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ ਜੀ, ਸਾਡੇ 골ਡ ਸਪਾਂਸਰ ਨੇ। ਅਰਬਨ ਲੈਂਡ ਕੁਈਨਜ਼ਲੈਂਡ, ਗਲੋਬਲ ਇੰਸਟੀਚਿਊਟ ਆਫ ਐਜੂਕੇਸ਼ਨ, ਗਾਮਾ ਕਾਲਜ, ਬਿਗ ਵੀਲ ਡਰਾਈਵਿੰਗ ਸਕੂਲ, ਕੈਡ ਅਕਾਊਂਟਿੰਗ, ਰੈੱਡ ਰੌਕੇਟ, ਗ੍ਰਿਫਿਨ ਕਾਲਜ, GB ਡਿਵੈਲਪਰਸ, ਗੱਭਰੂ TV, ਅਲਟੀਮੇਟ ਟਾਇਰ, ਮਨੀਗ੍ਰਾਮ। ਤੇ ਬ੍ਰੌਂਜ਼ ਸਪਾਂਸਰ ਸਾਡੇ ਸੀਗੇ ਜੀ ਬੁਲਜ਼ ਆਈ ਇਮੀਗ੍ਰੇਸ਼ਨ, JSK ਪੈਕੇਜਿੰਗ, ਸਿਸਟਮੈਟਿਕ ਹੋਮਸ, ਸਿੰਘ ਇਲੈਕਟ੍ਰੀਕਲ, ਗਲੋਬਲ ਗਰੋਸਰੀਜ਼, ਸਿੰਘ ਕੰਕਰੀਟਿੰਗ, ਵੈਲੀ ਇੰਟਰਨੈਸ਼ਨਲ ਕਾਲਜ ਤੇ ਵਿਨ ਸ਼ੇਅਰ ਨੇ ਸਾਨੂੰ ਸਪੋਰਟਸ ਦੇ ਇਕਵਿਪਮੈਂਟ ਪ੍ਰੋਵਾਈਡ ਕੀਤੇ ਸੀ। ਤੇ ਬਹੁਤ ਧੰਨਵਾਦ ਹੈ ਜੀ ਗਰੇਵਾਲ ਆਟਾ ਵਾਲਿਆਂ ਦਾ। ਉਹਨਾਂ ਨੇ ਜਿੰਨੀ ਜਲਦੀ ਸੇਵਾ ਸੀਗੀ, ਜਿੰਨੀ ਪਾਣੀ ਦੀਆਂ ਬੋਤਲਾਂ ਨੇ, ਉਹ ਸਾਰੀ ਸੇਵਾ ਉਹਨਾਂ ਨੇ ਕੀਤੀ ਹੈ ਜੀ। ਬਹੁਤ ਬਹੁਤ ਧੰਨਵਾਦ ਉਹਨਾਂ ਲਈ। ਜ਼ੋਰਦਾਰ ਤਾੜੀਆਂ ਮਾਰ ਦਿਓ ਜੀ। ਬਹੁਤ ਬਹੁਤ ਧੰਨਵਾਦ। ਇੱਕ ਜੀ ਟੋਲ ਫ੍ਰੀ ਨੰਬਰ ਕ੍ਰੀਏਟ ਕੀਤਾ ਗਿਆ ਸੀਗਾ ਸਾਡੇ ਆਲ ਡਾਟਾ ਵਾਲੇ ਪ੍ਰੀਤ ਭਾਜੀ ਆ ਭਾਜੀ। ਇਹਨਾਂ ਨੇ 3 ਦਿਨ ਉੱਥੇ ਇਨਫੋਰਮੇਸ਼ਨ ਸੈਂਟਰ ਦੇ ਵਿੱਚ ਵੀ ਸਾਡਾ ਬਹੁਤ ਧੰਨਵਾਦ ਭਾਜੀ, ਬਹੁਤ ਹੈਲਪ ਕੀਤੀ ਹੈ ਤੁਸੀਂ। ਤੇ 골ਡ ਕੋਸਟ ਦੀ ਸੰਗਤ ਹੈ ਜਿਹੜੀ, ਉਹਨਾਂ ਨੇ ਲੰਗਰ ਦੇ ਵਿੱਚ ਕਾਫੀ ਦਿਨਾਂ ਤੋਂ ਲੱਗੇ ਹੋਏ ਨੇ। 1 ਹਫ਼ਤਾ ਪਹਿਲਾਂ ਟੈਂਟ ਲਾਉਣੇ ਸ਼ੁਰੂ ਕਰਤੇ ਸੀਗੇ ਤੇ 1 ਹਫ਼ਤਾ ਪਹਿਲਾਂ ਕੁਰਸੀਆਂ ਢੋਣੀਆਂ ਸ਼ੁਰੂ ਕਰਤੀਆਂ ਸੀਗੀਆਂ। ਇਹ 골ਡ ਕੋਸਟ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਰੇਨ ਹੌਨ ਲੈਂਡ ਵਿਕਟੋਰੀਆ ਜੀ ਮੈਲਬਨ ਤੋਂ, ਇਹਨਾਂ ਭਰਾਵਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ। ਹਾਂਜੀ, ਰੀਪਲੇ ਦੇਖੇ ਜਾ ਰਹੇ ਆ ਜੀ। 2 ਪੁਆਇੰਟਾਂ ਦਾ ਜਿਹੜਾ ਸੀਗਾ ਉਹ ਦੇਖ ਰਹੇ ਨੇ। ਉਸ ਤੋਂ ਬਾਅਦ ਵਿਨਰ ਅਨਾਉਂਸ ਕਰ ਦੇਣਗੇ ਤੇ ਥੋੜੀ ਦੇਰ ਵੇਟ ਕਰ ਲਓ ਜੀ ਪਲੀਜ਼। ਹਾਂਜੀ, ਇਹਨਾਂ ਦਾ ਆਪਣਾ ਟੈਗਮ ਗੁਰਦੁਆਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਉੱਥੇ ਜਿਹੜੀ ਆ ਕਾਫੀ ਸੇਵਾ ਹੋ ਰਹੀ ਸੀ, ਕਾਫੀ ਦਿਨਾਂ ਤੋਂ ਲੰਗਰ ਬਣ ਰਿਹਾ ਸੀ। ਲੋਗਨ ਗੁਰਦੁਆਰਾ ਸਾਹਿਬ ਵੀ ਲੰਗਰ ਬਣ ਰਿਹਾ ਸੀ ਤੇ ਆਪਣੇ 골ਡ ਕੋਸਟ ਗੁਰਦੁਆਰਾ ਸਾਹਿਬ ਵੀ ਲੰਗਰ ਬਣ ਰਿਹਾ ਸੀ। ਕੁਝ ਵਲੰਟੀਅਰ ਹੈ ਜਿਹੜੇ ਉਹ ਇੱਥੇ ਪਹੁੰਚ ਨਹੀਂ ਸਕੇ ਕਿਉਂਕਿ ਉੱਥੇ ਲੰਗਰ ਬਣਾ ਰਹੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਰਾਜਵੀਰ ਭਾਜੀ ਆ ਜਾਓ। ਖੈੜਾ ਸਾਹਿਬ, ਤੁਸੀਂ ਸਾਡੀ ਸਾਰਾ ਸਾਲ ਹੈਲਪ ਕੀਤੀ ਹੈ ਖੈੜਾ ਸਾਹਿਬ, ਥੈਂਕ ਯੂ। ਖੈਰਾ ਭਾਜੀ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ। ਤੁਸੀਂ ਦਿਲੋਂ ਸੇਵਾ ਕਰ ਰਹੇ ਹੋ ਸਿੱਖ ਗੇਮਾਂ ਦੀ ਇੰਨੇ ਸਾਲਾਂ ਤੋਂ ਤੇ ਬਹੁਤ ਕੁਝ ਸਿੱਖਣ ਨੂੰ ਵੀ ਮਿਲ ਰਿਹਾ ਜੀ ਤੁਹਾਡੇ ਕੋਲੋਂ। ਬਹੁਤ ਬਹੁਤ ਮਿਹਰਬਾਨੀ। ਹਾਂਜੀ, ਆਲ ਡਾਟਾ ਦਾ ਕਰਤਾ। ਹਾਂਜੀ, ਰਿਜ਼ਲਟ ਆ ਰਿਹਾ। ਅੱਛਾ ਜੀ, ਠੀਕ ਹੈ। ਸਵਾਨ ਹਿੱਲ ਗੁਰਦੁਆਰਾ ਸਾਹਿਬ ਨੇ ਲੰਗਰ ਲਾਇਆ ਸੀ ਜੀ ਗੰਨੇ ਦੇ ਰਸ ਦਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਖਹਿਰਾ ਸਾਹਿਬ ਤੁਹਾਡਾ ਸਨਮਾਨ ਕਰ ਦਈਏ ਪਹਿਲਾਂ, ਤੁਹਾਡੀ ਫਲਾਈਟ ਹੈ ਭਾਜੀ। ਅੰਡਰ 17 ਦੇ ਦਿਓ ਨਾ, ਉਹ ਬਾਅਦ ਚ ਦੇ ਦਿੰਦੇ ਆ। ਇੱਥੇ ਫੋਟੋ ਖਿਚਾ ਲਈਏ ਇੱਕ ਫੋਟੋ। ਆ ਕਿਸੇ ਦਾ ਲਾਇਸੈਂਸ ਗਵਾਚ ਗਿਆ ਜੀ, ਸਤਵੰਤ ਰਾਏ ਆਪਣਾ ਹੀ ਤੂੰ ਤਾਂ ਨਾ ਕਰ। ਰਣਜੀਤ ਭਾਜੀ, ਖਹਿਰਾ ਭਾਜੀ ਪਲੀਜ਼ ਆਇਓ ਸਟੇਜ ਤੇ। ਰਣਜੀਤ ਖਹਿਰਾ ਭਾਜੀ। ਮੀਡੀਆ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਬੜੀ ਸਪੋਰਟ ਕੀਤੀ ਹੈ 3 ਦਿਨ ਸਾਡੀ, ਮਿਹਰਬਾਨੀ ਤੁਹਾਡੀ ਬਹੁਤ ਬਹੁਤ। ਹਾਂਜੀ ਹਾਂਜੀ, ਰਿਜ਼ਲਟ ਦੀ ਵੇਟ ਹੋ ਰਹੀ ਹੈ ਜੀ। ਹਾਂਜੀ ਰਮਨਦੀਪ ਸਿੰਘ ਸੋਢੀ ਭਾਜੀ ਪਲੀਜ਼ ਸਟੇਜ ਤੇ ਆਇਓ। ਰੇਡੀਓ ਸਪਾਈਸ ਨਿਊਜ਼ੀਲੈਂਡ, 7 ਸੀਜ਼ ਟੀਵੀ, ਥੈਂਕ ਯੂ ਹਰਜਿੰਦ ਜੀ ਤੁਹਾਡਾ, ਤੇ ਗੁਰਪ੍ਰੀਤ ਸਿੰਘ ਜੀ ਤੁਸੀਂ ਵੀ ਆ ਜਾਓ। ਇਹਨਾਂ ਨੇ ਸਾਡੇ ਫ੍ਰੀ ਪ੍ਰਮੋਸ਼ਨਲ ਵੀਡੀਓ ਬਣਾਏ ਨੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂਜੀ ਇਹੀ ਕਰ ਰਹੇ ਹਾਂ। ਪਰਮਵੀਰ ਸਿੰਘ ਬਾਠ, ਰਮਨਦੀਪ ਭਾਜੀ ਨੂੰ ਦੇ ਦਿਓ ਪਹਿਲਾਂ। ਆਜੋ ਭਾਜੀ ਤੁਸੀਂ। ਥੈਂਕ ਯੂ। ਜਗਜੀਤ ਖੋਸਾ ਜੀ, ਹਾਂਜੀ ਰਮਨਦੀਪ ਭਾਜੀ ਪਿਛਲੇ 5 ਸਾਲ ਤੋਂ ਤੁਸੀਂ ਸੇਵਾ ਕਰ ਰਹੇ ਹੋ ਸਿੱਖ ਗੇਮਾਂ ਦੀ, ਤੇ ਅਗਲੇ ਸਾਲ ਵੀ ਜ਼ਰੂਰ ਪਹੁੰਚੋ ਜੀ ਐਡਲੇਟ ਦੀ, ਹੁਣੇ ਹੀ ਕਰਾ ਦਿਓ ਟਿਕਟਾਂ। ਜਗਜੀਤ ਖੋਸਾ ਭਾਜੀ ਆਏ ਨਹੀਂ ਹੋ। ਹਾਂਜੀ ਕੀ ਨਾਮ ਜੀ ਤੁਹਾਡਾ? ਇੱਧਰ ਦੱਸੋ। ਆ ਬਲਦੇਵ ਸਿੰਘ ਜੀ, ਆਪ ਫੜ ਵੀਰ ਜੀ ਆਪਣੇ ਬਾਰੇ ਤੁਸੀਂ ਆਪ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਦੇਵ ਸਿੰਘ ਸਰਹਾਲੀ ਆ, ਤਰਨਤਾਰਨ ਜ਼ਿਲ੍ਹੇ ਤੋਂ ਮੈਂ ਬਿਲੋਂਗ ਕਰਦਾ ਤੇ ਕੈਨਬਰਾ ਰਹਿੰਦਾ ਹਾਂ, ਤੇ ਮੈਂ ਗਿਨੀਜ਼ ਵਰਲਡ ਰਿਕਾਰਡ ਬਣਾਇਆ ਚੱਲਦੇ ਬੁਲਟ ਦੇ ਉੱਪਰ ਪੌੜੀ ਲਾ ਕੇ 2 ਮਿੰਟ 'ਚ 30 ਮੀਟਰ ਦੀ ਦਸਤਾਰ ਸਜਾਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਪ੍ਰੀਤ ਸਿੰਘ ਕੋਹਲੀ ਭਾਜੀ, ਉਹ ਵੀ ਆਏ ਨਹੀਂ ਮੈਨੂੰ ਲੱਗਦਾ, ਆ ਕਰਿਓ।
ਸੁਰਿੰਦਰਪਾਲ ਸਿੰਘ ਖੁਰਦ ਭਾਜੀ, ਉਹ ਕੌਣ? ਪੁਸ਼ਪਿੰਦਰ ਤੂਰ ਭਾਜੀ, ਪੁਸ਼ਪਿੰਦਰ ਤੂਰ ਜੀ, ਰੇਡੀਓ 4EB ਸਾਡਾ ਲੋਕਲ ਰੇਡੀਓ ਹੈ ਜੀ, ਇਹ ਰੇਡੀਓ 4EB, ਪੰਜਾਬੀ ਅਖਬਾਰ, ਹਰਜਿੰਦਰ ਸਿੰਘ ਬਸਿਆਲਾ, ਪੰਜਾਬੀ ਅਖਬਾਰ, SBS ਪੰਜਾਬੀ, ਪ੍ਰੀਤਿੰਦਰ ਭਾਜੀ ਥੈਂਕ ਯੂ ਜੀ, ਇੰਡੋਜ਼ ਟੀਵੀ ਰਸ਼ਪਾਲ ਭਾਜੀ, ਇੰਡੋਜ਼ ਟੀਵੀ ਤੁਹਾਡਾ ਹਾਂਜੀ ਬਹੁਤ ਬਹੁਤ ਧੰਨਵਾਦ ਜੀ। ਰਾਜਵੰਤ ਸਿੰਘ, ਹਾਂਜੀ ਰੇਡੀਓ ਰਣਜੋਤ ਭਾਜੀ, ਹਾਂਜੀ ਰੇਡੀਓ, ਹਾਂਜੀ ਰੇਡੀਓ ਰਣਜੋਤ ਭਾਜੀ, ਟੀਵੀ ਏਸ਼ੀਆ, ਪ੍ਰਾਈਮ ਏਸ਼ੀਆ ਟੀਵੀ, ਆ ਜਾਓ ਧਾਮੀ ਸਾਹਿਬ ਦਾ ਚੈਨਲ ਹੈ, ਚਲੋ ਆ ਦੇ ਦਿਓ, ਰੱਖ ਲਓ। 7 Seas, ਗੱਭਰੂ ਟੀਵੀ, ਵਿਜੇ ਗਰੇਵਾਲ ਭਾਜੀ, GB ਡਿਵੈਲਪਰ ਵੀ ਇਹਨਾਂ ਦੀ ਕੰਪਨੀ ਹੈ ਜੀ, ਰਸ਼ਪਾਲ ਭਾਜੀ ਇੰਡੋਜ਼ ਟੀਵੀ ਭਾਜੀ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਬਹੁਤ ਮਿਹਨਤ ਕੀਤੀ ਆ। ਇਹਨਾਂ ਨੇ ਲਾਈਵ ਕਵਰੇਜ ਕੀਤੀ ਆ ਜੀ ਸੌਕਰ ਦੀ ਵੀ ਤੇ ਕਬੱਡੀ ਦੀ ਤੇ ਬਾਕੀ ਖੇਡਾਂ ਦੀ ਵੀ, ਬਹੁਤ ਬਹੁਤ ਥੈਂਕ ਯੂ ਭਾਜੀ ਤੁਹਾਡਾ। ਗਿੰਨੀ ਸੰਧੂ, PTC ਨਿਊਜ਼, ਥੈਂਕ ਯੂ ਭਾਜੀ ਇੰਡੀਆ ਤੋਂ ਆਏ ਨੇ ਜੀ ਚੇਚੇ ਤੌਰ ਤੇ, ਧੰਨਵਾਦ ਭਾਜੀ ਤੁਹਾਡਾ। ਹਾਂਜੀ ਰੇਡੀਓ, ਹਾਂਜੀ ਲਸਾੜਾ ਭਾਜੀ, ਭਾਜੀ ਆਇਓ, ਹਰਜੀਤ ਲਸਾੜਾ ਭਾਜੀ 4EB ਰੇਡੀਓ ਥੈਂਕ ਯੂ ਭਾਜੀ।
ਕਿੱਥੇ ਹੁਣ ਇਹੋ ਨਹੀਂ ਹੋ ਹਰਫ ਚੀਮਾ ਭਾਜੀ ਆਇਓ ਸਟੇਜ ਤੇ ਭਾਜੀ। ਹਰਫ ਚੀਮਾ ਭਾਜੀ ਆਇਓ ਭਾਜੀ। ਭਾਜੀ ਨੇ ਪੂਰੀਆਂ ਰੌਣਕਾਂ ਲਾਈਆਂ, ਸਾਡੀ ਓਪਨ ਸਟੇਜ ਇਹਨਾਂ ਨੇ ਸਾਂਭੀ ਹੈ ਸਾਰੀ। ਥੈਂਕ ਯੂ ਭਾਜੀ। ਅਮਰ ਸਿੰਘ ਭਾਜੀ ਆਸਟ੍ਰੇਲੀਆ ਆਫ ਦਾ ਈਅਰ। ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਬ੍ਰਿਸਬਨ ਵਾਲਿਆਂ ਨੂੰ ਕੁਈਨਜ਼ਲੈਂਡ ਨੂੰ ਵਧਾਈ ਦਿੰਦਾ, ਬੈਸਟ ਸਿੱਖ ਗੇਮਸ ਐਵਰ। ਤਾੜੀ ਲਾ ਦਿਓ ਇੱਕ ਵਾਰ ਇਹਨਾਂ ਦੇ ਨਾਂ ਤੇ। ਬਈ ਇੰਨੀ ਆਣ ਤੱਕ ਮਿਹਨਤ ਕੀਤੀ ਆ, ਇੰਨਾ ਸੋਹਣਾ ਮੌਸਮ ਤੁਹਾਡਾ, ਬਹੁਤ ਹੀ ਵਧਾਈ ਦੇ ਪਾਤਰ ਹੋ। ਤੇ ਆਈ ਥਿੰਕ ਸਾਡੀ ਕੌਮ 35ਵੀਂ ਗੇਮਾਂ 'ਚ ਪਹੁੰਚ ਗਈ ਆ। ਉਮੀਦ ਕਰਦੇ ਅਸੀਂ 100ਵੀਂ ਗੇਮਾਂ ਤੱਕ ਜੂੰਦੇ ਰਹੀਏ ਤੇ ਉਹਦਾ ਵੀ ਆਨੰਦ ਲਈਏ। ਸੋ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਦਾ ਪਿਆਰ ਦੇਣ ਲਈ ਸਾਨੂੰ ਧੰਨਵਾਦ। ਤੁਹਾਡੇ ਕਰਕੇ ਅਸੀਂ ਬਣਿਆ ਜੀ, ਥੈਂਕ ਯੂ ਸਾਰਿਆਂ ਦਾ। ਆਓ ਆਪਾਂ ਆਪਣੀ ਸਿੱਖ ਕੌਮ ਨੂੰ ਅੱਗੇ ਲੈ ਕੇ ਜਾਈਏ। ਮੇਰਾ ਇੱਕ ਸੁਪਨਾ ਆ ਵੀ ਆਉਂਦੇ 12 ਮਹੀਨਿਆਂ ਵਿੱਚ ਆਪਾਂ ਇੱਕ ਨੈਸ਼ਨਲ ਬੋਡੀ ਖੜੀ ਕਰੀਏ ਸਿੱਖਾਂ ਦੇ ਯੂਥ ਦੀ। ਸਾਨੂੰ ਮਾਣ ਆ ਸਾਡੇ ਪੰਜਾਬ ਦੀ ਯੂਥ ਤੇ। ਕਿਸਾਨੀ ਮੋਰਚੇ ਵੇਲੇ ਤੁਸੀਂ ਹਿੱਕ ਢਾਹ ਕੇ ਸੇਵਾ ਕੀਤੀ ਆ, ਚਾਹੇ ਪੰਜਾਬ 'ਚ ਚਾਹੇ ਇੱਥੇ ਸੀਗਾ। ਆਓ ਆਪਾਂ ਰਲ ਮਿਲ ਕੇ ਅਗਲੀ ਵਾਰ ਲਈ ਸਿੱਖ ਗੇਮਾਂ ਲਈ ਵੀ ਸਾਡੇ ਕੋਲ ਵਲੰਟੀਅਰ ਪੂਰੇ ਤਿਆਰ ਹੋਣ। ਸੋ ਸਾਰਿਆਂ ਪ੍ਰਬੰਧਕਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੈਲੋ, ਨਹੀਂ ਹਾਲੇ ਨਹੀਂ ਜੀ। ਮੇਰੀ ਬੇਨਤੀ ਹੈ ਦਰਸ਼ਕ ਵੀਰ ਜਿਹੜੇ ਪੁੱਛ ਰਹੇ ਆ ਵੀ ਜੇਤੂ ਟੀਮ ਕਿਹੜੀ ਹੈ, ਉਹ ਹਾਲੇ ਰਿਵਿਊ ਦਾ ਫੈਸਲਾ ਜਿਹੜਾ ਕਰ ਰਹੇ ਆ ਸਾਡੇ ਵੀਰ ਰੈਫਰੀ। 2 ਮਿੰਟਾਂ 'ਚ ਤੁਹਾਨੂੰ ਜੇਤੂ ਟੀਮ ਦੱਸ ਦੇਣਗੇ ਜੀ ਕਿਹੜੀ ਹੈ ਜੀ। ਜਿਹੜੀ ਹਾਂਜੀ ਹਾਂ ਕੋਈ ਨਹੀਂ, ਜਿਹੜੀ ਜੇਤੂ ਟੀਮ ਹੈ ਅੱਜ ਦੇ ਇਸ ਕਬੱਡੀ ਕੱਪ ਦੀ ਸਮੁੱਚੀਆਂ 35ਵੀਆਂ ਸਿੱਖ ਖੇਡਾਂ ਦੀ ਕਬੱਡੀ ਦੇ ਲਈ ਜਿਹੜੀ ਟੀਮ ਵਿਨਰ ਰਹੀ ਹੈ, ਉਹਦਾ 2-3 ਮਿੰਟਾਂ ਦੇ ਵਿੱਚ ਫੈਸਲਾ ਤੁਹਾਨੂੰ ਕਰ ਦਾਂਗੇ। ਇੱਕ ਰਿਵਿਊ ਹੋਲਡ ਦੇ ਪੁਆਇੰਟ ਰੱਖਿਆ ਸੀ, ਉਹਦਾ ਹੀ ਫੈਸਲਾ। ਹਾਂਜੀ ਉਹ ਅੰਡਰ 17 ਦਾ ਦਿਓ ਉਹ ਭਾਜੀ ਕੱਢ ਕੇ ਥੱਲੇ। ਗੁਰਸਾਹਿਬ ਸਿੰਘ ਹੀ ਨਾਮ ਬੱਚੇ ਦਾ, 3.5 ਸਾਲ ਦਾ ਬੱਚਾ ਸਾਰਾ। ਅੱਛਾ ਜੀ, ਕੋਈ ਨਾ ਜੀ, ਬੋਲ ਦਿਓ ਜਰਾ। ਤੁਸੀਂ ਬੋਲੋ ਭਾਜੀ ਯਾਰ ਤੁਸੀਂ ਆਪ ਬੋਲੋ। ਗੁਰਸਾਹਿਬ 3.5 ਸਾਲ ਦਾ ਬੱਚਾ ਸੀ ਜੀ, ਉਹਨੇ ਕਬੱਡੀ ਖੇਡੀ ਸੀਗੀ ਅੱਜ, ਤੇ ਉਹਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ ਹੈ। ਗੁਰਸਹਿਜ ਸਿੰਘ, ਇਹ ਉਹਨਾਂ ਦੇ ਨਾਨਾ ਜੀ ਨੇ ਜੀ। ਨਾਨੇ ਦੇ ਰੇਡਾਂ ਪਾਈਆਂ, ਨਾਨੇ ਨੇ ਸਟਾਪ ਲਾਇਆ ਕੋਈ ਕਿ ਨਹੀਂ? ਦੇ ਦੋ ਦੇ ਦੋ ਉਹ ਦੇ ਇਹ ਸਾਹਮਣੇ ਹਾਂਜੀ ਹਾਂ ਲੈ ਜਾਓ। ਹਾਂਜੀ ਹਾਂਜੀ ਰੇਡੀਓ ਦੀ ਵੀ ਲੈ ਜਾ। ਬਲਰਾਜ ਸਿੰਘਾ ਕਿੱਥੇ ਸੀ ਉਹ ਆਪਣਾ ਕਬੱਡੀ ਲਾਈਵ। ਬਲਰਾਜ ਸਿੰਘੇ ਨੂੰ ਆਵਾਜ਼ ਮਾਰੋ। ਬਲਰਾਜ ਸੰਘਾ ਭਾਜੀ, ਭਾਈ ਆਇਓ ਸਟੇਜ ਤੇ। ਬਲਰਾਜ ਸਿੰਘਾ ਆਗੇ ਆਗੇ ਆਓ। ਹਾਂਜੀ ਆਪਣੀ ਵਾਲੀ ਚੱਲ ਲੱਭ ਲਾਂਗੇ ਫਿਰ ਆ ਦਿਓ ਬਲਰਾਜ ਭਾਈ। ਹਾਂਜੀ ਹਾਂਜੀ ਆਪਾਂ ਇੱਥੇ ਦਿੰਦੇ ਹਾਂ ਆਉਂਦੇ ਜਿਹੜੀ ਆ ਨਾ। ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਭਾਜੀ।
ਤੁਹਾਡੀ ਦੇ ਦਈਏ ਹਾਂਜੀ, ਆਪਣੇ ਸਭ ਤੋਂ ਪਹਿਲਾਂ ਸਾਡੀ ਜਿਹੜੇ ਬ੍ਰਿਸਬਨ ਦੀ ਸਿੱਖ ਟੀਮ ਵਰਕ ਨੇ ਸਾਰਿਆਂ ਨੇ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ ਹੈ। ਸਾਡੇ ਸਪਾਂਸਰਾਂ ਨੇ ਦਿਲ ਖੋਲ ਕੇ ਆ ਮੇਲੇ ਨੂੰ ਕਾਮਯਾਬ ਕਰਨ ਵਾਸਤੇ ਪੈਸੇ ਦਿੱਤੇ ਆ ਤੇ ਢਿੱਲੋਂ ਸਾਹਿਬ ਦੀ ਰਹਿਨੁਮਾਈ ਹੇਠ ਬਹੁਤ ਵਧੀਆ ਕੰਮ ਹੋਇਆ ਵਾ। ਅੱਜ ਦੀਆਂ ਟੀਮਾਂ ਦੇ ਵਿੱਚ ਬਹੁਤ ਸਖਤ ਮੁਕਾਬਲਾ ਸੀ। 40 ਵਲਗੁਲਗੇ ਦੇ ਸੀ ਤੇ 40.5 ਸਿੰਘ ਸਭਾ। ਸੋ ਅੱਧੇ ਨੰਬਰ ਤੇ ਸਿੰਘ ਸਭਾ ਜੇਤੂ ਆ, ਪਰ ਇਸ ਟਾਈਮ ਦੇ ਉੱਤੇ ਦੋਵੇਂ ਟੀਮਾਂ ਜੇਤੂ ਆ ਕਿਉਂਕਿ ਅੱਧਾ ਨੰਬਰ ਤਾਂ ਕਿਸੇ ਦੇ ਹੱਥ 'ਚ ਆਣਾ ਹੀ ਹੈ ਨਾ। ਸੋ ਦੋਵਾਂ ਟੀਮਾਂ ਨੂੰ ਬੇਨਤੀ ਆ ਵੀ ਪਹਿਲਾਂ ਰਨਰ ਅਪ ਆ ਜਾਣ ਤੇ ਦੂਜੇ ਵਿਨਰ ਅਪ ਆ ਜਾਣ। ਸਾਡੇ ਸਾਰੇ ਜਣੇ ਇੱਥੇ ਖੜੇ ਆ ਤੇ ਟਰੋਫੀਆਂ ਲੈ ਜਾਣ। ਠੀਕ ਹੈ ਜੀ। ਹਾਂਜੀ ਸਾਰੇ ਪਲੇਅਰ ਜੇਤੂ ਟੀਮ ਦੇ ਤੇ ਰਨਰ ਅਪ ਟੀਮ ਦੇ ਸਟੇਜ ਲਾ ਕੇ ਆ ਜਾਓ ਪਲੀਜ਼। ਹੈਪੀ ਧਾਮੀ ਭਾਜੀ, ਰੁਪਿੰਦਰ ਭਾਜੀ ਆ ਜਾਓ। ਮਹਿਲ ਸਿੰਘ ਭੁੱਲਰ ਨੂੰ ਦੇ ਦਿਓ ਇਦਾਂ ਫਿਰ ਚੇਂਜ ਕਰ ਦਾਂਗੇ। ਕਿਹਦਾ? ਮਹਿਲ ਸਿੰਘ ਭੁੱਲਰ ਸੌਰੀ, ਜਿਹੜੇ ਤੁਹਾਡੇ ਰੈਫਰੀ ਆ ਜਾਂ ਅੰਪਾਇਰ ਆ ਉਹਨਾਂ ਨੂੰ ਤੁਸੀਂ ਦੱਸੋ ਕੀ ਦੇਣਾ ਜੀ। ਉਹ ਮਾੜਾ ਜਿਹਾ ਕਰ ਲਓ ਪੈਸੇ। 2 ਮਿੰਟ ਰੁਕ ਜਾਓ। ਨਾਮ ਦੇ ਦਈਏ। ਸੈਕੰਡ ਰਨਰ ਅਪ ਨੂੰ ਬੁਲਾਓ। ਰਨਰ ਅਪ ਟੀਮ ਸ਼ਹੀਦ ਬਾਬਾ ਉਹ ਚੱਲ ਜਾਣਗੇ। ਪੈਸੇ ਦਾ ਅਰੇਂਜ ਕਰ ਲਓ, ਆਪਾਂ ਦੇਣੇ ਆ। ਇਹਦਾ ਨਾਂ ਕੀ ਪੂਰਾ? ਸ਼ਹੀਦ ਬਾਬਾ ਸ਼ਹੀਦ ਬਾਬਾ ਦੀਪ ਸਿੰਘ। ਸ਼ਹੀਦ ਬਾਬਾ ਦੀਪ ਸਿੰਘ, ਉਹਨਾਂ ਦੀ ਮੈਨੇਜਮੈਂਟ ਕਮੇਟੀ ਆ ਪਲੀਜ਼ ਸਟੇਜ ਦੇ ਕੋਲੇ ਆ ਜਾਓ। ਮਹਿਲ ਸਿੰਘ ਭੁੱਲਰ ਭਾਜੀ, ਡੀਜੀਪੀ ਪੰਜਾਬ ਪੁਲਿਸ, ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਜੀ। ਇੰਡੀਅਨ ਬ੍ਰਦਰਜ਼ ਰਾਜਵੀਰ ਦਾ ਬਹੁਤ ਬਹੁਤ ਥੈਂਕਸ। ਰਾਜਾ ਉਹਦੀ ਫਰਮਾਇਸ਼ ਲੈ ਕੇ ਆਇਆ ਸੀ, ਉਹਨਾਂ ਵੀ ਬਹੁਤ ਜ਼ਿਆਦਾ ਆਪਣੇ ਬੇਅੰਤ ਮਾਇਆ ਦਿੱਤੀ ਇਹਨਾਂ ਨੂੰ। ਠੀਕ ਹੈ ਜੀ। ਡੀਜੀਪੀ ਭੁੱਲਰ ਭਾਜੀ। ਆਲ ਡਾਟਾ ਪ੍ਰੀਤ ਭਾਜੀ ਸਟੇਜ ਤੇ ਆਇਓ ਪਲੀਜ਼। ਆਲ ਡਾਟਾ ਭਾਜੀ ਆਇਓ। ਤੁਸੀਂ ਇਨਫੋਰਮੇਸ਼ਨ ਸੈਂਟਰ ਪੂਰਾ ਸਾਂਭਿਆ ਸਾਡਾ, ਮਿਹਰਬਾਨੀ, ਧੰਨਵਾਦ। ਪ੍ਰਧਾਨ ਸਾਹਿਬ ਨਾਲ ਉਹਨਾਂ ਵੱਲੋਂ ਜ਼ਿਆਦਾ ਧੰਨਵਾਦ, ਉਹਨਾਂ ਨੂੰ ਇਨਫੋਰਮੇਸ਼ਨ ਦੀ ਬਹੁਤ ਲੋੜ ਸੀਗੀ। ਧਾਮੀ ਭਾਜੀ ਨੇ ਦੇਣੇ ਆ। ਨਹੀਂ ਤੁਸੀਂ ਡਿਸਾਈਡ ਕੀਤਾ ਕੀ ਦੇਣਾ? ਨਹੀਂ, ਉਹਨਾਂ ਨੇ ਕੀਤਾ ਨਾ। ਥੈਂਕ ਯੂ ਭਾਜੀ ਬਹੁਤ। ਕਿਸੇ ਨੇ ਵੀ ਟੋਲ ਫ੍ਰੀ ਨੰਬਰ ਨੇ, ਟੋਲ ਫ੍ਰੀ ਨੰਬਰ ਲੈਣੇ ਹੋਣ ਤੇ ਭਾਜੀ ਨੂੰ ਕੰਟੈਕਟ ਕਰੋ।